मतभेद ने जिहड़े शुरू हो जाते हैं स्टेजां दे उपरों ਕਾਂ मोर्चे चों चल के कोई भी बंदा गलबात करन लई सरकार नाल नहीं जाऊगा। सरकार इत्थे आऊगी। कोई भी जिहड़ी गलबात है वो बंद कमरिਆਂ 'ਚ नहीं कीती जाऊगी। ये ਸਿੰਘ ਸਾਹਿਬ भाई जगतार ਸਿੰਘ हवारे ने हदायत करती है। ਜਦੋਂ ਲੋਕ ਆਉਂਦੇ ਨੇ ਤਾਂ ਉਦੋਂ ਫਿਰ मतभेद ने जिहड़े शुरू हो जाते हैं स्टेजां दे उपरों कामरेड वर्सिस सिख, सिख वर्सिस कामरेड। फिर आगू ने जिहड़े एक साइड ते होके खड़ जाते हैं, आम लोग होंदे ने वो एक साइड ते होके खड़े ने। अजिहा क्यों हुंदा? दिल्ली दे विच काफ़ी ये जिहड़े मतभेद सी वो चलदे रहे ने। जिहड़े उहदे प्रबंधक ने असीं सारे इस गल नूं रोकांगे, कोई ऐसी गल नहीं। किसी नाल जात दी किसी नाल धक्का थोड़ो होऊगा यार, किसी दी बेइज्जती करन वास्ते मोर्चा थोड़ो लाया। समय बाद फिर इकट्ठे होए आ सारे लोग, काफ़ी लोगों के नाल गलबात हुई होनी है। गलबात इदां दी हुई है किसी नाल मिल के जां किसी ने तुहाडे नाल पर्सनली गल करी होवे कि भाई सरकार आ जिहड़ी वो गलत चुनी गई है। जिहड़ी सरकार है इहने ये जिहड़े बने ने सरकार च भगवंत मान होनी, इन्हां दी पंजाब नूं कोई देण थोड़ो है। ਜਿਹੜੀਆਂ ਪੰਜਾਬ ਦੀਆਂ ਪੋਲੀਟੀਕਲ ਪਾਰਟੀਆਂ ਸੀਗੀਆਂ ਸ਼੍ਰੋਮਣੀ ਅਕਾਲੀ ਦਲ ਔਰ ਕਾਂਗਰਸ, ਉਹਨਾਂ ਤੋਂ ਲੋਕ ਦੁਖੀ ਹੋ ਇੰਨੇ ਸੀ, ਉਹਨਾਂ ਤੋਂ ਦੁਖੀ ਹੋ ਕੇ ਇਹਨਾਂ ਨੂੰ ਚੁਣ ਲਿਆ। ਪਹਿਲਾਂ ਤਾਂ ਇਹਨਾਂ ਦੇ ਜਿਹੜੇ ਆਪੇ ਝਾੜੂ ਪਿੰਡਾਂ 'ਚ ਚੱਕੀ ਫਿਰਦੇ ਦੀ ਬਗੈਰ ਮਤਲਬਲੇ ਡੰਡੇ ਪਾ ਕੇ ਵਿੱਚ ਉਹਨਾਂ ਨੇ ਸਭ ਨੇ ਡੰਡੇ ਕੱਢ ਕੇ ਝਾੜੂ ਸਿੱਟਤੇ, ਉਹ ਆਪਣੇ ਕੰਮਾਂ ਕਾਰਾਂ 'ਚ ਹੋ ਗਏ। ਸਰਕਾਰਾਂ ਨੇ ਤਿੰਨ ਪਾਰਟੀਆਂ ਨੇ ਪੰਜਾਬ ਦੇ ਵਿੱਚ, ਮੇਨ ਤਿੰਨ ਪਾਰਟੀਆਂ ਨੇ, ਆਮ ਆਦਮੀ ਪਾਰਟੀ, ਅਕਾਲੀ ਦਲ ਤੇ ਕਾਂਗਰਸ। ਇਹ ਤਿੰਨ ਪਾਰਟੀਆਂ ਨੂੰ ਲੋਕਾਂ ਨੇ ਦੇਖ ਲਿਆ, ਲੋਕ ਅੱਕ ਚੁੱਕੇ ਨੇ ਤਿੰਨਾਂ ਪਾਰਟੀਆਂ ਤੋਂ, ਤੁਸੀਂ ਕਹਿ ਰਹੇ ਹੋ। ਪਰ ਫਿਰ ਲੋਕ ਚੁਣਨ ਕਿਹਨੂੰ? ਇਹ ਵੀ ਤਾਂ ਇੱਕ ਸਵਾਲ ਖੜਾ ਹੁੰਦਾ ਨਾ ਨਾਲ ਦੀ ਨਾਲ ਵੀ ਲੋਕ ਅਸੀਂ ਕੀ ਕਰੀਏ। ਲੋਕਾਂ ਦੇ ਕੋਲ ਇਹ ਸਵਾਲ ਰਹਿ ਜਾਂਦਾ ਕਿ ਅਸੀਂ ਕੀ ਕਰੀਏ। ਗੱਲ ਕਰੀਏ ਬੰਦੀ ਸਿੰਘਾਂ ਦੀ ਗੱਲ ਤਾਂ ਸੁਖਬੀਰ ਬਾਦਲ ਵੀ ਕਰਕੇ ਆਏ ਨੇ, ਉਹ ਵੀ ਕਹਿੰਦੇ ਨੇ, ਗਾ ਕੇ ਕਿਹਾ ਉਹਨਾਂ ਨੇ ਕਿ ਬੰਦੀ ਸਿੰਘਾਂ ਦੀ ਰਿਹਾਈ ਦੇ ਦਿਓ। ਯਾਰ ਕਿਹਦੀ ਗੱਲ ਕਰਦੇ ਹੋ ਤੁਸੀਂ? ਉਹਦਾ ਹਾਸੀ ਆਉਂਦੀ ਆ ਉਹਦਾ ਨਾਂ ਲਏ ਤੇ ਤਾਂ। ਸੋ ਅਸੀਂ ਅੱਜ ਫੇਰ ਇੱਥੇ ਪਹੁੰਚੇ ਆਂਗੇ ਮੋਹਾਲੀ ਦੇ ਵਿੱਚ, ਤਾਂ ਸਾਡੇ ਨਾਲ ਅੱਜ ਪਲਵਿੰਦਰ ਸਿੰਘ ਤਲਵਾੜਾ ਜੀ ਮੌਜੂਦ ਰਹਿਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਮੋਰਚੇ ਦੀ ਗੱਲ ਕਰਾਂਗੇ। ਅੱਜ ਫੇਰ ਇੱਕ ਮੋਰਚਾ ਲਗਾਇਆ ਗਾ, ਤਾਂ ਇਸ ਮੋਰਚੇ ਨੂੰ ਕਿਵੇਂ ਜੇ ਦੇਖਦੇ ਹੋ? ਕਿੱਥੇ ਜੇ ਪਹੁੰਚਿਆ ਮੋਰਚਾ? ਕਿੰਨੀ ਕੁ ਗੱਲਬਾਤ ਆ ਜਿਹੜੀ ਉਹ ਸਰਕਾਰ ਦੇ ਨਾਲ ਹੋਈ ਆ, ਤੇ ਕਿੰਨੀ ਕੁ ਗੱਲਬਾਤ ਆ ਜਿਹੜੀ ਉਹ ਲੋਕਾਂ ਦੇ ਨਾਲ ਹੋਈ ਆ? ਦੇਖੋ ਹਾਲੇ ਤਾਂ ਤੀਜਾ ਦਿਨ ਹੈ ਮੋਰਚੇ ਦਾ, ਹੈ ਨਾ। ਇਹ ਲੰਬੀ ਲੜਾਈ ਹੈ ਤੇ ਕਿੰਨਾ ਸਮਾਂ ਲੱਗਦਾ ਇਹਦੇ ਵਾਸਤੇ ਤਾਂ ਸਰਕਾਰ ਨੇ ਦੇਖਣਾ ਹੈ। ਤੇ ਇਹ ਹੈ ਵੀ ਤੁਹਾਡੇ ਇੱਕ ਮਾਧਿਅਮ ਰਾਹੀਂ ਮੈਂ ਬੇਨਤੀ ਕਰਨੀ ਚਾਹੁੰਦਾ ਸਾਰੀ ਸਿੱਖ ਸੰਗਤ ਨੂੰ, ਰਾਗੀ ਢਾਡੀ ਨੇ ਜਿਹੜੇ ਆਪਣੇ, ਉਹਨਾਂ ਨੂੰ, ਕੀਰਤਨੀਏ ਨੇ ਉਹਨਾਂ ਨੂੰ, ਸੰਤ ਸਮਾਜ ਹੈ ਉਹਨਾਂ ਨੂੰ, ਤੇ ਜਿਹੜੇ ਆਪਣੇ ਕਵੀਸ਼ਰ ਨੇ ਉਹਨਾਂ ਨੂੰ, ਗੁਰਦੁਆਰਾ ਕਮੇਟੀਆਂ ਨੂੰ, ਪੰਚਾਇਤਾਂ ਨੂੰ, ਸਾਰੀ ਸਿੱਖ ਸੰਗਤ ਨੂੰ, ਕਿ ਸਾਰੀਆਂ ਪੋਲੀਟੀਕਲ ਪਾਰਟੀਆਂ ਨੇ ਜਿਹੜੀਆਂ, ਸਾਰੀਆਂ ਛੋਟੀਆਂ ਜਥੇਬੰਦੀਆਂ ਨੇ ਜਿਹੜੀਆਂ ਸਿੱਖਾਂ ਦੀਆਂ, ਉਹਨਾਂ ਨੂੰ, ਜਿਹੜਾ ਗੈਰ ਸਿੱਖ ਵੀ ਇੱਥੋਂ ਦੇ, ਕੱਲ੍ਹ ਅਸੀਂ ਦੇਖਿਆ ਕਿ ਹਿੰਦੂ ਭਾਈਚਾਰਾ ਬਹੁਤ ਵੱਡੀ ਗਿਣਤੀ 'ਚ ਆਇਆ ਕੱਲ੍ਹ ਸ਼ਾਮ ਨੂੰ, ਤੇ ਉਹਨਾਂ ਨੇ ਵੀ ਇਸ ਮੋਰਚੇ ਦਾ ਸਮਰਥਨ ਕੀਤਾ। ਪਰ ਹੁਣ ਇਹ ਹੈ ਵੀ ਜਿਵੇਂ ਆਪਾਂ ਕਿਸਾਨੀ ਦਾ ਮੋਰਚਾ ਸਾਰਿਆਂ ਨੇ ਇਕੱਠੇ ਹੋ ਕੇ ਲੜਿਆ ਸੀ, ਪਹਿਲਾਂ ਤਾਂ ਇਹਦੇ ਵਿੱਚ ਆਪਾਂ ਸ਼ਮੂਲੀਅਤ ਹੈ ਜਿਹੜੀ ਉਹ ਵੱਧ ਕਰੀਏ, ਸਾਰੀ ਸਿੱਖ ਸੰਗਤ ਜੇ ਸ਼ਮੂਲੀਅਤ ਕਰੇ, ਖਾਸ ਕਰਕੇ ਨੌਜਵਾਨੀ ਨੂੰ ਬੇਨਤੀ ਕਰਦੇ ਆ ਕਿ ਤੁਸੀਂ ਆਓ, ਆ ਕੇ ਆਪਾਂ ਮੋਰਚਾ, ਸਾਰੇ ਪੰਥ ਦਾ ਸਾਂਝਾ ਮੋਰਚਾ ਹੈ, ਕੌਮ ਦਾ ਸਾਂਝਾ ਮੋਰਚਾ, ਔਰ ਬੜੀ ਪਾਰਦਰਸ਼ਤਾ ਨਾਲ ਇਹ ਮੋਰਚਾ ਚੱਲੂਗਾ। ਜਿਵੇਂ ਸਿੰਘ ਸਾਹਿਬ ਭਾਈ ਜਗਤਾਰ ਸਿੰਘ ਹਵਾਰੇ ਨੇ ਕਿਹਾ, ਮੋਰਚੇ 'ਚੋਂ ਚੱਲ ਕੇ ਕੋਈ ਵੀ ਬੰਦਾ ਗੱਲਬਾਤ ਕਰਨ ਲਈ ਸਰਕਾਰ ਨਾਲ ਨਹੀਂ ਜਾਊਗਾ। ਸਰਕਾਰ ਇੱਥੇ ਆਊਗੀ। ਕੋਈ ਵੀ ਜਿਹੜੀ ਗੱਲਬਾਤ ਆ ਉਹ ਬੰਦ ਕਮਰਿਆਂ 'ਚ ਨਹੀਂ ਕੀਤੀ ਜਾਊਗੀ। ਇਹ ਸਿੰਘ ਸਾਹਿਬ ਭਾਈ ਜਗਤਾਰ ਸਿੰਘ ਹਵਾਰੇ ਨੇ ਹਦਾਇਤ ਕਰਤੀ ਹੈ। ਤੁਸੀਂ ਗੱਲ ਕਰ ਰਹੇ ਹੋ ਕਿ ਸਿੰਘ ਸਾਹਿਬ ਦੀ ਹਦਾਇਤ ਹੋਈ ਆ, ਕੋਈ ਵੀ ਗੱਲ ਬੰਦ ਕਮਰਿਆਂ 'ਚ ਨਹੀਂ ਹੋਊਗੀ। ਤੁਸੀਂ ਅਪੀਲ ਕਰ ਰਹੇ ਹੋ ਲੋਕਾਂ ਨੂੰ ਕਿ ਜਿਵੇਂ ਕਿਸਾਨੀ ਅੰਦੋਲਨ ਦਾ ਮੋਰਚਾ ਚੱਲਿਆ, ਲੋਕ ਇੱਥੇ ਪਹੁੰਚਣ। ਜਦੋਂ ਲੋਕ ਆਉਂਦੇ ਨੇ ਤਾਂ ਉਦੋਂ ਫਿਰ मतभेद ने जिहड़े शुरू हो जाते हैं स्टेजां दे उपरों कामरेड वर्सिस सिख, सिख वर्सिस कामरेड। फिर आगू ने जिहड़े एक साइड ते होके खड़ जाते हैं, आम लोग होंदे ने वो एक साइड ते होके खड़े ने। अजिहा क्यों हुंदा? दिल्ली दे विच काफ़ी ये जिहड़े मतभेद सी वो चलदे रहे ने। नहीं उरे कोई ऐसी गल नहीं हैगी। कल देखो प्रोफैसर मनजीत सिंह है जिहड़ा वो बोल के गया, किसी ने विरोधता नहीं की। हुण तां एक वड्डा मोर्चा है, आर पार की लड़ाई वाला है, जिहड़ियां चार मंगां ने, वड्डियां मंगां पंजाब दियां, वो मनाउण वास्ते है। और वो जिहड़ा भी सिख सुहिरद है, चाहे गैर सिख भी है,
ਜਿਹੜਾ ਸਮਝਦਾ ਇਹ ਗੱਲ ਵੀ ਇਹ ਜਿਹੜੀਆਂ ਮੰਗਾਂ ਨੇ ਬਿਲਕੁਲ ਜਾਇਜ਼ ਨੇ, ਉਹਨਾਂ ਨੂੰ ਆਉਣਾ ਚਾਹੀਦਾ। ਤੇ ਉਰੇ ਜੇ ਕੋਈ ਐਸੀ ਗੱਲ ਹੋਊਗੀ ਤਾਂ ਜਿਹੜੇ ਉਰੇ ਪ੍ਰਬੰਧਕ ਨੇ ਅਸੀਂ ਸਾਰੇ ਇਸ ਗੱਲ ਨੂੰ ਰੋਕਾਂਗੇ। ਕੋਈ ਐਸੀ ਗੱਲ ਨਹੀਂ, ਕਿਸੇ ਨਾਲ ਜਾਤੀ ਕਿਸੇ ਨਾਲ ਧੱਕਾ ਥੋੜ੍ਹਾ ਹੋਊਗਾ ਯਾਰ, ਕਿਸੇ ਦੀ ਬੇਇੱਜ਼ਤੀ ਕਰਨ ਵਾਸਤੇ ਮੋਰਚਾ ਥੋੜ੍ਹਾ ਲਾਇਆ। ਮੋਰਚਾ ਤਾਂ ਇੰਡੀਅਨ ਸਟੇਟ ਦੇ ਖਿਲਾਫ ਹੈ, ਨਾ ਕਿ ਇੱਕ ਦੂਏ ਦੇ ਆਪਸ ਵਿੱਚ ਇੱਕ ਦੂਏ ਤੇ ਚਿੱਕੜ ਉਛਾਲਣ ਲਈ ਨਹੀਂ ਇਹ ਹੈਗਾ ਮੋਰਚਾ, ਨਾ ਇੱਥੇ ਕਿਸੇ ਨੂੰ ਉਛਾਲਣ ਦਿੱਤਾ ਜਾਵੇ। ਤਾਂ ਕਰਕੇ ਸਵਾਲ ਕਰਿਆ ਤੁਹਾਡੇ ਨਾਲ, ਦਿੱਲੀ ਮੋਰਚੇ ਦੇ ਵਿੱਚ ਕਾਫੀ ਇੱਕ ਦੂਜੇ ਦੇ ਉੱਪਰ ਚਿੱਕੜ ਉਛਾਲਿਆ ਗਿਆ। ਜਦੋਂ ਮੋਰਚੇ ਲੰਮਾ ਸਮਾਂ ਜਾਂ ਵੱਡੇ ਹੋ ਜਾਂਦੇ ਨੇ ਉਦੋਂ ਆਗੂਆਂ ਨੂੰ ਇਹ ਲੱਗਣ ਲੱਗ ਜਾਂਦਾ ਕਿ ਸਾਡੇ ਤੋਂ ਬਿਨਾਂ ਦੇ ਮੋਰਚੇ ਚੱਲੇ ਹੀ ਨਹੀਂ ਹੈਗੇ, ਨਾ ਹੀ ਚੱਲਣ। ਉਹਦਾ ਕਾਰਨ ਇਹ ਸੀ ਜੀ, ਜਿਹੜੀਆਂ ਕਿਸਾਨ ਜਥੇਬੰਦੀਆਂ ਦੇ ਆਗੂ ਸੀ ਉਹ ਪੋਲੀਟਿਕਸ ਕੱਢਣੀ ਚਾਹੁੰਦੇ ਸੀ, ਤੇ ਫਿਰ ਉਹਨਾਂ ਦਾ ਹਸ਼ਰ ਕੀ ਹੋਇਆ ਉਹ ਆਪਾਂ ਦੇਖ ਹੀ ਲਿਆ ਸਾਰਾ ਕੁਝ, ਹੈ ਨਾ। ਜਿਹੜਾ ਵੀ ਵਿਅਕਤੀ ਪੰਥਕ ਮੋਰਚਿਆਂ 'ਚੋਂ ਜਾਂ ਵੱਡੇ ਮੋਰਚਿਆਂ 'ਚੋਂ ਪੰਜਾਬ ਦੇ ਮੋਰਚਿਆਂ 'ਚੋਂ ਸਿਆਸਤ ਕੱਢਣ ਦੀ ਕੋਸ਼ਿਸ਼ ਕਰਦਾ ਨਿੱਜ ਦੀ, ਫਿਰ ਉਹ ਉਹੀ ਹਾਲ ਹੁੰਦਾ ਜਿਹੜਾ ਰਾਜੇ ਵਾਲਾ ਉਹਨਾਂ ਦਾ ਹੋਇਆ। ਪਰ ਫਿਰ ਵੀ ਵੱਡੇ ਪੰਥਕ ਹਿੱਤਾਂ ਲਈ ਆਪਾਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਤੁਸੀਂ ਉਰੇ ਆਓ, ਚਾਹੇ ਕੋਈ ਵੀ ਹੈ ਪੰਜਾਬ ਪੱਖੀ, ਕਿ ਆਪਾਂ ਜਿਹੜਾ ਬਿਗਲ ਵਜਾਇਆ ਸੰਘਰਸ਼ ਦਾ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਭਾਈ ਜਗਤਾਰ ਸਿੰਘ ਹਵਾਰਾ ਦੇ ਦਿਸ਼ਾ ਨਿਰਦੇਸ਼ਾਂ ਤੇ ਹਾਲੇ ਤੱਕ ਇਹ ਸੰਗਤ ਚਲਾ ਰਹੀ ਹੈ ਮੋਰਚਾ, ਹਾਲੇ ਤੱਕ ਕੋਈ ਉਰੇ ਲੀਡਰ ਮੋਰਚਾ ਨਹੀਂ ਚਲਾ ਰਿਹਾ। ਕਿਸਾਨੀ ਸੰਘਰਸ਼ ਵੀ ਜਿਹੜਾ ਆਪਾਂ ਜਿੱਤੇ ਆ ਨਾ, ਜੇ ਉਹ ਲੀਡਰਾਂ ਦੇ ਹੱਥ 'ਚ ਹੁੰਦਾ ਤਾਂ ਉਹ ਜਿੱਤਿਆ ਨਹੀਂ ਸੀ ਜਾਣਾ, ਫਿਰ ਤਾਂ ਉਹਨਾਂ ਨੇ ਆਪਾਂ ਨੂੰ ਸ਼ੰਭੂਏ ਬਿਠਾ ਦੇਣਾ ਦੀ ਰਾਜੇਵਾਲ ਉਹਨਾਂ ਨੇ, ਜਿੰਨੇ ਵੀ ਇਹਨਾਂ ਦੇ ਲੀਡਰ ਸੀ। ਇਹ ਤਾਂ ਜਦ ਸੰਗਤ ਦੇ ਹੱਥ 'ਚ ਹੁੰਦਾ ਸਾਰਾ ਕੁਝ, ਸੰਗਤ ਆਪ ਕਰਦੀ ਹੈ, ਤੇ ਸੰਗਤ ਹੀ ਹੁਣ ਇਹ ਮੋਰਚਾ ਲੜ ਰਹੀ ਹੈ ਤੇ ਸੰਗਤ ਹੀ ਸੰਘਰਸ਼ ਕਰ ਰਹੀ ਹੈ, ਤੇ ਉਰੇ ਕਿਸੇ ਨਾਲ ਜਾਤੀ ਕਿਸੇ ਦੇ ਖਿਲਾਫ ਨਹੀਂ ਕੋਈ ਗੱਲ ਕਰੀ ਜਾਊਗੀ। ਕਾਫੀ ਸਮੇਂ ਬਾਅਦ ਫਿਰ ਇਕੱਠੇ ਹੋਏ ਆ ਸਾਰੇ ਲੋਕ, ਕਾਫੀ ਲੋਕਾਂ ਦੇ ਨਾਲ ਗੱਲਬਾਤ ਹੋਈ ਹੋਣੀ ਆ। ਗੱਲਬਾਤ ਇਦਾਂ ਦੀ ਹੋਈ ਹੈ ਕਿਸੇ ਨਾਲ ਮਿਲ ਕੇ, ਜਾਂ ਕਿਸੇ ਨੇ ਤੁਹਾਡੇ ਨਾਲ ਪਰਸਨਲੀ ਗੱਲ ਕਰੀ ਹੋਵੇ ਕਿ ਭਾਈ ਸਰਕਾਰ ਆ ਜਿਹੜੀ ਉਹ ਗਲਤ ਚੁਣੀ ਗਈ ਹੈ? ਬਿਲਕੁਲ ਜੀ, ਸਾਰਾ ਪੰਜਾਬ ਤਰਾਹ ਤਰਾਹ ਕਰਦਾ ਹੈ। ਇਹਦਾ ਕਾਰਨ ਹੈ ਇਹ ਜਿਹੜੀ ਸਰਕਾਰ ਹੈ, ਇਹ ਜਿਹੜੇ ਬਣੇ ਨੇ ਸਰਕਾਰ 'ਚ ਭਗਵੰਤ ਮਾਨ ਹੋਣੀ, ਇਹਨਾਂ ਦੀ ਪੰਜਾਬ ਨੂੰ ਕੋਈ ਦੇਣ ਥੋੜ੍ਹੋ ਹੈ। ਜਿਹੜੀਆਂ ਪੰਜਾਬ ਦੀਆਂ ਪੋਲੀਟੀਕਲ ਪਾਰਟੀਆਂ ਸੀਗੀਆਂ, ਸ਼੍ਰੋਮਣੀ ਅਕਾਲੀ ਦਲ ਔਰ ਕਾਂਗਰਸ, ਉਹਨਾਂ ਤੋਂ ਲੋਕ ਦੁਖੀ ਹੋ ਇੰਨੇ ਸੀ, ਉਹਨਾਂ ਤੋਂ ਦੁਖੀ ਹੋ ਕੇ ਇਹਨਾਂ ਨੂੰ ਚੁਣ ਲਿਆ ਵੀ ਇੱਕ ਬਦਲ ਇਹ ਹੈ, ਇਹਨੂੰ ਵੀ ਦੇਖ ਲਈਏ। ਹੋਰ ਕੋਈ ਪੰਥਕ ਬਦਲ ਉਹਨਾਂ ਨੂੰ ਨਜ਼ਰ ਨਹੀਂ ਸੀ ਆਉਂਦਾ। ਹੁਣ ਤੁਸੀਂ ਦੇਖੋ ਵੀ ਸੰਗਰੂਰ ਚੋਣ ਦੇ ਵਿੱਚ ਇਹ ਲੋਕਾਂ ਦੇ ਮੂੰਹਾਂ ਤੋਂ ਲੈ ਗਏ ਝਾੜੂ ਵਾਲੇ, ਤੇ ਹੁਣ ਤਾਂ ਬੁਰਾ ਹਾਲ ਹੈ। ਪਹਿਲਾਂ ਤਾਂ ਇਹਨਾਂ ਦੇ ਜਿਹੜੇ ਆਪ ਇਹ ਝਾੜੂ ਪਿੰਡਾਂ 'ਚ ਚੱਕੀ ਫਿਰਦੇ ਦੀ ਬਗੈਰ ਮਤਲਬਲੇ ਡੰਡੇ ਪਾ ਕੇ ਵਿੱਚ, ਉਹਨਾਂ ਨੇ ਸਭ ਨੇ ਡੰਡੇ ਕੱਢ ਕੇ ਝਾੜੂ ਸਿੱਟਤੇ, ਉਹ ਆਪਣੇ ਕੰਮਾਂ ਕਾਰਾਂ 'ਚ ਹੋ ਗਏ। ਹੁਣ ਤਾਂ ਇੱਕ ਐਮਐਲਏ ਨਾ ਥੋੜ੍ਹੇ ਜਿਹੇ ਬੰਦੇ ਨੇ, ਉਹੀ ਜਿਹੜੇ ਕਰਪਟ ਜਿਹਾ ਸਿਸਟਮ ਹੈ ਪਹਿਲਾਂ ਜਿਵੇਂ ਕਾਂਗਰਸ ਵੇਲੇ ਸੀ, ਅਕਾਲੀ ਦਲ ਵੇਲੇ ਸੀ, ਹੁਣ ਤਾਂ ਉਹੀ ਚੱਲਦਾ ਰਿਹਾ। ਹੁਣ ਤਾਂ ਇਹਨਾਂ ਦੇ ਬੰਦੇ ਚਾਰ ਪੈਸੇ ਇਕੱਠੇ ਕਰਨ ਲੱਗੇ ਹੋਏ ਨੇ। ਮੈਨੂੰ ਅੱਜ ਇੱਕ ਉਰੇ ਸਿੰਘ ਦੱਸਦਾ ਸੀ ਵੀ ਰਾਜਪੁਰੇ ਦੀ ਐਮਐਲਏ ਆ ਜਿਹੜੀ, ਉਹ ਬੀਬੀ ਹੈ ਕੋਈ, ਉਹ ਆਪ ਵੀ ਤੇ ਉਹਦੇ ਘਰ ਵਾਲਾ ਵੀ, ਉਹ ਪੈਸੇ ਇਕੱਠੇ ਕਰਨ ਤੇ ਲੱਗੇ ਹੋਏ ਨੇ। ਘਨੌਰ ਤੋਂ ਬੜਾ ਵਧੀਆ ਮੁੰਡਾ ਸੀ, ਕਬੱਡੀ ਖੇਡਦਾ ਹੁੰਦਾ ਸੀ, ਗੁਰਲਾਲ ਸਿੰਘ ਘਨੌਰ। ਉਰੇ ਕੱਲ੍ਹ ਘਨੌਰ ਤੋਂ ਕਾਫੀ ਵੱਡੀ ਗਿਣਤੀ 'ਚ ਸੰਗਤ ਆਈ ਸੀ, ਉਹ ਵੀ ਇਹ ਗੱਲ ਕਹਿ ਕੇ ਗਈ ਆ ਕਿ ਉਹ ਵੀ ਕਰਪਸ਼ਨ ਕਰ ਰਿਹਾ, ਔਰ ਇਹ ਸਾਰੇ ਹੀ ਕਰ ਰਹੇ ਨੇ। ਇਹਦਾ ਕਾਰਨ ਇਹ ਹੈ, ਸਭ ਤੋਂ ਵੱਡੇ ਪੱਧਰ ਤੇ ਜਿਹੜੀ ਕਰਪਸ਼ਨ ਸ਼ੁਰੂ ਹੋਈ ਹੈ ਉਹਦਾ ਕਾਰਨ ਇਹ ਹੈ ਵੀ ਇਹਨਾਂ ਨੂੰ ਲੱਗ ਰਿਹਾ ਵੀ ਅਸੀਂ ਮੁੜ ਕੇ ਕਦੇ ਨਹੀਂ ਆਉਣਾ ਹੁਣ ਪੰਜਾਬ 'ਚ, ਔਰ ਇਹਨਾਂ ਨੇ ਆਉਣਾ ਵੀ ਹੈ ਨਹੀਂ ਕੋਈ। ਪੰਜਾਬ ਜਿਹੜੇ ਦੇਖੋ ਤੁਸੀਂ ਮਸਲਿਆਂ ਦੀ ਗੱਲ ਹੈ, ਪੰਜਾਬ ਦੇ ਜਿੱਡੇ ਆਜ਼ਾਦੀ ਤੋਂ ਬਾਅਦ ਵੱਡੇ ਮਸਲੇ ਨੇ ਉਹ ਨਾ ਅਕਾਲੀ ਦਲ ਨੇ ਹੱਲ ਕਰੇ ਨੇ, ਨਾ ਕਾਂਗਰਸ ਨੇ, ਤੇ ਨਾ ਝਾੜੂ ਨੇ। ਪੰਜਾਬ ਦੀ ਜਿਹੜੀ ਸੰਗਤ ਹੈ, ਪੰਜਾਬ ਦੇ ਲੋਕਾਂ ਨੂੰ ਆਟਾ ਦਾਲ ਬਿਜਲੀ 100-200 ਯੂਨਿਟ 1000 ਰੁਪਈਏ 'ਚ ਇਹਨਾਂ 'ਚ ਉਲਝਾਉਣਾ ਚਾਹੁੰਦੇ ਨੇ। 4 ਲੱਖ ਕਰੋੜ ਦੇ ਲਗਭਗ ਤਾਂ ਕਰਜ਼ਾ ਹੈ ਪੰਜਾਬ ਸਿਰ, ਸਹੂਲਤਾਂ ਇਹਨਾਂ ਨੇ ਕਿੱਥੋਂ ਦੇਣੀਆਂ ਨੇ? ਇਸ ਕਰਕੇ ਜਿਹੜੀਆਂ ਪੰਜਾਬ ਦੀਆਂ ਵੱਡੀਆਂ ਮੰਗਾਂ ਨੇ ਆਜ਼ਾਦੀ ਤੋਂ ਲੈ ਕੇ ਅੱਜ ਤੱਕ ਜਿਉਂ ਦੀਆਂ ਤਿਉਂ ਨੇ, ਜਿਵੇਂ ਚੰਡੀਗੜ੍ਹ ਦਾ ਮਸਲਾ ਹੈ, ਪੰਜਾਬ ਦੇ ਪਾਣੀਆਂ ਦਾ ਮਸਲਾ ਹੈ, ਬਿਜਲੀ ਦਾ ਮਸਲਾ ਹੈ, ਬੰਦੀ ਸਿੰਘਾਂ ਦਾ ਮਸਲਾ ਹੈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਬੇਅਦਬੀਆਂ 2015 ਤੋਂ ਲਗਾਤਾਰ ਹੋ ਰਹੀਆਂ ਨੇ, ਉਹਨਾਂ ਵਾਸਤੇ ਇਨਸਾਫ ਚਾਹੀਦਾ। ਇਹ ਵੱਡੇ ਮਸਲੇ ਨੇ, ਉਹਨਾਂ ਨੂੰ ਤਾਂ ਨਾ ਅਕਾਲੀ ਦਲ ਨੇ, ਨਾ ਕਾਂਗਰਸ ਨੇ, ਤੇ ਨਾ ਹੁਣ ਇਹ, ਉਹਨਾਂ ਨੂੰ ਤਾਂ ਛੂੰਹਦੇ ਤੱਕ ਵੀ ਨਹੀਂ। ਉਹਦਾ ਕਾਰਨ ਹੈ ਕਿ ਸਾਰੇ ਇੰਡੀਅਨ ਸਟੇਟ ਦੇ ਹੱਥ ਠੋਕੇ ਨੇ, ਇਹਨਾਂ ਦੀਆਂ ਕਿਸੇ ਦੀਆਂ ਲੱਤਾਂ 'ਚ ਜਾਨ ਨਹੀਂ ਹੈਗੀ ਕਿ ਸੈਂਟਰ ਸਰਕਾਰ ਨੂੰ ਇਹ ਕਹਿ ਸਕਣ ਵੀ ਮਸਲੇ ਤਾਂ ਆ ਨੇ, ਤੁਸੀਂ ਸਾਨੂੰ ਯਾਰ ਆਟਾ ਦਾਲ ਝਲਜਾਈ ਫਿਰਦੇ ਹੋ। ਇਸ ਕਰਕੇ ਜਿਹੜੀਆਂ ਸਰਕਾਰਾਂ ਨੇ, 3 ਪਾਰਟੀਆਂ ਨੇ ਪੰਜਾਬ ਦੇ ਵਿੱਚ, ਮੇਨ 3 ਪਾਰਟੀਆਂ ਨੇ, ਆਮ ਆਦਮੀ ਪਾਰਟੀ, ਅਕਾਲੀ ਦਲ ਤੇ ਕਾਂਗਰਸ। ਇਹ 3 ਪਾਰਟੀਆਂ ਨੂੰ ਲੋਕਾਂ ਨੇ ਦੇਖ ਲਿਆ, ਲੋਕ ਅੱਕ ਚੁੱਕੇ ਨੇ 3 ਪਾਰਟੀਆਂ ਤੋਂ, ਤੁਸੀਂ ਕਹਿ ਰਹੇ ਹੋ। ਪਰ ਫਿਰ ਲੋਕ ਚੁਣਨ ਕਿਹਨੂੰ? ਇਹ ਵੀ ਤਾਂ ਇੱਕ ਸਵਾਲ ਖੜਾ ਹੁੰਦਾ ਨਾ ਨਾਲ ਦੀ ਨਾਲ ਵੀ ਲੋਕ ਅਸੀਂ ਕੀ ਕਰੀਏ। ਲੋਕਾਂ ਦੇ ਕੋਲ ਇਹ ਸਵਾਲ ਰਹਿ ਜਾਂਦਾ ਕਿ ਅਸੀਂ ਕੀ ਕਰੀਏ।
ਦੇਖੋ ਇਹਦੇ ਵਾਸਤੇ ਜਿਹੜੇ ਸਾਡੇ ਬਹੁਤ ਵਧੀਆ ਲੀਡਰ ਨੇ, ਜਿਹੜੇ ਸੰਘਰਸ਼ਾਂ 'ਚ ਰਹੇ ਨੇ, ਜਿਨ੍ਹਾਂ ਤੇ ਕੌਮ ਅੱਜ ਵੀ ਇਤਬਾਰ ਕਰਦੀ ਹੈ, ਇਹ ਕਿਤੇ ਨਾ ਕਿਤੇ ਉਹ ਵੀ ਇਸ ਗੱਲ 'ਚ ਯਾਰ ਸਾਰੇ ਜ਼ਿੰਮੇਵਾਰ ਨੇ। ਉਹ ਪਤਾ ਕਾਹਤੇ, ਜਿਹਦੇ ਮਗਰ ਸੰਗਤ ਲੱਗਦੀ ਹੈ, ਜਿਹਦੇ ਤੇ ਸੰਗਤ ਲੱਗਦਾ ਵੀ ਹੁਣ ਇਤਬਾਰ ਕਰੂਗੀ, ਉਹੀ ਲੀਡਰ ਸਭ ਤੋਂ ਪਹਿਲਾਂ ਇਹ ਕਹਿੰਦਾ ਲਓ ਜੀ ਮੈਂ ਚੋਣਾਂ 'ਚ ਹਿੱਸਾ ਨਹੀਂ ਲਊਂਗਾ, ਮੈਂ ਕਿਸੇ ਇਹਨਾਂ ਦੇ ਸਿਸਟਮ ਦਾ ਹਿੱਸਾ ਨਹੀਂ ਬਣੂੰਗਾ। ਜਿੰਨਾ ਚਿਰ ਪੰਜਾਬ ਇੱਕ ਪੰਜਾਬ ਪੱਖੀ, ਪੰਥ ਪੱਖੀ ਆਪ ਦੀ ਸਿਆਸਤ ਖੜੀ ਨਹੀਂ ਕਰਦਾ, ਉਨਾ ਚਿਰ ਪੰਜਾਬ ਦਾ ਲੋਕਾਂ ਦਾ ਭਲਾ ਨਹੀਂ ਹੋਣਾ। ਚਾਹੇ ਲੱਖ ਕੋਈ ਜਿਵੇਂ ਮਰਜ਼ੀ ਘੋੜੇ ਭਜਾਈ ਜਾਇਓ, ਕੱਲਾ ਕੱਲਾ ਕੋਈ ਭਜਾਈ ਜਾਵੇ, ਕਿਸੇ ਦੀ ਕੋਈ ਸੁਣਵਾਈ ਨਹੀਂ ਹੋਣੀ, ਕਿਸੇ ਨੇ ਬੇਰਾਂ ਵੱਟੇ ਨਹੀਂ ਪੁੱਛਣਾ। ਇਕੱਠੇ ਹੋ ਕੇ ਇੱਕ ਪੰਜਾਬ ਪੱਖੀ, ਇੱਕ ਕੌਮ ਪੱਖੀ ਸਿਆਸਤ ਖੜੀ ਕਰਨੀ ਪੈਣੀ ਹੈ। ਔਰ ਹੁਣ ਮੈਨੂੰ ਲੱਗ ਰਿਹਾ ਕਿ ਪੰਜਾਬ ਦੀ ਨੌਜਵਾਨੀ, ਬੜੇ ਪੜ੍ਹੇ ਲਿਖੇ ਨੌਜਵਾਨ, ਉਰੇ ਮੈਂ ਦੇਖਿਆ ਅਨੰਦਪੁਰ ਸਾਹਿਬ ਵੀ ਇੱਕ ਵਿਚਾਰ ਗੋਸ਼ਟੀ ਹੋਈ ਸੀ, ਭਾਈ ਦਲਜੀਤ ਸਿੰਘ ਉਹਨਾਂ ਨੇ ਕਰੀ ਸੀ। ਉਹ ਤੋਂ ਬਾਅਦ ਵੀ ਉਰੇ 3 ਦਿਨ ਦੇ ਉਰੇ ਦੇਖ ਰਹੇ ਆ ਨੌਜਵਾਨ, ਬੜੇ ਸੁਲਝੇ ਹੋਏ ਨੌਜਵਾਨ ਜਿਨ੍ਹਾਂ ਨੂੰ ਪੰਜਾਬ ਦੇ ਮਸਲਿਆਂ ਬਾਰੇ ਪਤਾ, ਉਹ ਗੱਲਬਾਤ ਕਰਦੇ ਨੇ। ਹੁਣ ਲੱਗ ਰਿਹਾ ਕਿ ਇੱਕ ਪੰਜਾਬ ਪੱਖੀ ਸਿਆਸਤ, ਪੰਜਾਬ ਪੱਖੀ, ਕੌਮ ਪੱਖੀ ਸਿਆਸਤ ਖੜੀ ਪੰਜਾਬ ਦਾ ਨੌਜਵਾਨ ਕਰੂਗਾ। ਕੀ ਲੱਗਦਾ ਦੀਪ ਸਿੱਧੂ ਦਾ ਖੂਨ ਡੁੱਲਣ ਤੋਂ ਬਾਅਦ ਅਜਿਹਾ ਹੋਇਆ ਕਿ ਦੀਪ ਸਿੱਧੂ ਨੂੰ ਜਿਹੜੀ ਕਿ ਉਸ ਦੀ ਮੌਤ ਤੋਂ ਬਾਅਦ ਅਜਿਹੀਆਂ ਗੱਲਾਂ ਹੋਣ ਲੱਗੀਆਂ, ਨੌਜਵਾਨਾਂ ਦੇ ਵਿੱਚ ਅਜਿਹੀ ਜਾਗਰੂਕਤਾ ਆਈ ਹੈ? ਬਿਲਕੁਲ ਜੀ, ਪੰਜਾਬ ਪੱਖੀ ਸਿਆਸਤ ਖੜੀ ਕਰਨ ਨੂੰ ਸੰਤ ਬਾਬਾ ਜਰਨੈਲ ਸਿੰਘ ਹੁਣੀ ਵੀ ਕਹਿੰਦੇ ਹੁੰਦੇ ਸੀ, ਤੇ ਦੀਪ ਸਿੱਧੂ ਵੀ ਲਗਾਤਾਰ ਇਹ ਗੱਲ ਕਹਿੰਦਾ ਹੁੰਦਾ ਸੀ ਕਿ ਇੱਕ ਪੰਜਾਬ ਪੱਖੀ ਸਿਆਸਤ, ਪੰਜਾਬ ਪੱਖੀ ਪੋਲਿਟਿਕਸ ਆਪਾਂ ਖੜੀ ਕਰੀਏ। ਤੇ ਪੰਜਾਬ ਦਾ ਨੌਜਵਾਨ ਸਾਰੇ ਜਿੰਨੇ ਉਹਦੇ ਅਸੀਂ ਹਾਂ, ਮੈਂ ਲਗਾਤਾਰ ਇਸ ਗੱਲ ਤੇ ਕੋਸ਼ਿਸ਼ ਕਰ ਰਿਹਾ ਕਿ ਸਾਰੇ ਇਕੱਠੇ ਹੋ ਕੇ, ਜਥੇਬੰਦੀਆਂ ਧੜੇ ਆਪਣੇ ਬੇਸ਼ੱਕ ਨਾ ਭੰਗ ਕਰੋ, ਪਰ ਯਾਰ ਆਪਾਂ ਪੰਜਾਬ ਲਈ ਇਕੱਠੇ ਹੋ ਕੇ, ਸਿੱਖ ਕੌਮ ਦੀਆਂ ਮੰਗਾਂ ਲਈ ਇਕੱਠੇ ਹੋ ਕੇ, ਹੱਕਾਂ ਲਈ ਇਕੱਠੇ ਹੋ ਕੇ ਸੰਘਰਸ਼ ਤਾਂ ਕਰੀਏ, ਇੱਕ ਸਿਆਸਤ ਤਾਂ ਖੜੀ ਕਰੀਏ ਪੰਜਾਬ ਪੱਖੀ, ਜਿਹੜੀ ਪੰਜਾਬ ਨੂੰ ਔਰ ਕੌਮ ਨੂੰ ਸੇਧ ਦੇਵੇ, ਬਹੁਤ ਅੱਗੇ ਤੱਕ ਲੈ ਕੇ ਜਾਵੇ, ਔਰ ਪੰਜਾਬ ਦੇ ਹੱਕਾਂ ਦੀ, ਕੌਮ ਦੇ ਹੱਕਾਂ ਦੀ ਗੱਲ ਕਰੇ। ਔਰ ਆਉਣ ਵਾਲੇ ਸਮੇਂ 'ਚ ਤੁਸੀਂ ਦੇਖੇਗੇ ਹੋ ਜਿਹੜੀ ਦੀਪ ਸਿੱਧੂ ਦੀ ਸੋਚ ਦੀ ਇੱਕ ਪੰਜਾਬ ਪੱਖੀ ਸਿਆਸਤ ਖੜੀ ਕਰਨ ਦੀ, ਉਹ ਪੰਜਾਬ ਦਾ ਨੌਜਵਾਨ ਜ਼ਰੂਰ ਕਰੂਗਾ। ਕਿਉਂਕਿ ਇੱਕ ਸਵਾਲ ਹੋਰ ਵੀ, ਜਦੋਂ ਅਸੀਂ ਲੋਕਾਂ 'ਚ ਵਿਚਰਦੇ ਹਾਂ, ਤੁਹਾਡੀ ਵੀ ਜਥੇਬੰਦੀ ਵਾਰਸ ਪੰਜਾਬ ਦੀ ਆ, ਭਾਈ ਸਾਹਿਬ ਭਾਈ ਅਮਰਤਪਾਲ ਸਿੰਘ ਦੀ ਵੀ ਜਥੇਬੰਦੀ ਵਾਰਸ ਪੰਜਾਬ ਦੀ ਆ, ਲੋਕ ਅਕਸਰ ਹੀ ਇਹ ਸਵਾਲ ਸਾਨੂੰ ਕਰ ਦਿੰਦੇ ਨੇ ਉਲਟਾ ਕਿ ਭਾਈ ਅਸੀਂ ਲੋਕਾਂ ਨੂੰ ਚੁਣਿਆ, ਲੋਕਾਂ ਨੂੰ ਸਾਹਮਣੇ ਲਿਆਂਦਾ, ਅਸੀਂ ਉਹਨਾਂ ਦਾ ਸਾਥ ਦਿੱਤਾ, ਉਹ ਆਪਸ ਵਿੱਚ ਵੰਡੇ ਗਏ। ਹੁਣ ਤੁਹਾਡੇ ਉੱਪਰ ਵੀ ਇਹੀ ਸਵਾਲ ਨੇ ਜਿਹੜੇ ਕਈ ਲੋਕ ਖੜਾ ਕਰਦੇ ਨੇ। ਨਹੀਂ, ਹਾਲੇ ਤਾਂ ਸਾਨੂੰ ਕਿਹਨੇ ਚੁਣਿਆ ਜੀ, ਹਾਲੇ ਤਾਂ ਸੰਘਰਸ਼ 'ਚ ਆ ਸਾਰੇ, ਜਿੰਨੀਆਂ ਛੋਟੀਆਂ ਜਥੇਬੰਦੀਆਂ ਨੇ ਉਹ ਸਾਰੀਆਂ ਸੰਘਰਸ਼ ਕਰ ਰਹੀਆਂ ਨੇ, ਹਾਲੇ ਕਿਸੇ ਚੋਣ 'ਚ ਤਾਂ ਹਿੱਸਾ ਹੀ ਨਹੀਂ ਲਿਆ। ਮੈਂ ਤਾਂ ਲਗਾਤਾਰ ਜਿਹੜੀ ਦੀ ਗੱਲ ਨਹੀਂ ਕਰ ਰਹੇ, ਲੋਕ ਚਾਹੁੰਦੇ ਹੁੰਦੇ ਨਾ ਵੀ ਸਾਡਾ ਆਗੂ ਬਣ ਗਿਆ ਇਹ, ਜਿਵੇਂ ਹੁਣ ਤੁਸੀਂ ਕਹਿ ਰਹੇ ਹੋ ਕੌਮ ਦੀ ਗੱਲ ਕਰ ਰਹੇ ਹੋ, ਕਈ ਜਿਹੜੇ ਕੌਮ ਦੀ ਗੱਲ ਕਰਨ ਵਾਲੇ ਲੋਕ ਨੇ ਉਹ ਕਹਿੰਦੇ ਨੇ ਕਿ ਵੀ ਸਾਡਾ ਆਗੂ ਤਾਂ ਤਲਵਾੜਾ, ਭਾਈ ਤਲਵਾੜਾ ਹੈਗਾ, ਜਾਂ ਸਾਡਾ ਆਗੂ ਤਾਂ ਭਾਈ ਅਮਰਤਪਾਲ ਸਿੰਘ ਆ। ਆਪਸੀ ਮਤਭੇਦ ਕਾਫੀ ਇੱਕ ਹੱਦ ਤੱਕ ਵੱਧ ਜਾਂਦੇ ਨੇ ਕਿਸੇ ਨਾ ਕਿਸੇ ਜਾ ਕੇ। ਮੀਡੀਆ ਦੇ ਉੱਪਰ ਜਿਹੜੀਆਂ ਗੱਲਾਂ ਨੇ ਉਹ ਵੀ ਕਾਫੀ ਆ ਜਾਂਦੀਆਂ ਨੇ। ਇਹੀਆਂ ਗੱਲਾਂ ਮੀਡੀਆ ਦੇ ਉੱਪਰ ਕਰਨੀਆਂ ਚਾਹੀਦੀਆਂ ਜਾਂ ਨਹੀਂ ਕਰਨੀਆਂ ਚਾਹੀਦੀਆਂ, ਇਹ ਵੀ ਅਸੀਂ ਤੁਹਾਡੇ ਨਾਲ ਅੱਜ ਗੱਲਬਾਤ ਕਰ ਰਹੇ ਹਾਂ, ਕਿਉਂਕਿ ਅਚਾਨਕ ਹੀ ਆਪਣੀ ਮੁਲਾਕਾਤ ਹੋਈ ਹੈ ਇੱਕ। ਦੇਖੋ, ਕੋਈ ਮਤਭੇਦ ਨਹੀਂ ਜੀ ਕਿਸੇ ਨਾਲ, ਪੰਜਾਬ ਦੀਆਂ ਮੰਗਾਂ ਨੂੰ ਸਮਰਪਿਤ ਹੈ, ਸਾਰੇ ਸਿੱਖ ਕੌਮ ਨੂੰ ਸਮਰਪਿਤ ਹੈ, ਕੋਈ ਕਿਸੇ ਨਾਲ ਮਤਭੇਦ ਨਹੀਂ, ਚਾਹੇ ਕੋਈ ਵੀ ਹੈ, ਕਿਸੇ ਨਾਲ ਕੋਈ ਮਤਭੇਦ ਨਹੀਂ, ਸਾਰਿਆਂ ਨੂੰ ਨਾਲ ਲੈ ਕੇ ਚੱਲਣ ਨੂੰ ਤਿਆਰ ਹੈ। ਤੇ ਸਿੰਘ ਸਾਹਿਬ ਭਾਈ ਜਗਤਾਰ ਸਿੰਘ ਹਵਾਰੇ ਦਾ ਜੋ ਆਦੇਸ਼ ਹੈ ਉਹਦੇ ਤੇ ਕੰਮ ਕਰਾਂਗੇ ਸਾਰੇ। ਆ ਤਾਂ ਹੁਣ ਯਾਰ ਜਿਹੜਾ ਮੋਰਚਾ ਹੈ ਇਹ ਤਾਂ ਸਾਰੇ ਪੰਜਾਬ ਦਾ, ਹਰੇਕ ਬੰਦਾ ਬੰਦੀ ਸਿੰਘਾਂ ਦੀ ਗੱਲ ਕਰਦਾ, ਹਰੇਕ ਬੰਦਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਬੇਅਦਬੀਆਂ ਦੀ ਜਿਹੜੀ ਹੋਈ ਆ ਉਹਦੇ ਇਨਸਾਫ ਦੀ ਮੰਗ ਕਰਦਾ, ਹਰੇਕ ਬੰਦਾ ਇਹ ਕਹਿੰਦਾ ਵੀ ਜਿਹੜੇ ਬੰਦਿਆਂ ਨੇ ਉੱਥੇ ਗੋਲੀ ਚਲਾ ਕੇ ਬੰਦੇ ਮਾਰੇ ਨੇ, ਸਾਡੇ ਬੰਦੇ ਸ਼ਹੀਦ ਕੀਤੇ ਨੇ, ਤੇ ਉਹ ਸਾਰਿਆਂ ਨੂੰ ਇਨਸਾਫ ਮਿਲਣਾ ਚਾਹੀਦਾ। ਹੁਣ ਇਸ ਮਸਲੇ ਤੇ ਇਕੱਠੇ ਹੋਣਾ ਚਾਹੀਦਾ ਸਾਰੀ ਕੌਮ ਨੂੰ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਤੁਹਾਡੇ ਮਾਧਿਅਮ ਰਾਹੀਂ ਕਿ ਸਾਰੇ ਪੰਜਾਬ ਦੇ, ਸਾਰੇ ਪੰਜਾਬ ਨੂੰ ਜਿਹੜੇ ਸਮਰਪਿਤ ਨੇ ਹੋਰਾਂ ਕਮਿਊਨਿਟੀਆਂ 'ਚੋਂ, ਉਹ ਸਾਰੇ ਉਰੇ ਆਉਣ, ਆਪਾਂ ਪੰਜਾਬ ਲਈ, ਸਿੱਖ ਕੌਮ ਲਈ ਇਕੱਠੇ ਹੋ ਕੇ ਸੰਘਰਸ਼ ਵਿੱਢੀਏ। ਔਰ ਸਾਰੇ ਇੱਕ, ਜਿੰਨਾ ਚਿਰ ਇੱਕ ਕੇਸਰੀ ਨਿਸ਼ਾਨ ਸਾਹਿਬ ਥੱਲੇ ਇਕੱਠੇ ਨਹੀਂ ਨਾ ਹੁੰਦੇ, ਬਣਨਾ ਕੁਛ ਨਹੀਂ। ਬੰਦੀ ਸਿੰਘਾਂ ਦੀ ਗੱਲ ਕਰੀਏ, ਬੰਦੀ ਸਿੰਘਾਂ ਦੀ ਗੱਲ ਤਾਂ ਸੁਖਬੀਰ ਬਾਦਲ ਵੀ ਕਰਕੇ ਆਏ ਨੇ, ਉਹ ਵੀ ਕਹਿੰਦੇ ਨੇ, ਗਾ ਕੇ ਕਿਹਾ ਉਹਨਾਂ ਨੇ ਕਿ ਬੰਦੀ ਸਿੰਘਾਂ ਦੀ ਰਿਹਾਈ ਦੇ ਦਿਓ। ਯਾਰ ਕਿਹਦੀ ਗੱਲ ਕਰਦੇ ਹੋ ਤੁਸੀਂ, ਉਹਦਾ ਹਾਸੀ ਆਉਂਦੀ ਹੈ ਉਹਦਾ ਨਾਂ ਲਏ ਤੇ। ਤਾਂ ਜਦੋਂ ਪਾਵਰ 'ਚ ਦੀ, ਜਦ ਤਾਂ ਭਾਈ ਜਗਤਾਰ ਸਿੰਘ ਹਵਾਰੇ ਨੂੰ ਉਹ ਅੱਤਵਾਦੀ ਦੱਸਦਾ ਹੁੰਦਾ ਸੀ, ਉਹਨਾਂ ਤੋਂ ਕੀ ਆਸ ਰੱਖ ਸਕਦੇ ਆ? ਉਹ ਤਾਂ ਸੱਤਾ ਦੇ ਭੁੱਖੇ ਨੇ ਲੋਕ, ਕੁਰਸੀ ਦੇ ਭੁੱਖੇ ਨੇ, ਭ੍ਰਿਸ਼ਟ ਪਰਿਵਾਰ ਹੈ ਪੰਜਾਬ ਦਾ ਸਭ ਤੋਂ। ਇਹਨਾਂ ਦੀ ਤਾਂ ਉਰੇ ਨਾ ਮੋਰਚਿਆਂ 'ਚ ਇਹੋ ਜਿਹੇ ਵਿਅਕਤੀਆਂ ਦੀ ਤਾਂ ਗੱਲ ਨਾ ਕਰਿਆ ਕਰੋ। ਇਹਨਾਂ ਨੇ ਤਾਂ ਜਿਹੜੀ ਅਕਾਲੀ ਦਲ ਦੀ ਛਵੀ ਤੀ ਨਾ,
ਪੰਥਕ ਪਾਰਟੀ ਦੀ, ਪੰਜਾਬ ਨੂੰ ਸਮਰਪਿਤ ਤੀ, ਉਹ ਵੀ ਬਦਨਾਮ ਕਰਕੇ ਧਰਤੀ ਯਾਰ ਬਾਦਲ ਪਰਿਵਾਰ ਨੇ। ਡਿੰਪੇ ਨੇ ਵੀ ਗੱਲ ਕਰੀ ਹੈ, ਕਹਿੰਦੇ ਕਿ ਜਿਹੜੇ ਬੰਦੀ ਸਿੰਘ ਨੇ ਉਹਨਾਂ ਨੂੰ ਰਿਹਾ ਕਰਨਾ ਚਾਹੀਦਾਗਾ। ਸੰਸਦ ਦੇ ਵਿੱਚ ਉਹਨਾਂ ਨੇ ਵੀ ਇੱਕ ਮੁੱਦਾ ਚੁੱਕਿਆ ਸੀਗਾ, ਡਿੰਪੇ ਨੇ, ਜਿਹੜਾ MP ਡਿੰਪ ਹੈਗਾ। ਹਾਂਜੀ, ਚੰਗੀ ਗੱਲ ਹੈ ਜੀ। ਜਿਹੜਾ ਬੰਦੀ ਸਿੰਘਾਂ ਦੀ ਪੰਜਾਬ ਦੇ ਪੱਖ ਦੀ ਗੱਲ ਕਰਦਾ, ਉਹ ਚਾਹੇ ਕੋਈ ਹੈ, ਉਹਦਾ ਸਮਰਥਨ ਕਰਾਂਗੇ ਜੀ ਪੂਰਾ। ਬਾਦਲ ਕੇ ਵੀ ਆ, ਬਾਦਲ ਕੇ ਮੈਂ ਇਹੀ ਗੱਲ ਕਹਿ ਰਿਹਾ ਨਾ ਵੀ ਬਾਦਲ ਕਿਆਂ ਨੇ ਵੀ ਮੁੱਦਾ ਚੁੱਕਿਆ ਸੀ। ਬਾਦਲ ਕੇ ਵੀ ਕਹਿੰਦੇ ਸੀ, ਕਹਿੰਦੇ ਬੰਦੀ ਸਿੰਘ ਰਿਹਾ ਹੋਣੇ ਚਾਹੀਦੇ। ਦੇਖੋ ਬਾਦਲ ਕਿਆ ਨਾ, ਨਾਰਾਜ਼ਗੀ ਇਹ ਹੈ ਕੌਮ ਨੂੰ ਕਿ ਜਦ ਪਾਵਰ 'ਚ ਜੀ ਦੀ ਜਦ ਕਾਤੇ ਨਹੀਂ ਛਡਾਏ ਬੰਦੀ ਸਿੰਘ ਬਈ। ਕਿਉਂਕਿ ਕਾਂਗਰਸ ਵੀ ਪਾਵਰ 'ਚ ਰਹੀ ਆ, ਕਾਂਗਰਸ ਵੀ ਪਾਵਰ 'ਚ ਰਹੀ ਆ। ਜਿਹੜਾ ਹਰਦੀਪ ਸਿੰਘ ਡਿੰਪ ਹੈਗਾ ਉਹ ਕਾਂਗਰਸ ਦਾ ਬੰਦਾ ਹੈਗਾ, ਕਾਂਗਰਸ ਵੀ ਪਾਵਰ 'ਚ ਰਹੀ। ਕਾਂਗਰਸ ਤੋਂ ਤਾਂ ਆਪਾਂ ਆਸ ਕੀ ਕਰਨੀ ਸੀ, ਪਰ ਜੇ ਤੁਸੀਂ ਉਹ ਜਾਣਦੇ ਹੋ, ਮੈਂ ਤਾਂ ਉਹ ਬੰਦੇ ਨੂੰ ਜਾਣਦਾ ਨਹੀਂ ਵੀ ਕੌਣ ਹੈ, ਹਨਾ। ਕਿਉਂਕਿ ਮੈਂ ਤਾਂ ਉਹਨੂੰ ਬੰਦੇ ਨੂੰ ਜਾਣਦਾ ਨਹੀਂ ਵੀ ਕੌਣ ਹੈ, ਪਰ ਇਹ ਆ ਵੀ ਜੇ ਕੋਈ ਪੰਜਾਬ ਦੀ ਬੰਦੀ ਸਿੰਘਾਂ ਦੀ ਗੱਲ ਕਰਦਾ, ਉਹਦਾ ਸਮਰਥਨ ਕਰਦੇ ਆ, ਉਹਦੀ ਜ਼ਮੀਰ ਜਾਗਦੀ ਹੈ, ਤਾਂ ਮਤਲਬ ਇਹ ਕੋਈ ਜ਼ਰੂਰੀ ਥੋੜ੍ਹਾ ਹੈ ਕਿ ਕਾਂਗਰਸ 'ਚ ਸਾਰੇ ਮਾੜੇ ਨੇ ਜਾਂ ਅਕਾਲੀ ਦਲ 'ਚ ਸਾਰੇ ਮਾੜੇ ਨੇ। ਸਾਰੀਆਂ ਪੋਲੀਟੀਕਲ ਪਾਰਟੀਆਂ 'ਚ ਸਾਰੇ ਨਹੀਂ ਮਾੜੇ ਹੁੰਦੇ। ਇਸ ਕਰਕੇ ਜਿਹੜਾ ਪੰਜਾਬ ਦੇ ਪੱਖੀ ਗੱਲ ਕਰਦਾ, ਉਹਦਾ ਧੰਨਵਾਦ ਹੈ ਜੀ, ਉਹ ਚਾਹੇ ਕੋਈ ਕਰੇ ਜੀ। ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਇਸ ਵਕਤ ਭਾਈ ਪਲਵਿੰਦਰ ਸਿੰਘ ਤਲਵਾੜਾ ਮੌਜੂਦ ਸਨ, ਤਾਂ ਅਸੀਂ ਉਹਨਾਂ ਦੇ ਨਾਲ ਮੁਲਾਕਾਤ ਕਰੀ ਆ। ਇਸੇ ਤਰ੍ਹਾਂ ਜਿਹੜੀਆਂ ਮੁਲਾਕਾਤਾਂ ਨੇ ਉਹ ਅਸੀਂ ਕਰਾਂਗੇ। ਅੱਜ ਅਸੀਂ ਮੋਹਾਲੀ ਚੰਡੀਗੜ੍ਹ ਬਾਰਡਰ ਤੇ ਪਹੁੰਚੇ ਹਾਂ, ਕਿਉਂਕਿ ਇੱਕ ਖਾਸ ਜਿਹੜਾ ਕਿ ਮੋਰਚਾ ਲੱਗਿਆ, ਉਸ ਮੋਰਚੇ ਦੇ ਵਿੱਚ ਅਸੀਂ ਗੱਲ ਕਰ ਰਹੇ ਹਾਂ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ TV ਦੇ ਨਾਲ। ਮੇਰੇ ਸਹਿਯੋਗੀ ਸਾਥੀ ਕੁਲਦੀਪ, ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਮੋਰਚੇ 'ਚੋਂ ਚੱਲ ਕੇ ਕੋਈ ਵੀ ਬੰਦਾ ਗੱਲਬਾਤ ਕਰਨ ਲਈ ਸਰਕਾਰ ਨਾਲ ਨਹੀਂ ਜਾਊਗਾ, ਸਰਕਾਰ ਇੱਥੇ ਆਊਗੀ। ਕੋਈ ਵੀ ਜਿਹੜੀ ਗੱਲਬਾਤ ਆ ਉਹ ਬੰਦ ਕਮਰਿਆਂ 'ਚ ਨਹੀਂ ਕੀਤੀ ਜਾਊਗੀ। ਇਹ ਸਿੰਘ ਸਾਹਿਬ ਭਾਈ ਜਗਤਾਰ ਸਿੰਘ ਹਵਾਰੇ ਨੇ ਹਦਾਇਤ ਕਰਤੀ ਹੈ। ਜਦੋਂ ਲੋਕ ਆਉਂਦੇ ਨੇ ਤਾਂ ਉਦੋਂ ਫਿਰ ਮਤਭੇਦ ਨੇ ਜਿਹੜੇ ਉਹ ਸ਼ੁਰੂ ਹੋ ਜਾਂਦੇ ਨੇ ਸਟੇਜਾਂ ਦੇ ਉੱਪਰੋਂ। ਕਾਮਰੇਡ ਵਰਸਸ ਸਿੱਖ, ਸਿੱਖ ਵਰਸਸ ਕਾਮਰੇਡ। ਫਿਰ ਆਗੂ ਨੇ ਜਿਹੜੇ ਉਹ ਇੱਕ ਸਾਈਡ ਤੇ ਹੋ ਕੇ ਖੜ ਜਾਂਦੇ ਨੇ, ਆਮ ਲੋਕ ਹੁੰਦੇ ਨੇ ਉਹ ਇੱਕ ਸਾਈਡ ਤੇ ਹੋ ਕੇ ਖੜਦੇ ਨੇ। ਅਜਿਹਾ ਕਿਉਂ ਹੁੰਦਾ? ਦਿੱਲੀ ਦੇ ਵਿੱਚ ਕਾਫੀ ਇਹ ਜਿਹੜੇ ਮਤਭੇਦ ਸੀ ਉਹ ਚੱਲਦੇ ਰਹੇ ਨੇ। ਜਿਹੜੇ ਉਹਦੇ ਪ੍ਰਬੰਧਕ ਨੇ, ਅਸੀਂ ਸਾਰੇ ਇਸ ਗੱਲ ਨੂੰ ਰੋਕਾਂਗੇ। ਕੋਈ ਐਸੀ ਗੱਲ ਨਹੀਂ, ਕਿਸੇ ਨਾਲ ਜਾਤ ਦੀ, ਕਿਸੇ ਨਾਲ ਧੱਕਾ ਥੋੜ੍ਹਾ ਹੋਊਗਾ ਯਾਰ। ਕਿਸੇ ਦੀ ਬੇਇੱਜ਼ਤੀ ਕਰਨ ਵਾਸਤੇ ਮੋਰਚਾ ਥੋੜ੍ਹਾ ਲਾਇਆ। ਸਮੇਂ ਬਾਅਦ ਫਿਰ ਇਕੱਠੇ ਹੋਏ ਆ ਸਾਰੇ ਲੋਕ। ਕਾਫੀ ਲੋਕਾਂ ਦੇ ਨਾਲ ਗੱਲਬਾਤ ਹੋਈ ਹੋਣੀ ਆ। ਗੱਲਬਾਤ ਇਦਾਂ ਦੀ ਹੋਈ ਹੈ ਕਿਸੇ ਨਾਲ ਮਿਲ ਕੇ, ਜਾਂ ਕਿਸੇ ਨੇ ਤੁਹਾਡੇ ਨਾਲ ਪਰਸਨਲੀ ਗੱਲ ਕਰੀ ਹੋਵੇ ਕਿ ਭਾਈ ਸਰਕਾਰ ਆ ਜਿਹੜੀ ਉਹ ਗਲਤ ਚੁਣੀ ਗਈ ਹੈ? ਜਿਹੜੀ ਸਰਕਾਰ ਹੈ, ਇਹ ਜਿਹੜੇ ਬਣੇ ਨੇ ਸਰਕਾਰ 'ਚ ਭਗਵੰਤ ਮਾਨ ਹੋਣੀ, ਇਹਨਾਂ ਦੀ ਪੰਜਾਬ ਨੂੰ ਕੋਈ ਦੇਣ ਥੋੜ੍ਹੋ ਹੈ। ਜਿਹੜੀਆਂ ਪੰਜਾਬ ਦੀਆਂ ਪੋਲੀਟੀਕਲ ਪਾਰਟੀਆਂ ਸੀਗੀਆਂ, ਸ਼੍ਰੋਮਣੀ ਅਕਾਲੀ ਦਲ ਔਰ ਕਾਂਗਰਸ, ਉਹਨਾਂ ਤੋਂ ਲੋਕ ਦੁਖੀ ਹੋ ਇੰਨੇ ਸੀ, ਉਹਨਾਂ ਤੋਂ ਦੁਖੀ ਹੋ ਕੇ ਇਹਨਾਂ ਨੂੰ ਚੁਣ ਲਿਆ। ਪਹਿਲਾਂ ਤਾਂ ਇਹਨਾਂ ਦੇ ਜਿਹੜੇ ਆਪੇ ਝਾੜੂ ਪਿੰਡਾਂ 'ਚ ਚੱਕੀ ਫਿਰਦੇ ਦੀ ਬਗੈਰ ਮਤਲਬਲੇ ਡੰਡੇ ਪਾ ਕੇ ਵਿੱਚ, ਉਹਨਾਂ ਨੇ ਸਭ ਨੇ ਡੰਡੇ ਕੱਢ ਕੇ ਝਾੜੂ ਸਿੱਟਤੇ, ਉਹ ਆਪਣੇ ਕੰਮਾਂ ਕਾਰਾਂ 'ਚ ਹੋ ਗਏ। ਸਰਕਾਰਾਂ ਨੇ, ਤਿੰਨ ਪਾਰਟੀਆਂ ਨੇ ਪੰਜਾਬ ਦੇ ਵਿੱਚ, ਮੇਨ ਤਿੰਨ ਪਾਰਟੀਆਂ ਨੇ, ਆਮ ਆਦਮੀ ਪਾਰਟੀ, ਅਕਾਲੀ ਦਲ ਤੇ ਕਾਂਗਰਸ। ਇਹ ਤਿੰਨ ਪਾਰਟੀਆਂ ਨੂੰ ਲੋਕਾਂ ਨੇ ਦੇਖ ਲਿਆ। ਲੋਕ ਅੱਕ ਚੁੱਕੇ ਨੇ ਤਿੰਨਾਂ ਪਾਰਟੀਆਂ ਤੋਂ, ਤੁਸੀਂ ਕਹਿ ਰਹੇ ਹੋ। ਪਰ ਫਿਰ ਲੋਕ ਚੁਣਨ ਕਿਹਨੂੰ? ਇਹ ਵੀ ਤਾਂ ਇੱਕ ਸਵਾਲ ਖੜਾ ਹੁੰਦਾ ਨਾ ਨਾਲ ਦੀ ਨਾਲ, ਵੀ ਲੋਕ ਅਸੀਂ ਕੀ ਕਰੀਏ? ਲੋਕਾਂ ਦੇ ਕੋਲ ਇਹ ਸਵਾਲ ਰਹਿ ਜਾਂਦਾ ਕਿ ਅਸੀਂ ਕੀ ਕਰੀਏ। ਬੰਦੀ ਸਿੰਘਾਂ ਦੀ ਗੱਲ ਤਾਂ ਸੁਖਬੀਰ ਬਾਦਲ ਵੀ ਕਰਕੇ ਆਏ ਨੇ। ਉਹ ਵੀ ਕਹਿੰਦੇ ਨੇ, ਗਾ ਕੇ ਕਿਹਾ ਉਹਨਾਂ ਨੇ ਕਿ ਬੰਦੀ ਸਿੰਘਾਂ ਦੀ ਰਿਹਾਈ ਦੇ ਦਿਓ। ਯਾਰ ਕਿਹਦੀ ਗੱਲ ਕਰਦੇ ਹੋ ਤੁਸੀਂ? ਉਹਦਾ ਹਾਸੀ ਆਉਂਦੀ ਆ ਉਹਦਾ ਨਾਂ ਲਏ ਤੇ ਤਾਂ। ਸੋ ਅਸੀਂ ਅੱਜ ਫੇਰ ਇੱਥੇ ਪਹੁੰਚਾਂਗੇ ਮੋਹਾਲੀ ਦੇ ਵਿੱਚ। ਤਾਂ ਸਾਡੇ ਨਾਲ ਅੱਜ ਪਲਵਿੰਦਰ ਸਿੰਘ ਤਲਵਾੜਾ ਜੀ ਮੌਜੂਦ ਰਹਿਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਮੋਰਚੇ ਦੀ ਗੱਲ ਕਰਾਂਗੇ। ਅੱਜ ਫੇਰ ਇੱਕ ਮੋਰਚਾ ਲਗਾਇਆ ਹੈਗਾ, ਤਾਂ ਇਸ ਮੋਰਚੇ ਨੂੰ ਕਿਵੇਂ ਦੇਖਦੇ ਹੋ? ਕਿੱਥੇ ਜੇ ਪਹੁੰਚਿਆ ਮੋਰਚਾ? ਕਿੰਨੀ ਕੁ ਗੱਲਬਾਤ ਆ ਜਿਹੜੀ ਉਹ ਸਰਕਾਰ ਦੇ ਨਾਲ ਹੋਈ ਆ, ਤੇ ਕਿੰਨੀ ਕੁ ਗੱਲਬਾਤ ਆ ਜਿਹੜੀ ਉਹ ਲੋਕਾਂ ਦੇ ਨਾਲ ਹੋਈ ਆ? ਦੇਖੋ ਹਾਲੇ ਤਾਂ ਤੀਜਾ ਦਿਨ ਹੈ ਮੋਰਚੇ ਦਾ, ਹਨਾ। ਇਹ ਲੰਬੀ ਲੜਾਈ ਹੈ ਤੇ ਕਿੰਨਾ ਸਮਾਂ ਲੱਗਦਾ ਇਹਦੇ ਵਾਸਤੇ ਤਾਂ ਸਰਕਾਰ ਨੇ ਦੇਖਣਾ ਹੈ। ਤੇ ਇਹ ਹੈ ਵੀ ਤੁਹਾਡੇ ਇੱਕ ਮਾਧਿਅਮ ਰਾਹੀਂ ਮੈਂ ਬੇਨਤੀ ਕਰਨੀ ਚਾਹੁੰਦਾ ਸਾਰੀ ਸਿੱਖ ਸੰਗਤ ਨੂੰ, ਰਾਗੀ ਢਾਡੀ ਨੇ ਜਿਹੜੇ ਆਪਣੇ, ਉਹਨਾਂ ਨੂੰ, ਕੀਰਤਨੀਏ ਨੇ ਉਹਨਾਂ ਨੂੰ, ਸੰਤ ਸਮਾਜ ਹੈ ਉਹਨਾਂ ਨੂੰ, ਤੇ ਜਿਹੜੇ ਆਪਣੇ ਕਵੀਸ਼ਰ ਨੇ ਉਹਨਾਂ ਨੂੰ, ਗੁਰਦੁਆਰਾ ਕਮੇਟੀਆਂ ਨੂੰ, ਪੰਚਾਇਤਾਂ ਨੂੰ, ਸਾਰੀ ਸਿੱਖ ਸੰਗਤ ਨੂੰ, ਕਿ ਸਾਰੀਆਂ ਪੋਲੀਟੀਕਲ ਪਾਰਟੀਆਂ ਨੇ ਜਿਹੜੀਆਂ, ਸਾਰੀਆਂ ਛੋਟੀਆਂ ਜਥੇਬੰਦੀਆਂ ਨੇ ਜਿਹੜੀਆਂ ਸਿੱਖਾਂ ਦੀਆਂ, ਉਹਨਾਂ ਨੂੰ, ਜਿਹੜਾ ਗੈਰ ਸਿੱਖ ਵੀ ਇੱਥੋਂ ਦੇ, ਕੱਲ੍ਹ ਅਸੀਂ ਦੇਖਿਆ ਕਿ ਹਿੰਦੂ ਭਾਈਚਾਰਾ ਬਹੁਤ ਵੱਡੀ ਗਿਣਤੀ 'ਚ ਆਇਆ ਕੱਲ੍ਹ ਸ਼ਾਮ ਨੂੰ, ਤੇ ਉਹਨਾਂ ਨੇ ਵੀ ਇਸ ਮੋਰਚੇ ਦਾ ਸਮਰਥਨ ਕੀਤਾ। ਪਰ ਹੁਣ ਇਹ ਹੈ ਵੀ ਜਿਵੇਂ ਆਪਾਂ ਕਿਸਾਨੀ ਦਾ ਮੋਰਚਾ ਸਾਰਿਆਂ ਨੇ ਇਕੱਠੇ ਹੋ ਕੇ ਲੜਿਆ ਸੀ, ਪਹਿਲਾਂ ਤਾਂ ਇਹਦੇ ਵਿੱਚ ਆਪਾਂ ਸ਼ਮੂਲੀਅਤ ਹੈ ਜਿਹੜੀ ਉਹ ਵੱਧ ਕਰੀਏ। ਸਾਰੀ ਸਿੱਖ ਸੰਗਤ ਜੇ ਸ਼ਮੂਲੀਅਤ ਕਰੇ, ਖਾਸ ਕਰਕੇ ਨੌਜਵਾਨੀ ਨੂੰ ਬੇਨਤੀ ਕਰਦੇ ਆ ਕਿ ਤੁਸੀਂ ਆਓ, ਆ ਕੇ ਆਪਾਂ ਮੋਰਚਾ ਸਾਰੇ ਪੰਥ ਦਾ
ਸਾਂਝਾ ਮੋਰਚਾ ਹੈ, ਕੌਮ ਦਾ ਸਾਂਝਾ ਮੋਰਚਾ, ਔਰ ਬੜੀ ਪਾਰਦਰਸ਼ਤਾ ਨਾਲ ਇਹ ਮੋਰਚਾ ਚੱਲੂਗਾ। ਜਿਵੇਂ ਸਿੰਘ ਸਾਹਿਬ ਭਾਈ ਜਗਤਾਰ ਸਿੰਘ ਹਵਾਰੇ ਨੇ ਕਿਹਾ, ਮੋਰਚੇ 'ਚੋਂ ਚੱਲ ਕੇ ਕੋਈ ਵੀ ਬੰਦਾ ਗੱਲਬਾਤ ਕਰਨ ਲਈ ਸਰਕਾਰ ਨਾਲ ਨਹੀਂ ਜਾਊਗਾ, ਸਰਕਾਰ ਇੱਥੇ ਆਊਗੀ। ਕੋਈ ਵੀ ਜਿਹੜੀ ਗੱਲਬਾਤ ਆ ਉਹ ਬੰਦ ਕਮਰਿਆਂ 'ਚ ਨਹੀਂ ਕੀਤੀ ਜਾਊਗੀ। ਇਹ ਸਿੰਘ ਸਾਹਿਬ ਭਾਈ ਜਗਤਾਰ ਸਿੰਘ ਹਵਾਰੇ ਨੇ ਹਦਾਇਤ ਕਰਤੀ ਹੈ। ਤੁਸੀਂ ਗੱਲ ਕਰ ਰਹੇ ਹੋ ਕਿ ਸਿੰਘ ਸਾਹਿਬ ਦੀ ਹਦਾਇਤ ਹੋਈ ਆ, ਕੋਈ ਵੀ ਗੱਲ ਬੰਦ ਕਮਰਿਆਂ 'ਚ ਨਹੀਂ ਹੋਊਗੀ। ਤੁਸੀਂ ਅਪੀਲ ਕਰ ਰਹੇ ਹੋ ਲੋਕਾਂ ਨੂੰ ਕਿ ਜਿਵੇਂ ਕਿਸਾਨੀ ਅੰਦੋਲਨ ਦਾ ਮੋਰਚਾ ਚੱਲਿਆ, ਲੋਕ ਇੱਥੇ ਪਹੁੰਚਣ। ਜਦੋਂ ਲੋਕ ਆਉਂਦੇ ਨੇ ਤਾਂ ਉਦੋਂ ਫਿਰ ਮਤਭੇਦ ਨੇ ਜਿਹੜੇ ਉਹ ਸ਼ੁਰੂ ਹੋ ਜਾਂਦੇ ਨੇ ਸਟੇਜਾਂ ਦੇ ਉੱਪਰੋਂ, ਕਾਮਰੇਡ ਵਰਸਸ ਸਿੱਖ, ਸਿੱਖ ਵਰਸਸ ਕਾਮਰੇਡ। ਫਿਰ ਆਗੂ ਨੇ ਜਿਹੜੇ ਉਹ ਇੱਕ ਸਾਈਡ 'ਤੇ ਹੋ ਕੇ ਖੜ੍ਹ ਜਾਂਦੇ ਨੇ, ਆਮ ਲੋਕ ਹੁੰਦੇ ਨੇ ਉਹ ਇੱਕ ਸਾਈਡ 'ਤੇ ਹੋ ਕੇ ਖੜ੍ਹਦੇ ਨੇ। ਅਜਿਹਾ ਕਿਉਂ ਹੁੰਦਾ? ਦਿੱਲੀ ਦੇ ਵਿੱਚ ਕਾਫੀ ਇਹ ਜਿਹੜੇ ਮਤਭੇਦ ਸੀ ਉਹ ਚੱਲਦੇ ਰਹੇ ਨੇ। ਨਹੀਂ, ਉਰੇ ਕੋਈ ਐਸੀ ਗੱਲ ਨਹੀਂ ਹੈਗੀ। ਕੱਲ੍ਹ ਦੇਖੋ ਪ੍ਰੋਫੈਸਰ ਮਨਜੀਤ ਸਿੰਘ ਆ ਜਿਹੜਾ ਉਹ ਬੋਲ ਕੇ ਗਿਆ, ਕਿਸੇ ਨੇ ਵਿਰੋਧਤਾ ਨਹੀਂ ਕੀਤੀ। ਹੁਣ ਤਾਂ ਇੱਕ ਵੱਡਾ ਮੋਰਚਾ ਹੈ, ਆਰ ਪਾਰ ਦੀ ਲੜਾਈ ਵਾਲਾ ਹੈ। ਜਿਹੜੀਆਂ 4 ਮੰਗਾਂ ਨੇ, ਵੱਡੀਆਂ ਮੰਗਾਂ ਪੰਜਾਬ ਦੀਆਂ, ਉਹ ਮਨਾਉਣ ਵਾਸਤੇ ਹੈ। ਔਰ ਉਹ ਜਿਹੜਾ ਵੀ ਸਿੱਖ ਸੁਹਿਰਦ ਹੈ, ਚਾਹੇ ਗੈਰ ਸਿੱਖ ਵੀ ਹੈ, ਜਿਹੜਾ ਸਮਝਦਾ ਇਹ ਗੱਲ ਵੀ ਇਹ ਜਿਹੜੀਆਂ ਮੰਗਾਂ ਨੇ ਬਿਲਕੁਲ ਜਾਇਜ਼ ਨੇ, ਉਹਨਾਂ ਨੂੰ ਆਉਣਾ ਚਾਹੀਦਾ। ਅਤੇ ਉਰੇ ਜੇ ਕੋਈ ਐਸੀ ਗੱਲ ਹੋਊਗੀ ਤਾਂ ਜਿਹੜੇ ਉਰੇ ਪ੍ਰਬੰਧਕ ਨੇ, ਅਸੀਂ ਸਾਰੇ ਇਸ ਗੱਲ ਨੂੰ ਰੋਕਾਂਗੇ। ਕੋਈ ਐਸੀ ਗੱਲ ਨਹੀਂ, ਕਿਸੇ ਨਾਲ ਜਾਤੀ, ਕਿਸੇ ਨਾਲ ਧੱਕਾ ਥੋੜ੍ਹਾ ਹੋਊਗਾ ਯਾਰ। ਕਿਸੇ ਦੀ ਬੇਇੱਜ਼ਤੀ ਕਰਨ ਵਾਸਤੇ ਮੋਰਚਾ ਥੋੜ੍ਹਾ ਲਾਇਆ। ਮੋਰਚਾ ਤਾਂ ਇੰਡੀਅਨ ਸਟੇਟ ਦੇ ਖਿਲਾਫ ਹੈ, ਨਾ ਕਿ ਇੱਕ ਦੂਏ ਦੇ ਆਪਸ ਵਿੱਚ ਇੱਕ ਦੂਏ ਤੇ ਚਿੱਕੜ ਉਛਾਲਣ ਲਈ ਨਹੀਂ ਇਹ ਹੈਗਾ ਮੋਰਚਾ। ਨਾ ਇੱਥੇ ਕਿਸੇ ਨੂੰ ਉਛਾਲਣ ਦਿੱਤਾ ਜਾਵੇ। ਤਾਂ ਕਰਕੇ ਸਵਾਲ ਕਰਿਆ ਤੁਹਾਡੇ ਨਾਲ। ਦਿੱਲੀ ਮੋਰਚੇ ਦੇ ਵਿੱਚ ਕਾਫੀ ਇੱਕ ਦੂਜੇ ਦੇ ਉੱਪਰ ਚਿੱਕੜ ਉਛਾਲਿਆ ਗਿਆ। ਜਦੋਂ ਮੋਰਚੇ ਲੰਮਾ ਸਮਾਂ ਜਾਂ ਵੱਡੇ ਹੋ ਜਾਂਦੇ ਨੇ, ਉਦੋਂ ਆਗੂਆਂ ਨੂੰ ਇਹ ਲੱਗਣ ਲੱਗ ਜਾਂਦਾ ਕਿ ਸਾਡੇ ਤੋਂ ਬਿਨਾਂ ਦੇ ਮੋਰਚੇ ਚੱਲੇ ਹੀ ਨਹੀਂ ਹੈਗੇ, ਨਾ ਹੀ ਚੱਲਣ। ਉਹਦਾ ਕਾਰਨ ਇਹ ਸੀ ਜੀ, ਜਿਹੜੀਆਂ ਕਿਸਾਨ ਜਥੇਬੰਦੀਆਂ ਦੇ ਆਗੂ ਸੀ ਉਹ ਪੋਲੀਟਿਕਸ ਕੱਢਣੀ ਚਾਹੁੰਦੇ ਸੀ, ਅਤੇ ਫਿਰ ਉਹਨਾਂ ਦਾ ਹਸ਼ਰ ਕੀ ਹੋਇਆ ਉਹ ਆਪਾਂ ਦੇਖ ਹੀ ਲਿਆ ਸਾਰਾ ਕੁਛ, ਹੈ ਨਾ। ਜਿਹੜਾ ਵੀ ਵਿਅਕਤੀ ਪੰਥਕ ਮੋਰਚਿਆਂ 'ਚੋਂ ਜਾਂ ਵੱਡੇ ਮੋਰਚਿਆਂ 'ਚੋਂ, ਪੰਜਾਬ ਦੇ ਮੋਰਚਿਆਂ 'ਚੋਂ ਸਿਆਸਤ ਕੱਢਣ ਦੀ ਕੋਸ਼ਿਸ਼ ਕਰਦਾ ਨਿੱਜ ਦੀ, ਫਿਰ ਉਹ ਉਹੀ ਹਾਲ ਹੁੰਦਾ ਜਿਹੜਾ ਰਾਜੇ ਵਾਲਾ ਉਹਨਾਂ ਦਾ ਹੋਇਆ। ਪਰ ਫਿਰ ਵੀ ਵੱਡੇ ਪੰਥਕ ਹਿੱਤਾਂ ਲਈ ਆਪਾਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਤੁਸੀਂ ਉਰੇ ਆਓ, ਚਾਹੇ ਕੋਈ ਵੀ ਹੈ ਪੰਜਾਬ ਪੱਖੀ, ਕਿ ਆਪਾਂ ਜਿਹੜਾ ਬਿਗਲ ਵਜਾਇਆ ਸੰਘਰਸ਼ ਦਾ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਭਾਈ ਜਗਤਾਰ ਸਿੰਘ ਹਵਾਰਾ ਦੇ ਦਿਸ਼ਾ ਨਿਰਦੇਸ਼ਾਂ 'ਤੇ। ਹਾਲੇ ਤੱਕ ਇਹ ਸੰਗਤ ਚਲਾ ਰਹੀ ਹੈ ਮੋਰਚਾ, ਹਾਲੇ ਤੱਕ ਕੋਈ ਉਰੇ ਲੀਡਰ ਮੋਰਚਾ ਨਹੀਂ ਚਲਾ ਰਿਹਾ। ਕਿਸਾਨੀ ਸੰਘਰਸ਼ ਵੀ ਜਿਹੜਾ ਆਪਾਂ ਜਿੱਤੇ ਆ ਨਾ, ਜੇ ਉਹ ਲੀਡਰਾਂ ਦੇ ਹੱਥ 'ਚ ਹੁੰਦਾ ਤਾਂ ਉਹ ਜਿੱਤਿਆ ਨਹੀਂ ਸੀ ਜਾਣਾ। ਫਿਰ ਤਾਂ ਉਹਨਾਂ ਨੇ ਆਪਾਂ ਨੂੰ ਸ਼ੰਭੂਏ ਬਿਠਾ ਦੇਣਾ ਦੀ ਰਾਜੇਵਾਲ, ਉਹਨਾਂ ਨੇ ਜਿੰਨੇ ਵੀ ਇਹਨਾਂ ਦੇ ਲੀਡਰ ਸੀ। ਇਹ ਤਾਂ ਜਦ ਸੰਗਤ ਦੇ ਹੱਥ 'ਚ ਹੁੰਦਾ ਸਾਰਾ ਕੁਝ, ਸੰਗਤ ਆਪ ਕਰਦੀ ਹੈ, ਅਤੇ ਸੰਗਤ ਹੀ ਹੁਣ ਇਹ ਮੋਰਚਾ ਲੜ ਰਹੀ ਹੈ, ਅਤੇ ਸੰਗਤ ਹੀ ਸੰਘਰਸ਼ ਕਰ ਰਹੀ ਹੈ। ਅਤੇ ਉਰੇ ਕਿਸੇ ਨਾਲ ਜਾਤੀ, ਕਿਸੇ ਦੇ ਖਿਲਾਫ ਨਹੀਂ ਕੋਈ ਗੱਲ ਕਰੀ ਜਾਊਗੀ। ਕਾਫੀ ਸਮੇਂ ਬਾਅਦ ਫਿਰ ਇਕੱਠੇ ਹੋਏ ਆ ਸਾਰੇ ਲੋਕ, ਕਾਫੀ ਲੋਕਾਂ ਦੇ ਨਾਲ ਗੱਲਬਾਤ ਹੋਈ ਹੋਣੀ ਆ। ਗੱਲਬਾਤ ਇੱਦਾਂ ਦੀ ਹੋਈ ਹੈ ਕਿਸੇ ਨਾਲ ਮਿਲ ਕੇ, ਜਾਂ ਕਿਸੇ ਨੇ ਤੁਹਾਡੇ ਨਾਲ ਪਰਸਨਲੀ ਗੱਲ ਕਰੀ ਹੋਵੇ ਕਿ ਭਾਈ ਸਰਕਾਰ ਆ ਜਿਹੜੀ ਉਹ ਗਲਤ ਚੁਣੀ ਗਈ ਹੈ? ਬਿਲਕੁਲ ਜੀ, ਸਾਰਾ ਪੰਜਾਬ ਤਰਾਹ ਕਰਦਾ ਹੈ। ਇਹਦਾ ਕਾਰਨ ਹੈ ਇਹ ਜਿਹੜੀ ਸਰਕਾਰ ਹੈ, ਇਹ ਜਿਹੜੇ ਬਣੇ ਨੇ ਸਰਕਾਰ 'ਚ ਭਗਵੰਤ ਮਾਨ ਹੋਣੀ, ਇਹਨਾਂ ਦੀ ਪੰਜਾਬ ਨੂੰ ਕੋਈ ਦੇਣ ਥੋੜ੍ਹੋ ਹੈ। ਜਿਹੜੀਆਂ ਪੰਜਾਬ ਦੀਆਂ ਪੋਲੀਟੀਕਲ ਪਾਰਟੀਆਂ ਸੀਗੀਆਂ, ਸ਼੍ਰੋਮਣੀ ਅਕਾਲੀ ਦਲ ਔਰ ਕਾਂਗਰਸ, ਉਹਨਾਂ ਤੋਂ ਲੋਕ ਦੁਖੀ ਹੋ ਇੰਨੇ ਸੀ, ਉਹਨਾਂ ਤੋਂ ਦੁਖੀ ਹੋ ਕੇ ਇਹਨਾਂ ਨੂੰ ਚੁਣ ਲਿਆ ਵੀ ਇੱਕ ਬਦਲ ਇਹ ਹੈ, ਇਹਨੂੰ ਵੀ ਦੇਖ ਲਈਏ। ਹੋਰ ਕੋਈ ਪੰਥਕ ਬਦਲ ਉਹਨਾਂ ਨੂੰ ਨਜ਼ਰ ਨਹੀਂ ਸੀ ਆਉਂਦਾ। ਹੁਣ ਤੁਸੀਂ ਦੇਖੋ ਵੀ ਸੰਗਰੂਰ ਚੋਣ ਦੇ ਵਿੱਚ ਇਹ ਲੋਕਾਂ ਦੇ ਮੂੰਹਾਂ ਤੋਂ ਲੈ ਗਏ ਝਾੜੂ ਵਾਲੇ, ਅਤੇ ਹੁਣ ਤਾਂ ਬੁਰਾ ਹਾਲ ਹੈ। ਪਹਿਲਾਂ ਤਾਂ ਇਹਨਾਂ ਦੇ ਜਿਹੜੇ ਆਪ ਇਹ ਝਾੜੂ ਪਿੰਡਾਂ 'ਚ ਚੱਕੀ ਫਿਰਦੇ ਦੀ ਬਗੈਰ ਮਤਲਬਲੇ ਡੰਡੇ ਪਾ ਕੇ ਵਿੱਚ, ਉਹਨਾਂ ਨੇ ਸਭ ਨੇ ਡੰਡੇ ਕੱਢ ਕੇ ਝਾੜੂ ਸਿੱਟਤੇ, ਉਹ ਆਪਣੇ ਕੰਮਾਂ ਕਾਰਾਂ 'ਚ ਹੋ ਗਏ। ਹੁਣ ਤਾਂ ਇੱਕ MLA ਨਾ ਥੋੜ੍ਹੇ ਜਿਹੇ ਬੰਦੇ ਨੇ, ਉਹੀ ਜਿਹੜੇ ਕਰਪਟ ਜਿਹਾ ਸਿਸਟਮ ਹੈ ਪਹਿਲਾਂ ਜਿਵੇਂ ਕਾਂਗਰਸ ਵੇਲੇ ਸੀ, ਅਕਾਲੀ ਦਲ ਵੇਲੇ ਸੀ, ਹੁਣ ਤਾਂ ਉਹੀ ਚੱਲਦਾ ਰਿਹਾ। ਹੁਣ ਤਾਂ ਇਹਨਾਂ ਦੇ ਬੰਦੇ 4 ਪੈਸੇ ਇਕੱਠੇ ਕਰਨ ਲੱਗੇ ਹੋਏ ਨੇ। ਮੈਨੂੰ ਅੱਜ ਇੱਕ ਉਰੇ ਸਿੰਘ ਦੱਸਦਾ ਸੀ ਵੀ ਰਾਜਪੁਰੇ ਦੀ MLA ਆ ਜਿਹੜੀ, ਉਹ ਬੀਬੀ ਹੈ ਕੋਈ, ਉਹ ਆਪ ਵੀ ਅਤੇ ਉਹਦੇ ਘਰ ਵਾਲਾ ਵੀ, ਉਹ ਪੈਸੇ ਇਕੱਠੇ ਕਰਨ 'ਤੇ ਲੱਗੇ ਹੋਏ ਨੇ। ਘਨੌਰ ਤੋਂ ਬੜਾ ਵਧੀਆ ਮੁੰਡਾ ਸੀ, ਕਬੱਡੀ ਖੇਡਦਾ ਹੁੰਦਾ ਸੀ, ਗੁਰਲਾਲ ਸਿੰਘ ਘਨੌਰ। ਉਰੇ ਕੱਲ੍ਹ ਘਨੌਰ ਤੋਂ ਕਾਫੀ ਵੱਡੀ ਗਿਣਤੀ 'ਚ ਸੰਗਤ ਆਈ ਸੀ। ਉਹ ਵੀ ਇਹ ਗੱਲ ਕਹਿ ਕੇ ਗਈ ਆ ਕਿ ਉਹ ਵੀ ਕਰਪਸ਼ਨ ਕਰ ਰਿਹਾ, ਔਰ ਇਹ ਸਾਰੇ ਹੀ ਕਰ ਰਹੇ ਨੇ। ਇਹਦਾ ਕਾਰਨ ਇਹ ਹੈ, ਸਭ ਤੋਂ ਵੱਡੇ ਪੱਧਰ 'ਤੇ ਜਿਹੜੀ ਕਰਪਸ਼ਨ ਸ਼ੁਰੂ ਹੋਈ ਹੈ, ਉਹਦਾ ਕਾਰਨ ਇਹ ਹੈ ਵੀ ਇਹਨਾਂ ਨੂੰ ਲੱਗ ਰਿਹਾ ਵੀ ਅਸੀਂ ਮੁੜ ਕੇ ਕਦੇ ਨਹੀਂ ਆਉਣਾ ਹੁਣ ਪੰਜਾਬ 'ਚ, ਔਰ ਇਹਨਾਂ ਨੇ ਆਉਣਾ ਵੀ ਹੈ ਨਹੀਂ ਕੋਈ। ਪੰਜਾਬ ਜਿਹੜੇ ਦੇਖੋ ਤੁਸੀਂ ਮਸਲਿਆਂ ਦੀ ਗੱਲ ਹੈ, ਪੰਜਾਬ ਦੇ ਜਿੱਡੇ ਆਜ਼ਾਦੀ ਤੋਂ ਬਾਅਦ ਵੱਡੇ ਮਸਲੇ ਨੇ, ਉਹ ਨਾ ਅਕਾਲੀ ਦਲ ਨੇ ਹੱਲ ਕਰੇ ਨੇ, ਨਾ ਕਾਂਗਰਸ ਨੇ, ਅਤੇ ਨਾ ਝਾੜੂ ਨੇ। ਪੰਜਾਬ ਦੀ ਜਿਹੜੀ ਸੰਗਤ ਹੈ, ਪੰਜਾਬ ਦੇ ਲੋਕਾਂ ਨੂੰ ਆਟਾ ਦਾਲ, ਬਿਜਲੀ 100-200 ਯੂਨਿਟ,
1000 ਰੁਪਏ 'ਚ ਇਹਨਾਂ 'ਚ ਉਲਝਾਉਣਾ ਚਾਹੁੰਦੇ ਨੇ। 4 ਲੱਖ ਕਰੋੜ ਦੇ ਲਗਭਗ ਤਾਂ ਕਰਜ਼ਾ ਹੈ ਪੰਜਾਬ ਸਿਰ, ਸਹੂਲਤਾਂ ਇਹਨਾਂ ਨੇ ਕਿੱਥੋਂ ਦੇਣੀਆਂ ਨੇ। ਇਸ ਕਰਕੇ ਜਿਹੜੀਆਂ ਪੰਜਾਬ ਦੀਆਂ ਵੱਡੀਆਂ ਮੰਗਾਂ ਨੇ ਆਜ਼ਾਦੀ ਤੋਂ ਲੈ ਕੇ ਅੱਜ ਤੱਕ ਜਿਉਂ ਦੀਆਂ ਤਿਉਂ ਨੇ, ਜਿਵੇਂ ਚੰਡੀਗੜ੍ਹ ਦਾ ਮਸਲਾ ਹੈ, ਪੰਜਾਬ ਦੇ ਪਾਣੀਆਂ ਦਾ ਮਸਲਾ ਹੈ, ਬਿਜਲੀ ਦਾ ਮਸਲਾ ਹੈ, ਬੰਦੀ ਸਿੰਘਾਂ ਦਾ ਮਸਲਾ ਹੈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਬੇਅਦਬੀਆਂ 2015 ਤੋਂ ਲਗਾਤਾਰ ਹੋ ਰਹੀਆਂ ਨੇ, ਉਹਨਾਂ ਵਾਸਤੇ ਇਨਸਾਫ ਚਾਹੀਦਾ। ਇਹ ਵੱਡੇ ਮਸਲੇ ਨੇ, ਉਹਨਾਂ ਨੂੰ ਤਾਂ ਨਾ ਅਕਾਲੀ ਦਲ ਨੇ, ਨਾ ਕਾਂਗਰਸ ਨੇ, ਤੇ ਨਾ ਹੁਣ ਇਹ, ਉਹਨਾਂ ਨੂੰ ਤਾਂ ਛੂੰਹਦੇ ਤੱਕ ਵੀ ਨਹੀਂ। ਉਹਦਾ ਕਾਰਨ ਹੈ ਕਿ ਸਾਰੇ ਇੰਡੀਅਨ ਸਟੇਟ ਦੇ ਹੱਥ ਠੋਕੇ ਨੇ, ਇਹਨਾਂ ਦੀਆਂ ਕਿਸੇ ਦੀਆਂ ਲੱਤਾਂ 'ਚ ਜਾਨ ਨਹੀਂ ਹੈਗੀ ਕਿ ਸੈਂਟਰ ਸਰਕਾਰ ਨੂੰ ਇਹ ਕਹਿ ਸਕਣ ਵੀ ਮਸਲੇ ਤਾਂ ਆਹ ਨੇ, ਤੁਸੀਂ ਸਾਨੂੰ ਯਾਰ ਆਟਾ ਦਾਲ ਝਲਜਾਈ ਫਿਰਦੇ ਹੋ। ਇਸ ਕਰਕੇ ਜਿਹੜੀਆਂ ਸਰਕਾਰਾਂ ਨੇ, 3 ਪਾਰਟੀਆਂ ਨੇ ਪੰਜਾਬ ਦੇ ਵਿੱਚ, ਮੇਨ 3 ਪਾਰਟੀਆਂ ਨੇ, ਆਮ ਆਦਮੀ ਪਾਰਟੀ, ਅਕਾਲੀ ਦਲ ਤੇ ਕਾਂਗਰਸ। ਇਹ 3 ਪਾਰਟੀਆਂ ਨੂੰ ਲੋਕਾਂ ਨੇ ਦੇਖ ਲਿਆ, ਲੋਕ ਅੱਕ ਚੁੱਕੇ ਨੇ 3 ਪਾਰਟੀਆਂ ਤੋਂ, ਤੁਸੀਂ ਕਹਿ ਰਹੇ ਹੋ। ਪਰ ਫਿਰ ਲੋਕ ਚੁਣਨ ਕਿਹਨੂੰ? ਇਹ ਵੀ ਤਾਂ ਇੱਕ ਸਵਾਲ ਖੜਾ ਹੁੰਦਾ ਨਾ ਨਾਲ ਦੀ ਨਾਲ, ਵੀ ਲੋਕ ਅਸੀਂ ਕੀ ਕਰੀਏ। ਲੋਕਾਂ ਦੇ ਕੋਲ ਇਹ ਸਵਾਲ ਰਹਿ ਜਾਂਦਾ ਕਿ ਅਸੀਂ ਕੀ ਕਰੀਏ। ਦੇਖੋ, ਇਹਦੇ ਵਾਸਤੇ ਜਿਹੜੇ ਸਾਡੇ ਬਹੁਤ ਵਧੀਆ ਲੀਡਰ ਨੇ, ਜਿਹੜੇ ਸੰਘਰਸ਼ਾਂ 'ਚ ਰਹੇ ਨੇ, ਜਿਨ੍ਹਾਂ ਤੇ ਕੌਮ ਅੱਜ ਵੀ ਇਤਬਾਰ ਕਰਦੀ ਹੈ, ਇਹ ਕਿਤੇ ਨਾ ਕਿਤੇ ਉਹ ਵੀ ਇਸ ਗੱਲ 'ਚ ਯਾਰ ਸਾਰੇ ਜ਼ਿੰਮੇਵਾਰ ਨੇ। ਉਹ ਪਤਾ ਕਾਹਤੇ, ਜਿਹਦੇ ਮਗਰ ਸੰਗਤ ਲੱਗਦੀ ਹੈ, ਜਿਹਦੇ ਤੇ ਸੰਗਤ ਲੱਗਦਾ ਵੀ ਹੁਣ ਇਤਬਾਰ ਕਰੂਗੀ, ਉਹੀ ਲੀਡਰ ਸਭ ਤੋਂ ਪਹਿਲਾਂ ਇਹ ਕਹਿੰਦਾ, ਲਓ ਜੀ ਮੈਂ ਚੋਣਾਂ 'ਚ ਹਿੱਸਾ ਨਹੀਂ ਲਊਂਗਾ, ਮੈਂ ਕਿਸੇ ਇਹਨਾਂ ਦੇ ਸਿਸਟਮ ਦਾ ਹਿੱਸਾ ਨਹੀਂ ਬਣੂੰਗਾ। ਜਿੰਨਾ ਚਿਰ ਪੰਜਾਬ ਇੱਕ ਪੰਜਾਬ ਪੱਖੀ, ਪੰਥ ਪੱਖੀ ਆਪ ਦੀ ਸਿਆਸਤ ਖੜੀ ਨਹੀਂ ਕਰਦਾ, ਉਨਾ ਚਿਰ ਪੰਜਾਬ ਦਾ, ਲੋਕਾਂ ਦਾ ਭਲਾ ਨਹੀਂ ਹੋਣਾ। ਚਾਹੇ ਲੱਖ ਕੋਈ ਜਿਵੇਂ ਮਰਜ਼ੀ ਘੋੜੇ ਭਜਾਈ ਜਾਇਓ, ਕੱਲਾ ਕੱਲਾ ਕੋਈ ਭਜਾਈ ਜਾਵੇ, ਕਿਸੇ ਦੀ ਕੋਈ ਸੁਣਵਾਈ ਨਹੀਂ ਹੋਣੀ, ਕਿਸੇ ਨੇ ਬੇਰਾਂ ਵੱਟੇ ਨਹੀਂ ਪੁੱਛਣਾ। ਇਕੱਠੇ ਹੋ ਕੇ ਇੱਕ ਪੰਜਾਬ ਪੱਖੀ, ਇੱਕ ਕੌਮ ਪੱਖੀ ਸਿਆਸਤ ਖੜੀ ਕਰਨੀ ਪੈਣੀ ਹੈ। ਔਰ ਹੁਣ ਮੈਨੂੰ ਲੱਗ ਰਿਹਾ ਕਿ ਪੰਜਾਬ ਦੀ ਨੌਜਵਾਨੀ, ਬੜੇ ਪੜ੍ਹੇ ਲਿਖੇ ਨੌਜਵਾਨ, ਉਰੇ ਮੈਂ ਦੇਖਿਆ ਅਨੰਦਪੁਰ ਸਾਹਿਬ ਵੀ ਇੱਕ ਵਿਚਾਰ ਗੋਸ਼ਟੀ ਹੋਈ ਸੀ, ਭਾਈ ਦਲਜੀਤ ਸਿੰਘ ਉਹਨਾਂ ਨੇ ਕਰੀ ਸੀ। ਉਹ ਤੋਂ ਬਾਅਦ ਵੀ ਉਰੇ 3 ਦਿਨ ਦੇ ਉਰੇ ਦੇਖ ਰਹੇ ਆ ਨੌਜਵਾਨ, ਬੜੇ ਸੁਲਝੇ ਹੋਏ ਨੌਜਵਾਨ ਜਿਨ੍ਹਾਂ ਨੂੰ ਪੰਜਾਬ ਦੇ ਮਸਲਿਆਂ ਬਾਰੇ ਪਤਾ, ਉਹ ਗੱਲਬਾਤ ਕਰਦੇ ਨੇ। ਹੁਣ ਲੱਗ ਰਿਹਾ ਕਿ ਇੱਕ ਪੰਜਾਬ ਪੱਖੀ ਸਿਆਸਤ, ਪੰਜਾਬ ਪੱਖੀ, ਕੌਮ ਪੱਖੀ ਸਿਆਸਤ ਖੜੀ ਪੰਜਾਬ ਦਾ ਨੌਜਵਾਨ ਕਰੂਗਾ। ਕੀ ਲੱਗਦਾ ਦੀਪ ਸਿੱਧੂ ਦਾ ਖੂਨ ਡੁੱਲਣ ਤੋਂ ਬਾਅਦ ਅਜਿਹਾ ਹੋਇਆ ਕਿ ਦੀਪ ਸਿੱਧੂ ਨੂੰ ਜਿਹੜੀ ਕਿ ਉਸ ਦੀ ਮੌਤ ਤੋਂ ਬਾਅਦ ਅਜਿਹੀਆਂ ਗੱਲਾਂ ਹੋਣ ਲੱਗੀਆਂ, ਨੌਜਵਾਨਾਂ ਦੇ ਵਿੱਚ ਅਜਿਹੀ ਜਾਗਰੂਕਤਾ ਆਈ ਹੈ? ਬਿਲਕੁਲ ਜੀ, ਪੰਜਾਬ ਪੱਖੀ ਸਿਆਸਤ ਖੜੀ ਕਰਨ ਨੂੰ ਸੰਤ ਬਾਬਾ ਜਰਨੈਲ ਸਿੰਘ ਹੁਣੀ ਵੀ ਕਹਿੰਦੇ ਹੁੰਦੇ ਸੀ, ਤੇ ਦੀਪ ਸਿੱਧੂ ਵੀ ਲਗਾਤਾਰ ਇਹ ਗੱਲ ਕਹਿੰਦਾ ਹੁੰਦਾ ਸੀ ਕਿ ਇੱਕ ਪੰਜਾਬ ਪੱਖੀ ਸਿਆਸਤ, ਪੰਜਾਬ ਪੱਖੀ ਪੋਲਿਟਿਕਸ ਆਪਾਂ ਖੜੀ ਕਰੀਏ। ਤੇ ਪੰਜਾਬ ਦਾ ਨੌਜਵਾਨ ਸਾਰੇ ਜਿੰਨੇ ਉਹਦੇ ਅਸੀਂ ਹੋ, ਮੈਂ ਲਗਾਤਾਰ ਇਸ ਗੱਲ ਤੇ ਕੋਸ਼ਿਸ਼ ਕਰ ਰਿਹਾ ਕਿ ਸਾਰੇ ਇਕੱਠੇ ਹੋ ਕੇ, ਜਥੇਬੰਦੀਆਂ ਧੜੇ ਆਪਣੇ ਬੇਸ਼ੱਕ ਨਾ ਭੰਗ ਕਰੋ, ਪਰ ਯਾਰ ਆਪਾਂ ਪੰਜਾਬ ਲਈ ਇਕੱਠੇ ਹੋ ਕੇ, ਸਿੱਖ ਕੌਮ ਦੀਆਂ ਮੰਗਾਂ ਲਈ ਇਕੱਠੇ ਹੋ ਕੇ, ਹੱਕਾਂ ਲਈ ਇਕੱਠੇ ਹੋ ਕੇ ਸੰਘਰਸ਼ ਤਾਂ ਕਰੀਏ, ਇੱਕ ਸਿਆਸਤ ਤਾਂ ਖੜੀ ਕਰੀਏ ਪੰਜਾਬ ਪੱਖੀ, ਜਿਹੜੀ ਪੰਜਾਬ ਨੂੰ ਔਰ ਕੌਮ ਨੂੰ ਸੇਧ ਦੇਵੇ, ਬਹੁਤ ਅੱਗੇ ਤੱਕ ਲੈ ਕੇ ਜਾਵੇ, ਔਰ ਪੰਜਾਬ ਦੇ ਹੱਕਾਂ ਦੀ, ਕੌਮ ਦੇ ਹੱਕਾਂ ਦੀ ਗੱਲ ਕਰੇ। ਔਰ ਆਉਣ ਵਾਲੇ ਸਮੇਂ 'ਚ ਤੁਸੀਂ ਦੇਖੇਗੇ ਹੋ ਜਿਹੜੀ ਦੀਪ ਸਿੱਧੂ ਦੀ ਸੋਚ ਦੀ ਇੱਕ ਪੰਜਾਬ ਪੱਖੀ ਸਿਆਸਤ ਖੜੀ ਕਰਨ ਦੀ, ਉਹ ਪੰਜਾਬ ਦਾ ਨੌਜਵਾਨ ਜ਼ਰੂਰ ਕਰੂਗਾ। ਕਿਉਂਕਿ ਇੱਕ ਸਵਾਲ ਹੋਰ ਵੀ, ਜਦੋਂ ਅਸੀਂ ਲੋਕਾਂ 'ਚ ਵਿਚਰਦੇ ਹਾਂ, ਤੁਹਾਡੀ ਵੀ ਜਥੇਬੰਦੀ ਵਾਰਸ ਪੰਜਾਬ ਦੀ ਆ, ਭਾਈ ਸਾਹਿਬ ਭਾਈ ਅਮਰਤਪਾਲ ਸਿੰਘ ਦੀ ਵੀ ਜਥੇਬੰਦੀ ਵਾਰਸ ਪੰਜਾਬ ਦੀ ਆ, ਲੋਕ ਅਕਸਰ ਹੀ ਇਹ ਸਵਾਲ ਸਾਨੂੰ ਕਰ ਦਿੰਦੇ ਨੇ ਉਲਟਾ ਕਿ ਭਾਈ ਅਸੀਂ ਲੋਕਾਂ ਨੂੰ ਚੁਣਿਆ, ਲੋਕਾਂ ਨੂੰ ਸਾਹਮਣੇ ਲਿਆਂਦਾ, ਅਸੀਂ ਉਹਨਾਂ ਦਾ ਸਾਥ ਦਿੱਤਾ, ਉਹ ਆਪਸ ਵਿੱਚ ਵੰਡੇ ਗਏ। ਹੁਣ ਤੁਹਾਡੇ ਉੱਪਰ ਵੀ ਇਹੀ ਸਵਾਲ ਨੇ ਜਿਹੜੇ ਕਈ ਲੋਕ ਖੜਾ ਕਰਦੇ ਨੇ। ਨਹੀਂ, ਹਾਲੇ ਤਾਂ ਸਾਨੂੰ ਕਿਹਨੇ ਚੁਣਿਆ ਜੀ? ਹਾਲੇ ਤਾਂ ਸੰਘਰਸ਼ 'ਚ ਸਾਰੇ, ਜਿੰਨੀਆਂ ਛੋਟੀਆਂ ਜਥੇਬੰਦੀਆਂ ਨੇ ਉਹ ਸਾਰੀਆਂ ਸੰਘਰਸ਼ ਕਰ ਰਹੀਆਂ ਨੇ, ਹਾਲੇ ਕਿਸੇ ਚੋਣ 'ਚ ਤਾਂ ਹਿੱਸਾ ਹੀ ਨਹੀਂ ਲਿਆ। ਮੈਂ ਤਾਂ ਲਗਾਤਾਰ ਜਿਹੜੀ ਦੀ ਗੱਲ ਨਹੀਂ ਕਰ ਰਹੇ, ਲੋਕ ਚਾਹੁੰਦੇ ਹੁੰਦੇ ਨਾ ਵੀ ਸਾਡਾ ਆਗੂ ਬਣ ਗਿਆ ਇਹ। ਜਿਵੇਂ ਹੁਣ ਤੁਸੀਂ ਕਹਿ ਰਹੇ ਹੋ ਕੌਮ ਦੀ ਗੱਲ ਕਰ ਰਹੇ ਹੋ, ਕਈ ਜਿਹੜੇ ਕੌਮ ਦੀ ਗੱਲ ਕਰਨ ਵਾਲੇ ਲੋਕ ਨੇ ਉਹ ਕਹਿੰਦੇ ਨੇ ਕਿ ਵੀ ਸਾਡਾ ਆਗੂ ਤਾਂ ਭਾਈ ਤਲਵਾੜਾ ਹੈਗਾ, ਜਾਂ ਸਾਡਾ ਆਗੂ ਤਾਂ ਭਾਈ ਅਮਰਤਪਾਲ ਸਿੰਘ ਆ। ਆਪਸੀ ਮਤਭੇਦ ਕਾਫੀ ਇੱਕ ਹੱਦ ਤੱਕ ਵੱਧ ਜਾਂਦੇ ਨੇ ਕਿਸੇ ਨਾ ਕਿਸੇ ਜਾ ਕੇ। ਮੀਡੀਆ ਦੇ ਉੱਪਰ ਜਿਹੜੀਆਂ ਗੱਲਾਂ ਨੇ ਉਹ ਵੀ ਕਾਫੀ ਆ ਜਾਂਦੀਆਂ ਨੇ। ਇਹ ਗੱਲਾਂ ਮੀਡੀਆ ਦੇ ਉੱਪਰ ਕਰਨੀਆਂ ਚਾਹੀਦੀਆਂ ਜਾਂ ਨਹੀਂ ਕਰਨੀਆਂ ਚਾਹੀਦੀਆਂ, ਇਹ ਵੀ ਅਸੀਂ ਤੁਹਾਡੇ ਨਾਲ ਅੱਜ ਗੱਲਬਾਤ ਕਰ ਰਹੇ ਹਾਂ, ਕਿਉਂਕਿ ਅਚਾਨਕ ਹੀ ਆਪਣੀ ਮੁਲਾਕਾਤ ਹੋਈ ਹੈ ਇੱਕ। ਦੇਖੋ, ਕੋਈ ਮਤਭੇਦ ਨਹੀਂ ਜੀ ਕਿਸੇ ਨਾਲ, ਪੰਜਾਬ ਦੀਆਂ ਮੰਗਾਂ ਨੂੰ ਸਮਰਪਿਤ ਹੈ, ਸਾਰੇ ਸਿੱਖ ਕੌਮ ਨੂੰ ਸਮਰਪਿਤ ਹੈ, ਕੋਈ ਕਿਸੇ ਨਾਲ ਮਤਭੇਦ ਨਹੀਂ, ਚਾਹੇ ਕੋਈ ਵੀ ਹੈ, ਕਿਸੇ ਨਾਲ ਕੋਈ ਮਤਭੇਦ ਨਹੀਂ, ਸਾਰਿਆਂ ਨੂੰ ਨਾਲ ਲੈ ਕੇ ਚੱਲਣ ਨੂੰ ਤਿਆਰ ਹੈ। ਤੇ ਸਿੰਘ ਸਾਹਿਬ ਭਾਈ ਜਗਤਾਰ ਸਿੰਘ ਹਵਾਰੇ ਦਾ ਜੋ ਆਦੇਸ਼ ਹੈ ਉਹਦੇ ਤੇ ਕੰਮ ਕਰਾਂਗੇ ਸਾਰੇ। ਆ ਤਾਂ ਹੁਣ ਯਾਰ ਜਿਹੜਾ ਮੋਰਚਾ ਹੈ ਇਹ ਤਾਂ ਸਾਰੇ ਪੰਜਾਬ ਦਾ, ਹਰੇਕ ਬੰਦਾ ਬੰਦੀ ਸਿੰਘਾਂ ਦੀ ਗੱਲ ਕਰਦਾ, ਹਰੇਕ ਬੰਦਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਬੇਅਦਬੀਆਂ ਦੀ ਜਿਹੜੀ ਹੋਈ ਆ ਉਹਦੇ ਇਨਸਾਫ ਦੀ ਮੰਗ ਕਰਦਾ, ਹਰੇਕ ਬੰਦਾ ਇਹ ਕਹਿੰਦਾ ਵੀ ਜਿਹੜੇ ਬੰਦਿਆਂ ਨੇ ਉੱਥੇ ਗੋਲੀ ਚਲਾ ਕੇ ਬੰਦੇ ਮਾਰੇ ਨੇ
ਸਾਡੇ ਬੰਦੇ ਸ਼ਹੀਦ ਕੀਤੇ ਨੇ ਤੇ ਉਹ ਸਾਰਿਆਂ ਨੂੰ ਇਨਸਾਫ ਮਿਲਣਾ ਚਾਹੀਦਾ। ਹੁਣ ਇਸ ਮਸਲੇ ਤੇ ਇਕੱਠੇ ਹੋਣਾ ਚਾਹੀਦਾ ਸਾਰੀ ਕੌਮ ਨੂੰ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਤੁਹਾਡੇ ਮਾਧਿਅਮ ਰਾਹੀਂ ਕਿ ਸਾਰੇ ਪੰਜਾਬ ਦੇ ਸਾਰੇ ਪੰਜਾਬ ਨੂੰ ਜਿਹੜੇ ਸਮਰਪਿਤ ਨੇ ਹੋਰਾਂ ਕਮਿਊਨਿਟੀਆਂ 'ਚੋਂ ਉਹ ਸਾਰੇ ਉਰੇ ਆਉਣ। ਆਪਾਂ ਪੰਜਾਬ ਲਈ ਸਿੱਖ ਕੌਮ ਲਈ ਇਕੱਠੇ ਹੋ ਕੇ ਸੰਘਰਸ਼ ਵਿੱਢੀਏ ਔਰ ਸਾਰੇ ਇੱਕ ਜਿੰਨਾ ਚਿਰ ਇੱਕ ਕੇਸਰੀ ਨਿਸ਼ਾਨ ਸਾਹਿਬ ਥੱਲੇ ਇਕੱਠੇ ਨਹੀਂ ਨਾ ਹੁੰਦੇ ਬਣਨਾ ਕੁਛ ਨਹੀਂ। ਬੰਦੀ ਸਿੰਘਾਂ ਦੀ ਗੱਲ ਕਰੀਏ, ਬੰਦੀ ਸਿੰਘਾਂ ਦੀ ਗੱਲ ਤਾਂ ਸੁਖਬੀਰ ਬਾਦਲ ਵੀ ਕਰਕੇ ਆਏ ਨੇ। ਉਹ ਵੀ ਕਹਿੰਦੇ ਨੇ ਗਾ ਕੇ ਕਿਹਾ ਉਹਨਾਂ ਨੇ ਕਿ ਬੰਦੀ ਸਿੰਘਾਂ ਦੀ ਰਿਹਾਈ ਦੇ ਦਿਓ। ਯਾਰ ਕਿਹਦੀ ਗੱਲ ਕਰਦੇ ਹੋ ਤੁਸੀਂ? ਉਹਦਾ ਹਾਸੀ ਆਉਂਦੀ ਆ ਉਹਦਾ ਨਾਂ ਲਏ ਤੇ ਤਾਂ। ਜਦੋਂ ਪਾਵਰ 'ਚ ਦੀ ਜਦ ਤਾਂ ਭਾਈ ਜਗਤਾਰ ਸਿੰਘ ਹਵਾਰੇ ਨੂੰ ਉਹ ਅੱਤਵਾਦੀ ਦੱਸਦਾ ਹੁੰਦਾ ਸੀ, ਉਹਨਾਂ ਤੋਂ ਕੀ ਆਸ ਰੱਖ ਸਕਦੇ ਆ? ਉਹ ਤਾਂ ਸੱਤਾ ਦੇ ਭੁੱਖੇ ਨੇ ਲੋਕ, ਕੁਰਸੀ ਦੇ ਭੁੱਖੇ ਨੇ। ਭ੍ਰਿਸ਼ਟ ਪਰਿਵਾਰ ਹੈ ਪੰਜਾਬ ਦਾ ਸਭ ਤੋਂ। ਇਹਨਾਂ ਦੀ ਤਾਂ ਉਰੇ ਨਾ ਮੋਰਚਿਆਂ 'ਚ ਇਹੋ ਜਿਹੇ ਵਿਅਕਤੀਆਂ ਦੀ ਤਾਂ ਗੱਲ ਨਾ ਕਰਿਆ ਕਰੋ। ਇਹਨਾਂ ਨੇ ਤਾਂ ਜਿਹੜੀ ਅਕਾਲੀ ਦਲ ਦੀ ਛਵੀ ਤੀ ਨਾ, ਪੰਥਕ ਪਾਰਟੀ ਦੀ, ਪੰਜਾਬ ਨੂੰ ਸਮਰਪਿਤ ਤੀ, ਉਹ ਵੀ ਬਦਨਾਮ ਕਰਕੇ ਧਰਤੀ ਯਾਰ ਬਾਦਲ ਪਰਿਵਾਰ ਨੇ। ਡਿੰਪੇ ਨੇ ਵੀ ਗੱਲ ਕਰੀ ਹੈ, ਕਹਿੰਦੇ ਕਿ ਜਿਹੜੇ ਬੰਦੀ ਸਿੰਘ ਨੇ ਉਹਨਾਂ ਨੂੰ ਰਿਹਾ ਕਰਨਾ ਚਾਹੀਦਾਗਾ। ਸੰਸਦ ਦੇ ਵਿੱਚ ਉਹਨਾਂ ਨੇ ਵੀ ਇੱਕ ਮੁੱਦਾ ਚੁੱਕਿਆ ਸੀਗਾ, ਡਿੰਪੇ ਨੇ, ਜਿਹੜਾ MP ਡਿੰਪਾ ਹੈਗਾ। ਹਾਂਜੀ, ਚੰਗੀ ਗੱਲ ਹੈ ਜੀ। ਜਿਹੜਾ ਬੰਦੀ ਸਿੰਘਾਂ ਦੀ ਪੰਜਾਬ ਦੇ ਪੱਖ ਦੀ ਗੱਲ ਕਰਦਾ ਉਹ ਚਾਹੇ ਕੋਈ ਹੈ, ਉਹਦਾ ਸਮਰਥਨ ਕਰਾਂਗੇ ਜੀ ਪੂਰਾ। ਬਾਦਲ ਕੇ ਵੀ ਹੈ, ਬਾਦਲ ਕਿਆ ਮੈਂ ਇਹੀ ਗੱਲ ਕਹਿ ਰਿਹਾ ਨਾ ਵੀ ਬਾਦਲ ਕਿਆ ਨੇ ਵੀ ਮੁੱਦਾ ਚੁੱਕਿਆ ਸੀ। ਬਾਦਲ ਕੇ ਵੀ ਕਹਿੰਦੇ ਸੀ, ਕਹਿੰਦੇ ਬੰਦੀ ਸਿੰਘ ਰਿਹਾ ਹੋਣੇ ਚਾਹੀਦੇ। ਦੇਖੋ ਬਾਦਲ ਕਿਆ ਨਾ ਨਾਰਾਜ਼ਗੀ ਇਹ ਹੈ ਕੌਮ ਨੂੰ ਕਿ ਜਦ ਪਾਵਰ 'ਚ ਜੀ ਦੀ ਜਦ ਕਾਤੇ ਨਹੀਂ ਛਡਾਏ ਬੰਦੀ ਸਿੰਘ ਬਈ? ਕਿਉਂਕਿ ਕਾਂਗਰਸ ਵੀ ਪਾਵਰ 'ਚ ਰਹੀ ਆ, ਕਾਂਗਰਸ ਵੀ ਪਾਵਰ 'ਚ ਰਹੀ ਆ। ਜਿਹੜਾ ਹਰਦੀਪ ਸਿੰਘ ਡਿੰਪਾ ਹੈਗਾ ਉਹ ਕਾਂਗਰਸ ਦਾ ਬੰਦਾ ਹੈਗਾ, ਕਾਂਗਰਸ ਵੀ ਪਾਵਰ 'ਚ ਰਹੀ। ਕਾਂਗਰਸ ਤੋਂ ਤਾਂ ਆਪਾਂ ਆਸ ਕੀ ਕਰਨੀ ਸੀ, ਪਰ ਜੇ ਤੁਸੀਂ ਉਹ ਜਾਣਦੇ ਹੋ, ਮੈਂ ਤਾਂ ਉਹ ਬੰਦੇ ਨੂੰ ਜਾਣਦਾ ਨਹੀਂ ਵੀ ਕੌਣ ਹੈ, ਹਨਾ। ਕਿਉਂਕਿ ਮੈਂ ਤਾਂ ਉਹਨੂੰ ਬੰਦੇ ਨੂੰ ਜਾਣਦਾ ਨਹੀਂ ਵੀ ਕੌਣ ਹੈ, ਪਰ ਇਹ ਆ ਵੀ ਜੇ ਕੋਈ ਪੰਜਾਬ ਦੀ ਬੰਦੀ ਸਿੰਘਾਂ ਦੀ ਗੱਲ ਕਰਦਾ ਉਹਦਾ ਸਮਰਥਨ ਕਰਦੇ ਆ, ਉਹਦੀ ਜ਼ਮੀਰ ਜਾਗਦੀ ਹੈ। ਇਹਦਾ ਮਤਲਬ ਇਹ ਕੋਈ ਜ਼ਰੂਰੀ ਥੋੜ੍ਹਾ ਹੈ ਕਿ ਕਾਂਗਰਸ 'ਚ ਸਾਰੇ ਮਾੜੇ ਨੇ ਜਾਂ ਅਕਾਲੀ ਦਲ 'ਚ ਸਾਰੇ ਮਾੜੇ ਨੇ। ਸਾਰੀਆਂ ਪੋਲੀਟੀਕਲ ਪਾਰਟੀਆਂ 'ਚ ਸਾਰੇ ਨਹੀਂ ਮਾੜੇ ਹੁੰਦੇ। ਇਸ ਕਰਕੇ ਜਿਹੜਾ ਪੰਜਾਬ ਦੇ ਪੱਖੀ ਗੱਲ ਕਰਦਾ ਉਹਦਾ ਧੰਨਵਾਦ ਹੈ ਜੀ, ਉਹ ਚਾਹੇ ਕੋਈ ਕਰੇ ਜੀ। ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਇਸ ਵਕਤ ਭਾਈ ਪਲਵਿੰਦਰ ਸਿੰਘ ਤਲਵਾੜਾ ਮੌਜੂਦ ਸਨ, ਤਾਂ ਅਸੀਂ ਉਹਨਾਂ ਦੇ ਨਾਲ ਮੁਲਾਕਾਤ ਕਰੀ ਆ। ਇਸੇ ਤਰ੍ਹਾਂ ਜਿਹੜੀਆਂ ਮੁਲਾਕਾਤਾਂ ਨੇ ਉਹ ਅਸੀਂ ਕਰਾਂਗੇ। ਅੱਜ ਅਸੀਂ ਮੋਹਾਲੀ ਚੰਡੀਗੜ੍ਹ ਬਾਰਡਰ ਤੇ ਪਹੁੰਚੇ ਹਾਂ, ਕਿਉਂਕਿ ਇੱਕ ਖਾਸ ਜਿਹੜਾ ਕਿ ਮੋਰਚਾ ਲੱਗਿਆ, ਉਸ ਮੋਰਚੇ ਦੇ ਵਿੱਚ ਅਸੀਂ ਗੱਲ ਕਰ ਰਹੇ ਹਾਂ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ TV ਦੇ ਨਾਲ। ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਮੋਰਚੇ 'ਚੋਂ ਚੱਲ ਕੇ ਕੋਈ ਵੀ ਬੰਦਾ ਗੱਲਬਾਤ ਕਰਨ ਲਈ ਸਰਕਾਰ ਨਾਲ ਨਹੀਂ ਜਾਊਗਾ, ਸਰਕਾਰ ਇੱਥੇ ਆਊਗੀ। ਕੋਈ ਵੀ ਜਿਹੜੀ ਗੱਲਬਾਤ ਆ ਉਹ ਬੰਦ ਕਮਰਿਆਂ 'ਚ ਨਹੀਂ ਕੀਤੀ ਜਾਊਗੀ। ਇਹ ਸਿੰਘ ਸਾਹਿਬ ਭਾਈ ਜਗਤਾਰ ਸਿੰਘ ਹਵਾਰੇ ਨੇ ਹਦਾਇਤ ਕਰਤੀ ਹੈ। ਜਦੋਂ ਲੋਕ ਆਉਂਦੇ ਨੇ ਤਾਂ ਉਦੋਂ ਫਿਰ ਮਤਭੇਦ ਨੇ ਜਿਹੜੇ ਉਹ ਸ਼ੁਰੂ ਹੋ ਜਾਂਦੇ ਨੇ ਸਟੇਜਾਂ ਦੇ ਉੱਪਰੋਂ। ਕਾਮਰੇਡ ਵਰਸਸ ਸਿੱਖ, ਸਿੱਖ ਵਰਸਸ ਕਾਮਰੇਡ। ਫਿਰ ਆਗੂ ਨੇ ਜਿਹੜੇ ਉਹ ਇੱਕ ਸਾਈਡ ਤੇ ਹੋ ਕੇ ਖੜ ਜਾਂਦੇ ਨੇ, ਆਮ ਲੋਕ ਹੁੰਦੇ ਨੇ ਉਹ ਇੱਕ ਸਾਈਡ ਤੇ ਹੋ ਕੇ ਖੜ੍ਹਦੇ ਨੇ। ਅਜਿਹਾ ਕਿਉਂ ਹੁੰਦਾ? ਦਿੱਲੀ ਦੇ ਵਿੱਚ ਕਾਫੀ ਇਹ ਜਿਹੜੇ ਮਤਭੇਦ ਸੀ ਉਹ ਚੱਲਦੇ ਰਹੇ ਨੇ। ਜਿਹੜੇ ਉਹਦੇ ਪ੍ਰਬੰਧਕ ਨੇ, ਅਸੀਂ ਸਾਰੇ ਇਸ ਗੱਲ ਨੂੰ ਰੋਕਾਂਗੇ। ਕੋਈ ਐਸੀ ਗੱਲ ਨਹੀਂ, ਕਿਸੇ ਨਾਲ ਜਾਤ ਦੀ, ਕਿਸੇ ਨਾਲ ਧੱਕਾ ਥੋੜ੍ਹਾ ਹੋਊਗਾ ਯਾਰ। ਕਿਸੇ ਦੀ ਬੇਇੱਜ਼ਤੀ ਕਰਨ ਵਾਸਤੇ ਮੋਰਚਾ ਥੋੜ੍ਹਾ ਲਾਇਆ। ਸਮੇਂ ਬਾਅਦ ਫਿਰ ਇਕੱਠੇ ਹੋਏ ਆ ਸਾਰੇ ਲੋਕ। ਕਾਫੀ ਲੋਕਾਂ ਦੇ ਨਾਲ ਗੱਲਬਾਤ ਹੋਈ ਹੋਣੀ ਆ। ਗੱਲਬਾਤ ਇਦਾਂ ਦੀ ਹੋਈ ਹੈ ਕਿਸੇ ਨਾਲ ਮਿਲ ਕੇ, ਜਾਂ ਕਿਸੇ ਨੇ ਤੁਹਾਡੇ ਨਾਲ ਪਰਸਨਲੀ ਗੱਲ ਕਰੀ ਹੋਵੇ ਕਿ ਭਾਈ ਸਰਕਾਰ ਆ ਜਿਹੜੀ ਉਹ ਗਲਤ ਚੁਣੀ ਗਈ ਹੈ? ਜਿਹੜੀ ਸਰਕਾਰ ਹੈ ਇਹ ਜਿਹੜੇ ਬਣੇ ਨੇ ਸਰਕਾਰ 'ਚ ਭਗਵੰਤ ਮਾਨ ਹੋਣੀ, ਇਹਨਾਂ ਦੀ ਪੰਜਾਬ ਨੂੰ ਕੋਈ ਦੇਣ ਥੋੜ੍ਹੋ ਹੈ। ਜਿਹੜੀਆਂ ਪੰਜਾਬ ਦੀਆਂ ਪੋਲੀਟੀਕਲ ਪਾਰਟੀਆਂ ਸੀਗੀਆਂ, ਸ਼੍ਰੋਮਣੀ ਅਕਾਲੀ ਦਲ ਔਰ ਕਾਂਗਰਸ, ਉਹਨਾਂ ਤੋਂ ਲੋਕ ਦੁਖੀ ਹੋ ਇੰਨੇ ਸੀ, ਉਹਨਾਂ ਤੋਂ ਦੁਖੀ ਹੋ ਕੇ ਇਹਨਾਂ ਨੂੰ ਚੁਣ ਲਿਆ। ਪਹਿਲਾਂ ਤਾਂ ਇਹਨਾਂ ਦੇ ਜਿਹੜੇ ਆਪੇ ਝਾੜੂ ਪਿੰਡਾਂ 'ਚ ਚੱਕੀ ਫਿਰਦੇ ਦੀ ਬਗੈਰ ਮਤਲਬਲੇ ਡੰਡੇ ਪਾ ਕੇ ਵਿੱਚ, ਉਹਨਾਂ ਨੇ ਸਭ ਨੇ ਡੰਡੇ ਕੱਢ ਕੇ ਝਾੜੂ ਸਿੱਟਤੇ। ਉਹ ਆਪਣੇ ਕੰਮਾਂ ਕਾਰਾਂ 'ਚ ਹੋ ਗਏ। ਸਰਕਾਰਾਂ ਨੇ ਤਿੰਨ ਪਾਰਟੀਆਂ ਨੇ ਪੰਜਾਬ ਦੇ ਵਿੱਚ, ਮੇਨ ਤਿੰਨ ਪਾਰਟੀਆਂ ਨੇ, ਆਮ ਆਦਮੀ ਪਾਰਟੀ, ਅਕਾਲੀ ਦਲ ਤੇ ਕਾਂਗਰਸ। ਇਹ ਤਿੰਨ ਪਾਰਟੀਆਂ ਨੂੰ ਲੋਕਾਂ ਨੇ ਦੇਖ ਲਿਆ। ਲੋਕ ਅੱਕ ਚੁੱਕੇ ਨੇ ਤਿੰਨਾਂ ਪਾਰਟੀਆਂ ਤੋਂ, ਤੁਸੀਂ ਕਹਿ ਰਹੇ ਹੋ। ਪਰ ਫਿਰ ਲੋਕ ਚੁਣਨ ਕਿਹਨੂੰ? ਇਹ ਵੀ ਤਾਂ ਇੱਕ ਸਵਾਲ ਖੜਾ ਹੁੰਦਾ ਨਾ ਨਾਲ ਦੀ ਨਾਲ ਵੀ ਲੋਕ ਅਸੀਂ ਕੀ ਕਰੀਏ। ਲੋਕਾਂ ਦੇ ਕੋਲ ਇਹ ਸਵਾਲ ਰਹਿ ਜਾਂਦਾ ਕਿ ਅਸੀਂ ਕੀ ਕਰੀਏ। ਬੰਦੀ ਸਿੰਘਾਂ ਦੀ ਗੱਲ ਤਾਂ ਸੁਖਬੀਰ ਬਾਦਲ ਵੀ ਕਰਕੇ ਆਏ ਨੇ। ਉਹ ਵੀ ਕਹਿੰਦੇ ਨੇ ਗਾ ਕੇ ਕਿਹਾ ਉਹਨਾਂ ਨੇ ਕਿ ਬੰਦੀ ਸਿੰਘਾਂ ਦੀ ਰਿਹਾਈ ਦੇ ਦਿਓ। ਯਾਰ ਕਿਹਦੀ ਗੱਲ ਕਰਦੇ ਹੋ ਤੁਸੀਂ? ਉਹਦਾ ਹਾਸੀ ਆਉਂਦੀ ਆ ਉਹਦਾ ਨਾਂ ਲਏ ਤੇ ਤਾਂ। ਸੋ ਅਸੀਂ ਅੱਜ ਫੇਰ ਇੱਥੇ ਪਹੁੰਚਾਂਗੇ ਮੋਹਾਲੀ ਦੇ ਵਿੱਚ। ਤਾਂ ਸਾਡੇ ਨਾਲ ਅੱਜ ਪਲਵਿੰਦਰ ਸਿੰਘ ਤਲਵਾੜਾ ਜੀ ਮੌਜੂਦ ਰਹਿਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਮੋਰਚੇ ਦੀ ਗੱਲ ਕਰਾਂਗੇ। ਅੱਜ ਫੇਰ ਇੱਕ ਮੋਰਚਾ ਲਗਾਇਆ ਹੈਗਾ, ਤਾਂ ਇਸ ਮੋਰਚੇ ਨੂੰ ਕਿਵੇਂ ਦੇਖਦੇ ਹੋ? ਕਿੱਥੇ ਜੇ ਪਹੁੰਚਿਆ ਮੋਰਚਾ? ਕਿੰਨੀ ਕੁ ਗੱਲਬਾਤ ਆ ਜਿਹੜੀ ਉਹ ਸਰਕਾਰ ਦੇ ਨਾਲ ਹੋਈ ਆ, ਤੇ ਕਿੰਨੀ ਕੁ ਗੱਲਬਾਤ ਆ ਜਿਹੜੀ ਉਹ ਲੋਕਾਂ ਦੇ ਨਾਲ ਹੋਈ ਆ? ਦੇਖੋ ਹਾਲੇ ਤਾਂ ਤੀਜਾ ਦਿਨ ਹੈ
ਹਨਾ ਇਹ ਲੰਬੀ ਲੜਾਈ ਹੈ ਤੇ ਕਿੰਨਾ ਸਮਾਂ ਲੱਗਦਾ ਇਹਦੇ ਵਾਸਤੇ ਤਾਂ ਸਰਕਾਰ ਨੇ ਦੇਖਣਾ ਹੈ। ਤੇ ਇਹ ਹੈ ਵੀ ਤੁਹਾਡੇ ਇੱਕ ਮਾਧਿਅਮ ਰਾਹੀਂ ਮੈਂ ਬੇਨਤੀ ਕਰਨੀ ਚਾਹੁੰਦਾ ਸਾਰੀ ਸਿੱਖ ਸੰਗਤ ਨੂੰ, ਰਾਗੀ ਢਾਡੀ ਨੇ ਜਿਹੜੇ ਆਪਣੇ ਉਹਨਾਂ ਨੂੰ, ਕੀਰਤਨੀਏ ਨੇ ਉਹਨਾਂ ਨੂੰ, ਸੰਤ ਸਮਾਜ ਹੈ ਉਹਨਾਂ ਨੂੰ, ਤੇ ਜਿਹੜੇ ਆਪਣੇ ਕਵੀਸ਼ਰ ਨੇ ਉਹਨਾਂ ਨੂੰ, ਗੁਰਦੁਆਰਾ ਕਮੇਟੀਆਂ ਨੂੰ, ਪੰਚਾਇਤਾਂ ਨੂੰ, ਸਾਰੀ ਸਿੱਖ ਸੰਗਤ ਨੂੰ, ਕਿ ਸਾਰੀਆਂ ਪੋਲੀਟੀਕਲ ਪਾਰਟੀਆਂ ਨੇ ਜਿਹੜੀਆਂ, ਸਾਰੀਆਂ ਛੋਟੀਆਂ ਜਥੇਬੰਦੀਆਂ ਨੇ ਜਿਹੜੀਆਂ ਸਿੱਖਾਂ ਦੀਆਂ, ਉਹਨਾਂ ਨੂੰ, ਜਿਹੜਾ ਗੈਰ ਸਿੱਖ ਵੀ ਇੱਥੋਂ ਦੇ, ਕੱਲ੍ਹ ਅਸੀਂ ਦੇਖਿਆ ਕਿ ਹਿੰਦੂ ਭਾਈਚਾਰਾ ਬਹੁਤ ਵੱਡੀ ਗਿਣਤੀ 'ਚ ਆਇਆ ਕੱਲ੍ਹ ਸ਼ਾਮ ਨੂੰ, ਤੇ ਉਹਨਾਂ ਨੇ ਵੀ ਇਸ ਮੋਰਚੇ ਦਾ ਸਮਰਥਨ ਕੀਤਾ। ਪਰ ਹੁਣ ਇਹ ਹੈ ਵੀ ਜਿਵੇਂ ਆਪਾਂ ਕਿਸਾਨੀ ਦਾ ਮੋਰਚਾ ਸਾਰਿਆਂ ਨੇ ਇਕੱਠੇ ਹੋ ਕੇ ਲੜਿਆ ਸੀ, ਪਹਿਲਾਂ ਤਾਂ ਇਹਦੇ ਵਿੱਚ ਆਪਾਂ ਸ਼ਮੂਲੀਅਤ ਹੈ ਜਿਹੜੀ ਉਹ ਵੱਧ ਕਰੀਏ, ਸਾਰੀ ਸਿੱਖ ਸੰਗਤ 'ਚ ਸ਼ਮੂਲੀਅਤ ਕਰੇ, ਖਾਸ ਕਰਕੇ ਨੌਜਵਾਨੀ ਨੂੰ ਬੇਨਤੀ ਕਰਦੇ ਆ ਕਿ ਤੁਸੀਂ ਆਓ, ਆ ਕੇ ਆਪਾਂ ਮੋਰਚਾ, ਸਾਰੇ ਪੰਥ ਦਾ ਸਾਂਝਾ ਮੋਰਚਾ ਹੈ, ਕੌਮ ਦਾ ਸਾਂਝਾ ਮੋਰਚਾ, ਔਰ ਬੜੀ ਪਾਰਦਰਸ਼ਤਾ ਨਾਲ ਇਹ ਮੋਰਚਾ ਚੱਲੂਗਾ। ਜਿਵੇਂ ਸਿੰਘ ਸਾਹਿਬ ਭਾਈ ਜਗਤਾਰ ਸਿੰਘ ਹਵਾਰੇ ਨੇ ਕਿਹਾ, ਮੋਰਚੇ 'ਚੋਂ ਚੱਲ ਕੇ ਕੋਈ ਵੀ ਬੰਦਾ ਗੱਲਬਾਤ ਕਰਨ ਲਈ ਸਰਕਾਰ ਨਾਲ ਨਹੀਂ ਜਾਊਗਾ, ਸਰਕਾਰ ਇੱਥੇ ਆਊਗੀ। ਕੋਈ ਵੀ ਜਿਹੜੀ ਗੱਲਬਾਤ ਆ ਉਹ ਬੰਦ ਕਮਰਿਆਂ 'ਚ ਨਹੀਂ ਕੀਤੀ ਜਾਊਗੀ। ਇਹ ਸਿੰਘ ਸਾਹਿਬ ਭਾਈ ਜਗਤਾਰ ਸਿੰਘ ਹਵਾਰੇ ਨੇ ਹਦਾਇਤ ਕਰਤੀ ਹੈ। ਤੁਸੀਂ ਗੱਲ ਕਰ ਰਹੇ ਹੋ ਕਿ ਸਿੰਘ ਸਾਹਿਬ ਦੀ ਹਦਾਇਤ ਹੋਈ ਆ, ਕੋਈ ਵੀ ਗੱਲ ਬੰਦ ਕਮਰਿਆਂ 'ਚ ਨਹੀਂ ਹੋਊਗੀ। ਤੁਸੀਂ ਅਪੀਲ ਕਰ ਰਹੇ ਹੋ ਲੋਕਾਂ ਨੂੰ ਕਿ ਜਿਵੇਂ ਕਿਸਾਨੀ ਅੰਦੋਲਨ ਦਾ ਮੋਰਚਾ ਚੱਲਿਆ, ਲੋਕ ਇੱਥੇ ਪਹੁੰਚਣ। ਜਦੋਂ ਲੋਕ ਆਉਂਦੇ ਨੇ ਤਾਂ ਉਦੋਂ ਫਿਰ ਮਤਭੇਦ ਨੇ ਜਿਹੜੇ ਉਹ ਸ਼ੁਰੂ ਹੋ ਜਾਂਦੇ ਨੇ ਸਟੇਜਾਂ ਦੇ ਉੱਪਰੋਂ, ਕਾਮਰੇਡ ਵਰਸਸ ਸਿੱਖ, ਸਿੱਖ ਵਰਸਸ ਕਾਮਰੇਡ। ਫਿਰ ਆਗੂ ਨੇ ਜਿਹੜੇ ਉਹ ਇੱਕ ਸਾਈਡ 'ਤੇ ਹੋ ਕੇ ਖੜ੍ਹ ਜਾਂਦੇ ਨੇ, ਆਮ ਲੋਕ ਹੁੰਦੇ ਨੇ ਉਹ ਇੱਕ ਸਾਈਡ 'ਤੇ ਹੋ ਕੇ ਖੜ੍ਹਦੇ ਨੇ। ਅਜਿਹਾ ਕਿਉਂ ਹੁੰਦਾ? ਦਿੱਲੀ ਦੇ ਵਿੱਚ ਕਾਫੀ ਇਹ ਜਿਹੜੇ ਮਤਭੇਦ ਸੀ ਉਹ ਚੱਲਦੇ ਰਹੇ ਨੇ। ਨਹੀਂ, ਉਰੇ ਕੋਈ ਐਸੀ ਗੱਲ ਨਹੀਂ ਹੈਗੀ। ਕੱਲ੍ਹ ਦੇਖੋ ਪ੍ਰੋਫੈਸਰ ਮਨਜੀਤ ਸਿੰਘ ਆ ਜਿਹੜਾ, ਉਹ ਬੋਲ ਕੇ ਗਿਆ, ਕਿਸੇ ਨੇ ਵਿਰੋਧਤਾ ਨਹੀਂ ਕੀਤੀ। ਹੁਣ ਤਾਂ ਇੱਕ ਵੱਡਾ ਮੋਰਚਾ ਹੈ, ਆਰ ਪਾਰ ਦੀ ਲੜਾਈ ਵਾਲਾ ਹੈ। ਜਿਹੜੀਆਂ 4 ਮੰਗਾਂ ਨੇ, ਵੱਡੀਆਂ ਮੰਗਾਂ ਪੰਜਾਬ ਦੀਆਂ, ਉਹ ਮਨਾਉਣ ਵਾਸਤੇ ਹੈ। ਔਰ ਉਹ ਜਿਹੜਾ ਵੀ ਸਿੱਖ ਸੁਹਿਰਦ ਹੈ, ਚਾਹੇ ਗੈਰ ਸਿੱਖ ਵੀ ਹੈ, ਜਿਹੜਾ ਸਮਝਦਾ ਇਹ ਗੱਲ ਵੀ ਇਹ ਜਿਹੜੀਆਂ ਮੰਗਾਂ ਨੇ ਬਿਲਕੁਲ ਜਾਇਜ਼ ਨੇ, ਉਹਨਾਂ ਨੂੰ ਆਉਣਾ ਚਾਹੀਦਾ। ਤੇ ਉਰੇ ਜੇ ਕੋਈ ਐਸੀ ਗੱਲ ਹੋਊਗੀ ਤਾਂ ਜਿਹੜੇ ਉਰੇ ਪ੍ਰਬੰਧਕ ਨੇ, ਅਸੀਂ ਸਾਰੇ ਇਸ ਗੱਲ ਨੂੰ ਰੋਕਾਂਗੇ। ਕੋਈ ਐਸੀ ਗੱਲ ਨਹੀਂ, ਕਿਸੇ ਨਾਲ ਜਾਤੀ, ਕਿਸੇ ਨਾਲ ਧੱਕਾ ਥੋੜ੍ਹਾ ਹੋਊਗਾ ਯਾਰ, ਕਿਸੇ ਦੀ ਬੇਇੱਜ਼ਤੀ ਕਰਨ ਵਾਸਤੇ ਮੋਰਚਾ ਥੋੜ੍ਹਾ ਲਾਇਆ। ਮੋਰਚਾ ਤਾਂ ਇੰਡੀਅਨ ਸਟੇਟ ਦੇ ਖਿਲਾਫ ਹੈ, ਨਾ ਕਿ ਇੱਕ ਦੂਏ ਦੇ ਆਪਸ ਵਿੱਚ ਇੱਕ ਦੂਏ ਤੇ ਚਿੱਕੜ ਉਛਾਲਣ ਲਈ ਨਹੀਂ ਇਹ ਹੈਗਾ ਮੋਰਚਾ, ਨਾ ਇੱਥੇ ਕਿਸੇ ਨੂੰ ਉਛਾਲਣ ਦਿੱਤਾ ਜਾਵੇ। ਤਾਂ ਕਰਕੇ ਸਵਾਲ ਕਰਿਆ ਤੁਹਾਡੇ ਨਾਲ। ਦਿੱਲੀ ਮੋਰਚੇ ਦੇ ਵਿੱਚ ਕਾਫੀ ਇੱਕ ਦੂਜੇ ਦੇ ਉੱਪਰ ਚਿੱਕੜ ਉਛਾਲਿਆ ਗਿਆ। ਜਦੋਂ ਮੋਰਚੇ ਲੰਮਾ ਸਮਾਂ ਜਾਂ ਵੱਡੇ ਹੋ ਜਾਂਦੇ ਨੇ, ਉਦੋਂ ਆਗੂਆਂ ਨੂੰ ਇਹ ਲੱਗਣ ਲੱਗ ਜਾਂਦਾ ਕਿ ਸਾਡੇ ਤੋਂ ਬਿਨਾਂ ਦੇ ਮੋਰਚੇ ਚੱਲੇ ਹੀ ਨਹੀਂ ਹੈਗੇ, ਨਾ ਹੀ ਚੱਲਣ। ਉਹਦਾ ਕਾਰਨ ਇਹ ਸੀ ਜੀ, ਜਿਹੜੀਆਂ ਕਿਸਾਨ ਜਥੇਬੰਦੀਆਂ ਦੇ ਆਗੂ ਸੀ ਉਹ ਪੋਲੀਟਿਕਸ ਕੱਢਣੀ ਚਾਹੁੰਦੇ ਸੀ, ਤੇ ਫਿਰ ਉਹਨਾਂ ਦਾ ਹਸ਼ਰ ਕੀ ਹੋਇਆ ਉਹ ਆਪਾਂ ਦੇਖ ਹੀ ਲਿਆ ਸਾਰਾ ਕੁਝ, ਹੈ ਨਾ। ਜਿਹੜਾ ਵੀ ਵਿਅਕਤੀ ਪੰਥਕ ਮੋਰਚਿਆਂ 'ਚੋਂ ਜਾਂ ਵੱਡੇ ਮੋਰਚਿਆਂ, ਆਪਦੇ ਮੋਰਚਿਆਂ 'ਚੋਂ ਸਿਆਸਤ ਕੱਢਣ ਦੀ ਕੋਸ਼ਿਸ਼ ਕਰਦਾ ਨਿੱਜ ਦੀ, ਫਿਰ ਉਹ ਉਹੀ ਹਾਲ ਹੁੰਦਾ ਜਿਹੜਾ ਰਾਜੇ ਵਾਲਾ ਉਹਨਾਂ ਦਾ ਹੋਇਆ। ਪਰ ਫਿਰ ਵੀ ਵੱਡੇ ਪੰਥਕ ਹਿੱਤਾਂ ਲਈ ਆਪਾਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਤੁਸੀਂ ਉਰੇ ਆਓ, ਚਾਹੇ ਕੋਈ ਵੀ ਹੈ ਪੰਜਾਬ ਪੱਖੀ, ਕਿ ਆਪਾਂ ਜਿਹੜਾ ਬਿਗਲ ਵਜਾਇਆ ਸੰਘਰਸ਼ ਦਾ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਭਾਈ ਜਗਤਾਰ ਸਿੰਘ ਹਵਾਰਾ ਦੇ ਦਿਸ਼ਾ ਨਿਰਦੇਸ਼ਾਂ ਤੇ ਹਾਲੇ ਤੱਕ ਇਹ ਸੰਗਤ ਚਲਾ ਰਹੀ ਹੈ ਮੋਰਚਾ, ਹਾਲੇ ਤੱਕ ਕੋਈ ਉਰੇ ਲੀਡਰ ਮੋਰਚਾ ਨਹੀਂ ਚਲਾ ਰਿਹਾ। ਕਿਸਾਨੀ ਸੰਘਰਸ਼ ਵੀ ਜਿਹੜਾ ਆਪਾਂ ਜਿੱਤੇ ਆ ਨਾ, ਜੇ ਉਹ ਲੀਡਰਾਂ ਦੇ ਹੱਥ 'ਚ ਹੁੰਦਾ ਤਾਂ ਉਹ ਜਿੱਤਿਆ ਨਹੀਂ ਸੀ ਜਾਣਾ। ਫਿਰ ਤਾਂ ਉਹਨਾਂ ਨੇ ਆਪਾਂ ਨੂੰ ਸ਼ਬੂਏ ਬਿਠਾ ਦੇਣਾ ਦੀ ਰਾਜ, ਉਹਨਾਂ ਨੇ ਜਿੰਨੇ ਵੀ ਇਹਨਾਂ ਦੇ ਲੀਡਰ ਸੀ। ਇਹ ਤਾਂ ਜਦ ਸੰਗਤ ਦੇ ਹੱਥ 'ਚ ਹੁੰਦਾ ਸਾਰਾ ਕੁਝ, ਸੰਗਤ ਆਪ ਕਰਦੀ ਹੈ, ਤੇ ਸੰਗਤ ਹੀ ਹੁਣ ਇਹ ਮੋਰਚਾ ਲੜ ਰਹੀ ਹੈ, ਤੇ ਸੰਗਤ ਹੀ ਸੰਘਰਸ਼ ਕਰ ਰਹੀ ਹੈ। ਤੇ ਉਰੇ ਕਿਸੇ ਨਾਲ ਜਾਤੀ, ਕਿਸੇ ਦੇ ਖਿਲਾਫ ਨਹੀਂ ਕੋਈ ਗੱਲ ਕਰੀ ਜਾਊਗੀ। ਕਾਫੀ ਸਮੇਂ ਬਾਅਦ ਫਿਰ ਇਕੱਠੇ ਹੋਏ ਆ ਸਾਰੇ ਲੋਕ, ਕਾਫੀ ਲੋਕਾਂ ਦੇ ਨਾਲ ਗੱਲਬਾਤ ਹੋਈ ਹੋਣੀ ਆ। ਗੱਲਬਾਤ ਇਦਾਂ ਦੀ ਹੋਈ ਹੈ ਕਿਸੇ ਨਾਲ ਮਿਲ ਕੇ, ਜਾਂ ਕਿਸੇ ਨੇ ਤੁਹਾਡੇ ਨਾਲ ਪਰਸਨਲੀ ਗੱਲ ਕਰੀ ਹੋਵੇ ਕਿ ਭਾਈ ਸਰਕਾਰ ਆ ਜਿਹੜੀ ਉਹ ਗਲਤ ਚੁਣੀ ਗਈ ਆ? ਬਿਲਕੁਲ ਜੀ, ਸਾਰਾ ਪੰਜਾਬ ਤਰਾਹ ਕਰਦਾ ਹੈ। ਇਹਦਾ ਕਾਰਨ ਹੈ ਇਹ ਜਿਹੜੀ ਸਰਕਾਰ ਹੈ, ਇਹ ਜਿਹੜੇ ਬਣੇ ਨੇ ਸਰਕਾਰ 'ਚ ਭਗਵੰਤ ਮਾਨ ਹੋਣੀ, ਇਹਨਾਂ ਦੀ ਪੰਜਾਬ ਨੂੰ ਕੋਈ ਦੇਣ ਥੋੜ੍ਹੋ ਹੈ। ਜਿਹੜੀਆਂ ਪੰਜਾਬ ਦੀਆਂ ਪੋਲੀਟੀਕਲ ਪਾਰਟੀਆਂ ਸੀਗੀਆਂ, ਸ਼੍ਰੋਮਣੀ ਅਕਾਲੀ ਦਲ ਔਰ ਕਾਂਗਰਸ, ਉਹਨਾਂ ਤੋਂ ਲੋਕ ਦੁਖੀ ਹੋ ਇੰਨੇ ਸੀ, ਉਹਨਾਂ ਤੋਂ ਦੁਖੀ ਹੋ ਕੇ ਇਹਨਾਂ ਨੂੰ ਚੁਣ ਲਿਆ ਵੀ ਇੱਕ ਬਦਲ ਇਹ ਹੈ, ਇਹਨੂੰ ਵੀ ਦੇਖ ਲਈਏ। ਹੋਰ ਕੋਈ ਪੰਥਕ ਬਦਲ ਉਹਨਾਂ ਨੂੰ ਨਜ਼ਰ ਨਹੀਂ ਸੀ ਆਉਂਦਾ। ਹੁਣ ਤੁਸੀਂ ਦੇਖੋ ਵੀ ਸੰਗਰੂਰ ਚੋਣ ਦੇ ਵਿੱਚ ਇਹ ਲੋਕਾਂ ਦੇ ਮੂੰਹਾਂ ਤੋਂ ਲੈ ਗਏ ਝਾੜੂ ਵਾਲੇ, ਤੇ ਹੁਣ ਤਾਂ ਬੁਰਾ ਹਾਲ ਹੈ।
ਪਹਿਲਾਂ ਤਾਂ ਇਹਨਾਂ ਦੇ ਜਿਹੜੇ ਆਪ ਇਹ ਝਾੜੂ ਪਿੰਡਾਂ 'ਚ ਚੱਕੀ ਫਿਰਦੇ ਦੀ ਬਗੈਰ ਮਤਲਬਲੇ ਡੰਡੇ ਪਾ ਕੇ ਵਿੱਚ ਉਹਨਾਂ ਨੇ ਸਭ ਨੇ ਡੰਡੇ ਕੱਢ ਕੇ ਝਾੜੂ ਸਿੱਟਤੇ, ਉਹ ਆਪਣੇ ਕੰਮਾਂ ਕਾਰਾਂ 'ਚ ਹੋ ਗਏ। ਹੁਣ ਤਾਂ ਇੱਕ ਐਮਐਲਏ ਨਾ ਥੋੜੇ ਜਿਹੇ ਬੰਦੇ ਨੇ, ਉਹੀ ਜਿਹੜੇ ਕਰਪਟ ਜਿਹਾ ਸਿਸਟਮ ਹੈ ਪਹਿਲਾਂ ਜਿਵੇਂ ਕਾਂਗਰਸ ਵੇਲੇ ਸੀ, ਅਕਾਲੀ ਦਲ ਵੇਲੇ ਸੀ, ਹੁਣ ਤਾਂ ਉਹੀ ਚੱਲਦਾ ਰਿਹਾ। ਹੁਣ ਤਾਂ ਇਹਨਾਂ ਦੇ ਬੰਦੇ 4 ਪੈਸੇ ਇਕੱਠੇ ਕਰਨ ਲੱਗੇ ਹੋਏ ਨੇ। ਮੈਨੂੰ ਅੱਜ ਇੱਕ ਉਰੇ ਸਿੰਘ ਦੱਸਦਾ ਸੀ ਵੀ ਰਾਜਪੁਰੇ ਦੀ ਐਮਐਲਏ ਆ ਜਿਹੜੀ ਉਹ ਬੀਬੀ ਹੈ ਕੋਈ, ਉਹ ਆਪ ਵੀ ਤੇ ਉਹਦੇ ਘਰ ਵਾਲਾ ਵੀ ਉਹ ਪੈਸੇ ਇਕੱਠੇ ਕਰਨ ਤੇ ਲੱਗੇ ਹੋਏ ਨੇ। ਘਨੌਰ ਤੋਂ ਬੜਾ ਵਧੀਆ ਮੁੰਡਾ ਸੀ, ਕਬੱਡੀ ਖੇਡਦਾ ਹੁੰਦਾ ਸੀ, ਗੁਰਲਾਲ ਸਿੰਘ ਘਨੌਰ। ਉਰੇ ਕੱਲ ਘਨੌਰ ਤੋਂ ਕਾਫੀ ਵੱਡੀ ਗਿਣਤੀ 'ਚ ਸੰਗਤ ਆਈ ਸੀ। ਉਹ ਵੀ ਇਹ ਗੱਲ ਕਹਿ ਕੇ ਗਈ ਆ ਕਿ ਉਹ ਵੀ ਕਰਪਸ਼ਨ ਕਰ ਰਿਹਾ, ਔਰ ਇਹ ਸਾਰੇ ਹੀ ਕਰ ਰਹੇ ਨੇ। ਇਹਦਾ ਕਾਰਨ ਇਹ ਹੈ, ਸਭ ਤੋਂ ਵੱਡੇ ਪੱਧਰ ਤੇ ਜਿਹੜੀ ਕਰਪਸ਼ਨ ਸ਼ੁਰੂ ਹੋਈ ਹੈ ਉਹਦਾ ਕਾਰਨ ਇਹ ਹੈ ਵੀ ਇਹਨਾਂ ਨੂੰ ਲੱਗ ਰਿਹਾ ਵੀ ਅਸੀਂ ਮੁੜ ਕੇ ਕਦੇ ਨਹੀਂ ਆਉਣਾ ਹੁਣ ਪੰਜਾਬ 'ਚ, ਔਰ ਇਹਨਾਂ ਨੇ ਆਉਣਾ ਵੀ ਹੈ ਨਹੀਂ ਕੋਈ। ਪੰਜਾਬ ਜਿਹੜੇ ਦੇਖੋ ਤੁਸੀਂ ਮਸਲਿਆਂ ਦੀ ਗੱਲ ਹੈ, ਪੰਜਾਬ ਦੇ ਜਿੱਡੇ ਆਜ਼ਾਦੀ ਤੋਂ ਬਾਅਦ ਵੱਡੇ ਮਸਲੇ ਨੇ ਉਹ ਨਾ ਅਕਾਲੀ ਦਲ ਨੇ ਹੱਲ ਕਰੇ ਨੇ, ਨਾ ਕਾਂਗਰਸ ਨੇ ਤੇ ਨਾ ਝਾੜੂ ਨੇ। ਪੰਜਾਬ ਦੀ ਜਿਹੜੀ ਸੰਗਤ ਹੈ, ਪੰਜਾਬ ਦੇ ਲੋਕਾਂ ਨੂੰ ਆਟਾ ਦਾਲ, ਬਿਜਲੀ 100-200 ਯੂਨਿਟ 1000 ਰੁਪਈਏ 'ਚ ਇਹਨਾਂ 'ਚ ਉਲਝਾਉਣਾ ਚਾਹੁੰਦੇ ਨੇ। 4 ਲੱਖ ਕਰੋੜ ਦੇ ਲਗਭਗ ਤਾਂ ਕਰਜ਼ਾ ਹੈ ਪੰਜਾਬ ਸਿਰ, ਸਹੂਲਤਾਂ ਇਹਨਾਂ ਨੇ ਕਿੱਥੋਂ ਦੇਣੀਆਂ ਨੇ। ਇਸ ਕਰਕੇ ਜਿਹੜੀਆਂ ਪੰਜਾਬ ਦੀਆਂ ਵੱਡੀਆਂ ਮੰਗਾਂ ਨੇ ਆਜ਼ਾਦੀ ਤੋਂ ਲੈ ਕੇ ਅੱਜ ਤੱਕ ਜਿਉਂ ਦੀਆਂ ਤਿਉਂ ਨੇ, ਜਿਵੇਂ ਚੰਡੀਗੜ੍ਹ ਦਾ ਮਸਲਾ ਹੈ, ਪੰਜਾਬ ਦੇ ਪਾਣੀਆਂ ਦਾ ਮਸਲਾ ਹੈ, ਬਿਜਲੀ ਦਾ ਮਸਲਾ ਹੈ, ਬੰਦੀ ਸਿੰਘਾਂ ਦਾ ਮਸਲਾ ਹੈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਬੇਅਦਬੀਆਂ 2015 ਤੋਂ ਲਗਾਤਾਰ ਹੋ ਰਹੀਆਂ ਨੇ, ਉਹਨਾਂ ਵਾਸਤੇ ਇਨਸਾਫ ਚਾਹੀਦਾ। ਇਹ ਵੱਡੇ ਮਸਲੇ ਨੇ, ਉਹਨਾਂ ਨੂੰ ਤਾਂ ਨਾ ਅਕਾਲੀ ਦਲ ਨੇ, ਨਾ ਕਾਂਗਰਸ ਨੇ ਤੇ ਨਾ ਹੁਣ ਇਹ, ਉਹਨਾਂ ਨੂੰ ਤਾਂ ਛੂੰਹਦੇ ਤੱਕ ਵੀ ਨਹੀਂ। ਉਹਦਾ ਕਾਰਨ ਹੈ ਕਿ ਸਾਰੇ ਇੰਡੀਅਨ ਸਟੇਟ ਦੇ ਹੱਥ ਠੋਕੇ ਨੇ, ਇਹਨਾਂ ਦੀਆਂ ਕਿਸੇ ਦੀਆਂ ਲੱਤਾਂ 'ਚ ਜਾਨ ਨਹੀਂ ਹੈਗੀ ਕਿ ਸੈਂਟਰ ਸਰਕਾਰ ਨੂੰ ਇਹ ਕਹਿ ਸਕਣ ਵੀ ਮਸਲੇ ਤਾਂ ਆਹ ਨੇ, ਤੁਸੀਂ ਸਾਨੂੰ ਯਾਰ ਆਟਾ ਦਾਲ ਝਲਜਾਈ ਫਿਰਦੇ ਹੋ। ਇਸ ਕਰਕੇ ਜਿਹੜੀਆਂ ਸਰਕਾਰਾਂ ਨੇ, 3 ਪਾਰਟੀਆਂ ਨੇ ਪੰਜਾਬ ਦੇ ਵਿੱਚ, ਮੇਨ 3 ਪਾਰਟੀਆਂ ਨੇ, ਆਮ ਆਦਮੀ ਪਾਰਟੀ, ਅਕਾਲੀ ਦਲ ਤੇ ਕਾਂਗਰਸ। ਇਹ 3 ਪਾਰਟੀਆਂ ਨੂੰ ਲੋਕਾਂ ਨੇ ਦੇਖ ਲਿਆ, ਲੋਕ ਅੱਕ ਚੁੱਕੇ ਨੇ 3 ਪਾਰਟੀਆਂ ਤੋਂ, ਤੁਸੀਂ ਕਹਿ ਰਹੇ ਹੋ। ਪਰ ਫਿਰ ਲੋਕ ਚੁਣਨ ਕਿਹਨੂੰ? ਇਹ ਵੀ ਤਾਂ ਇੱਕ ਸਵਾਲ ਖੜਾ ਹੁੰਦਾ ਨਾ ਨਾਲ ਦੀ ਨਾਲ ਵੀ ਲੋਕ ਅਸੀਂ ਕੀ ਕਰੀਏ। ਲੋਕਾਂ ਦੇ ਕੋਲ ਇਹ ਸਵਾਲ ਰਹਿ ਜਾਂਦਾ ਕਿ ਅਸੀਂ ਕੀ ਕਰੀਏ। ਦੇਖੋ ਇਹਦੇ ਵਾਸਤੇ ਜਿਹੜੇ ਸਾਡੇ ਬਹੁਤ ਵਧੀਆ ਲੀਡਰ ਨੇ, ਜਿਹੜੇ ਸੰਘਰਸ਼ਾਂ 'ਚ ਰਹੇ ਨੇ, ਜਿਨ੍ਹਾਂ ਤੇ ਕੌਮ ਅੱਜ ਵੀ ਇਤਬਾਰ ਕਰਦੀ ਹੈ, ਇਹ ਕਿਤੇ ਨਾ ਕਿਤੇ ਉਹ ਵੀ ਇਸ ਗੱਲ 'ਚ ਯਾਰ ਸਾਰੇ ਜ਼ਿੰਮੇਵਾਰ ਨੇ। ਉਹ ਪਤਾ ਕਾਹਤੇ, ਜਿਹਦੇ ਮਗਰ ਸੰਗਤ ਲੱਗਦੀ ਹੈ, ਜਿਹਦੇ ਤੇ ਸੰਗਤ ਲੱਗਦਾ ਵੀ ਹੁਣ ਇਤਬਾਰ ਕਰੂਗੀ, ਉਹੀ ਲੀਡਰ ਸਭ ਤੋਂ ਪਹਿਲਾਂ ਇਹ ਕਹਿੰਦਾ ਲਓ ਜੀ ਮੈਂ ਚੋਣਾਂ 'ਚ ਹਿੱਸਾ ਨਹੀਂ ਲਊਂਗਾ, ਮੈਂ ਕਿਸੇ ਇਹਨਾਂ ਦੇ ਸਿਸਟਮ ਦਾ ਹਿੱਸਾ ਨਹੀਂ ਬਣੂੰਗਾ। ਜਿੰਨਾ ਚਿਰ ਪੰਜਾਬ ਇੱਕ ਪੰਜਾਬ ਪੱਖੀ, ਪੰਥ ਪੱਖੀ ਆਪ ਦੀ ਸਿਆਸਤ ਖੜੀ ਨਹੀਂ ਕਰਦਾ, ਉਨਾ ਚਿਰ ਪੰਜਾਬ ਦਾ ਲੋਕਾਂ ਦਾ ਭਲਾ ਨਹੀਂ ਹੋਣਾ। ਚਾਹੇ ਲੱਖ ਕੋਈ ਜਿਵੇਂ ਮਰਜ਼ੀ ਘੋੜੇ ਭਜਾਈ ਜਾਇਓ, ਕੱਲਾ ਕੋਈ ਭਜਾਈ ਜਾਵੇ, ਕਿਸੇ ਦੀ ਕੋਈ ਸੁਣਵਾਈ ਨਹੀਂ ਹੋਣੀ, ਕਿਸੇ ਨੇ ਬੇਰਾਂ ਵੱਟੇ ਨਹੀਂ ਪੁੱਛਣਾ। ਇਕੱਠੇ ਹੋ ਕੇ ਇੱਕ ਪੰਜਾਬ ਪੱਖੀ, ਇੱਕ ਕੌਮ ਪੱਖੀ ਸਿਆਸਤ ਖੜੀ ਕਰਨੀ ਪੈਣੀ ਹੈ। ਔਰ ਹੁਣ ਮੈਨੂੰ ਲੱਗ ਰਿਹਾ ਕਿ ਪੰਜਾਬ ਦੀ ਨੌਜਵਾਨੀ, ਬੜੇ ਪੜ੍ਹੇ ਲਿਖੇ ਨੌਜਵਾਨ, ਉਰੇ ਮੈਂ ਦੇਖਿਆ ਅਨੰਦਪੁਰ ਸਾਹਿਬ ਵੀ ਇੱਕ ਵਿਚਾਰ ਗੋਸ਼ਟੀ ਹੋਈ ਸੀ, ਭਾਈ ਦਲਜੀਤ ਸਿੰਘ ਉਹਨਾਂ ਨੇ, ਉਹ ਤੋਂ ਬਾਅਦ ਵੀ ਉਰੇ 3 ਦਿਨ ਰਹੇ ਆ, ਉਰੇ ਦੇਖ ਰਹੇ ਆ ਨੌਜਵਾਨ, ਬੜੇ ਸੁਲਝੇ ਹੋਏ ਨੌਜਵਾਨ ਜਿਨ੍ਹਾਂ ਨੂੰ ਪੰਜਾਬ ਦੇ ਮਸਲਿਆਂ ਬਾਰੇ ਪਤਾ, ਉਹ ਗੱਲਬਾਤ ਕਰਦੇ ਨੇ। ਹੁਣ ਲੱਗ ਰਿਹਾ ਕਿ ਇੱਕ ਪੱਖੀ ਸਿਆਸਤ, ਪੰਜਾਬ ਪੱਖੀ, ਕੌਮ ਪੱਖੀ ਸਿਆਸਤ ਖੜੀ ਪੰਜਾਬ ਦਾ ਨੌਜਵਾਨ ਕਰੂਗਾ। ਕੀ ਲੱਗਦਾ ਦੀਪ ਸਿੱਧੂ ਦਾ ਖੂਨ ਡੁੱਲਣ ਤੋਂ ਬਾਅਦ ਅਜਿਹਾ ਹੋਇਆ ਕਿ ਦੀਪ ਸਿੱਧੂ ਨੂੰ ਜਿਹੜੀ ਕਿ ਉਸ ਦੀ ਮੌਤ ਤੋਂ ਬਾਅਦ ਅਜਿਹੀਆਂ ਗੱਲਾਂ ਹੋਣ ਲੱਗੀਆਂ, ਨੌਜਵਾਨਾਂ ਦੇ ਵਿੱਚ ਅਜਿਹੀ ਜਾਗਰੂਕਤਾ ਆਈ ਹੈ? ਬਿਲਕੁਲ ਜੀ, ਪੰਜਾਬ ਪੱਖੀ ਸਿਆਸਤ ਖੜੀ ਕਰਨ ਨੂੰ ਸੰਤ ਬਾਬਾ ਜਰਨੈਲ ਸਿੰਘ ਹੁਣੀ ਵੀ ਕਹਿੰਦੇ ਹੁੰਦੇ ਸੀ, ਤੇ ਦੀਪ ਸਿੱਧੂ ਵੀ ਲਗਾਤਾਰ ਇਹ ਗੱਲ ਕਹਿੰਦਾ ਹੁੰਦਾ ਸੀ ਕਿ ਇੱਕ ਪੰਜਾਬ ਪੱਖੀ ਸਿਆਸਤ, ਪੰਜਾਬ ਪੱਖੀ ਪੋਲੀਟਿਕਸ ਆਪਾਂ ਖੜੀ ਕਰੀਏ। ਤੇ ਪੰਜਾਬ ਦਾ ਨੌਜਵਾਨ ਸਾਰੇ ਜਿੰਨੇ ਉਹਦੇ ਅਸੀਂ ਹਾਂ, ਮੈਂ ਲਗਾਤਾਰ ਇਸ ਗੱਲ ਤੇ ਕੋਸ਼ਿਸ਼ ਕਰ ਰਿਹਾ ਕਿ ਸਾਰੇ ਇਕੱਠੇ ਹੋ ਕੇ, ਜਥੇਬੰਦੀਆਂ ਧੜੇ ਆਪਣੇ ਬੇਸ਼ੱਕ ਨਾ ਭੰਗ ਕਰੋ, ਪਰ ਯਾਰ ਆਪਾਂ ਪੰਜਾਬ ਲਈ ਇਕੱਠੇ ਹੋ ਕੇ, ਸਿੱਖ ਕੌਮ ਦੀਆਂ ਮੰਗਾਂ ਲਈ ਇਕੱਠੇ ਹੋ ਕੇ, ਹੱਕਾਂ ਲਈ ਇਕੱਠੇ ਹੋ ਕੇ ਸੰਘਰਸ਼ ਤਾਂ ਕਰੀਏ, ਇੱਕ ਸਿਆਸਤ ਤਾਂ ਖੜੀ ਕਰੀਏ ਪੰਜਾਬ ਪੱਖੀ, ਜਿਹੜੀ ਪੰਜਾਬ ਨੂੰ ਔਰ ਕੌਮ ਨੂੰ ਸੇਧ ਦੇਵੇ, ਬਹੁਤ ਅੱਗੇ ਤੱਕ ਲੈ ਕੇ ਜਾਵੇ, ਔਰ ਪੰਜਾਬ ਦੇ ਹੱਕਾਂ ਦੀ, ਕੌਮ ਦੇ ਹੱਕਾਂ ਦੀ ਗੱਲ ਕਰੇ। ਔਰ ਆਉਣ ਵਾਲੇ ਸਮੇਂ 'ਚ ਤੁਸੀਂ ਦੇਖੇਗੇ ਹੋ ਜਿਹੜੀ ਦੀਪ ਸਿੱਧੂ ਦੀ ਸੋਚ ਦੀ ਇੱਕ ਪੰਜਾਬ ਪੱਖੀ ਸਿਆਸਤ ਖੜੀ ਕਰਨ ਦੀ, ਉਹ ਪੰਜਾਬ ਦਾ ਨੌਜਵਾਨ ਜ਼ਰੂਰ ਕਰੂਗਾ। ਕਿਉਂਕਿ ਇੱਕ ਸਵਾਲ ਹੋਰ ਵੀ ਜਦੋਂ ਅਸੀਂ ਲੋਕਾਂ 'ਚ ਵਿਚਰਦੇ ਹਾਂ, ਤੁਹਾਡੀ ਵੀ ਜਥੇਬੰਦੀ ਵਾਰਸ ਪੰਜਾਬ ਦੀ ਆ, ਭਾਈ ਸਾਹਿਬ ਭਾਈ ਅਮਰਤਪਾਲ ਸਿੰਘ ਦੀ ਵੀ ਜਥੇਬੰਦੀ ਵਾਰਸ ਪੰਜਾਬ ਦੀ ਆ, ਲੋਕ ਅਕਸਰ ਹੀ ਇਹ ਸਵਾਲ ਸਾਨੂੰ ਕਰ ਦਿੰਦੇ ਨੇ ਉਲਟਾ ਕਿ ਭਾਈ ਅਸੀਂ
ਲੋਕਾਂ ਨੂੰ ਚੁਣਿਆ, ਲੋਕਾਂ ਨੂੰ ਸਾਹਮਣੇ ਲਿਆਂਦਾ, ਅਸੀਂ ਉਹਨਾਂ ਦਾ ਸਾਥ ਦਿੱਤਾ, ਉਹ ਆਪਸ ਵਿੱਚ ਵੰਡੇ ਗਏ। ਹੁਣ ਤੁਹਾਡੇ ਉੱਪਰ ਵੀ ਇਹੀ ਸਵਾਲ ਨੇ ਜਿਹੜੇ ਕਈ ਲੋਕ ਖੜਾ ਕਰਦੇ ਨੇ। ਨਹੀਂ, ਹਾਲੇ ਤਾਂ ਸਾਨੂੰ ਕਿਹਨੇ ਚੁਣਿਆ ਜੀ? ਹਾਲੇ ਤਾਂ ਸੰਘਰਸ਼ 'ਚ ਸਾਰੇ, ਜਿੰਨੀਆਂ ਛੋਟੀਆਂ ਜਥੇਬੰਦੀਆਂ ਨੇ ਉਹ ਸਾਰੀਆਂ ਸੰਘਰਸ਼ ਕਰ ਰਹੀਆਂ ਨੇ, ਹਲੇ ਕਿਸੇ ਚੋਣ 'ਚ ਤਾਂ ਹਿੱਸਾ ਹੀ ਨਹੀਂ ਲਿਆ। ਮੈਂ ਤਾਂ ਲਗਾਤਾਰ ਜਿਹੜੀ ਦੀ ਗੱਲ ਨਹੀਂ ਕਰ ਰਹੇ, ਲੋਕ ਚਾਹੁੰਦੇ ਹੁੰਦੇ ਨਾ ਵੀ ਸਾਡਾ ਆਗੂ ਬਣ ਗਿਆ ਇਹ। ਜਿਵੇਂ ਹੁਣ ਤੁਸੀਂ ਕਹਿ ਰਹੇ ਹੋ ਕੌਮ ਦੀ ਗੱਲ ਕਰ ਰਹੇ ਹੋ, ਕਈ ਜਿਹੜੇ ਕੌਮ ਦੀ ਗੱਲ ਕਰਨ ਵਾਲੇ ਲੋਕ ਨੇ ਉਹ ਕਹਿੰਦੇ ਨੇ ਕਿ ਵੀ ਸਾਡਾ ਆਗੂ ਤਾਂ ਭਾਈ ਤਲਵਾੜਾ ਹੈਗਾ, ਜਾਂ ਸਾਡਾ ਆਗੂ ਤਾਂ ਭਾਈ ਅਮਰਤਪਾਲ ਸਿੰਘ ਆ। ਆਪਸੀ ਮਤਭੇਦ ਕਾਫੀ ਇੱਕ ਹੱਦ ਤੱਕ ਵੱਧ ਜਾਂਦੇ ਨੇ ਕਿਸੇ ਨਾ ਕਿਸੇ ਜਾ ਕੇ। ਮੀਡੀਆ ਦੇ ਉੱਪਰ ਜਿਹੜੀਆਂ ਗੱਲਾਂ ਨੇ ਉਹ ਵੀ ਕਾਫੀ ਆ ਜਾਂਦੀਆਂ ਨੇ। ਇਹ ਗੱਲਾਂ ਮੀਡੀਆ ਦੇ ਉੱਪਰ ਕਰਨੀਆਂ ਚਾਹੀਦੀਆਂ ਜਾਂ ਨਹੀਂ ਕਰਨੀਆਂ ਚਾਹੀਦੀਆਂ, ਇਹ ਵੀ ਅਸੀਂ ਤੁਹਾਡੇ ਨਾਲ ਅੱਜ ਗੱਲਬਾਤ ਕਰ ਰਹੇ ਹਾਂ, ਕਿਉਂਕਿ ਅਚਾਨਕ ਹੀ ਆਪਣੀ ਮੁਲਾਕਾਤ ਹੋਈ ਹੈ ਇੱਕ। ਦੇਖੋ, ਕੋਈ ਮਤਭੇਦ ਨਹੀਂ ਜੀ ਕਿਸੇ ਨਾਲ। ਪੰਜਾਬ ਦੀਆਂ ਮੰਗਾਂ ਨੂੰ ਸਮਰਪਿਤ ਹੈ, ਸਾਰੇ ਸਿੱਖ ਕੌਮ ਨੂੰ ਸਮਰਪਿਤ ਹੈ, ਕੋਈ ਕਿਸੇ ਨਾਲ ਮਤਭੇਦ ਨਹੀਂ, ਚਾਹੇ ਕੋਈ ਵੀ ਹੈ, ਕਿਸੇ ਨਾਲ ਕੋਈ ਮਤਭੇਦ ਨਹੀਂ। ਸਾਰਿਆਂ ਨੂੰ ਨਾਲ ਲੈ ਕੇ ਚੱਲਣ ਨੂੰ ਤਿਆਰ ਹੈ। ਤੇ ਸਿੰਘ ਸਾਹਿਬ ਭਾਈ ਜਗਤਾਰ ਸਿੰਘ ਹਵਾਰੇ ਦਾ ਜੋ ਆਦੇਸ਼ ਹੈ ਉਹਦੇ ਤੇ ਕੰਮ ਕਰਾਂਗੇ ਸਾਰੇ। ਆ ਤਾਂ ਹੁਣ ਯਾਰ ਜਿਹੜਾ ਮੋਰਚਾ ਹੈ ਇਹ ਤਾਂ ਸਾਰੇ ਪੰਜਾਬ ਦਾ। ਹਰੇਕ ਬੰਦਾ ਬੰਦੀ ਸਿੰਘਾਂ ਦੀ ਗੱਲ ਕਰਦਾ, ਹਰੇਕ ਬੰਦਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਬੇਅਦਬੀਆਂ ਦੀ ਜਿਹੜੀ ਹੋਈ ਹੈ ਉਹਦੇ ਇਨਸਾਫ ਦੀ ਮੰਗ ਕਰਦਾ। ਹਰੇਕ ਬੰਦਾ ਇਹ ਕਹਿੰਦਾ ਵੀ ਜਿਹੜੇ ਬੰਦਿਆਂ ਨੇ ਉੱਥੇ ਗੋਲੀ ਚਲਾ ਕੇ ਬੰਦੇ ਮਾਰੇ ਨੇ, ਸਾਡੇ ਬੰਦੇ ਸ਼ਹੀਦ ਕੀਤੇ ਨੇ, ਤੇ ਉਹ ਸਾਰਿਆਂ ਨੂੰ ਇਨਸਾਫ ਮਿਲਣਾ ਚਾਹੀਦਾ। ਹੁਣ ਇਸ ਮਸਲੇ ਤੇ ਇਕੱਠੇ ਹੋਣਾ ਚਾਹੀਦਾ ਸਾਰੀ ਕੌਮ ਨੂੰ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਤੁਹਾਡੇ ਮਾਧਿਅਮ ਰਾਹੀਂ ਕਿ ਸਾਰੇ ਪੰਜਾਬ ਦੇ, ਸਾਰੇ ਪੰਜਾਬ ਨੂੰ ਜਿਹੜੇ ਸਮਰਪਿਤ ਨੇ ਹੋਰਾਂ ਕਮਿਊਨਿਟੀਆਂ 'ਚੋਂ, ਉਹ ਸਾਰੇ ਉਰੇ ਆਉਣ। ਆਪਾਂ ਪੰਜਾਬ ਲਈ, ਸਿੱਖ ਕੌਮ ਲਈ ਇਕੱਠੇ ਹੋ ਕੇ ਸੰਘਰਸ਼ ਵਿੱਢੀਏ। ਔਰ ਸਾਰੇ ਇੱਕ, ਜਿੰਨਾ ਚਿਰ ਇੱਕ ਕੇਸਰੀ ਨਿਸ਼ਾਨ ਸਾਹਿਬ ਥੱਲੇ ਇਕੱਠੇ ਨਹੀਂ ਨਾ ਹੁੰਦੇ, ਬਣਨਾ ਕੁਛ ਨਹੀਂ। ਬੰਦੀ ਸਿੰਘਾਂ ਦੀ ਗੱਲ ਕਰੀਏ, ਬੰਦੀ ਸਿੰਘਾਂ ਦੀ ਗੱਲ ਤਾਂ ਸੁਖਬੀਰ ਬਾਦਲ ਵੀ ਕਰਕੇ ਆਏ ਨੇ। ਉਹ ਵੀ ਕਹਿੰਦੇ ਨੇ, ਗਾ ਕੇ ਕਿਹਾ ਉਹਨਾਂ ਨੇ ਕਿ ਬੰਦੀ ਸਿੰਘਾਂ ਦੀ ਰਿਹਾਈ ਦੇ ਦਿਓ। ਯਾਰ ਕਿਹਦੀ ਗੱਲ ਕਰਦੇ ਹੋ ਤੁਸੀਂ? ਉਹਦਾ ਹਾਸੀ ਆਉਂਦੀ ਹੈ ਉਹਦਾ ਨਾਂ ਲਏ ਤੇ। ਤਾਂ ਜਦੋਂ ਪਾਵਰ 'ਚ ਦੀ ਜਦ ਤਾਂ ਭਾਈ ਜਗਤਾਰ ਸਿੰਘ ਹਵਾਰੇ ਨੂੰ ਉਹ ਅੱਤਵਾਦੀ ਦੱਸਦਾ ਹੁੰਦਾ ਸੀ, ਉਹਨਾਂ ਤੋਂ ਕੀ ਆਸ ਰੱਖ ਸਕਦੇ ਆ? ਉਹ ਤਾਂ ਸੱਤਾ ਦੇ ਭੁੱਖੇ ਨੇ ਲੋਕ, ਕੁਰਸੀ ਦੇ ਭੁੱਖੇ ਨੇ। ਭ੍ਰਿਸ਼ਟ ਪਰਿਵਾਰ ਹੈ ਪੰਜਾਬ ਦਾ ਸਭ ਤੋਂ। ਇਹਨਾਂ ਦੀ ਤਾਂ ਉਰੇ ਨਾ ਮੋਰਚਿਆਂ 'ਚ ਇਹੋ ਜਿਹੇ ਵਿਅਕਤੀਆਂ ਦੀ ਤਾਂ ਗੱਲ ਨਾ ਕਰਿਆ ਕਰੋ। ਇਹਨਾਂ ਨੇ ਤਾਂ ਜਿਹੜੀ ਅਕਾਲੀ ਦਲ ਦੀ ਛਵੀ ਤੀ ਨਾ, ਪੰਥਕ ਪਾਰਟੀ ਦੀ, ਪੰਜਾਬ ਨੂੰ ਸਮਰਪਿਤ ਤੀ, ਉਹ ਵੀ ਬਦਨਾਮ ਕਰਕੇ ਧਰਤੀ ਯਾਰ ਬਾਦਲ ਪਰਿਵਾਰ ਨੇ। ਡਿੰਪੇ ਨੇ ਵੀ ਗੱਲ ਕਰੀ ਹੈ, ਕਹਿੰਦੇ ਕਿ ਜਿਹੜੇ ਬੰਦੀ ਸਿੰਘ ਨੇ ਉਹਨਾਂ ਨੂੰ ਰਿਹਾ ਕਰਨਾ ਚਾਹੀਦਾ ਗਾ। ਸੰਸਦ ਦੇ ਵਿੱਚ ਉਹਨਾਂ ਨੇ ਵੀ ਇੱਕ ਮੁੱਦਾ ਚੁੱਕਿਆ ਸੀਗਾ, ਡਿੰਪੇ ਨੇ, ਜਿਹੜਾ MP ਡਿੰਪਾ ਹੈਗਾ। ਹਾਂਜੀ, ਚੰਗੀ ਗੱਲ ਹੈ ਜੀ। ਜਿਹੜਾ ਬੰਦੀ ਸਿੰਘਾਂ ਦੀ ਪੰਜਾਬ ਦੇ ਪੱਖ ਦੀ ਗੱਲ ਕਰਦਾ, ਉਹ ਚਾਹੇ ਕੋਈ ਹੈ, ਉਹਦਾ ਸਮਰਥਨ ਕਰਾਂਗੇ ਜੀ ਪੂਰਾ। ਬਾਦਲ ਕੇ ਵੀ ਹੈ, ਬਾਦਲ ਕਿਆ, ਮੈਂ ਇਹੀ ਗੱਲ ਕਹਿ ਵੀ ਬਾਦਲ ਕਿਆ ਨੇ ਵੀ ਮੁੱਦਾ ਚੁੱਕਿਆ ਸੀ। ਬਾਦਲ ਕੇ ਵੀ ਕਹਿੰਦੇ ਬੰਦੀ ਸਿੰਘ ਰਿਹਾ ਹੋਣੇ ਚਾਹੀਦੇ। ਦੇਖੋ, ਬਾਦਲ ਕਿਆ ਨਾ ਨਾਰਾਜ਼ਗੀ ਇਹ ਹੈ ਕੌਮ ਨੂੰ ਕਿ ਜਦ ਪਾਵਰ 'ਚ ਜੀ ਦੀ ਜਦ ਕਾਤੇ ਨਹੀਂ ਛਡਾਏ ਬੰਦੀ ਸਿੰਘ ਬਈ? ਕਿਉਂਕਿ ਕਾਂਗਰਸ ਵੀ ਪਾਵਰ 'ਚ ਰਹੀ ਆ, ਜਿਹੜਾ ਹਰਦੀਪ ਸਿੰਘ ਡਿੰਪਾ ਹੈਗਾ ਉਹ ਕਾਂਗਰਸ ਦਾ ਬੰਦਾ ਹੈਗਾ, ਕਾਂਗਰਸ ਵੀ ਪਾਵਰ 'ਚ ਰਹੀ। ਕਾਂਗਰਸ ਤੋਂ ਤਾਂ ਆਪਾਂ ਆਸ ਕੀ ਕਰਨੀ ਸੀ? ਪਰ ਜੇ ਤੁਸੀਂ ਉਹ ਜਾਣਦੇ ਹੋ, ਮੈਂ ਤਾਂ ਉਹ ਬੰਦੇ ਨੂੰ ਜਾਣਦਾ ਨਹੀਂ ਵੀ ਕੌਣ ਹੈ, ਹਨਾ। ਕਿਉਂਕਿ ਮੈਂ ਤਾਂ ਉਹਨੂੰ ਬੰਦੇ ਨੂੰ ਜਾਣਦਾ ਨਹੀਂ ਵੀ ਕੌਣ ਹੈ। ਪਰ ਇਹ ਆ ਵੀ ਜੇ ਕੋਈ ਪੰਜਾਬ ਦੀ ਬੰਦੀ ਸਿੰਘਾਂ ਦੀ ਗੱਲ ਕਰਦਾ, ਉਹਦਾ ਸਮਰਥਨ ਕਰਦੇ ਆ, ਉਹਦੀ ਜ਼ਮੀਰ ਜਾਗਦੀ ਹੈ, ਤਾਂ ਮਤਲਬ ਇਹ ਕੋਈ ਜ਼ਰੂਰੀ ਥੋੜ੍ਹਾ ਹੈ ਕਿ ਕਾਂਗਰਸ 'ਚ ਸਾਰੇ ਮਾੜੇ ਨੇ ਜਾਂ ਅਕਾਲੀ ਦਲ 'ਚ ਸਾਰੇ ਮਾੜੇ ਨੇ। ਸਾਰੀਆਂ ਪੋਲੀਟੀਕਲ ਪਾਰਟੀਆਂ 'ਚ ਸਾਰੇ ਨਹੀਂ ਮਾੜੇ ਹੁੰਦੇ। ਇਸ ਕਰਕੇ ਜਿਹੜਾ ਪੰਜਾਬ ਦੇ ਪੱਖੀ ਗੱਲ ਕਰਦਾ ਉਹਦਾ ਧੰਨਵਾਦ ਹੈ ਜੀ, ਉਹ ਚਾਹੇ ਕੋਈ ਕਰੇ ਜੀ। ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਇਸ ਵਕਤ ਭਾਈ ਪਲਵਿੰਦਰ ਸਿੰਘ ਤਲਵਾੜਾ ਮੌਜੂਦ ਸਨ, ਤਾਂ ਅਸੀਂ ਉਹਨਾਂ ਦੇ ਨਾਲ ਮੁਲਾਕਾਤ ਕਰੀ ਆ। ਇਸੇ ਤਰ੍ਹਾਂ ਜਿਹੜੀਆਂ ਮੁਲਾਕਾਤਾਂ ਨੇ ਉਹ ਅਸੀਂ ਕਰਾਂਗੇ। ਅੱਜ ਅਸੀਂ ਮੋਹਾਲੀ ਚੰਡੀਗੜ੍ਹ ਬਾਰਡਰ ਤੇ ਪਹੁੰਚੇ ਹਾਂ, ਕਿਉਂਕਿ ਇੱਕ ਖਾਸ ਜਿਹੜਾ ਕਿ ਮੋਰਚਾ ਲੱਗਿਆ, ਉਸ ਮੋਰਚੇ ਦੇ ਵਿੱਚ ਅਸੀਂ ਗੱਲ ਕਰ ਰਹੇ ਹਾਂ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ TV ਦੇ ਨਾਲ, ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ। ਮੈਨੂੰ ਹਰਜਿੰਦਰ ਸਿੰਘ ਢਿੱਲੋਂ ਦਿਓ ਜੀ ਇਜਾਜ਼ਤ। ਧੰਨਵਾਦ। ਮੋਰਚੇ 'ਚੋਂ ਚੱਲ ਕੇ ਕੋਈ ਵੀ ਬੰਦਾ ਗੱਲਬਾਤ ਕਰਨ ਲਈ ਸਰਕਾਰ ਨਾਲ ਨਹੀਂ ਜਾਊਗਾ, ਸਰਕਾਰ ਇੱਥੇ ਆਊਗੀ। ਕੋਈ ਵੀ ਜਿਹੜੀ ਗੱਲਬਾਤ ਆ ਉਹ ਬੰਦ ਕਮਰਿਆਂ 'ਚ ਨਹੀਂ ਕੀਤੀ ਜਾਊਗੀ। ਇਹ ਸਿੰਘ ਸਾਹਿਬ ਭਾਈ ਜਗਤਾਰ ਸਿੰਘ ਹਵਾਰੇ ਨੇ ਹਦਾਇਤ ਕਰਤੀ ਹੈ। ਜਦੋਂ ਲੋਕ ਆਉਂਦੇ ਨੇ ਤਾਂ ਉਦੋਂ ਫਿਰ ਮਤਭੇਦ ਨੇ ਜਿਹੜੇ ਉਹ ਸ਼ੁਰੂ ਹੋ ਜਾਂਦੇ ਨੇ ਸਟੇਜਾਂ ਦੇ ਉੱਪਰੋਂ। ਕਾਮਰੇਡ ਵਰਸਸ ਸਿੱਖ, ਸਿੱਖ ਵਰਸਸ ਕਾਮਰੇਡ। ਫਿਰ ਆਗੂ ਨੇ ਜਿਹੜੇ ਉਹ ਇੱਕ ਸਾਈਡ ਤੇ ਹੋ ਕੇ ਖੜ ਜਾਂਦੇ ਨੇ, ਆਮ ਲੋਕ ਹੁੰਦੇ ਨੇ ਉਹ ਇੱਕ ਸਾਈਡ ਤੇ ਹੋ ਕੇ ਖੜ੍ਹਦੇ ਨੇ। ਅਜਿਹਾ ਕਿਉਂ ਹੁੰਦਾ? ਦਿੱਲੀ ਦੇ ਵਿੱਚ ਕਾਫੀ ਇਹ ਜਿਹੜੇ ਮਤਭੇਦ ਸੀ ਉਹ ਚੱਲਦੇ ਰਹੇ ਨੇ। ਜਿਹੜੇ ਉਹਦੇ ਪ੍ਰਬੰਧਕ ਨੇ, ਅਸੀਂ ਸਾਰੇ ਇਸ ਗੱਲ ਨੂੰ ਰੋਕਾਂਗੇ। ਕੋਈ ਐਸੀ ਗੱਲ ਨਹੀਂ, ਕਿਸੇ ਨਾਲ ਜਾਤ ਦੀ, ਕਿਸੇ ਨਾਲ ਧੱਕਾ ਥੋੜ੍ਹਾ ਹੋਊਗਾ ਯਾਰ। ਕਿਸੇ ਦੀ ਬੇਇੱਜ਼ਤੀ ਕਰਨ ਵਾਸਤੇ ਮੋਰਚਾ ਥੋੜ੍ਹਾ ਲਾਇਆ। ਸਮੇਂ ਬਾਅਦ ਫਿਰ ਇਕੱਠੇ ਹੋਏ ਆ ਸਾਰੇ ਲੋਕ। ਕਾਫੀ ਲੋਕਾਂ ਦੇ ਨਾਲ ਗੱਲਬਾਤ ਹੋਈ ਹੋਣੀ ਆ। ਗੱਲਬਾਤ ਇਦਾਂ ਦੀ ਹੋਈ ਹੈ ਕਿਸੇ ਨਾਲ ਮਿਲ ਕੇ, ਜਾਂ ਕਿਸੇ ਨੇ ਤੁਹਾਡੇ ਨਾਲ ਪਰਸਨਲੀ ਗੱਲ ਕਰੀ ਹੋਵੇ ਕਿ ਭਾਈ ਸਰਕਾਰ ਆ ਜਿਹੜੀ ਉਹ ਗਲਤ ਚੁਣੀ ਗਈ ਹੈ? ਜਿਹੜੀ ਸਰਕਾਰ ਹੈ, ਇਹ ਜਿਹੜੇ ਬਣੇ ਨੇ ਸਰਕਾਰ 'ਚ ਭਗਵੰਤ ਮਾਨ ਹੋਣੀ, ਇਹਨਾਂ ਦੀ ਪੰਜਾਬ ਨੂੰ ਕੋਈ ਦੇਣ ਥੋੜ੍ਹੋ ਹੈ।
ਜਿਹੜੀਆਂ ਪੰਜਾਬ ਦੀਆਂ ਪੋਲੀਟੀਕਲ ਪਾਰਟੀਆਂ ਸੀਗੀਆਂ, ਸ਼੍ਰੋਮਣੀ ਅਕਾਲੀ ਦਲ ਔਰ ਕਾਂਗਰਸ, ਉਹਨਾਂ ਤੋਂ ਲੋਕ ਦੁਖੀ ਹੋ ਇੰਨੇ ਸੀ, ਉਹਨਾਂ ਤੋਂ ਦੁਖੀ ਹੋ ਕੇ ਇਹਨਾਂ ਨੂੰ ਚੁਣ ਲਿਆ। ਪਹਿਲਾਂ ਤਾਂ ਇਹਨਾਂ ਦੇ ਜਿਹੜੇ ਆਪੇ ਝਾੜੂ ਪਿੰਡਾਂ 'ਚ ਚੱਕੀ ਫਿਰਦੇ ਦੀ ਬਗੈਰ ਮਤਲਬਲੇ ਡੰਡੇ ਪਾ ਕੇ ਵਿੱਚ, ਉਹਨਾਂ ਨੇ ਸਭ ਨੇ ਡੰਡੇ ਕੱਢ ਕੇ ਝਾੜੂ ਸਿੱਟਤੇ, ਉਹ ਆਪਣੇ ਕੰਮਾਂ ਕਾਰਾਂ 'ਚ ਹੋ ਗਏ। ਸਰਕਾਰਾਂ ਨੇ ਤਿੰਨ ਪਾਰਟੀਆਂ ਨੇ ਪੰਜਾਬ ਦੇ ਵਿੱਚ, ਮੇਨ ਤਿੰਨ ਪਾਰਟੀਆਂ ਨੇ, ਆਮ ਆਦਮੀ ਪਾਰਟੀ, ਅਕਾਲੀ ਦਲ ਤੇ ਕਾਂਗਰਸ। ਇਹ ਤਿੰਨ ਪਾਰਟੀਆਂ ਨੂੰ ਲੋਕਾਂ ਨੇ ਦੇਖ ਲਿਆ, ਲੋਕ ਅੱਕ ਚੁੱਕੇ ਨੇ ਤਿੰਨਾਂ ਪਾਰਟੀਆਂ ਤੋਂ, ਤੁਸੀਂ ਕਹਿ ਰਹੇ ਹੋ। ਪਰ ਫਿਰ ਲੋਕ ਚੁਣਨ ਕਿਹਨੂੰ? ਇਹ ਵੀ ਤਾਂ ਇੱਕ ਸਵਾਲ ਖੜਾ ਹੁੰਦਾ ਨਾ ਨਾਲ ਦੀ ਨਾਲ, ਵੀ ਲੋਕ ਅਸੀਂ ਕੀ ਕਰੀਏ। ਲੋਕਾਂ ਦੇ ਕੋਲ ਇਹ ਸਵਾਲ ਰਹਿ ਜਾਂਦਾ ਕਿ ਅਸੀਂ ਕੀ ਕਰੀਏ। ਬੰਦੀ ਸਿੰਘਾਂ ਦੀ ਗੱਲ ਤਾਂ ਸੁਖਬੀਰ ਬਾਦਲ ਵੀ ਕਰਕੇ ਆਏ ਨੇ, ਉਹ ਵੀ ਕਹਿੰਦੇ ਨੇ, ਗਾ ਕੇ ਕਿਹਾ ਉਹਨਾਂ ਨੇ ਕਿ ਬੰਦੀ ਸਿੰਘਾਂ ਦੀ ਰਿਹਾਈ ਦੇ ਦਿਓ। ਯਾਰ ਕਿਹਦੀ ਗੱਲ ਕਰਦੇ ਹੋ ਤੁਸੀਂ? ਉਹਦਾ ਹਾਸੀ ਆਉਂਦੀ ਆ ਉਹਦਾ ਨਾਂ ਲਏ ਤੇ ਤਾਂ। ਸੋ ਅਸੀਂ ਅੱਜ ਫੇਰ ਇੱਥੇ ਪਹੁੰਚੇ ਆਂਗੇ ਮੋਹਾਲੀ ਦੇ ਵਿੱਚ, ਤਾਂ ਸਾਡੇ ਨਾਲ ਅੱਜ ਪਲਵਿੰਦਰ ਸਿੰਘ ਤਲਵਾੜਾ ਜੀ ਮੌਜੂਦ ਰਹਿਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਮੋਰਚੇ ਦੀ ਗੱਲ ਕਰਾਂਗੇ। ਅੱਜ ਫੇਰ ਇੱਕ ਮੋਰਚਾ ਲਗਾਇਆ ਗਾ, ਤਾਂ ਇਸ ਮੋਰਚੇ ਨੂੰ ਕਿਵੇਂ ਜੇ ਦੇਖਦੇ ਹੋ? ਕਿੱਥੇ ਜੇ ਪਹੁੰਚਿਆ ਮੋਰਚਾ? ਕਿੰਨੀ ਕੁ ਗੱਲਬਾਤ ਆ ਜਿਹੜੀ ਉਹ ਸਰਕਾਰ ਦੇ ਨਾਲ ਹੋਈ ਆ, ਤੇ ਕਿੰਨੀ ਕੁ ਗੱਲਬਾਤ ਆ ਜਿਹੜੀ ਉਹ ਲੋਕਾਂ ਦੇ ਨਾਲ ਹੋਈ ਆ? ਦੇਖੋ, ਹਾਲੇ ਤਾਂ ਤੀਜਾ ਦਿਨ ਹੈ ਮੋਰਚੇ ਦਾ, ਹਨਾ। ਇਹ ਲੰਬੀ ਲੜਾਈ ਹੈ ਤੇ ਕਿੰਨਾ ਸਮਾਂ ਲੱਗਦਾ ਇਹਦੇ ਵਾਸਤੇ ਤਾਂ ਸਰਕਾਰ ਨੇ ਦੇਖਣਾ ਹੈ। ਤੇ ਇਹ ਹੈ ਵੀ ਤੁਹਾਡੇ ਇੱਕ ਮਾਧਿਅਮ ਰਾਹੀਂ ਮੈਂ ਬੇਨਤੀ ਕਰਨੀ ਚਾਹੁੰਦਾ ਸਾਰੀ ਸਿੱਖ ਸੰਗਤ ਨੂੰ, ਰਾਗੀ ਢਾਡੀ ਨੇ ਜਿਹੜੇ ਆਪਣੇ, ਉਹਨਾਂ ਨੂੰ, ਕੀਰਤਨੀਏ ਨੇ ਉਹਨਾਂ ਨੂੰ, ਸੰਤ ਸਮਾਜ ਹੈ ਉਹਨਾਂ ਨੂੰ, ਤੇ ਜਿਹੜੇ ਆਪਣੇ ਕਵੀਸ਼ਰ ਨੇ ਉਹਨਾਂ ਨੂੰ, ਗੁਰਦੁਆਰਾ ਕਮੇਟੀਆਂ ਨੂੰ, ਪੰਚਾਇਤਾਂ ਨੂੰ, ਸਾਰੀ ਸਿੱਖ ਸੰਗਤ ਨੂੰ, ਕਿ ਸਾਰੀਆਂ ਪੋਲੀਟੀਕਲ ਪਾਰਟੀਆਂ ਨੇ ਜਿਹੜੀਆਂ, ਸਾਰੀਆਂ ਛੋਟੀਆਂ ਜਥੇਬੰਦੀਆਂ ਨੇ ਜਿਹੜੀਆਂ ਸਿੱਖਾਂ ਦੀਆਂ, ਉਹਨਾਂ ਨੂੰ, ਜਿਹੜਾ ਗੈਰ ਸਿੱਖ ਵੀ ਇੱਥੋਂ ਦੇ, ਕੱਲ੍ਹ ਅਸੀਂ ਦੇਖਿਆ ਕਿ ਹਿੰਦੂ ਭਾਈਚਾਰਾ ਬਹੁਤ ਵੱਡੀ ਗਿਣਤੀ 'ਚ ਆਇਆ ਕੱਲ੍ਹ ਸ਼ਾਮ ਨੂੰ, ਤੇ ਉਹਨਾਂ ਨੇ ਵੀ ਇਸ ਮੋਰਚੇ ਦਾ ਸਮਰਥਨ ਕੀਤਾ। ਪਰ ਹੁਣ ਇਹ ਹੈ ਵੀ ਜਿਵੇਂ ਆਪਾਂ ਕਿਸਾਨੀ ਦਾ ਮੋਰਚਾ ਸਾਰਿਆਂ ਨੇ ਇਕੱਠੇ ਹੋ ਕੇ ਲੜਿਆ ਸੀ, ਪਹਿਲਾਂ ਤਾਂ ਇਹਦੇ ਵਿੱਚ ਆਪਾਂ ਸ਼ਮੂਲੀਅਤ ਹੈ ਜਿਹੜੀ ਉਹ ਵੱਧ ਕਰੀਏ, ਸਾਰੀ ਸਿੱਖ ਸੰਗਤ ਜੇ ਸ਼ਮੂਲੀਅਤ ਕਰੇ, ਖਾਸ ਕਰਕੇ ਨੌਜਵਾਨੀ ਨੂੰ ਬੇਨਤੀ ਕਰਦੇ ਆ ਕਿ ਤੁਸੀਂ ਆਓ, ਆ ਕੇ ਆਪਾਂ ਮੋਰਚਾ, ਸਾਰੇ ਪੰਥ ਦਾ ਸਾਂਝਾ ਮੋਰਚਾ ਹੈ, ਕੌਮ ਦਾ ਸਾਂਝਾ ਮੋਰਚਾ, ਔਰ ਬੜੀ ਪਾਰਦਰਸ਼ਤਾ ਨਾਲ ਇਹ ਮੋਰਚਾ ਚੱਲੂਗਾ। ਜਿਵੇਂ ਸਿੰਘ ਸਾਹਿਬ ਭਾਈ ਜਗਤਾਰ ਸਿੰਘ ਹਵਾਰੇ ਨੇ ਕਿਹਾ, ਮੋਰਚੇ 'ਚੋਂ ਚੱਲ ਕੇ ਕੋਈ ਵੀ ਬੰਦਾ ਗੱਲਬਾਤ ਕਰਨ ਲਈ ਸਰਕਾਰ ਨਾਲ ਨਹੀਂ ਜਾਊਗਾ, ਸਰਕਾਰ ਇੱਥੇ ਆਊਗੀ। ਕੋਈ ਵੀ ਜਿਹੜੀ ਗੱਲਬਾਤ ਆ ਉਹ ਬੰਦ ਕਮਰਿਆਂ 'ਚ ਨਹੀਂ ਕੀਤੀ ਜਾਊਗੀ। ਇਹ ਸਿੰਘ ਸਾਹਿਬ ਭਾਈ ਜਗਤਾਰ ਸਿੰਘ ਹਵਾਰੇ ਨੇ ਹਦਾਇਤ ਕਰਤੀ ਹੈ। ਤੁਸੀਂ ਗੱਲ ਕਰ ਰਹੇ ਹੋ ਕਿ ਸਿੰਘ ਸਾਹਿਬ ਦੀ ਹਦਾਇਤ ਹੋਈ ਆ, ਕੋਈ ਵੀ ਗੱਲ ਬੰਦ ਕਮਰਿਆਂ 'ਚ ਨਹੀਂ ਹੋਊਗੀ। ਤੁਸੀਂ ਅਪੀਲ ਕਰ ਰਹੇ ਹੋ ਲੋਕਾਂ ਨੂੰ ਕਿ ਜਿਵੇਂ ਕਿਸਾਨੀ ਅੰਦੋਲਨ ਦਾ ਮੋਰਚਾ ਚੱਲਿਆ, ਲੋਕ ਇੱਥੇ ਪਹੁੰਚਣ। ਜਦੋਂ ਲੋਕ ਆਉਂਦੇ ਨੇ ਤਾਂ ਉਦੋਂ ਫਿਰ ਮਤਭੇਦ ਨੇ ਜਿਹੜੇ ਉਹ ਸ਼ੁਰੂ ਹੋ ਜਾਂਦੇ ਨੇ ਸਟੇਜਾਂ ਦੇ ਉੱਪਰੋਂ, ਕਾਮਰੇਡ ਵਰਸਸ ਸਿੱਖ, ਸਿੱਖ ਵਰਸਸ ਕਾਮਰੇਡ। ਫਿਰ ਆਗੂ ਨੇ ਜਿਹੜੇ ਉਹ ਇੱਕ ਸਾਈਡ 'ਤੇ ਹੋ ਕੇ ਖੜ ਜਾਂਦੇ ਨੇ, ਆਮ ਲੋਕ ਹੁੰਦੇ ਨੇ ਉਹ ਇੱਕ ਸਾਈਡ 'ਤੇ ਹੋ ਕੇ ਖੜ੍ਹਦੇ ਨੇ। ਅਜਿਹਾ ਕਿਉਂ ਹੁੰਦਾ? ਦਿੱਲੀ ਦੇ ਵਿੱਚ ਕਾਫੀ ਇਹ ਜਿਹੜੇ ਮਤਭੇਦ ਸੀ ਉਹ ਚੱਲਦੇ ਰਹੇ ਨੇ। ਨਹੀਂ, ਉਰੇ ਕੋਈ ਐਸੀ ਗੱਲ ਨਹੀਂ ਹੈਗੀ। ਕੱਲ੍ਹ ਦੇਖੋ ਪ੍ਰੋਫੈਸਰ ਮਨਜੀਤ ਸਿੰਘ ਆ ਜਿਹੜਾ, ਉਹ ਬੋਲ ਕੇ ਗਿਆ, ਕਿਸੇ ਨੇ ਵਿਰੋਧਤਾ ਨਹੀਂ ਕੀਤੀ। ਹੁਣ ਤਾਂ ਇੱਕ ਵੱਡਾ ਮੋਰਚਾ ਹੈ, ਆਰ ਪਾਰ ਦੀ ਲੜਾਈ ਵਾਲਾ ਹੈ। ਜਿਹੜੀਆਂ 4 ਮੰਗਾਂ ਨੇ, ਵੱਡੀਆਂ ਮੰਗਾਂ ਪੰਜਾਬ ਦੀਆਂ, ਉਹ ਮਨਾਉਣ ਵਾਸਤੇ ਹੈ। ਔਰ ਉਹ ਜਿਹੜਾ ਵੀ ਸਿੱਖ ਸੁਹਿਰਦ ਹੈ, ਚਾਹੇ ਗੈਰ ਸਿੱਖ ਵੀ ਹੈ, ਜਿਹੜਾ ਸਮਝਦਾ ਇਹ ਗੱਲ ਵੀ ਇਹ ਜਿਹੜੀਆਂ ਮੰਗਾਂ ਨੇ ਬਿਲਕੁਲ ਜਾਇਜ਼ ਨੇ, ਉਹਨਾਂ ਨੂੰ ਆਉਣਾ ਚਾਹੀਦਾ। ਤੇ ਉਰੇ ਜੇ ਕੋਈ ਐਸੀ ਗੱਲ ਹੋਊਗੀ ਤਾਂ ਜਿਹੜੇ ਉਰੇ ਪ੍ਰਬੰਧਕ ਨੇ, ਅਸੀਂ ਸਾਰੇ ਇਸ ਗੱਲ ਨੂੰ ਰੋਕਾਂਗੇ। ਕੋਈ ਐਸੀ ਗੱਲ ਨਹੀਂ, ਕਿਸੇ ਜਾਤ ਦੀ ਕਿਸੇ ਨਾਲ ਧੱਕਾ ਥੋੜ੍ਹਾ ਹੋਊਗਾ ਯਾਰ, ਕਿਸੇ ਦੀ ਬੇਇੱਜ਼ਤੀ ਕਰਨ ਵਾਸਤੇ ਮੋਰਚਾ ਥੋੜ੍ਹਾ ਲਾਇਆ। ਮੋਰਚਾ ਤਾਂ ਇੰਡੀਅਨ ਸਟੇਟ ਦੇ ਖਿਲਾਫ ਹੈ, ਨਾ ਕਿ ਇੱਕ ਦੂਏ ਦੇ ਆਪਸ ਵਿੱਚ ਇੱਕ ਦੂਏ ਤੇ ਚਿੱਕੜ ਉਛਾਲਣ ਲਈ ਨਹੀਂ ਇਹ ਹੈਗਾ ਮੋਰਚਾ, ਨਾ ਇੱਥੇ ਕਿਸੇ ਨੂੰ ਉਛਾਲਣ ਦਿੱਤਾ ਜਾਵੇ। ਤਾਂ ਕਰਕੇ ਸਵਾਲ ਕਰਿਆ ਤੁਹਾਡੇ ਨਾਲ। ਦਿੱਲੀ ਮੋਰਚੇ ਦੇ ਵਿੱਚ ਕਾਫੀ ਇੱਕ ਦੂਜੇ ਦੇ ਉੱਪਰ ਚਿੱਕੜ ਉਛਾਲਿਆ ਗਿਆ। ਜਦੋਂ ਮੋਰਚੇ ਲੰਮਾ ਸਮਾਂ ਜਾਂ ਵੱਡੇ ਹੋ ਜਾਂਦੇ ਨੇ, ਉਦੋਂ ਆਗੂਆਂ ਨੂੰ ਇਹ ਲੱਗਣ ਲੱਗ ਜਾਂਦਾ ਕਿ ਸਾਡੇ ਤੋਂ ਬਿਨਾਂ ਦੇ ਮੋਰਚੇ ਚੱਲੇ ਹੀ ਨਹੀਂ ਹੈਗੇ, ਨਾ ਹੀ ਚੱਲਣ। ਉਹਦਾ ਕਾਰਨ ਇਹ ਸੀ ਜੀ, ਜਿਹੜੀਆਂ ਕਿਸਾਨ ਜਥੇਬੰਦੀਆਂ ਦੇ ਆਗੂ ਸੀ ਉਹ ਪੋਲੀਟਿਕਸ ਕੱਢਣੀ ਚਾਹੁੰਦੇ ਸੀ, ਤੇ ਫਿਰ ਉਹਨਾਂ ਦਾ ਹਸ਼ਰ ਕੀ ਹੋਇਆ ਉਹ ਆਪਾਂ ਦੇਖ ਹੀ ਲਿਆ ਸਾਰਾ ਕੁਝ, ਹੈ ਨਾ। ਜਿਹੜਾ ਵੀ ਵਿਅਕਤੀ ਪੰਥਕ ਮੋਰਚਿਆਂ 'ਚੋਂ ਜਾਂ ਵੱਡੇ ਮੋਰਚਿਆਂ 'ਚੋਂ, ਪੰਜਾਬ ਦੇ ਮੋਰਚਿਆਂ 'ਚੋਂ ਸਿਆਸਤ ਕੱਢਣ ਦੀ ਕੋਸ਼ਿਸ਼ ਕਰਦਾ ਨਿੱਜ ਦੀ, ਫਿਰ ਉਹ ਉਹੀ ਹਾਲ ਹੁੰਦਾ ਜਿਹੜਾ ਰਾਜੇ ਵਾਲਾ ਉਹਨਾਂ ਦਾ ਹੋਇਆ। ਪਰ ਫਿਰ ਵੀ ਵੱਡੇ ਪੰਥਕ ਹਿੱਤਾਂ ਲਈ ਆਪਾਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਤੁਸੀਂ ਉਰੇ ਆਓ, ਚਾਹੇ ਕੋਈ ਵੀ ਹੈ ਪੰਜਾਬ ਪੱਖੀ, ਕਿ ਆਪਾਂ ਜਿਹੜਾ ਬਿਗਲ ਵਜਾਇਆ ਸੰਘਰਸ਼ ਦਾ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਭਾਈ ਜਗਤਾਰ ਸਿੰਘ ਹਵਾਰਾ ਦੇ ਦਿਸ਼ਾ ਨਿਰਦੇਸ਼ਾਂ ਤੇ, ਹਾਲੇ ਤੱਕ ਇਹ ਸੰਗਤ ਚਲਾ ਰਹੀ ਹੈ ਮੋਰਚਾ, ਹਾਲੇ ਤੱਕ ਕੋਈ ਉਰੇ ਲੀਡਰ ਮੋਰਚਾ ਨਹੀਂ ਚਲਾ ਰਿਹਾ।
ਕਿਸਾਨੀ ਸੰਘਰਸ਼ ਵੀ ਜਿਹੜਾ ਆਪਾਂ ਜਿੱਤੇ ਆ ਨਾ, ਜੇ ਉਹ ਲੀਡਰਾਂ ਦੇ ਹੱਥ 'ਚ ਹੁੰਦਾ ਤਾਂ ਉਹ ਜਿੱਤਿਆ ਨਹੀਂ ਸੀ ਜਾਣਾ। ਫਿਰ ਤਾਂ ਉਹਨਾਂ ਨੇ ਆਪਾਂ ਨੂੰ ਸ਼ੰਭੂਏ ਬਿਠਾ ਦੇਣਾ ਦੀ ਰਾਜੇਵਾਲ ਉਹਨਾਂ ਨੇ, ਜਿੰਨੇ ਵੀ ਇਹਨਾਂ ਦੇ ਲੀਡਰ ਸੀ। ਇਹ ਤਾਂ ਜਦ ਸੰਗਤ ਦੇ ਹੱਥ 'ਚ ਹੁੰਦਾ ਸਾਰਾ ਕੁਝ, ਸੰਗਤ ਆਪ ਕਰਦੀ ਹੈ, ਤੇ ਸੰਗਤ ਹੀ ਹੁਣ ਇਹ ਮੋਰਚਾ ਲੜ ਰਹੀ ਹੈ ਤੇ ਸੰਗਤ ਹੀ ਸੰਘਰਸ਼ ਕਰ ਰਹੀ ਹੈ, ਤੇ ਉਰੇ ਕਿਸੇ ਨਾਲ ਜਾਤੀ ਕਿਸੇ ਦੇ ਖਿਲਾਫ ਨਹੀਂ ਕੋਈ ਗੱਲ ਕਰੀ ਜਾਊਗੀ। ਕਾਫੀ ਸਮੇਂ ਬਾਅਦ ਫਿਰ ਇਕੱਠੇ ਹੋਏ ਆ ਸਾਰੇ ਲੋਕ, ਕਾਫੀ ਲੋਕਾਂ ਦੇ ਨਾਲ ਗੱਲਬਾਤ ਹੋਈ ਹੋਣੀ ਆ। ਗੱਲਬਾਤ ਇਦਾਂ ਦੀ ਹੋਈ ਹੈ ਕਿਸੇ ਨਾਲ ਮਿਲ ਕੇ, ਜਾਂ ਕਿਸੇ ਨੇ ਤੁਹਾਡੇ ਨਾਲ ਪਰਸਨਲੀ ਗੱਲ ਕਰੀ ਹੋਵੇ ਕਿ ਭਾਈ ਸਰਕਾਰ ਆ ਜਿਹੜੀ ਉਹ ਗਲਤ ਚੁਣੀ ਗਈ ਆ? ਬਿਲਕੁਲ ਜੀ, ਸਾਰਾ ਪੰਜਾਬ ਤਰਾਹ ਕਰਦਾ ਹੈ। ਇਹਦਾ ਕਾਰਨ ਹੈ ਇਹ ਜਿਹੜੀ ਸਰਕਾਰ ਹੈ, ਇਹ ਜਿਹੜੇ ਬਣੇ ਨੇ ਸਰਕਾਰ 'ਚ ਭਗਵੰਤ ਮਾਨ ਹੋਣੀ, ਇਹਨਾਂ ਦੀ ਪੰਜਾਬ ਨੂੰ ਕੋਈ ਦੇਣ ਥੋੜੋ ਹੈ। ਜਿਹੜੀਆਂ ਪੰਜਾਬ ਦੀਆਂ ਪੋਲੀਟੀਕਲ ਪਾਰਟੀਆਂ ਸੀਗੀਆਂ, ਸ਼੍ਰੋਮਣੀ ਅਕਾਲੀ ਦਲ ਔਰ ਕਾਂਗਰਸ, ਉਹਨਾਂ ਤੋਂ ਲੋਕ ਦੁਖੀ ਹੋ ਇੰਨੇ ਸੀ, ਉਹਨਾਂ ਤੋਂ ਦੁਖੀ ਹੋ ਕੇ ਇਹਨਾਂ ਨੂੰ ਚੁਣ ਲਿਆ ਵੀ ਇੱਕ ਬਦਲ ਇਹ ਹੈ, ਇਹਨੂੰ ਵੀ ਦੇਖ ਲਈਏ। ਹੋਰ ਕੋਈ ਪੰਥਕ ਬਦਲ ਉਹਨਾਂ ਨੂੰ ਨਜ਼ਰ ਨਹੀਂ ਸੀ ਆਉਂਦਾ। ਹੁਣ ਤੁਸੀਂ ਦੇਖੋ ਵੀ ਸੰਗਰੂਰ ਚੋਣ ਦੇ ਵਿੱਚ ਇਹ ਲੋਕਾਂ ਦੇ ਮੂੰਹਾਂ ਤੋਂ ਲੈ ਗਏ ਝਾੜੂ ਵਾਲੇ, ਤੇ ਹੁਣ ਤਾਂ ਬੁਰਾ ਹਾਲ ਹੈ। ਪਹਿਲਾਂ ਤਾਂ ਇਹਨਾਂ ਦੇ ਜਿਹੜੇ ਆਪ ਇਹ ਝਾੜੂ ਪਿੰਡਾਂ 'ਚ ਚੱਕੀ ਫਿਰਦੇ ਦੀ ਬਗੈਰ ਮਤਲਬਲੇ ਡੰਡੇ ਪਾ ਕੇ ਵਿੱਚ, ਉਹਨਾਂ ਨੇ ਸਭ ਨੇ ਡੰਡੇ ਕੱਢ ਕੇ ਝਾੜੂ ਸਿੱਟਤੇ, ਉਹ ਆਪਣੇ ਕੰਮਾਂ ਕਾਰਾਂ 'ਚ ਹੋ ਗਏ। ਹੁਣ ਤਾਂ ਇੱਕ MLA ਨਾ ਥੋੜ੍ਹੇ ਜਿਹੇ ਬੰਦੇ ਨੇ, ਉਹੀ ਜਿਹੜੇ ਕਰਪਟ ਜਿਹਾ ਸਿਸਟਮ ਹੈ ਪਹਿਲਾਂ ਜਿਵੇਂ ਕਾਂਗਰਸ ਵੇਲੇ ਸੀ, ਅਕਾਲੀ ਦਲ ਵੇਲੇ ਸੀ, ਹੁਣ ਤਾਂ ਉਹੀ ਚੱਲਦਾ ਰਿਹਾ। ਹੁਣ ਤਾਂ ਇਹਨਾਂ ਦੇ ਬੰਦੇ ਚਾਰ ਪੈਸੇ ਇਕੱਠੇ ਕਰਨ ਲੱਗੇ ਹੋਏ ਨੇ। ਮੈਨੂੰ ਅੱਜ ਇੱਕ ਉਰੇ ਸਿੰਘ ਦੱਸਦਾ ਸੀ ਵੀ ਰਾਜਪੁਰੇ ਦੀ MLA ਆ ਜਿਹੜੀ, ਉਹ ਬੀਬੀ ਹੈ ਕੋਈ, ਉਹ ਆਪ ਵੀ ਤੇ ਉਹਦੇ ਘਰ ਵਾਲਾ ਵੀ, ਉਹ ਪੈਸੇ ਇਕੱਠੇ ਕਰਨ ਤੇ ਲੱਗੇ ਹੋਏ ਨੇ। ਘਨੌਰ ਤੋਂ ਬੜਾ ਵਧੀਆ ਮੁੰਡਾ ਸੀ, ਕਬੱਡੀ ਖੇਲਦਾ ਹੁੰਦਾ ਸੀ, ਗੁਰਲਾਲ ਸਿੰਘ ਘਨੌਰ। ਉਰੇ ਕੱਲ ਘਨੌਰ ਤੋਂ ਕਾਫੀ ਵੱਡੀ ਗਿਣਤੀ 'ਚ ਸੰਗਤ ਆਈ ਸੀ, ਉਹ ਵੀ ਇਹ ਗੱਲ ਕਹਿ ਕੇ ਗਈ ਆ ਕਿ ਉਹ ਵੀ ਕਰਪਸ਼ਨ ਕਰ ਰਿਹਾ, ਔਰ ਇਹ ਸਾਰੇ ਹੀ ਕਰ ਰਹੇ ਨੇ। ਇਹਦਾ ਕਾਰਨ ਇਹ ਹੈ, ਸਭ ਤੋਂ ਵੱਡੇ ਪੱਧਰ ਤੇ ਜਿਹੜੀ ਕਰਪਸ਼ਨ ਸ਼ੁਰੂ ਹੋਈ ਹੈ ਉਹਦਾ ਕਾਰਨ ਇਹ ਹੈ ਵੀ ਇਹਨਾਂ ਨੂੰ ਲੱਗ ਰਿਹਾ ਵੀ ਅਸੀਂ ਮੁੜ ਕੇ ਕਦੇ ਨਹੀਂ ਆਉਣਾ ਹੁਣ ਪੰਜਾਬ 'ਚ, ਔਰ ਇਹਨਾਂ ਨੇ ਆਉਣਾ ਵੀ ਹੈ ਨਹੀਂ ਕੋਈ। ਪੰਜਾਬ ਜਿਹੜੇ ਦੇਖੋ ਤੁਸੀਂ ਮਸਲਿਆਂ ਦੀ ਗੱਲ ਹੈ, ਪੰਜਾਬ ਦੇ ਜਿੱਡੇ ਆਜ਼ਾਦੀ ਤੋਂ ਬਾਅਦ ਵੱਡੇ ਮਸਲੇ ਨੇ, ਉਹ ਨਾ ਅਕਾਲੀ ਦਲ ਨੇ ਹੱਲ ਕਰੇ ਨੇ, ਨਾ ਕਾਂਗਰਸ ਨੇ, ਤੇ ਨਾ ਝਾੜੂ ਨੇ। ਪੰਜਾਬ ਦੀ ਜਿਹੜੀ ਸੰਗਤ ਹੈ, ਪੰਜਾਬ ਦੇ ਲੋਕਾਂ ਨੂੰ ਆਟਾ ਦਾਲ, ਬਿਜਲੀ 100-200 ਯੂਨਿਟ 1000 ਰੁਪਈਏ 'ਚ ਇਹਨਾਂ 'ਚ ਉਲਝਾਉਣਾ ਚਾਹੁੰਦੇ ਨੇ। 4 ਲੱਖ ਕਰੋੜ ਦੇ ਲਗਭਗ ਤਾਂ ਕਰਜ਼ਾ ਹੈ ਪੰਜਾਬ ਸਿਰ, ਸਹੂਲਤਾਂ ਇਹਨਾਂ ਨੇ ਕਿੱਥੋਂ ਦੇਣੀਆਂ ਨੇ? ਇਸ ਕਰਕੇ ਜਿਹੜੀਆਂ ਪੰਜਾਬ ਦੀਆਂ ਵੱਡੀਆਂ ਮੰਗਾਂ ਨੇ ਆਜ਼ਾਦੀ ਤੋਂ ਲੈ ਕੇ ਅੱਜ ਤੱਕ ਜਿਉਂ ਦੀਆਂ ਤਿਉਂ ਨੇ, ਜਿਵੇਂ ਚੰਡੀਗੜ੍ਹ ਦਾ ਮਸਲਾ ਹੈ, ਪੰਜਾਬ ਦੇ ਪਾਣੀਆਂ ਦਾ ਮਸਲਾ ਹੈ, ਬਿਜਲੀ ਦਾ ਮਸਲਾ ਹੈ, ਬੰਦੀ ਸਿੰਘਾਂ ਦਾ ਮਸਲਾ ਹੈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਬੇਅਦਬੀਆਂ 2015 ਤੋਂ ਲਗਾਤਾਰ ਹੋ ਰਹੀਆਂ ਨੇ, ਉਹਨਾਂ ਵਾਸਤੇ ਇਨਸਾਫ ਚਾਹੀਦਾ। ਇਹ ਵੱਡੇ ਮਸਲੇ ਨੇ, ਉਹਨਾਂ ਨੂੰ ਤਾਂ ਨਾ ਅਕਾਲੀ ਦਲ ਨੇ, ਨਾ ਕਾਂਗਰਸ ਨੇ, ਤੇ ਨਾ ਹੁਣ ਇਹ, ਉਹਨਾਂ ਨੂੰ ਤਾਂ ਛੂੰਹਦੇ ਤੱਕ ਵੀ ਨਹੀਂ। ਉਹਦਾ ਕਾਰਨ ਹੈ ਕਿ ਸਾਰੇ ਇੰਡੀਅਨ ਸਟੇਟ ਦੇ ਹੱਥ ਠੋਕੇ ਨੇ, ਇਹਨਾਂ ਦੀਆਂ ਕਿਸੇ ਦੀਆਂ ਲੱਤਾਂ 'ਚ ਜਾਨ ਨਹੀਂ ਹੈਗੀ ਕਿ ਸੈਂਟਰ ਸਰਕਾਰ ਨੂੰ ਇਹ ਕਹਿ ਸਕਣ ਵੀ ਮਸਲੇ ਤਾਂ ਆਹ ਨੇ, ਤੁਸੀਂ ਸਾਨੂੰ ਯਾਰ ਆਟਾ ਦਾਲ ਝਲਜਾਈ ਫਿਰਦੇ ਹੋ। ਇਸ ਕਰਕੇ ਜਿਹੜੀਆਂ ਸਰਕਾਰਾਂ ਨੇ, 3 ਪਾਰਟੀਆਂ ਨੇ ਪੰਜਾਬ ਦੇ ਵਿੱਚ, ਮੇਨ 3 ਪਾਰਟੀਆਂ ਨੇ, ਆਮ ਆਦਮੀ ਪਾਰਟੀ, ਅਕਾਲੀ ਦਲ ਤੇ ਕਾਂਗਰਸ। ਇਹ 3 ਪਾਰਟੀਆਂ ਨੂੰ ਲੋਕਾਂ ਨੇ ਦੇਖ ਲਿਆ, ਲੋਕ ਅੱਕ ਚੁੱਕੇ ਨੇ 3 ਪਾਰਟੀਆਂ ਤੋਂ, ਤੁਸੀਂ ਕਹਿ ਰਹੇ ਹੋ। ਪਰ ਫਿਰ ਲੋਕ ਚੁਣਨ ਕਿਹਨੂੰ? ਇਹ ਵੀ ਤਾਂ ਇੱਕ ਸਵਾਲ ਖੜਾ ਹੁੰਦਾ ਨਾ ਨਾਲ ਦੀ ਨਾਲ ਵੀ ਲੋਕ ਅਸੀਂ ਕੀ ਕਰੀਏ। ਲੋਕਾਂ ਦੇ ਕੋਲ ਇਹ ਸਵਾਲ ਰਹਿ ਜਾਂਦਾ ਕਿ ਅਸੀਂ ਕੀ ਕਰੀਏ। ਦੇਖੋ ਇਹਦੇ ਵਾਸਤੇ ਜਿਹੜੇ ਸਾਡੇ ਬਹੁਤ ਵਧੀਆ ਲੀਡਰ ਨੇ, ਜਿਹੜੇ ਸੰਘਰਸ਼ਾਂ 'ਚ ਰਹੇ ਨੇ, ਜਿਨ੍ਹਾਂ ਤੇ ਕੌਮ ਅੱਜ ਵੀ ਇਤਬਾਰ ਕਰਦੀ ਹੈ, ਇਹ ਕਿਤੇ ਨਾ ਕਿਤੇ ਉਹ ਵੀ ਇਸ ਗੱਲ 'ਚ ਯਾਰ ਸਾਰੇ ਜ਼ਿੰਮੇਵਾਰ ਨੇ। ਉਹ ਪਤਾ ਕਾਹਤੇ, ਜਿਹਦੇ ਮਗਰ ਸੰਗਤ ਲੱਗਦੀ ਹੈ, ਜਿਹਦੇ ਤੇ ਸੰਗਤ ਲੱਗਦਾ ਵੀ ਹੁਣ ਇਤਬਾਰ ਕਰੂਗੀ, ਉਹੀ ਲੀਡਰ ਸਭ ਤੋਂ ਪਹਿਲਾਂ ਇਹ ਕਹਿੰਦਾ ਲਓ ਜੀ ਮੈਂ ਚੋਣਾਂ 'ਚ ਹਿੱਸਾ ਨਹੀਂ ਲਊਂਗਾ, ਮੈਂ ਕਿਸੇ ਇਹਨਾਂ ਦੇ ਸਿਸਟਮ ਦਾ ਹਿੱਸਾ ਨਹੀਂ ਬਣੂੰਗਾ। ਜਿੰਨਾ ਚਿਰ ਪੰਜਾਬ ਇੱਕ ਪੰਜਾਬ ਪੱਖੀ, ਪੰਥ ਪੱਖੀ ਆਪ ਦੀ ਸਿਆਸਤ ਖੜੀ ਨਹੀਂ ਕਰਦਾ, ਉਨਾ ਚਿਰ ਪੰਜਾਬ ਦਾ ਲੋਕਾਂ ਦਾ ਭਲਾ ਨਹੀਂ ਹੋਣਾ। ਚਾਹੇ ਲੱਖ ਕੋਈ ਜਿਵੇਂ ਮਰਜ਼ੀ ਘੋੜੇ ਭਜਾਈ ਜਾਇਓ, ਕੱਲਾ ਕੋਈ ਭਜਾਈ ਜਾਵੇ, ਕਿਸੇ ਦੀ ਕੋਈ ਸੁਣਵਾਈ ਨਹੀਂ ਹੋਣੀ, ਕਿਸੇ ਨੇ ਬੇਰਾਂ ਵੱਟੇ ਨਹੀਂ ਪੁੱਛਣਾ। ਇਕੱਠੇ ਹੋ ਕੇ ਇੱਕ ਪੰਜਾਬ ਪੱਖੀ, ਇੱਕ ਕੌਮ ਪੱਖੀ ਸਿਆਸਤ ਖੜੀ ਕਰਨੀ ਪੈਣੀ ਹੈ। ਔਰ ਹੁਣ ਮੈਨੂੰ ਲੱਗ ਰਿਹਾ ਕਿ ਪੰਜਾਬ ਦੀ ਨੌਜਵਾਨੀ, ਬੜੇ ਪੜ੍ਹੇ ਲਿਖੇ ਨੌਜਵਾਨ, ਉਰੇ ਮੈਂ ਦੇਖਿਆ ਅਨੰਦਪੁਰ ਸਾਹਿਬ ਵੀ ਇੱਕ ਵਿਚਾਰ ਗੋਸ਼ਟੀ ਹੋਈ ਸੀ, ਭਾਈ ਦਲਜੀਤ ਸਿੰਘ ਉਹਨਾਂ ਨੇ ਕਰੀ ਸੀ। ਉਹ ਤੋਂ ਬਾਅਦ ਵੀ ਉਰੇ 3 ਦਿਨ ਦੇ ਉਰੇ ਦੇਖ ਰਹੇ ਆ ਨੌਜਵਾਨ, ਬੜੇ ਸੁਲਝੇ ਹੋਏ ਨੌਜਵਾਨ ਜਿਨ੍ਹਾਂ ਨੂੰ ਪੰਜਾਬ ਦੇ ਮਸਲਿਆਂ ਬਾਰੇ ਪਤਾ, ਉਹ ਗੱਲਬਾਤ ਕਰਦੇ ਨੇ। ਹੁਣ ਲੱਗ ਰਿਹਾ ਕਿ ਇੱਕ ਪੰਜਾਬ ਪੱਖੀ ਸਿਆਸਤ, ਪੰਜਾਬ ਪੱਖੀ, ਕੌਮ ਪੱਖੀ ਸਿਆਸਤ ਖੜੀ ਪੰਜਾਬ ਦਾ ਨੌਜਵਾਨ ਕਰੂਗਾ। ਕੀ ਲੱਗਦਾ ਦੀਪ ਸਿੱਧੂ ਦਾ ਖੂਨ ਡੁੱਲਣ ਤੋਂ ਬਾਅਦ ਅਜਿਹਾ ਹੋਇਆ ਕਿ ਦੀਪ ਸਿੱਧੂ ਨੂੰ ਜਿਹੜੀ ਕਿ ਉਹਦੀ ਮੌਤ ਤੋਂ ਬਾਅਦ ਅਜਿਹੀਆਂ ਗੱਲਾਂ ਹੋਣ ਲੱਗੀਆਂ, ਨੌਜਵਾਨਾਂ ਦੇ ਵਿੱਚ ਅਜਿਹੀ ਜਾਗਰੂਕਤਾ
ਸਬੂਤ ਆਈ ਹੈ। ਬਿਲਕੁਲ ਜੀ, ਪੰਜਾਬ ਪੱਖੀ ਸਿਆਸਤ ਖੜੀ ਕਰਨ ਨੂੰ ਸੰਤ ਬਾਬਾ ਜਰਨੈਲ ਸਿੰਘ ਹੁਣੀ ਵੀ ਕਹਿੰਦੇ ਹੁੰਦੇ ਸੀ, ਤੇ ਦੀਪ ਸਿੱਧੂ ਵੀ ਲਗਾਤਾਰ ਇਹ ਗੱਲ ਕਹਿੰਦਾ ਸੀ ਕਿ ਇੱਕ ਪੰਜਾਬ ਪੱਖੀ ਸਿਆਸਤ, ਪੰਜਾਬ ਪੱਖੀ ਪੋਲਿਟਿਕਸ ਆਪਾਂ ਖੜੀ ਕਰੀ। ਤੇ ਪੰਜਾਬ ਦਾ ਨੌਜਵਾਨ ਸਾਰੇ ਜਿੰਨੇ ਉਹਦੇ ਅਸੀਂ ਹਾਂ, ਮੈਂ ਲਗਾਤਾਰ ਇਸ ਗੱਲ ਦੀ ਕੋਸ਼ਿਸ਼ ਕਰ ਰਿਹਾ ਕਿ ਸਾਰੇ ਇਕੱਠੇ ਹੋ ਕੇ ਜਿੰਦੀਆਂ ਧੜੇ ਆਪਣੇ ਬੇਸ਼ੱਕ ਨਾ ਭੰਗ ਕਰੋ, ਪਰ ਯਾਰ ਆਪਾਂ ਪੰਜਾਬ ਲਈ ਇਕੱਠੇ ਹੋ ਕੇ, ਸਿੱਖ ਕੌਮ ਦੀਆਂ ਮੰਗਾਂ ਲਈ ਇਕੱਠੇ ਹੋ ਕੇ, ਹੱਕਾਂ ਲਈ ਇਕੱਠੇ ਹੋ ਕੇ ਸੰਘਰਸ਼ ਤਾਂ ਕਰੀਏ, ਇੱਕ ਸਿਆਸਤ ਤਾਂ ਖੜੀ ਕਰੀਏ ਪੰਜਾਬ ਪੱਖੀ, ਜਿਹੜੀ ਪੰਜਾਬ ਨੂੰ ਔਰ ਕੌਮ ਨੂੰ ਸੇਧ ਦੇਵੇ, ਬਹੁਤ ਅੱਗੇ ਤੱਕ ਲੈ ਕੇ ਜਾਵੇ ਔਰ ਪੰਜਾਬ ਦੇ ਹੱਕਾਂ ਦੀ, ਕੌਮ ਦੇ ਹੱਕਾਂ ਦੀ ਗੱਲ ਕਰੇ। ਔਰ ਆਉਣ ਵਾਲੇ ਤੁਸੀਂ ਦੇਖੇਗੇ ਹੋ ਜਿਹੜੀ ਦੀਪ ਸਿੱਧੂ ਸੋਚਦੀ ਇੱਕ ਪੰਜਾਬ ਪੱਖੀ ਸਿਆਸਤ ਖੜੀ ਕਰਨ, ਉਹ ਪੰਜਾਬ ਦਾ ਨੌਜਵਾਨ ਜ਼ਰੂਰ ਕਰੂਗਾ। ਕਿਉਂਕਿ ਇੱਕ ਸਵਾਲ ਹੋਰ ਵੀ, ਜਦੋਂ ਅਸੀਂ ਲੋਕਾਂ 'ਚ ਵਿਚਰਦੇ ਹਾਂ, ਤੁਹਾਡੀ ਵੀ ਜਥੇਬੰਦੀ ਵਾਰਸ ਪੰਜਾਬ ਦੀ ਆ, ਭਾਈ ਸਾਹਿਬ ਭਾਈ ਅਮਰਤਪਾਲ ਸਿੰਘ ਦੀ ਵੀ ਜਥੇਬੰਦੀ ਵਾਰਸ ਪੰਜਾਬ ਦੀ ਆ, ਲੋਕ ਅਕਸਰ ਇਹ ਸਵਾਲ ਸਾਨੂੰ ਕਰ ਦਿੰਦੇ ਨੇ ਉਲਟਾ ਕਿ ਭਾਈ ਅਸੀਂ ਲੋਕਾਂ ਨੂੰ ਚੁਣਿਆ, ਲੋਕਾਂ ਨੂੰ ਸਾਹਮਣੇ ਲਿਆਂਦਾ, ਅਸੀਂ ਉਹਨਾਂ ਦਾ ਸਾਥ ਦਿੱਤਾ, ਉਹ ਆਪਸ ਵਿੱਚ ਵੰਡੇ ਗਏ। ਹੁਣ ਤੁਹਾਡੇ ਉੱਪਰ ਵੀ ਇਹੀ ਸਵਾਲ ਨੇ ਜਿਹੜੇ ਕਈ ਲੋਕ ਖੜਾ ਕਰਦੇ ਨੇ। ਨਹੀਂ, ਹਾਲੇ ਤਾਂ ਸਾਨੂੰ ਕਿਹਨੇ ਚੁਣਿਆ ਜੀ, ਹਾਲੇ ਤਾਂ ਸੰਘਰਸ਼ 'ਚ ਸਾਰੇ, ਜਿੰਨੀਆਂ ਛੋਟੀਆਂ ਜਥੇਬੰਦੀਆਂ ਨੇ ਉਹ ਸਾਰੀਆਂ ਸੰਘਰਸ਼ ਕਰ ਰਹੀਆਂ ਨੇ, ਹਾਲੇ ਕਿਸੇ ਚੋਣ 'ਚ ਤਾਂ ਹਿੱਸਾ ਹੀ ਨਹੀਂ ਲਿਆ। ਮੈਂ ਤਾਂ ਲਗਾਤਾਰ ਜਿਹੜੀ ਦੀ ਗੱਲ ਨਹੀਂ ਕਰ ਰਹੇ, ਲੋਕ ਚਾਹੁੰਦੇ ਹੁੰਦੇ ਨਾ ਵੀ ਸਾਡਾ ਆਗੂ ਬਣ ਗਿਆ ਇਹ, ਜਿਵੇਂ ਹੁਣ ਤੁਸੀਂ ਕਹਿ ਰਹੇ ਹੋ ਕੌਮ ਦੀ ਗੱਲ ਕਰ ਰਹੇ ਹੋ, ਕਈ ਜਿਹੜੇ ਕੌਮ ਦੀ ਗੱਲ ਕਰਨ ਵਾਲੇ ਲੋਕ ਨੇ ਉਹ ਕਹਿੰਦੇ ਨੇ ਕਿ ਵੀ ਸਾਡਾ ਆਗੂ ਤਾਂ ਭਾਈ ਤਲਵਾੜਾ ਗਾ, ਜਾਂ ਸਾਡਾ ਆਗੂ ਤਾਂ ਭਾਈ ਅਮਰਤਪਾਲ ਸਿੰਘ ਆ। ਆਪਸੀ ਮਤਭੇਦ ਕਾਫੀ ਇੱਕ ਹੱਦ ਤੱਕ ਵੱਧ ਜਾਂਦੇ ਨੇ ਕਿਸੇ ਨਾ ਕਿਸੇ ਜਾ ਕੇ। ਮੀਡੀਆ ਦੇ ਉੱਪਰ ਜਿਹੜੀਆਂ ਗੱਲਾਂ ਨੇ ਉਹ ਵੀ ਕਾਫੀ ਆ ਜਾਂਦੀਆਂ ਨੇ। ਇਹ ਗੱਲਾਂ ਮੀਡੀਆ ਦੇ ਉੱਪਰ ਕਰਨੀਆਂ ਚਾਹੀਦੀਆਂ ਜਾਂ ਨਹੀਂ ਕਰਨੀਆਂ ਚਾਹੀਦੀਆਂ, ਇਹ ਵੀ ਅਸੀਂ ਤੁਹਾਡੇ ਨਾਲ ਅੱਜ ਗੱਲਬਾਤ ਕਰ ਰਹੇ ਹਾਂ, ਕਿਉਂਕਿ ਅਚਾਨਕ ਹੀ ਆਪਣੀ ਮੁਲਾਕਾਤ ਹੋਈ ਹੈ ਇੱਕ। ਦੇਖੋ, ਕੋਈ ਮਤਭੇਦ ਨਹੀਂ ਜੀ ਕਿਸੇ ਨਾਲ, ਪੰਜਾਬ ਦੀਆਂ ਮੰਗਾਂ ਨੂੰ ਸਮਰਪਿਤ ਹੈ, ਸਾਰੇ ਸਿੱਖ ਕੌਮ ਨੂੰ ਸਮਰਪਿਤ ਹੈ, ਕੋਈ ਕਿਸੇ ਨਾਲ ਮਤਭੇਦ ਨਹੀਂ, ਚਾਹੇ ਕੋਈ ਵੀ ਹੈ, ਕਿਸੇ ਨਾਲ ਕੋਈ ਮਤਭੇਦ ਨਹੀਂ, ਸਾਰਿਆਂ ਨੂੰ ਨਾਲ ਲੈ ਕੇ ਚੱਲਣ ਨੂੰ ਤਿਆਰ ਹੈ। ਤੇ ਸਿੰਘ ਸਾਹਿਬ ਭਾਈ ਜਗਤਾਰ ਸਿੰਘ ਹਵਾਰੇ ਦਾ ਜੋ ਆਦੇਸ਼ ਹੈ ਉਹਦੇ ਤੇ ਕੰਮ ਕਰਾਂਗੇ ਸਾਰੇ। ਆ ਤਾਂ ਹੁਣ ਯਾਰ ਜਿਹੜਾ ਮੋਰਚਾ ਹੈ ਇਹ ਤਾਂ ਸਾਰੇ ਪੰਜਾਬ ਦਾ, ਹਰੇਕ ਬੰਦਾ ਬੰਦੀ ਸਿੰਘਾਂ ਦੀ ਗੱਲ ਕਰਦਾ, ਹਰੇਕ ਬੰਦਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਬੇਅਦਬੀਆਂ ਦੀ ਜਿਹੜੀ ਹੋਈ ਆ ਉਹਦੇ ਇਨਸਾਫ ਦੀ ਮੰਗ ਕਰਦਾ, ਹਰੇਕ ਬੰਦਾ ਇਹ ਕਹਿੰਦਾ ਵੀ ਜਿਹੜੇ ਬੰਦਿਆਂ ਨੇ ਉੱਥੇ ਗੋਲੀ ਚਲਾ ਕੇ ਬੰਦੇ ਮਾਰੇ ਨੇ, ਸਾਡੇ ਬੰਦੇ ਸ਼ਹੀਦ ਕੀਤੇ ਨੇ, ਤੇ ਉਹ ਸਾਰਿਆਂ ਨੂੰ ਇਨਸਾਫ ਮਿਲਣਾ ਚਾਹੀਦਾ। ਹੁਣ ਇਸ ਮਸਲੇ ਤੇ ਇਕੱਠੇ ਹੋਣਾ ਚਾਹੀਦਾ ਸਾਰੀ ਕੌਮ ਨੂੰ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਤੁਹਾਡੇ ਮਾਧਿਅਮ ਰਾਹੀਂ ਕਿ ਸਾਰੇ ਪੰਜਾਬ ਦੇ, ਸਾਰੇ ਪੰਜਾਬ ਨੂੰ ਜਿਹੜੇ ਸਮਰਪਿਤ ਨੇ ਹੋਰਾਂ ਕਮਿਊਨਿਟੀਆਂ 'ਚੋਂ, ਉਹ ਸਾਰੇ ਉਰੇ ਆਉਣ, ਆਪਾਂ ਪੰਜਾਬ ਲਈ, ਸਿੱਖ ਕੌਮ ਲਈ ਇਕੱਠੇ ਹੋ ਕੇ ਸੰਘਰਸ਼ ਵਿੱਢੀਏ। ਔਰ ਸਾਰੇ ਇੱਕ, ਜਿੰਨਾ ਚਿਰ ਇੱਕ ਕੇਸਰੀ ਨਿਸ਼ਾਨ ਸਾਹਿਬ ਥੱਲੇ ਇਕੱਠੇ ਨਹੀਂ ਨਾ ਹੁੰਦੇ, ਬਣਨਾ ਕੁਛ ਨਹੀਂ। ਬੰਦੀ ਸਿੰਘਾਂ ਦੀ ਗੱਲ ਕਰੀਏ, ਬੰਦੀ ਸਿੰਘਾਂ ਦੀ ਗੱਲ ਤਾਂ ਸੁਖਬੀਰ ਬਾਦਲ ਵੀ ਕਰਕੇ ਆਏ ਨੇ, ਉਹ ਵੀ ਕਹਿੰਦੇ ਨੇ, ਗਾ ਕੇ ਕਿਹਾ ਉਹਨਾਂ ਨੇ ਕਿ ਬੰਦੀ ਸਿੰਘਾਂ ਦੀ ਰਿਹਾਈ ਦੇ ਦਿਓ। ਯਾਰ ਕਿਹਦੀ ਗੱਲ ਕਰਦੇ ਹੋ ਤੁਸੀਂ, ਉਹਦਾ ਹਾਸੀ ਆਉਂਦੀ ਹੈ ਉਹਦਾ ਨਾਂ ਲਏ ਤਾਂ। ਜਦੋਂ ਪਾਵਰ 'ਚ ਦੀ ਜਦ ਤਾਂ ਭਾਈ ਜਗਤਾਰ ਸਿੰਘ ਹਵਾਰੇ ਨੂੰ ਉਹ ਅੱਤਵਾਦੀ ਦੱਸਦਾ ਹੁੰਦਾ ਸੀ, ਉਹਨਾਂ ਤੋਂ ਕੀ ਆਸ ਰੱਖ ਸਕਦੇ ਆ? ਉਹ ਤਾਂ ਸੱਤਾ ਦੇ ਭੁੱਖੇ ਨੇ ਲੋਕ, ਕੁਰਸੀ ਦੇ ਭੁੱਖੇ ਨੇ, ਭ੍ਰਿਸ਼ਟ ਪਰਿਵਾਰ ਹੈ ਪੰਜਾਬ ਦਾ ਸਭ ਤੋਂ। ਇਹਨਾਂ ਦੀ ਤਾਂ ਉਰੇ ਨਾ ਮੋਰਚਿਆਂ 'ਚ ਇਹੋ ਜਿਹੇ ਵਿਅਕਤੀਆਂ ਦੀ ਤਾਂ ਗੱਲ ਨਾ ਕਰਿਆ ਕਰੋ। ਇਹਨਾਂ ਨੇ ਤਾਂ ਜਿਹੜੀ ਅਕਾਲੀ ਦਲ ਦੀ ਛਵੀ ਤੀ ਨਾ, ਪੰਥਕ ਪਾਰਟੀ ਦੀ, ਪੰਜਾਬ ਨੂੰ ਸਮਰਪਿਤ ਤੀ, ਉਹ ਵੀ ਬਦਨਾਮ ਕਰਕੇ ਧਰਤੀ ਯਾਰ ਬਾਦਲ ਪਰਿਵਾਰ ਨੇ। ਡਿੰਪੇ ਨੇ ਵੀ ਗੱਲ ਕਰੀ ਹੈ, ਕਹਿੰਦੇ ਕਿ ਜਿਹੜੇ ਬੰਦੀ ਸਿੰਘ ਨੇ ਉਹਨਾਂ ਨੂੰ ਰਿਹਾ ਕਰਨਾ ਚਾਹੀਦਾ ਗਾ। ਸੰਸਦ ਦੇ ਵਿੱਚ ਉਹਨਾਂ ਨੇ ਵੀ ਇੱਕ ਮੁੱਦਾ ਚੁੱਕਿਆ ਸੀਗਾ, ਡਿੰਪੇ ਨੇ, ਜਿਹੜਾ MP ਡਿੰਪਾ ਹੈਗਾ। ਹਾਂਜੀ, ਚੰਗੀ ਗੱਲ ਹੈ ਜੀ, ਜਿਹੜਾ ਬੰਦੀ ਸਿੰਘਾਂ ਦੀ ਪੰਜਾਬ ਦੇ ਪੱਖ ਦੀ ਗੱਲ ਕਰਦਾ, ਉਹ ਚਾਹੇ ਕੋਈ ਹੈ, ਉਹਦਾ ਸਮਰਥਨ ਕਰਾਂਗੇ ਜੀ ਪੂਰਾ। ਬਾਦਲ ਕੇ ਵੀ ਹੈ, ਬਾਦਲ ਕਿਆ, ਮੈਂ ਇਹੀ ਗੱਲ ਕਹਿ ਰਿਹਾ ਨਾ ਵੀ ਬਾਦਲ ਕਿਆ ਨੇ ਵੀ ਮੁੱਦਾ ਚੁੱਕਿਆ ਸੀ, ਬਾਦਲ ਕੇ ਵੀ ਕਹਿੰਦੇ ਸੀ, ਕਹਿੰਦੇ ਬੰਦੀ ਸਿੰਘ ਰਿਹਾ ਹੋਣੇ ਚਾਹੀਦੇ। ਦੇਖੋ, ਬਾਦਲ ਕਿਆ ਨਾ ਨਾਰਾਜ਼ਗੀ ਇਹ ਹੈ ਕੌਮ ਨੂੰ ਕਿ ਜਦ ਪਾਵਰ 'ਚ ਜੀ ਦੀ ਜਦ ਕਾਤੇ ਨਹੀਂ ਛਡਾਏ ਬੰਦੀ ਸਿੰਘ ਬਈ, ਕਿਉਂਕਿ ਕਾਂਗਰਸ ਵੀ ਪਾਵਰ 'ਚ ਰਹੀ ਆ, ਕਾਂਗਰਸ ਵੀ ਪਾਵਰ 'ਚ ਰਹੀ ਆ। ਜਿਹੜਾ ਹਰਦੀਪ ਸਿੰਘ ਡਿੰਪਾ ਹੈਗਾ ਉਹ ਕਾਂਗਰਸ ਦਾ ਬੰਦਾ ਹੈਗਾ, ਕਾਂਗਰਸ ਵੀ ਪਾਵਰ 'ਚ ਰਹੀ। ਕਾਂਗਰਸ ਤੋਂ ਤਾਂ ਆਪਾਂ ਆਸ ਕੀ ਕਰਨੀ ਸੀ, ਪਰ ਜੇ ਤੁਸੀਂ ਉਹ ਜਾਣਦੇ ਹੋ, ਮੈਂ ਤਾਂ ਉਹ ਬੰਦੇ ਨੂੰ ਜਾਣਦਾ ਨਹੀਂ ਵੀ ਕੌਣ ਹੈ, ਹਨਾ, ਕਿਉਂਕਿ ਮੈਂ ਤਾਂ ਉਹਨੂੰ ਬੰਦੇ ਨੂੰ ਜਾਣਦਾ ਨਹੀਂ ਵੀ ਕੌਣ ਹੈ, ਪਰ ਇਹ ਹੈ ਵੀ ਜੇ ਕੋਈ ਪੰਜਾਬ ਦੀ ਬੰਦੀ ਸਿੰਘਾਂ ਦੀ ਗੱਲ ਕਰਦਾ, ਉਹਦਾ ਸਮਰਥਨ ਕਰਦੇ ਆ, ਉਹਦੀ ਜ਼ਮੀਰ ਜਾਗਦੀ ਹੈ, ਤਾਂ ਮਤਲਬ ਇਹ ਕੋਈ ਜ਼ਰੂਰ ਹੈ ਕਿ ਕਾਂਗਰਸ 'ਚ ਸਾਰੇ ਮਾੜੇ ਨੇ ਜਾਂ ਅਕਾਲੀ ਦਲ 'ਚ ਸਾਰੇ ਮਾੜੇ ਨੇ। ਸਾਰੀਆਂ ਪੋਲੀਟੀਕਲ ਪਾਰਟੀਆਂ 'ਚ ਸਾਰੇ ਨਹੀਂ ਮਾੜੇ ਹੁੰਦੇ। ਇਸ ਕਰਕੇ ਜਿਹੜਾ ਪੰਜਾਬ ਦੇ ਪੱਖੀ ਗੱਲ ਕਰਦਾ ਉਹਦਾ ਧੰਨਵਾਦ ਹੈ ਜੀ, ਉਹ ਚਾਹੇ ਕੋਈ ਕਰੇ ਜੀ। ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਇਸ ਵਕਤ ਭਾਈ ਪਲਵਿੰਦਰ ਸਿੰਘ ਤਲਵਾੜਾ ਮੌਜੂਦ ਸਨ, ਤਾਂ ਅਸੀਂ ਉਹਨਾਂ ਦੇ ਨਾਲ ਮੁਲਾਕਾਤ ਕਰੀ ਆ। ਇਸੇ ਤਰ੍ਹਾਂ ਜਿਹੜੀਆਂ ਮੁਲਾਕਾਤਾਂ ਨੇ ਉਹ ਅਸੀਂ ਕਰਾਂਗੇ। ਅੱਜ ਅਸੀਂ ਮੋਹਾਲੀ ਚੰਡੀਗੜ੍ਹ ਬਾਰਡਰ ਤੇ ਪਹੁੰਚੇ ਹਾਂ, ਕਿਉਂਕਿ ਇੱਕ ਖਾਸ ਜਿਹੜਾ ਕਿ ਮੋਰਚਾ ਲੱਗਿਆ, ਉਸ ਮੋਰਚੇ ਦੇ ਵਿੱਚ ਅਸੀਂ ਗੱਲ ਕਰ ਰਹੇ ਹਾਂ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ TV ਦੇ ਨਾਲ, ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ। ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ, ਧੰਨਵਾਦ। ਮੋਰਚੇ 'ਚੋਂ ਚੱਲ ਕੇ ਕੋਈ ਵੀ ਬੰਦਾ ਗੱਲਬਾਤ
ਕਰਨ ਲਈ ਸਰਕਾਰ ਨਾਲ ਨਹੀਂ ਜਾਊਗਾ, ਸਰਕਾਰ ਇੱਥੇ ਆਊਗੀ। ਕੋਈ ਵੀ ਜਿਹੜੀ ਗੱਲਬਾਤ ਆ ਉਹ ਬੰਦ ਕਮਰਿਆਂ 'ਚ ਨਹੀਂ ਕੀਤੀ। ਇਹ ਭਾਈ ਜਗਤਾਰ ਸਿੰਘ ਹਵਾਰੇ ਨੇ ਹਦਾਇਤ। ਜਦੋਂ ਲੋਕ ਆਉਂਦੇ ਨੇ ਤਾਂ ਉਦੋਂ ਫਿਰ ਮਤਭੇਦ ਨੇ ਉਹ ਸ਼ੁਰੂ ਹੋ ਜਾਂਦੇ ਨੇ ਸਟੇਜਾਂ ਦੇ ਉੱਪਰੋਂ, ਕਾਮਰੇਡ ਵਰਸਸ ਸਿੱਖ, ਸਿੱਖ ਵਰਸਸ ਕਾਮਰੇਡ। ਫਿਰ ਆਗੂ ਨੇ ਜਿਹੜੇ ਉਹ ਇੱਕ ਸਾਈਡ ਤੇ ਹੋ ਕੇ ਖੜ ਜਾਂਦੇ ਨੇ, ਆਮ ਲੋਕ ਹੁੰਦੇ ਨੇ ਉਹ ਇੱਕ ਸਾਈਡ ਤੇ ਹੋ ਕੇ ਖੜਦੇ ਨੇ। ਅਜਿਹਾ ਕਿਉਂ ਹੁੰਦਾ? ਦਿੱਲੀ ਦੇ ਵਿੱਚ ਕਾਫੀ ਇਹ ਜਿਹੜੇ ਮਤਭੇਦ ਸੀ ਉਹ ਚੱਲਦੇ ਰਹੇ ਨੇ। ਜਿਹੜੇ ਉਹਦੇ ਪ੍ਰਬੰਧਕ ਨੇ, ਅਸੀਂ ਸਾਰੇ ਇਸ ਗੱਲ ਨੂੰ ਰੋਕਾਂਗੇ। ਕੋਈ ਐਸੀ ਗੱਲ ਨਹੀਂ, ਕਿਸੇ ਨਾਲ ਜਾਤ ਦੀ, ਕਿਸੇ ਨਾਲ ਧੱਕਾ ਥੋੜ੍ਹਾ ਹੋਊਗਾ ਯਾਰ, ਕਿਸੇ ਦੀ ਬੇਇੱਜ਼ਤੀ ਕਰਨ ਵਾਸਤੇ ਮੋਰਚਾ ਥੋੜ੍ਹਾ ਲਾਇਆ। ਸਮੇਂ ਬਾਅਦ ਫਿਰ ਇਕੱਠੇ ਹੋਏ ਆ ਸਾਰੇ ਲੋਕ, ਕਾਫੀ ਲੋਕਾਂ ਦੇ ਨਾਲ ਗੱਲਬਾਤ ਹੋਈ ਹੋਣੀ ਆ। ਗੱਲਬਾਤ ਇਦਾਂ ਦੀ ਹੋਈ ਹੈ ਕਿਸੇ ਨਾਲ ਮਿਲ ਕੇ, ਜਾਂ ਕਿਸੇ ਨੇ ਤੁਹਾਡੇ ਨਾਲ ਪਰਸਨਲੀ ਗੱਲ ਕਰੀ ਹੋਵੇ ਕਿ ਭਾਈ ਸਰਕਾਰ ਆ ਜਿਹੜੀ ਉਹ ਗਲਤ ਚੁਣੀ ਗਈ ਹੈ? ਜਿਹੜੀ ਸਰਕਾਰ ਹੈ, ਇਹ ਜਿਹੜੇ ਬਣੇ ਨੇ ਸਰਕਾਰ 'ਚ ਭਗਵੰਤ ਮਾਨ ਨੂੰ ਵੀ, ਇਹਨਾਂ ਦੀ ਪੰਜਾਬ ਨੂੰ ਕੋਈ ਦੇਣ ਥੋੜੋ ਹੈ। ਜਿਹੜੀਆਂ ਪੰਜਾਬ ਦੀਆਂ ਪੋਲੀਟੀਕਲ ਪਾਰਟੀਆਂ ਸੀਗੀਆਂ, ਸ਼੍ਰੋਮਣੀ ਅਕਾਲੀ ਦਲ ਔਰ ਕਾਂਗਰਸ, ਉਹਨਾਂ ਤੋਂ ਲੋਕ ਦੁਖੀਓ ਇੰਨੇ ਸੀ, ਉਹਨਾਂ ਤੋਂ ਦੁਖੀ ਹੋ ਕੇ ਇਹਨਾਂ ਨੂੰ ਚੁਣ ਲਿਆ। ਪਹਿਲਾਂ ਤਾਂ ਇਹਨਾਂ ਦੇ ਜਿਹੜੇ ਆਪੇ ਝਾੜੂ ਪਿੰਡਾਂ 'ਚ ਚੱਕੀ ਫਿਰਦੇ ਦੀ ਬਗੈਰ ਮਤਲਬਲੇ ਡੰਡੇ ਪਾ ਕੇ ਵਿੱਚ, ਉਹਨਾਂ ਨੇ ਸਭ ਨੇ ਡੰਡੇ ਕੱਢ ਕੇ ਝਾੜੂ ਸਿੱਟਤੇ, ਉਹ ਆਪਣੇ ਕੰਮਾਂ ਕਾਰਾਂ 'ਚ ਹੋ ਗਏ। ਸਰਕਾਰਾਂ ਨੇ ਤਿੰਨ ਪਾਰਟੀਆਂ ਨੇ ਪੰਜਾਬ ਦੇ ਵਿੱਚ, ਮੇਨ ਤਿੰਨ ਪਾਰਟੀਆਂ ਨੇ, ਆਮ ਆਦਮੀ ਪਾਰਟੀ, ਅਕਾਲੀ ਦਲ ਤੇ ਕਾਂਗਰਸ। ਇਹ ਤਿੰਨ ਪਾਰਟੀਆਂ ਨੂੰ ਲੋਕਾਂ ਨੇ ਦੇਖ ਲਿਆ, ਲੋਕ ਅੱਕ ਚੁੱਕੇ ਨੇ ਤਿੰਨਾਂ ਪਾਰਟੀਆਂ ਤੋਂ, ਤੁਸੀਂ ਕਹਿ ਰਹੇ ਹੋ। ਪਰ ਫਿਰ ਲੋਕ ਚੁਣਨ ਕਿਹਨੂੰ? ਇਹ ਵੀ ਤਾਂ ਇੱਕ ਸਵਾਲ ਖੜਾ ਹੁੰਦਾ ਨਾ ਨਾਲ ਦੀ ਨਾਲ, ਵੀ ਲੋਕ ਅਸੀਂ ਕੀ ਕਰੀਏ? ਲੋਕਾਂ ਦੇ ਕੋਲ ਇਹ ਸਵਾਲ ਰਹਿ ਜਾਂਦਾ ਕਿ ਅਸੀਂ ਕੀ ਕਰੀਏ। ਗੱਲ ਕਰੀਏ ਬੰਦੀ ਸਿੰਘਾਂ ਦੀ ਗੱਲ, ਤਾਂ ਸੁਖਬੀਰ ਬਾਦਲ ਵੀ ਕਰਕੇ ਆਏ ਨੇ, ਉਹ ਵੀ ਕਹਿੰਦੇ ਨੇ, ਗਾ ਕੇ ਕਿਹਾ ਉਹਨਾਂ ਨੇ ਕਿ ਬੰਦੀ ਸਿੰਘਾਂ ਦੀ ਰਿਹਾਈ ਦੇ ਦਿਓ। ਯਾਰ ਕਿਹਦੀ ਗੱਲ ਕਰਦੇ ਹੋ ਤੁਸੀਂ? ਉਹਦਾ ਹਾਸੀ ਆਉਂਦੀ ਹੈ ਉਹਦਾ ਨਾਂ ਲਏ ਤੇ ਤਾਂ। ਸੋ ਅਸੀਂ ਅੱਜ ਫੇਰ ਇੱਥੇ ਪਹੁੰਚਾਂਗੇ ਮੋਹਾਲੀ ਦੇ ਵਿੱਚ, ਤਾਂ ਸਾਡੇ ਨਾਲ ਅੱਜ ਪਲਵਿੰਦਰ ਸਿੰਘ ਤਲਵਾੜਾ ਜੀ ਮੌਜੂਦ ਰਹਿਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਮੋਰਚੇ ਦੀ ਗੱਲ ਕਰਾਂਗੇ। ਅੱਜ ਫੇਰ ਇੱਕ ਮੋਰਚਾ ਲਗਾਇਆ ਗਾ, ਤਾਂ ਇਸ ਮੋਰਚੇ ਨੂੰ ਕਿਵੇਂ ਦੇਖਦੇ ਹੋ? ਕਿੱਥੇ ਜੇ ਪਹੁੰਚਿਆ ਮੋਰਚਾ? ਕਿੰਨੀ ਕੁ ਗੱਲਬਾਤ ਆ ਜਿਹੜੀ ਉਹ ਸਰਕਾਰ ਦੇ ਨਾਲ ਹੋਈ ਆ, ਤੇ ਕਿੰਨੀ ਕੁ ਗੱਲਬਾਤ ਆ ਜਿਹੜੀ ਉਹ ਲੋਕਾਂ ਦੇ ਨਾਲ ਹੋਈ ਆ? ਦੇਖੋ, ਹਾਲੇ ਤਾਂ ਤੀਜਾ ਦਿਨ ਹੈ ਮੋਰਚੇ ਦਾ, ਹਨਾ। ਇਹ ਲੰਬੀ ਲੜਾਈ ਹੈ ਤੇ ਕਿੰਨਾ ਸਮਾਂ ਲੱਗਦਾ ਇਹਦੇ ਵਾਸਤੇ ਤਾਂ ਸਰਕਾਰ ਨੇ ਦੇਖਣਾ ਹੈ। ਤੇ ਇਹ ਹੈ ਵੀ ਤੁਹਾਡੇ ਇੱਕ ਮਾਧਿਅਮ ਰਾਹੀਂ ਮੈਂ ਬੇਨਤੀ ਕਰਨੀ ਚਾਹੁੰਦਾ ਸਾਰੀ ਸਿੱਖ ਸੰਗਤ ਨੂੰ, ਰਾਗੀ ਢਾਡੀ ਨੇ ਜਿਹੜੇ ਆਪਣੇ, ਉਹਨਾਂ ਨੂੰ, ਕੀਰਤਨੀਏ ਨੇ ਉਹਨਾਂ ਨੂੰ, ਸੰਤ ਸਮਾਜ ਹੈ ਉਹਨਾਂ ਨੂੰ, ਤੇ ਜਿਹੜੇ ਆਪਣੇ ਕਵੀਸ਼ਰ ਨੇ ਉਹਨਾਂ ਨੂੰ, ਗੁਰਦੁਆਰਾ ਕਮੇਟੀਆਂ ਨੂੰ, ਪੰਚਾਇਤਾਂ ਨੂੰ, ਸਾਰੀ ਸਿੱਖ ਸੰਗਤ ਨੂੰ, ਕਿ ਸਾਰੀਆਂ ਪੋਲੀਟੀਕਲ ਪਾਰਟੀਆਂ ਨੇ ਜਿਹੜੀਆਂ, ਸਾਰੀਆਂ ਛੋਟੀਆਂ ਜਥੇਬੰਦੀਆਂ ਨੇ ਜਿਹੜੀਆਂ ਸਿੱਖਾਂ ਦੀਆਂ, ਉਹਨਾਂ ਨੂੰ, ਜਿਹੜਾ ਗੈਰ ਸਿੱਖ ਵੀ ਇੱਥੋਂ ਦੇ, ਕੱਲ੍ਹ ਅਸੀਂ ਦੇਖਿਆ ਕਿ ਹਿੰਦੂ ਭਾਈਚਾਰਾ ਬਹੁਤ ਵੱਡੀ ਗਿਣਤੀ 'ਚ ਆਇਆ ਕੱਲ੍ਹ ਸ਼ਾਮ ਨੂੰ, ਤੇ ਉਹਨਾਂ ਨੇ ਵੀ ਇਸ ਮੋਰਚੇ ਦਾ ਸਮਰਥਨ ਕੀਤਾ। ਪਰ ਹੁਣ ਇਹ ਹੈ ਵੀ ਜਿਵੇਂ ਆਪਾਂ ਕਿਸਾਨੀ ਦਾ ਮੋਰਚਾ ਸਾਰਿਆਂ ਨੇ ਇਕੱਠੇ ਹੋ ਕੇ ਲੜਿਆ ਸੀ, ਪਹਿਲਾਂ ਤਾਂ ਇਹਦੇ ਵਿੱਚ ਆਪਾਂ ਸ਼ਮੂਲੀਅਤ ਹੈ ਜਿਹੜੀ ਉਹ ਵੱਧ ਕਰੀਏ, ਸਾਰੀ ਸਿੱਖ ਸੰਗਤ ਜੇ ਸ਼ਮੂਲੀਅਤ ਕਰੇ, ਖਾਸ ਕਰਕੇ ਨੌਜਵਾਨੀ ਨੂੰ ਬੇਨਤੀ ਕਰਦੇ ਆ ਕਿ ਤੁਸੀਂ ਆਓ, ਆ ਕੇ ਆਪਾਂ ਮੋਰਚਾ, ਸਾਰੇ ਪੰਥ ਦਾ ਸਾਂਝਾ ਮੋਰਚਾ ਹੈ, ਕੌਮ ਦਾ ਸਾਂਝਾ ਮੋਰਚਾ, ਔਰ ਬੜੀ ਪਾਰਦਰਸ਼ਤਾ ਨਾਲ ਇਹ ਮੋਰਚਾ ਚੱਲੂਗਾ। ਜਿਵੇਂ ਸਿੰਘ ਸਾਹਿਬ ਭਾਈ ਜਗਤਾਰ ਸਿੰਘ ਹਵਾਰੇ ਨੇ ਕਿਹਾ, ਮੋਰਚੇ 'ਚੋਂ ਚੱਲ ਕੇ ਕੋਈ ਵੀ ਬੰਦਾ ਗੱਲਬਾਤ ਕਰਨ ਲਈ ਸਰਕਾਰ ਨਾਲ ਨਹੀਂ ਜਾਊਗਾ, ਸਰਕਾਰ ਇੱਥੇ ਆਊਗੀ। ਕੋਈ ਵੀ ਜਿਹੜੀ ਗੱਲਬਾਤ ਆ ਉਹ ਬੰਦ ਕਮਰਿਆਂ 'ਚ ਨਹੀਂ ਕੀਤੀ ਜਾਊਗੀ। ਇਹ ਸਿੰਘ ਸਾਹਿਬ ਭਾਈ ਜਗਤਾਰ ਸਿੰਘ ਹਵਾਰੇ ਨੇ ਹਦਾਇਤ ਕਰਤੀ ਹੈ। ਤੁਸੀਂ ਗੱਲ ਕਰ ਰਹੇ ਹੋ ਕਿ ਸਿੰਘ ਸਾਹਿਬ ਦੀ ਹਦਾਇਤ ਹੋਈ ਆ, ਕੋਈ ਵੀ ਗੱਲ ਬੰਦ ਕਮਰਿਆਂ 'ਚ ਨਹੀਂ ਹੋਊਗੀ। ਤੁਸੀਂ ਅਪੀਲ ਕਰ ਰਹੇ ਹੋ ਲੋਕਾਂ ਨੂੰ ਕਿ ਜਿਵੇਂ ਕਿਸਾਨੀ ਅੰਦੋਲਨ ਦਾ ਮੋਰਚਾ ਚੱਲਿਆ, ਲੋਕ ਇੱਥੇ ਪਹੁੰਚਣ। ਜਦੋਂ ਲੋਕ ਆਉਂਦੇ ਨੇ ਤਾਂ ਉਦੋਂ ਫਿਰ ਮਤਭੇਦ ਨੇ ਜਿਹੜੇ ਉਹ ਸ਼ੁਰੂ ਹੋ ਜਾਂਦੇ ਨੇ ਸਟੇਜਾਂ ਦੇ ਉੱਪਰੋਂ, ਕਾਮਰੇਡ ਵਰਸਸ ਸਿੱਖ, ਸਿੱਖ ਵਰਸਸ ਕਾਮਰੇਡ। ਫਿਰ ਆਗੂ ਨੇ ਜਿਹੜੇ ਉਹ ਇੱਕ ਸਾਈਡ ਤੇ ਹੋ ਕੇ ਖੜ ਜਾਂਦੇ ਨੇ, ਆਮ ਲੋਕ ਹੁੰਦੇ ਨੇ ਉਹ ਇੱਕ ਸਾਈਡ ਤੇ ਹੋ ਕੇ ਖੜਦੇ ਨੇ। ਅਜਿਹਾ ਕਿਉਂ ਹੁੰਦਾ? ਦਿੱਲੀ ਦੇ ਵਿੱਚ ਕਾਫੀ ਇਹ ਜਿਹੜੇ ਮਤਭੇਦ ਸੀ ਉਹ ਚੱਲਦੇ ਰਹੇ ਨੇ। ਨਹੀਂ, ਉਰੇ ਕੋਈ ਐਸੀ ਗੱਲ ਨਹੀਂ ਹੈਗੀ। ਕੱਲ੍ਹ ਦੇਖੋ ਪ੍ਰੋਫੈਸਰ ਮਨਜੀਤ ਸਿੰਘ ਆ ਜਿਹੜਾ, ਉਹ ਬੋਲ ਕੇ ਗਿਆ, ਕਿਸੇ ਨੇ ਵਿਰੋਧਤਾ ਨਹੀਂ ਕੀਤੀ। ਹੁਣ ਤਾਂ ਇੱਕ ਵੱਡਾ ਮੋਰਚਾ ਹੈ, ਆਰ ਪਾਰ ਦੀ ਲੜਾਈ ਵਾਲਾ ਹੈ। ਜਿਹੜੀਆਂ 4 ਮੰਗਾਂ ਨੇ, ਵੱਡੀਆਂ ਮੰਗਾਂ ਪੰਜਾਬ ਦੀਆਂ, ਉਹ ਮਨਾਉਣ ਵਾਸਤੇ ਹੈ। ਔਰ ਉਹ ਜਿਹੜਾ ਵੀ ਸਿੱਖ ਸੁਹਿਰਦ ਹੈ, ਚਾਹੇ ਗੈਰ ਸਿੱਖ ਵੀ ਹੈ, ਜਿਹੜਾ ਸਮਝਦਾ ਇਹ ਗੱਲ ਵੀ ਇਹ ਜਿਹੜੀਆਂ ਮੰਗਾਂ ਨੇ ਬਿਲਕੁਲ ਜਾਇਜ਼ ਨੇ, ਉਹਨਾਂ ਨੂੰ ਆਉਣਾ ਚਾਹੀਦਾ। ਤੇ ਉਰੇ ਜੇ ਕੋਈ ਐਸੀ ਗੱਲ ਹੋਊਗੀ ਤਾਂ ਜਿਹੜੇ ਉਰੇ ਪ੍ਰਬੰਧਕ ਨੇ, ਅਸੀਂ ਸਾਰੇ ਇਸ ਗੱਲ ਨੂੰ ਰੋਕਾਂਗੇ। ਕੋਈ ਐਸੀ ਗੱਲ ਨਹੀਂ, ਕਿਸੇ ਨਾਲ ਜਾਤ ਦੀ, ਕਿਸੇ ਨਾਲ ਧੱਕਾ ਥੋੜ੍ਹਾ ਹੋਊਗਾ ਯਾਰ, ਕਿਸੇ ਦੀ ਬੇਇੱਜ਼ਤੀ ਕਰਨ ਵਾਸਤੇ ਮੋਰਚਾ ਥੋੜ੍ਹਾ ਲਾਇਆ। ਮੋਰਚਾ ਤਾਂ ਇੰਡੀਅਨ ਸਟੇਟ ਦੇ ਖਿਲਾਫ ਹੈ, ਨਾ ਕਿ ਇੱਕ ਦੂਏ ਦੇ
ਆਪਸ ਵਿੱਚ ਇੱਕ ਦੂਏ ਤੇ ਚਿੱਕੜ ਉਛਾਲਣ ਲਈ ਨਹੀਂ ਇਹ ਹੈਗਾ ਮੋਰਚਾ, ਨਾ ਇੱਥੇ ਕਿਸੇ ਨੂੰ ਉਛਾਲਣ ਦਿੱਤਾ ਜਾਵੇ। ਤਾਂ ਕਰਕੇ ਸਵਾਲ ਕਰਿਆ ਤੁਹਾਡੇ ਨਾਲ, ਦਿੱਲੀ ਮੋਰਚੇ ਦੇ ਵਿੱਚ ਕਾਫੀ ਇੱਕ ਦੂਜੇ ਦੇ ਉੱਪਰ ਚਿੱਕੜ ਉਛਾਲਿਆ ਗਿਆ। ਜਦੋਂ ਮੋਰਚੇ ਲੰਮਾ ਸਮਾਂ ਜਾਂ ਵੱਡੇ ਹੋ ਜਾਂਦੇ ਨੇ ਉਦੋਂ ਆਗੂਆਂ ਨੂੰ ਇਹ ਲੱਗਣ ਲੱਗ ਜਾਂਦਾ ਕਿ ਸਾਡੇ ਤੋਂ ਬਿਨਾਂ ਦੇ ਮੋਰਚੇ ਚੱਲੇ ਹੀ ਨਹੀਂ ਹੈਗੇ, ਨਾ ਹੀ ਚੱਲਣ। ਉਹਦਾ ਕਾਰਨ ਇਹ ਸੀ ਜੀ, ਜਿਹੜੀਆਂ ਕਿਸਾਨ ਜਥੇਬੰਦੀਆਂ ਦੇ ਆਗੂ ਸੀ ਉਹ ਪੋਲੀਟਿਕਸ ਕੱਢਣੀ ਚਾਹੁੰਦੇ ਸੀ, ਤੇ ਫਿਰ ਉਹਨਾਂ ਦਾ ਹਸ਼ਰ ਕੀ ਹੋਇਆ ਉਹ ਆਪਾਂ ਦੇਖ ਹੀ ਲਿਆ ਸਾਰਾ ਕੁਝ, ਹੈ ਨਾ। ਜਿਹੜਾ ਵੀ ਵਿਅਕਤੀ ਪੰਥਕ ਮੋਰਚਿਆਂ 'ਚੋਂ ਜਾਂ ਵੱਡੇ ਮੋਰਚਿਆਂ 'ਚੋਂ, ਪੰਜਾਬ ਦੇ ਮੋਰਚਿਆਂ 'ਚੋਂ ਸਿਆਸਤ ਕੱਢਣ ਦੀ ਕੋਸ਼ਿਸ਼ ਕਰਦਾ ਨਿੱਜ ਦੀ, ਫਿਰ ਉਹ ਉਹੀ ਹਾਲ ਹੁੰਦਾ ਜਿਹੜਾ ਰਾਜੇ ਵਾਲਾ ਉਹਨਾਂ ਦਾ ਹੋਇਆ। ਪਰ ਫਿਰ ਵੀ ਵੱਡੇ ਪੰਥਕ ਹਿੱਤਾਂ ਲਈ ਆਪਾਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਤੁਸੀਂ ਉਰੇ ਆਓ, ਚਾਹੇ ਕੋਈ ਵੀ ਹੈ ਪੰਜਾਬ ਪੱਖੀ, ਕਿ ਆਪਾਂ ਜਿਹੜਾ ਬਿਗਲ ਵਜਾਇਆ ਸੰਘਰਸ਼ ਦਾ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਭਾਈ ਜਗਤਾਰ ਸਿੰਘ ਹਵਾਰਾ ਦੇ ਦਿਸ਼ਾ ਨਿਰਦੇਸ਼ਾਂ ਤੇ ਹਾਲੇ ਤੱਕ ਇਹ ਸੰਗਤ ਚਲਾ ਰਹੀ ਹੈ ਮੋਰਚਾ, ਹਾਲੇ ਤੱਕ ਕੋਈ ਉਰੇ ਲੀਡਰ ਮੋਰਚਾ ਨਹੀਂ ਚਲਾ ਰਿਹਾ। ਕਿਸਾਨੀ ਸੰਘਰਸ਼ ਵੀ ਜਿਹੜਾ ਆਪਾਂ ਜਿੱਤੇ ਆ ਨਾ, ਜੇ ਉਹ ਲੀਡਰਾਂ ਦੇ ਹੱਥ 'ਚ ਹੁੰਦਾ ਤਾਂ ਉਹ ਜਿੱਤਿਆ ਨਹੀਂ ਸੀ ਜਾਣਾ, ਫਿਰ ਤਾਂ ਉਹਨਾਂ ਨੇ ਆਪਾਂ ਨੂੰ ਸ਼ੰਭੂਏ ਬਿਠਾ ਦੇਣਾ ਦੀ ਰਾਜੇਵਾਲ ਉਹਨਾਂ ਨੇ, ਜਿੰਨੇ ਵੀ ਇਹਨਾਂ ਦੇ ਲੀਡਰ ਸੀ। ਇਹ ਤਾਂ ਜਦ ਸੰਗਤ ਦੇ ਹੱਥ 'ਚ ਹੁੰਦਾ ਸਾਰਾ ਕੁਝ, ਸੰਗਤ ਆਪ ਕਰਦੀ ਹੈ, ਤੇ ਸੰਗਤ ਹੀ ਹੁਣ ਇਹ ਮੋਰਚਾ ਲੜ ਰਹੀ ਹੈ, ਤੇ ਸੰਗਤ ਹੀ ਸੰਘਰਸ਼ ਕਰ ਰਹੀ ਹੈ, ਤੇ ਉਰੇ ਕਿਸੇ ਨਾਲ ਜਾਤੀ ਕਿਸੇ ਦੇ ਖਿਲਾਫ ਨਹੀਂ ਕੋਈ ਗੱਲ ਕਰੀ ਜਾਊਗੀ। ਕਾਫੀ ਸਮੇਂ ਬਾਅਦ ਫਿਰ ਇਕੱਠੇ ਹੋਏ ਆ ਸਾਰੇ ਲੋਕ, ਕਾਫੀ ਲੋਕਾਂ ਦੇ ਨਾਲ ਗੱਲਬਾਤ ਹੋਈ ਹੋਣੀ ਆ। ਗੱਲਬਾਤ ਇਦਾਂ ਦੀ ਹੋਈ ਹੈ ਕਿਸੇ ਨਾਲ ਮਿਲ ਕੇ, ਜਾਂ ਕਿਸੇ ਨੇ ਤੁਹਾਡੇ ਨਾਲ ਪਰਸਨਲੀ ਗੱਲ ਕਰੀ ਹੋਵੇ ਕਿ ਭਾਈ ਸਰਕਾਰ ਆ ਜਿਹੜੀ ਉਹ ਗਲਤ ਚੁਣੀ ਗਈ ਆ? ਬਿਲਕੁਲ ਜੀ, ਸਾਰਾ ਪੰਜਾਬ ਤਰਾਹ ਕਰਦਾ ਹੈ। ਇਹਦਾ ਕਾਰਨ ਹੈ ਇਹ ਜਿਹੜੀ ਸਰਕਾਰ ਹੈ, ਇਹ ਜਿਹੜੇ ਬਣੇ ਨੇ ਸਰਕਾਰ 'ਚ ਭਗਵੰਤ ਮਾਨ ਹੋਣੀ, ਇਹਨਾਂ ਦੀ ਪੰਜਾਬ ਨੂੰ ਕੋਈ ਦੇਣ ਥੋੜੋ ਹੈ। ਜਿਹੜੀਆਂ ਪੰਜਾਬ ਦੀਆਂ ਪੋਲੀਟੀਕਲ ਪਾਰਟੀਆਂ ਸੀਗੀਆਂ, ਸ਼੍ਰੋਮਣੀ ਅਕਾਲੀ ਦਲ ਔਰ ਕਾਂਗਰਸ, ਉਹਨਾਂ ਤੋਂ ਲੋਕ ਦੁਖੀ ਹੋ ਇੰਨੇ ਸੀ, ਉਹਨਾਂ ਤੋਂ ਦੁਖੀ ਹੋ ਕੇ ਇਹਨਾਂ ਨੂੰ ਚੁਣ ਲਿਆ ਵੀ ਇੱਕ ਬਦਲ ਇਹ ਹੈ, ਇਹਨੂੰ ਵੀ ਦੇਖ ਲਈਏ। ਹੋਰ ਕੋਈ ਪੰਥਕ ਬਦਲ ਉਹਨਾਂ ਨੂੰ ਨਜ਼ਰ ਨਹੀਂ ਸੀ ਆਉਂਦਾ। ਹੁਣ ਤੁਸੀਂ ਦੇਖੋ ਵੀ ਸੰਗਰੂਰ ਚੋਣ ਦੇ ਵਿੱਚ ਇਹ ਲੋਕਾਂ ਦੇ ਮੂੰਹਾਂ ਤੋਂ ਲੈ ਗਏ ਝਾੜੂ ਵਾਲੇ, ਤੇ ਹੁਣ ਤਾਂ ਬੁਰਾ ਹਾਲ ਹੈ। ਪਹਿਲਾਂ ਤਾਂ ਇਹਨਾਂ ਦੇ ਜਿਹੜੇ ਆਪ ਇਹ ਝਾੜੂ ਪਿੰਡਾਂ 'ਚ ਚੱਕੀ ਫਿਰਦੀ ਬਗੈਰ ਮਤਲਬਲੇ ਡੰਡੇ ਪਾ ਕੇ ਵਿੱਚ, ਉਹਨਾਂ ਨੇ ਸਭ ਨੇ ਡੰਡੇ ਕੱਢ ਕੇ ਝਾੜੂ ਸਿੱਟਤੇ, ਉਹ ਆਪਣੇ ਕੰਮਾਂ ਕਾਰਾਂ 'ਚ ਹੋ ਗਏ। ਹੁਣ ਤਾਂ ਇੱਕ ਐਮਐਲਏ ਨਾ ਥੋੜੇ ਜਿਹੇ ਬੰਦੇ ਨੇ, ਉਹੀ ਜਿਹੜੇ ਕਰਪਟ ਜਿਹਾ ਸਿਸਟਮ ਹੈ, ਪਹਿਲਾਂ ਜਿਵੇਂ ਕਾਂਗਰਸ ਵੇਲੇ ਸੀ, ਅਕਾਲੀ ਦਲ ਵੇਲੇ ਸੀ, ਹੁਣ ਤਾਂ ਉਹੀ ਚੱਲਦਾ ਰਿਹਾ। ਹੁਣ ਤਾਂ ਇਹਨਾਂ ਦੇ ਬੰਦੇ ਚਾਰ ਪੈਸੇ ਇਕੱਠੇ ਕਰਨ ਲੱਗੇ ਹੋਏ ਨੇ। ਮੈਨੂੰ ਅੱਜ ਇੱਕ ਉਰੇ ਸਿੰਘ ਦੱਸਦਾ ਸੀ ਵੀ ਰਾਜਪੁਰੇ ਦੀ ਐਮਐਲਏ ਆ ਜਿਹੜੀ, ਉਹ ਬੀਬੀ ਹੈ ਕੋਈ, ਉਹ ਆਪ ਵੀ ਤੇ ਉਹਦੇ ਘਰ ਵਾਲਾ ਵੀ, ਉਹ ਪੈਸੇ ਇਕੱਠੇ ਕਰਨ ਤੇ ਲੱਗੇ ਹੋਏ ਨੇ। ਘਨੌਰ ਤੋਂ ਬੜਾ ਵਧੀਆ ਮੁੰਡਾ ਸੀ, ਕਬੱਡੀ ਖੇਡਦਾ ਹੁੰਦਾ ਸੀ, ਗੁਰਲਾਲ ਸਿੰਘ ਘਨੌਰ। ਉਰੇ ਕੱਲ ਘਨੌਰ ਤੋਂ ਕਾਫੀ ਵੱਡੀ ਗਿਣਤੀ 'ਚ ਸੰਗਤ ਆਈ ਸੀ, ਉਹ ਵੀ ਇਹ ਗੱਲ ਕਹਿ ਕੇ ਗਈ ਆ ਕਿ ਉਹ ਵੀ ਕਰਪਸ਼ਨ ਕਰ ਰਿਹਾ, ਔਰ ਇਹ ਸਾਰੇ ਹੀ ਕਰ ਰਹੇ ਨੇ। ਇਹਦਾ ਕਾਰਨ ਇਹ ਹੈ, ਸਭ ਤੋਂ ਵੱਡੇ ਪੱਧਰ ਤੇ ਜਿਹੜੀ ਕਰਪਸ਼ਨ ਸ਼ੁਰੂ ਹੋਈ ਹੈ ਉਹਦਾ ਕਾਰਨ ਇਹ ਹੈ ਵੀ ਇਹਨਾਂ ਨੂੰ ਲੱਗ ਰਿਹਾ ਵੀ ਅਸੀਂ ਮੁੜ ਕੇ ਕਦੇ ਨਹੀਂ ਆਉਣਾ ਪੰਜਾਬ 'ਚ, ਔਰ ਇਹਨਾਂ ਨੇ ਆਉਣਾ ਵੀ ਹੈ ਨਹੀਂ ਕੋਈ। ਪੰਜਾਬ ਜਿਹੜੇ ਦੇਖੋ ਤੁਸੀਂ ਮਸਲਿਆਂ ਦੀ ਗੱਲ ਹੈ, ਪੰਜਾਬ ਦੇ ਜਿਹੜੇ ਆਜ਼ਾਦੀ ਤੋਂ ਬਾਅਦ ਵੱਡੇ ਮਸਲੇ ਨੇ ਉਹ ਨਾ ਅਕਾਲੀ ਦਲ ਨੇ ਹੱਲ ਕਰੇ ਨੇ, ਨਾ ਕਾਂਗਰਸ ਨੇ, ਤੇ ਨਾ ਝਾੜੂ ਨੇ। ਪੰਜਾਬ ਦੀ ਜਿਹੜੀ ਸੰਗਤ ਹੈ, ਪੰਜਾਬ ਦੇ ਲੋਕਾਂ ਨੂੰ ਆਟਾ ਦਾਲ ਬਿਜਲੀ 100-200 ਯੂਨਿਟ 1000 ਰੁਪਈਏ 'ਚ ਇਹਨਾਂ 'ਚ ਉਲਝਾਉਣਾ ਚਾਹੁੰਦੇ ਨੇ। 4 ਲੱਖ ਕਰੋੜ ਦੇ ਲਗਭਗ ਤਾਂ ਕਰਜ਼ਾ ਹੈ ਪੰਜਾਬ ਸਿਰ, ਸਹੂਲਤਾਂ ਇਹਨਾਂ ਨੇ ਕਿੱਥੋਂ ਦੇਣੀਆਂ ਨੇ? ਇਸ ਕਰਕੇ ਜਿਹੜੀਆਂ ਪੰਜਾਬ ਦੀਆਂ ਵੱਡੀਆਂ ਮੰਗਾਂ ਨੇ ਆਜ਼ਾਦੀ ਤੋਂ ਲੈ ਕੇ ਅੱਜ ਤੱਕ ਜਿਉਂ ਦੀਆਂ ਤਿਉਂ ਨੇ, ਜਿਵੇਂ ਚੰਡੀਗੜ੍ਹ ਦਾ ਮਸਲਾ ਹੈ, ਪੰਜਾਬ ਦੇ ਪਾਣੀਆਂ ਦਾ ਮਸਲਾ ਹੈ, ਬਿਜਲੀ ਦਾ ਮਸਲਾ ਹੈ, ਬੰਦੀ ਸਿੰਘਾਂ ਦਾ ਮਸਲਾ ਹੈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਬੇਅਦਬੀਆਂ 2015 ਤੋਂ ਲਗਾਤਾਰ ਹੋ ਰਹੀਆਂ ਨੇ, ਉਹਨਾਂ ਵਾਸਤੇ ਇਨਸਾਫ ਚਾਹੀਦਾ। ਇਹ ਵੱਡੇ ਮਸਲੇ ਨੇ, ਉਹਨਾਂ ਨੂੰ ਤਾਂ ਨਾ ਅਕਾਲੀ ਦਲ ਨੇ, ਨਾ ਕਾਂਗਰਸ ਨੇ, ਤੇ ਨਾ ਹੁਣ ਇਹ, ਉਹਨਾਂ ਨੂੰ ਤਾਂ ਛੂੰਹਦੇ ਤੱਕ ਵੀ ਨਹੀਂ। ਉਹਦਾ ਕਾਰਨ ਹੈ ਕਿ ਸਾਰੇ ਇੰਡੀਅਨ ਸਟੇਟ ਦੇ ਹੱਥ ਟੋਕੇ ਨੇ, ਇਹਨਾਂ ਦੀਆਂ ਕਿਸੇ ਦੀਆਂ ਲੱਤਾਂ 'ਚ ਜਾਨ ਨਹੀਂ ਹੈਗੀ ਕਿ ਸੈਂਟਰ ਸਰਕਾਰ ਨੂੰ ਇਹ ਕਹਿ ਸਕਣ ਵੀ ਮਸਲੇ ਤਾਂ ਆਹ ਨੇ, ਤੁਸੀਂ ਸਾਨੂੰ ਯਾਰ ਆਟਾ ਦਾਲ ਝਲਜਾਈ ਫਿਰਦੇ ਹੋ। ਇਸ ਕਰਕੇ ਜਿਹੜੀਆਂ ਸਰਕਾਰਾਂ ਨੇ, 3 ਪਾਰਟੀਆਂ ਨੇ ਪੰਜਾਬ ਦੇ ਵਿੱਚ, ਮੇਨ 3 ਪਾਰਟੀਆਂ ਨੇ, ਆਮ ਆਦਮੀ ਪਾਰਟੀ, ਅਕਾਲੀ ਦਲ ਤੇ ਕਾਂਗਰਸ। ਇਹ 3 ਪਾਰਟੀਆਂ ਨੂੰ ਲੋਕਾਂ ਨੇ ਦੇਖ ਲਿਆ, ਲੋਕ ਅੱਕ ਚੁੱਕੇ ਨੇ 3 ਪਾਰਟੀਆਂ ਤੋਂ, ਤੁਸੀਂ ਕਹਿ ਰਹੇ ਹੋ। ਪਰ ਫਿਰ ਲੋਕ ਚੁਣਨ ਕਿਹਨੂੰ? ਇਹ ਵੀ ਤਾਂ ਇੱਕ ਸਵਾਲ ਖੜਾ ਹੁੰਦਾ ਨਾ ਨਾਲ ਦੀ ਨਾਲ ਵੀ ਲੋਕ ਅਸੀਂ ਕੀ ਕਰੀਏ। ਲੋਕਾਂ ਦੇ ਕੋਲ ਇਹ ਸਵਾਲ ਰਹਿ ਜਾਂਦਾ ਕਿ ਅਸੀਂ ਕੀ ਕਰੀਏ। ਦੇਖੋ ਇਹਦੇ ਵਾਸਤੇ ਜਿਹੜੇ ਸਾਡੇ ਬਹੁਤ ਵਧੀਆ ਲੀਡਰ ਨੇ, ਜਿਹੜੇ ਸੰਘਰਸ਼ਾਂ 'ਚ ਰਹੇ ਨੇ, ਜਿਨ੍ਹਾਂ ਤੇ ਕੌਮ ਅੱਜ ਵੀ ਇਤਬਾਰ ਕਰਦੀ ਹੈ, ਇਹ ਕਿਤੇ ਨਾ ਕਿਤੇ ਉਹ ਵੀ ਇਸ ਗੱਲ 'ਚ ਯਾਰ ਸਾਰੇ ਜ਼ਿੰਮੇਵਾਰ ਨੇ। ਉਹ ਪਤਾ ਕਾਹਤੇ, ਜਿਹਦੇ ਮਗਰ ਸੰਗਤ ਲੱਗਦੀ ਹੈ, ਜਿਹਦੇ ਤੇ ਸੰਗਤ ਲੱਗਦਾ ਵੀ ਹੁਣ ਇਤਬਾਰ ਕਰੂਗੀ, ਉਹੀ ਲੀਡਰ ਸਭ ਤੋਂ ਪਹਿਲਾਂ ਇਹ ਕਹਿ ਦਿੰਦਾ ਲਓ ਜੀ ਮੈਂ ਚੋਣਾਂ 'ਚ ਹਿੱਸਾ ਨਹੀਂ ਲਊਂਗਾ।
ਮੈਂ ਕਿਸੇ ਇਹਨਾਂ ਦੇ ਸਿਸਟਮ ਦਾ ਹਿੱਸਾ ਨਹੀਂ ਬਣੂੰਗਾ। ਜਿੰਨਾ ਚਿਰ ਪੰਜਾਬ ਇੱਕ ਪੰਜਾਬ ਪੱਖੀ ਪੰਥ ਪੱਖੀ ਆਪ ਦੀ ਸਿਆਸਤ ਖੜੀ ਨਹੀਂ ਕਰਦਾ, ਉਨਾ ਚਿਰ ਪੰਜਾਬ ਦਾ ਲੋਕਾਂ ਦਾ ਭਲਾ ਨਹੀਂ ਹੋਣਾ। ਚਾਹੇ ਲੱਖ ਕੋਈ ਜਿਵੇਂ ਮਰਜ਼ੀ ਘੋੜੇ ਭਜਾਈ ਜਾਇਓ, ਕੱਲਾ ਕੱਲਾ ਕੋਈ ਭਜਾਈ ਜਾਵੇ, ਕਿਸੇ ਦੀ ਕੋਈ ਸੁਣਵਾਈ ਨਹੀਂ ਹੋਣੀ, ਕਿਸੇ ਨੇ ਬੇਰਾਂ ਵੱਟੇ ਨਹੀਂ ਪੁੱਛਣਾ। ਇਕੱਠੇ ਹੋ ਕੇ ਇੱਕ ਪੰਜਾਬ ਪੱਖੀ ਇੱਕ ਕੌਮ ਪੱਖੀ ਸਿਆਸਤ ਖੜੀ ਕਰਨੀ ਪੈਣੀ ਹੈ। ਔਰ ਹੁਣ ਮੈਨੂੰ ਲੱਗ ਰਿਹਾ ਕਿ ਪੰਜਾਬ ਦੀ ਨੌਜਵਾਨੀ, ਬੜੇ ਪੜ੍ਹੇ ਲਿਖੇ ਨੌਜਵਾਨ, ਉਰੇ ਮੈਂ ਦੇਖਿਆ ਅਨੰਦਪੁਰ ਸਾਹਿਬ ਵੀ ਇੱਕ ਵਿਚਾਰ ਗੋਸ਼ਟੀ ਹੋਈ ਸੀ, ਭਾਈ ਦਲਜੀਤ ਸਿੰਘ ਉਹਨਾਂ ਨੇ ਕਰੀ ਸੀ। ਉਹ ਤੋਂ ਬਾਅਦ ਵੀ ਉਰੇ 3 ਦਿਨ ਦੇ ਉਰੇ ਦੇਖ ਰਹੇ ਆ ਨੌਜਵਾਨ, ਬੜੇ ਸੁਲਝੇ ਹੋਏ ਨੌਜਵਾਨ ਜਿਨ੍ਹਾਂ ਨੂੰ ਪੰਜਾਬ ਦੇ ਮਸਲਿਆਂ ਬਾਰੇ ਪਤਾ, ਉਹ ਗੱਲਬਾਤ ਕਰਦੇ ਨੇ। ਹੁਣ ਲੱਗ ਰਿਹਾ ਕਿ ਇੱਕ ਪੰਜਾਬ ਪੱਖੀ ਸਿਆਸਤ, ਪੰਜਾਬ ਪੱਖੀ ਕੌਮ ਪੱਖੀ ਸਿਆਸਤ ਖੜੀ ਪੰਜਾਬ ਦਾ ਨੌਜਵਾਨ ਕਰੂਗਾ। ਕੀ ਲੱਗਦਾ ਦੀਪ ਸਿੱਧੂ ਦਾ ਖੂਨ ਡੁੱਲਣ ਤੋਂ ਬਾਅਦ ਅਜਿਹਾ ਹੋਇਆ ਕਿ ਦੀਪ ਸਿੱਧੂ ਨੂੰ ਜਿਹੜੀ ਕਿ ਉਸ ਦੀ ਮੌਤ ਤੋਂ ਬਾਅਦ ਅਜਿਹੀਆਂ ਗੱਲਾਂ ਹੋਣ ਲੱਗੀਆਂ, ਨੌਜਵਾਨਾਂ ਦੇ ਵਿੱਚ ਅਜਿਹੀ ਜਾਗਰੂਕਤਾ ਆਈ ਹੈ? ਬਿਲਕੁਲ ਜੀ, ਪੰਜਾਬ ਪੱਖੀ ਸਿਆਸਤ ਖੜੀ ਕਰਨ ਨੂੰ ਸੰਤ ਬਾਬਾ ਜਰਨੈਲ ਸਿੰਘ ਹੁਣੀ ਵੀ ਕਹਿੰਦੇ ਹੁੰਦੇ ਸੀ, ਤੇ ਦੀਪ ਸਿੱਧੂ ਵੀ ਲਗਾਤਾਰ ਇਹ ਗੱਲ ਕਹਿੰਦਾ ਹੁੰਦਾ ਸੀ ਕਿ ਇੱਕ ਪੰਜਾਬ ਪੱਖੀ ਸਿਆਸਤ, ਪੰਜਾਬ ਪੱਖੀ ਪੋਲਿਟਿਕਸ ਆਪਾਂ ਖੜੀ ਕਰੀਏ। ਤੇ ਪੰਜਾਬ ਦਾ ਨੌਜਵਾਨ ਸਾਰੇ ਜਿੰਨੇ ਉਹਦੇ ਅਸੀਂ ਹਾਂ, ਮੈਂ ਲਗਾਤਾਰ ਇਸ ਗੱਲ ਤੇ ਕੋਸ਼ਿਸ਼ ਕਰ ਰਿਹਾ ਕਿ ਸਾਰੇ ਇਕੱਠੇ ਹੋ ਕੇ, ਜਥੇਬੰਦੀਆਂ ਧੜੇ ਆਪਣੇ ਬੇਸ਼ੱਕ ਨਾ ਭੰਗ ਕਰੋ, ਪਰ ਯਾਰ ਆਪਾਂ ਪੰਜਾਬ ਲਈ ਇਕੱਠੇ ਹੋ ਕੇ, ਸਿੱਖ ਕੌਮ ਦੀਆਂ ਮੰਗਾਂ ਲਈ ਇਕੱਠੇ ਹੋ ਕੇ, ਹੱਕਾਂ ਲਈ ਇਕੱਠੇ ਹੋ ਕੇ ਸੰਘਰਸ਼ ਤਾਂ ਕਰੀਏ, ਇੱਕ ਸਿਆਸਤ ਤਾਂ ਖੜੀ ਕਰੀਏ ਪੰਜਾਬ ਪੱਖੀ, ਜਿਹੜੀ ਪੰਜਾਬ ਨੂੰ ਔਰ ਕੌਮ ਨੂੰ ਸੇਧ ਦੇਵੇ, ਬਹੁਤ ਅੱਗੇ ਤੱਕ ਲੈ ਕੇ ਜਾਵੇ ਔਰ ਪੰਜਾਬ ਦੇ ਹੱਕਾਂ ਦੀ, ਕੌਮ ਦੇ ਹੱਕਾਂ ਦੀ ਗੱਲ ਕਰੇ। ਔਰ ਆਉਣ ਵਾਲੇ ਸਮੇਂ 'ਚ ਤੁਸੀਂ ਦੇਖੇਗੇ ਹੋ ਜਿਹੜੀ ਦੀਪ ਸਿੱਧੂ ਦੀ ਸੋਚ ਦੀ ਇੱਕ ਪੰਜਾਬ ਪੱਖੀ ਸਿਆਸਤ ਖੜੀ ਕਰਨ ਦੀ, ਉਹ ਪੰਜਾਬ ਦਾ ਨੌਜਵਾਨ ਜ਼ਰੂਰ ਕਰੂਗਾ। ਕਿਉਂਕਿ ਇੱਕ ਸਵਾਲ ਹੋਰ ਵੀ, ਜਦੋਂ ਅਸੀਂ ਲੋਕਾਂ 'ਚ ਵਿਚਰਦੇ ਹਾਂ, ਤੁਹਾਡੀ ਵੀ ਜਥੇਬੰਦੀ ਵਾਰਸ ਪੰਜਾਬ ਦੀ ਆ, ਭਾਈ ਸਾਹਿਬ ਭਾਈ ਅਮਰਤਪਾਲ ਸਿੰਘ ਦੀ ਵੀ ਜਥੇਬੰਦੀ ਵਾਰਸ ਪੰਜਾਬ ਦੀ ਆ, ਲੋਕ ਅਕਸਰ ਹੀ ਇਹ ਸਵਾਲ ਸਾਨੂੰ ਕਰ ਦਿੰਦੇ ਨੇ ਉਲਟਾ ਕਿ ਭਾਈ ਅਸੀਂ ਲੋਕਾਂ ਨੂੰ ਚੁਣਿਆ, ਲੋਕਾਂ ਨੂੰ ਸਾਹਮਣੇ ਲਿਆਂਦਾ, ਅਸੀਂ ਉਹਨਾਂ ਦਾ ਸਾਥ ਦਿੱਤਾ, ਉਹ ਆਪਸ ਵਿੱਚ ਵੰਡੇ ਗਏ। ਹੁਣ ਤੁਹਾਡੇ ਉੱਪਰ ਵੀ ਇਹੀ ਸਵਾਲ ਨੇ ਜਿਹੜੇ ਕਈ ਲੋਕ ਖੜਾ ਕਰਦੇ ਨੇ। ਨਹੀਂ, ਹਲੇ ਤਾਂ ਸਾਨੂੰ ਕਿਹਨੇ ਚੁਣਿਆ ਜੀ? ਹਲੇ ਤਾਂ ਸੰਘਰਸ਼ 'ਚ ਸਾਰੇ, ਜਿੰਨੀਆਂ ਛੋਟੀਆਂ ਜਥੇਬੰਦੀਆਂ ਨੇ ਉਹ ਸਾਰੀਆਂ ਸੰਘਰਸ਼ ਕਰ ਰਹੀਆਂ ਨੇ, ਹਲੇ ਕਿਸੇ ਚੋਣ 'ਚ ਤਾਂ ਹਿੱਸਾ ਹੀ ਨਹੀਂ ਲਿਆ। ਮੈਂ ਤਾਂ ਲਗਾਤਾਰ ਜਿਹੜੀ ਦੀ ਗੱਲ ਨਹੀਂ ਕਰ ਰਹੇ, ਲੋਕ ਚਾਹੁੰਦੇ ਹੁੰਦੇ ਨਾ ਵੀ ਸਾਡਾ ਆਗੂ ਬਣ ਗਿਆ ਇਹ। ਜਿਵੇਂ ਹੁਣ ਤੁਸੀਂ ਕਹਿ ਰਹੇ ਹੋ ਕੌਮ ਦੀ ਗੱਲ ਕਰ ਰਹੇ ਹੋ, ਕਈ ਜਿਹੜੇ ਕੌਮ ਦੀ ਗੱਲ ਕਰਨ ਵਾਲੇ ਲੋਕ ਨੇ ਉਹ ਕਹਿੰਦੇ ਨੇ ਕਿ ਵੀ ਸਾਡਾ ਆਗੂ ਤਾਂ ਭਾਈ ਤਲਵਾੜਾ ਹੈਗਾ, ਜਾਂ ਸਾਡਾ ਆਗੂ ਤਾਂ ਭਾਈ ਅਮਰਤਪਾਲ ਸਿੰਘ ਆ। ਆਪਸੀ ਮਤਭੇਦ ਕਾਫੀ ਇੱਕ ਹੱਦ ਤੱਕ ਵੱਧ ਜਾਂਦੇ ਨੇ ਕਿਸੇ ਨਾ ਕਿਸੇ ਜਾ ਕੇ। ਮੀਡੀਆ ਦੇ ਉੱਪਰ ਜਿਹੜੀਆਂ ਗੱਲਾਂ ਨੇ ਉਹ ਵੀ ਕਾਫੀ ਆ ਜਾਂਦੀਆਂ ਨੇ। ਇਹੀਆਂ ਗੱਲਾਂ ਮੀਡੀਆ ਦੇ ਉੱਪਰ ਕਰਨੀਆਂ ਚਾਹੀਦੀਆਂ ਜਾਂ ਨਹੀਂ ਕਰਨੀਆਂ ਚਾਹੀਦੀਆਂ, ਇਹ ਵੀ ਅਸੀਂ ਤੁਹਾਡੇ ਨਾਲ ਅੱਜ ਗੱਲਬਾਤ ਕਰ ਰਹੇ ਹਾਂ ਕਿਉਂਕਿ ਅਚਾਨਕ ਹੀ ਆਪਣੀ ਮੁਲਾਕਾਤ ਹੋਈ ਹੈ ਇੱਕ। ਦੇਖੋ, ਕੋਈ ਮਤਭੇਦ ਨਹੀਂ ਜੀ ਕਿਸੇ ਨਾਲ, ਪੰਜਾਬ ਦੀਆਂ ਮੰਗਾਂ ਨੂੰ ਸਮਰਪਿਤ ਹੈ, ਸਾਰੇ ਸਿੱਖ ਕੌਮ ਨੂੰ ਸਮਰਪਿਤ ਹੈ, ਕੋਈ ਕਿਸੇ ਨਾਲ ਮਤਭੇਦ ਨਹੀਂ, ਚਾਹੇ ਕੋਈ ਵੀ ਹੈ, ਕਿਸੇ ਨਾਲ ਕੋਈ ਮਤਭੇਦ ਨਹੀਂ, ਸਾਰਿਆਂ ਨੂੰ ਨਾਲ ਲੈ ਕੇ ਚੱਲਣ ਨੂੰ ਤਿਆਰ ਹੈ। ਤੇ ਸਿੰਘ ਸਾਹਿਬ ਭਾਈ ਜਗਤਾਰ ਸਿੰਘ ਹਵਾਰੇ ਦਾ ਜੋ ਆਦੇਸ਼ ਹੈ ਉਹਦੇ ਤੇ ਕੰਮ ਕਰਾਂਗੇ ਸਾਰੇ। ਆ ਤਾਂ ਹੁਣ ਯਾਰ ਜਿਹੜਾ ਮੋਰਚਾ ਹੈ ਇਹ ਤਾਂ ਸਾਰੇ ਪੰਜਾਬ ਦਾ, ਹਰੇਕ ਬੰਦਾ ਬੰਦੀ ਸਿੰਘਾਂ ਦੀ ਗੱਲ ਕਰਦਾ, ਹਰੇਕ ਬੰਦਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਬੇਅਦਬੀਆਂ ਦੀ ਜਿਹੜੀ ਹੋਈ ਆ ਉਹਦੇ ਇਨਸਾਫ ਦੀ ਮੰਗ ਕਰਦਾ, ਹਰੇਕ ਬੰਦਾ ਇਹ ਕਹਿੰਦਾ ਵੀ ਜਿਹੜੇ ਬੰਦਿਆਂ ਨੇ ਉੱਥੇ ਗੋਲੀ ਚਲਾ ਕੇ ਬੰਦੇ ਮਾਰੇ ਨੇ, ਸਾਡੇ ਬੰਦੇ ਸ਼ਹੀਦ ਕੀਤੇ ਨੇ, ਤੇ ਉਹ ਸਾਰਿਆਂ ਨੂੰ ਇਨਸਾਫ ਮਿਲਣਾ ਚਾਹੀਦਾ। ਹੁਣ ਇਸ ਮਸਲੇ ਤੇ ਇਕੱਠੇ ਹੋਣਾ ਚਾਹੀਦਾ ਸਾਰੀ ਕੌਮ ਨੂੰ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਤੁਹਾਡੇ ਮਾਧਿਅਮ ਰਾਹੀਂ ਕਿ ਸਾਰੇ ਪੰਜਾਬ ਦੇ, ਸਾਰੇ ਪੰਜਾਬ ਨੂੰ ਜਿਹੜੇ ਸਮਰਪਿਤ ਨੇ ਹੋਰਾਂ ਕਮਿਊਨਿਟੀਆਂ 'ਚੋਂ, ਉਹ ਸਾਰੇ ਉਰੇ ਆਉਣ, ਆਪਾਂ ਪੰਜਾਬ ਲਈ, ਸਿੱਖ ਕੌਮ ਲਈ ਇਕੱਠੇ ਹੋ ਕੇ ਸੰਘਰਸ਼ ਵਿੱਢੀਏ। ਔਰ ਸਾਰੇ ਇੱਕ, ਜਿੰਨਾ ਚਿਰ ਇੱਕ ਕੇਸਰੀ ਨਿਸ਼ਾਨ ਸਾਹਿਬ ਥੱਲੇ ਇਕੱਠੇ ਨਹੀਂ ਹੁੰਦੇ, ਬਣਨਾ ਕੁਛ ਨਹੀਂ। ਬੰਦੀ ਸਿੰਘਾਂ ਦੀ ਗੱਲ ਕਰੀਏ, ਬੰਦੀ ਸਿੰਘਾਂ ਦੀ ਗੱਲ ਤਾਂ ਸੁਖਬੀਰ ਬਾਦਲ ਵੀ ਕਰਕੇ ਆਏ ਨੇ, ਉਹ ਵੀ ਕਹਿੰਦੇ ਨੇ, ਗਾ ਕੇ ਕਿਹਾ ਉਹਨਾਂ ਨੇ ਕਿ ਬੰਦੀ ਸਿੰਘਾਂ ਦੀ ਰਿਹਾਈ ਦੇ ਦਿਓ। ਯਾਰ ਕਿਹਦੀ ਗੱਲ ਕਰਦੇ ਹੋ ਤੁਸੀਂ? ਉਹਦਾ ਹਾਸੀ ਆਉਂਦੀ ਆ ਉਹਦਾ ਨਾਂ ਲਏ ਤੇ। ਤਾਂ ਜਦੋਂ ਪਾਵਰ 'ਚ ਦੀ, ਜਦ ਤਾਂ ਭਾਈ ਜਗਤਾਰ ਸਿੰਘ ਹਵਾਰੇ ਨੂੰ ਉਹ ਅੱਤਵਾਦੀ ਦੱਸਦਾ ਹੁੰਦਾ ਸੀ, ਉਹਨਾਂ ਤੋਂ ਕੀ ਆਸ ਰੱਖ ਸਕਦੇ ਆ? ਉਹ ਤਾਂ ਸੱਤਾ ਦੇ ਭੁੱਖੇ ਨੇ ਲੋਕ, ਕੁਰਸੀ ਦੇ ਭੁੱਖੇ ਨੇ, ਭ੍ਰਿਸ਼ਟ ਪਰਿਵਾਰ ਹੈ ਪੰਜਾਬ ਦਾ ਸਭ ਤੋਂ। ਇਹਨਾਂ ਦੀ ਤਾਂ ਉਰੇ ਨਾ ਮੋਰਚਿਆਂ 'ਚ ਇਹੋ ਜਿਹੇ ਵਿਅਕਤੀਆਂ ਦੀ ਤਾਂ ਗੱਲ ਨਾ ਕਰਿਆ ਕਰੋ। ਇਹਨਾਂ ਨੇ ਤਾਂ ਜਿਹੜੀ ਅਕਾਲੀ ਦਲ ਦੀ ਛਵੀ ਤੀ ਨਾ, ਪੰਥਕ ਪਾਰਟੀ ਦੀ, ਪੰਜਾਬ ਨੂੰ ਸਮਰਪਿਤ ਤੀ, ਉਹ ਵੀ ਬਦਨਾਮ ਕਰਕੇ ਧਰਤੀ ਯਾਰ ਬਾਦਲ ਪਰਿਵਾਰ ਨੇ। ਡਿੰਪੇ ਨੇ ਵੀ ਗੱਲ ਕਰੀ ਹੈ, ਕਹਿੰਦੇ ਕਿ ਜਿਹੜੇ ਬੰਦੀ ਸਿੰਘ ਨੇ ਉਹਨਾਂ ਨੂੰ ਰਿਹਾ ਕਰਨਾ ਚਾਹੀਦਾ ਹੈਗਾ। ਸੰਸਦ ਦੇ ਵਿੱਚ ਉਹਨਾਂ ਨੇ ਵੀ ਇੱਕ ਮੁੱਦਾ ਚੁੱਕਿਆ ਸੀਗਾ, ਡਿੰਪੇ ਨੇ, ਜਿਹੜਾ MP ਡਿੰਪਾ ਹੈਗਾ। ਹਾਂਜੀ, ਚੰਗੀ ਗੱਲ ਹੈ ਜੀ, ਜਿਹੜਾ ਬੰਦੀ ਸਿੰਘਾਂ ਦੀ
ਪੰਜਾਬ ਦੇ ਪੱਖ ਦੀ ਗੱਲ ਕਰਦਾ, ਉਹ ਚਾਹੇ ਕੋਈ ਹੈ, ਉਹਦਾ ਸਮਰਥਨ ਕਰਾਂਗੇ ਜੀ ਪੂਰਾ। ਬਾਦਲ ਕੇ ਵੀ ਆ, ਬਾਦਲ ਕੇ ਮੈਂ ਇਹੀ ਗੱਲ ਕਹਿ ਰਿਹਾ ਨਾ ਵੀ ਬਾਦਲ ਕਿਆਂ ਨੇ ਵੀ ਮੁੱਦਾ ਚੁੱਕਿਆ ਸੀ, ਬਾਦਲ ਕੇ ਵੀ ਕਹਿੰਦੇ ਬੰਦੀ ਸਿੰਘ ਰਿਹਾ ਹੋਣੇ ਚਾਹੀਦੇ। ਦੇਖੋ ਬਾਦਲ ਕਿਆ ਨਾ, ਨਾਰਾਜ਼ਗੀ ਇਹ ਹੈ ਕੌਮ ਨੂੰ ਕਿ ਜਦ ਪਾਵਰ 'ਚ ਜੀ ਦੀ ਜਦ ਕਾਤੇ ਨਹੀਂ ਛਡਾਏ ਬੰਦੀ ਸਿੰਘ ਬਈ, ਕਿਉਂਕਿ ਕਾਂਗਰਸ ਵੀ ਪਾਵਰ 'ਚ ਰਹੀ ਆ, ਜਿਹੜਾ ਹਰਦੀਪ ਸਿੰਘ ਡਿੰਪਾ ਹੈਗਾ ਉਹ ਕਾਂਗਰਸ ਦਾ ਬੰਦਾ ਹੈਗਾ, ਕਾਂਗਰਸ ਵੀ ਪਾਵਰ 'ਚ ਰਹੀ। ਕਾਂਗਰਸ ਤੋਂ ਤਾਂ ਆਪਾਂ ਆਸ ਕੀ ਕਰਨੀ ਸੀ, ਪਰ ਜੇ ਤੁਸੀਂ ਉਹ ਜਾਣਦੇ ਹੋ, ਮੈਂ ਤਾਂ ਉਹ ਬੰਦੇ ਨੂੰ ਜਾਣਦਾ ਨਹੀਂ ਵੀ ਕੌਣ ਹੈ ਹਨਾ, ਕਿਉਂਕਿ ਮੈਂ ਤਾਂ ਉਹਨੂੰ ਬੰਦੇ ਨੂੰ ਜਾਣਦਾ ਨਹੀਂ ਵੀ ਕੌਣ ਹੈ, ਪਰ ਇਹ ਆ ਵੀ ਜੇ ਕੋਈ ਪੰਜਾਬ ਦੀ ਬੰਦੀ ਸਿੰਘਾਂ ਦੀ ਗੱਲ ਕਰਦਾ, ਉਹਦਾ ਸਮਰਥਨ ਕਰਦੇ ਆ, ਉਹਦੀ ਜ਼ਮੀਰ ਜਾਗਦੀ ਹੈ, ਤਾਂ ਮਤਲਬ ਇਹ ਕੋਈ ਜ਼ਰੂਰੀ ਥੋੜ੍ਹਾ ਹੈ ਕਿ ਕਾਂਗਰਸ 'ਚ ਸਾਰੇ ਮਾੜੇ ਨੇ ਜਾਂ ਅਕਾਲੀ ਦਲ 'ਚ ਸਾਰੇ ਮਾੜੇ ਨੇ, ਸਾਰੀਆਂ ਪੋਲੀਟੀਕਲ ਪਾਰਟੀਆਂ 'ਚ ਸਾਰੇ ਨਹੀਂ ਮਾੜੇ ਹੁੰਦੇ। ਇਸ ਕਰਕੇ ਜਿਹੜਾ ਪੰਜਾਬ ਦੇ ਪੱਖੀ ਗੱਲ ਕਰਦਾ ਹੈ, ਉਹਦਾ ਧੰਨਵਾਦ ਹੈ ਜੀ, ਉਹ ਚਾਹੇ ਕੋਈ ਕਰੇ ਜੀ। ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਇਸ ਵਕਤ ਭਾਈ ਪਲਵਿੰਦਰ ਸਿੰਘ ਤਲਵਾੜਾ ਮੌਜੂਦ ਸਨ, ਤਾਂ ਅਸੀਂ ਉਹਨਾਂ ਦੇ ਨਾਲ ਮੁਲਾਕਾਤ ਕਰੀ ਆ। ਇਸੇ ਤਰ੍ਹਾਂ ਜਿਹੜੀਆਂ ਮੁਲਾਕਾਤਾਂ ਨੇ ਉਹ ਅਸੀਂ ਕਰਾਂਗੇ। ਅੱਜ ਅਸੀਂ ਮੋਹਾਲੀ ਚੰਡੀਗੜ੍ਹ ਬਾਰਡਰ ਤੇ ਪਹੁੰਚੇ ਹਾਂ, ਕਿਉਂਕਿ ਇੱਕ ਖਾਸ ਜਿਹੜਾ ਕਿ ਮੋਰਚਾ ਲੱਗਿਆ, ਉਸ ਮੋਰਚੇ ਦੇ ਵਿੱਚ ਅਸੀਂ ਗੱਲ ਕਰ ਰਹੇ ਹਾਂ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ, ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ। ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ, ਧੰਨਵਾਦ। ਮੋਰਚੇ 'ਚੋਂ ਚੱਲ ਕੇ ਕੋਈ ਵੀ ਬੰਦਾ ਗੱਲਬਾਤ ਕਰਨ ਲਈ ਸਰਕਾਰ ਨਾਲ ਨਹੀਂ ਜਾਊਗਾ, ਸਰਕਾਰ ਇੱਥੇ ਆਊਗੀ। ਕੋਈ ਵੀ ਜਿਹੜੀ ਗੱਲਬਾਤ ਆ ਉਹ ਬੰਦ ਕਮਰਿਆਂ 'ਚ ਨਹੀਂ ਕੀਤੀ ਜਾਊਗੀ। ਇਹ ਸਿੰਘ ਸਾਹਿਬ ਭਾਈ ਜਗਤਾਰ ਸਿੰਘ ਹਵਾਰੇ ਨੇ ਹਦਾਇਤ ਕਰਤੀ ਹੈ। ਜਦੋਂ ਲੋਕ ਆਉਂਦੇ ਨੇ ਤਾਂ ਉਦੋਂ ਫਿਰ ਮਤਭੇਦ ਨੇ ਜਿਹੜੇ ਉਹ ਸ਼ੁਰੂ ਹੋ ਜਾਂਦੇ ਨੇ ਸਟੇਜਾਂ ਦੇ ਉੱਪਰੋਂ, ਕਾਮਰੇਡ ਵਰਸਸ ਸਿੱਖ ਵਰਸਸ ਕਾਮਰੇਡ। ਫਿਰ ਆਗੂ ਨੇ ਜਿਹੜੇ ਉਹ ਇੱਕ ਸਾਈਡ ਤੇ ਹੋ ਕੇ ਖੜ ਜਾਂਦੇ ਨੇ, ਆਮ ਲੋਕ ਹੁੰਦੇ ਨੇ ਉਹ ਇੱਕ ਸਾਈਡ ਤੇ ਹੋ ਕੇ ਖੜ੍ਹਦੇ ਨੇ। ਅਜਿਹਾ ਕਿਉਂ ਹੁੰਦਾ? ਦਿੱਲੀ ਦੇ ਵਿੱਚ ਕਾਫੀ ਇਹ ਜਿਹੜੇ ਮਤਭੇਦ ਸੀ ਉਹ ਚੱਲਦੇ ਰਹੇ ਨੇ। ਜਿਹੜੇ ਉਹਦੇ ਪ੍ਰਬੰਧਕ ਨੇ, ਅਸੀਂ ਸਾਰੇ ਇਸ ਗੱਲ ਨੂੰ ਰੋਕਾਂਗੇ। ਕੋਈ ਐਸੀ ਗੱਲ ਨਹੀਂ, ਕਿਸੇ ਨਾਲ ਜਾਤੀ, ਕਿਸੇ ਨਾਲ ਧੱਕਾ ਥੋੜ੍ਹਾ ਹੋਊਗਾ ਯਾਰ, ਕਿਸੇ ਦੀ ਬੇਇੱਜ਼ਤੀ ਕਰਨ ਵਾਸਤੇ ਮੋਰਚਾ ਥੋੜ੍ਹਾ ਲਾਇਆ। ਸਮੇਂ ਬਾਅਦ ਫਿਰ ਇਕੱਠੇ ਹੋਏ ਆ ਸਾਰੇ ਲੋਕ, ਕਾਫੀ ਲੋਕਾਂ ਦੇ ਨਾਲ ਗੱਲਬਾਤ ਹੋਈ ਹੋਣੀ ਆ। ਗੱਲਬਾਤ ਇਦਾਂ ਦੀ ਹੋਈ ਹੈ ਕਿਸੇ ਨਾਲ ਮਿਲ ਕੇ, ਜਾਂ ਕਿਸੇ ਨੇ ਤੁਹਾਡੇ ਨਾਲ ਪਰਸਨਲੀ ਗੱਲ ਕਰੀ ਹੋਵੇ ਕਿ ਭਾਈ ਸਰਕਾਰ ਆ ਜਿਹੜੀ ਉਹ ਗਲਤ ਚੁਣੀ ਗਈ ਹੈ? ਜਿਹੜੀ ਸਰਕਾਰ ਹੈ, ਇਹ ਜਿਹੜੇ ਬਣੇ ਨੇ ਸਰਕਾਰ 'ਚ ਭਗਵੰਤ ਮਾਨ ਹੋਣੀ, ਇਹਨਾਂ ਦੀ ਪੰਜਾਬ ਨੂੰ ਕੋਈ ਦੇਣ ਥੋੜ੍ਹੋ ਹੈ। ਜਿਹੜੀਆਂ ਪੰਜਾਬ ਦੀਆਂ ਪੋਲੀਟੀਕਲ ਪਾਰਟੀਆਂ ਸੀਗੀਆਂ, ਸ਼੍ਰੋਮਣੀ ਅਕਾਲੀ ਦਲ ਔਰ ਕਾਂਗਰਸ, ਉਹਨਾਂ ਤੋਂ ਲੋਕ ਦੁਖੀ ਹੋ ਇੰਨੇ ਸੀ, ਉਹਨਾਂ ਤੋਂ ਦੁਖੀ ਹੋ ਕੇ ਇਹਨਾਂ ਨੂੰ ਚੁਣ ਲਿਆ। ਪਹਿਲਾਂ ਤਾਂ ਇਹਨਾਂ ਦੇ ਜਿਹੜੇ ਆਪੇ ਝਾੜੂ ਪਿੰਡਾਂ 'ਚ ਚੱਕੀ ਫਿਰਦੇ ਦੀ ਬਗੈਰ ਮਤਲਬਲੇ ਡੰਡੇ ਪਾ ਕੇ ਵਿੱਚ, ਉਹਨਾਂ ਨੇ ਸਭ ਨੇ ਡੰਡੇ ਕੱਢ ਕੇ ਝਾੜੂ ਸਿੱਟਤੇ, ਉਹ ਆਪਣੇ ਕੰਮਾਂ ਕਾਰਾਂ 'ਚ ਹੋ ਗਏ। ਸਰਕਾਰਾਂ ਨੇ, ਤਿੰਨ ਪਾਰਟੀਆਂ ਨੇ ਪੰਜਾਬ ਦੇ ਵਿੱਚ, ਮੇਨ ਤਿੰਨ ਪਾਰਟੀਆਂ ਨੇ, ਆਮ ਆਦਮੀ ਪਾਰਟੀ, ਅਕਾਲੀ ਦਲ ਤੇ ਕਾਂਗਰਸ। ਇਹ ਤਿੰਨ ਪਾਰਟੀਆਂ ਨੂੰ ਲੋਕਾਂ ਨੇ ਦੇਖ ਲਿਆ, ਲੋਕ ਅੱਕ ਚੁੱਕੇ ਨੇ ਤਿੰਨਾਂ ਪਾਰਟੀਆਂ ਤੋਂ, ਤੁਸੀਂ ਕਹਿ ਰਹੇ ਹੋ। ਪਰ ਫਿਰ ਲੋਕ ਚੁਣਨ ਕਿਹਨੂੰ? ਇਹ ਵੀ ਤਾਂ ਇੱਕ ਸਵਾਲ ਖੜਾ ਹੁੰਦਾ ਨਾ ਨਾਲ ਦੀ ਨਾਲ, ਵੀ ਲੋਕ ਅਸੀਂ ਕੀ ਕਰੀਏ? ਲੋਕਾਂ ਦੇ ਕੋਲ ਇਹ ਸਵਾਲ ਰਹਿ ਜਾਂਦਾ ਕਿ ਅਸੀਂ ਕੀ ਕਰੀਏ। ਬੰਦੀ ਸਿੰਘਾਂ ਦੀ ਗੱਲ ਤਾਂ ਸੁਖਬੀਰ ਬਾਦਲ ਵੀ ਕਰਕੇ ਆਏ ਨੇ, ਉਹ ਵੀ ਕਹਿੰਦੇ ਨੇ, ਗਾ ਕੇ ਕਿਹਾ ਉਹਨਾਂ ਨੇ ਕਿ ਬੰਦੀ ਸਿੰਘਾਂ ਦੀ ਰਿਹਾਈ ਦੇ ਦਿਓ। ਯਾਰ ਕਿਹਦੀ ਗੱਲ ਕਰਦੇ ਹੋ ਤੁਸੀਂ? ਉਹਦਾ ਹਾਸੀ ਆਉਂਦੀ ਆ ਉਹਦਾ ਨਾਂ ਲਏ ਤੇ। ਤਾਂ ਸੋ ਅਸੀਂ ਅੱਜ ਫੇਰ ਇੱਥੇ ਪਹੁੰਚਾਂਗੇ ਮੋਹਾਲੀ ਦੇ ਵਿੱਚ, ਤਾਂ ਸਾਡੇ ਨਾਲ ਅੱਜ ਪਲਵਿੰਦਰ ਸਿੰਘ ਤਲਵਾੜਾ ਜੀ ਮੌਜੂਦ ਰਹਿਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਮੋਰਚੇ ਦੀ ਗੱਲ ਕਰਾਂਗੇ। ਅੱਜ ਫੇਰ ਇੱਕ ਮੋਰਚਾ ਲਗਾਇਆ ਗਾ, ਤਾਂ ਇਸ ਮੋਰਚੇ ਨੂੰ ਕਿਵੇਂ ਦੇਖਦੇ ਹੋ? ਕਿੱਥੇ ਜੇ ਪਹੁੰਚਿਆ ਮੋਰਚਾ? ਕਿੰਨੀ ਕੁ ਗੱਲਬਾਤ ਆ ਜਿਹੜੀ ਉਹ ਸਰਕਾਰ ਦੇ ਨਾਲ ਹੋਈ ਆ, ਤੇ ਕਿੰਨੀ ਕੁ ਗੱਲਬਾਤ ਆ ਜਿਹੜੀ ਉਹ ਲੋਕਾਂ ਦੇ ਨਾਲ ਹੋਈ ਆ? ਦੇਖੋ ਹਾਲੇ ਤਾਂ ਤੀਜਾ ਦਿਨ ਹੈ ਮੋਰਚੇ ਦਾ, ਹਨਾ। ਇਹ ਲੰਬੀ ਲੜਾਈ ਹੈ, ਤੇ ਕਿੰਨਾ ਸਮਾਂ ਲੱਗਦਾ ਇਹਦੇ ਵਾਸਤੇ ਤਾਂ ਸਰਕਾਰ ਨੇ ਦੇਖਣਾ ਹੈ। ਤੇ ਇਹ ਹੈ ਵੀ ਤੁਹਾਡੇ ਇੱਕ ਮਾਧਿਅਮ ਰਾਹੀਂ ਮੈਂ ਬੇਨਤੀ ਕਰਨੀ ਚਾਹੁੰਦਾ ਸਾਰੀ ਸਿੱਖ ਸੰਗਤ ਨੂੰ, ਰਾਗੀ ਢਾਡੀ ਨੇ ਜਿਹੜੇ ਆਪਣੇ, ਉਹਨਾਂ ਨੂੰ, ਕੀਰਤਨੀਏ ਨੇ ਉਹਨਾਂ ਨੂੰ, ਸੰਤ ਸਮਾਜ ਹੈ ਉਹਨਾਂ ਨੂੰ, ਤੇ ਜਿਹੜੇ ਆਪਣੇ ਕਵੀਸ਼ਰ ਨੇ ਉਹਨਾਂ ਨੂੰ, ਗੁਰਦੁਆਰਾ ਕਮੇਟੀਆਂ ਨੂੰ, ਪੰਚਾਇਤਾਂ ਨੂੰ, ਸਾਰੀ ਸਿੱਖ ਸੰਗਤ ਨੂੰ, ਕਿ ਸਾਰੀਆਂ ਪੋਲੀਟੀਕਲ ਪਾਰਟੀਆਂ ਨੇ ਜਿਹੜੀਆਂ, ਸਾਰੀਆਂ ਛੋਟੀਆਂ ਜਥੇਬੰਦੀਆਂ ਨੇ ਜਿਹੜੀਆਂ ਸਿੱਖਾਂ ਦੀਆਂ, ਉਹਨਾਂ ਨੂੰ, ਜਿਹੜਾ ਗੈਰ ਸਿੱਖ ਵੀ ਇੱਥੋਂ ਦੇ, ਕੱਲ੍ਹ ਅਸੀਂ ਦੇਖਿਆ ਕਿ ਹਿੰਦੂ ਭਾਈਚਾਰਾ ਬਹੁਤ ਵੱਡੀ ਗਿਣਤੀ 'ਚ ਆਇਆ ਕੱਲ੍ਹ ਸ਼ਾਮ ਨੂੰ, ਤੇ ਉਹਨਾਂ ਨੇ ਵੀ ਇਸ ਮੋਰਚੇ ਦਾ ਸਮਰਥਨ ਕੀਤਾ। ਪਰ ਹੁਣ ਇਹ ਹੈ ਵੀ ਜਿਵੇਂ ਆਪਾਂ ਕਿਸਾਨੀ ਦਾ ਮੋਰਚਾ ਸਾਰਿਆਂ ਨੇ ਇਕੱਠੇ ਹੋ ਕੇ ਲੜਿਆ ਸੀ, ਪਹਿਲਾਂ ਤਾਂ ਇਹਦੇ ਵਿੱਚ ਆਪਾਂ ਸ਼ਮੂਲੀਅਤ ਹੈ ਜਿਹੜੀ ਉਹ ਵੱਧ ਕਰੀਏ, ਸਾਰੀ ਸਿੱਖ ਸੰਗਤ ਜੇ ਸ਼ਮੂਲੀਅਤ ਕਰੇ, ਖਾਸ ਕਰਕੇ ਨੌਜਵਾਨੀ ਨੂੰ ਬੇਨਤੀ ਕਰਦੇ ਆ ਕਿ ਤੁਸੀਂ ਆਓ, ਆ ਕੇ ਆਪਾਂ ਮੋਰਚਾ, ਸਾਰੇ ਪੰਥ ਦਾ ਸਾਂਝਾ ਮੋਰਚਾ ਹੈ, ਕੌਮ ਦਾ ਸਾਂਝਾ ਮੋਰਚਾ, ਔਰ ਬੜੀ ਪਾਰਦਰਸ਼ਤਾ ਨਾਲ ਇਹ ਮੋਰਚਾ ਚੱਲੂਗਾ। ਜਿਵੇਂ ਸਿੰਘ ਸਾਹਿਬ ਭਾਈ ਜਗਤਾਰ ਸਿੰਘ ਹਵਾਰੇ ਨੇ ਕਿਹਾ, ਮੋਰਚੇ 'ਚੋਂ ਚੱਲ ਕੇ ਕੋਈ ਵੀ ਬੰਦਾ ਗੱਲਬਾਤ ਕਰਨ ਲਈ ਸਰਕਾਰ ਨਾਲ ਨਹੀਂ ਜਾਊਗਾ, ਸਰਕਾਰ ਇੱਥੇ ਆਊਗੀ।
ਕੋਈ ਵੀ ਜਿਹੜੀ ਗੱਲਬਾਤ ਆ ਉਹ ਬੰਦ ਕਮਰਿਆਂ 'ਚ ਨਹੀਂ ਕੀਤੀ ਜਾਊਗੀ। ਇਹ ਸਿੰਘ ਸਾਹਿਬ ਭਾਈ ਜਗਤਾਰ ਸਿੰਘ ਹਵਾਰੇ ਨੇ ਹਦਾਇਤ ਕਰਤੀ ਹੈ। ਤੁਸੀਂ ਗੱਲ ਕਰ ਰਹੇ ਹੋ ਕਿ ਸਿੰਘ ਸਾਹਿਬ ਦੀ ਹਦਾਇਤ ਹੋਈ ਆ ਕੋਈ ਵੀ ਗੱਲ ਬੰਦ ਕਮਰਿਆਂ 'ਚ ਨਹੀਂ ਹੋਊਗੀ। ਤੁਸੀਂ ਅਪੀਲ ਕਰ ਰਹੇ ਹੋ ਲੋਕਾਂ ਨੂੰ ਕਿ ਜਿਵੇਂ ਕਿਸਾਨੀ ਅੰਦੋਲਨ ਦਾ ਮੋਰਚਾ ਚੱਲਿਆ, ਲੋਕ ਇੱਥੇ ਪਹੁੰਚਣ। ਜਦੋਂ ਲੋਕ ਆਉਂਦੇ ਨੇ ਤਾਂ ਉਦੋਂ ਫਿਰ ਮਤਭੇਦ ਨੇ ਜਿਹੜੇ ਉਹ ਸ਼ੁਰੂ ਹੋ ਜਾਂਦੇ ਨੇ ਸਟੇਜਾਂ ਦੇ ਉੱਪਰੋਂ, ਕਾਮਰੇਡ ਵਰਸਸ ਸਿੱਖ, ਸਿੱਖ ਵਰਸਸ ਕਾਮਰੇਡ। ਫਿਰ ਆਗੂ ਨੇ ਜਿਹੜੇ ਉਹ ਇੱਕ ਸਾਈਡ 'ਤੇ ਹੋ ਕੇ ਖੜ੍ਹ ਜਾਂਦੇ ਨੇ, ਆਮ ਲੋਕ ਹੁੰਦੇ ਨੇ ਉਹ ਇੱਕ ਸਾਈਡ 'ਤੇ ਹੋ ਕੇ ਖੜ੍ਹਦੇ ਨੇ। ਅਜਿਹਾ ਕਿਉਂ ਹੁੰਦਾ? ਦਿੱਲੀ ਦੇ ਵਿੱਚ ਕਾਫੀ ਇਹ ਜਿਹੜੇ ਮਤਭੇਦ ਸੀ ਉਹ ਚੱਲਦੇ ਰਹੇ ਨੇ। ਨਹੀਂ, ਉਰੇ ਕੋਈ ਐਸੀ ਗੱਲ ਨਹੀਂ ਹੈਗੀ। ਕੱਲ ਦੇਖੋ ਪ੍ਰੋਫੈਸਰ ਮਨਜੀਤ ਸਿੰਘ ਆ ਜਿਹੜਾ ਉਹ ਬੋਲ ਕੇ ਗਿਆ, ਕਿਸੇ ਨੇ ਵਿਰੋਧਤਾ ਨਹੀਂ ਕੀਤੀ। ਹੁਣ ਤਾਂ ਇੱਕ ਵੱਡਾ ਮੋਰਚਾ ਹੈ, ਆਰ ਪਾਰ ਦੀ ਲੜਾਈ ਵਾਲਾ ਹੈ। ਜਿਹੜੀਆਂ 4 ਮੰਗਾਂ ਨੇ, ਵੱਡੀਆਂ ਮੰਗਾਂ ਪੰਜਾਬ ਦੀਆਂ, ਉਹ ਮਨਾਉਣ ਵਾਸਤੇ ਹੈ। ਔਰ ਉਹ ਜਿਹੜਾ ਵੀ ਸਿੱਖ ਸੁਹਿਰਦ ਹੈ, ਚਾਹੇ ਗੈਰ ਸਿੱਖ ਵੀ ਹੈ, ਜਿਹੜਾ ਸਮਝਦਾ ਇਹ ਗੱਲ ਵੀ ਇਹ ਜਿਹੜੀਆਂ ਮੰਗਾਂ ਨੇ ਬਿਲਕੁਲ ਜਾਇਜ਼ ਨੇ, ਉਹਨਾਂ ਨੂੰ ਆਉਣਾ ਚਾਹੀਦਾ। ਤੇ ਉਰੇ ਜੇ ਕੋਈ ਐਸੀ ਗੱਲ ਹੋਊਗੀ ਤਾਂ ਜਿਹੜੇ ਉਰੇ ਪ੍ਰਬੰਧਕ ਨੇ, ਅਸੀਂ ਸਾਰੇ ਇਸ ਗੱਲ ਨੂੰ ਰੋਕਾਂਗੇ। ਕੋਈ ਐਸੀ ਗੱਲ ਨਹੀਂ, ਕਿਸੇ ਨਾਲ ਜਾਤ ਦੀ, ਕਿਸੇ ਨਾਲ ਧੱਕਾ ਥੋੜ੍ਹਾ ਹੋਊਗਾ ਯਾਰ। ਕਿਸੇ ਦੀ ਬੇਇੱਜ਼ਤੀ ਕਰਨ ਵਾਸਤੇ ਮੋਰਚਾ ਥੋੜ੍ਹਾ ਲਾਇਆ। ਮੋਰਚਾ ਤਾਂ ਇੰਡੀਅਨ ਸਟੇਟ ਦੇ ਖਿਲਾਫ ਹੈ, ਨਾ ਕਿ ਇੱਕ ਦੂਏ ਦੇ ਆਪਸ ਵਿੱਚ ਇੱਕ ਦੂਏ ਤੇ ਚਿੱਕੜ ਉਛਾਲਣ ਲਈ ਨਹੀਂ ਇਹ ਹੈਗਾ ਮੋਰਚਾ। ਨਾ ਇੱਥੇ ਕਿਸੇ ਨੂੰ ਉਛਾਲਣ ਦਿੱਤਾ ਜਾਵੇ। ਤਾਂ ਕਰਕੇ ਸਵਾਲ ਕਰਿਆ ਤੁਹਾਡੇ ਨਾਲ। ਦਿੱਲੀ ਮੋਰਚੇ ਦੇ ਵਿੱਚ ਕਾਫੀ ਇੱਕ ਦੂਜੇ ਦੇ ਉੱਪਰ ਚਿੱਕੜ ਉਛਾਲਿਆ ਗਿਆ। ਜਦੋਂ ਮੋਰਚੇ ਲੰਮਾ ਸਮਾਂ ਜਾਂ ਵੱਡੇ ਹੋ ਜਾਂਦੇ ਨੇ, ਉਦੋਂ ਆਗੂਆਂ ਨੂੰ ਇਹ ਲੱਗਣ ਲੱਗ ਜਾਂਦਾ ਕਿ ਸਾਡੇ ਤੋਂ ਬਿਨਾਂ ਦੇ ਮੋਰਚੇ ਚੱਲੇ ਹੀ ਨਹੀਂ ਹੈਗੇ, ਨਾ ਹੀ ਚੱਲਣ। ਉਹਦਾ ਕਾਰਨ ਇਹ ਸੀ ਜੀ, ਜਿਹੜੀਆਂ ਕਿਸਾਨ ਜਥੇਬੰਦੀਆਂ ਦੇ ਆਗੂ ਸੀ ਉਹ ਪੋਲੀਟਿਕਸ ਕੱਢਣੀ ਚਾਹੁੰਦੇ ਸੀ, ਤੇ ਫਿਰ ਉਹਨਾਂ ਦਾ ਹਸ਼ਰ ਕੀ ਹੋਇਆ ਉਹ ਆਪਾਂ ਦੇਖ ਹੀ ਲਿਆ ਸਾਰਾ ਕੁਝ, ਹੈ ਨਾ। ਜਿਹੜਾ ਵੀ ਵਿਅਕਤੀ ਪੰਥਕ ਮੋਰਚਿਆਂ 'ਚੋਂ ਜਾਂ ਵੱਡੇ ਮੋਰਚਿਆਂ 'ਚੋਂ, ਪੰਜਾਬ ਦੇ ਮੋਰਚਿਆਂ 'ਚੋਂ ਸਿਆਸਤ ਕੱਢਣ ਦੀ ਕੋਸ਼ਿਸ਼ ਕਰਦਾ ਨਿੱਜ ਦੀ, ਫਿਰ ਉਹ ਉਹੀ ਹਾਲ ਹੁੰਦਾ ਜਿਹੜਾ ਰਾਜੇ ਵਾਲਾ ਉਹਨਾਂ ਦਾ ਹੋਇਆ। ਪਰ ਫਿਰ ਵੀ ਵੱਡੇ ਪੰਥਕ ਹਿੱਤਾਂ ਲਈ ਆਪਾਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਤੁਸੀਂ ਉਰੇ ਆਓ, ਚਾਹੇ ਕੋਈ ਵੀ ਹੈ ਪੰਜਾਬ ਪੱਖੀ, ਕਿ ਆਪਾਂ ਜਿਹੜਾ ਬਿਗਲ ਵਜਾਇਆ ਸੰਘਰਸ਼ ਦਾ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਭਾਈ ਜਗਤਾਰ ਸਿੰਘ ਹਵਾਰਾ ਦੇ ਦਿਸ਼ਾ ਨਿਰਦੇਸ਼ਾਂ ਤੇ ਹਾਲੇ ਤੱਕ ਇਹ ਸੰਗਤ ਚਲਾ ਰਹੀ ਹੈ ਮੋਰਚਾ। ਹਾਲੇ ਤੱਕ ਕੋਈ ਉਰੇ ਲੀਡਰ ਮੋਰਚਾ ਨਹੀਂ ਚਲਾ ਰਿਹਾ। ਕਿਸਾਨੀ ਸੰਘਰਸ਼ ਵੀ ਜਿਹੜਾ ਆਪਾਂ ਜਿੱਤੇ ਆ ਨਾ, ਜੇ ਉਹ ਲੀਡਰਾਂ ਦੇ ਹੱਥ 'ਚ ਹੁੰਦਾ ਤਾਂ ਉਹ ਜਿੱਤਿਆ ਨਹੀਂ ਸੀ ਜਾਣਾ। ਫਿਰ ਤਾਂ ਉਹਨਾਂ ਨੇ ਆਪਾਂ ਨੂੰ ਸ਼ੰਭੂਏ ਬਿਠਾ ਦੇਣਾ ਦੀ ਰਾਜੇਵਾਲ, ਉਹਨਾਂ ਨੇ ਜਿੰਨੇ ਵੀ ਇਹਨਾਂ ਦੇ ਲੀਡਰ ਸੀ। ਇਹ ਤਾਂ ਜਦ ਸੰਗਤ ਦੇ ਹੱਥ 'ਚ ਹੁੰਦਾ ਸਾਰਾ ਕੁਝ, ਸੰਗਤ ਆਪ ਕਰਦੀ ਹੈ, ਤੇ ਸੰਗਤ ਹੀ ਹੁਣ ਇਹ ਮੋਰਚਾ ਲੜ ਰਹੀ ਹੈ, ਤੇ ਸੰਗਤ ਹੀ ਸੰਘਰਸ਼ ਕਰ ਰਹੀ ਹੈ। ਤੇ ਉਰੇ ਕਿਸੇ ਨਾਲ ਜਾਤੀ, ਕਿਸੇ ਦੇ ਖਿਲਾਫ ਨਹੀਂ ਕੋਈ ਗੱਲ ਕਰੀ ਜਾਊਗੀ। ਕਾਫੀ ਸਮੇਂ ਬਾਅਦ ਫਿਰ ਇਕੱਠੇ ਹੋਏ ਆ ਸਾਰੇ ਲੋਕ, ਕਾਫੀ ਲੋਕਾਂ ਦੇ ਨਾਲ ਗੱਲਬਾਤ ਹੋਈ ਹੋਣੀ ਆ। ਗੱਲਬਾਤ ਇਦਾਂ ਦੀ ਹੋਈ ਹੈ ਕਿਸੇ ਨਾਲ ਮਿਲ ਕੇ, ਜਾਂ ਕਿਸੇ ਨੇ ਤੁਹਾਡੇ ਨਾਲ ਪਰਸਨਲੀ ਗੱਲ ਕਰੀ ਹੋਵੇ ਕਿ ਭਾਈ ਸਰਕਾਰ ਆ ਜਿਹੜੀ ਉਹ ਗਲਤ ਚੁਣੀ ਗਈ ਆ? ਬਿਲਕੁਲ ਜੀ, ਸਾਰਾ ਪੰਜਾਬ ਤਰਾਹ ਕਰਦਾ ਹੈ। ਇਹਦਾ ਕਾਰਨ ਹੈ ਇਹ ਜਿਹੜੀ ਸਰਕਾਰ ਹੈ, ਇਹ ਜਿਹੜੇ ਬਣੇ ਨੇ ਸਰਕਾਰ 'ਚ ਭਗਵੰਤ ਮਾਨ ਹੋਣੀ, ਇਹਨਾਂ ਦੀ ਪੰਜਾਬ ਨੂੰ ਕੋਈ ਦੇਣ ਥੋੜ੍ਹੋ ਹੈ। ਜਿਹੜੀਆਂ ਪੰਜਾਬ ਦੀਆਂ ਪੋਲੀਟੀਕਲ ਪਾਰਟੀਆਂ ਸੀਗੀਆਂ, ਸ਼੍ਰੋਮਣੀ ਅਕਾਲੀ ਦਲ ਔਰ ਕਾਂਗਰਸ, ਉਹਨਾਂ ਤੋਂ ਲੋਕ ਦੁਖੀ ਹੋ ਇੰਨੇ ਸੀ, ਉਹਨਾਂ ਤੋਂ ਦੁਖੀ ਹੋ ਕੇ ਇਹਨਾਂ ਨੂੰ ਚੁਣ ਲਿਆ ਵੀ ਇੱਕ ਬਦਲ ਇਹ ਹੈ, ਇਹਨੂੰ ਵੀ ਦੇਖ ਲਈਏ। ਹੋਰ ਕੋਈ ਪੰਥਕ ਬਦਲ ਉਹਨਾਂ ਨੂੰ ਨਜ਼ਰ ਨਹੀਂ ਸੀ ਆਉਂਦਾ। ਹੁਣ ਤੁਸੀਂ ਦੇਖੋ ਵੀ ਸੰਗਰੂਰ ਚੋਣ ਦੇ ਵਿੱਚ ਇਹ ਲੋਕਾਂ ਦੇ ਮੂੰਹਾਂ ਤੋਂ ਲੈ ਗਏ ਝਾੜੂ ਵਾਲੇ, ਤੇ ਹੁਣ ਤਾਂ ਬੁਰਾ ਹਾਲ ਹੈ। ਪਹਿਲਾਂ ਤਾਂ ਇਹਨਾਂ ਦੇ ਜਿਹੜੇ ਆਪ ਇਹ ਝਾੜੂ ਪਿੰਡਾਂ 'ਚ ਚੱਕੀ ਫਿਰਦੇ ਦੀ ਬਗੈਰ ਮਤਲਬਲੇ ਡੰਡੇ ਪਾ ਕੇ ਵਿੱਚ, ਉਹਨਾਂ ਨੇ ਸਭ ਨੇ ਡੰਡੇ ਕੱਢ ਕੇ ਝਾੜੂ ਸਿੱਟਤੇ, ਉਹ ਆਪਣੇ ਕੰਮਾਂ ਕਾਰਾਂ 'ਚ ਹੋ ਗਏ। ਹੁਣ ਤਾਂ ਇੱਕ ਐਮਐਲਏ ਨਾ ਥੋੜੇ ਜਿਹੇ ਬੰਦੇ ਨੇ, ਉਹੀ ਜਿਹੜੇ ਕਰਪਟ ਜਿਹਾ ਸਿਸਟਮ ਹੈ, ਪਹਿਲਾਂ ਜਿਵੇਂ ਕਾਂਗਰਸ ਵੇਲੇ ਸੀ, ਅਕਾਲੀ ਦਲ ਵੇਲੇ ਸੀ, ਹੁਣ ਤਾਂ ਉਹੀ ਚੱਲਦਾ ਰਿਹਾ। ਹੁਣ ਤਾਂ ਇਹਨਾਂ ਦੇ ਬੰਦੇ 4 ਪੈਸੇ ਇਕੱਠੇ ਕਰਨ ਲੱਗੇ ਹੋਏ ਨੇ। ਮੈਨੂੰ ਅੱਜ ਇੱਕ ਉਰੇ ਸਿੰਘ ਦੱਸਦਾ ਸੀ ਵੀ ਰਾਜਪੁਰੇ ਦੀ ਐਮਐਲਏ ਆ ਜਿਹੜੀ, ਉਹ ਬੀਬੀ ਹੈ ਕੋਈ, ਉਹ ਆਪ ਵੀ ਤੇ ਉਹਦੇ ਘਰ ਵਾਲਾ ਵੀ, ਉਹ ਪੈਸੇ ਇਕੱਠੇ ਕਰਨ ਤੇ ਲੱਗੇ ਹੋਏ ਨੇ। ਘਨੌਰ ਤੋਂ ਬੜਾ ਵਧੀਆ ਮੁੰਡਾ ਸੀ, ਕਬੱਡੀ ਖੇਲਦਾ ਹੁੰਦਾ ਸੀ, ਗੁਰਲਾਲ ਸਿੰਘ ਘਨੌਰ। ਉਰੇ ਕੱਲ ਘਨੌਰ ਤੋਂ ਕਾਫੀ ਵੱਡੀ ਗਿਣਤੀ 'ਚ ਸੰਗਤ ਆਈ ਸੀ। ਉਹ ਵੀ ਇਹ ਗੱਲ ਕਹਿ ਕੇ ਗਈ ਆ ਕਿ ਉਹ ਵੀ ਕਰਪਸ਼ਨ ਕਰ ਰਿਹਾ, ਔਰ ਇਹ ਸਾਰੇ ਹੀ ਕਰ ਰਹੇ ਨੇ। ਇਹਦਾ ਕਾਰਨ ਇਹ ਹੈ, ਸਭ ਤੋਂ ਵੱਡੇ ਪੱਧਰ ਤੇ ਜਿਹੜੀ ਕਰਪਸ਼ਨ ਸ਼ੁਰੂ ਹੋਈ ਹੈ, ਉਹਦਾ ਕਾਰਨ ਇਹ ਹੈ ਵੀ ਇਹਨਾਂ ਨੂੰ ਲੱਗ ਰਿਹਾ ਵੀ ਅਸੀਂ ਮੁੜ ਕੇ ਕਦੇ ਨਹੀਂ ਆਉਣਾ ਹੁਣ ਪੰਜਾਬ 'ਚ, ਔਰ ਇਹਨਾਂ ਨੇ ਆਉਣਾ ਵੀ ਹੈ ਨਹੀਂ ਕੋਈ। ਪੰਜਾਬ ਜਿਹੜੇ ਦੇਖੋ ਤੁਸੀਂ ਮਸਲਿਆਂ ਦੀ ਗੱਲ ਹੈ, ਪੰਜਾਬ ਦੇ ਜਿੱਡੇ ਆਜ਼ਾਦੀ ਤੋਂ ਬਾਅਦ ਵੱਡੇ ਮਸਲੇ ਨੇ, ਉਹ ਨਾ ਅਕਾਲੀ ਦਲ ਨੇ ਹੱਲ ਕਰੇ ਨੇ, ਨਾ ਕਾਂਗਰਸ ਨੇ, ਤੇ ਨਾ ਝਾੜੂ ਨੇ। ਪੰਜਾਬ ਦੀ ਜਿਹੜੀ ਸੰਗਤ ਹੈ, ਪੰਜਾਬ ਦੇ ਲੋਕਾਂ ਨੂੰ ਆਟਾ ਦਾਲ, ਬਿਜਲੀ 100-200 ਯੂਨਿਟ 1000 ਰੁਪਈਏ 'ਚ ਇਹਨਾਂ 'ਚ ਉਲਝਾਉਣਾ ਚਾਹੁੰਦੇ ਨੇ। 4 ਲੱਖ ਕਰੋੜ ਦੇ ਲਗਭਗ ਤਾਂ ਕਰਜ਼ਾ ਹੈ ਪੰਜਾਬ ਸਿਰ। ਸਹੂਲਤਾਂ ਇਹਨਾਂ ਨੇ ਕਿੱਥੋਂ ਦੇਣੀਆਂ ਨੇ?
ਇਸ ਕਰਕੇ ਜਿਹੜੀਆਂ ਪੰਜਾਬ ਦੀਆਂ ਵੱਡੀਆਂ ਮੰਗਾਂ ਨੇ ਆਜ਼ਾਦੀ ਤੋਂ ਲੈ ਕੇ ਅੱਜ ਤੱਕ ਜਿਉਂ ਦੀਆਂ ਤਿਉਂ ਨੇ, ਜਿਵੇਂ ਚੰਡੀਗੜ੍ਹ ਦਾ ਮਸਲਾ ਹੈ, ਪੰਜਾਬ ਦੇ ਪਾਣੀਆਂ ਦਾ ਮਸਲਾ ਹੈ, ਬਿਜਲੀ ਦਾ ਮਸਲਾ ਹੈ, ਬੰਦੀ ਸਿੰਘਾਂ ਦਾ ਮਸਲਾ ਹੈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਬੇਅਦਬੀਆਂ 2015 ਤੋਂ ਲਗਾਤਾਰ ਹੋ ਰਹੀਆਂ ਨੇ, ਉਹਨਾਂ ਵਾਸਤੇ ਇਨਸਾਫ ਚਾਹੀਦਾ। ਇਹ ਵੱਡੇ ਮਸਲੇ ਨੇ, ਉਹਨਾਂ ਨੂੰ ਤਾਂ ਨਾ ਅਕਾਲੀ ਦਲ ਨੇ, ਨਾ ਕਾਂਗਰਸ ਨੇ, ਤੇ ਨਾ ਹੁਣ ਇਹ, ਉਹਨਾਂ ਨੂੰ ਤਾਂ ਛੂੰਹਦੇ ਤੱਕ ਵੀ ਨਹੀਂ। ਉਹਦਾ ਕਾਰਨ ਹੈ ਕਿ ਸਾਰੇ ਇੰਡੀਅਨ ਸਟੇਟ ਦੇ ਹੱਥ ਟੋਕੇ ਨੇ, ਇਹਨਾਂ ਦੀਆਂ ਕਿਸੇ ਦੀਆਂ ਲੱਤਾਂ 'ਚ ਜਾਨ ਨਹੀਂ ਹੈਗੀ ਕਿ ਸੈਂਟਰ ਸਰਕਾਰ ਨੂੰ ਇਹ ਕਹਿ ਸਕਣ ਵੀ ਮਸਲੇ ਤਾਂ ਆਹ ਨੇ, ਤੁਸੀਂ ਸਾਨੂੰ ਯਾਰ ਆਟਾ ਦਾਲ ਝਲਜਾਈ ਫਿਰਦੇ ਹੋ। ਇਸ ਕਰਕੇ ਜਿਹੜੀਆਂ ਸਰਕਾਰਾਂ ਨੇ, 3 ਪਾਰਟੀਆਂ ਨੇ ਪੰਜਾਬ ਦੇ ਵਿੱਚ, ਮੇਨ 3 ਪਾਰਟੀਆਂ ਨੇ, ਆਮ ਆਦਮੀ ਪਾਰਟੀ, ਅਕਾਲੀ ਦਲ ਤੇ ਕਾਂਗਰਸ। ਇਹ 3 ਪਾਰਟੀਆਂ ਨੂੰ ਲੋਕਾਂ ਨੇ ਦੇਖ ਲਿਆ, ਲੋਕ ਅੱਕ ਚੁੱਕੇ ਨੇ 3 ਪਾਰਟੀਆਂ ਤੋਂ, ਤੁਸੀਂ ਕਹਿ ਰਹੇ ਹੋ। ਪਰ ਫਿਰ ਲੋਕ ਚੁਣਨ ਕਿਹਨੂੰ? ਇਹ ਵੀ ਤਾਂ ਇੱਕ ਸਵਾਲ ਖੜਾ ਹੁੰਦਾ ਨਾ ਨਾਲ ਦੀ ਨਾਲ, ਵੀ ਲੋਕ ਅਸੀਂ ਕੀ ਕਰੀਏ? ਲੋਕਾਂ ਦੇ ਕੋਲ ਇਹ ਸਵਾਲ ਰਹਿ ਜਾਂਦਾ ਕਿ ਅਸੀਂ ਕੀ ਕਰੀਏ। ਦੇਖੋ, ਇਹਦੇ ਵਾਸਤੇ ਜਿਹੜੇ ਸਾਡੇ ਬਹੁਤ ਵਧੀਆ ਲੀਡਰ ਨੇ, ਜਿਹੜੇ ਸੰਘਰਸ਼ਾਂ 'ਚ ਰਹੇ ਨੇ, ਜਿਨ੍ਹਾਂ ਤੇ ਕੌਮ ਅੱਜ ਵੀ ਇਤਬਾਰ ਕਰਦੀ ਹੈ, ਇਹ ਕਿਤੇ ਨਾ ਕਿਤੇ ਗੱਲ ਦੇ ਜ਼ਿੰਮੇਵਾਰ ਨੇ। ਉਹ ਪਤਾ ਕਾਹਤੇ, ਜਿਹਦੇ ਮਗਰ ਸੰਗਤ ਲੱਗਦੀ ਹੈ, ਜਿਹਦੇ ਤੇ ਸੰਗਤ ਲੱਗਦਾ ਵੀ ਹੁਣ ਇਤਬਾਰ ਕਰੂਗੀ, ਉਹੀ ਲੀਡਰ ਸਭ ਤੋਂ ਪਹਿਲਾਂ ਇਹ ਕਹਿੰਦਾ, ਲਓ ਜੀ ਮੈਂ ਚੋਣਾਂ 'ਚ ਹਿੱਸਾ ਨਹੀਂ ਲਊਂਗਾ, ਮੈਂ ਕਿਸੇ ਇਹਨਾਂ ਦੇ ਸਿਸਟਮ ਦਾ ਹਿੱਸਾ ਨਹੀਂ ਬਣੂੰਗਾ। ਜਿੰਨਾ ਚਿਰ ਪੰਜਾਬ ਇੱਕ ਪੰਜਾਬ ਪੱਖੀ, ਪੰਥ ਪੱਖੀ ਆਪ ਦੀ ਸਿਆਸਤ ਖੜੀ ਨਹੀਂ ਕਰਦਾ, ਉਨਾ ਚਿਰ ਪੰਜਾਬ ਦਾ, ਲੋਕਾਂ ਦਾ ਭਲਾ ਨਹੀਂ ਹੋਣਾ। ਚਾਹੇ ਲੱਖ ਕੋਈ ਜਿਵੇਂ ਮਰਜ਼ੀ ਘੋੜੇ ਭਜਾਈ ਜਾਇਓ, ਕੱਲਾ ਕੱਲਾ ਕੋਈ ਭਜਾਈ ਜਾਵੇ, ਕਿਸੇ ਦੀ ਕੋਈ ਸੁਣਵਾਈ ਨਹੀਂ ਹੋਣੀ, ਕਿਸੇ ਨੇ ਬੇਰਾਂ ਵੱਟੇ ਨਹੀਂ ਪੁੱਛਣਾ। ਇਕੱਠੇ ਹੋ ਕੇ ਇੱਕ ਪੰਜਾਬ ਪੱਖੀ, ਇੱਕ ਕੌਮ ਪੱਖੀ ਸਿਆਸਤ ਖੜੀ ਕਰਨੀ ਪੈਣੀ ਹੈ। ਔਰ ਹੁਣ ਮੈਨੂੰ ਲੱਗ ਰਿਹਾ ਕਿ ਪੰਜਾਬ ਦੀ ਨੌਜਵਾਨੀ, ਬੜੇ ਪੜ੍ਹੇ ਲਿਖੇ ਨੌਜਵਾਨ, ਉਰੇ ਮੈਂ ਦੇਖਿਆ ਅਨੰਦਪੁਰ ਸਾਹਿਬ ਵੀ ਇੱਕ ਵਿਚਾਰ ਗੋਸ਼ਟੀ ਹੋਈ ਸੀ, ਭਾਈ ਦਲਜੀਤ ਸਿੰਘ ਉਹਨਾਂ ਨੇ ਕਰੀ ਸੀ। ਉਹ ਤੋਂ ਬਾਅਦ ਵੀ ਉਰੇ 3 ਦਿਨ ਦੇ ਉਰੇ ਦੇਖ ਰਹੇ ਆ ਨੌਜਵਾਨ, ਬੜੇ ਸੁਲਝੇ ਹੋਏ ਨੌਜਵਾਨ, ਜਿਨ੍ਹਾਂ ਨੂੰ ਪੰਜਾਬ ਦੇ ਮਸਲਿਆਂ ਬਾਰੇ ਪਤਾ, ਉਹ ਗੱਲਬਾਤ ਕਰਦੇ ਨੇ। ਹੁਣ ਲੱਗ ਰਿਹਾ ਕਿ ਇੱਕ ਪੰਜਾਬ ਪੱਖੀ ਸਿਆਸਤ, ਪੰਜਾਬ ਪੱਖੀ, ਕੌਮ ਪੱਖੀ ਸਿਆਸਤ ਖੜੀ ਪੰਜਾਬ ਦਾ ਨੌਜਵਾਨ ਕਰੂਗਾ। ਕੀ ਲੱਗਦਾ ਦੀਪ ਸਿੱਧੂ ਦਾ ਖੂਨ ਡੁੱਲਣ ਤੋਂ ਬਾਅਦ ਅਜਿਹਾ ਹੋਇਆ ਕਿ ਦੀਪ ਸਿੱਧੂ ਨੂੰ ਜਿਹੜੀ ਕਿ ਉਸ ਦੀ ਮੌਤ ਤੋਂ ਬਾਅਦ ਅਜਿਹੀਆਂ ਗੱਲਾਂ ਹੋਣ ਲੱਗੀਆਂ, ਨੌਜਵਾਨਾਂ ਦੇ ਵਿੱਚ ਅਜਿਹੀ ਜਾਗਰੂਕਤਾ ਆਈ ਹੈ? ਬਿਲਕੁਲ ਜੀ, ਪੰਜਾਬ ਪੱਖੀ ਸਿਆਸਤ ਖੜੀ ਕਰਨ ਨੂੰ ਸੰਤ ਬਾਬਾ ਜਰਨੈਲ ਸਿੰਘ ਹੁਣੀ ਵੀ ਕਹਿੰਦੇ ਹੁੰਦੇ ਸੀ, ਤੇ ਦੀਪ ਸਿੱਧੂ ਵੀ ਲਗਾਤਾਰ ਇਹ ਗੱਲ ਕਹਿੰਦਾ ਹੁੰਦਾ ਸੀ ਕਿ ਇੱਕ ਪੰਜਾਬ ਪੱਖੀ ਸਿਆਸਤ, ਪੰਜਾਬ ਪੱਖੀ ਪੋਲਿਟਿਕਸ ਆਪਾਂ ਖੜੀ ਕਰੀਏ। ਤੇ ਪੰਜਾਬ ਦਾ ਨੌਜਵਾਨ ਸਾਰੇ ਜਿੰਨੇ ਉਹਦੇ ਅਸੀਂ ਹਾਂ, ਮੈਂ ਲਗਾਤਾਰ ਇਸ ਗੱਲ ਤੇ ਕੋਸ਼ਿਸ਼ ਕਰ ਰਿਹਾ ਕਿ ਸਾਰੇ ਇਕੱਠੇ ਹੋ ਕੇ, ਜਥੇਬੰਦੀਆਂ ਧੜੇ ਆਪਣੇ ਬੇਸ਼ੱਕ ਨਾ ਭੰਗ ਕਰੋ, ਪਰ ਯਾਰ ਆਪਾਂ ਪੰਜਾਬ ਲਈ ਇਕੱਠੇ ਹੋ ਕੇ, ਸਿੱਖ ਕੌਮ ਦੀਆਂ ਮੰਗਾਂ ਲਈ ਇਕੱਠੇ ਹੋ ਕੇ, ਹੱਕਾਂ ਲਈ ਇਕੱਠੇ ਹੋ ਕੇ ਸੰਘਰਸ਼ ਤਾਂ ਕਰੀਏ, ਇੱਕ ਸਿਆਸਤ ਤਾਂ ਖੜੀ ਕਰੀਏ ਪੰਜਾਬ ਪੱਖੀ, ਜਿਹੜੀ ਪੰਜਾਬ ਨੂੰ ਔਰ ਕੌਮ ਨੂੰ ਸੇਧ ਦੇਵੇ, ਬਹੁਤ ਅੱਗੇ ਤੱਕ ਲੈ ਕੇ ਜਾਵੇ, ਔਰ ਪੰਜਾਬ ਦੇ ਹੱਕਾਂ ਦੀ, ਕੌਮ ਦੇ ਹੱਕਾਂ ਦੀ ਗੱਲ ਕਰੇ। ਔਰ ਆਉਣ ਵਾਲੇ ਸਮੇਂ 'ਚ ਤੁਸੀਂ ਦੇਖੇਗੇ ਹੋ ਜਿਹੜੀ ਦੀਪ ਸਿੱਧੂ ਦੀ ਸੋਚ ਦੀ ਇੱਕ ਪੰਜਾਬ ਪੱਖੀ ਸਿਆਸਤ ਖੜੀ ਕਰਨ ਦੀ, ਉਹ ਪੰਜਾਬ ਦਾ ਨੌਜਵਾਨ ਜ਼ਰੂਰ ਕਰੂਗਾ। ਕਿਉਂਕਿ ਇੱਕ ਸਵਾਲ ਹੋਰ ਵੀ, ਜਦੋਂ ਅਸੀਂ ਲੋਕਾਂ 'ਚ ਵਿਚਰਦੇ ਹਾਂ, ਤੁਹਾਡੀ ਵੀ ਜਥੇਬੰਦੀ ਵਾਰਸ ਪੰਜਾਬ ਦੀ ਆ, ਭਾਈ ਅਮਰਤਪਾਲ ਸਿੰਘ ਦੀ ਵੀ ਜਥੇਬੰਦੀ ਵਾਰਸ ਪੰਜਾਬ ਦੀ ਆ, ਲੋਕ ਅਕਸਰ ਹੀ ਇਹ ਸਵਾਲ ਸਾਨੂੰ ਕਰ ਦਿੰਦੇ ਨੇ ਉਲਟਾ ਕਿ ਭਾਈ ਅਸੀਂ ਲੋਕਾਂ ਨੂੰ ਚੁਣਿਆ, ਲੋਕਾਂ ਨੂੰ ਸਾਹਮਣੇ ਲਿਆਂਦਾ, ਅਸੀਂ ਉਹਨਾਂ ਦਾ ਸਾਥ ਦਿੱਤਾ, ਉਹ ਆਪਸ ਵਿੱਚ ਵੰਡੇ ਗਏ। ਹੁਣ ਤੁਹਾਡੇ ਉੱਪਰ ਵੀ ਇਹੀ ਸਵਾਲ ਨੇ ਜਿਹੜੇ ਕਈ ਲੋਕ ਖੜਾ ਕਰਦੇ ਨੇ। ਨਹੀਂ, ਹਾਲੇ ਤਾਂ ਸਾਨੂੰ ਕਿਹਨੇ ਚੁਣਿਆ ਜੀ? ਹਾਲੇ ਤਾਂ ਸੰਘਰਸ਼ 'ਚ ਆ ਸਾਰੇ, ਜਿੰਨੀਆਂ ਛੋਟੀਆਂ ਜਥੇਬੰਦੀਆਂ ਨੇ ਉਹ ਸਾਰੀਆਂ ਸੰਘਰਸ਼ ਕਰ ਰਹੀਆਂ ਨੇ, ਹਾਲੇ ਕਿਸੇ ਚੋਣ 'ਚ ਤਾਂ ਹਿੱਸਾ ਹੀ ਨਹੀਂ ਲਿਆ। ਮੈਂ ਤਾਂ ਲਗਾਤਾਰ ਜਿਹੜੀ ਦੀ ਗੱਲ ਨਹੀਂ ਕਰ ਰਹੇ, ਲੋਕ ਚਾਹੁੰਦੇ ਹੁੰਦੇ ਨਾ ਵੀ ਸਾਡਾ ਆਗੂ ਬਣ ਗਿਆ ਇਹ। ਜਿਵੇਂ ਹੁਣ ਤੁਸੀਂ ਕਹਿ ਰਹੇ ਹੋ ਕੌਮ ਦੀ ਗੱਲ ਕਰ ਰਹੇ ਹੋ, ਕਈ ਜਿਹੜੇ ਕੌਮ ਦੀ ਗੱਲ ਕਰਨ ਵਾਲੇ ਲੋਕ ਨੇ ਉਹ ਕਹਿੰਦੇ ਨੇ ਕਿ ਵੀ ਸਾਡਾ ਆਗੂ ਤਾਂ ਭਾਈ ਤਲਵਾੜਾ ਹੈਗਾ, ਜਾਂ ਸਾਡਾ ਆਗੂ ਤਾਂ ਭਾਈ ਅਮਰਤਪਾਲ ਸਿੰਘ ਆ। ਆਪਸੀ ਮਤਭੇਦ ਕਾਫੀ ਇੱਕ ਹੱਦ ਤੱਕ ਵੱਧ ਜਾਂਦੇ ਨੇ ਕਿਸੇ ਨਾ ਕਿਸੇ ਜਾ ਕੇ। ਮੀਡੀਆ ਦੇ ਉੱਪਰ ਜਿਹੜੀਆਂ ਗੱਲਾਂ ਨੇ ਉਹ ਵੀ ਕਾਫੀ ਆ ਜਾਂਦੀਆਂ ਨੇ। ਇਹੀਆਂ ਗੱਲਾਂ ਮੀਡੀਆ ਦੇ ਉੱਪਰ ਕਰਨੀਆਂ ਚਾਹੀਦੀਆਂ ਜਾਂ ਨਹੀਂ ਕਰਨੀਆਂ ਚਾਹੀਦੀਆਂ, ਇਹ ਵੀ ਅਸੀਂ ਤੁਹਾਡੇ ਨਾਲ ਅੱਜ ਗੱਲਬਾਤ ਕਰ ਰਹੇ ਹਾਂ, ਕਿਉਂਕਿ ਅਚਾਨਕ ਹੀ ਆਪਣੀ ਮੁਲਾਕਾਤ ਹੋਈ ਹੈ ਇੱਕ। ਦੇਖੋ, ਕੋਈ ਮਤਭੇਦ ਨਹੀਂ ਜੀ ਕਿਸੇ ਨਾਲ, ਪੰਜਾਬ ਦੀਆਂ ਮੰਗਾਂ ਨੂੰ ਸਮਰਪਿਤ ਹੈ, ਸਾਰੇ ਸਿੱਖ ਕੌਮ ਨੂੰ ਸਮਰਪਿਤ ਹੈ, ਕੋਈ ਕਿਸੇ ਨਾਲ ਮਤਭੇਦ ਨਹੀਂ, ਚਾਹੇ ਕੋਈ ਵੀ ਹੈ, ਕਿਸੇ ਨਾਲ ਕੋਈ ਮਤਭੇਦ ਨਹੀਂ, ਸਾਰਿਆਂ ਨੂੰ ਨਾਲ ਲੈ ਕੇ ਚੱਲਣ ਨੂੰ ਤਿਆਰ ਹੈ। ਤੇ ਸਿੰਘ ਸਾਹਿਬ ਭਾਈ ਜਗਤਾਰ ਸਿੰਘ ਹਵਾਰੇ ਦਾ ਜੋ ਆਦੇਸ਼ ਹੈ ਉਹਦੇ ਤੇ ਕੰਮ ਕਰਾਂਗੇ ਸਾਰੇ। ਆ ਤਾਂ ਹੁਣ ਯਾਰ ਜਿਹੜਾ ਮੋਰਚਾ ਹੈ ਇਹ ਤਾਂ ਸਾਰੇ ਪੰਜਾਬ ਦਾ, ਹਰੇਕ ਬੰਦਾ ਬੰਦੀ ਸਿੰਘਾਂ ਦੀ ਗੱਲ ਕਰਦਾ, ਹਰੇਕ ਬੰਦਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਬੇਅਦਬੀਆਂ ਦੀ ਜਿਹੜੀ ਹੋਈ ਆ ਉਹਦੇ ਇਨਸਾਫ ਦੀ ਮੰਗ ਕਰਦਾ, ਹਰੇਕ ਬੰਦਾ ਇਹ ਕਹਿੰਦਾ ਵੀ ਜਿਹੜੇ ਬੰਦਿਆਂ ਨੇ ਉੱਥੇ ਗੋਲੀ ਚਲਾ ਕੇ ਬੰਦੇ ਮਾਰੇ ਨੇ
ਸਾਡੇ ਬੰਦੇ ਸ਼ਹੀਦ ਕੀਤੇ ਨੇ ਤੇ ਉਹ ਸਾਰਿਆਂ ਨੂੰ ਇਨਸਾਫ ਮਿਲਣਾ ਚਾਹੀਦਾ। ਹੁਣ ਇਸ ਮਸਲੇ ਤੇ ਇਕੱਠੇ ਹੋਣਾ ਚਾਹੀਦਾ ਸਾਰੀ ਕੌਮ ਨੂੰ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਤੁਹਾਡੇ ਮਾਧਿਅਮ ਰਾਹੀਂ ਕਿ ਸਾਰੇ ਪੰਜਾਬ ਦੇ ਸਾਰੇ ਪੰਜਾਬ ਨੂੰ ਜਿਹੜੇ ਸਮਰਪਿਤ ਨੇ ਹੋਰਾਂ ਕਮਿਊਨਿਟੀਆਂ 'ਚੋਂ ਉਹ ਸਾਰੇ ਉਰੇ ਆਉਣ। ਆਪਾਂ ਪੰਜਾਬ ਲਈ ਸਿੱਖ ਕੌਮ ਲਈ ਇਕੱਠੇ ਹੋ ਕੇ ਸੰਘਰਸ਼ ਵਿੱਢੀਏ ਔਰ ਸਾਰੇ ਇੱਕ ਜਿੰਨਾ ਚਿਰ ਇੱਕ ਕੇਸਰੀ ਨਿਸ਼ਾਨ ਸਾਹਿਬ ਥੱਲੇ ਇਕੱਠੇ ਨਹੀਂ ਨਾ ਹੁੰਦੇ ਬਣਨਾ ਕੁਛ ਨਹੀਂ। ਬੰਦੀ ਸਿੰਘਾਂ ਦੀ ਗੱਲ ਕਰੀਏ, ਬੰਦੀ ਸਿੰਘਾਂ ਦੀ ਗੱਲ ਤਾਂ ਸੁਖਬੀਰ ਬਾਦਲ ਵੀ ਕਰਕੇ ਆਏ ਨੇ। ਉਹ ਵੀ ਕਹਿੰਦੇ ਨੇ, ਗਾ ਕੇ ਕਿਹਾ ਉਹਨਾਂ ਨੇ ਕਿ ਬੰਦੀ ਸਿੰਘਾਂ ਦੀ ਰਿਹਾਈ ਦੇ ਦਿਓ। ਯਾਰ ਕਿਹਦੀ ਗੱਲ ਕਰਦੇ ਹੋ ਤੁਸੀਂ? ਉਹਦਾ ਹਾਸੀ ਆਉਂਦੀ ਆ ਉਹਦਾ ਨਾਂ ਲਏ ਤੇ ਤਾਂ। ਜਦੋਂ ਪਾਵਰ 'ਚ ਦੀ ਜਦ ਤਾਂ ਭਾਈ ਜਗਤਾਰ ਸਿੰਘ ਹਵਾਰੇ ਨੂੰ ਉਹ ਅੱਤਵਾਦੀ ਦੱਸਦਾ ਹੁੰਦਾ ਸੀ, ਉਹਨਾਂ ਤੋਂ ਕੀ ਆਸ ਰੱਖ ਸਕਦੇ ਆ? ਉਹ ਤਾਂ ਸੱਤਾ ਦੇ ਭੁੱਖੇ ਨੇ, ਲੋਕ ਕੁਰਸੀ ਦੇ ਭੁੱਖੇ ਨੇ। ਭ੍ਰਿਸ਼ਟ ਪਰਿਵਾਰ ਹੈ ਪੰਜਾਬ ਦਾ ਸਭ ਤੋਂ। ਇਹਨਾਂ ਦੀ ਤਾਂ ਉਰੇ ਨਾ ਮੋਰਚਿਆਂ 'ਚ ਇਹੋ ਜਿਹੇ ਵਿਅਕਤੀਆਂ ਦੀ ਤਾਂ ਗੱਲ ਨਾ ਕਰਿਆ ਕਰੋ। ਇਹਨਾਂ ਨੇ ਤਾਂ ਜਿਹੜੀ ਅਕਾਲੀ ਦਲ ਦੀ ਛਵੀ ਤੀ ਨਾ, ਪੰਥਕ ਪਾਰਟੀ ਦੀ, ਪੰਜਾਬ ਨੂੰ ਸਮਰਪਿਤ ਤੀ, ਉਹ ਵੀ ਬਦਨਾਮ ਕਰਕੇ ਧਰਤੀ ਯਾਰ ਬਾਦਲ ਪਰਿਵਾਰ ਨੇ। ਡਿੰਪੇ ਨੇ ਵੀ ਗੱਲ ਕਰੀ ਹੈ, ਕਹਿੰਦੇ ਕਿ ਜਿਹੜੇ ਬੰਦੀ ਸਿੰਘ ਨੇ ਉਹਨਾਂ ਨੂੰ ਰਿਹਾ ਕਰਨਾ ਚਾਹੀਦਾਗਾ। ਸੰਸਦ ਦੇ ਵਿੱਚ ਉਹਨਾਂ ਨੇ ਵੀ ਇੱਕ ਮੁੱਦਾ ਚੁੱਕਿਆ ਸੀਗਾ, ਡਿੰਪੇ ਨੇ, ਜਿਹੜਾ MP ਡਿੰਪਾ ਹੈਗਾ। ਹਾਂਜੀ, ਚੰਗੀ ਗੱਲ ਹੈ ਜੀ। ਜਿਹੜਾ ਬੰਦੀ ਸਿੰਘਾਂ ਦੀ ਪੰਜਾਬ ਦੇ ਪੱਖ ਦੀ ਗੱਲ ਕਰਦਾ ਉਹ ਚਾਹੇ ਕੋਈ ਹੈ, ਉਹਦਾ ਸਮਰਥਨ ਕਰਾਂਗੇ ਜੀ ਪੂਰਾ। ਬਾਦਲ ਕੇ ਵੀ ਆ, ਬਾਦਲ ਕੇ ਮੈਂ ਇਹੀ ਗੱਲ ਕਹਿ ਰਿਹਾ ਨਾ ਵੀ ਬਾਦਲ ਕਿਆਂ ਨੇ ਵੀ ਮੁੱਦਾ ਚੁੱਕਿਆ ਸੀ। ਬਾਦਲ ਕੇ ਵੀ ਕਹਿੰਦੇ ਸੀ, ਕਹਿੰਦੇ ਬੰਦੀ ਸਿੰਘ ਰਿਹਾ ਹੋਣੇ ਚਾਹੀਦੇ। ਦੇਖੋ ਬਾਦਲ ਕਿਆਂ ਨਾ ਨਾਰਾਜ਼ਗੀ ਇਹ ਹੈ ਕੌਮ ਨੂੰ ਕਿ ਜਦ ਪਾਵਰ 'ਚ ਜੀ ਦੀ ਜਦ ਕਾਤੇ ਨਹੀਂ ਛਡਾਏ ਬੰਦੀ ਸਿੰਘ ਬਈ? ਕਿਉਂਕਿ ਕਾਂਗਰਸ ਵੀ ਪਾਵਰ 'ਚ ਰਹੀ ਆ, ਕਾਂਗਰਸ ਵੀ ਪਾਵਰ 'ਚ ਰਹੀ ਆ। ਜਿਹੜਾ ਹਰਦੀਪ ਸਿੰਘ ਡਿੰਪਾ ਹੈਗਾ ਉਹ ਕਾਂਗਰਸ ਦਾ ਬੰਦਾ ਹੈਗਾ, ਕਾਂਗਰਸ ਵੀ ਪਾਵਰ 'ਚ ਰਹੀ। ਕਾਂਗਰਸ ਤੋਂ ਤਾਂ ਆਪਾਂ ਆਸ ਕੀ ਕਰਨੀ ਸੀ, ਪਰ ਜੇ ਤੁਸੀਂ ਉਹ ਜਾਣਦੇ ਹੋ, ਮੈਂ ਤਾਂ ਉਹ ਬੰਦੇ ਨੂੰ ਜਾਣਦਾ ਨਹੀਂ ਵੀ ਕੌਣ ਹੈ, ਹਨਾ। ਕਿਉਂਕਿ ਮੈਂ ਤਾਂ ਉਹਨੂੰ ਬੰਦੇ ਨੂੰ ਜਾਣਦਾ ਨਹੀਂ ਵੀ ਕੌਣ ਹੈ। ਪਰ ਇਹ ਆ ਵੀ ਜੇ ਕੋਈ ਪੰਜਾਬ ਦੀ ਬੰਦੀ ਸਿੰਘਾਂ ਦੀ ਗੱਲ ਕਰਦਾ ਉਹਦਾ ਸਮਰਥਨ ਕਰਦੇ ਆ, ਉਹਦੀ ਜ਼ਮੀਰ ਜਾਗਦੀ ਹੈ। ਇਹਦਾ ਮਤਲਬ ਇਹ ਕੋਈ ਜ਼ਰੂਰੀ ਥੋੜ੍ਹਾ ਹੈ ਕਿ ਕਾਂਗਰਸ 'ਚ ਸਾਰੇ ਮਾੜੇ ਨੇ ਜਾਂ ਅਕਾਲੀ ਦਲ 'ਚ ਸਾਰੇ ਮਾੜੇ ਨੇ। ਸਾਰੀਆਂ ਪੋਲੀਟੀਕਲ ਪਾਰਟੀਆਂ 'ਚ ਸਾਰੇ ਨਹੀਂ ਮਾੜੇ ਹੁੰਦੇ। ਇਸ ਕਰਕੇ ਜਿਹੜਾ ਪੰਜਾਬ ਦੇ ਪੱਖੀ ਗੱਲ ਕਰਦਾ ਉਹਦਾ ਧੰਨਵਾਦ ਹੈ ਜੀ, ਉਹ ਚਾਹੇ ਕੋਈ ਕਰੇ ਜੀ। ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਇਸ ਵਕਤ ਭਾਈ ਪਲਵਿੰਦਰ ਸਿੰਘ ਤਲਵਾੜਾ ਮੌਜੂਦ ਸਨ, ਤਾਂ ਅਸੀਂ ਉਹਨਾਂ ਦੇ ਨਾਲ ਮੁਲਾਕਾਤ ਕਰੀ ਆ। ਇਸੇ ਤਰ੍ਹਾਂ ਜਿਹੜੀਆਂ ਮੁਲਾਕਾਤਾਂ ਨੇ ਉਹ ਅਸੀਂ ਕਰਾਂਗੇ। ਅੱਜ ਅਸੀਂ ਮੋਹਾਲੀ ਚੰਡੀਗੜ੍ਹ ਬਾਰਡਰ ਤੇ ਪਹੁੰਚੇ ਹਾਂ, ਕਿਉਂਕਿ ਇੱਕ ਖਾਸ ਜਿਹੜਾ ਕਿ ਮੋਰਚਾ ਲੱਗਿਆ, ਉਸ ਮੋਰਚੇ ਦੇ ਵਿੱਚ ਅਸੀਂ ਗੱਲ ਕਰ ਰਹੇ ਹਾਂ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ TV ਦੇ ਨਾਲ। ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ। ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਮੋਰਚੇ 'ਚੋਂ ਚੱਲ ਕੇ ਕੋਈ ਵੀ ਬੰਦਾ ਗੱਲਬਾਤ ਕਰਨ ਲਈ ਸਰਕਾਰ ਨਾਲ ਨਹੀਂ ਜਾਊਗਾ। ਸਰਕਾਰ ਇੱਥੇ ਆਊਗੀ। ਕੋਈ ਵੀ ਜਿਹੜੀ ਗੱਲਬਾਤ ਆ ਉਹ ਬੰਦ ਕਮਰਿਆਂ 'ਚ ਨਹੀਂ ਕੀਤੀ ਜਾਊਗੀ। ਇਹ ਸਿੰਘ ਸਾਹਿਬ ਭਾਈ ਜਗਤਾਰ ਸਿੰਘ ਹਵਾਰੇ ਨੇ ਹਦਾਇਤ ਕਰਤੀ ਹੈ। ਜਦੋਂ ਲੋਕ ਆਉਂਦੇ ਨੇ ਤਾਂ ਉਦੋਂ ਫਿਰ ਮਤਭੇਦ ਨੇ ਜਿਹੜੇ ਉਹ ਸ਼ੁਰੂ ਹੋ ਜਾਂਦੇ ਨੇ ਸਟੇਜਾਂ ਦੇ ਉੱਪਰੋਂ। ਕਾਮਰੇਡ ਵਰਸਸ ਸਿੱਖ, ਸਿੱਖ ਵਰਸਸ ਕਾਮਰੇਡ। ਫਿਰ ਆਗੂ ਨੇ ਜਿਹੜੇ ਉਹ ਇੱਕ ਸਾਈਡ ਤੇ ਹੋ ਕੇ ਖੜ ਜਾਂਦੇ ਨੇ, ਆਮ ਲੋਕ ਹੁੰਦੇ ਨੇ ਉਹ ਇੱਕ ਸਾਈਡ ਤੇ ਹੋ ਕੇ ਖੜ੍ਹਦੇ ਨੇ। ਅਜਿਹਾ ਕਿਉਂ ਹੁੰਦਾ? ਦਿੱਲੀ ਦੇ ਵਿੱਚ ਕਾਫੀ ਇਹ ਜਿਹੜੇ ਮਤਭੇਦ ਸੀ ਉਹ ਚੱਲਦੇ ਰਹੇ ਨੇ। ਜਿਹੜੇ ਉਹਦੇ ਪ੍ਰਬੰਧਕ ਨੇ, ਅਸੀਂ ਸਾਰੇ ਇਸ ਗੱਲ ਨੂੰ ਰੋਕਾਂਗੇ। ਕੋਈ ਐਸੀ ਗੱਲ ਨਹੀਂ, ਕਿਸੇ ਨਾਲ ਜਾਤ ਦੀ, ਕਿਸੇ ਨਾਲ ਧੱਕਾ ਥੋੜ੍ਹਾ ਹੋਊਗਾ ਯਾਰ। ਕਿਸੇ ਦੀ ਬੇਇੱਜ਼ਤੀ ਕਰਨ ਵਾਸਤੇ ਮੋਰਚਾ ਥੋੜ੍ਹਾ ਲਾਇਆ। ਸਮੇਂ ਬਾਅਦ ਫਿਰ ਇਕੱਠੇ ਹੋਏ ਆ ਸਾਰੇ ਲੋਕ। ਕਾਫੀ ਲੋਕਾਂ ਦੇ ਨਾਲ ਗੱਲਬਾਤ ਹੋਈ ਹੋਣੀ ਆ। ਗੱਲਬਾਤ ਇਦਾਂ ਦੀ ਹੋਈ ਹੈ ਕਿਸੇ ਨਾਲ ਮਿਲ ਕੇ, ਜਾਂ ਕਿਸੇ ਨੇ ਤੁਹਾਡੇ ਨਾਲ ਪਰਸਨਲੀ ਗੱਲ ਕਰੀ ਹੋਵੇ ਕਿ ਭਾਈ ਸਰਕਾਰ ਆ ਜਿਹੜੀ ਉਹ ਗਲਤ ਚੁਣੀ ਗਈ ਹੈ? ਜਿਹੜੀ ਸਰਕਾਰ ਹੈ ਇਹ ਜਿਹੜੇ ਬਣੇ ਨੇ ਸਰਕਾਰ 'ਚ ਭਗਵੰਤ ਮਾਨ ਹੋਣੀ, ਇਹਨਾਂ ਦੀ ਪੰਜਾਬ ਨੂੰ ਕੋਈ ਦੇਣ ਥੋੜ੍ਹੋ ਹੈ। ਜਿਹੜੀਆਂ ਪੰਜਾਬ ਦੀਆਂ ਪੋਲੀਟੀਕਲ ਪਾਰਟੀਆਂ ਸੀਗੀਆਂ, ਸ਼੍ਰੋਮਣੀ ਅਕਾਲੀ ਦਲ ਔਰ ਕਾਂਗਰਸ, ਉਹਨਾਂ ਤੋਂ ਲੋਕ ਦੁਖੀ ਹੋ ਇੰਨੇ ਸੀ, ਉਹਨਾਂ ਤੋਂ ਦੁਖੀ ਹੋ ਕੇ ਇਹਨਾਂ ਨੂੰ ਚੁਣ ਲਿਆ। ਪਹਿਲਾਂ ਤਾਂ ਇਹਨਾਂ ਦੇ ਜਿਹੜੇ ਆਪੇ ਝਾੜੂ ਪਿੰਡਾਂ 'ਚ ਚੱਕੀ ਫਿਰਦੇ ਦੀ ਬਗੈਰ ਮਤਲਬੇ ਡੰਡੇ ਪਾ ਕੇ ਵਿੱਚ, ਉਹਨਾਂ ਨੇ ਸਭ ਨੇ ਡੰਡੇ ਕੱਢ ਕੇ ਝਾੜੂ ਸਿੱਟਤੇ। ਉਹ ਆਪਣੇ ਕੰਮਾਂ ਕਾਰਾਂ 'ਚ ਹੋ ਗਏ। ਸਰਕਾਰਾਂ ਨੇ ਤਿੰਨ ਪਾਰਟੀਆਂ ਨੇ ਪੰਜਾਬ ਦੇ ਵਿੱਚ, ਮੇਨ ਤਿੰਨ ਪਾਰਟੀਆਂ ਨੇ, ਆਮ ਆਦਮੀ ਪਾਰਟੀ, ਅਕਾਲੀ ਦਲ ਤੇ ਕਾਂਗਰਸ। ਇਹ ਤਿੰਨ ਪਾਰਟੀਆਂ ਨੂੰ ਲੋਕਾਂ ਨੇ ਦੇਖ ਲਿਆ। ਲੋਕ ਅੱਕ ਚੁੱਕੇ ਨੇ ਤਿੰਨਾਂ ਪਾਰਟੀਆਂ ਤੋਂ, ਤੁਸੀਂ ਕਹਿ ਰਹੇ ਹੋ। ਪਰ ਫਿਰ ਲੋਕ ਚੁਣਨ ਕਿਹਨੂੰ? ਇਹ ਵੀ ਤਾਂ ਇੱਕ ਸਵਾਲ ਖੜਾ ਹੁੰਦਾ ਨਾ ਨਾਲ ਦੀ ਨਾਲ ਵੀ ਲੋਕ ਅਸੀਂ ਕੀ ਕਰੀਏ। ਲੋਕਾਂ ਦੇ ਕੋਲ ਇਹ ਸਵਾਲ ਰਹਿ ਜਾਂਦਾ ਕਿ ਅਸੀਂ ਕੀ ਕਰੀਏ। ਬੰਦੀ ਸਿੰਘਾਂ ਦੀ ਗੱਲ ਤਾਂ ਸੁਖਬੀਰ ਬਾਦਲ ਵੀ ਕਰਕੇ ਆਏ ਨੇ। ਉਹ ਵੀ ਕਹਿੰਦੇ ਨੇ, ਗਾ ਕੇ ਕਿਹਾ ਉਹਨਾਂ ਨੇ ਕਿ ਬੰਦੀ ਸਿੰਘਾਂ ਦੀ ਰਿਹਾਈ ਦੇ ਦਿਓ। ਯਾਰ ਕਿਹਦੀ ਗੱਲ ਕਰਦੇ ਹੋ ਤੁਸੀਂ? ਉਹਦਾ ਹਾਸੀ ਆਉਂਦੀ ਆ ਉਹਦਾ ਨਾਂ ਲਏ ਤੇ ਤਾਂ। ਸੋ ਅਸੀਂ ਅੱਜ ਫੇਰ ਇੱਥੇ ਪਹੁੰਚੇ ਆਂਗੇ ਮੋਹਾਲੀ ਦੇ ਵਿੱਚ। ਤਾਂ ਸਾਡੇ ਨਾਲ ਅੱਜ ਪਲਵਿੰਦਰ ਸਿੰਘ ਤਲਵਾੜਾ ਜੀ ਮੌਜੂਦ ਰਹਿਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਮੋਰਚੇ ਦੀ ਗੱਲ ਕਰਾਂਗੇ। ਅੱਜ ਫੇਰ ਇੱਕ ਮੋਰਚਾ ਲਗਾਇਆ ਗਾ, ਤਾਂ ਇਸ ਮੋਰਚੇ ਨੂੰ ਕਿਵੇਂ ਜੇ ਦੇਖਦੇ ਹੋ? ਕਿੱਥੇ ਜੇ ਪਹੁੰਚਿਆ ਮੋਰਚਾ? ਕਿੰਨੀ ਕੁ ਗੱਲਬਾਤ ਆ ਜਿਹੜੀ ਉਹ ਸਰਕਾਰ ਦੇ ਨਾਲ ਹੋਈ ਆ, ਤੇ ਕਿੰਨੀ ਕੁ ਗੱਲਬਾਤ ਆ ਜਿਹੜੀ ਉਹ ਲੋਕਾਂ ਦੇ ਨਾਲ ਹੋਈ ਆ? ਦੇਖੋ ਹਾਲੇ ਤਾਂ ਤੀਜਾ ਦਿਨ ਹੈ ਮੋਰਚੇ ਦਾ।
ਹਨਾ। ਇਹ ਲੰਬੀ ਲੜਾਈ ਹੈ ਤੇ ਕਿੰਨਾ ਸਮਾਂ ਲੱਗਦਾ ਇਹਦੇ ਵਾਸਤੇ ਤਾਂ ਸਰਕਾਰ ਨੇ ਦੇਖਣਾ ਹੈ। ਤੇ ਇਹ ਹੈ ਵੀ ਤੁਹਾਡੇ ਇੱਕ ਮਾਧਿਅਮ ਰਾਹੀਂ ਮੈਂ ਬੇਨਤੀ ਕਰਨੀ ਚਾਹੁੰਦਾ ਸਾਰੀ ਸਿੱਖ ਸੰਗਤ ਨੂੰ, ਰਾਗੀ ਢਾਡੀ ਨੇ ਜਿਹੜੇ ਆਪਣੇ, ਉਹਨਾਂ ਨੂੰ, ਕੀਰਤਨੀਏ ਨੇ ਉਹਨਾਂ ਨੂੰ, ਸੰਤ ਸਮਾਜ ਹੈ ਉਹਨਾਂ ਨੂੰ, ਤੇ ਜਿਹੜੇ ਆਪਣੇ ਕਵੀਸ਼ਰ ਨੇ ਉਹਨਾਂ ਨੂੰ, ਗੁਰਦੁਆਰਾ ਕਮੇਟੀਆਂ ਨੂੰ, ਪੰਚਾਇਤਾਂ ਨੂੰ, ਸਾਰੀ ਸਿੱਖ ਸੰਗਤ ਨੂੰ, ਕਿ ਸਾਰੀਆਂ ਪੋਲੀਟੀਕਲ ਪਾਰਟੀਆਂ ਨੇ ਜਿਹੜੀਆਂ, ਸਾਰੀਆਂ ਛੋਟੀਆਂ ਜਥੇਬੰਦੀਆਂ ਨੇ ਜਿਹੜੀਆਂ ਸਿੱਖਾਂ ਦੀਆਂ, ਉਹਨਾਂ ਨੂੰ, ਜਿਹੜਾ ਗੈਰ ਸਿੱਖ ਵੀ ਇੱਥੋਂ ਦੇ, ਕੱਲ੍ਹ ਅਸੀਂ ਦੇਖਿਆ ਕਿ ਹਿੰਦੂ ਭਾਈਚਾਰਾ ਬਹੁਤ ਵੱਡੀ ਗਿਣਤੀ 'ਚ ਆਇਆ ਕੱਲ੍ਹ ਸ਼ਾਮ ਨੂੰ, ਤੇ ਉਹਨਾਂ ਨੇ ਵੀ ਇਸ ਮੋਰਚੇ ਦਾ ਸਮਰਥਨ ਕੀਤਾ। ਪਰ ਹੁਣ ਇਹ ਹੈ ਵੀ ਜਿਵੇਂ ਆਪਾਂ ਕਿਸਾਨੀ ਦਾ ਮੋਰਚਾ ਸਾਰਿਆਂ ਨੇ ਇਕੱਠੇ ਹੋ ਕੇ ਲੜਿਆ ਸੀ, ਪਹਿਲਾਂ ਤਾਂ ਇਹਦੇ ਵਿੱਚ ਆਪਾਂ ਸ਼ਮੂਲੀਅਤ ਆ ਜਿਹੜੀ ਉਹ ਵੱਧ ਕਰੀਏ, ਸਾਰੀ ਸਿੱਖ ਸੰਗਤ 'ਚ ਸ਼ਮੂਲੀਅਤ ਕਰੇ, ਖਾਸ ਕਰਕੇ ਨੌਜਵਾਨੀ ਨੂੰ ਬੇਨਤੀ ਕਰਦੇ ਆ ਕਿ ਤੁਸੀਂ ਆਓ, ਆ ਕੇ ਆਪਾਂ ਮੋਰਚਾ, ਸਾਰੇ ਪੰਥ ਦਾ ਸਾਂਝਾ ਮੋਰਚਾ ਹੈ, ਕੌਮ ਦਾ ਸਾਂਝਾ ਮੋਰਚਾ, ਔਰ ਬੜੀ ਪਾਰਦਰਸ਼ਤਾ ਨਾਲ ਇਹ ਮੋਰਚਾ ਚੱਲੂਗਾ। ਜਿਵੇਂ ਸਿੰਘ ਸਾਹਿਬ ਭਾਈ ਜਗਤਾਰ ਸਿੰਘ ਹਵਾਰੇ ਨੇ ਕਿਹਾ, ਮੋਰਚੇ 'ਚੋਂ ਚੱਲ ਕੇ ਕੋਈ ਵੀ ਬੰਦਾ ਗੱਲਬਾਤ ਕਰਨ ਲਈ ਸਰਕਾਰ ਨਾਲ ਨਹੀਂ ਜਾਊਗਾ, ਸਰਕਾਰ ਇੱਥੇ ਆਊਗੀ। ਕੋਈ ਵੀ ਜਿਹੜੀ ਗੱਲਬਾਤ ਆ ਉਹ ਬੰਦ ਕਮਰਿਆਂ 'ਚ ਨਹੀਂ ਕੀਤੀ ਜਾਊਗੀ। ਇਹ ਸਿੰਘ ਸਾਹਿਬ ਭਾਈ ਜਗਤਾਰ ਸਿੰਘ ਹਵਾਰੇ ਨੇ ਹਦਾਇਤ ਕਰਤੀ ਹੈ। ਤੁਸੀਂ ਗੱਲ ਕਰ ਰਹੇ ਹੋ ਕਿ ਸਿੰਘ ਸਾਹਿਬ ਦੀ ਹਦਾਇਤ ਹੋਈ ਆ, ਕੋਈ ਵੀ ਗੱਲ ਬੰਦ ਕਮਰਿਆਂ 'ਚ ਨਹੀਂ ਹੋਊਗੀ। ਤੁਸੀਂ ਅਪੀਲ ਕਰ ਰਹੇ ਹੋ ਲੋਕਾਂ ਨੂੰ ਕਿ ਜਿਵੇਂ ਕਿਸਾਨੀ ਅੰਦੋਲਨ ਦਾ ਮੋਰਚਾ ਚੱਲਿਆ, ਲੋਕ ਇੱਥੇ ਪਹੁੰਚਣ। ਜਦੋਂ ਲੋਕ ਆਉਂਦੇ ਨੇ ਤਾਂ ਉਦੋਂ ਫਿਰ ਮਤਭੇਦ ਨੇ ਜਿਹੜੇ ਉਹ ਸ਼ੁਰੂ ਹੋ ਜਾਂਦੇ ਨੇ ਸਟੇਜਾਂ ਦੇ ਉੱਪਰੋਂ, ਕਾਮਰੇਡ ਵਰਸਸ ਸਿੱਖ, ਸਿੱਖ ਵਰਸਸ ਕਾਮਰੇਡ। ਫਿਰ ਆਗੂ ਨੇ ਜਿਹੜੇ ਉਹ ਇੱਕ ਸਾਈਡ 'ਤੇ ਹੋ ਕੇ ਖੜ ਜਾਂਦੇ ਨੇ, ਆਮ ਲੋਕ ਹੁੰਦੇ ਨੇ ਉਹ ਇੱਕ ਸਾਈਡ 'ਤੇ ਹੋ ਕੇ ਖੜ੍ਹਦੇ ਨੇ। ਅਜਿਹਾ ਕਿਉਂ ਹੁੰਦਾ? ਦਿੱਲੀ ਦੇ ਵਿੱਚ ਕਾਫੀ ਇਹ ਜਿਹੜੇ ਮਤਭੇਦ ਸੀ ਉਹ ਚੱਲਦੇ ਰਹੇ ਨੇ। ਨਹੀਂ, ਉਰੇ ਕੋਈ ਐਸੀ ਗੱਲ ਨਹੀਂ ਹੈਗੀ। ਕੱਲ੍ਹ ਦੇਖੋ ਪ੍ਰੋਫੈਸਰ ਮਨਜੀਤ ਸਿੰਘ ਆ ਜਿਹੜਾ, ਉਹ ਬੋਲ ਕੇ ਗਿਆ, ਕਿਸੇ ਨੇ ਵਿਰੋਧਤਾ ਨਹੀਂ ਕੀਤੀ। ਹੁਣ ਤਾਂ ਇੱਕ ਵੱਡਾ ਮੋਰਚਾ ਹੈ, ਆਰ ਪਾਰ ਦੀ ਲੜਾਈ ਵਾਲਾ ਹੈ। ਜਿਹੜੀਆਂ 4 ਮੰਗਾਂ ਨੇ, ਵੱਡੀਆਂ ਮੰਗਾਂ ਪੰਜਾਬ ਦੀਆਂ, ਉਹ ਮਨਾਉਣ ਵਾਸਤੇ ਹੈ। ਔਰ ਉਹ ਜਿਹੜਾ ਵੀ ਸਿੱਖ ਸੁਹਿਰਦ ਹੈ, ਚਾਹੇ ਗੈਰ ਸਿੱਖ ਵੀ ਹੈ, ਜਿਹੜਾ ਸਮਝਦਾ ਇਹ ਗੱਲ ਵੀ ਇਹ ਜਿਹੜੀਆਂ ਮੰਗਾਂ ਨੇ ਬਿਲਕੁਲ ਜਾਇਜ਼ ਨੇ, ਉਹਨਾਂ ਨੂੰ ਆਉਣਾ ਚਾਹੀਦਾ। ਤੇ ਉਰੇ ਜੇ ਕੋਈ ਐਸੀ ਗੱਲ ਹੋਊਗੀ ਤਾਂ ਜਿਹੜੇ ਉਰੇ ਪ੍ਰਬੰਧਕ ਨੇ, ਅਸੀਂ ਸਾਰੇ ਇਸ ਗੱਲ ਨੂੰ ਰੋਕਾਂਗੇ। ਕੋਈ ਐਸੀ ਗੱਲ ਨਹੀਂ, ਕਿਸੇ ਨਾਲ ਜਾਤੀ, ਕਿਸੇ ਨਾਲ ਧੱਕਾ ਥੋੜ੍ਹਾ ਹੋਊਗਾ ਯਾਰ। ਕਿਸੇ ਦੀ ਬੇਇੱਜ਼ਤੀ ਕਰਨ ਵਾਸਤੇ ਮੋਰਚਾ ਥੋੜ੍ਹਾ ਲਾਇਆ। ਮੋਰਚਾ ਤਾਂ ਇੰਡੀਅਨ ਸਟੇਟ ਦੇ ਖਿਲਾਫ ਹੈ, ਨਾ ਕਿ ਇੱਕ ਦੂਏ ਦੇ ਆਪਸ ਵਿੱਚ ਇੱਕ ਦੂਏ ਤੇ ਚਿੱਕੜ ਉਛਾਲਣ ਲਈ ਨਹੀਂ ਇਹ ਹੈਗਾ ਮੋਰਚਾ, ਨਾ ਇੱਥੇ ਕਿਸੇ ਨੂੰ ਉਛਾਲਣ ਦਿੱਤਾ ਜਾਵੇ। ਤਾਂ ਕਰਕੇ ਸਵਾਲ ਕਰਿਆ ਤੁਹਾਡੇ ਨਾਲ, ਦਿੱਲੀ ਮੋਰਚੇ ਦੇ ਵਿੱਚ ਕਾਫੀ ਇੱਕ ਦੂਜੇ ਦੇ ਉੱਪਰ ਚਿੱਕੜ ਉਛਾਲਿਆ ਗਿਆ। ਜਦੋਂ ਮੋਰਚੇ ਲੰਮਾ ਸਮਾਂ ਜਾਂ ਵੱਡੇ ਹੋ ਜਾਂਦੇ ਨੇ, ਉਦੋਂ ਆਗੂਆਂ ਨੂੰ ਇਹ ਲੱਗਣ ਲੱਗ ਜਾਂਦਾ ਕਿ ਸਾਡੇ ਤੋਂ ਬਿਨਾਂ ਦੇ ਮੋਰਚੇ ਚੱਲੇ ਹੀ ਨਹੀਂ ਹੈਗੇ, ਨਾ ਹੀ ਚੱਲਣ। ਉਹਦਾ ਕਾਰਨ ਇਹ ਸੀ ਜੀ, ਜਿਹੜੀਆਂ ਕਿਸਾਨ ਜਥੇਬੰਦੀਆਂ ਦੇ ਆਗੂ ਸੀ ਉਹ ਪੋਲੀਟਿਕਸ ਕੱਢਣੀ ਚਾਹੁੰਦੇ ਸੀ, ਤੇ ਫਿਰ ਉਹਨਾਂ ਦਾ ਹਸ਼ਰ ਕੀ ਹੋਇਆ ਉਹ ਆਪਾਂ ਦੇਖ ਹੀ ਲਿਆ ਸਾਰਾ ਕੁਝ, ਹੈ ਨਾ। ਜਿਹੜਾ ਵੀ ਵਿਅਕਤੀ ਪੰਥਕ ਮੋਰਚਿਆਂ 'ਚੋਂ ਜਾਂ ਵੱਡੇ ਮੋਰਚਿਆਂ 'ਚੋਂ, ਪੰਜਾਬ ਦੇ ਮੋਰਚਿਆਂ 'ਚੋਂ ਸਿਆਸਤ ਕੱਢਣ ਦੀ ਕੋਸ਼ਿਸ਼ ਕਰਦਾ ਨਿੱਜ ਦੀ, ਫਿਰ ਉਹ ਉਹੀ ਹਾਲ ਹੁੰਦਾ ਜਿਹੜਾ ਰਾਜੇ ਵਾਲਾ ਉਹਨਾਂ ਦਾ ਹੋਇਆ। ਪਰ ਫਿਰ ਵੀ ਵੱਡੇ ਪੰਥਕ ਹਿੱਤਾਂ ਲਈ ਆਪਾਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਤੁਸੀਂ ਉਰੇ ਆਓ, ਚਾਹੇ ਕੋਈ ਵੀ ਹੈ ਪੰਜਾਬ ਪੱਖੀ, ਕਿ ਆਪਾਂ ਜਿਹੜਾ ਬਿਗਲ ਵਜਾਇਆ ਸੰਘਰਸ਼ ਦਾ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਭਾਈ ਜਗਤਾਰ ਸਿੰਘ ਹਵਾਰਾ ਦੇ ਦਿਸ਼ਾ ਨਿਰਦੇਸ਼ਾਂ 'ਤੇ ਹਾਲੇ ਤੱਕ ਇਹ ਸੰਗਤ ਚਲਾ ਰਹੀ ਹੈ ਮੋਰਚਾ। ਹਾਲੇ ਤੱਕ ਕੋਈ ਉਰੇ ਲੀਡਰ ਮੋਰਚਾ ਨਹੀਂ ਚਲਾ ਰਿਹਾ। ਕਿਸਾਨੀ ਸੰਘਰਸ਼ ਵੀ ਜਿਹੜਾ ਆਪਾਂ ਜਿੱਤੇ ਆ ਨਾ, ਜੇ ਉਹ ਲੀਡਰਾਂ ਦੇ ਹੱਥ 'ਚ ਹੁੰਦਾ ਤਾਂ ਉਹ ਜਿੱਤਿਆ ਨਹੀਂ ਸੀ ਜਾਣਾ। ਫਿਰ ਤਾਂ ਉਹਨਾਂ ਨੇ ਆਪਾਂ ਨੂੰ ਸ਼ੰਭੂਏ ਬਿਠਾ ਦੇਣਾ ਦੀ ਰਾਜੇਵਾਲ, ਉਹਨਾਂ ਨੇ ਜਿੰਨੇ ਵੀ ਇਹਨਾਂ ਦੇ ਲੀਡਰ ਸੀ। ਇਹ ਤਾਂ ਜਦ ਸੰਗਤ ਦੇ ਹੱਥ 'ਚ ਹੁੰਦਾ ਸਾਰਾ ਕੁਝ, ਸੰਗਤ ਆਪ ਕਰਦੀ ਹੈ, ਤੇ ਸੰਗਤ ਹੀ ਹੁਣ ਇਹ ਮੋਰਚਾ ਲੜ ਰਹੀ ਹੈ, ਤੇ ਸੰਗਤ ਹੀ ਸੰਘਰਸ਼ ਕਰ ਰਹੀ ਹੈ। ਤੇ ਉਰੇ ਕਿਸੇ ਨਾਲ ਜਾਤੀ, ਕਿਸੇ ਦੇ ਖਿਲਾਫ ਨਹੀਂ ਕੋਈ ਗੱਲ ਕਰੀ ਜਾਊਗੀ। ਕਾਫੀ ਸਮੇਂ ਬਾਅਦ ਫਿਰ ਇਕੱਠੇ ਹੋਏ ਆ ਸਾਰੇ ਲੋਕ, ਕਾਫੀ ਲੋਕਾਂ ਦੇ ਨਾਲ ਗੱਲਬਾਤ ਹੋਈ ਹੋਣੀ ਆ। ਗੱਲਬਾਤ ਇਦਾਂ ਦੀ ਹੋਈ ਹੈ ਕਿਸੇ ਨਾਲ ਮਿਲ ਕੇ, ਜਾਂ ਕਿਸੇ ਨੇ ਤੁਹਾਡੇ ਨਾਲ ਪਰਸਨਲੀ ਗੱਲ ਕਰੀ ਹੋਵੇ ਕਿ ਭਾਈ ਸਰਕਾਰ ਆ ਜਿਹੜੀ ਉਹ ਗਲਤ ਚੁਣੀ ਗਈ ਆ? ਬਿਲਕੁਲ ਜੀ, ਸਾਰਾ ਪੰਜਾਬ ਤਰਾਹ ਕਰਦਾ। ਇਹਦਾ ਕਾਰਨ ਹੈ ਇਹ ਜਿਹੜੀ ਸਰਕਾਰ ਹੈ, ਇਹ ਜਿਹੜੇ ਬਣੇ ਨੇ ਸਰਕਾਰ 'ਚ ਭਗਵੰਤ ਮਾਨ ਹੋਣੀ, ਇਹਨਾਂ ਦੀ ਪੰਜਾਬ ਨੂੰ ਕੋਈ ਦੇਣ ਥੋੜ੍ਹੋ ਹੈ। ਜਿਹੜੀਆਂ ਪੰਜਾਬ ਦੀਆਂ ਪੋਲੀਟੀਕਲ ਪਾਰਟੀਆਂ ਸੀਗੀਆਂ, ਸ਼੍ਰੋਮਣੀ ਅਕਾਲੀ ਦਲ ਔਰ ਕਾਂਗਰਸ, ਉਹਨਾਂ ਤੋਂ ਲੋਕ ਦੁਖੀ ਹੋ ਇੰਨੇ ਸੀ, ਉਹਨਾਂ ਤੋਂ ਦੁਖੀ ਹੋ ਕੇ ਇਹਨਾਂ ਨੂੰ ਚੁਣ ਲਿਆ ਵੀ ਇੱਕ ਬਦਲ ਇਹ ਹੈ, ਇਹਨੂੰ ਵੀ ਦੇਖ ਲਈਏ। ਹੋਰ ਕੋਈ ਪੰਥਕ ਬਦਲ ਉਹਨਾਂ ਨੂੰ ਨਜ਼ਰ ਨਹੀਂ ਸੀ ਆਉਂਦਾ। ਹੁਣ ਤੁਸੀਂ ਦੇਖੋ ਵੀ ਸੰਗਰੂਰ ਚੋਣ ਦੇ ਵਿੱਚ ਇਹ ਲੋਕਾਂ ਦੇ ਮੂੰਹਾਂ ਤੋਂ ਲੈ ਗਏ ਝਾੜੂ ਵਾਲੇ, ਤੇ ਹੁਣ ਤਾਂ ਬੁਰਾ ਹਾਲ ਹੈ।
ਪਹਿਲਾਂ ਤਾਂ ਇਹਨਾਂ ਦੇ ਜਿਹੜੇ ਆਪ ਇਹ ਝਾੜੂ ਪਿੰਡਾਂ 'ਚ ਚੱਕੀ ਫਿਰਦੇ ਦੀ ਬਗੈਰ ਮਤਲਬਲੇ ਡੰਡੇ ਪਾ ਕੇ ਵਿੱਚ ਉਹਨਾਂ ਨੇ ਸਭ ਨੇ ਡੰਡੇ ਕੱਢ ਕੇ ਝਾੜੂ ਸਿੱਟਤੇ, ਉਹ ਆਪਣੇ ਕੰਮਾਂ ਕਾਰਾਂ 'ਚ ਹੋ ਗਏ। ਹੁਣ ਤਾਂ ਇੱਕ ਐਮਐਲਏ ਨਾ ਥੋੜੇ ਜਿਹੇ ਬੰਦੇ ਨੇ, ਉਹੀ ਜਿਹੜੇ ਕਰਪਟ ਜਿਹਾ ਸਿਸਟਮ ਹੈ ਪਹਿਲਾਂ ਜਿਵੇਂ ਕਾਂਗਰਸ ਵੇਲੇ ਸੀ, ਅਕਾਲੀ ਦਲ ਵੇਲੇ ਸੀ, ਹੁਣ ਤਾਂ ਉਹੀ ਚੱਲਦਾ ਰਿਹਾ। ਹੁਣ ਤਾਂ ਇਹਨਾਂ ਦੇ ਬੰਦੇ 4 ਪੈਸੇ ਇਕੱਠੇ ਕਰਨ ਲੱਗੇ ਹੋਏ ਨੇ। ਮੈਨੂੰ ਅੱਜ ਇੱਕ ਉਰੇ ਸਿੰਘ ਦੱਸਦਾ ਸੀ ਵੀ ਰਾਜਪੁਰੇ ਦੀ ਐਮਐਲਏ ਆ ਜਿਹੜੀ, ਉਹ ਬੀਬੀ ਹੈ ਕੋਈ, ਉਹ ਆਪ ਵੀ ਤੇ ਉਹਦੇ ਘਰ ਵਾਲਾ ਵੀ, ਉਹ ਪੈਸੇ ਇਕੱਠੇ ਕਰਨ ਤੇ ਲੱਗੇ ਹੋਏ ਨੇ। ਘਨੌਰ ਤੋਂ ਬੜਾ ਵਧੀਆ ਮੁੰਡਾ ਸੀ, ਕਬੱਡੀ ਖੇਡਦਾ ਹੁੰਦਾ ਸੀ, ਗੁਰਲਾਲ ਸਿੰਘ ਘਨੌਰ। ਉਰੇ ਕੱਲ ਘਨੌਰ ਤੋਂ ਕਾਫੀ ਵੱਡੀ ਗਿਣਤੀ 'ਚ ਸੰਗਤ ਆਈ ਸੀ। ਉਹ ਵੀ ਇਹ ਗੱਲ ਕਹਿ ਕੇ ਗਈ ਆ ਕਿ ਉਹ ਵੀ ਕਰਪਸ਼ਨ ਕਰ ਰਿਹਾ, ਔਰ ਇਹ ਸਾਰੇ ਹੀ ਕਰ ਰਹੇ ਨੇ। ਇਹਦਾ ਕਾਰਨ ਇਹ ਹੈ, ਸਭ ਤੋਂ ਵੱਡੇ ਪੱਧਰ ਤੇ ਜਿਹੜੀ ਕਰਪਸ਼ਨ ਸ਼ੁਰੂ ਹੋਈ ਹੈ ਉਹਦਾ ਕਾਰਨ ਇਹ ਹੈ ਵੀ ਇਹਨਾਂ ਨੂੰ ਲੱਗ ਰਿਹਾ ਵੀ ਅਸੀਂ ਮੁੜ ਕੇ ਕਦੇ ਨਹੀਂ ਆਉਣਾ ਹੁਣ ਪੰਜਾਬ 'ਚ, ਔਰ ਇਹਨਾਂ ਨੇ ਆਉਣਾ ਵੀ ਹੈ ਨਹੀਂ ਕੋਈ। ਪੰਜਾਬ ਜਿਹੜੇ ਦੇਖੋ ਤੁਸੀਂ ਮਸਲਿਆਂ ਦੀ ਗੱਲ ਹੈ, ਪੰਜਾਬ ਦੇ ਜਿੱਡੇ ਆਜ਼ਾਦੀ ਤੋਂ ਬਾਅਦ ਵੱਡੇ ਮਸਲੇ ਨੇ ਉਹ ਨਾ ਅਕਾਲੀ ਦਲ ਨੇ ਹੱਲ ਕਰੇ ਨੇ, ਨਾ ਕਾਂਗਰਸ ਨੇ, ਤੇ ਨਾ ਝਾੜੂ ਨੇ। ਪੰਜਾਬ ਦੀ ਜਿਹੜੀ ਸੰਗਤ ਹੈ, ਪੰਜਾਬ ਦੇ ਲੋਕਾਂ ਨੂੰ ਆਟਾ ਦਾਲ, ਬਿਜਲੀ 100-200 ਯੂਨਿਟ 1000 ਰੁਪਈਏ 'ਚ ਇਹਨਾਂ 'ਚ ਉਲਝਾਉਣਾ ਚਾਹੁੰਦੇ ਨੇ। 4 ਲੱਖ ਕਰੋੜ ਦੇ ਲਗਭਗ ਤਾਂ ਕਰਜ਼ਾ ਹੈ ਪੰਜਾਬ ਸਿਰ, ਸਹੂਲਤਾਂ ਇਹਨਾਂ ਨੇ ਕਿੱਥੋਂ ਦੇਣੀਆਂ ਨੇ। ਇਸ ਕਰਕੇ ਜਿਹੜੀਆਂ ਪੰਜਾਬ ਦੀਆਂ ਵੱਡੀਆਂ ਮੰਗਾਂ ਨੇ ਆਜ਼ਾਦੀ ਤੋਂ ਲੈ ਕੇ ਅੱਜ ਤੱਕ ਜਿਉਂ ਦੀਆਂ ਤਿਉਂ ਨੇ, ਜਿਵੇਂ ਚੰਡੀਗੜ੍ਹ ਦਾ ਮਸਲਾ ਹੈ, ਪੰਜਾਬ ਦੇ ਪਾਣੀਆਂ ਦਾ ਮਸਲਾ ਹੈ, ਬਿਜਲੀ ਦਾ ਮਸਲਾ ਹੈ, ਬੰਦੀ ਸਿੰਘਾਂ ਦਾ ਮਸਲਾ ਹੈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਬੇਅਦਬੀਆਂ 2015 ਤੋਂ ਲਗਾਤਾਰ ਹੋ ਰਹੀਆਂ ਨੇ, ਉਹਨਾਂ ਵਾਸਤੇ ਇਨਸਾਫ ਚਾਹੀਦਾ। ਇਹ ਵੱਡੇ ਮਸਲੇ ਨੇ, ਉਹਨਾਂ ਨੂੰ ਤਾਂ ਨਾ ਅਕਾਲੀ ਦਲ ਨੇ, ਨਾ ਕਾਂਗਰਸ ਨੇ, ਤੇ ਨਾ ਹੁਣ ਇਹ, ਉਹਨਾਂ ਨੂੰ ਤਾਂ ਛੂੰਹਦੇ ਤੱਕ ਵੀ ਨਹੀਂ। ਉਹਦਾ ਕਾਰਨ ਹੈ ਕਿ ਸਾਰੇ ਇੰਡੀਅਨ ਸਟੇਟ ਦੇ ਹੱਥ ਠੋਕੇ ਨੇ, ਇਹਨਾਂ ਦੀਆਂ ਕਿਸੇ ਦੀਆਂ ਲੱਤਾਂ 'ਚ ਜਾਨ ਨਹੀਂ ਹੈਗੀ ਕਿ ਸੈਂਟਰ ਸਰਕਾਰ ਨੂੰ ਇਹ ਕਹਿ ਸਕਣ ਵੀ ਮਸਲੇ ਤਾਂ ਆ ਨੇ, ਤੁਸੀਂ ਸਾਨੂੰ ਯਾਰ ਆਟਾ ਦਾਲ ਚਲਝਾਈ ਫਿਰਦੇ ਹੋ। ਇਸ ਕਰਕੇ ਜਿਹੜੀਆਂ ਸਰਕਾਰਾਂ ਨੇ, 3 ਪਾਰਟੀਆਂ ਨੇ ਪੰਜਾਬ ਦੇ ਵਿੱਚ, ਮੇਨ 3 ਪਾਰਟੀਆਂ ਨੇ, ਆਮ ਆਦਮੀ ਪਾਰਟੀ, ਅਕਾਲੀ ਦਲ ਤੇ ਕਾਂਗਰਸ। ਇਹ 3 ਪਾਰਟੀਆਂ ਨੂੰ ਲੋਕਾਂ ਨੇ ਦੇਖ ਲਿਆ, ਲੋਕ ਅੱਕ ਚੁੱਕੇ ਨੇ 3 ਪਾਰਟੀਆਂ ਤੋਂ, ਤੁਸੀਂ ਕਹਿ ਰਹੇ ਹੋ। ਪਰ ਫਿਰ ਲੋਕ ਚੁਣਨ ਕਿਹਨੂੰ? ਇਹ ਵੀ ਤਾਂ ਇੱਕ ਸਵਾਲ ਖੜਾ ਹੁੰਦਾ ਨਾ ਨਾਲ ਦੀ ਨਾਲ ਵੀ ਲੋਕ ਅਸੀਂ ਕੀ ਕਰੀਏ। ਲੋਕਾਂ ਦੇ ਕੋਲ ਇਹ ਸਵਾਲ ਰਹਿ ਜਾਂਦਾ ਕਿ ਅਸੀਂ ਕੀ ਕਰੀਏ। ਦੇਖੋ ਇਹਦੇ ਵਾਸਤੇ ਜਿਹੜੇ ਸਾਡੇ ਬਹੁਤ ਵਧੀਆ ਲੀਡਰ ਨੇ, ਜਿਹੜੇ ਸੰਘਰਸ਼ਾਂ 'ਚ ਰਹੇ ਨੇ, ਜਿਨ੍ਹਾਂ ਤੇ ਕੌਮ ਅੱਜ ਵੀ ਇਤਬਾਰ ਕਰਦੀ ਹੈ, ਇਹ ਕਿਤੇ ਨਾ ਕਿਤੇ ਉਹ ਵੀ ਇਸ ਗੱਲ 'ਚ ਯਾਰ ਸਾਰੇ ਜ਼ਿੰਮੇਵਾਰ ਨੇ। ਉਹ ਪਤਾ ਕਾਹਤੇ, ਜਿਹਦੇ ਮਗਰ ਸੰਗਤ ਲੱਗਦੀ ਹੈ, ਜਿਹਦੇ ਤੇ ਸੰਗਤ ਲੱਗਦਾ ਵੀ ਹੁਣ ਇਤਬਾਰ ਕਰੂਗੀ, ਉਹੀ ਲੀਡਰ ਸਭ ਤੋਂ ਪਹਿਲਾਂ ਇਹ ਕਹਿੰਦਾ ਲਓ ਜੀ ਮੈਂ ਚੋਣਾਂ 'ਚ ਹਿੱਸਾ ਨਹੀਂ ਲਊਂਗਾ, ਮੈਂ ਕਿਸੇ ਇਹਨਾਂ ਦੇ ਸਿਸਟਮ ਦਾ ਹਿੱਸਾ ਨਹੀਂ ਬਣੂੰਗਾ। ਜਿੰਨਾ ਚਿਰ ਪੰਜਾਬ ਇੱਕ ਪੰਜਾਬ ਪੱਖੀ, ਪੰਥ ਪੱਖੀ ਆਪ ਦੀ ਸਿਆਸਤ ਖੜੀ ਨਹੀਂ ਕਰਦਾ, ਉਨਾ ਚਿਰ ਪੰਜਾਬ ਦਾ ਲੋਕਾਂ ਦਾ ਭਲਾ ਨਹੀਂ ਹੋਣਾ। ਚਾਹੇ ਲੱਖ ਕੋਈ ਜਿਵੇਂ ਮਰਜ਼ੀ ਘੋੜੇ ਭਜਾਈ ਜਾਇਓ, ਕੱਲਾ ਕੋਈ ਭਜਾਈ ਜਾਵੇ, ਕਿਸੇ ਦੀ ਕੋਈ ਸੁਣਵਾਈ ਨਹੀਂ ਹੋਣੀ, ਕਿਸੇ ਨੇ ਬੇਰਾਂ ਵੱਟੇ ਨਹੀਂ ਪੁੱਛਣਾ। ਇਕੱਠੇ ਹੋ ਕੇ ਇੱਕ ਪੰਜਾਬ ਪੱਖੀ, ਇੱਕ ਕੌਮ ਪੱਖੀ ਸਿਆਸਤ ਖੜੀ ਕਰਨੀ ਪੈਣੀ ਹੈ। ਔਰ ਹੁਣ ਮੈਨੂੰ ਲੱਗ ਰਿਹਾ ਕਿ ਪੰਜਾਬ ਦੀ ਨੌਜਵਾਨੀ, ਬੜੇ ਪੜ੍ਹੇ ਲਿਖੇ ਨੌਜਵਾਨ, ਉਰੇ ਮੈਂ ਦੇਖਿਆ ਅਨੰਦਪੁਰ ਸਾਹਿਬ ਵੀ ਇੱਕ ਵਿਚਾਰ ਗੋਸ਼ਟੀ ਹੋਈ ਸੀ, ਭਾਈ ਦਲਜੀਤ ਸਿੰਘ ਉਹਨਾਂ ਨੇ ਕਰੀ ਸੀ। ਉਹ ਤੋਂ ਬਾਅਦ ਵੀ ਉਰੇ 3 ਦਿਨ ਦੇ ਉਰੇ ਦੇਖ ਰਹੇ ਆ ਨੌਜਵਾਨ, ਬੜੇ ਸੁਲਝੇ ਹੋਏ ਨੌਜਵਾਨ ਜਿਨ੍ਹਾਂ ਨੂੰ ਪੰਜਾਬ ਦੇ ਮਸਲਿਆਂ ਬਾਰੇ ਪਤਾ, ਉਹ ਗੱਲਬਾਤ ਕਰਦੇ ਨੇ। ਹੁਣ ਲੱਗ ਰਿਹਾ ਕਿ ਇੱਕ ਪੰਜਾਬ ਪੱਖੀ ਸਿਆਸਤ, ਪੰਜਾਬ ਪੱਖੀ, ਕੌਮ ਪੱਖੀ ਸਿਆਸਤ ਖੜੀ ਪੰਜਾਬ ਦਾ ਨੌਜਵਾਨ ਕਰੂਗਾ। ਕੀ ਲੱਗਦਾ ਦੀਪ ਸਿੱਧੂ ਦਾ ਖੂਨ ਡੁੱਲਣ ਤੋਂ ਬਾਅਦ ਅਜਿਹਾ ਹੋਇਆ ਕਿ ਦੀਪ ਸਿੱਧੂ ਨੂੰ ਜਿਹੜੀ ਕਿ ਉਸ ਦੀ ਮੌਤ ਤੋਂ ਬਾਅਦ ਅਜਿਹੀਆਂ ਗੱਲਾਂ ਹੋਣ ਲੱਗੀਆਂ, ਨੌਜਵਾਨਾਂ ਦੇ ਵਿੱਚ ਅਜਿਹੀ ਜਾਗਰੂਕਤਾ ਆਈ ਹੈ? ਬਿਲਕੁਲ ਜੀ, ਪੰਜਾਬ ਪੱਖੀ ਸਿਆਸਤ ਖੜੀ ਕਰਨ ਨੂੰ ਸੰਤ ਬਾਬਾ ਜਰਨੈਲ ਸਿੰਘ ਹੁਣੀ ਵੀ ਕਹਿੰਦੇ ਹੁੰਦੇ ਸੀ, ਤੇ ਦੀਪ ਸਿੱਧੂ ਵੀ ਲਗਾਤਾਰ ਇਹ ਗੱਲ ਕਹਿੰਦਾ ਹੁੰਦਾ ਸੀ ਕਿ ਇੱਕ ਪੰਜਾਬ ਪੱਖੀ ਸਿਆਸਤ, ਪੰਜਾਬ ਪੱਖੀ ਪੋਲਿਟਿਕਸ ਆਪਾਂ ਖੜੀ ਕਰੀਏ। ਤੇ ਪੰਜਾਬ ਦਾ ਨੌਜਵਾਨ ਸਾਰੇ ਜਿੰਨੇ ਉਹਦੇ ਅਸੀਂ ਹਾਂ, ਮੈਂ ਲਗਾਤਾਰ ਇਸ ਗੱਲ ਤੇ ਕੋਸ਼ਿਸ਼ ਕਰ ਰਿਹਾ ਕਿ ਸਾਰੇ ਇਕੱਠੇ ਹੋ ਕੇ, ਜਥੇਬੰਦੀਆਂ ਧੜੇ ਆਪਣੇ ਬੇਸ਼ੱਕ ਨਾ ਭੰਗ ਕਰੋ, ਪਰ ਯਾਰ ਆਪਾਂ ਪੰਜਾਬ ਲਈ ਇਕੱਠੇ ਹੋ ਕੇ, ਸਿੱਖ ਕੌਮ ਦੀਆਂ ਮੰਗਾਂ ਲਈ ਇਕੱਠੇ ਹੋ ਕੇ, ਹੱਕਾਂ ਲਈ ਇਕੱਠੇ ਹੋ ਕੇ ਸੰਘਰਸ਼ ਤਾਂ ਕਰੀਏ, ਇੱਕ ਸਿਆਸਤ ਤਾਂ ਖੜੀ ਕਰੀਏ ਪੰਜਾਬ ਪੱਖੀ, ਜਿਹੜੀ ਪੰਜਾਬ ਨੂੰ ਔਰ ਕੌਮ ਨੂੰ ਸੇਧ ਦੇਵੇ, ਬਹੁਤ ਅੱਗੇ ਤੱਕ ਲੈ ਕੇ ਜਾਵੇ, ਔਰ ਪੰਜਾਬ ਦੇ ਹੱਕਾਂ ਦੀ, ਕੌਮ ਦੇ ਹੱਕਾਂ ਦੀ ਗੱਲ ਕਰੇ। ਔਰ ਆਉਣ ਵਾਲੇ ਸਮੇਂ 'ਚ ਤੁਸੀਂ ਦੇਖੇਗੇ ਹੋ ਜਿਹੜੀ ਦੀਪ ਸਿੱਧੂ ਦੀ ਸੋਚ ਦੀ ਇੱਕ ਪੰਜਾਬ ਪੱਖੀ ਸਿਆਸਤ ਖੜੀ ਕਰਨ ਦੀ, ਉਹ ਪੰਜਾਬ ਦਾ ਨੌਜਵਾਨ ਜ਼ਰੂਰ ਕਰੂਗਾ। ਕਿਉਂਕਿ ਇੱਕ ਸਵਾਲ ਹੋਰ ਵੀ ਜਦੋਂ ਅਸੀਂ ਲੋਕਾਂ 'ਚ ਵਿਚਰਦੇ ਹਾਂ, ਤੁਹਾਡੀ ਵੀ ਜਥੇਬੰਦੀ ਵਾਰਸ ਪੰਜਾਬ ਦੀ ਆ, ਭਾਈ ਅਮਰਤਪਾਲ ਸਿੰਘ ਦੀ ਵੀ ਜਥੇਬੰਦੀ ਵਾਰਸ ਪੰਜਾਬ ਦੀ ਆ, ਲੋਕ ਅਕਸਰ ਹੀ ਇਹ ਸਵਾਲ ਸਾਨੂੰ ਕਰ ਦਿੰਦੇ ਨੇ ਉਲਟਾ ਕਿ ਭਾਈ ਅਸੀਂ
ਲੋਕਾਂ ਨੂੰ ਚੁਣਿਆ, ਲੋਕਾਂ ਨੂੰ ਸਾਹਮਣੇ ਲਿਆਂਦਾ, ਅਸੀਂ ਉਹਨਾਂ ਦਾ ਸਾਥ ਦਿੱਤਾ, ਉਹ ਆਪਸ ਵਿੱਚ ਵੰਡੇ ਗਏ। ਹੁਣ ਤੁਹਾਡੇ ਉੱਪਰ ਵੀ ਇਹੀ ਸਵਾਲ ਨੇ ਜਿਹੜੇ ਕਈ ਲੋਕ ਖੜਾ ਕਰਦੇ ਨੇ। ਨਹੀਂ, ਹਲੇ ਤਾਂ ਸਾਨੂੰ ਕਿਹਨੇ ਚੁਣਿਆ ਜੀ? ਹਲੇ ਤਾਂ ਸੰਘਰਸ਼ 'ਚ ਆ ਸਾਰੇ। ਜਿੰਨੀਆਂ ਛੋਟੀਆਂ ਜਥੇਬੰਦੀਆਂ ਨੇ ਉਹ ਸਾਰੀਆਂ ਸੰਘਰਸ਼ ਕਰ ਰਹੀਆਂ ਨੇ, ਹਲੇ ਕਿਸੇ ਚੋਣ 'ਚ ਤਾਂ ਹਿੱਸਾ ਹੀ ਨਹੀਂ ਲਿਆ। ਮੈਂ ਤਾਂ ਲਗਾਤਾਰ ਜਿਹੜੀ ਦੀ ਗੱਲ ਨਹੀਂ ਕਰ ਰਹੇ, ਲੋਕ ਚਾਹੁੰਦੇ ਹੁੰਦੇ ਨਾ ਵੀ ਸਾਡਾ ਆਗੂ ਬਣ ਗਿਆ ਇਹ। ਜਿਵੇਂ ਹੁਣ ਤੁਸੀਂ ਕਹਿ ਰਹੇ ਹੋ ਕੌਮ ਦੀ ਗੱਲ ਕਰ ਰਹੇ ਹੋ, ਕਈ ਜਿਹੜੇ ਕੌਮ ਦੀ ਗੱਲ ਕਰਨ ਵਾਲੇ ਲੋਕ ਨੇ ਉਹ ਕਹਿੰਦੇ ਨੇ ਕਿ ਵੀ ਸਾਡਾ ਆਗੂ ਤਾਂ ਭਾਈ ਤਲਵਾੜਾ ਹੈਗਾ, ਜਾਂ ਸਾਡਾ ਆਗੂ ਤਾਂ ਭਾਈ ਅਮਰਤਪਾਲ ਸਿੰਘ ਆ। ਆਪਸੀ ਮਤਭੇਦ ਕਾਫੀ ਇੱਕ ਹੱਦ ਤੱਕ ਵੱਧ ਜਾਂਦੇ ਨੇ ਕਿਸੇ ਨਾ ਕਿਸੇ ਜਾ ਕੇ। ਮੀਡੀਆ ਦੇ ਉੱਪਰ ਜਿਹੜੀਆਂ ਗੱਲਾਂ ਨੇ ਉਹ ਵੀ ਕਾਫੀ ਆ ਜਾਂਦੀਆਂ ਨੇ। ਇਹ ਗੱਲਾਂ ਮੀਡੀਆ ਦੇ ਉੱਪਰ ਕਰਨੀਆਂ ਚਾਹੀਦੀਆਂ ਜਾਂ ਨਹੀਂ ਕਰਨੀਆਂ ਚਾਹੀਦੀਆਂ, ਇਹ ਵੀ ਅਸੀਂ ਤੁਹਾਡੇ ਨਾਲ ਅੱਜ ਗੱਲਬਾਤ ਕਰ ਰਹੇ ਹਾਂ, ਕਿਉਂਕਿ ਅਚਾਨਕ ਹੀ ਆਪਣੀ ਮੁਲਾਕਾਤ ਹੋਈ ਹੈ ਇੱਕ। ਦੇਖੋ, ਕੋਈ ਮਤਭੇਦ ਨਹੀਂ ਜੀ ਕਿਸੇ ਨਾਲ। ਪੰਜਾਬ ਦੀਆਂ ਮੰਗਾਂ ਨੂੰ ਸਮਰਪਿਤ ਹੈ, ਸਾਰੇ ਸਿੱਖ ਕੌਮ ਨੂੰ ਸਮਰਪਿਤ ਹੈ, ਕੋਈ ਕਿਸੇ ਨਾਲ ਮਤਭੇਦ ਨਹੀਂ, ਚਾਹੇ ਕੋਈ ਵੀ ਹੈ, ਕਿਸੇ ਨਾਲ ਕੋਈ ਮਤਭੇਦ ਨਹੀਂ। ਸਾਰਿਆਂ ਨੂੰ ਨਾਲ ਲੈ ਕੇ ਚੱਲਣ ਨੂੰ ਤਿਆਰ ਹੈ। ਤੇ ਸਿੰਘ ਸਾਹਿਬ ਭਾਈ ਜਗਤਾਰ ਸਿੰਘ ਹਵਾਰੇ ਦਾ ਜੋ ਆਦੇਸ਼ ਹੈ ਉਹਦੇ ਤੇ ਕੰਮ ਕਰਾਂਗੇ ਸਾਰੇ। ਆ ਤਾਂ ਹੁਣ ਯਾਰ ਜਿਹੜਾ ਮੋਰਚਾ ਹੈ ਇਹ ਤਾਂ ਸਾਰੇ ਪੰਜਾਬ ਦਾ। ਹਰੇਕ ਬੰਦਾ ਬੰਦੀ ਸਿੰਘਾਂ ਦੀ ਗੱਲ ਕਰਦਾ, ਹਰੇਕ ਬੰਦਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਬੇਅਦਬੀਆਂ ਦੀ ਜਿਹੜੀ ਹੋਈ ਆ ਉਹਦੇ ਇਨਸਾਫ ਦੀ ਮੰਗ ਕਰਦਾ। ਹਰੇਕ ਬੰਦਾ ਇਹ ਕਹਿੰਦਾ ਵੀ ਜਿਹੜੇ ਬੰਦਿਆਂ ਨੇ ਉੱਥੇ ਗੋਲੀ ਚਲਾ ਕੇ ਬੰਦੇ ਮਾਰੇ ਨੇ, ਸਾਡੇ ਜੋ ਬੰਦੇ ਸ਼ਹੀਦ ਕੀਤੇ ਨੇ, ਤੇ ਉਹ ਸਾਰਿਆਂ ਨੂੰ ਇਨਸਾਫ ਮਿਲਣਾ ਚਾਹੀਦਾ। ਹੁਣ ਇਸ ਮਸਲੇ ਤੇ ਇਕੱਠੇ ਹੋਣਾ ਚਾਹੀਦਾ ਸਾਰੀ ਕੌਮ ਨੂੰ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਤੁਹਾਡੇ ਮਾਧਿਅਮ ਰਾਹੀਂ ਕਿ ਸਾਰੇ ਪੰਜਾਬ ਦੇ ਸਾਰੇ ਪੰਜਾਬ ਨੂੰ ਜਿਹੜੇ ਸਮਰਪਿਤ ਨੇ ਹੋਰਾਂ ਕਮਿਊਨਿਟੀਆਂ 'ਚੋਂ, ਉਹ ਸਾਰੇ ਉਰੇ ਆਉਣ। ਆਪਾਂ ਪੰਜਾਬ ਲਈ, ਸਿੱਖ ਕੌਮ ਲਈ ਇਕੱਠੇ ਹੋ ਕੇ ਸੰਘਰਸ਼ ਵਿੱਢੀਏ। ਔਰ ਸਾਰੇ ਇੱਕ, ਜਿੰਨਾ ਚਿਰ ਇੱਕ ਕੇਸਰੀ ਨਿਸ਼ਾਨ ਸਾਹਿਬ ਥੱਲੇ ਇਕੱਠੇ ਨਹੀਂ ਨਾ ਹੁੰਦੇ, ਬਣਨਾ ਕੁਛ ਨਹੀਂ। ਬੰਦੀ ਸਿੰਘਾਂ ਦੀ ਗੱਲ ਕਰੀਏ, ਬੰਦੀ ਸਿੰਘਾਂ ਦੀ ਗੱਲ ਤਾਂ ਸੁਖਬੀਰ ਬਾਦਲ ਵੀ ਕਰਕੇ ਆਏ ਨੇ। ਉਹ ਵੀ ਕਹਿੰਦੇ ਨੇ, ਗਾ ਕੇ ਕਿਹਾ ਉਹਨਾਂ ਨੇ ਕਿ ਬੰਦੀ ਸਿੰਘਾਂ ਦੀ ਰਿਹਾਈ ਦੇ ਦਿਓ। ਯਾਰ ਕਿਹਦੀ ਗੱਲ ਕਰਦੇ ਹੋ ਤੁਸੀਂ? ਉਹਦਾ ਹਾਸੀ ਆਉਂਦੀ ਹੈ ਉਹਦਾ ਨਾਂ ਲਏ ਤੇ। ਤਾਂ ਜਦੋਂ ਪਾਵਰ 'ਚ ਦੀ ਜਦ ਤਾਂ ਭਾਈ ਜਗਤਾਰ ਸਿੰਘ ਹਵਾਰੇ ਨੂੰ ਉਹ ਅੱਤਵਾਦੀ ਦੱਸਦਾ ਹੁੰਦਾ ਸੀ, ਉਹਨਾਂ ਤੋਂ ਕੀ ਆਸ ਰੱਖ ਸਕਦੇ ਆ? ਉਹ ਤਾਂ ਸੱਤਾ ਦੇ ਭੁੱਖੇ ਨੇ ਲੋਕ, ਕੁਰਸੀ ਦੇ ਭੁੱਖੇ ਨੇ। ਭ੍ਰਿਸ਼ਟ ਪਰਿਵਾਰ ਹੈ ਪੰਜਾਬ ਦਾ ਸਭ ਤੋਂ। ਇਹਨਾਂ ਦੀ ਤਾਂ ਉਰੇ ਨਾ ਮੋਰਚਿਆਂ 'ਚ ਇਹੋ ਜਿਹੇ ਵਿਅਕਤੀਆਂ ਦੀ ਤਾਂ ਗੱਲ ਨਾ ਕਰਿਆ ਕਰੋ। ਇਹਨਾਂ ਨੇ ਤਾਂ ਜਿਹੜੀ ਅਕਾਲੀ ਦਲ ਦੀ ਛਵੀ ਤੀ ਨਾ, ਪੰਥਕ ਪਾਰਟੀ ਦੀ, ਪੰਜਾਬ ਨੂੰ ਸਮਰਪਿਤ ਤੀ, ਉਹ ਵੀ ਬਦਨਾਮ ਕਰਕੇ ਧਰਤੀ ਯਾਰ ਬਾਦਲ ਪਰਿਵਾਰ ਨੇ। ਡਿੰਪੇ ਨੇ ਵੀ ਗੱਲ ਕਰੀ ਹੈ, ਕਹਿੰਦੇ ਕਿ ਜਿਹੜੇ ਬੰਦੀ ਸਿੰਘ ਨੇ ਉਹਨਾਂ ਨੂੰ ਰਿਹਾ ਕਰਨਾ ਚਾਹੀਦਾ ਗਾ। ਸੰਸਦ ਦੇ ਵਿੱਚ ਉਹਨਾਂ ਨੇ ਵੀ ਇੱਕ ਮੁੱਦਾ ਚੁੱਕਿਆ ਸੀਗਾ, ਡਿੰਪੇ ਨੇ, ਜਿਹੜਾ MP ਡਿੰਪਾ ਹੈਗਾ। ਹਾਂਜੀ, ਚੰਗੀ ਗੱਲ ਹੈ ਜੀ। ਜਿਹੜਾ ਬੰਦੀ ਸਿੰਘਾਂ ਦੀ ਪੰਜਾਬ ਦੇ ਪੱਖ ਦੀ ਗੱਲ ਕਰਦਾ, ਉਹ ਚਾਹੇ ਕੋਈ ਹੈ, ਉਹਦਾ ਸਮਰਥਨ ਕਰਾਂਗੇ ਜੀ ਪੂਰਾ। ਬਾਦਲ ਕੇ ਵੀ ਹੈ, ਬਾਦਲ ਕੇ ਮੈਂ ਇਹੀ ਗੱਲ ਕਹਿ ਰਿਹਾ ਨਾ ਵੀ ਬਾਦਲ ਕਿਆਂ ਨੇ ਵੀ ਮੁੱਦਾ ਚੁੱਕਿਆ ਸੀ। ਬਾਦਲ ਕੇ ਵੀ ਕਹਿੰਦੇ ਬੰਦੀ ਸਿੰਘ ਰਿਹਾ ਹੋਣੇ ਚਾਹੀਦੇ। ਦੇਖੋ, ਬਾਦਲ ਕਿਆਂ ਨਾ ਨਾਰਾਜ਼ਗੀ ਇਹ ਹੈ ਕੌਮ ਨੂੰ ਕਿ ਜਦ ਪਾਵਰ 'ਚ ਜੀ ਦੀ ਜਦ ਕਾਤੇ ਨਹੀਂ ਛਡਾਏ ਬੰਦੀ ਸਿੰਘ ਬਈ? ਕਿਉਂਕਿ ਕਾਂਗਰਸ ਵੀ ਪਾਵਰ 'ਚ ਰਹੀ ਆ, ਜਿਹੜਾ ਹਰਦੀਪ ਸਿੰਘ ਡਿੰਪਾ ਹੈਗਾ ਉਹ ਕਾਂਗਰਸ ਦਾ ਬੰਦਾ ਹੈਗਾ, ਕਾਂਗਰਸ ਵੀ ਪਾਵਰ 'ਚ ਰਹੀ। ਕਾਂਗਰਸ ਤੋਂ ਤਾਂ ਆਪਾਂ ਆਸ ਕੀ ਕਰਨੀ ਸੀ? ਪਰ ਜੇ ਤੁਸੀਂ ਉਹ ਜਾਣਦੇ ਹੋ, ਮੈਂ ਤਾਂ ਉਹ ਬੰਦੇ ਨੂੰ ਜਾਣਦਾ ਨਹੀਂ ਵੀ ਕੌਣ ਹੈ, ਹਨਾ। ਕਿਉਂਕਿ ਮੈਂ ਤਾਂ ਉਹਨੂੰ ਬੰਦੇ ਨੂੰ ਜਾਣਦਾ ਨਹੀਂ ਵੀ ਕੌਣ ਹੈ। ਪਰ ਇਹ ਆ ਵੀ ਜੇ ਕੋਈ ਪੰਜਾਬ ਦੀ ਬੰਦੀ ਸਿੰਘਾਂ ਦੀ ਗੱਲ ਕਰਦਾ, ਉਹਦਾ ਸਮਰਥਨ ਕਰਦੇ ਆ, ਉਹਦੀ ਜ਼ਮੀਰ ਜਾਗਦੀ ਹੈ। ਇਹਦਾ ਮਤਲਬ ਇਹ ਕੋਈ ਜ਼ਰੂਰੀ ਥੋੜ੍ਹਾ ਹੈ ਕਿ ਕਾਂਗਰਸ 'ਚ ਸਾਰੇ ਮਾੜੇ ਨੇ ਜਾਂ ਅਕਾਲੀ ਦਲ 'ਚ ਸਾਰੇ ਮਾੜੇ ਨੇ। ਸਾਰੀਆਂ ਪੋਲੀਟੀਕਲ ਪਾਰਟੀਆਂ 'ਚ ਸਾਰੇ ਨਹੀਂ ਮਾੜੇ ਹੁੰਦੇ। ਇਸ ਕਰਕੇ ਜਿਹੜਾ ਪੰਜਾਬ ਦੇ ਪੱਖੀ ਗੱਲ ਕਰਦਾ ਉਹਦਾ ਧੰਨਵਾਦ ਹੈ ਜੀ, ਉਹ ਚਾਹੇ ਕੋਈ ਕਰੇ ਜੀ। ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਇਸ ਵਕਤ ਭਾਈ ਪਲਵਿੰਦਰ ਸਿੰਘ ਤਲਵਾੜਾ ਮੌਜੂਦ ਸਨ, ਤਾਂ ਅਸੀਂ ਉਹਨਾਂ ਦੇ ਨਾਲ ਮੁਲਾਕਾਤ ਕਰੀ ਆ। ਇਸੇ ਤਰ੍ਹਾਂ ਜਿਹੜੀਆਂ ਮੁਲਾਕਾਤਾਂ ਨੇ ਉਹ ਅਸੀਂ ਕਰਾਂਗੇ। ਅੱਜ ਅਸੀਂ ਮੋਹਾਲੀ ਚੰਡੀਗੜ੍ਹ ਬਾਰਡਰ ਤੇ ਪਹੁੰਚੇ ਹਾਂ, ਕਿਉਂਕਿ ਇੱਕ ਖਾਸ ਜਿਹੜਾ ਕਿ ਮੋਰਚਾ ਲੱਗਿਆ, ਉਸ ਮੋਰਚੇ ਦੇ ਵਿੱਚ ਅਸੀਂ ਗੱਲ ਕਰ ਰਹੇ ਹਾਂ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ TV ਦੇ ਨਾਲ, ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ। ਮੈਨੂੰ ਹਰਜਿੰਦਰ ਸਿੰਘ ਢਿੱਲੋਂ ਦਿਓ ਜੀ ਇਜਾਜ਼ਤ। ਧੰਨਵਾਦ। ਮੋਰਚੇ 'ਚੋਂ ਚੱਲ ਕੇ ਕੋਈ ਵੀ ਬੰਦਾ ਗੱਲਬਾਤ ਕਰਨ ਲਈ ਸਰਕਾਰ ਨਾਲ ਨਹੀਂ ਜਾਊਗਾ, ਸਰਕਾਰ ਇੱਥੇ ਆਊਗੀ। ਕੋਈ ਵੀ ਜਿਹੜੀ ਗੱਲਬਾਤ ਆ ਉਹ ਬੰਦ ਕਮਰਿਆਂ 'ਚ ਨਹੀਂ ਕੀਤੀ ਜਾਊਗੀ। ਇਹ ਸਿੰਘ ਸਾਹਿਬ ਭਾਈ ਜਗਤਾਰ ਸਿੰਘ ਹਵਾਰੇ ਨੇ ਹਦਾਇਤ ਕਰਤੀ ਹੈ। ਜਦੋਂ ਲੋਕ ਆਉਂਦੇ ਨੇ ਤਾਂ ਉਦੋਂ ਫਿਰ ਮਤਭੇਦ ਨੇ ਜਿਹੜੇ ਉਹ ਸ਼ੁਰੂ ਹੋ ਜਾਂਦੇ ਨੇ ਸਟੇਜਾਂ ਦੇ ਉੱਪਰੋਂ। ਕਾਮਰੇਡ ਵਰਸਸ ਸਿੱਖ, ਸਿੱਖ ਵਰਸਸ ਕਾਮਰੇਡ। ਫਿਰ ਆਗੂ ਨੇ ਜਿਹੜੇ ਉਹ ਇੱਕ ਸਾਈਡ ਤੇ ਹੋ ਕੇ ਖੜ ਜਾਂਦੇ ਨੇ, ਆਮ ਲੋਕ ਹੁੰਦੇ ਨੇ ਉਹ ਇੱਕ ਸਾਈਡ ਤੇ ਹੋ ਕੇ ਖੜ੍ਹਦੇ ਨੇ। ਅਜਿਹਾ ਕਿਉਂ ਹੁੰਦਾ? ਦਿੱਲੀ ਦੇ ਵਿੱਚ ਕਾਫੀ ਇਹ ਜਿਹੜੇ ਮਤਭੇਦ ਸੀ ਉਹ ਚੱਲਦੇ ਰਹੇ ਨੇ। ਜਿਹੜੇ ਉਹਦੇ ਪ੍ਰਬੰਧਕ ਨੇ, ਅਸੀਂ ਸਾਰੇ ਇਸ ਗੱਲ ਨੂੰ ਰੋਕਾਂਗੇ। ਕੋਈ ਐਸੀ ਗੱਲ ਨਹੀਂ, ਕਿਸੇ ਨਾਲ ਜਾਤ ਦੀ, ਕਿਸੇ ਨਾਲ ਧੱਕਾ ਥੋੜ੍ਹਾ ਹੋਊਗਾ ਯਾਰ। ਕਿਸੇ ਦੀ ਬੇਇੱਜ਼ਤੀ ਕਰਨ ਵਾਸਤੇ ਮੋਰਚਾ ਥੋੜ੍ਹਾ ਲਾਇਆ। ਸਮੇਂ ਬਾਅਦ ਫਿਰ ਇਕੱਠੇ ਹੋਏ ਆ ਸਾਰੇ ਲੋਕ। ਕਾਫੀ ਲੋਕਾਂ ਦੇ ਨਾਲ ਗੱਲਬਾਤ ਹੋਈ ਹੋਣੀ ਆ। ਗੱਲਬਾਤ ਇਦਾਂ ਦੀ ਹੋਈ ਹੈ ਕਿਸੇ ਨਾਲ ਮਿਲ ਕੇ, ਜਾਂ ਕਿਸੇ ਨੇ ਤੁਹਾਡੇ ਨਾਲ ਪਰਸਨਲੀ ਗੱਲ ਕਰੀ ਹੋਵੇ ਕਿ ਭਾਈ ਸਰਕਾਰ ਆ ਜਿਹੜੀ ਉਹ ਗਲਤ ਚੁਣੀ ਗਈ ਹੈ? ਜਿਹੜੀ ਸਰਕਾਰ ਹੈ, ਇਹ ਜਿਹੜੇ ਬਣੇ ਨੇ ਸਰਕਾਰ 'ਚ ਭਗਵੰਤ ਮਾਨ ਹੋਣੀ, ਇਹਨਾਂ ਦੀ ਪੰਜਾਬ ਨੂੰ ਕੋਈ ਦੇਣ ਥੋੜ੍ਹਾ ਹੈ।
ਜਿਹੜੀਆਂ ਪੰਜਾਬ ਦੀਆਂ ਪੋਲੀਟੀਕਲ ਪਾਰਟੀਆਂ ਸੀਗੀਆਂ, ਸ਼੍ਰੋਮਣੀ ਅਕਾਲੀ ਦਲ ਔਰ ਕਾਂਗਰਸ, ਉਹਨਾਂ ਤੋਂ ਲੋਕ ਦੁਖੀ ਹੋ ਇੰਨੇ ਸੀ, ਉਹਨਾਂ ਤੋਂ ਦੁਖੀ ਹੋ ਕੇ ਇਹਨਾਂ ਨੂੰ ਚੁਣ ਲਿਆ। ਪਹਿਲਾਂ ਤਾਂ ਇਹਨਾਂ ਦੇ ਜਿਹੜੇ ਆਪੇ ਝਾੜੂ ਪਿੰਡਾਂ 'ਚ ਚੱਕੀ ਫਿਰਦੇ ਦੀ ਬਗੈਰ ਮਤਲਬਲੇ ਡੰਡੇ ਪਾ ਕੇ ਵਿੱਚ, ਉਹਨਾਂ ਨੇ ਸਭ ਨੇ ਡੰਡੇ ਕੱਢ ਕੇ ਝਾੜੂ ਸਿੱਟਤੇ, ਉਹ ਆਪਣੇ ਕੰਮਾਂ ਕਾਰਾਂ 'ਚ ਹੋ ਗਏ। ਸਰਕਾਰਾਂ ਨੇ ਤਿੰਨ ਪਾਰਟੀਆਂ ਨੇ ਪੰਜਾਬ ਦੇ ਵਿੱਚ, ਮੇਨ ਤਿੰਨ ਪਾਰਟੀਆਂ ਨੇ, ਆਮ ਆਦਮੀ ਪਾਰਟੀ, ਅਕਾਲੀ ਦਲ ਤੇ ਕਾਂਗਰਸ। ਇਹ ਤਿੰਨ ਪਾਰਟੀਆਂ ਨੂੰ ਲੋਕਾਂ ਨੇ ਦੇਖ ਲਿਆ, ਲੋਕ ਅੱਕ ਚੁੱਕੇ ਨੇ ਤਿੰਨਾਂ ਪਾਰਟੀਆਂ ਤੋਂ, ਤੁਸੀਂ ਕਹਿ ਰਹੇ ਹੋ। ਪਰ ਫਿਰ ਲੋਕ ਚੁਣਨ ਕਿਹਨੂੰ? ਇਹ ਵੀ ਤਾਂ ਇੱਕ ਸਵਾਲ ਖੜਾ ਹੁੰਦਾ ਨਾ ਨਾਲ ਦੀ ਨਾਲ, ਵੀ ਲੋਕ ਅਸੀਂ ਕੀ ਕਰੀਏ। ਲੋਕਾਂ ਦੇ ਕੋਲ ਇਹ ਸਵਾਲ ਰਹਿ ਜਾਂਦਾ ਕਿ ਅਸੀਂ ਕੀ ਕਰੀਏ। ਗੱਲ ਕਰੀਏ ਬੰਦੀ ਸਿੰਘਾਂ ਦੀ ਗੱਲ ਤਾਂ ਸੁਖਬੀਰ ਬਾਦਲ ਵੀ ਕਰਕੇ ਆਏ ਨੇ, ਉਹ ਵੀ ਕਹਿੰਦੇ ਨੇ, ਗਾ ਕੇ ਕਿਹਾ ਉਹਨਾਂ ਨੇ ਕਿ ਬੰਦੀ ਸਿੰਘਾਂ ਦੀ ਰਿਹਾਈ ਦੇ ਦਿਓ। ਯਾਰ ਕਿਹਦੀ ਗੱਲ ਕਰਦੇ ਹੋ ਤੁਸੀਂ? ਉਹਦਾ ਹਾਸੀ ਆਉਂਦੀ ਆ ਉਹਦਾ ਨਾਂ ਲਏ ਤੇ ਤਾਂ। ਸੋ ਅਸੀਂ ਅੱਜ ਫੇਰ ਇੱਥੇ ਪਹੁੰਚੇ ਆਂਗੇ ਮੋਹਾਲੀ ਦੇ ਵਿੱਚ, ਤਾਂ ਸਾਡੇ ਨਾਲ ਅੱਜ ਪਲਵਿੰਦਰ ਸਿੰਘ ਤਲਵਾੜਾ ਜੀ ਮੌਜੂਦ ਰਹਿਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਮੋਰਚੇ ਦੀ ਗੱਲ ਕਰਾਂਗੇ। ਅੱਜ ਫੇਰ ਇੱਕ ਮੋਰਚਾ ਲਗਾਇਆ ਗਾ, ਤਾਂ ਇਸ ਮੋਰਚੇ ਨੂੰ ਕਿਵੇਂ ਜੇ ਦੇਖਦੇ ਹੋ? ਕਿੱਥੇ ਜੇ ਪਹੁੰਚਿਆ ਮੋਰਚਾ? ਕਿੰਨੀ ਕੁ ਗੱਲਬਾਤ ਆ ਜਿਹੜੀ ਉਹ ਸਰਕਾਰ ਦੇ ਨਾਲ ਹੋਈ ਆ, ਤੇ ਕਿੰਨੀ ਕੁ ਗੱਲਬਾਤ ਆ ਜਿਹੜੀ ਉਹ ਲੋਕਾਂ ਦੇ ਨਾਲ ਹੋਈ ਆ? ਦੇਖੋ, ਹਾਲੇ ਤਾਂ ਤੀਜਾ ਦਿਨ ਹੈ ਮੋਰਚੇ ਦਾ, ਹਨਾ। ਇਹ ਲੰਬੀ ਲੜਾਈ ਹੈ ਤੇ ਕਿੰਨਾ ਸਮਾਂ ਲੱਗਦਾ ਇਹਦੇ ਵਾਸਤੇ ਤਾਂ ਸਰਕਾਰ ਨੇ ਦੇਖਣਾ ਹੈ। ਤੇ ਇਹ ਹੈ ਵੀ ਤੁਹਾਡੇ ਇੱਕ ਮਾਧਿਅਮ ਰਾਹੀਂ ਮੈਂ ਬੇਨਤੀ ਕਰਨੀ ਚਾਹੁੰਦਾ ਸਾਰੀ ਸਿੱਖ ਸੰਗਤ ਨੂੰ, ਰਾਗੀ ਢਾਡੀ ਨੇ ਜਿਹੜੇ ਆਪਣੇ, ਉਹਨਾਂ ਨੂੰ, ਕੀਰਤਨੀਏ ਨੇ ਉਹਨਾਂ ਨੂੰ, ਸੰਤ ਸਮਾਜ ਹੈ ਉਹਨਾਂ ਨੂੰ, ਤੇ ਜਿਹੜੇ ਆਪਣੇ ਕਵੀਸ਼ਰ ਨੇ ਉਹਨਾਂ ਨੂੰ, ਗੁਰਦੁਆਰਾ ਕਮੇਟੀਆਂ ਨੂੰ, ਪੰਚਾਇਤਾਂ ਨੂੰ, ਸਾਰੀ ਸਿੱਖ ਸੰਗਤ ਨੂੰ, ਕਿ ਸਾਰੀਆਂ ਪੋਲੀਟੀਕਲ ਪਾਰਟੀਆਂ ਨੇ ਜਿਹੜੀਆਂ, ਸਾਰੀਆਂ ਛੋਟੀਆਂ ਜਥੇਬੰਦੀਆਂ ਨੇ ਜਿਹੜੀਆਂ ਸਿੱਖਾਂ ਦੀਆਂ, ਉਹਨਾਂ ਨੂੰ, ਜਿਹੜਾ ਗੈਰ ਸਿੱਖ ਵੀ ਇੱਥੋਂ ਦੇ, ਕੱਲ੍ਹ ਅਸੀਂ ਦੇਖਿਆ ਕਿ ਹਿੰਦੂ ਭਾਈਚਾਰਾ ਬਹੁਤ ਵੱਡੀ ਗਿਣਤੀ 'ਚ ਆਇਆ ਕੱਲ੍ਹ ਸ਼ਾਮ ਨੂੰ, ਤੇ ਉਹਨਾਂ ਨੇ ਵੀ ਇਸ ਮੋਰਚੇ ਦਾ ਸਮਰਥਨ ਕੀਤਾ। ਪਰ ਹੁਣ ਇਹ ਹੈ ਵੀ ਜਿਵੇਂ ਆਪਾਂ ਕਿਸਾਨੀ ਦਾ ਮੋਰਚਾ ਸਾਰਿਆਂ ਨੇ ਇਕੱਠੇ ਹੋ ਕੇ ਲੜਿਆ ਸੀ, ਪਹਿਲਾਂ ਤਾਂ ਇਹਦੇ ਵਿੱਚ ਆਪਾਂ ਸ਼ਮੂਲੀਅਤ ਆ ਜਿਹੜੀ ਉਹ ਵੱਧ ਕਰੀਏ, ਸਾਰੀ ਸਿੱਖ ਸੰਗਤ ਜੇ ਸ਼ਮੂਲੀਅਤ ਕਰੇ, ਖਾਸ ਕਰਕੇ ਨੌਜਵਾਨੀ ਨੂੰ ਬੇਨਤੀ ਕਰਦੇ ਆ ਕਿ ਤੁਸੀਂ ਆਓ, ਆ ਕੇ ਆਪਾਂ ਮੋਰਚਾ, ਸਾਰੇ ਪੰਥ ਦਾ ਸਾਂਝਾ ਮੋਰਚਾ ਹੈ, ਕੌਮ ਦਾ ਸਾਂਝਾ ਮੋਰਚਾ, ਔਰ ਬੜੀ ਪਾਰਦਰਸ਼ਤਾ ਨਾਲ ਇਹ ਮੋਰਚਾ ਚੱਲੂਗਾ। ਜਿਵੇਂ ਸਿੰਘ ਸਾਹਿਬ ਭਾਈ ਜਗਤਾਰ ਸਿੰਘ ਹਵਾਰੇ ਨੇ ਕਿਹਾ, ਮੋਰਚੇ 'ਚੋਂ ਚੱਲ ਕੇ ਕੋਈ ਵੀ ਬੰਦਾ ਗੱਲਬਾਤ ਕਰਨ ਲਈ ਸਰਕਾਰ ਨਾਲ ਨਹੀਂ ਜਾਊਗਾ, ਸਰਕਾਰ ਇੱਥੇ ਆਊਗੀ। ਕੋਈ ਵੀ ਜਿਹੜੀ ਗੱਲਬਾਤ ਆ ਉਹ ਬੰਦ ਕਮਰਿਆਂ 'ਚ ਨਹੀਂ ਕੀਤੀ ਜਾਊਗੀ। ਇਹ ਸਿੰਘ ਸਾਹਿਬ ਭਾਈ ਜਗਤਾਰ ਸਿੰਘ ਹਵਾਰੇ ਨੇ ਹਦਾਇਤ ਕਰਤੀ ਹੈ। ਤੁਸੀਂ ਗੱਲ ਕਰ ਰਹੇ ਹੋ ਕਿ ਸਿੰਘ ਸਾਹਿਬ ਦੀ ਹਦਾਇਤ ਹੋਈ ਆ, ਕੋਈ ਵੀ ਗੱਲ ਬੰਦ ਕਮਰਿਆਂ 'ਚ ਨਹੀਂ ਹੋਊਗੀ। ਤੁਸੀਂ ਅਪੀਲ ਕਰ ਰਹੇ ਹੋ ਲੋਕਾਂ ਨੂੰ ਕਿ ਜਿਵੇਂ ਕਿਸਾਨੀ ਅੰਦੋਲਨ ਦਾ ਮੋਰਚਾ ਚੱਲਿਆ, ਲੋਕ ਇੱਥੇ ਪਹੁੰਚਣ। ਜਦੋਂ ਲੋਕ ਆਉਂਦੇ ਨੇ ਤਾਂ ਉਦੋਂ ਫਿਰ ਮਤਭੇਦ ਨੇ ਜਿਹੜੇ ਉਹ ਸ਼ੁਰੂ ਹੋ ਜਾਂਦੇ ਨੇ ਸਟੇਜਾਂ ਦੇ ਉੱਪਰੋਂ, ਕਾਮਰੇਡ ਵਰਸਸ ਸਿੱਖ, ਸਿੱਖ ਵਰਸਸ ਕਾਮਰੇਡ। ਫਿਰ ਆਗੂ ਨੇ ਜਿਹੜੇ ਉਹ ਇੱਕ ਸਾਈਡ 'ਤੇ ਹੋ ਕੇ ਖੜ੍ਹ ਜਾਂਦੇ ਨੇ, ਆਮ ਲੋਕ ਹੁੰਦੇ ਨੇ ਉਹ ਇੱਕ ਸਾਈਡ 'ਤੇ ਹੋ ਕੇ ਖੜ੍ਹਦੇ ਨੇ। ਅਜਿਹਾ ਕਿਉਂ ਹੁੰਦਾ? ਦਿੱਲੀ ਦੇ ਵਿੱਚ ਕਾਫੀ ਇਹ ਜਿਹੜੇ ਮਤਭੇਦ ਸੀ ਉਹ ਚੱਲਦੇ ਰਹੇ ਨੇ। ਨਹੀਂ, ਉਰੇ ਕੋਈ ਐਸੀ ਗੱਲ ਨਹੀਂ ਹੈਗੀ। ਕੱਲ੍ਹ ਦੇਖੋ ਪ੍ਰੋਫੈਸਰ ਮਨਜੀਤ ਸਿੰਘ ਆ ਜਿਹੜਾ, ਉਹ ਬੋਲ ਕੇ ਗਿਆ, ਕਿਸੇ ਨੇ ਵਿਰੋਧਤਾ ਨਹੀਂ ਕੀਤੀ। ਹੁਣ ਤਾਂ ਇੱਕ ਵੱਡਾ ਮੋਰਚਾ ਹੈ, ਆਰ ਪਾਰ ਦੀ ਲੜਾਈ ਵਾਲਾ ਹੈ। ਜਿਹੜੀਆਂ 4 ਮੰਗਾਂ ਨੇ, ਵੱਡੀਆਂ ਮੰਗਾਂ ਪੰਜਾਬ ਦੀਆਂ, ਉਹ ਮਨਾਉਣ ਵਾਸਤੇ ਹੈ। ਔਰ ਉਹ ਜਿਹੜਾ ਵੀ ਸਿੱਖ ਸੁਹਿਰਦ ਹੈ, ਚਾਹੇ ਗੈਰ ਸਿੱਖ ਵੀ ਹੈ, ਜਿਹੜਾ ਸਮਝਦਾ ਇਹ ਗੱਲ ਵੀ ਇਹ ਜਿਹੜੀਆਂ ਮੰਗਾਂ ਨੇ ਬਿਲਕੁਲ ਜਾਇਜ਼ ਨੇ, ਉਹਨਾਂ ਨੂੰ ਆਉਣਾ ਚਾਹੀਦਾ। ਤੇ ਉਰੇ ਜੇ ਕੋਈ ਐਸੀ ਗੱਲ ਹੋਊਗੀ ਤਾਂ ਜਿਹੜੇ ਉਰੇ ਪ੍ਰਬੰਧਕ ਨੇ, ਅਸੀਂ ਸਾਰੇ ਇਸ ਗੱਲ ਨੂੰ ਰੋਕਾਂਗੇ। ਕੋਈ ਐਸੀ ਗੱਲ ਨਹੀਂ, ਕਿਸੇ ਨਾਲ ਜਾਤੀ, ਕਿਸੇ ਨਾਲ ਧੱਕਾ ਥੋੜ੍ਹਾ ਹੋਊਗਾ ਯਾਰ। ਕਿਸੇ ਦੀ ਬੇਇੱਜ਼ਤੀ ਕਰਨ ਵਾਸਤੇ ਮੋਰਚਾ ਥੋੜ੍ਹਾ ਲਾਇਆ। ਮੋਰਚਾ ਤਾਂ ਇੰਡੀਅਨ ਸਟੇਟ ਦੇ ਖਿਲਾਫ ਹੈ, ਨਾ ਕਿ ਇੱਕ ਦੂਏ ਦੇ ਆਪਸ ਵਿੱਚ ਇੱਕ ਦੂਏ ਤੇ ਚਿੱਕੜ ਉਛਾਲਣ ਲਈ ਨਹੀਂ ਇਹ ਹੈਗਾ ਮੋਰਚਾ, ਨਾ ਇੱਥੇ ਕਿਸੇ ਨੂੰ ਉਛਾਲਣ ਦਿੱਤਾ ਜਾਵੇ। ਤਾਂ ਕਰਕੇ ਸਵਾਲ ਕਰਿਆ ਤੁਹਾਡੇ ਨਾਲ। ਦਿੱਲੀ ਮੋਰਚੇ ਦੇ ਵਿੱਚ ਕਾਫੀ ਇੱਕ ਦੂਜੇ ਦੇ ਉੱਪਰ ਚਿੱਕੜ ਉਛਾਲਿਆ ਗਿਆ। ਜਦੋਂ ਮੋਰਚੇ ਲੰਮਾ ਸਮਾਂ ਜਾਂ ਵੱਡੇ ਹੋ ਜਾਂਦੇ ਨੇ, ਉਦੋਂ ਆਗੂਆਂ ਨੂੰ ਇਹ ਲੱਗਣ ਲੱਗ ਜਾਂਦਾ ਕਿ ਸਾਡੇ ਤੋਂ ਬਿਨਾਂ ਦੇ ਮੋਰਚੇ ਚੱਲੇ ਨਹੀਂ ਹੈਗੇ, ਨਾ ਹੀ ਚੱਲਣ। ਉਹਦਾ ਕਾਰਨ ਇਹ ਸੀ ਜੀ, ਜਿਹੜੀਆਂ ਕਿਸਾਨ ਜਥੇਬੰਦੀਆਂ ਦੇ ਆਗੂ ਸੀ ਉਹ ਪੋਲੀਟਿਕਸ ਕੱਢਣੀ ਚਾਹੁੰਦੇ ਸੀ, ਤੇ ਫਿਰ ਉਹਨਾਂ ਦਾ ਹਸ਼ਰ ਕੀ ਹੋਇਆ ਉਹ ਆਪਾਂ ਦੇਖ ਹੀ ਲਿਆ ਸਾਰਾ ਕੁਝ, ਹੈ ਨਾ। ਜਿਹੜਾ ਵੀ ਵਿਅਕਤੀ ਪੰਥਕ ਮੋਰਚਿਆਂ 'ਚੋਂ ਜਾਂ ਵੱਡੇ ਮੋਰਚਿਆਂ 'ਚੋਂ, ਪੰਜਾਬ ਦੇ ਮੋਰਚਿਆਂ 'ਚੋਂ ਸਿਆਸਤ ਕੱਢਣ ਦੀ ਕੋਸ਼ਿਸ਼ ਕਰਦਾ ਨਿੱਜ ਦੀ, ਫਿਰ ਉਹ ਉਹੀ ਹਾਲ ਹੁੰਦਾ ਜਿਹੜਾ ਰਾਜੇ ਵਾਲਾ ਉਹਨਾਂ ਦਾ ਹੋਇਆ। ਪਰ ਫਿਰ ਵੀ ਵੱਡੇ ਪੰਥਕ ਹਿੱਤਾਂ ਲਈ ਆਪਾਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਤੁਸੀਂ ਉਰੇ ਆਓ, ਚਾਹੇ ਕੋਈ ਵੀ ਹੈ ਪੰਜਾਬ ਪੱਖੀ, ਕਿ ਆਪਾਂ ਜਿਹੜਾ ਬਿਗਲ ਵਜਾਇਆ ਸੰਘਰਸ਼ ਦਾ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਭਾਈ ਜਗਤਾਰ ਸਿੰਘ ਹਵਾਰਾ ਦੇ ਦਿਸ਼ਾ ਨਿਰਦੇਸ਼ਾਂ ਤੇ, ਹਾਲੇ ਤੱਕ ਇਹ ਸੰਗਤ ਚਲਾ ਰਹੀ ਹੈ ਮੋਰਚਾ, ਹਾਲੇ ਤੱਕ ਕੋਈ ਉਰੇ ਲੀਡਰ ਮੋਰਚਾ ਨਹੀਂ ਚਲਾ ਰਿਹਾ।
ਕਿਸਾਨੀ ਸੰਘਰਸ਼ ਵੀ ਜਿਹੜਾ ਆਪਾਂ ਜਿੱਤੇ ਆ ਨਾ, ਜੇ ਉਹ ਲੀਡਰਾਂ ਦੇ ਹੱਥ 'ਚ ਹੁੰਦਾ ਤਾਂ ਉਹ ਜਿੱਤਿਆ ਨਹੀਂ ਸੀ ਜਾਣਾ। ਫਿਰ ਤਾਂ ਉਹਨਾਂ ਨੇ ਆਪਾਂ ਨੂੰ ਸ਼ੰਭੂਏ ਬਿਠਾ ਦੇਣਾ ਦੀ ਰਾਜੇਵਾਲ, ਉਹਨਾਂ ਨੇ ਜਿੰਨੇ ਵੀ ਇਹਨਾਂ ਦੇ ਲੀਡਰ ਸੀ। ਇਹ ਤਾਂ ਜਦ ਸੰਗਤ ਦੇ ਹੱਥ 'ਚ ਹੁੰਦਾ ਸਾਰਾ ਕੁਝ, ਸੰਗਤ ਆਪ ਕਰਦੀ ਹੈ, ਤੇ ਸੰਗਤ ਹੀ ਹੁਣ ਇਹ ਮੋਰਚਾ ਲੜ ਰਹੀ ਹੈ ਤੇ ਸੰਗਤ ਹੀ ਸੰਘਰਸ਼ ਕਰ ਰਹੀ ਹੈ, ਤੇ ਉਰੇ ਕਿਸੇ ਨਾਲ ਜਾਤੀ ਕਿਸੇ ਦੇ ਖਿਲਾਫ ਨਹੀਂ ਕੋਈ ਗੱਲ ਕਰੀ ਜਾਊਗੀ। ਕਾਫੀ ਸਮੇਂ ਬਾਅਦ ਫਿਰ ਇਕੱਠੇ ਹੋਏ ਆ ਸਾਰੇ ਲੋਕ, ਕਾਫੀ ਲੋਕਾਂ ਦੇ ਨਾਲ ਗੱਲਬਾਤ ਹੋਈ ਹੋਣੀ ਆ। ਗੱਲਬਾਤ ਇਦਾਂ ਦੀ ਹੋਈ ਹੈ ਕਿਸੇ ਨਾਲ ਮਿਲ ਕੇ, ਜਾਂ ਕਿਸੇ ਨੇ ਤੁਹਾਡੇ ਨਾਲ ਪਰਸਨਲੀ ਗੱਲ ਕਰੀ ਹੋਵੇ ਕਿ ਭਾਈ ਸਰਕਾਰ ਆ ਜਿਹੜੀ ਉਹ ਗਲਤ ਚੁਣੀ ਗਈ ਆ? ਬਿਲਕੁਲ ਜੀ, ਸਾਰਾ ਪੰਜਾਬ ਤਰਾਹ ਤਰਾਹ ਕਰਦਾ। ਇਹਦਾ ਕਾਰਨ ਹੈ ਇਹ ਜਿਹੜੀ ਸਰਕਾਰ ਹੈ, ਇਹ ਜਿਹੜੇ ਬਣੇ ਨੇ ਸਰਕਾਰ 'ਚ ਭਗਵੰਤ ਮਾਨ ਹੋਣੀ, ਇਹਨਾਂ ਦੀ ਪੰਜਾਬ ਨੂੰ ਕੋਈ ਦੇਣ ਥੋੜੋ ਹੈ। ਜਿਹੜੀਆਂ ਪੰਜਾਬ ਦੀਆਂ ਪੋਲੀਟੀਕਲ ਪਾਰਟੀਆਂ ਸੀਗੀਆਂ, ਸ਼੍ਰੋਮਣੀ ਅਕਾਲੀ ਦਲ ਔਰ ਕਾਂਗਰਸ, ਉਹਨਾਂ ਤੋਂ ਲੋਕ ਦੁਖੀ ਹੋ ਇੰਨੇ ਸੀ, ਉਹਨਾਂ ਤੋਂ ਦੁਖੀ ਹੋ ਕੇ ਇਹਨਾਂ ਨੂੰ ਚੁਣ ਲਿਆ ਵੀ ਇੱਕ ਬਦਲ ਇਹ ਹੈ, ਇਹਨੂੰ ਵੀ ਦੇਖ ਲਈਏ। ਹੋਰ ਕੋਈ ਪੰਥਕ ਬਦਲ ਉਹਨਾਂ ਨੂੰ ਨਜ਼ਰ ਨਹੀਂ ਸੀ ਆਉਂਦਾ। ਹੁਣ ਤੁਸੀਂ ਦੇਖੋ ਵੀ ਸੰਗਰੂਰ ਚੋਣ ਦੇ ਵਿੱਚ ਇਹ ਲੋਕਾਂ ਦੇ ਮੂੰਹਾਂ ਤੋਂ ਲੈ ਗਏ ਝਾੜੂ ਵਾਲੇ, ਤੇ ਹੁਣ ਤਾਂ ਬੁਰਾ ਹਾਲ ਹੈ। ਪਹਿਲਾਂ ਤਾਂ ਇਹਨਾਂ ਦੇ ਜਿਹੜੇ ਆਪੇ ਝਾੜੂ ਪਿੰਡਾਂ 'ਚ ਚੱਕੀ ਫਿਰਦੇ ਦੀ ਬਗੈਰ ਮਤਲਬਲੇ ਡੰਡੇ ਪਾ ਕੇ ਵਿੱਚ, ਉਹਨਾਂ ਨੇ ਸਭ ਨੇ ਡੰਡੇ ਕੱਢ ਕੇ ਝਾੜੂ ਸਿੱਟਤੇ, ਉਹ ਆਪਣੇ ਕੰਮਾਂ ਕਾਰਾਂ 'ਚ ਹੋ ਗਏ। ਹੁਣ ਤਾਂ ਇੱਕ ਐਮਐਲਏ ਨਾ ਥੋੜੇ ਜਿਹੇ ਬੰਦੇ ਨੇ, ਉਹੀ ਜਿਹੜੇ ਕਰਪਟ ਜਿਹਾ ਸਿਸਟਮ ਹੈ ਪਹਿਲਾਂ ਜਿਵੇਂ ਕਾਂਗਰਸ ਵੇਲੇ ਸੀ, ਅਕਾਲੀ ਦਲ ਵੇਲੇ ਸੀ, ਹੁਣ ਤਾਂ ਉਹੀ ਚੱਲਦਾ ਰਿਹਾ। ਹੁਣ ਤਾਂ ਇਹਨਾਂ ਦੇ ਬੰਦੇ ਚਾਰ ਪੈਸੇ ਇਕੱਠੇ ਕਰਨ ਲੱਗੇ ਹੋਏ ਨੇ। ਮੈਨੂੰ ਅੱਜ ਇੱਕ ਉਰੇ ਸਿੰਘ ਦੱਸਦਾ ਸੀ ਵੀ ਰਾਜਪੁਰੇ ਦੀ ਐਮਐਲਏ ਆ ਜਿਹੜੀ, ਉਹ ਬੀਬੀ ਹੈ ਕੋਈ, ਉਹ ਆਪ ਵੀ ਤੇ ਉਹਦੇ ਘਰ ਵਾਲਾ ਵੀ, ਉਹ ਪੈਸੇ ਇਕੱਠੇ ਕਰਨ ਤੇ ਲੱਗੇ ਹੋਏ ਨੇ। ਘਨੌਰ ਤੋਂ ਬੜਾ ਵਧੀਆ ਮੁੰਡਾ ਸੀ, ਕਬੱਡੀ ਖੇਡਦਾ ਹੁੰਦਾ ਸੀ, ਗੁਰਲਾਲ ਸਿੰਘ ਘਨੌਰ। ਉਰੇ ਕੱਲ ਘਨੌਰ ਤੋਂ ਕਾਫੀ ਵੱਡੀ ਗਿਣਤੀ 'ਚ ਸੰਗਤ ਆਈ ਸੀ, ਉਹ ਵੀ ਇਹ ਗੱਲ ਕਹਿ ਕੇ ਗਈ ਆ ਕਿ ਉਹ ਵੀ ਕਰਪਸ਼ਨ ਕਰ ਰਿਹਾ, ਔਰ ਇਹ ਸਾਰੇ ਹੀ ਕਰ ਰਹੇ ਨੇ। ਇਹਦਾ ਕਾਰਨ ਇਹ ਹੈ, ਸਭ ਤੋਂ ਵੱਡੇ ਪੱਧਰ ਤੇ ਜਿਹੜੀ ਕਰਪਸ਼ਨ ਸ਼ੁਰੂ ਹੋਈ ਹੈ ਉਹਦਾ ਕਾਰਨ ਇਹ ਹੈ ਵੀ ਇਹਨਾਂ ਨੂੰ ਲੱਗ ਰਿਹਾ ਵੀ ਅਸੀਂ ਮੁੜ ਕੇ ਕਦੇ ਨਹੀਂ ਆਉਣਾ ਹੁਣ ਪੰਜਾਬ 'ਚ, ਔਰ ਇਹਨਾਂ ਨੇ ਆਉਣਾ ਵੀ ਹੈ ਨਹੀਂ ਕੋਈ। ਪੰਜਾਬ ਜਿਹੜੇ ਦੇਖੋ ਤੁਸੀਂ ਮਸਲਿਆਂ ਦੀ ਗੱਲ ਹੈ, ਪੰਜਾਬ ਦੇ ਜਿੱਡੇ ਆਜ਼ਾਦੀ ਤੋਂ ਬਾਅਦ ਵੱਡੇ ਮਸਲੇ ਨੇ, ਉਹ ਨਾ ਅਕਾਲੀ ਦਲ ਨੇ ਹੱਲ ਕਰੇ ਨੇ, ਨਾ ਕਾਂਗਰਸ ਨੇ, ਤੇ ਨਾ ਝਾੜੂ ਨੇ। ਪੰਜਾਬ ਦੀ ਜਿਹੜੀ ਸੰਗਤ ਹੈ, ਪੰਜਾਬ ਦੇ ਲੋਕਾਂ ਨੂੰ ਆਟਾ ਦਾਲ ਬਿਜਲੀ 100-200 ਯੂਨਿਟ 1000 ਰੁਪਈਏ 'ਚ ਇਹਨਾਂ 'ਚ ਉਲਝਾਉਣਾ ਚਾਹੁੰਦੇ ਨੇ। 4 ਲੱਖ ਕਰੋੜ ਦੇ ਲਗਭਗ ਤਾਂ ਕਰਜ਼ਾ ਹੈ ਪੰਜਾਬ ਸਿਰ, ਸਹੂਲਤਾਂ ਇਹਨਾਂ ਨੇ ਕਿੱਥੋਂ ਦੇਣੀਆਂ ਨੇ? ਇਸ ਕਰਕੇ ਜਿਹੜੀਆਂ ਪੰਜਾਬ ਦੀਆਂ ਵੱਡੀਆਂ ਮੰਗਾਂ ਨੇ ਆਜ਼ਾਦੀ ਤੋਂ ਲੈ ਕੇ ਅੱਜ ਤੱਕ ਜਿਉਂ ਦੀਆਂ ਤਿਉਂ ਨੇ, ਜਿਵੇਂ ਚੰਡੀਗੜ੍ਹ ਦਾ ਮਸਲਾ ਹੈ, ਪੰਜਾਬ ਦੇ ਪਾਣੀਆਂ ਦਾ ਮਸਲਾ ਹੈ, ਬਿਜਲੀ ਦਾ ਮਸਲਾ ਹੈ, ਬੰਦੀ ਸਿੰਘਾਂ ਦਾ ਮਸਲਾ ਹੈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਬੇਅਦਬੀਆਂ 2015 ਤੋਂ ਲਗਾਤਾਰ ਹੋ ਰਹੀਆਂ ਨੇ, ਉਹਨਾਂ ਵਾਸਤੇ ਇਨਸਾਫ ਚਾਹੀਦਾ। ਇਹ ਵੱਡੇ ਮਸਲੇ ਨੇ, ਉਹਨਾਂ ਨੂੰ ਤਾਂ ਨਾ ਅਕਾਲੀ ਦਲ ਨੇ, ਨਾ ਕਾਂਗਰਸ ਨੇ, ਤੇ ਨਾ ਹੁਣ ਇਹ, ਉਹਨਾਂ ਨੂੰ ਤਾਂ ਛੂੰਹਦੇ ਤੱਕ ਵੀ ਨਹੀਂ। ਉਹਦਾ ਕਾਰਨ ਹੈ ਕਿ ਸਾਰੇ ਇੰਡੀਅਨ ਸਟੇਟ ਦੇ ਹੱਥ ਠੋਕੇ ਨੇ, ਇਹਨਾਂ ਦੀਆਂ ਕਿਸੇ ਦੀਆਂ ਲੱਤਾਂ 'ਚ ਜਾਨ ਨਹੀਂ ਹੈਗੀ ਕਿ ਸੈਂਟਰ ਸਰਕਾਰ ਨੂੰ ਇਹ ਕਹਿ ਸਕਣ ਵੀ ਮਸਲੇ ਤਾਂ ਆ ਨੇ, ਤੁਸੀਂ ਸਾਨੂੰ ਯਾਰ ਆਟਾ ਦਾਲ ਚਲਝਾਈ ਫਿਰਦੇ ਹੋ। ਇਸ ਕਰਕੇ ਜਿਹੜੀਆਂ ਸਰਕਾਰਾਂ ਨੇ, 3 ਪਾਰਟੀਆਂ ਨੇ ਪੰਜਾਬ ਦੇ ਵਿੱਚ, ਮੇਨ 3 ਪਾਰਟੀਆਂ ਨੇ, ਆਮ ਆਦਮੀ ਪਾਰਟੀ, ਅਕਾਲੀ ਦਲ ਤੇ ਕਾਂਗਰਸ। ਇਹ 3 ਪਾਰਟੀਆਂ ਨੂੰ ਲੋਕਾਂ ਨੇ ਦੇਖ ਲਿਆ, ਲੋਕ ਅੱਕ ਚੁੱਕੇ ਨੇ 3 ਪਾਰਟੀਆਂ ਤੋਂ, ਤੁਸੀਂ ਕਹਿ ਰਹੇ ਹੋ। ਪਰ ਫਿਰ ਲੋਕ ਚੁਣਨ ਕਿਹਨੂੰ? ਇਹ ਵੀ ਤਾਂ ਇੱਕ ਸਵਾਲ ਖੜਾ ਹੁੰਦਾ ਨਾ ਨਾਲ ਦੀ ਨਾਲ ਵੀ ਲੋਕ ਅਸੀਂ ਕੀ ਕਰੀਏ। ਲੋਕਾਂ ਦੇ ਕੋਲ ਇਹ ਸਵਾਲ ਰਹਿ ਜਾਂਦਾ ਕਿ ਅਸੀਂ ਕੀ ਕਰੀਏ। ਦੇਖੋ ਇਹਦੇ ਵਾਸਤੇ ਜਿਹੜੇ ਸਾਡੇ ਬਹੁਤ ਵਧੀਆ ਲੀਡਰ ਨੇ, ਜਿਹੜੇ ਸੰਘਰਸ਼ਾਂ 'ਚ ਰਹੇ ਨੇ, ਜਿਨ੍ਹਾਂ ਤੇ ਕੌਮ ਅੱਜ ਵੀ ਇਤਬਾਰ ਕਰਦੀ ਹੈ, ਇਹ ਕਿਤੇ ਨਾ ਕਿਤੇ ਉਹ ਵੀ ਇਸ ਗੱਲ 'ਚ ਯਾਰ ਸਾਰੇ ਜ਼ਿੰਮੇਵਾਰ ਨੇ। ਉਹ ਪਤਾ ਕਾਹਤੇ, ਜਿਹਦੇ ਮਗਰ ਸੰਗਤ ਲੱਗਦੀ ਹੈ, ਜਿਹਦੇ ਤੇ ਸੰਗਤ ਲੱਗਦਾ ਵੀ ਹੁਣ ਇਤਬਾਰ ਕਰੂਗੀ, ਉਹੀ ਲੀਡਰ ਸਭ ਤੋਂ ਪਹਿਲਾਂ ਇਹ ਕਹਿੰਦਾ ਲਓ ਜੀ ਮੈਂ ਚੋਣਾਂ 'ਚ ਹਿੱਸਾ ਨਹੀਂ ਲਊਂਗਾ, ਮੈਂ ਕਿਸੇ ਇਹਨਾਂ ਦੇ ਸਿਸਟਮ ਦਾ ਹਿੱਸਾ ਨਹੀਂ ਬਣੂੰਗਾ। ਜਿੰਨਾ ਚਿਰ ਪੰਜਾਬ ਇੱਕ ਪੰਜਾਬ ਪੱਖੀ, ਪੰਥ ਪੱਖੀ ਆਪ ਦੀ ਸਿਆਸਤ ਖੜੀ ਨਹੀਂ ਕਰਦਾ, ਉਨਾ ਚਿਰ ਪੰਜਾਬ ਦਾ ਲੋਕਾਂ ਦਾ ਭਲਾ ਨਹੀਂ ਹੋਣਾ। ਚਾਹੇ ਲੱਖ ਕੋਈ ਜਿਵੇਂ ਮਰਜ਼ੀ ਘੋੜੇ ਭਜਾਈ ਜਾਇਓ, ਕੱਲਾ ਕੋਈ ਭਜਾਈ ਜਾਵੇ, ਕਿਸੇ ਦੀ ਕੋਈ ਸੁਣਵਾਈ ਨਹੀਂ ਹੋਣੀ, ਕਿਸੇ ਨੇ ਬੇਰਾਂ ਵੱਟੇ ਨਹੀਂ ਪੁੱਛਣਾ। ਇਕੱਠੇ ਹੋ ਕੇ ਇੱਕ ਪੰਜਾਬ ਪੱਖੀ, ਇੱਕ ਕੌਮ ਪੱਖੀ ਸਿਆਸਤ ਖੜੀ ਕਰਨੀ ਪੈਣੀ ਹੈ। ਔਰ ਹੁਣ ਮੈਨੂੰ ਲੱਗ ਰਿਹਾ ਕਿ ਪੰਜਾਬ ਦੀ ਨੌਜਵਾਨੀ, ਬੜੇ ਪੜ੍ਹੇ ਲਿਖੇ ਨੌਜਵਾਨ, ਉਰੇ ਮੈਂ ਦੇਖਿਆ ਅਨੰਦਪੁਰ ਸਾਹਿਬ ਵੀ ਇੱਕ ਵਿਚਾਰ ਗੋਸ਼ਟੀ ਹੋਈ ਸੀ, ਭਾਈ ਦਲਜੀਤ ਸਿੰਘ ਉਹਨਾਂ ਨੇ ਕਰੀ ਸੀ। ਉਹ ਤੋਂ ਬਾਅਦ ਵੀ ਉਰੇ 3 ਦਿਨ ਦੇ ਉਰੇ ਦੇਖ ਰਹੇ ਆ ਨੌਜਵਾਨ, ਬੜੇ ਸੁਲਝੇ ਹੋਏ ਨੌਜਵਾਨ ਜਿਨ੍ਹਾਂ ਨੂੰ ਪੰਜਾਬ ਦੇ ਮਸਲਿਆਂ ਬਾਰੇ ਪਤਾ, ਉਹ ਗੱਲਬਾਤ ਕਰਦੇ ਨੇ। ਹੁਣ ਲੱਗ ਰਿਹਾ ਕਿ ਇੱਕ ਪੰਜਾਬ ਪੱਖੀ ਸਿਆਸਤ, ਪੰਜਾਬ ਪੱਖੀ, ਕੌਮ ਪੱਖੀ ਸਿਆਸਤ ਖੜੀ ਪੰਜਾਬ ਦਾ ਨੌਜਵਾਨ ਕਰੂਗਾ। ਕੀ ਲੱਗਦਾ ਦੀਪ ਸਿੱਧੂ ਦਾ ਖੂਨ ਡੁੱਲਣ ਤੋਂ ਬਾਅਦ ਅਜਿਹਾ ਹੋਇਆ ਕਿ ਦੀਪ ਸਿੱਧੂ ਨੂੰ
ਜਿਹੜੀ ਕਿ ਉਸ ਦੀ ਮੌਤ ਤੋਂ ਬਾਅਦ ਅਜਿਹੀਆਂ ਗੱਲਾਂ ਹੋਣ ਲੱਗੀਆਂ, ਨੌਜਵਾਨਾਂ ਦੇ ਵਿੱਚ ਅਜਿਹੀ ਜਾਗਰੂਕਤਾ ਆਈ ਹੈ? ਬਿਲਕੁਲ ਜੀ। ਪੰਜਾਬ ਪੱਖੀ ਸਿਆਸਤ ਖੜੀ ਕਰਨ ਨੂੰ ਸੰਤ ਬਾਬਾ ਜਰਨੈਲ ਸਿੰਘ ਹੁਣੀ ਵੀ ਕਹਿੰਦੇ ਹੁੰਦੇ ਸੀ, ਤੇ ਦੀਪ ਸਿੱਧੂ ਵੀ ਲਗਾਤਾਰ ਇਹ ਗੱਲ ਕਹਿੰਦਾ ਹੁੰਦਾ ਸੀ ਕਿ ਇੱਕ ਪੰਜਾਬ ਪੱਖੀ ਸਿਆਸਤ, ਪੰਜਾਬ ਪੱਖੀ ਪੋਲਿਟਿਕਸ ਆਪਾਂ ਖੜੀ ਕਰੀਏ। ਤੇ ਪੰਜਾਬ ਦਾ ਨੌਜਵਾਨ ਸਾਰੇ ਜਿੰਨੇ ਉਹਦੇ ਅਸੀਂ ਹਾਂ, ਮੈਂ ਲਗਾਤਾਰ ਇਸ ਗੱਲ ਤੇ ਕੋਸ਼ਿਸ਼ ਕਰ ਰਿਹਾ ਕਿ ਸਾਰੇ ਇਕੱਠੇ ਹੋ ਕੇ ਜਥੇਬੰਦੀਆਂ ਧੜੇ ਆਪਣੇ ਬੇਸ਼ੱਕ ਨਾ ਭੰਗ ਕਰੋ, ਪਰ ਯਾਰ ਆਪਾਂ ਪੰਜਾਬ ਲਈ ਇਕੱਠੇ ਹੋ ਕੇ, ਸਿੱਖ ਕੌਮ ਦੀਆਂ ਮੰਗਾਂ ਲਈ ਇਕੱਠੇ ਹੋ ਕੇ, ਹੱਕਾਂ ਲਈ ਇਕੱਠੇ ਹੋ ਕੇ ਸੰਘਰਸ਼ ਤਾਂ ਕਰੀਏ, ਇੱਕ ਸਿਆਸਤ ਤਾਂ ਖੜੀ ਕਰੀਏ ਪੰਜਾਬ ਪੱਖੀ, ਜਿਹੜੀ ਪੰਜਾਬ ਨੂੰ ਔਰ ਕੌਮ ਨੂੰ ਸੇਧ ਦੇਵੇ, ਬਹੁਤ ਅੱਗੇ ਤੱਕ ਲੈ ਕੇ ਜਾਵੇ ਔਰ ਪੰਜਾਬ ਦੇ ਹੱਕਾਂ ਦੀ, ਕੌਮ ਦੇ ਹੱਕਾਂ ਦੀ ਗੱਲ ਕਰੇ। ਔਰ ਆਉਣ ਵਾਲੇ ਸਮੇਂ 'ਚ ਤੁਸੀਂ ਦੇਖੇਗੇ ਹੋ ਜਿਹੜੀ ਦੀਪ ਸਿੱਧੂ ਦੀ ਸੋਚ ਦੀ ਇੱਕ ਪੰਜਾਬ ਪੱਖੀ ਸਿਆਸਤ ਖੜੀ ਕਰਨ ਦੀ, ਉਹ ਪੰਜਾਬ ਦਾ ਨੌਜਵਾਨ ਜ਼ਰੂਰ ਕਰੂਗਾ। ਕਿਉਂਕਿ ਇੱਕ ਸਵਾਲ ਹੋਰ ਵੀ ਜਦੋਂ ਅਸੀਂ ਲੋਕਾਂ 'ਚ ਵਿਚਰਦੇ ਹਾਂ, ਤੁਹਾਡੀ ਵੀ ਜਥੇਬੰਦੀ ਵਾਰਸ ਪੰਜਾਬ ਦੀ ਆ, ਭਾਈ ਸਾਹਿਬ ਭਾਈ ਅਮਰਤਪਾਲ ਸਿੰਘ ਦੀ ਵੀ ਜਥੇਬੰਦੀ ਵਾਰਸ ਪੰਜਾਬ ਦੀ ਆ, ਲੋਕ ਅਕਸਰ ਹੀ ਇਹ ਸਵਾਲ ਸਾਨੂੰ ਕਰ ਦਿੰਦੇ ਨੇ ਉਲਟਾ ਕਿ ਭਾਈ ਅਸੀਂ ਲੋਕਾਂ ਨੂੰ ਚੁਣਿਆ, ਲੋਕਾਂ ਨੂੰ ਸਾਹਮਣੇ ਲਿਆਂਦਾ, ਅਸੀਂ ਉਹਨਾਂ ਦਾ ਸਾਥ ਦਿੱਤਾ, ਉਹ ਆਪਸ ਵਿੱਚ ਵੰਡੇ ਗਏ। ਹੁਣ ਤੁਹਾਡੇ ਉੱਪਰ ਵੀ ਇਹੀ ਸਵਾਲ ਨੇ ਜਿਹੜੇ ਕਈ ਲੋਕ ਖੜਾ ਕਰਦੇ ਨੇ। ਨਹੀਂ, ਹਾਲੇ ਤਾਂ ਸਾਨੂੰ ਕਿਹਨੇ ਚੁਣਿਆ ਜੀ? ਹਾਲੇ ਤਾਂ ਸੰਘਰਸ਼ 'ਚ ਸਾਰੇ, ਜਿੰਨੀਆਂ ਛੋਟੀਆਂ ਜਥੇਬੰਦੀਆਂ ਨੇ ਉਹ ਸਾਰੀਆਂ ਸੰਘਰਸ਼ ਕਰ ਰਹੀਆਂ ਨੇ, ਹਾਲੇ ਕਿਸੇ ਚੋਣ 'ਚ ਤਾਂ ਹਿੱਸਾ ਹੀ ਨਹੀਂ ਲਿਆ। ਮੈਂ ਤਾਂ ਲਗਾਤਾਰ ਜਿਹੜੀ ਦੀ ਗੱਲ ਨਹੀਂ ਕਰ ਰਹੇ, ਲੋਕ ਚਾਹੁੰਦੇ ਹੁੰਦੇ ਨਾ ਵੀ ਸਾਡਾ ਆਗੂ ਬਣ ਗਿਆ ਇਹ, ਜਿਵੇਂ ਹੁਣ ਤੁਸੀਂ ਕਹਿ ਰਹੇ ਹੋ ਕੌਮ ਦੀ ਗੱਲ ਕਰ ਰਹੇ ਹੋ, ਕਈ ਜਿਹੜੇ ਕੌਮ ਦੀ ਗੱਲ ਕਰਨ ਵਾਲੇ ਲੋਕ ਨੇ ਉਹ ਕਹਿੰਦੇ ਨੇ ਕਿ ਵੀ ਸਾਡਾ ਆਗੂ ਤਾਂ ਤਲਵਾੜਾ, ਭਾਈ ਤਲਵਾੜਾ ਹੈਗਾ, ਜਾਂ ਸਾਡਾ ਆਗੂ ਤਾਂ ਭਾਈ ਅਮਰਤਪਾਲ ਸਿੰਘ ਆ। ਆਪਸੀ ਮਤਭੇਦ ਕਾਫੀ ਇੱਕ ਹੱਦ ਤੱਕ ਵੱਧ ਜਾਂਦੇ ਨੇ ਕਿਸੇ ਨਾ ਕਿਸੇ ਜਾ ਕੇ। ਮੀਡੀਆ ਦੇ ਉੱਪਰ ਜਿਹੜੀਆਂ ਗੱਲਾਂ ਨੇ ਉਹ ਵੀ ਕਾਫੀ ਆ ਜਾਂਦੀਆਂ ਨੇ। ਇਹ ਗੱਲਾਂ ਮੀਡੀਆ ਦੇ ਉੱਪਰ ਕਰਨੀਆਂ ਚਾਹੀਦੀਆਂ ਜਾਂ ਨਹੀਂ ਕਰਨੀਆਂ ਚਾਹੀਦੀਆਂ, ਇਹ ਵੀ ਅਸੀਂ ਤੁਹਾਡੇ ਨਾਲ ਅੱਜ ਗੱਲਬਾਤ ਕਰ ਰਹੇ ਹਾਂ, ਕਿਉਂਕਿ ਅਚਾਨਕ ਹੀ ਆਪਣੀ ਮੁਲਾਕਾਤ ਹੋਈ ਹੈ ਇੱਕ। ਦੇਖੋ, ਕੋਈ ਮਤਭੇਦ ਨਹੀਂ ਜੀ ਕਿਸੇ ਨਾਲ, ਪੰਜਾਬ ਦੀਆਂ ਮੰਗਾਂ ਨੂੰ ਸਮਰਪਿਤ ਹੈ, ਸਾਰੇ ਸਿੱਖ ਕੌਮ ਨੂੰ ਸਮਰਪਿਤ ਹੈ, ਕੋਈ ਕਿਸੇ ਨਾਲ ਮਤਭੇਦ ਨਹੀਂ, ਚਾਹੇ ਕੋਈ ਵੀ ਹੈ, ਕਿਸੇ ਨਾਲ ਕੋਈ ਮਤਭੇਦ ਨਹੀਂ, ਸਾਰਿਆਂ ਨੂੰ ਨਾਲ ਲੈ ਕੇ ਚੱਲਣ ਨੂੰ ਤਿਆਰ ਹੈ। ਤੇ ਸਿੰਘ ਸਾਹਿਬ ਭਾਈ ਜਗਤਾਰ ਸਿੰਘ ਹਵਾਰੇ ਦਾ ਜੋ ਆਦੇਸ਼ ਹੈ ਉਹਦੇ ਤੇ ਕੰਮ ਕਰਾਂਗੇ ਸਾਰੇ। ਆ ਤਾਂ ਹੁਣ ਯਾਰ ਜਿਹੜਾ ਮੋਰਚਾ ਹੈ ਇਹ ਤਾਂ ਸਾਰੇ ਪੰਜਾਬ ਦਾ, ਹਰੇਕ ਬੰਦਾ ਬੰਦੀ ਸਿੰਘਾਂ ਦੀ ਗੱਲ ਕਰਦਾ, ਹਰੇਕ ਬੰਦਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਬੇਅਦਬੀਆਂ ਦੀ ਜਿਹੜੀ ਹੋਈ ਆ ਉਹਦੇ ਇਨਸਾਫ ਦੀ ਮੰਗ ਕਰਦਾ, ਹਰੇਕ ਬੰਦਾ ਇਹ ਕਹਿੰਦਾ ਵੀ ਜਿਹੜੇ ਬੰਦਿਆਂ ਨੇ ਉੱਥੇ ਗੋਲੀ ਚਲਾ ਕੇ ਬੰਦੇ ਮਾਰੇ ਨੇ, ਸਾਡੇ ਜੋ ਬੰਦੇ ਸ਼ਹੀਦ ਕੀਤੇ ਨੇ, ਤੇ ਉਹ ਸਾਰਿਆਂ ਨੂੰ ਇਨਸਾਫ ਮਿਲਣਾ ਚਾਹੀਦਾ। ਹੁਣ ਇਸ ਮਸਲੇ ਤੇ ਇਕੱਠੇ ਹੋਣਾ ਚਾਹੀਦਾ ਸਾਰੀ ਕੌਮ ਨੂੰ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਤੁਹਾਡੇ ਮਾਧਿਅਮ ਰਾਹੀਂ ਕਿ ਸਾਰੇ ਪੰਜਾਬ ਦੇ, ਸਾਰੇ ਪੰਜਾਬ ਨੂੰ ਜਿਹੜੇ ਸਮਰਪਿਤ ਨੇ ਹੋਰਾਂ ਕਮਿਊਨਿਟੀਆਂ 'ਚੋਂ, ਉਹ ਸਾਰੇ ਉਰੇ ਆਉਣ, ਆਪਾਂ ਪੰਜਾਬ ਲਈ, ਸਿੱਖ ਕੌਮ ਲਈ ਇਕੱਠੇ ਹੋ ਕੇ ਸੰਘਰਸ਼ ਵਿੱਢੀਏ। ਔਰ ਸਾਰੇ ਇੱਕ, ਜਿੰਨਾ ਚਿਰ ਇੱਕ ਕੇਸਰੀ ਨਿਸ਼ਾਨ ਸਾਹਿਬ ਥੱਲੇ ਇਕੱਠੇ ਨਹੀਂ ਨਾ ਹੁੰਦੇ, ਬਣਨਾ ਕੁਛ ਨਹੀਂ। ਬੰਦੀ ਸਿੰਘਾਂ ਦੀ ਗੱਲ ਕਰੀਏ, ਬੰਦੀ ਸਿੰਘਾਂ ਦੀ ਗੱਲ ਤਾਂ ਸੁਖਬੀਰ ਬਾਦਲ ਵੀ ਕਰਕੇ ਆਏ ਨੇ, ਉਹ ਵੀ ਕਹਿੰਦੇ ਨੇ, ਗਾ ਕੇ ਕਿਹਾ ਉਹਨਾਂ ਨੇ ਕਿ ਬੰਦੀ ਸਿੰਘਾਂ ਦੀ ਰਿਹਾਈ ਦੇ ਦਿਓ। ਯਾਰ ਕਿਹਦੀ ਗੱਲ ਕਰਦੇ ਹੋ ਤੁਸੀਂ? ਉਹਦਾ ਹਾਸੀ ਆਉਂਦੀ ਹੈ ਉਹਦਾ ਨਾਂ ਲਏ ਤੇ। ਤਾਂ ਜਦੋਂ ਪਾਵਰ 'ਚ ਦੀ, ਜਦ ਤਾਂ ਭਾਈ ਜਗਤਾਰ ਸਿੰਘ ਹਵਾਰੇ ਨੂੰ ਉਹ ਅੱਤਵਾਦੀ ਦੱਸਦਾ ਹੁੰਦਾ ਸੀ, ਉਹਨਾਂ ਤੋਂ ਕੀ ਆਸ ਰੱਖ ਸਕਦੇ ਆ? ਉਹ ਤਾਂ ਸੱਤਾ ਦੇ ਭੁੱਖੇ ਨੇ ਲੋਕ, ਕੁਰਸੀ ਦੇ ਭੁੱਖੇ ਨੇ, ਭ੍ਰਿਸ਼ਟ ਪਰਿਵਾਰ ਹੈ ਪੰਜਾਬ ਦਾ ਸਭ ਤੋਂ। ਇਹਨਾਂ ਦੀ ਤਾਂ ਉਰੇ ਨਾ ਮੋਰਚਿਆਂ 'ਚ ਇਹੋ ਜਿਹੇ ਵਿਅਕਤੀਆਂ ਦੀ ਤਾਂ ਗੱਲ ਨਾ ਕਰਿਆ ਕਰੋ। ਇਹਨਾਂ ਨੇ ਤਾਂ ਜਿਹੜੀ ਅਕਾਲੀ ਦਲ ਦੀ ਛਵੀ ਤੀ ਨਾ, ਪੰਥਕ ਪਾਰਟੀ ਦੀ, ਪੰਜਾਬ ਨੂੰ ਸਮਰਪਿਤ ਤੀ, ਉਹ ਵੀ ਬਦਨਾਮ ਕਰਕੇ ਧਰਤੀ ਯਾਰ ਬਾਦਲ ਪਰਿਵਾਰ ਨੇ। ਡਿੰਪੇ ਨੇ ਵੀ ਗੱਲ ਕਰੀ ਹੈ, ਕਹਿੰਦੇ ਕਿ ਜਿਹੜੇ ਬੰਦੀ ਸਿੰਘ ਨੇ ਉਹਨਾਂ ਨੂੰ ਰਿਹਾ ਕਰਨਾ ਚਾਹੀਦਾ ਗਾ। ਸੰਸਦ ਦੇ ਵਿੱਚ ਉਹਨਾਂ ਨੇ ਵੀ ਇੱਕ ਮੁੱਦਾ ਚੁੱਕਿਆ ਸੀਗਾ, ਡਿੰਪੇ ਨੇ, ਜਿਹੜਾ MP ਡਿੰਪਾ ਹੈਗਾ। ਹਾਂਜੀ, ਚੰਗੀ ਗੱਲ ਹੈ ਜੀ, ਜਿਹੜਾ ਬੰਦੀ ਸਿੰਘਾਂ ਦੀ ਪੰਜਾਬ ਦੇ ਪੱਖ ਦੀ ਗੱਲ ਕਰਦਾ, ਉਹ ਚਾਹੇ ਕੋਈ ਹੈ, ਉਹਦਾ ਸਮਰਥਨ ਕਰਾਂਗੇ ਜੀ ਪੂਰਾ। ਬਾਦਲ ਕੇ ਵੀ ਹੈ, ਬਾਦਲ ਕੇ, ਮੈਂ ਇਹੀ ਗੱਲ ਕਹਿ ਰਿਹਾ ਨਾ ਵੀ ਬਾਦਲ ਕਿਆਂ ਨੇ ਵੀ ਮੁੱਦਾ ਚੁੱਕਿਆ ਸੀ, ਬਾਦਲ ਕੇ ਵੀ ਕਹਿੰਦੇ ਸੀ, ਕਹਿੰਦੇ ਬੰਦੀ ਸਿੰਘ ਰਿਹਾ ਹੋਣੇ ਚਾਹੀਦੇ। ਦੇਖੋ, ਬਾਦਲ ਕਿਆਂ ਨਾ ਨਾਰਾਜ਼ਗੀ ਇਹ ਹੈ ਕੌਮ ਨੂੰ ਕਿ ਜਦ ਪਾਵਰ 'ਚ ਜੀ ਦੀ ਜਦ ਕਾਤੇ ਨਹੀਂ ਛਡਾਏ ਬੰਦੀ ਸਿੰਘ ਬਈ? ਕਿਉਂਕਿ ਕਾਂਗਰਸ ਵੀ ਪਾਵਰ 'ਚ ਰਹੀ ਆ, ਕਾਂਗਰਸ ਵੀ ਪਾਵਰ 'ਚ ਰਹੀ ਆ। ਜਿਹੜਾ ਹਰਦੀਪ ਸਿੰਘ ਡਿੰਪਾ ਹੈਗਾ ਉਹ ਕਾਂਗਰਸ ਦਾ ਬੰਦਾ ਹੈਗਾ, ਕਾਂਗਰਸ ਵੀ ਪਾਵਰ 'ਚ ਰਹੀ। ਕਾਂਗਰਸ ਤੋਂ ਤਾਂ ਆਪਾਂ ਆਸ ਕੀ ਕਰਨੀ ਸੀ, ਪਰ ਜੇ ਤੁਸੀਂ ਉਹ ਜਾਣਦੇ ਹੋ, ਮੈਂ ਤਾਂ ਉਹ ਬੰਦੇ ਨੂੰ ਜਾਣਦਾ ਨਹੀਂ ਵੀ ਕੌਣ ਹੈ, ਹਨਾ। ਕਿਉਂਕਿ ਮੈਂ ਤਾਂ ਉਹਨੂੰ ਬੰਦੇ ਨੂੰ ਜਾਣਦਾ ਨਹੀਂ ਵੀ ਕੌਣ ਹੈ, ਪਰ ਇਹ ਆ ਵੀ ਜੇ ਕੋਈ ਪੰਜਾਬ ਦੀ ਬੰਦੀ ਸਿੰਘਾਂ ਦੀ ਗੱਲ ਕਰਦਾ, ਉਹਦਾ ਸਮਰਥਨ ਕਰਦੇ ਆ, ਉਹਦੀ ਜ਼ਮੀਰ ਜਾਗਦੀ ਹੈ, ਇਹਦਾ ਮਤਲਬ ਇਹ ਕੋਈ ਜ਼ਰੂਰੀ ਥੋੜ੍ਹਾ ਹੈ ਕਿ ਕਾਂਗਰਸ 'ਚ ਸਾਰੇ ਮਾੜੇ ਨੇ ਜਾਂ ਅਕਾਲੀ ਦਲ 'ਚ ਸਾਰੇ ਮਾੜੇ ਨੇ। ਸਾਰੀਆਂ ਪੋਲੀਟੀਕਲ ਪਾਰਟੀਆਂ 'ਚ ਸਾਰੇ ਨਹੀਂ ਮਾੜੇ ਹੁੰਦੇ। ਇਸ ਕਰਕੇ ਜਿਹੜਾ ਪੰਜਾਬ ਦੇ ਪੱਖੀ ਗੱਲ ਕਰਦਾ ਉਹਦਾ ਧੰਨਵਾਦ ਹੈ ਜੀ, ਉਹ ਚਾਹੇ ਕੋਈ ਕਰੇ ਜੀ। ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਇਸ ਵਕਤ ਭਾਈ ਪਰਵਿੰਦਰ ਸਿੰਘ ਤਲਵਾੜਾ ਮੌਜੂਦ ਸਨ, ਤਾਂ ਅਸੀਂ ਉਹਨਾਂ ਦੇ ਨਾਲ ਮੁਲਾਕਾਤ ਕਰੀ ਆ। ਇਸੇ ਤਰ੍ਹਾਂ ਜਿਹੜੀਆਂ ਮੁਲਾਕਾਤਾਂ ਨੇ ਉਹ ਅਸੀਂ ਕਰਾਂਗੇ। ਅੱਜ ਅਸੀਂ ਮੋਹਾਲੀ ਚੰਡੀਗੜ੍ਹ ਬਾਰਡਰ ਤੇ ਪਹੁੰਚੇ ਹਾਂ, ਕਿਉਂਕਿ ਇੱਕ ਖਾਸ ਜਿਹੜਾ ਕਿ ਮੋਰਚਾ ਲੱਗਿਆ, ਉਸ ਮੋਰਚੇ ਦੇ ਵਿੱਚ ਅਸੀਂ ਗੱਲ ਕਰ ਰਹੇ ਹਾਂ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ TV ਦੇ ਨਾਲ, ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ। ਮੈਨੂੰ ਹਰਜਿੰਦਰ ਸਿੰਘ ਢਿੱਲੋਂ ਦਿਓ ਜੀ ਇਜਾਜ਼ਤ। ਧੰਨਵਾਦ।
ਮੋਰਚੇ 'ਚੋਂ ਚੱਲ ਕੇ ਕੋਈ ਵੀ ਬੰਦਾ ਗੱਲਬਾਤ ਕਰਨ ਲਈ ਸਰਕਾਰ ਨਾਲ ਨਹੀਂ ਜਾਊਗਾ। ਸਰਕਾਰ ਇੱਥੇ ਆਊਗੀ। ਕੋਈ ਵੀ ਜਿਹੜੀ ਗੱਲਬਾਤ ਆ ਉਹ ਬੰਦ ਕਮਰਿਆਂ 'ਚ ਨਹੀਂ ਕੀਤੀ ਜਾਊਗੀ। ਇਹ ਸਿੰਘ ਸਾਹਿਬ ਭਾਈ ਜਗਤਾਰ ਸਿੰਘ ਹਵਾਰੇ ਨੇ ਹਦਾਇਤ ਕਰਤੀ ਹੈ। ਜਦੋਂ ਲੋਕ ਆਉਂਦੇ ਨੇ ਤਾਂ ਉਦੋਂ ਫਿਰ ਮਤਭੇਦ ਨੇ ਜਿਹੜੇ ਉਹ ਸ਼ੁਰੂ ਹੋ ਜਾਂਦੇ ਨੇ ਸਟੇਜਾਂ ਦੇ ਉੱਪਰੋਂ, ਕਾਮਰੇਡ ਵਰਸਸ ਸਿੱਖ, ਸਿੱਖ ਵਰਸਸ ਕਾਮਰੇਡ। ਫਿਰ ਆਗੂ ਨੇ ਜਿਹੜੇ ਉਹ ਇੱਕ ਸਾਈਡ ਤੇ ਹੋ ਕੇ ਖੜ ਜਾਂਦੇ ਨੇ, ਆਮ ਲੋਕ ਹੁੰਦੇ ਨੇ ਉਹ ਇੱਕ ਸਾਈਡ ਤੇ ਹੋ ਕੇ ਖੜ੍ਹਦੇ ਨੇ। ਅਜਿਹਾ ਕਿਉਂ ਹੁੰਦਾ? ਦਿੱਲੀ ਦੇ ਵਿੱਚ ਕਾਫੀ ਇਹ ਜਿਹੜੇ ਮਤਭੇਦ ਸੀ ਉਹ ਚੱਲਦੇ ਰਹੇ ਨੇ। ਜਿਹੜੇ ਉਹਦੇ ਪ੍ਰਬੰਧਕ ਨੇ, ਅਸੀਂ ਸਾਰੇ ਇਸ ਗੱਲ ਨੂੰ ਰੋਕਾਂਗੇ। ਕੋਈ ਐਸੀ ਗੱਲ ਨਹੀਂ, ਕਿਸੇ ਨਾਲ ਜਾਤ ਦੀ, ਕਿਸੇ ਨਾਲ ਧੱਕਾ ਥੋੜ੍ਹਾ ਹੋਊਗਾ ਯਾਰ। ਕਿਸੇ ਦੀ ਬੇਇੱਜ਼ਤੀ ਕਰਨ ਵਾਸਤੇ ਮੋਰਚਾ ਥੋੜ੍ਹਾ ਲਾਇਆ। ਸਮੇਂ ਬਾਅਦ ਫਿਰ ਇਕੱਠੇ ਹੋਏ ਆ ਸਾਰੇ ਲੋਕ, ਕਾਫੀ ਲੋਕਾਂ ਦੇ ਨਾਲ ਗੱਲਬਾਤ ਹੋਈ ਹੋਣੀ ਆ। ਗੱਲਬਾਤ ਇਦਾਂ ਦੀ ਹੋਈ ਹੈ ਕਿਸੇ ਨਾਲ ਮਿਲ ਕੇ, ਜਾਂ ਕਿਸੇ ਨੇ ਤੁਹਾਡੇ ਨਾਲ ਪਰਸਨਲੀ ਗੱਲ ਕਰੀ ਹੋਵੇ ਕਿ ਭਾਈ ਸਰਕਾਰ ਆ ਜਿਹੜੀ ਉਹ ਗਲਤ ਚੁਣੀ ਗਈ ਹੈ? ਜਿਹੜੀ ਸਰਕਾਰ ਹੈ ਇਹ ਜਿਹੜੇ ਬਣੇ ਨੇ ਸਰਕਾਰ 'ਚ ਭਗਵੰਤ ਮਾਨ ਨੂੰ ਨਹੀਂ, ਇਹਨਾਂ ਦੀ ਪੰਜਾਬ ਨੂੰ ਕੋਈ ਦੇਣ ਥੋੜੋ ਹੈ। ਜਿਹੜੀਆਂ ਪੰਜਾਬ ਦੀਆਂ ਪੋਲੀਟੀਕਲ ਪਾਰਟੀਆਂ ਸੀਗੀਆਂ, ਸ਼੍ਰੋਮਣੀ ਅਕਾਲੀ ਦਲ ਔਰ ਕਾਂਗਰਸ, ਉਹਨਾਂ ਤੋਂ ਲੋਕ ਦੁਖੀ ਹੋ ਇੰਨੇ ਸੀ, ਉਹਨਾਂ ਤੋਂ ਦੁਖੀ ਹੋ ਕੇ ਇਹਨਾਂ ਨੂੰ ਚੁਣ ਲਿਆ। ਪਹਿਲਾਂ ਤਾਂ ਇਹਨਾਂ ਦੇ ਜਿਹੜੇ ਆਪੇ ਝਾੜੂ ਪਿੰਡਾਂ 'ਚ ਚੱਕੀ ਫਿਰਦੇ ਦੀ ਬਗੈਰ ਮਤਲਬਲੇ ਡੰਡੇ ਪਾ ਕੇ ਵਿੱਚ, ਉਹਨਾਂ ਨੇ ਸਭ ਨੇ ਡੰਡੇ ਕੱਢ ਕੇ ਝਾੜੂ ਸਿੱਟਤੇ, ਉਹ ਆਪਣੇ ਕੰਮਾਂ ਕਾਰਾਂ 'ਚ ਹੋ ਗਏ। ਸਰਕਾਰਾਂ ਨੇ ਤਿੰਨ ਪਾਰਟੀਆਂ ਨੇ ਪੰਜਾਬ ਦੇ ਵਿੱਚ, ਮੇਨ ਤਿੰਨ ਪਾਰਟੀਆਂ ਨੇ, ਆਮ ਆਦਮੀ ਪਾਰਟੀ, ਅਕਾਲੀ ਦਲ ਤੇ ਕਾਂਗਰਸ। ਇਹ ਤਿੰਨ ਪਾਰਟੀਆਂ ਨੂੰ ਲੋਕਾਂ ਨੇ ਦੇਖ ਲਿਆ, ਲੋਕ ਅੱਕ ਚੁੱਕੇ ਨੇ ਤਿੰਨਾਂ ਪਾਰਟੀਆਂ ਤੋਂ, ਤੁਸੀਂ ਕਹਿ ਰਹੇ ਹੋ। ਪਰ ਫਿਰ ਲੋਕ ਚੁਣਨ ਕਿਹਨੂੰ? ਇਹ ਵੀ ਤਾਂ ਇੱਕ ਸਵਾਲ ਖੜਾ ਹੁੰਦਾ ਨਾ ਨਾਲ ਦੀ ਨਾਲ, ਵੀ ਲੋਕ ਅਸੀਂ ਕੀ ਕਰੀਏ? ਲੋਕਾਂ ਦੇ ਕੋਲ ਇਹ ਸਵਾਲ ਰਹਿ ਜਾਂਦਾ ਕਿ ਅਸੀਂ ਕੀ ਕਰੀਏ। ਗੱਲ ਕਰੀਏ ਬੰਦੀ ਸਿੰਘਾਂ ਦੀ ਗੱਲ ਤਾਂ ਸੁਖਬੀਰ ਬਾਦਲ ਵੀ ਕਰਕੇ ਆਏ ਨੇ। ਉਹ ਵੀ ਕਹਿੰਦੇ ਨੇ, ਗਾ ਕੇ ਕਿਹਾ ਉਹਨਾਂ ਨੇ ਕਿ ਬੰਦੀ ਸਿੰਘਾਂ ਦੀ ਰਿਹਾਈ ਦੇ ਦਿਓ। ਯਾਰ ਕਿਹਦੀ ਗੱਲ ਕਰਦੇ ਹੋ ਤੁਸੀਂ? ਉਹਦਾ ਹਾਸੀ ਆਉਂਦੀ ਆ ਉਹਦਾ ਨਾਂ ਲਏ ਤੇ ਤਾਂ। ਸੋ ਅਸੀਂ ਅੱਜ ਫੇਰ ਇੱਥੇ ਪਹੁੰਚੇ ਆਂਗੇ ਮੋਹਾਲੀ ਦੇ ਵਿੱਚ, ਤਾਂ ਸਾਡੇ ਨਾਲ ਅੱਜ ਪਲਵਿੰਦਰ ਸਿੰਘ ਤਲਵਾੜਾ ਜੀ ਮੌਜੂਦ ਰਹਿਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਮੋਰਚੇ ਦੀ ਗੱਲ ਕਰਾਂਗੇ। ਅੱਜ ਫੇਰ ਇੱਕ ਮੋਰਚਾ ਲਗਾਇਆ ਗਾ, ਤਾਂ ਇਸ ਮੋਰਚੇ ਨੂੰ ਕਿਵੇਂ ਜੇ ਦੇਖਦੇ ਹੋ? ਕਿੱਥੇ ਜੇ ਪਹੁੰਚਿਆ ਮੋਰਚਾ? ਕਿੰਨੀ ਕੁ ਗੱਲਬਾਤ ਆ ਜਿਹੜੀ ਉਹ ਸਰਕਾਰ ਦੇ ਨਾਲ ਹੋਈ ਆ, ਤੇ ਕਿੰਨੀ ਕੁ ਗੱਲਬਾਤ ਆ ਜਿਹੜੀ ਉਹ ਲੋਕਾਂ ਦੇ ਨਾਲ ਹੋਈ ਆ? ਦੇਖੋ, ਹਾਲੇ ਤਾਂ ਤੀਜਾ ਦਿਨ ਹੈ ਮੋਰਚੇ ਦਾ, ਹਨਾ। ਇਹ ਲੰਬੀ ਲੜਾਈ ਹੈ ਤੇ ਕਿੰਨਾ ਸਮਾਂ ਲੱਗਦਾ ਇਹਦੇ ਵਾਸਤੇ ਤਾਂ ਸਰਕਾਰ ਨੇ ਦੇਖਣਾ ਹੈ। ਤੇ ਇਹ ਹੈ ਵੀ ਤੁਹਾਡੇ ਇੱਕ ਮਾਧਿਅਮ ਰਾਹੀਂ ਮੈਂ ਬੇਨਤੀ ਕਰਨੀ ਚਾਹੁੰਦਾ ਸਾਰੀ ਸਿੱਖ ਸੰਗਤ ਨੂੰ, ਰਾਗੀ ਢਾਡੀ ਨੇ ਜਿਹੜੇ ਆਪਣੇ, ਉਹਨਾਂ ਨੂੰ, ਕੀਰਤਨੀਏ ਨੇ ਉਹਨਾਂ ਨੂੰ, ਸੰਤ ਸਮਾਜ ਹੈ ਉਹਨਾਂ ਨੂੰ, ਤੇ ਜਿਹੜੇ ਆਪਣੇ ਕਵੀਸ਼ਰ ਨੇ ਉਹਨਾਂ ਨੂੰ, ਗੁਰਦੁਆਰਾ ਕਮੇਟੀਆਂ ਨੂੰ, ਪੰਚਾਇਤਾਂ ਨੂੰ, ਸਾਰੀ ਸਿੱਖ ਸੰਗਤ ਨੂੰ, ਕਿ ਸਾਰੀਆਂ ਪੋਲੀਟੀਕਲ ਪਾਰਟੀਆਂ ਨੇ ਜਿਹੜੀਆਂ, ਸਾਰੀਆਂ ਛੋਟੀਆਂ ਜਥੇਬੰਦੀਆਂ ਨੇ ਜਿਹੜੀਆਂ ਸਿੱਖਾਂ ਦੀਆਂ, ਉਹਨਾਂ ਨੂੰ, ਜਿਹੜਾ ਗੈਰ ਸਿੱਖ ਵੀ ਇੱਥੋਂ ਦੇ, ਕੱਲ੍ਹ ਅਸੀਂ ਦੇਖਿਆ ਕਿ ਹਿੰਦੂ ਭਾਈਚਾਰਾ ਬਹੁਤ ਵੱਡੀ ਗਿਣਤੀ 'ਚ ਆਇਆ ਕੱਲ੍ਹ ਸ਼ਾਮ ਨੂੰ, ਤੇ ਉਹਨਾਂ ਨੇ ਵੀ ਇਸ ਮੋਰਚੇ ਦਾ ਸਮਰਥਨ ਕੀਤਾ। ਪਰ ਹੁਣ ਇਹ ਹੈ ਵੀ ਜਿਵੇਂ ਆਪਾਂ ਕਿਸਾਨੀ ਦਾ ਮੋਰਚਾ ਸਾਰਿਆਂ ਨੇ ਇਕੱਠੇ ਹੋ ਕੇ ਲੜਿਆ ਸੀ, ਪਹਿਲਾਂ ਤਾਂ ਇਹਦੇ ਵਿੱਚ ਆਪਾਂ ਸ਼ਮੂਲੀਅਤ ਹੈ ਜਿਹੜੀ ਉਹ ਵੱਧ ਕਰੀਏ, ਸਾਰੀ ਸਿੱਖ ਸੰਗਤ ਜੇ ਸ਼ਮੂਲੀਅਤ ਕਰੇ, ਖਾਸ ਕਰਕੇ ਨੌਜਵਾਨੀ ਨੂੰ ਬੇਨਤੀ ਕਰਦੇ ਆ ਕਿ ਤੁਸੀਂ ਆਓ, ਆ ਕੇ ਆਪਾਂ ਮੋਰਚਾ, ਸਾਰੇ ਪੰਥ ਦਾ ਸਾਂਝਾ ਮੋਰਚਾ ਹੈ, ਕੌਮ ਦਾ ਸਾਂਝਾ ਮੋਰਚਾ, ਔਰ ਬੜੀ ਪਾਰਦਰਸ਼ਤਾ ਨਾਲ ਇਹ ਮੋਰਚਾ ਚੱਲੂਗਾ। ਜਿਵੇਂ ਸਿੰਘ ਸਾਹਿਬ ਭਾਈ ਜਗਤਾਰ ਸਿੰਘ ਹਵਾਰੇ ਨੇ ਕਿਹਾ, ਮੋਰਚੇ 'ਚੋਂ ਚੱਲ ਕੇ ਕੋਈ ਵੀ ਬੰਦਾ ਗੱਲਬਾਤ ਕਰਨ ਲਈ ਸਰਕਾਰ ਨਾਲ ਨਹੀਂ ਜਾਊਗਾ। ਸਰਕਾਰ ਇੱਥੇ ਆਊਗੀ। ਕੋਈ ਵੀ ਜਿਹੜੀ ਗੱਲਬਾਤ ਆ ਉਹ ਬੰਦ ਕਮਰਿਆਂ 'ਚ ਨਹੀਂ ਕੀਤੀ ਜਾਊਗੀ। ਇਹ ਸਿੰਘ ਸਾਹਿਬ ਭਾਈ ਜਗਤਾਰ ਸਿੰਘ ਹਵਾਰੇ ਨੇ ਹਦਾਇਤ ਕਰਤੀ ਹੈ। ਤੁਸੀਂ ਗੱਲ ਕਰ ਰਹੇ ਹੋ ਕਿ ਸਿੰਘ ਸਾਹਿਬ ਦੀ ਹਦਾਇਤ ਹੋਈ ਆ, ਕੋਈ ਵੀ ਗੱਲ ਬੰਦ ਕਮਰਿਆਂ 'ਚ ਨਹੀਂ ਹੋਊਗੀ। ਤੁਸੀਂ ਅਪੀਲ ਕਰ ਰਹੇ ਹੋ ਲੋਕਾਂ ਨੂੰ ਕਿ ਜਿਵੇਂ ਕਿਸਾਨੀ ਅੰਦੋਲਨ ਦਾ ਮੋਰਚਾ ਚੱਲਿਆ, ਲੋਕ ਇੱਥੇ ਪਹੁੰਚਣ। ਜਦੋਂ ਲੋਕ ਆਉਂਦੇ ਨੇ ਤਾਂ ਉਦੋਂ ਫਿਰ ਮਤਭੇਦ ਨੇ ਜਿਹੜੇ ਉਹ ਸ਼ੁਰੂ ਹੋ ਜਾਂਦੇ ਨੇ ਸਟੇਜਾਂ ਦੇ ਉੱਪਰੋਂ, ਕਾਮਰੇਡ ਵਰਸਸ ਸਿੱਖ, ਸਿੱਖ ਵਰਸਸ ਕਾਮਰੇਡ। ਫਿਰ ਆਗੂ ਨੇ ਜਿਹੜੇ ਉਹ ਇੱਕ ਸਾਈਡ ਤੇ ਹੋ ਕੇ ਖੜ ਜਾਂਦੇ ਨੇ, ਆਮ ਲੋਕ ਹੁੰਦੇ ਨੇ ਉਹ ਇੱਕ ਸਾਈਡ ਤੇ ਹੋ ਕੇ ਖੜ੍ਹਦੇ ਨੇ। ਅਜਿਹਾ ਕਿਉਂ ਹੁੰਦਾ? ਦਿੱਲੀ ਦੇ ਵਿੱਚ ਕਾਫੀ ਇਹ ਜਿਹੜੇ ਮਤਭੇਦ ਸੀ ਉਹ ਚੱਲਦੇ ਰਹੇ ਨੇ। ਨਹੀਂ, ਉਰੇ ਕੋਈ ਐਸੀ ਗੱਲ ਨਹੀਂ ਹੈਗੀ। ਕੱਲ੍ਹ ਦੇਖੋ ਪ੍ਰੋਫੈਸਰ ਮਨਜੀਤ ਸਿੰਘ ਆ ਜਿਹੜਾ, ਉਹ ਬੋਲ ਕੇ ਗਿਆ, ਕਿਸੇ ਨੇ ਵਿਰੋਧਤਾ ਨਹੀਂ ਕੀਤੀ। ਹੁਣ ਤਾਂ ਇੱਕ ਵੱਡਾ ਮੋਰਚਾ ਹੈ, ਆਰ ਪਾਰ ਦੀ ਲੜਾਈ ਵਾਲਾ ਹੈ। ਜਿਹੜੀਆਂ 4 ਮੰਗਾਂ ਨੇ, ਵੱਡੀਆਂ ਮੰਗਾਂ ਪੰਜਾਬ ਦੀਆਂ, ਉਹ ਮਨਾਉਣ ਵਾਸਤੇ ਹੈ। ਔਰ ਉਹ ਜਿਹੜਾ ਵੀ ਸਿੱਖ ਸੁਹਿਰਦ ਹੈ, ਚਾਹੇ ਗੈਰ ਸਿੱਖ ਵੀ ਹੈ, ਜਿਹੜਾ ਸਮਝਦਾ ਇਹ ਗੱਲ ਵੀ ਇਹ ਜਿਹੜੀਆਂ ਮੰਗਾਂ ਨੇ ਬਿਲਕੁਲ ਜਾਇਜ਼ ਨੇ, ਉਹਨਾਂ ਨੂੰ ਆਉਣਾ ਚਾਹੀਦਾ। ਤੇ ਉਰੇ ਜੇ ਕੋਈ ਐਸੀ ਗੱਲ ਹੋਊਗੀ ਤਾਂ ਜਿਹੜੇ ਉਰੇ ਪ੍ਰਬੰਧਕ ਨੇ, ਅਸੀਂ ਸਾਰੇ ਇਸ ਗੱਲ ਨੂੰ ਰੋਕਾਂਗੇ। ਕੋਈ ਐਸੀ ਗੱਲ ਨਹੀਂ, ਕਿਸੇ ਨਾਲ ਜਾਤ ਦੀ, ਕਿਸੇ ਨਾਲ ਧੱਕਾ ਥੋੜ੍ਹਾ ਹੋਊਗਾ ਯਾਰ।
ਕਿਸੇ ਦੀ ਬੇਇੱਜ਼ਤੀ ਕਰਨ ਵਾਸਤੇ ਮੋਰਚਾ ਥੋੜੋ ਲਾਇਆ। ਮੋਰਚਾ ਤਾਂ ਇੰਡੀਅਨ ਸਟੇਟ ਦੇ ਖਿਲਾਫ ਹੈ, ਨਾ ਕਿ ਇੱਕ ਦੂਏ ਦੇ ਆਪਸ ਵਿੱਚ ਇੱਕ ਦੂਏ ਤੇ ਚਿੱਕੜ ਉਛਾਲਣ ਲਈ ਨਹੀਂ ਇਹ ਹੈਗਾ ਮੋਰਚਾ, ਨਾ ਇੱਥੇ ਕਿਸੇ ਨੂੰ ਉਛਾਲਣ ਦਿੱਤਾ ਜਾਵੇ। ਤਾਂ ਕਰਕੇ ਸਵਾਲ ਕਰਿਆ ਤੁਹਾਡੇ ਨਾਲ, ਦਿੱਲੀ ਮੋਰਚੇ ਦੇ ਵਿੱਚ ਕਾਫੀ ਇੱਕ ਦੂਜੇ ਦੇ ਉੱਪਰ ਚਿੱਕੜ ਉਛਾਲਿਆ ਗਿਆ। ਜਦੋਂ ਮੋਰਚੇ ਲੰਮਾ ਸਮਾਂ ਜਾਂ ਵੱਡੇ ਹੋ ਜਾਂਦੇ ਨੇ ਉਦੋਂ ਆਗੂਆਂ ਨੂੰ ਇਹ ਲੱਗਣ ਲੱਗ ਜਾਂਦਾ ਕਿ ਸਾਡੇ ਤੋਂ ਬਿਨਾਂ ਦੇ ਮੋਰਚੇ ਚੱਲੇ ਨਹੀਂ ਹੈਗੇ, ਨਾ ਹੀ ਚੱਲਣ। ਉਹਦਾ ਕਾਰਨ ਇਹ ਸੀ ਜੀ, ਜਿਹੜੀਆਂ ਕਿਸਾਨ ਜਥੇਬੰਦੀਆਂ ਦੇ ਆਗੂ ਸੀ ਉਹ ਪੋਲੀਟਿਕਸ ਕੱਢਣੀ ਚਾਹੁੰਦੇ ਸੀ, ਤੇ ਫਿਰ ਉਹਨਾਂ ਦਾ ਹਸ਼ਰ ਕੀ ਹੋਇਆ ਉਹ ਆਪਾਂ ਦੇਖ ਹੀ ਲਿਆ ਸਾਰਾ ਕੁਝ, ਹੈ ਨਾ। ਜਿਹੜਾ ਵੀ ਵਿਅਕਤੀ ਪੰਥਕ ਮੋਰਚਿਆਂ 'ਚੋਂ ਜਾਂ ਵੱਡੇ ਮੋਰਚਿਆਂ 'ਚੋਂ, ਪੰਜਾਬ ਦੇ ਮੋਰਚਿਆਂ 'ਚੋਂ ਸਿਆਸਤ ਕੱਢਣ ਦੀ ਕੋਸ਼ਿਸ਼ ਕਰਦਾ ਨਿੱਜ ਦੀ, ਫਿਰ ਉਹ ਉਹੀ ਹਾਲ ਹੁੰਦਾ ਜਿਹੜਾ ਰਾਜੇ ਵਾਲਾ ਉਹਨਾਂ ਦਾ ਹੋਇਆ। ਪਰ ਫਿਰ ਵੀ ਵੱਡੇ ਪੰਥਕ ਹਿੱਤਾਂ ਲਈ ਆਪਾਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਤੁਸੀਂ ਉਰੇ ਆਓ, ਚਾਹੇ ਕੋਈ ਵੀ ਹੈ ਪੰਜਾਬ ਪੱਖੀ, ਕਿ ਆਪਾਂ ਜਿਹੜਾ ਬਿਗਲ ਵਜਾਇਆ ਸੰਘਰਸ਼ ਦਾ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਭਾਈ ਜਗਤਾਰ ਸਿੰਘ ਹਵਾਰਾ ਦੇ ਦਿਸ਼ਾ ਨਿਰਦੇਸ਼ਾਂ ਤੇ ਹਾਲੇ ਤੱਕ ਇਹ ਸੰਗਤ ਚਲਾ ਰਹੀ ਹੈ ਮੋਰਚਾ, ਹਾਲੇ ਤੱਕ ਕੋਈ ਉਰੇ ਲੀਡਰ ਮੋਰਚਾ ਨਹੀਂ ਚਲਾ ਰਿਹਾ। ਕਿਸਾਨੀ ਸੰਘਰਸ਼ ਵੀ ਜਿਹੜਾ ਆਪਾਂ ਜਿੱਤੇ ਆ ਨਾ, ਜੇ ਉਹ ਲੀਡਰਾਂ ਦੇ ਹੱਥ 'ਚ ਹੁੰਦਾ ਤਾਂ ਉਹ ਜਿੱਤਿਆ ਨਹੀਂ ਸੀ ਜਾਣਾ, ਫਿਰ ਤਾਂ ਉਹਨਾਂ ਨੇ ਆਪਾਂ ਨੂੰ ਸ਼ੰਭੂਏ ਬਿਠਾ ਦੇਣਾ ਦੀ ਰਾਜੇਵਾਲ ਉਹਨਾਂ ਨੇ, ਜਿੰਨੇ ਵੀ ਇਹਨਾਂ ਦੇ ਲੀਡਰ ਸੀ। ਇਹ ਤਾਂ ਜਦ ਸੰਗਤ ਦੇ ਹੱਥ 'ਚ ਹੁੰਦਾ ਸਾਰਾ ਕੁਝ, ਸੰਗਤ ਆਪ ਕਰਦੀ ਹੈ, ਤੇ ਸੰਗਤ ਹੀ ਹੁਣ ਇਹ ਮੋਰਚਾ ਲੜ ਰਹੀ ਹੈ ਤੇ ਸੰਗਤ ਹੀ ਸੰਘਰਸ਼ ਕਰ ਰਹੀ ਹੈ, ਤੇ ਉਰੇ ਕਿਸੇ ਨਾਲ ਜਾਤੀ ਕਿਸੇ ਦੇ ਖਿਲਾਫ ਨਹੀਂ ਕੋਈ ਗੱਲ ਕਰੀ ਜਾਊਗੀ। ਕਾਫੀ ਸਮੇਂ ਬਾਅਦ ਫਿਰ ਇਕੱਠੇ ਹੋਏ ਆ ਸਾਰੇ ਲੋਕ, ਕਾਫੀ ਲੋਕਾਂ ਦੇ ਨਾਲ ਗੱਲਬਾਤ ਹੋਈ ਹੋਣੀ ਆ। ਗੱਲਬਾਤ ਇਦਾਂ ਦੀ ਹੋਈ ਹੈ ਕਿਸੇ ਨਾਲ ਮਿਲ ਕੇ, ਜਾਂ ਕਿਸੇ ਨੇ ਤੁਹਾਡੇ ਨਾਲ ਪਰਸਨਲੀ ਗੱਲ ਕਰੀ ਹੋਵੇ ਕਿ ਭਾਈ ਸਰਕਾਰ ਆ ਜਿਹੜੀ ਉਹ ਗਲਤ ਚੁਣੀ ਗਈ ਹੈ? ਬਿਲਕੁਲ ਜੀ, ਸਾਰਾ ਪੰਜਾਬ ਤਰਾਹ ਕਰਦਾ। ਇਹਦਾ ਕਾਰਨ ਹੈ ਇਹ ਜਿਹੜੀ ਸਰਕਾਰ ਹੈ, ਇਹ ਜਿਹੜੇ ਬਣੇ ਨੇ ਸਰਕਾਰ 'ਚ ਭਗਵੰਤ ਮਾਨ ਹੋਣੀ, ਇਹਨਾਂ ਦੀ ਪੰਜਾਬ ਨੂੰ ਕੋਈ ਦੇਣ ਥੋੜੋ ਹੈ। ਜਿਹੜੀਆਂ ਪੰਜਾਬ ਦੀਆਂ ਪੋਲੀਟੀਕਲ ਪਾਰਟੀਆਂ ਸੀਗੀਆਂ, ਸ਼੍ਰੋਮਣੀ ਅਕਾਲੀ ਦਲ ਔਰ ਕਾਂਗਰਸ, ਉਹਨਾਂ ਤੋਂ ਲੋਕ ਦੁਖੀ ਹੋ ਇੰਨੇ ਸੀ, ਉਹਨਾਂ ਤੋਂ ਦੁਖੀ ਹੋ ਕੇ ਇਹਨਾਂ ਨੂੰ ਚੁਣ ਲਿਆ ਵੀ ਇੱਕ ਬਦਲ ਇਹ ਹੈ, ਇਹਨੂੰ ਵੀ ਦੇਖ ਲਈਏ। ਹੋਰ ਕੋਈ ਪੰਥਕ ਬਦਲ ਉਹਨਾਂ ਨੂੰ ਨਜ਼ਰ ਨਹੀਂ ਸੀ ਆਉਂਦਾ। ਹੁਣ ਤੁਸੀਂ ਦੇਖੋ ਵੀ ਸੰਗਰੂਰ ਚੋਣ ਦੇ ਵਿੱਚ ਇਹ ਲੋਕਾਂ ਦੇ ਮੂੰਹਾਂ ਤੋਂ ਲੈ ਗਏ ਝਾੜੂ ਵਾਲੇ, ਤੇ ਹੁਣ ਤਾਂ ਬੁਰਾ ਹਾਲ ਹੈ। ਪਹਿਲਾਂ ਤਾਂ ਇਹਨਾਂ ਦੇ ਜਿਹੜੇ ਆਪੇ ਝਾੜੂ ਪਿੰਡਾਂ 'ਚ ਚੱਕੀ ਫਿਰਦੇ ਦੀ ਬਗੈਰ ਮਤਲਬਲੇ ਡੰਡੇ ਪਾ ਕੇ ਵਿੱਚ, ਉਹਨਾਂ ਨੇ ਸਭ ਨੇ ਡੰਡੇ ਕੱਢ ਕੇ ਝਾੜੂ ਸਿੱਟਤੇ, ਉਹ ਆਪਣੇ ਕੰਮਾਂ ਕਾਰਾਂ 'ਚ ਹੋ ਗਏ। ਹੁਣ ਤਾਂ ਇੱਕ ਐਮਐਲਏ ਨਾ ਥੋੜੇ ਜਿਹੇ ਬੰਦੇ ਨੇ, ਉਹੀ ਜਿਹੜੇ ਕਰਪਟ ਜਿਹਾ ਸਿਸਟਮ ਹੈ ਪਹਿਲਾਂ ਜਿਵੇਂ ਕਾਂਗਰਸ ਵੇਲੇ ਸੀ, ਅਕਾਲੀ ਦਲ ਵੇਲੇ ਸੀ, ਹੁਣ ਤਾਂ ਉਹੀ ਚੱਲਦਾ ਰਿਹਾ। ਹੁਣ ਤਾਂ ਇਹਨਾਂ ਦੇ ਬੰਦੇ ਚਾਰ ਪੈਸੇ ਇਕੱਠੇ ਕਰਨ ਲੱਗੇ ਹੋਏ ਨੇ। ਮੈਨੂੰ ਅੱਜ ਇੱਕ ਉਰੇ ਸਿੰਘ ਦੱਸਦਾ ਸੀ ਵੀ ਰਾਜਪੁਰੇ ਦੀ ਐਮਐਲਏ ਆ ਜਿਹੜੀ, ਉਹ ਬੀਬੀ ਹੈ ਕੋਈ, ਉਹ ਆਪ ਵੀ ਤੇ ਉਹਦੇ ਘਰ ਵਾਲਾ ਵੀ, ਉਹ ਪੈਸੇ ਇਕੱਠੇ ਕਰਨ ਤੇ ਲੱਗੇ ਹੋਏ ਨੇ। ਘਨੌਰ ਤੋਂ ਬੜਾ ਵਧੀਆ ਮੁੰਡਾ ਸੀ, ਕਬੱਡੀ ਖੇਡਦਾ ਹੁੰਦਾ ਸੀ, ਗੁਰਲਾਲ ਸਿੰਘ ਘਨੌਰ। ਉਰੇ ਕੱਲ ਘਨੌਰ ਤੋਂ ਕਾਫੀ ਵੱਡੀ ਗਿਣਤੀ 'ਚ ਸੰਗਤ ਆਈ ਸੀ, ਉਹ ਵੀ ਇਹ ਗੱਲ ਕਹਿ ਕੇ ਗਈ ਆ ਕਿ ਉਹ ਵੀ ਕਰਪਸ਼ਨ ਕਰ ਰਿਹਾ, ਔਰ ਇਹ ਸਾਰੇ ਹੀ ਕਰ ਰਹੇ ਨੇ। ਇਹਦਾ ਕਾਰਨ ਇਹ ਹੈ, ਸਭ ਤੋਂ ਵੱਡੇ ਪੱਧਰ ਤੇ ਜਿਹੜੀ ਕਰਪਸ਼ਨ ਸ਼ੁਰੂ ਹੋਈ ਹੈ ਉਹਦਾ ਕਾਰਨ ਇਹ ਹੈ ਵੀ ਇਹਨਾਂ ਨੂੰ ਲੱਗ ਰਿਹਾ ਵੀ ਅਸੀਂ ਮੁੜ ਕੇ ਕਦੇ ਨਹੀਂ ਆਉਣਾ ਹੁਣ ਪੰਜਾਬ 'ਚ, ਔਰ ਇਹਨਾਂ ਨੇ ਆਉਣਾ ਵੀ ਹੈ ਨਹੀਂ ਕੋਈ। ਪੰਜਾਬ ਜਿਹੜੇ ਦੇਖੋ ਤੁਸੀਂ ਮਸਲਿਆਂ ਦੀ ਗੱਲ ਹੈ, ਪੰਜਾਬ ਦੇ ਜਿੱਡੇ ਆਜ਼ਾਦੀ ਤੋਂ ਬਾਅਦ ਵੱਡੇ ਮਸਲੇ ਨੇ ਉਹ ਨਾ ਅਕਾਲੀ ਦਲ ਨੇ ਹੱਲ ਕਰੇ ਨੇ, ਨਾ ਕਾਂਗਰਸ ਨੇ, ਤੇ ਨਾ ਝਾੜੂ ਨੇ। ਪੰਜਾਬ ਦੀ ਜਿਹੜੀ ਸੰਗਤ ਹੈ, ਪੰਜਾਬ ਦੇ ਲੋਕਾਂ ਨੂੰ ਆਟਾ ਦਾਲ ਬਿਜਲੀ 100-200 ਯੂਨਿਟ 1000 ਰੁਪਈਏ 'ਚ ਇਹਨਾਂ 'ਚ ਉਲਝਾਉਣਾ ਚਾਹੁੰਦੇ ਨੇ। 4 ਲੱਖ ਕਰੋੜ ਦੇ ਲਗਭਗ ਤਾਂ ਕਰਜ਼ਾ ਹੈ ਪੰਜਾਬ ਸਿਰ, ਸਹੂਲਤਾਂ ਇਹਨਾਂ ਨੇ ਕਿੱਥੋਂ ਦੇਣੀਆਂ ਨੇ? ਇਸ ਕਰਕੇ ਜਿਹੜੀਆਂ ਪੰਜਾਬ ਦੀਆਂ ਵੱਡੀਆਂ ਮੰਗਾਂ ਨੇ ਆਜ਼ਾਦੀ ਤੋਂ ਲੈ ਕੇ ਅੱਜ ਤੱਕ ਜਿਉਂ ਦੀਆਂ ਤਿਉਂ ਨੇ, ਜਿਵੇਂ ਚੰਡੀਗੜ੍ਹ ਦਾ ਮਸਲਾ ਹੈ, ਪੰਜਾਬ ਦੇ ਪਾਣੀਆਂ ਦਾ ਮਸਲਾ ਹੈ, ਬਿਜਲੀ ਦਾ ਮਸਲਾ ਹੈ, ਬੰਦੀ ਸਿੰਘਾਂ ਦਾ ਮਸਲਾ ਹੈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਬੇਅਦਬੀਆਂ 2015 ਤੋਂ ਲਗਾਤਾਰ ਹੋ ਰਹੀਆਂ ਨੇ, ਉਹਨਾਂ ਵਾਸਤੇ ਇਨਸਾਫ ਚਾਹੀਦਾ। ਇਹ ਵੱਡੇ ਮਸਲੇ ਨੇ, ਉਹਨਾਂ ਨੂੰ ਤਾਂ ਨਾ ਅਕਾਲੀ ਦਲ ਨੇ, ਨਾ ਕਾਂਗਰਸ ਨੇ, ਤੇ ਨਾ ਹੁਣ ਇਹ, ਉਹਨਾਂ ਨੂੰ ਤਾਂ ਛੂੰਹਦੇ ਤੱਕ ਵੀ ਨਹੀਂ। ਉਹਦਾ ਕਾਰਨ ਹੈ ਕਿ ਸਾਰੇ ਇੰਡੀਅਨ ਸਟੇਟ ਦੇ ਹੱਥ ਠੋਕੇ ਨੇ, ਇਹਨਾਂ ਦੀਆਂ ਕਿਸੇ ਦੀਆਂ ਲੱਤਾਂ 'ਚ ਜਾਨ ਨਹੀਂ ਹੈਗੀ ਕਿ ਸੈਂਟਰ ਸਰਕਾਰ ਨੂੰ ਇਹ ਕਹਿ ਸਕਣ ਵੀ ਮਸਲੇ ਤਾਂ ਆ ਨੇ, ਤੁਸੀਂ ਸਾਨੂੰ ਯਾਰ ਆਟਾ ਦਾਲ ਝਲਜਾਈ ਫਿਰਦੇ ਹੋ। ਇਸ ਕਰਕੇ ਜਿਹੜੀਆਂ ਸਰਕਾਰਾਂ ਨੇ, 3 ਪਾਰਟੀਆਂ ਨੇ ਪੰਜਾਬ ਦੇ ਵਿੱਚ, ਮੇਨ 3 ਪਾਰਟੀਆਂ ਨੇ, ਆਮ ਆਦਮੀ ਪਾਰਟੀ, ਅਕਾਲੀ ਦਲ ਤੇ ਕਾਂਗਰਸ। ਇਹ 3 ਪਾਰਟੀਆਂ ਨੂੰ ਲੋਕਾਂ ਨੇ ਦੇਖ ਲਿਆ, ਲੋਕ ਅੱਕ ਚੁੱਕੇ ਨੇ 3 ਪਾਰਟੀਆਂ ਤੋਂ, ਤੁਸੀਂ ਕਹਿ ਰਹੇ ਹੋ। ਪਰ ਫਿਰ ਲੋਕ ਚੁਣਨ ਕਿਹਨੂੰ? ਇਹ ਵੀ ਤਾਂ ਇੱਕ ਸਵਾਲ ਖੜਾ ਹੁੰਦਾ ਨਾ ਨਾਲ ਦੀ ਨਾਲ ਵੀ ਲੋਕ ਅਸੀਂ ਕੀ ਕਰੀਏ। ਲੋਕਾਂ ਦੇ ਕੋਲ ਇਹ ਸਵਾਲ ਰਹਿ ਜਾਂਦਾ ਕਿ ਅਸੀਂ ਕੀ ਕਰੀਏ। ਦੇਖੋ ਇਹਦੇ ਵਾਸਤੇ ਜਿਹੜੇ ਸਾਡੇ ਬਹੁਤ ਵਧੀਆ ਲੀਡਰ ਨੇ, ਜਿਹੜੇ ਸੰਘਰਸ਼ਾਂ 'ਚ ਰਹੇ ਨੇ, ਜਿਨ੍ਹਾਂ ਤੇ ਕੌਮ ਅੱਜ ਵੀ ਇਤਬਾਰ ਕਰਦੀ ਹੈ, ਇਹ
ਕਿਤੇ ਨਾ ਕਿਤੇ ਉਹ ਵੀ ਇਸ ਗੱਲ 'ਚ ਯਾਰ ਸਾਰੇ ਜ਼ਿੰਮੇਵਾਰ ਨੇ। ਉਹ ਪਤਾ ਕਾਹਤੇ ਜਿਹਦੇ ਮਗਰ ਸੰਗਤ ਲੱਗਦੀ ਹੈ, ਜਿਹਦੇ ਤੇ ਸੰਗਤ ਲੱਗਦਾ ਵੀ ਹੁਣ ਤਵਾਰ ਕਰੂਗੀ, ਉਹੀ ਲੀਡਰ ਸਭ ਤੋਂ ਪਹਿਲਾਂ ਇਹ ਕਹਿ ਦਿੰਦਾ ਲਓ ਜੀ ਮੈਂ ਚੋਣਾਂ 'ਚ ਹਿੱਸਾ ਨਹੀਂ ਲਊਂਗਾ, ਮੈਂ ਕਿਸੇ ਇਹਨਾਂ ਦੇ ਸਿਸਟਮ ਦਾ ਹਿੱਸਾ ਨਹੀਂ ਬਣੂੰਗਾ। ਜਿੰਨਾ ਚਿਰ ਪੰਜਾਬ ਇੱਕ ਪੰਜਾਬ ਪੱਖੀ ਪੰਥ ਪੱਖੀ ਆਪ ਦੀ ਸਿਆਸਤ ਖੜੀ ਨਹੀਂ ਕਰਦਾ, ਉਨਾ ਚਿਰ ਪੰਜਾਬ ਦਾ ਲੋਕਾਂ ਦਾ ਭਲਾ ਨਹੀਂ ਹੋਣਾ। ਚਾਹੇ ਲੱਖ ਕੋਈ ਜਿਵੇਂ ਮਰਜ਼ੀ ਘੋੜੇ ਭਜਾਈ ਜਾਇਓ, ਕੱਲਾ ਕੱਲਾ ਕੋਈ ਭਜਾਈ ਜਾਵੇ, ਕਿਸੇ ਦੀ ਕੋਈ ਸੁਣਵਾਈ ਨਹੀਂ ਹੋਣੀ, ਕਿਸੇ ਨੇ ਬੇਰਾਂ ਵੱਟੇ ਨਹੀਂ ਪੁੱਛਣਾ। ਇਕੱਠੇ ਹੋ ਕੇ ਇੱਕ ਪੰਜਾਬ ਪੱਖੀ ਇੱਕ ਕੌਮ ਪੱਖੀ ਸਿਆਸਤ ਖੜੀ ਕਰਨੀ ਪੈਣੀ ਹੈ। ਔਰ ਹੁਣ ਮੈਨੂੰ ਲੱਗ ਰਿਹਾ ਕਿ ਪੰਜਾਬ ਦੀ ਨੌਜਵਾਨੀ, ਬੜੇ ਪੜ੍ਹੇ ਲਿਖੇ ਨੌਜਵਾਨ, ਉਰੇ ਮੈਂ ਦੇਖਿਆ ਅਨੰਦਪੁਰ ਸਾਹਿਬ ਵੀ ਇੱਕ ਵਿਚਾਰ ਗੋਸ਼ਟੀ ਹੋਈ ਸੀ, ਭਾਈ ਦਲਜੀਤ ਸਿੰਘ ਉਹਨਾਂ ਨੇ ਕਰੀ ਸੀ। ਉਹ ਤੋਂ ਬਾਅਦ ਵੀ ਉਰੇ 3 ਦਿਨ ਦੇ ਉਰੇ ਦੇਖ ਰਹੇ ਆ ਨੌਜਵਾਨ, ਬੜੇ ਸੁਲਝੇ ਹੋਏ ਨੌਜਵਾਨ ਜਿਨ੍ਹਾਂ ਨੂੰ ਪੰਜਾਬ ਦੇ ਮਸਲਿਆਂ ਬਾਰੇ ਪਤਾ, ਉਹ ਗੱਲਬਾਤ ਕਰਦੇ ਨੇ। ਹੁਣ ਲੱਗ ਰਿਹਾ ਕਿ ਇੱਕ ਪੰਜਾਬ ਪੱਖੀ ਸਿਆਸਤ, ਪੰਜਾਬ ਪੱਖੀ ਕੌਮ ਪੱਖੀ ਸਿਆਸਤ ਖੜੀ ਪੰਜਾਬ ਦਾ ਨੌਜਵਾਨ ਕਰੂਗਾ। ਕੀ ਲੱਗਦਾ ਦੀਪ ਸਿੱਧੂ ਦਾ ਖੂਨ ਡੁੱਲਣ ਤੋਂ ਬਾਅਦ ਅਜਿਹਾ ਹੋਇਆ ਕਿ ਦੀਪ ਸਿੱਧੂ ਨੂੰ ਜਿਹੜੀ ਕਿ ਉਸ ਦੀ ਮੌਤ ਤੋਂ ਬਾਅਦ ਅਜਿਹੀਆਂ ਗੱਲਾਂ ਹੋਣ ਲੱਗੀਆਂ, ਨੌਜਵਾਨਾਂ ਦੇ ਵਿੱਚ ਅਜਿਹੀ ਜਾਗਰੂਕਤਾ ਆਈ ਹੈ? ਬਿਲਕੁਲ ਜੀ, ਪੰਜਾਬ ਪੱਖੀ ਸਿਆਸਤ ਖੜੀ ਕਰਨ ਨੂੰ ਸੰਤ ਬਾਬਾ ਜਰਨੈਲ ਸਿੰਘ ਹੁਣੀ ਵੀ ਕਹਿੰਦੇ ਹੁੰਦੇ ਸੀ, ਤੇ ਦੀਪ ਸਿੱਧੂ ਵੀ ਲਗਾਤਾਰ ਇਹ ਗੱਲ ਕਹਿੰਦਾ ਹੁੰਦਾ ਸੀ ਕਿ ਇੱਕ ਪੰਜਾਬ ਪੱਖੀ ਸਿਆਸਤ, ਪੰਜਾਬ ਪੱਖੀ ਪੋਲਿਟਿਕਸ ਆਪਾਂ ਖੜੀ ਕਰੀਏ। ਤੇ ਪੰਜਾਬ ਦਾ ਨੌਜਵਾਨ ਸਾਰੇ ਜਿੰਨੇ ਉਹਦੇ ਅਸੀਂ ਹਾਂ, ਮੈਂ ਲਗਾਤਾਰ ਇਸ ਗੱਲ ਤੇ ਕੋਸ਼ਿਸ਼ ਕਰ ਰਿਹਾ ਕਿ ਸਾਰੇ ਇਕੱਠੇ ਹੋ ਕੇ, ਜਥੇਬੰਦੀਆਂ ਧੜੇ ਆਪਣੇ ਬੇਸ਼ੱਕ ਨਾ ਭੰਗ ਕਰੋ, ਪਰ ਯਾਰ ਆਪਾਂ ਪੰਜਾਬ ਲਈ ਇਕੱਠੇ ਹੋ ਕੇ, ਸਿੱਖ ਕੌਮ ਦੀਆਂ ਮੰਗਾਂ ਲਈ ਇਕੱਠੇ ਹੋ ਕੇ, ਹੱਕਾਂ ਲਈ ਇਕੱਠੇ ਹੋ ਕੇ ਸੰਘਰਸ਼ ਤਾਂ ਕਰੀਏ, ਇੱਕ ਸਿਆਸਤ ਤਾਂ ਖੜੀ ਕਰੀਏ ਪੰਜਾਬ ਪੱਖੀ, ਜਿਹੜੀ ਪੰਜਾਬ ਨੂੰ ਔਰ ਕੌਮ ਨੂੰ ਸੇਧ ਦੇਵੇ, ਬਹੁਤ ਅੱਗੇ ਤੱਕ ਲੈ ਕੇ ਜਾਵੇ, ਔਰ ਪੰਜਾਬ ਦੇ ਹੱਕਾਂ ਦੀ, ਕੌਮ ਦੇ ਹੱਕਾਂ ਦੀ ਗੱਲ ਕਰੇ। ਔਰ ਆਉਣ ਵਾਲੇ ਸਮੇਂ 'ਚ ਤੁਸੀਂ ਦੇਖੇਗੇ ਹੋ ਜਿਹੜੀ ਦੀਪ ਸਿੱਧੂ ਦੀ ਸੋਚ ਦੀ ਇੱਕ ਪੰਜਾਬ ਪੱਖੀ ਸਿਆਸਤ ਖੜੀ ਕਰਨ ਦੀ, ਉਹ ਪੰਜਾਬ ਦਾ ਨੌਜਵਾਨ ਜ਼ਰੂਰ ਕਰੂਗਾ। ਕਿਉਂਕਿ ਇੱਕ ਸਵਾਲ ਹੋਰ ਵੀ ਜਦੋਂ ਅਸੀਂ ਲੋਕਾਂ 'ਚ ਵਿਚਰਦੇ ਹਾਂ, ਤੁਹਾਡੀ ਵੀ ਜਥੇਬੰਦੀ ਵਾਰਸ ਪੰਜਾਬ ਦੀ ਆ, ਭਾਈ ਸਾਹਿਬ ਭਾਈ ਅਮਰਤਪਾਲ ਸਿੰਘ ਦੀ ਵੀ ਜਥੇਬੰਦੀ ਵਾਰਸ ਪੰਜਾਬ ਦੀ ਆ, ਲੋਕ ਅਕਸਰ ਹੀ ਇਹ ਸਵਾਲ ਸਾਨੂੰ ਕਰ ਦਿੰਦੇ ਨੇ ਉਲਟਾ ਕਿ ਭਾਈ ਅਸੀਂ ਲੋਕਾਂ ਨੂੰ ਚੁਣਿਆ, ਲੋਕਾਂ ਨੂੰ ਸਾਹਮਣੇ ਲਿਆਂਦਾ, ਅਸੀਂ ਉਹਨਾਂ ਦਾ ਸਾਥ ਦਿੱਤਾ, ਉਹ ਆਪਸ ਵਿੱਚ ਵੰਡੇ ਗਏ। ਹੁਣ ਤੁਹਾਡੇ ਉੱਪਰ ਵੀ ਇਹੀ ਸਵਾਲ ਨੇ ਜਿਹੜੇ ਕਈ ਲੋਕ ਖੜਾ ਕਰਦੇ ਨੇ। ਨਹੀਂ, ਹਾਲੇ ਤਾਂ ਸਾਨੂੰ ਕਿਹਨੇ ਚੁਣਿਆ ਜੀ? ਹਾਲੇ ਤਾਂ ਸੰਘਰਸ਼ 'ਚ ਸਾਰੇ, ਜਿੰਨੀਆਂ ਛੋਟੀਆਂ ਜਥੇਬੰਦੀਆਂ ਨੇ ਉਹ ਸਾਰੀਆਂ ਸੰਘਰਸ਼ ਕਰ ਰਹੀਆਂ ਨੇ, ਹਾਲੇ ਕਿਸੇ ਚੋਣ 'ਚ ਤਾਂ ਹਿੱਸਾ ਹੀ ਨਹੀਂ ਲਿਆ। ਮੈਂ ਤਾਂ ਲਗਾਤਾਰ ਜਿਹੜੀ ਦੀ ਗੱਲ ਨਹੀਂ ਕਰ ਰਹੇ, ਲੋਕ ਚਾਹੁੰਦੇ ਹੁੰਦੇ ਨਾ ਵੀ ਸਾਡਾ ਆਗੂ ਬਣ ਗਿਆ ਇਹ, ਜਿਵੇਂ ਹੁਣ ਤੁਸੀਂ ਕਹਿ ਰਹੇ ਹੋ ਕੌਮ ਦੀ ਗੱਲ ਕਰ ਰਹੇ ਹੋ, ਕਈ ਜਿਹੜੇ ਕੌਮ ਦੀ ਗੱਲ ਕਰਨ ਵਾਲੇ ਲੋਕ ਨੇ ਉਹ ਕਹਿੰਦੇ ਨੇ ਕਿ ਵੀ ਸਾਡਾ ਆਗੂ ਤਾਂ ਤਲਵਾੜਾ, ਭਾਈ ਤਲਵਾੜਾ ਹੈਗਾ, ਜਾਂ ਸਾਡਾ ਆਗੂ ਤਾਂ ਭਾਈ ਅਮਰਤਪਾਲ ਸਿੰਘ ਆ। ਆਪਸੀ ਮਤਭੇਦ ਕਾਫੀ ਇੱਕ ਹੱਦ ਤੱਕ ਵੱਧ ਜਾਂਦੇ ਨੇ, ਕਿਸੇ ਨਾ ਕਿਸੇ ਜਾ ਕੇ ਮੀਡੀਆ ਦੇ ਉੱਪਰ ਜਿਹੜੀਆਂ ਗੱਲਾਂ ਨੇ ਉਹ ਵੀ ਕਾਫੀ ਆ ਜਾਂਦੀਆਂ ਨੇ। ਇਹੀਆਂ ਗੱਲਾਂ ਮੀਡੀਆ ਦੇ ਉੱਪਰ ਕਰਨੀਆਂ ਚਾਹੀਦੀਆਂ ਜਾਂ ਨਹੀਂ ਕਰਨੀਆਂ ਚਾਹੀਦੀਆਂ, ਇਹ ਵੀ ਅਸੀਂ ਤੁਹਾਡੇ ਨਾਲ ਅੱਜ ਗੱਲਬਾਤ ਕਰ ਰਹੇ ਹਾਂ, ਕਿਉਂਕਿ ਅਚਾਨਕ ਹੀ ਆਪਣੀ ਮੁਲਾਕਾਤ ਹੋਈ ਹੈ ਇੱਕ। ਦੇਖੋ, ਕੋਈ ਮਤਭੇਦ ਨਹੀਂ ਜੀ ਕਿਸੇ ਨਾਲ, ਪੰਜਾਬ ਦੀਆਂ ਮੰਗਾਂ ਨੂੰ ਸਮਰਪਿਤ ਹੈ, ਸਾਰੇ ਸਿੱਖ ਕੌਮ ਨੂੰ ਸਮਰਪਿਤ ਹੈ, ਕੋਈ ਕਿਸੇ ਨਾਲ ਮਤਭੇਦ ਨਹੀਂ, ਚਾਹੇ ਕੋਈ ਵੀ ਹੈ, ਕਿਸੇ ਨਾਲ ਕੋਈ ਮਤਭੇਦ ਨਹੀਂ, ਸਾਰਿਆਂ ਨੂੰ ਨਾਲ ਲੈ ਕੇ ਚੱਲਣ ਨੂੰ ਤਿਆਰ ਹੈ। ਤੇ ਸਿੰਘ ਸਾਹਿਬ ਭਾਈ ਜਗਤਾਰ ਸਿੰਘ ਹਵਾਰੇ ਦਾ ਜੋ ਆਦੇਸ਼ ਹੈ ਉਹਦੇ ਤੇ ਕੰਮ ਕਰਾਂਗੇ ਸਾਰੇ। ਆ ਤਾਂ ਹੁਣ ਯਾਰ ਜਿਹੜਾ ਮੋਰਚਾ ਹੈ ਇਹ ਤਾਂ ਸਾਰੇ ਪੰਜਾਬ ਦਾ, ਹਰੇਕ ਬੰਦਾ ਬੰਦੀ ਸਿੰਘਾਂ ਦੀ ਗੱਲ ਕਰਦਾ, ਹਰੇਕ ਬੰਦਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਬੇਅਦਬੀਆਂ ਦੀ ਜਿਹੜੀ ਹੋਈ ਹੈ ਉਹਦੇ ਇਨਸਾਫ ਦੀ ਮੰਗ ਕਰਦਾ, ਹਰੇਕ ਬੰਦਾ ਇਹ ਕਹਿੰਦਾ ਵੀ ਜਿਹੜੇ ਬੰਦਿਆਂ ਨੇ ਉੱਥੇ ਗੋਲੀ ਚਲਾ ਕੇ ਬੰਦੇ ਮਾਰੇ ਨੇ, ਸਾਡੇ ਬੰਦੇ ਸ਼ਹੀਦ ਕੀਤੇ ਨੇ, ਤੇ ਉਹ ਸਾਰਿਆਂ ਨੂੰ ਇਨਸਾਫ ਮਿਲਣਾ ਚਾਹੀਦਾ। ਹੁਣ ਇਸ ਮਸਲੇ ਤੇ ਇਕੱਠੇ ਹੋਣਾ ਚਾਹੀਦਾ ਸਾਰੀ ਕੌਮ ਨੂੰ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਤੁਹਾਡੇ ਮਾਧਿਅਮ ਰਾਹੀਂ ਕਿ ਸਾਰੇ ਪੰਜਾਬ ਦੇ, ਸਾਰੇ ਪੰਜਾਬ ਨੂੰ ਜਿਹੜੇ ਸਮਰਪਿਤ ਨੇ ਹੋਰਾਂ ਕਮਿਊਨਿਟੀਆਂ 'ਚੋਂ, ਉਹ ਸਾਰੇ ਉਰੇ ਆਉਣ, ਆਪਾਂ ਪੰਜਾਬ ਲਈ, ਸਿੱਖ ਕੌਮ ਲਈ ਇਕੱਠੇ ਹੋ ਕੇ ਸੰਘਰਸ਼ ਵਿੱਢੀਏ। ਇਹਨਾਂ ਦੀ ਤਾਂ ਉਰੇ ਨਾ ਮੋਰਚਿਆਂ 'ਚ ਇਹੋ ਜਿਹੇ ਵਿਅਕਤੀਆਂ ਦੀ ਤਾਂ ਗੱਲ ਨਾ ਕਰਿਆ ਕਰੋ। ਇਹਨਾਂ ਨੇ ਤਾਂ ਜਿਹੜੀ ਅਕਾਲੀ ਦਲ ਦੀ ਛਵੀ ਤੀ ਨਾ, ਪੰਥਕ ਪਾਰਟੀ ਦੀ, ਪੰਜਾਬ ਨੂੰ ਸਮਰਪਿਤ, ਉਹ ਵੀ ਬਦਨਾਮ ਕਰਕੇ ਧਰਤੀ ਯਾਰ ਬਾਦਲ ਪਰਿਵਾਰ ਨੇ। ਡਿੰਪੇ ਨੇ ਵੀ ਗੱਲ ਕਰੀ ਹੈ, ਕਹਿੰਦੇ ਕਿ ਜਿਹੜੇ ਬੰਦੀ ਸਿੰਘ ਨੇ ਉਹਨਾਂ ਨੂੰ ਰਿਹਾ ਕਰਨਾ ਚਾਹੀਦਾ ਹੈਗਾ। ਸੰਸਦ ਦੇ ਵਿੱਚ ਉਹਨਾਂ ਨੇ ਵੀ ਇੱਕ ਮੁੱਦਾ ਚੁੱਕਿਆ ਸੀਗਾ, ਡਿੰਪੇ ਨੇ, ਜਿਹੜਾ MP ਡਿੰਪਾ ਹੈਗਾ। ਹਾਂਜੀ, ਚੰਗੀ ਗੱਲ ਹੈ ਜੀ, ਜਿਹੜਾ ਬੰਦੀ ਸਿੰਘਾਂ ਦੀ ਪੰਜਾਬ ਦੇ ਪੱਖ ਦੀ ਗੱਲ ਕਰਦਾ, ਉਹ ਚਾਹੇ ਕੋਈ ਹੈ, ਉਹਦਾ ਸਮਰਥਨ ਕਰਾਂਗੇ ਜੀ ਪੂਰਾ। ਬਾਦਲ ਕੇ ਵੀ ਹੈ, ਬਾਦਲ ਕਿਆ, ਮੈਂ ਇਹੀ ਗੱਲ ਕਹਿ ਰਿਹਾ ਨਾ ਵੀ ਬਾਦਲ ਕਿਆ ਨੇ ਵੀ ਮੁੱਦਾ ਚੁੱਕਿਆ ਸੀ, ਬਾਦਲ ਕੇ ਵੀ ਕਹਿੰਦੇ ਸੀ, ਕਹਿੰਦੇ ਬੰਦੀ ਸਿੰਘ ਰਿਹਾ ਹੋਣੇ ਚਾਹੀਦੇ। ਦੇਖੋ, ਬਾਦਲ ਕਿਆ ਨਾ ਨਾਰਾਜ਼ਗੀ ਇਹ ਹੈ ਕੌਮ ਨੂੰ ਕਿ ਜਦ ਪਾਵਰ 'ਚ ਜੀ ਦੀ ਜਦ ਕਾਤੇ ਨਹੀਂ ਛਡਾਏ ਬੰਦੀ ਸਿੰਘ ਬਈ, ਕਿਉਂਕਿ ਕਾਂਗਰਸ ਵੀ ਪਾਵਰ 'ਚ ਰਹੀ ਆ, ਜਿਹੜਾ ਹਰਦੀਪ ਸਿੰਘ ਡਿੰਪਾ ਹੈਗਾ ਉਹ ਕਾਂਗਰਸ ਦਾ ਬੰਦਾ ਹੈਗਾ, ਕਾਂਗਰਸ ਵੀ ਪਾਵਰ 'ਚ ਰਹੀ। ਕਾਂਗਰਸ ਤੋਂ ਤਾਂ ਆਪਾਂ ਆਸ ਕੀ ਕਰਨੀ ਸੀ, ਪਰ ਜੇ ਤੁਸੀਂ ਉਹ ਜਾਣਦੇ ਹੋ, ਮੈਂ ਤਾਂ ਉਹ ਬੰਦੇ ਨੂੰ ਜਾਣਦਾ ਨਹੀਂ ਵੀ ਕੌਣ ਹੈ, ਹਨਾ।
ਕਿਉਂਕਿ ਮੈਂ ਤਾਂ ਉਹਨੂੰ ਬੰਦੇ ਨੂੰ ਜਾਣਦਾ ਨਹੀਂ ਵੀ ਕੌਣ ਹੈ, ਪਰ ਇਹ ਆ ਵੀ ਜੇ ਕੋਈ ਪੰਜਾਬ ਦੀ ਬੰਦੀ ਸਿੰਘਾਂ ਦੀ ਗੱਲ ਕਰਦਾ ਉਹਦਾ ਸਮਰਥਨ ਕਰਦੇ ਆ, ਉਹਦੀ ਜ਼ਮੀਰ ਜਾਗਦੀ ਹੈ। ਇਹਦਾ ਮਤਲਬ ਇਹ ਕੋਈ ਜ਼ਰੂਰੀ ਥੋੜ੍ਹਾ ਹੈ ਕਿ ਕਾਂਗਰਸ 'ਚ ਸਾਰੇ ਮਾੜੇ ਨੇ ਜਾਂ ਅਕਾਲੀ ਦਲ 'ਚ ਸਾਰੇ ਮਾੜੇ ਨੇ। ਸਾਰੀਆਂ ਪੋਲੀਟੀਕਲ ਪਾਰਟੀਆਂ 'ਚ ਸਾਰੇ ਨਹੀਂ ਮਾੜੇ ਹੁੰਦੇ। ਇਸ ਕਰਕੇ ਜਿਹੜਾ ਪੰਜਾਬ ਦੇ ਪੱਖੀ ਗੱਲ ਕਰਦਾ ਉਹਦਾ ਧੰਨਵਾਦ ਹੈ ਜੀ, ਉਹ ਚਾਹੇ ਕੋਈ ਕਰੇ ਜੀ। ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਇਸ ਵਕਤ ਭਾਈ ਪਲਵਿੰਦਰ ਸਿੰਘ ਤਲਵਾੜਾ ਮੌਜੂਦ ਸਨ, ਤਾਂ ਅਸੀਂ ਉਹਨਾਂ ਦੇ ਨਾਲ ਮੁਲਾਕਾਤ ਕਰੀ ਆ। ਇਸੇ ਤਰ੍ਹਾਂ ਜਿਹੜੀਆਂ ਮੁਲਾਕਾਤਾਂ ਨੇ ਉਹ ਅਸੀਂ ਕਰਾਂਗੇ। ਅੱਜ ਅਸੀਂ ਮੋਹਾਲੀ ਚੰਡੀਗੜ੍ਹ ਬਾਰਡਰ ਤੇ ਪਹੁੰਚੇ ਹਾਂ, ਕਿਉਂਕਿ ਇੱਕ ਖਾਸ ਜਿਹੜਾ ਕਿ ਮੋਰਚਾ ਲੱਗਿਆ, ਉਸ ਮੋਰਚੇ ਦੇ ਵਿੱਚ ਅਸੀਂ ਗੱਲ ਕਰ ਰਹੇ ਹਾਂ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਮੋਰਚੇ 'ਚੋਂ ਚੱਲ ਕੇ ਕੋਈ ਵੀ ਬੰਦਾ ਗੱਲਬਾਤ ਕਰਨ ਲਈ ਸਰਕਾਰ ਨਾਲ ਨਹੀਂ ਜਾਊਗਾ, ਸਰਕਾਰ ਇੱਥੇ ਆਊਗੀ। ਕੋਈ ਵੀ ਜਿਹੜੀ ਗੱਲਬਾਤ ਆ ਉਹ ਬੰਦ ਕਮਰਿਆਂ 'ਚ ਨਹੀਂ ਕੀਤੀ ਜਾਊਗੀ। ਇਹ ਸਿੰਘ ਸਾਹਿਬ ਭਾਈ ਜਗਤਾਰ ਸਿੰਘ ਹਵਾਰੇ ਨੇ ਹਦਾਇਤ ਕਰਤੀ ਹੈ। ਜਦੋਂ ਲੋਕ ਆਉਂਦੇ ਨੇ ਤਾਂ ਉਦੋਂ ਫਿਰ ਮਤਭੇਦ ਨੇ ਜਿਹੜੇ ਉਹ ਸ਼ੁਰੂ ਹੋ ਜਾਂਦੇ ਨੇ ਸਟੇਜਾਂ ਦੇ ਉੱਪਰੋਂ। ਕਾਮਰੇਡ ਵਰਸਸ ਸਿੱਖ, ਸਿੱਖ ਵਰਸਸ ਕਾਮਰੇਡ। ਫਿਰ ਆਗੂ ਨੇ ਜਿਹੜੇ ਉਹ ਇੱਕ ਸਾਈਡ ਤੇ ਹੋ ਕੇ ਖੜ ਜਾਂਦੇ ਨੇ, ਆਮ ਲੋਕ ਹੁੰਦੇ ਨੇ ਉਹ ਇੱਕ ਸਾਈਡ ਤੇ ਹੋ ਕੇ ਖੜ੍ਹਦੇ ਨੇ। ਅਜਿਹਾ ਕਿਉਂ ਹੁੰਦਾ? ਦਿੱਲੀ ਦੇ ਵਿੱਚ ਕਾਫੀ ਇਹ ਜਿਹੜੇ ਮਤਭੇਦ ਸੀ ਉਹ ਚੱਲਦੇ ਰਹੇ ਨੇ। ਜਿਹੜੇ ਉਹਦੇ ਪ੍ਰਬੰਧਕ ਨੇ, ਅਸੀਂ ਸਾਰੇ ਇਸ ਗੱਲ ਨੂੰ ਰੋਕਾਂਗੇ। ਕੋਈ ਐਸੀ ਗੱਲ ਨਹੀਂ, ਕਿਸੇ ਨਾਲ ਜਾਤ ਦੀ, ਕਿਸੇ ਨਾਲ ਧੱਕਾ ਥੋੜ੍ਹਾ ਹੋਊਗਾ ਯਾਰ। ਕਿਸੇ ਦੀ ਬੇਇੱਜ਼ਤੀ ਕਰਨ ਵਾਸਤੇ ਮੋਰਚਾ ਥੋੜ੍ਹਾ ਲਾਇਆ। ਸਮੇਂ ਬਾਅਦ ਫਿਰ ਇਕੱਠੇ ਹੋਏ ਆ ਸਾਰੇ ਲੋਕ। ਕਾਫੀ ਲੋਕਾਂ ਦੇ ਨਾਲ ਗੱਲਬਾਤ ਹੋਈ ਹੋਣੀ ਆ। ਗੱਲਬਾਤ ਇਦਾਂ ਦੀ ਹੋਈ ਹੈ ਕਿਸੇ ਨਾਲ ਮਿਲ ਕੇ, ਜਾਂ ਕਿਸੇ ਨੇ ਤੁਹਾਡੇ ਨਾਲ ਪਰਸਨਲੀ ਗੱਲ ਕਰੀ ਹੋਵੇ ਕਿ ਭਾਈ ਸਰਕਾਰ ਆ ਜਿਹੜੀ ਉਹ ਗਲਤ ਚੁਣੀ ਗਈ ਹੈ? ਜਿਹੜੀ ਸਰਕਾਰ ਹੈ ਇਹ ਜਿਹੜੇ ਬਣੇ ਨੇ ਸਰਕਾਰ 'ਚ ਭਗਵੰਤ ਮਾਨ ਹੋਣੀ, ਇਹਨਾਂ ਦੀ ਪੰਜਾਬ ਨੂੰ ਕੋਈ ਦੇਣ ਥੋੜ੍ਹੋ ਹੈ। ਜਿਹੜੀਆਂ ਪੰਜਾਬ ਦੀਆਂ ਪੋਲੀਟੀਕਲ ਪਾਰਟੀਆਂ ਸੀਗੀਆਂ, ਸ਼੍ਰੋਮਣੀ ਅਕਾਲੀ ਦਲ ਔਰ ਕਾਂਗਰਸ, ਉਹਨਾਂ ਤੋਂ ਲੋਕ ਦੁਖੀ ਹੋ ਇੰਨੇ ਸੀ, ਉਹਨਾਂ ਤੋਂ ਦੁਖੀ ਹੋ ਕੇ ਇਹਨਾਂ ਨੂੰ ਚੁਣ ਲਿਆ। ਪਹਿਲਾਂ ਤਾਂ ਇਹਨਾਂ ਦੇ ਜਿਹੜੇ ਆਪੇ ਝਾੜੂ ਪਿੰਡਾਂ 'ਚ ਚੱਕੀ ਫਿਰਦੇ ਦੀ ਬਗੈਰ ਮਤਲਬਲੇ ਡੰਡੇ ਪਾ ਕੇ ਵਿੱਚ, ਉਹਨਾਂ ਨੇ ਸਭ ਨੇ ਡੰਡੇ ਕੱਢ ਕੇ ਝਾੜੂ ਸਿੱਟਤੇ। ਉਹ ਆਪਣੇ ਕੰਮਾਂ ਕਾਰਾਂ 'ਚ ਹੋ ਗਏ। ਸਰਕਾਰਾਂ ਨੇ ਤਿੰਨ ਪਾਰਟੀਆਂ ਨੇ ਪੰਜਾਬ ਦੇ ਵਿੱਚ, ਮੇਨ ਤਿੰਨ ਪਾਰਟੀਆਂ ਨੇ, ਆਮ ਆਦਮੀ ਪਾਰਟੀ, ਅਕਾਲੀ ਦਲ ਤੇ ਕਾਂਗਰਸ। ਇਹ ਤਿੰਨ ਪਾਰਟੀਆਂ ਨੂੰ ਲੋਕਾਂ ਨੇ ਦੇਖ ਲਿਆ। ਲੋਕ ਅੱਕ ਚੁੱਕੇ ਨੇ ਤਿੰਨਾਂ ਪਾਰਟੀਆਂ ਤੋਂ, ਤੁਸੀਂ ਕਹਿ ਰਹੇ ਹੋ। ਪਰ ਫਿਰ ਲੋਕ ਚੁਣਨ ਕਿਹਨੂੰ? ਇਹ ਵੀ ਤਾਂ ਇੱਕ ਸਵਾਲ ਖੜਾ ਹੁੰਦਾ ਨਾ ਨਾਲ ਦੀ ਨਾਲ, ਵੀ ਲੋਕ ਅਸੀਂ ਕੀ ਕਰੀਏ? ਲੋਕਾਂ ਦੇ ਕੋਲ ਇਹ ਸਵਾਲ ਰਹਿ ਜਾਂਦਾ ਕਿ ਅਸੀਂ ਕੀ ਕਰੀਏ। ਬੰਦੀ ਸਿੰਘਾਂ ਦੀ ਗੱਲ ਤਾਂ ਸੁਖਬੀਰ ਬਾਦਲ ਵੀ ਕਰਕੇ ਆਏ ਨੇ। ਉਹ ਵੀ ਕਹਿੰਦੇ ਨੇ, ਗਾ ਕੇ ਕਿਹਾ ਉਹਨਾਂ ਨੇ ਕਿ ਬੰਦੀ ਸਿੰਘਾਂ ਦੀ ਰਿਹਾਈ ਦੇ ਦਿਓ। ਯਾਰ ਕਿਹਦੀ ਗੱਲ ਕਰਦੇ ਹੋ ਤੁਸੀਂ? ਉਹਦਾ ਹਾਸੀ ਆਉਂਦੀ ਆ ਉਹਦਾ ਨਾਂ ਲਏ ਤੇ। ਤਾਂ ਸੋ ਅਸੀਂ ਅੱਜ ਫੇਰ ਇੱਥੇ ਪਹੁੰਚਾਂਗੇ ਮੋਹਾਲੀ ਦੇ ਵਿੱਚ। ਤਾਂ ਸਾਡੇ ਨਾਲ ਅੱਜ ਪਲਵਿੰਦਰ ਸਿੰਘ ਤਲਵਾੜਾ ਜੀ ਮੌਜੂਦ ਰਹਿਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਮੋਰਚੇ ਦੀ ਗੱਲ ਕਰਾਂਗੇ। ਅੱਜ ਫੇਰ ਇੱਕ ਮੋਰਚਾ ਲਗਾਇਆ ਗਾ, ਤਾਂ ਇਸ ਮੋਰਚੇ ਨੂੰ ਕਿਵੇਂ ਦੇਖਦੇ ਹੋ? ਕਿੱਥੇ ਜੇ ਪਹੁੰਚਿਆ ਮੋਰਚਾ? ਕਿੰਨੀ ਕੁ ਗੱਲਬਾਤ ਆ ਜਿਹੜੀ ਉਹ ਸਰਕਾਰ ਦੇ ਨਾਲ ਹੋਈ ਆ, ਤੇ ਕਿੰਨੀ ਕੁ ਗੱਲਬਾਤ ਆ ਜਿਹੜੀ ਉਹ ਲੋਕਾਂ ਦੇ ਨਾਲ ਹੋਈ ਆ? ਦੇਖੋ, ਹਾਲੇ ਤਾਂ ਤੀਜਾ ਦਿਨ ਹੈ ਮੋਰਚੇ ਦਾ, ਹਨਾ। ਇਹ ਲੰਬੀ ਲੜਾਈ ਹੈ ਤੇ ਕਿੰਨਾ ਸਮਾਂ ਲੱਗਦਾ ਇਹਦੇ ਵਾਸਤੇ ਤਾਂ ਸਰਕਾਰ ਨੇ ਦੇਖਣਾ ਹੈ। ਤੇ ਇਹ ਹੈ ਵੀ ਤੁਹਾਡੇ ਇੱਕ ਮਾਧਿਅਮ ਰਾਹੀਂ ਮੈਂ ਬੇਨਤੀ ਕਰਨੀ ਚਾਹੁੰਦਾ ਸਾਰੀ ਸਿੱਖ ਸੰਗਤ ਨੂੰ। ਰਾਗੀ ਢਾਡੀ ਨੇ ਜਿਹੜੇ ਆਪਣੇ, ਉਹਨਾਂ ਨੂੰ, ਕੀਰਤਨੀਏ ਨੇ ਉਹਨਾਂ ਨੂੰ, ਸੰਤ ਸਮਾਜ ਹੈ ਉਹਨਾਂ ਨੂੰ, ਤੇ ਜਿਹੜੇ ਆਪਣੇ ਕਵੀਸ਼ਰ ਨੇ ਉਹਨਾਂ ਨੂੰ, ਗੁਰਦੁਆਰਾ ਕਮੇਟੀਆਂ ਨੂੰ, ਪੰਚਾਇਤਾਂ ਨੂੰ, ਸਾਰੀ ਸਿੱਖ ਸੰਗਤ ਨੂੰ, ਕਿ ਸਾਰੀਆਂ ਪੋਲੀਟੀਕਲ ਪਾਰਟੀਆਂ ਨੇ ਜਿਹੜੀਆਂ, ਸਾਰੀਆਂ ਛੋਟੀਆਂ ਜਥੇਬੰਦੀਆਂ ਨੇ ਜਿਹੜੀਆਂ ਸਿੱਖਾਂ ਦੀਆਂ, ਉਹਨਾਂ ਨੂੰ, ਜਿਹੜਾ ਗੈਰ ਸਿੱਖ ਵੀ ਇੱਥੋਂ ਦੇ। ਕੱਲ੍ਹ ਅਸੀਂ ਦੇਖਿਆ ਕਿ ਹਿੰਦੂ ਭਾਈਚਾਰਾ ਬਹੁਤ ਵੱਡੀ ਗਿਣਤੀ 'ਚ ਆਇਆ ਕੱਲ੍ਹ ਸ਼ਾਮ ਨੂੰ, ਤੇ ਉਹਨਾਂ ਨੇ ਵੀ ਇਸ ਮੋਰਚੇ ਦਾ ਸਮਰਥਨ ਕੀਤਾ। ਪਰ ਹੁਣ ਇਹ ਹੈ ਵੀ ਜਿਵੇਂ ਆਪਾਂ ਕਿਸਾਨੀ ਦਾ ਮੋਰਚਾ ਸਾਰਿਆਂ ਨੇ ਇਕੱਠੇ ਹੋ ਕੇ ਲੜਿਆ ਸੀ, ਪਹਿਲਾਂ ਤਾਂ ਇਹਦੇ ਵਿੱਚ ਆਪਾਂ ਸ਼ਮੂਲੀਅਤ ਹੈ ਜਿਹੜੀ ਉਹ ਵੱਧ ਕਰੀਏ। ਸਾਰੀ ਸਿੱਖ ਸੰਗਤ ਜੇ ਸ਼ਮੂਲੀਅਤ ਕਰੇ, ਖਾਸ ਕਰਕੇ ਨੌਜਵਾਨੀ ਨੂੰ ਬੇਨਤੀ ਕਰਦੇ ਆ ਕਿ ਤੁਸੀਂ ਆਓ, ਆ ਕੇ ਆਪਾਂ ਮੋਰਚਾ, ਸਾਰੇ ਪੰਥ ਦਾ ਸਾਂਝਾ ਮੋਰਚਾ ਹੈ, ਕੌਮ ਦਾ ਸਾਂਝਾ ਮੋਰਚਾ, ਔਰ ਬੜੀ ਪਾਰਦਰਸ਼ਤਾ ਨਾਲ ਇਹ ਮੋਰਚਾ ਚੱਲੂਗਾ। ਜਿਵੇਂ ਸਿੰਘ ਸਾਹਿਬ ਭਾਈ ਜਗਤਾਰ ਸਿੰਘ ਹਵਾਰੇ ਨੇ ਕਿਹਾ, ਮੋਰਚੇ 'ਚੋਂ ਚੱਲ ਕੇ ਕੋਈ ਵੀ ਬੰਦਾ ਗੱਲਬਾਤ ਕਰਨ ਲਈ ਸਰਕਾਰ ਨਾਲ ਨਹੀਂ ਜਾਊਗਾ, ਸਰਕਾਰ ਇੱਥੇ ਆਊਗੀ। ਕੋਈ ਵੀ ਜਿਹੜੀ ਗੱਲਬਾਤ ਆ ਉਹ ਬੰਦ ਕਮਰਿਆਂ 'ਚ ਨਹੀਂ ਕੀਤੀ ਜਾਊਗੀ। ਇਹ ਸਿੰਘ ਸਾਹਿਬ ਭਾਈ ਜਗਤਾਰ ਸਿੰਘ ਹਵਾਰੇ ਨੇ ਹਦਾਇਤ ਕਰਤੀ ਹੈ। ਤੁਸੀਂ ਗੱਲ ਕਰ ਰਹੇ ਹੋ ਕਿ ਸਿੰਘ ਸਾਹਿਬ ਦੀ ਹਦਾਇਤ ਹੋਈ ਆ, ਕੋਈ ਵੀ ਗੱਲ ਬੰਦ ਕਮਰਿਆਂ 'ਚ ਨਹੀਂ ਹੋਊਗੀ। ਤੁਸੀਂ ਅਪੀਲ ਕਰ ਰਹੇ ਹੋ ਲੋਕਾਂ ਨੂੰ ਕਿ ਜਿਵੇਂ ਕਿਸਾਨੀ ਅੰਦੋਲਨ ਦਾ ਮੋਰਚਾ ਚੱਲਿਆ, ਲੋਕ ਇੱਥੇ ਪਹੁੰਚਣ। ਜਦੋਂ ਲੋਕ ਆਉਂਦੇ ਨੇ ਤਾਂ ਉਦੋਂ ਫਿਰ
ਮਤਭੇਦ ਨੇ ਜਿਹੜੇ ਉਹ ਸ਼ੁਰੂ ਹੋ ਜਾਂਦੇ ਨੇ ਸਟੇਜਾਂ ਦੇ ਉੱਪਰੋਂ, ਕਾਮਰੇਡ ਵਰਸਸ ਸਿੱਖ, ਸਿੱਖ ਵਰਸਸ ਕਾਮਰੇਡ। ਫਿਰ ਆਗੂ ਨੇ ਜਿਹੜੇ ਉਹ ਇੱਕ ਸਾਈਡ 'ਤੇ ਹੋ ਕੇ ਖੜ੍ਹ ਜਾਂਦੇ ਨੇ, ਆਮ ਲੋਕ ਹੁੰਦੇ ਨੇ ਉਹ ਇੱਕ ਸਾਈਡ 'ਤੇ ਹੋ ਕੇ ਖੜ੍ਹਦੇ ਨੇ। ਅਜਿਹਾ ਕਿਉਂ ਹੁੰਦਾ? ਦਿੱਲੀ ਦੇ ਵਿੱਚ ਕਾਫੀ ਇਹ ਜਿਹੜੇ ਮਤਭੇਦ ਸੀ ਉਹ ਚੱਲਦੇ ਰਹੇ ਨੇ। ਨਹੀਂ ਉਰੇ ਕੋਈ ਐਸੀ ਗੱਲ ਨਹੀਂ ਹੈਗੀ। ਕੱਲ ਦੇਖੋ ਪ੍ਰੋਫੈਸਰ ਮਨਜੀਤ ਸਿੰਘ ਆ ਜਿਹੜਾ ਉਹ ਬੋਲ ਕੇ ਗਿਆ, ਕਿਸੇ ਨੇ ਵਿਰੋਧਤਾ ਨਹੀਂ ਕੀਤੀ। ਹੁਣ ਤਾਂ ਇੱਕ ਵੱਡਾ ਮੋਰਚਾ ਹੈ, ਆਰ ਪਾਰ ਦੀ ਲੜਾਈ ਵਾਲਾ ਹੈ। ਜਿਹੜੀਆਂ 4 ਮੰਗਾਂ ਨੇ, ਵੱਡੀਆਂ ਮੰਗਾਂ ਪੰਜਾਬ ਦੀਆਂ, ਉਹ ਮਨਾਉਣ ਵਾਸਤੇ ਹੈ। ਔਰ ਉਹ ਜਿਹੜਾ ਵੀ ਸਿੱਖ ਸੁਹਿਰਦ ਹੈ, ਚਾਹੇ ਗੈਰ ਸਿੱਖ ਵੀ ਹੈ, ਜਿਹੜਾ ਸਮਝਦਾ ਇਹ ਗੱਲ ਵੀ ਇਹ ਜਿਹੜੀਆਂ ਮੰਗਾਂ ਨੇ ਬਿਲਕੁਲ ਜਾਇਜ਼ ਨੇ, ਉਹਨਾਂ ਨੂੰ ਆਉਣਾ ਚਾਹੀਦਾ। ਤੇ ਉਰੇ ਜੇ ਕੋਈ ਐਸੀ ਗੱਲ ਹੋਊਗੀ ਤਾਂ ਜਿਹੜੇ ਉਰੇ ਪ੍ਰਬੰਧਕ ਨੇ, ਅਸੀਂ ਸਾਰੇ ਇਸ ਗੱਲ ਨੂੰ ਰੋਕਾਂਗੇ। ਕੋਈ ਐਸੀ ਗੱਲ ਨਹੀਂ, ਕਿਸੇ ਨਾਲ ਜਾਤ ਦੀ, ਕਿਸੇ ਨਾਲ ਧੱਕਾ ਥੋੜ੍ਹਾ ਹੋਊਗਾ ਯਾਰ। ਕਿਸੇ ਦੀ ਬੇਇੱਜ਼ਤੀ ਕਰਨ ਵਾਸਤੇ ਮੋਰਚਾ ਥੋੜ੍ਹਾ ਲਾਇਆ। ਮੋਰਚਾ ਤਾਂ ਇੰਡੀਅਨ ਸਟੇਟ ਦੇ ਖਿਲਾਫ ਹੈ, ਨਾ ਕਿ ਇੱਕ ਦੂਏ ਦੇ ਆਪਸ ਵਿੱਚ ਇੱਕ ਦੂਏ ਤੇ ਚਿੱਕੜ ਉਛਾਲਣ ਲਈ ਨਹੀਂ ਇਹ ਹੈਗਾ ਮੋਰਚਾ। ਨਾ ਇੱਥੇ ਕਿਸੇ ਨੂੰ ਉਛਾਲਣ ਦਿੱਤਾ ਜਾਵੇ। ਤਾਂ ਕਰਕੇ ਸਵਾਲ ਕਰਿਆ ਤੁਹਾਡੇ ਨਾਲ। ਦਿੱਲੀ ਮੋਰਚੇ ਦੇ ਵਿੱਚ ਕਾਫੀ ਇੱਕ ਦੂਜੇ ਦੇ ਉੱਪਰ ਚਿੱਕੜ ਉਛਾਲਿਆ ਗਿਆ। ਜਦੋਂ ਮੋਰਚੇ ਲੰਮਾ ਸਮਾਂ ਜਾਂ ਵੱਡੇ ਹੋ ਜਾਂਦੇ ਨੇ, ਉਦੋਂ ਆਗੂਆਂ ਨੂੰ ਇਹ ਲੱਗਣ ਲੱਗ ਜਾਂਦਾ ਕਿ ਸਾਡੇ ਤੋਂ ਬਿਨਾਂ ਦੇ ਮੋਰਚੇ ਚੱਲੇ ਹੀ ਨਹੀਂ ਹੈਗੇ, ਨਾ ਹੀ ਚੱਲਣ। ਉਹਦਾ ਕਾਰਨ ਇਹ ਸੀ ਜੀ, ਜਿਹੜੀਆਂ ਕਿਸਾਨ ਜਥੇਬੰਦੀਆਂ ਦੇ ਆਗੂ ਸੀ ਉਹ ਪੋਲੀਟਿਕਸ ਕੱਢਣੀ ਚਾਹੁੰਦੇ ਸੀ, ਤੇ ਫਿਰ ਉਹਨਾਂ ਦਾ ਹਸ਼ਰ ਕੀ ਹੋਇਆ ਉਹ ਆਪਾਂ ਦੇਖ ਹੀ ਲਿਆ ਸਾਰਾ ਕੁਝ, ਹੈ ਨਾ। ਜਿਹੜਾ ਵੀ ਵਿਅਕਤੀ ਪੰਥਕ ਮੋਰਚਿਆਂ 'ਚੋਂ ਜਾਂ ਵੱਡੇ ਮੋਰਚਿਆਂ 'ਚੋਂ, ਪੰਜਾਬ ਦੇ ਮੋਰਚਿਆਂ 'ਚੋਂ ਸਿਆਸਤ ਕੱਢਣ ਦੀ ਕੋਸ਼ਿਸ਼ ਕਰਦਾ ਨਿੱਜ ਦੀ, ਫਿਰ ਉਹ ਉਹੀ ਹਾਲ ਹੁੰਦਾ ਜਿਹੜਾ ਰਾਜੇ ਵਾਲਾ ਉਹਨਾਂ ਦਾ ਹੋਇਆ। ਪਰ ਫਿਰ ਵੀ ਵੱਡੇ ਪੰਥਕ ਹਿੱਤਾਂ ਲਈ ਆਪਾਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਤੁਸੀਂ ਉਰੇ ਆਓ, ਚਾਹੇ ਕੋਈ ਵੀ ਹੈ ਪੰਜਾਬ ਪੱਖੀ, ਕਿ ਆਪਾਂ ਜਿਹੜਾ ਬਿਗਲ ਵਜਾਇਆ ਸੰਘਰਸ਼ ਦਾ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਭਾਈ ਜਗਤਾਰ ਸਿੰਘ ਹਵਾਰਾ ਦੇ ਦਿਸ਼ਾ ਨਿਰਦੇਸ਼ਾਂ ਤੇ ਹਾਲੇ ਤੱਕ ਇਹ ਸੰਗਤ ਚਲਾ ਰਹੀ ਹੈ ਮੋਰਚਾ। ਹਾਲੇ ਤੱਕ ਕੋਈ ਉਰੇ ਲੀਡਰ ਮੋਰਚਾ ਨਹੀਂ ਚਲਾ ਰਿਹਾ। ਕਿਸਾਨੀ ਸੰਘਰਸ਼ ਵੀ ਜਿਹੜਾ ਆਪਾਂ ਜਿੱਤੇ ਆ ਨਾ, ਜੇ ਉਹ ਲੀਡਰਾਂ ਦੇ ਹੱਥ 'ਚ ਹੁੰਦਾ ਤਾਂ ਉਹ ਜਿੱਤਿਆ ਨਹੀਂ ਸੀ ਜਾਣਾ। ਫਿਰ ਤਾਂ ਉਹਨਾਂ ਨੇ ਆਪਾਂ ਨੂੰ ਸ਼ੰਭੂਏ ਬਿਠਾ ਦੇਣਾ ਦੀ ਰਾਜੇਵਾਲ, ਉਹਨਾਂ ਨੇ ਜਿੰਨੇ ਵੀ ਇਹਨਾਂ ਦੇ ਲੀਡਰ ਸੀ। ਇਹ ਤਾਂ ਜਦ ਸੰਗਤ ਦੇ ਹੱਥ 'ਚ ਹੁੰਦਾ ਸਾਰਾ ਕੁਝ, ਸੰਗਤ ਆਪ ਕਰਦੀ ਹੈ, ਤੇ ਸੰਗਤ ਹੀ ਹੁਣ ਇਹ ਮੋਰਚਾ ਲੜ ਰਹੀ ਹੈ, ਤੇ ਸੰਗਤ ਹੀ ਸੰਘਰਸ਼ ਕਰ ਰਹੀ ਹੈ। ਤੇ ਉਰੇ ਕਿਸੇ ਨਾਲ ਜਾਤੀ, ਕਿਸੇ ਦੇ ਖਿਲਾਫ ਨਹੀਂ ਕੋਈ ਗੱਲ ਕਰੀ ਜਾਊਗੀ। ਕਾਫੀ ਸਮੇਂ ਬਾਅਦ ਫਿਰ ਇਕੱਠੇ ਹੋਏ ਆ ਸਾਰੇ ਲੋਕ, ਕਾਫੀ ਲੋਕਾਂ ਦੇ ਨਾਲ ਗੱਲਬਾਤ ਹੋਈ ਹੋਣੀ ਆ। ਗੱਲਬਾਤ ਇਦਾਂ ਦੀ ਹੋਈ ਹੈ ਕਿਸੇ ਨਾਲ ਮਿਲ ਕੇ, ਜਾਂ ਕਿਸੇ ਨੇ ਤੁਹਾਡੇ ਨਾਲ ਪਰਸਨਲੀ ਗੱਲ ਕਰੀ ਹੋਵੇ ਕਿ ਭਾਈ ਸਰਕਾਰ ਆ ਜਿਹੜੀ ਉਹ ਗਲਤ ਚੁਣੀ ਗਈ ਆ? ਬਿਲਕੁਲ ਜੀ, ਸਾਰਾ ਪੰਜਾਬ ਤਰਾਹ ਕਰਦਾ ਹੈ। ਇਹਦਾ ਕਾਰਨ ਹੈ ਇਹ ਜਿਹੜੀ ਸਰਕਾਰ ਹੈ, ਇਹ ਜਿਹੜੇ ਬਣੇ ਨੇ ਸਰਕਾਰ 'ਚ ਭਗਵੰਤ ਮਾਨ ਹੋਣੀ, ਇਹਨਾਂ ਦੀ ਪੰਜਾਬ ਨੂੰ ਕੋਈ ਦੇਣ ਥੋੜ੍ਹੋ ਹੈ। ਜਿਹੜੀਆਂ ਪੰਜਾਬ ਦੀਆਂ ਪੋਲੀਟੀਕਲ ਪਾਰਟੀਆਂ ਸੀਗੀਆਂ, ਸ਼੍ਰੋਮਣੀ ਅਕਾਲੀ ਦਲ ਔਰ ਕਾਂਗਰਸ, ਉਹਨਾਂ ਤੋਂ ਲੋਕ ਦੁਖੀ ਹੋ ਇੰਨੇ ਸੀ, ਉਹਨਾਂ ਤੋਂ ਦੁਖੀ ਹੋ ਕੇ ਇਹਨਾਂ ਨੂੰ ਚੁਣ ਲਿਆ ਵੀ ਇੱਕ ਬਦਲ ਇਹ ਹੈ, ਇਹਨੂੰ ਵੀ ਦੇਖ ਲਈਏ। ਹੋਰ ਕੋਈ ਪੰਥਕ ਬਦਲ ਉਹਨਾਂ ਨੂੰ ਨਜ਼ਰ ਨਹੀਂ ਸੀ ਆਉਂਦਾ। ਹੁਣ ਤੁਸੀਂ ਦੇਖੋ ਵੀ ਸੰਗਰੂਰ ਚੋਣ ਦੇ ਵਿੱਚ ਇਹ ਲੋਕਾਂ ਦੇ ਮੂੰਹਾਂ ਤੋਂ ਲੈ ਗਏ ਝਾੜੂ ਵਾਲੇ, ਤੇ ਹੁਣ ਤਾਂ ਬੁਰਾ ਹਾਲ ਹੈ। ਪਹਿਲਾਂ ਤਾਂ ਇਹਨਾਂ ਦੇ ਜਿਹੜੇ ਆਪੇ ਝਾੜੂ ਪਿੰਡਾਂ 'ਚ ਚੱਕੀ ਫਿਰਦੇ ਦੀ ਬਗੈਰ ਮਤਲਬਲੇ ਡੰਡੇ ਪਾ ਕੇ ਵਿੱਚ, ਉਹਨਾਂ ਨੇ ਸਭ ਨੇ ਡੰਡੇ ਕੱਢ ਕੇ ਝਾੜੂ ਸਿੱਟਤੇ, ਉਹ ਆਪਣੇ ਕੰਮਾਂ ਕਾਰਾਂ 'ਚ ਹੋ ਗਏ। ਹੁਣ ਤਾਂ ਇੱਕ ਐਮਐਲਏ ਨਾ ਥੋੜੇ ਜਿਹੇ ਬੰਦੇ ਨੇ, ਉਹੀ ਜਿਹੜੇ ਕਰਪਟ ਜਿਹਾ ਸਿਸਟਮ ਹੈ, ਪਹਿਲਾਂ ਜਿਵੇਂ ਕਾਂਗਰਸ ਵੇਲੇ ਸੀ, ਅਕਾਲੀ ਦਲ ਵੇਲੇ ਸੀ, ਹੁਣ ਤਾਂ ਉਹੀ ਚੱਲਦਾ ਰਿਹਾ। ਹੁਣ ਤਾਂ ਇਹਨਾਂ ਦੇ ਬੰਦੇ 4 ਪੈਸੇ ਇਕੱਠੇ ਕਰਨ ਲੱਗੇ ਹੋਏ ਨੇ। ਮੈਨੂੰ ਅੱਜ ਇੱਕ ਉਰੇ ਸਿੰਘ ਦੱਸਦਾ ਸੀ ਵੀ ਰਾਜਪੁਰੇ ਦੀ ਐਮਐਲਏ ਆ ਜਿਹੜੀ, ਉਹ ਬੀਬੀ ਹੈ ਕੋਈ, ਉਹ ਆਪ ਵੀ ਤੇ ਉਹਦੇ ਘਰ ਵਾਲਾ ਵੀ, ਉਹ ਪੈਸੇ ਇਕੱਠੇ ਕਰਨ ਤੇ ਲੱਗੇ ਹੋਏ ਨੇ। ਘਨੌਰ ਤੋਂ ਬੜਾ ਵਧੀਆ ਮੁੰਡਾ ਸੀ, ਕਬੱਡੀ ਖੇਲਦਾ ਹੁੰਦਾ ਸੀ, ਗੁਰਲਾਲ ਸਿੰਘ ਘਨੌਰ। ਉਰੇ ਕੱਲ ਘਨੌਰ ਤੋਂ ਕਾਫੀ ਵੱਡੀ ਗਿਣਤੀ 'ਚ ਸੰਗਤ ਆਈ ਸੀ। ਉਹ ਵੀ ਇਹ ਗੱਲ ਕਹਿ ਕੇ ਗਈ ਆ ਕਿ ਉਹ ਵੀ ਕਰਪਸ਼ਨ ਕਰ ਰਿਹਾ, ਔਰ ਇਹ ਸਾਰੇ ਹੀ ਕਰ ਰਹੇ ਨੇ। ਇਹਦਾ ਕਾਰਨ ਇਹ ਹੈ, ਸਭ ਤੋਂ ਵੱਡੇ ਪੱਧਰ ਤੇ ਜਿਹੜੀ ਕਰਪਸ਼ਨ ਸ਼ੁਰੂ ਹੋਈ ਹੈ, ਉਹਦਾ ਕਾਰਨ ਇਹ ਹੈ ਵੀ ਇਹਨਾਂ ਨੂੰ ਲੱਗ ਰਿਹਾ ਵੀ ਅਸੀਂ ਮੁੜ ਕੇ ਕਦੇ ਨਹੀਂ ਆਉਣਾ ਹੁਣ ਪੰਜਾਬ 'ਚ, ਔਰ ਇਹਨਾਂ ਨੇ ਆਉਣਾ ਵੀ ਹੈ ਨਹੀਂ ਕੋਈ। ਪੰਜਾਬ ਜਿਹੜੇ ਦੇਖੋ ਤੁਸੀਂ ਮਸਲਿਆਂ ਦੀ ਗੱਲ ਹੈ, ਪੰਜਾਬ ਦੇ ਜਿੱਡੇ ਆਜ਼ਾਦੀ ਤੋਂ ਬਾਅਦ ਵੱਡੇ ਮਸਲੇ ਨੇ, ਉਹ ਨਾ ਅਕਾਲੀ ਦਲ ਨੇ ਹੱਲ ਕਰੇ ਨੇ, ਨਾ ਕਾਂਗਰਸ ਨੇ, ਤੇ ਨਾ ਝਾੜੂ ਨੇ। ਪੰਜਾਬ ਦੀ ਜਿਹੜੀ ਸੰਗਤ ਹੈ, ਪੰਜਾਬ ਦੇ ਲੋਕਾਂ ਨੂੰ ਆਟਾ ਦਾਲ, ਬਿਜਲੀ 100-200 ਯੂਨਿਟ 1000 ਰੁਪਈਏ 'ਚ ਇਹਨਾਂ 'ਚ ਉਲਝਾਉਣਾ ਚਾਹੁੰਦੇ ਨੇ। 4 ਲੱਖ ਕਰੋੜ ਦੇ ਲਗਭਗ ਤਾਂ ਕਰਜ਼ਾ ਹੈ ਪੰਜਾਬ ਸਿਰ, ਸਹੂਲਤਾਂ ਇਹਨਾਂ ਨੇ ਕਿੱਥੋਂ ਦੇਣੀਆਂ ਨੇ? ਇਸ ਕਰਕੇ ਜਿਹੜੀਆਂ ਪੰਜਾਬ ਦੀਆਂ ਵੱਡੀਆਂ ਮੰਗਾਂ ਨੇ, ਆਜ਼ਾਦੀ ਤੋਂ ਲੈ ਕੇ ਅੱਜ ਤੱਕ ਜਿਉਂ ਦੀਆਂ ਤਿਉਂ ਨੇ, ਜਿਵੇਂ ਚੰਡੀਗੜ੍ਹ ਦਾ ਮਸਲਾ ਹੈ, ਪੰਜਾਬ ਦੇ ਪਾਣੀਆਂ ਦਾ ਮਸਲਾ ਹੈ, ਬਿਜਲੀ ਦਾ ਮਸਲਾ ਹੈ, ਬੰਦੀ ਸਿੰਘਾਂ ਦਾ ਮਸਲਾ ਹੈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਬੇਅਦਬੀਆਂ 2015 ਤੋਂ ਲਗਾਤਾਰ ਹੋ ਰਹੀਆਂ ਨੇ, ਉਹਨਾਂ ਵਾਸਤੇ ਇਨਸਾਫ ਚਾਹੀਦਾ। ਇਹ ਵੱਡੇ ਮਸਲੇ ਨੇ, ਉਹਨਾਂ ਨੂੰ ਤਾਂ ਨਾ ਅਕਾਲੀ ਦਲ ਨੇ, ਨਾ ਕਾਂਗਰਸ ਨੇ, ਤੇ ਨਾ ਹੁਣ ਇਹ।
ਉਹਨਾਂ ਨੂੰ ਤਾਂ ਛੂੰਹਦੇ ਤੱਕ ਵੀ ਨਹੀਂ। ਉਹਦਾ ਕਾਰਨ ਹੈ ਕਿ ਸਾਰੇ ਇੰਡੀਅਨ ਸਟੇਟ ਦੇ ਹੱਥ ਠੋਕੇ ਨੇ, ਇਹਨਾਂ ਦੀਆਂ ਕਿਸੇ ਦੀਆਂ ਲੱਤਾਂ 'ਚ ਜਾਨ ਨਹੀਂ ਹੈਗੀ ਕਿ ਸੈਂਟਰ ਸਰਕਾਰ ਨੂੰ ਇਹ ਕਹਿ ਸਕਣ ਵੀ ਮਸਲੇ ਤਾਂ ਆਹ ਨੇ, ਤੁਸੀਂ ਸਾਨੂੰ ਯਾਰ ਆਟਾ ਦਾਲ ਝਲਜਾਈ ਫਿਰਦੇ ਹੋ। ਇਸ ਕਰਕੇ ਜਿਹੜੀਆਂ ਸਰਕਾਰਾਂ ਨੇ, 3 ਪਾਰਟੀਆਂ ਨੇ ਪੰਜਾਬ ਦੇ ਵਿੱਚ, ਮੇਨ 3 ਪਾਰਟੀਆਂ ਨੇ, ਆਮ ਆਦਮੀ ਪਾਰਟੀ, ਅਕਾਲੀ ਦਲ ਤੇ ਕਾਂਗਰਸ। ਇਹ 3 ਪਾਰਟੀਆਂ ਨੂੰ ਲੋਕਾਂ ਨੇ ਦੇਖ ਲਿਆ, ਲੋਕ ਅੱਕ ਚੁੱਕੇ ਨੇ 3 ਪਾਰਟੀਆਂ ਤੋਂ, ਤੁਸੀਂ ਕਹਿ ਰਹੇ ਹੋ। ਪਰ ਫਿਰ ਲੋਕ ਚੁਣਨ ਕਿਹਨੂੰ? ਇਹ ਵੀ ਤਾਂ ਇੱਕ ਸਵਾਲ ਖੜਾ ਹੁੰਦਾ ਨਾ ਨਾਲ ਦੀ ਨਾਲ ਵੀ ਲੋਕ ਅਸੀਂ ਕੀ ਕਰੀਏ। ਲੋਕਾਂ ਦੇ ਕੋਲ ਇਹ ਸਵਾਲ ਰਹਿ ਜਾਂਦਾ ਕਿ ਅਸੀਂ ਕੀ ਕਰੀਏ। ਦੇਖੋ, ਇਹਦੇ ਵਾਸਤੇ ਜਿਹੜੇ ਸਾਡੇ ਬਹੁਤ ਵਧੀਆ ਲੀਡਰ ਨੇ, ਜਿਹੜੇ ਸੰਘਰਸ਼ਾਂ 'ਚ ਰਹੇ ਨੇ, ਜਿਨ੍ਹਾਂ ਤੇ ਕੌਮ ਅੱਜ ਵੀ ਇਤਬਾਰ ਕਰਦੀ ਹੈ, ਇਹ ਕਿਤੇ ਨਾ ਕਿਤੇ ਉਹ ਵੀ ਇਸ ਗੱਲ 'ਚ ਯਾਰ ਸਾਰੇ ਜ਼ਿੰਮੇਵਾਰ ਨੇ। ਉਹ ਪਤਾ ਕਾਹਤੇ, ਜਿਹਦੇ ਮਗਰ ਸੰਗਤ ਲੱਗਦੀ ਹੈ, ਜਿਹਦੇ ਤੇ ਸੰਗਤ ਲੱਗਦਾ ਵੀ ਹੁਣ ਇਤਬਾਰ ਕਰੂਗੀ, ਉਹੀ ਲੀਡਰ ਸਭ ਤੋਂ ਪਹਿਲਾਂ ਇਹ ਕਹਿੰਦਾ ਲਓ ਜੀ ਮੈਂ ਚੋਣਾਂ 'ਚ ਹਿੱਸਾ ਨਹੀਂ ਲਊਂਗਾ, ਮੈਂ ਕਿਸੇ ਇਹਨਾਂ ਦੇ ਸਿਸਟਮ ਦਾ ਹਿੱਸਾ ਨਹੀਂ ਬਣੂੰਗਾ। ਜਿੰਨਾ ਚਿਰ ਪੰਜਾਬ ਇੱਕ ਪੰਜਾਬ ਪੱਖੀ, ਪੰਥ ਪੱਖੀ ਆਪ ਦੀ ਸਿਆਸਤ ਖੜੀ ਨਹੀਂ ਕਰਦਾ, ਉਨਾ ਚਿਰ ਪੰਜਾਬ ਦਾ, ਲੋਕਾਂ ਦਾ ਭਲਾ ਨਹੀਂ ਹੋਣਾ। ਚਾਹੇ ਲੱਖ ਕੋਈ ਜਿਵੇਂ ਮਰਜ਼ੀ ਘੋੜੇ ਭਜਾਈ ਜਾਇਓ, ਕੱਲਾ ਕੱਲਾ ਕੋਈ ਭਜਾਈ ਜਾਵੇ, ਕਿਸੇ ਦੀ ਕੋਈ ਸੁਣਵਾਈ ਨਹੀਂ ਹੋਣੀ, ਕਿਸੇ ਨੇ ਬੇਰਾਂ ਵੱਟੇ ਨਹੀਂ ਪੁੱਛਣਾ। ਇਕੱਠੇ ਹੋ ਕੇ ਇੱਕ ਪੰਜਾਬ ਪੱਖੀ, ਇੱਕ ਕੌਮ ਪੱਖੀ ਸਿਆਸਤ ਖੜੀ ਕਰਨੀ ਪੈਣੀ ਹੈ। ਔਰ ਹੁਣ ਮੈਨੂੰ ਲੱਗ ਰਿਹਾ ਕਿ ਪੰਜਾਬ ਦੀ ਨੌਜਵਾਨੀ, ਬੜੇ ਪੜ੍ਹੇ ਲਿਖੇ ਨੌਜਵਾਨ, ਉਰੇ ਮੈਂ ਦੇਖਿਆ ਅਨੰਦਪੁਰ ਸਾਹਿਬ ਵੀ ਇੱਕ ਵਿਚਾਰ ਗੋਸ਼ਟੀ ਹੋਈ ਸੀ, ਭਾਈ ਦਲਜੀਤ ਸਿੰਘ ਉਹਨਾਂ ਨੇ ਕਰੀ ਸੀ। ਉਹ ਤੋਂ ਬਾਅਦ ਵੀ ਉਰੇ 3 ਦਿਨ ਦੇ ਉਰੇ ਦੇਖ ਰਹੇ ਆ ਨੌਜਵਾਨ, ਬੜੇ ਸੁਲਝੇ ਹੋਏ ਨੌਜਵਾਨ ਜਿਨ੍ਹਾਂ ਨੂੰ ਪੰਜਾਬ ਦੇ ਮਸਲਿਆਂ ਬਾਰੇ ਪਤਾ, ਉਹ ਗੱਲਬਾਤ ਕਰਦੇ ਨੇ। ਹੁਣ ਲੱਗ ਰਿਹਾ ਕਿ ਇੱਕ ਪੰਜਾਬ ਪੱਖੀ ਸਿਆਸਤ, ਪੰਜਾਬ ਪੱਖੀ, ਕੌਮ ਪੱਖੀ ਸਿਆਸਤ ਖੜੀ ਪੰਜਾਬ ਦਾ ਨੌਜਵਾਨ ਕਰੂਗਾ। ਕੀ ਲੱਗਦਾ ਦੀਪ ਸਿੱਧੂ ਦਾ ਖੂਨ ਡੁੱਲਣ ਤੋਂ ਬਾਅਦ ਅਜਿਹਾ ਹੋਇਆ ਕਿ ਦੀਪ ਸਿੱਧੂ ਨੂੰ ਜਿਹੜੀ ਕਿ ਉਸ ਦੀ ਮੌਤ ਤੋਂ ਬਾਅਦ ਅਜਿਹੀਆਂ ਗੱਲਾਂ ਹੋਣ ਲੱਗੀਆਂ, ਨੌਜਵਾਨਾਂ ਦੇ ਵਿੱਚ ਅਜਿਹੀ ਜਾਗਰੂਕਤਾ ਆਈ ਹੈ? ਬਿਲਕੁਲ ਜੀ, ਪੰਜਾਬ ਪੱਖੀ ਸਿਆਸਤ ਖੜੀ ਕਰਨ ਨੂੰ ਸੰਤ ਬਾਬਾ ਜਰਨੈਲ ਸਿੰਘ ਹੁਣੀ ਵੀ ਕਹਿੰਦੇ ਹੁੰਦੇ ਸੀ, ਤੇ ਦੀਪ ਸਿੱਧੂ ਵੀ ਲਗਾਤਾਰ ਇਹ ਗੱਲ ਕਹਿੰਦਾ ਹੁੰਦਾ ਸੀ ਕਿ ਇੱਕ ਪੰਜਾਬ ਪੱਖੀ ਸਿਆਸਤ, ਪੰਜਾਬ ਪੱਖੀ ਪੋਲਿਟਿਕਸ ਆਪਾਂ ਖੜੀ ਕਰੀਏ। ਤੇ ਪੰਜਾਬ ਦਾ ਨੌਜਵਾਨ ਸਾਰੇ ਜਿੰਨੇ ਉਹਦੇ ਅਸੀਂ ਹਾਂ, ਮੈਂ ਲਗਾਤਾਰ ਇਸ ਗੱਲ ਤੇ ਕੋਸ਼ਿਸ਼ ਕਰ ਰਿਹਾ ਕਿ ਸਾਰੇ ਇਕੱਠੇ ਹੋ ਕੇ, ਜਥੇਬੰਦੀਆਂ ਧੜੇ ਆਪਣੇ ਬੇਸ਼ੱਕ ਨਾ ਭੰਗ ਕਰੋ, ਪਰ ਯਾਰ ਆਪਾਂ ਪੰਜਾਬ ਲਈ ਇਕੱਠੇ ਹੋ ਕੇ, ਸਿੱਖ ਕੌਮ ਦੀਆਂ ਮੰਗਾਂ ਲਈ ਇਕੱਠੇ ਹੋ ਕੇ, ਹੱਕਾਂ ਲਈ ਇਕੱਠੇ ਹੋ ਕੇ ਸੰਘਰਸ਼ ਤਾਂ ਕਰੀਏ, ਇੱਕ ਸਿਆਸਤ ਤਾਂ ਖੜੀ ਕਰੀਏ ਪੰਜਾਬ ਪੱਖੀ, ਜਿਹੜੀ ਪੰਜਾਬ ਨੂੰ ਔਰ ਕੌਮ ਨੂੰ ਸੇਧ ਦੇਵੇ, ਬਹੁਤ ਅੱਗੇ ਤੱਕ ਲੈ ਕੇ ਜਾਵੇ, ਔਰ ਪੰਜਾਬ ਦੇ ਹੱਕਾਂ ਦੀ, ਕੌਮ ਦੇ ਹੱਕਾਂ ਦੀ ਗੱਲ ਕਰੇ। ਔਰ ਆਉਣ ਵਾਲੇ ਸਮੇਂ 'ਚ ਤੁਸੀਂ ਦੇਖੇਗੇ ਹੋ ਜਿਹੜੀ ਦੀਪ ਸਿੱਧੂ ਦੀ ਸੋਚ ਦੀ ਇੱਕ ਪੰਜਾਬ ਪੱਖੀ ਸਿਆਸਤ ਖੜੀ ਕਰਨ ਦੀ, ਉਹ ਪੰਜਾਬ ਦਾ ਨੌਜਵਾਨ ਜ਼ਰੂਰ ਕਰੂਗਾ। ਕਿਉਂਕਿ ਇੱਕ ਸਵਾਲ ਹੋਰ ਵੀ, ਜਦੋਂ ਅਸੀਂ ਲੋਕਾਂ 'ਚ ਵਿਚਰਦੇ ਹਾਂ, ਤੁਹਾਡੀ ਵੀ ਜਥੇਬੰਦੀ ਵਾਰਸ ਪੰਜਾਬ ਦੀ ਆ, ਭਾਈ ਅਮਰਤਪਾਲ ਸਿੰਘ ਦੀ ਵੀ ਜਥੇਬੰਦੀ ਵਾਰਸ ਪੰਜਾਬ ਦੀ ਆ, ਲੋਕ ਅਕਸਰ ਹੀ ਇਹ ਸਵਾਲ ਸਾਨੂੰ ਕਰ ਦਿੰਦੇ ਨੇ ਉਲਟਾ ਕਿ ਭਾਈ ਅਸੀਂ ਲੋਕਾਂ ਨੂੰ ਚੁਣਿਆ, ਲੋਕਾਂ ਨੂੰ ਸਾਹਮਣੇ ਲਿਆਂਦਾ, ਅਸੀਂ ਉਹਨਾਂ ਦਾ ਸਾਥ ਦਿੱਤਾ, ਉਹ ਆਪਸ ਵਿੱਚ ਵੰਡੇ ਗਏ। ਹੁਣ ਤੁਹਾਡੇ ਉੱਪਰ ਵੀ ਇਹੀ ਸਵਾਲ ਨੇ ਜਿਹੜੇ ਕਈ ਲੋਕ ਖੜਾ ਕਰਦੇ ਨੇ। ਨਹੀਂ, ਹਾਲੇ ਤਾਂ ਸਾਨੂੰ ਕਿਹਨੇ ਚੁਣਿਆ ਜੀ? ਹਾਲੇ ਤਾਂ ਸੰਘਰਸ਼ 'ਚ ਸਾਰੇ, ਜਿੰਨੀਆਂ ਛੋਟੀਆਂ ਜਥੇਬੰਦੀਆਂ ਨੇ ਉਹ ਸਾਰੀਆਂ ਸੰਘਰਸ਼ ਕਰ ਰਹੀਆਂ ਨੇ, ਹਲੇ ਕਿਸੇ ਚੋਣ 'ਚ ਤਾਂ ਹਿੱਸਾ ਹੀ ਨਹੀਂ ਲਿਆ। ਮੈਂ ਤਾਂ ਲਗਾਤਾਰ ਜਿਹੜੀ ਦੀ ਗੱਲ ਨਹੀਂ ਕਰ ਰਹੇ, ਲੋਕ ਚਾਹੁੰਦੇ ਹੁੰਦੇ ਨਾ ਵੀ ਸਾਡਾ ਆਗੂ ਬਣ ਗਿਆ ਇਹ। ਜਿਵੇਂ ਹੁਣ ਤੁਸੀਂ ਕਹਿ ਰਹੇ ਹੋ ਕੌਮ ਦੀ ਗੱਲ ਕਰ ਰਹੇ ਹੋ, ਕਈ ਜਿਹੜੇ ਕੌਮ ਦੀ ਗੱਲ ਕਰਨ ਵਾਲੇ ਲੋਕ ਨੇ ਉਹ ਕਹਿੰਦੇ ਨੇ ਕਿ ਵੀ ਸਾਡਾ ਆਗੂ ਤਾਂ ਭਾਈ ਤਲਵਾੜਾ ਹੈਗਾ, ਜਾਂ ਸਾਡਾ ਆਗੂ ਤਾਂ ਭਾਈ ਅਮਰਤਪਾਲ ਸਿੰਘ ਆ। ਆਪਸੀ ਮਤਭੇਦ ਕਾਫੀ ਇੱਕ ਹੱਦ ਤੱਕ ਵੱਧ ਜਾਂਦੇ ਨੇ ਕਿਸੇ ਨਾ ਕਿਸੇ ਜਾ ਕੇ। ਮੀਡੀਆ ਦੇ ਉੱਪਰ ਜਿਹੜੀਆਂ ਗੱਲਾਂ ਨੇ ਉਹ ਵੀ ਕਾਫੀ ਆ ਜਾਂਦੀਆਂ ਨੇ। ਇਹੀਆਂ ਗੱਲਾਂ ਮੀਡੀਆ ਦੇ ਉੱਪਰ ਕਰਨੀਆਂ ਚਾਹੀਦੀਆਂ ਜਾਂ ਨਹੀਂ ਕਰਨੀਆਂ ਚਾਹੀਦੀਆਂ, ਇਹ ਵੀ ਅਸੀਂ ਤੁਹਾਡੇ ਨਾਲ ਅੱਜ ਗੱਲਬਾਤ ਕਰ ਰਹੇ ਹਾਂ, ਕਿਉਂਕਿ ਅਚਾਨਕ ਹੀ ਆਪਣੀ ਮੁਲਾਕਾਤ ਹੋਈ ਹੈ ਇੱਕ। ਦੇਖੋ, ਕੋਈ ਮਤਭੇਦ ਨਹੀਂ ਜੀ ਕਿਸੇ ਨਾਲ, ਪੰਜਾਬ ਦੀਆਂ ਮੰਗਾਂ ਨੂੰ ਸਮਰਪਿਤ ਹੈ, ਸਾਰੇ ਸਿੱਖ ਕੌਮ ਨੂੰ ਸਮਰਪਿਤ ਹੈ, ਕੋਈ ਕਿਸੇ ਨਾਲ ਮਤਭੇਦ ਨਹੀਂ, ਚਾਹੇ ਕੋਈ ਵੀ ਹੈ, ਕਿਸੇ ਨਾਲ ਕੋਈ ਮਤਭੇਦ ਨਹੀਂ, ਸਾਰਿਆਂ ਨੂੰ ਨਾਲ ਲੈ ਕੇ ਚੱਲਣ ਨੂੰ ਤਿਆਰ ਹੈ। ਤੇ ਸਿੰਘ ਸਾਹਿਬ ਭਾਈ ਜਗਤਾਰ ਸਿੰਘ ਹਵਾਰੇ ਦਾ ਜੋ ਆਦੇਸ਼ ਹੈ ਉਹਦੇ ਤੇ ਕੰਮ ਕਰਾਂਗੇ ਸਾਰੇ। ਆ ਤਾਂ ਹੁਣ ਯਾਰ ਜਿਹੜਾ ਮੋਰਚਾ ਹੈ ਇਹ ਤਾਂ ਸਾਰੇ ਪੰਜਾਬ ਦਾ, ਹਰੇਕ ਬੰਦਾ ਬੰਦੀ ਸਿੰਘਾਂ ਦੀ ਗੱਲ ਕਰਦਾ, ਹਰੇਕ ਬੰਦਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਬੇਅਦਬੀਆਂ ਦੀ ਜਿਹੜੀ ਹੋਈ ਆ ਉਹਦੇ ਇਨਸਾਫ ਦੀ ਮੰਗ ਕਰਦਾ, ਹਰੇਕ ਬੰਦਾ ਇਹ ਕਹਿੰਦਾ ਵੀ ਜਿਹੜੇ ਬੰਦਿਆਂ ਨੇ ਉੱਥੇ ਗੋਲੀ ਚਲਾ ਕੇ ਬੰਦੇ ਮਾਰੇ ਨੇ, ਸਾਡੇ ਬੰਦੇ ਸ਼ਹੀਦ ਕੀਤੇ ਨੇ, ਤੇ ਉਹ ਸਾਰਿਆਂ ਨੂੰ ਇਨਸਾਫ ਮਿਲਣਾ ਚਾਹੀਦਾ। ਹੁਣ ਇਸ ਮਸਲੇ ਤੇ ਇਕੱਠੇ ਹੋਣਾ ਚਾਹੀਦਾ ਸਾਰੀ ਕੌਮ ਨੂੰ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਤੁਹਾਡੇ ਮਾਧਿਅਮ ਰਾਹੀਂ ਕਿ ਸਾਰੇ ਪੰਜਾਬ ਦੇ, ਸਾਰੇ ਪੰਜਾਬ ਨੂੰ ਜਿਹੜੇ ਸਮਰਪਿਤ ਨੇ ਹੋਰਾਂ ਕਮਿਊਨਿਟੀਆਂ 'ਚੋਂ, ਉਹ ਸਾਰੇ ਉਰੇ ਆਉਣ, ਆਪਾਂ ਪੰਜਾਬ ਲਈ, ਸਿੱਖ ਕੌਮ ਲਈ ਇਕੱਠੇ ਹੋ ਕੇ ਸੰਘਰਸ਼ ਵਿੱਢੀਏ। ਔਰ ਸਾਰੇ ਇੱਕ, ਜਿੰਨਾ ਚਿਰ ਇੱਕ ਕੇਸਰੀ ਨਿਸ਼ਾਨ ਸਾਹਿਬ ਥੱਲੇ ਇਕੱਠੇ ਨਹੀਂ ਨਾ ਹੁੰਦੇ, ਬਣਨਾ ਕੁਛ ਨਹੀਂ।
ਬੰਦੀ ਸਿੰਘਾਂ ਦੀ ਗੱਲ ਕਰੀਏ, ਬੰਦੀ ਸਿੰਘਾਂ ਦੀ ਗੱਲ ਤਾਂ ਸੁਖਬੀਰ ਬਾਦਲ ਵੀ ਕਰਕੇ ਆਏ ਨੇ। ਉਹ ਵੀ ਕਹਿੰਦੇ ਨੇ, ਗਾ ਕੇ ਕਿਹਾ ਉਹਨਾਂ ਨੇ ਕਿ ਬੰਦੀ ਸਿੰਘਾਂ ਦੀ ਰਿਹਾਈ ਦੇ ਦਿਓ। ਯਾਰ ਕਿਹਦੀ ਗੱਲ ਕਰਦੇ ਹੋ ਤੁਸੀਂ? ਉਹਦਾ ਹਾਸੀ ਆਉਂਦੀ ਆ ਉਹਦਾ ਨਾਂ ਲਏ ਤੇ। ਤਾਂ ਜਦੋਂ ਪਾਵਰ 'ਚ ਦੀ ਜਦ ਤਾਂ ਭਾਈ ਜਗਤਾਰ ਸਿੰਘ ਹਵਾਰੇ ਨੂੰ ਉਹ ਅੱਤਵਾਦੀ ਦੱਸਦਾ ਹੁੰਦਾ ਸੀ, ਉਹਨਾਂ ਤੋਂ ਕੀ ਆਸ ਰੱਖ ਸਕਦੇ ਆ? ਉਹ ਤਾਂ ਸੱਤਾ ਦੇ ਭੁੱਖੇ ਨੇ, ਲੋਕ ਕੁਰਸੀ ਦੇ ਭੁੱਖੇ ਨੇ। ਭ੍ਰਿਸ਼ਟ ਪਰਿਵਾਰ ਹੈ ਪੰਜਾਬ ਦਾ ਸਭ ਤੋਂ। ਇਹਨਾਂ ਦੀ ਤਾਂ ਉਰੇ ਨਾ ਮੋਰਚਿਆਂ 'ਚ ਇਹੋ ਜਿਹੇ ਵਿਅਕਤੀਆਂ ਦੀ ਤਾਂ ਗੱਲ ਨਾ ਕਰਿਆ ਕਰੋ। ਇਹਨਾਂ ਨੇ ਤਾਂ ਜਿਹੜੀ ਅਕਾਲੀ ਦਲ ਦੀ ਛਵੀ ਤੀ ਨਾ, ਪੰਥਕ ਪਾਰਟੀ ਦੀ, ਪੰਜਾਬ ਨੂੰ ਸਮਰਪਿਤ ਤੀ, ਉਹ ਵੀ ਬਦਨਾਮ ਕਰਕੇ ਧਰਤੀ ਯਾਰ ਬਾਦਲ ਪਰਿਵਾਰ ਨੇ। ਡਿੰਪੇ ਨੇ ਵੀ ਗੱਲ ਕਰੀ ਹੈ, ਕਹਿੰਦੇ ਕਿ ਜਿਹੜੇ ਬੰਦੀ ਸਿੰਘ ਨੇ ਉਹਨਾਂ ਨੂੰ ਰਿਹਾ ਕਰਨਾ ਚਾਹੀਦਾਗਾ। ਸੰਸਦ ਦੇ ਵਿੱਚ ਉਹਨਾਂ ਨੇ ਵੀ ਇੱਕ ਮੁੱਦਾ ਚੁੱਕਿਆ ਸੀਗਾ, ਡਿੰਪੇ ਨੇ, ਜਿਹੜਾ MP ਡਿੰਪਾ ਹੈਗਾ। ਹਾਂਜੀ, ਚੰਗੀ ਗੱਲ ਹੈ ਜੀ। ਜਿਹੜਾ ਬੰਦੀ ਸਿੰਘਾਂ ਦੀ ਪੰਜਾਬ ਦੇ ਪੱਖ ਦੀ ਗੱਲ ਕਰਦਾ, ਉਹ ਚਾਹੇ ਕੋਈ ਹੈ, ਉਹਦਾ ਸਮਰਥਨ ਕਰਾਂਗੇ ਜੀ ਪੂਰਾ। ਬਾਦਲ ਕੇ ਵੀ ਹੈ, ਬਾਦਲ ਕੇ ਮੈਂ ਇਹੀ ਗੱਲ ਕਹਿ ਰਿਹਾ ਨਾ ਵੀ ਬਾਦਲ ਕਿਆਂ ਨੇ ਵੀ ਮੁੱਦਾ ਚੁੱਕਿਆ ਸੀ। ਬਾਦਲ ਕੇ ਵੀ ਕਹਿੰਦੇ ਸੀ, ਕਹਿੰਦੇ ਬੰਦੀ ਸਿੰਘ ਰਿਹਾ ਹੋਣੇ ਚਾਹੀਦੇ। ਦੇਖੋ ਬਾਦਲ ਕਿਆਂ ਨਾ ਨਾਰਾਜ਼ਗੀ ਇਹ ਹੈ ਕੌਮ ਨੂੰ ਕਿ ਜਦ ਪਾਵਰ 'ਚ ਜੀ ਦੀ ਜਦ ਕਾਤੇ ਨਹੀਂ ਛਡਾਏ ਬੰਦੀ ਸਿੰਘ ਬਈ? ਕਿਉਂਕਿ ਕਾਂਗਰਸ ਵੀ ਪਾਵਰ 'ਚ ਰਹੀ ਆ, ਕਾਂਗਰਸ ਵੀ ਪਾਵਰ 'ਚ ਰਹੀ ਆ। ਜਿਹੜਾ ਹਰਦੀਪ ਸਿੰਘ ਡਿੰਪਾ ਹੈਗਾ ਉਹ ਕਾਂਗਰਸ ਦਾ ਬੰਦਾ ਹੈਗਾ, ਕਾਂਗਰਸ ਵੀ ਪਾਵਰ 'ਚ ਰਹੀ। ਕਾਂਗਰਸ ਤੋਂ ਤਾਂ ਆਪਾਂ ਆਸ ਕੀ ਕਰਨੀ ਸੀ, ਪਰ ਜੇ ਤੁਸੀਂ ਉਹ ਜਾਣਦੇ ਹੋ, ਮੈਂ ਤਾਂ ਉਹ ਬੰਦੇ ਨੂੰ ਜਾਣਦਾ ਨਹੀਂ ਵੀ ਕੌਣ ਹੈ, ਹਨਾ। ਕਿਉਂਕਿ ਮੈਂ ਤਾਂ ਉਹਨੂੰ ਬੰਦੇ ਨੂੰ ਜਾਣਦਾ ਨਹੀਂ ਵੀ ਕੌਣ ਹੈ, ਪਰ ਇਹ ਹੈ ਵੀ ਜੇ ਕੋਈ ਪੰਜਾਬ ਦੀ ਬੰਦੀ ਸਿੰਘਾਂ ਦੀ ਗੱਲ ਕਰਦਾ, ਉਹਦਾ ਸਮਰਥਨ ਕਰਦੇ ਆ, ਉਹਦੀ ਜ਼ਮੀਰ ਜਾਗਦੀ ਹੈ। ਇਹਦਾ ਮਤਲਬ ਇਹ ਕੋਈ ਜ਼ਰੂਰੀ ਥੋੜ੍ਹਾ ਹੈ ਕਿ ਕਾਂਗਰਸ 'ਚ ਸਾਰੇ ਮਾੜੇ ਨੇ ਜਾਂ ਅਕਾਲੀ ਦਲ 'ਚ ਸਾਰੇ ਮਾੜੇ ਨੇ। ਸਾਰੀਆਂ ਪੋਲੀਟੀਕਲ ਪਾਰਟੀਆਂ 'ਚ ਸਾਰੇ ਨਹੀਂ ਮਾੜੇ ਹੁੰਦੇ। ਇਸ ਕਰਕੇ ਜਿਹੜਾ ਪੰਜਾਬ ਦੇ ਪੱਖੀ ਗੱਲ ਕਰਦਾ ਉਹਦਾ ਧੰਨਵਾਦ ਹੈ ਜੀ, ਉਹ ਚਾਹੇ ਕੋਈ ਕਰੇ ਜੀ। ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਇਸ ਵਕਤ ਭਾਈ ਪਲਵਿੰਦਰ ਸਿੰਘ ਤਲਵਾੜਾ ਮੌਜੂਦ ਸਨ, ਤਾਂ ਅਸੀਂ ਉਹਨਾਂ ਦੇ ਨਾਲ ਮੁਲਾਕਾਤ ਕਰੀ ਆ। ਇਸੇ ਤਰ੍ਹਾਂ ਜਿਹੜੀਆਂ ਮੁਲਾਕਾਤਾਂ ਨੇ ਉਹ ਅਸੀਂ ਕਰਾਂਗੇ। ਅੱਜ ਅਸੀਂ ਮੋਹਾਲੀ ਚੰਡੀਗੜ੍ਹ ਬਾਰਡਰ ਤੇ ਪਹੁੰਚੇ ਹਾਂ, ਕਿਉਂਕਿ ਇੱਕ ਖਾਸ ਜਿਹੜਾ ਕਿ ਮੋਰਚਾ ਲੱਗਿਆ, ਉਸ ਮੋਰਚੇ ਦੇ ਵਿੱਚ ਅਸੀਂ ਗੱਲ ਕਰ ਰਹੇ ਹਾਂ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ TV ਦੇ ਨਾਲ। ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ। ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਮੋਰਚੇ 'ਚੋਂ ਚੱਲ ਕੇ ਕੋਈ ਵੀ ਬੰਦਾ ਗੱਲਬਾਤ ਕਰਨ ਲਈ ਸਰਕਾਰ ਨਾਲ ਨਹੀਂ ਜਾਊਗਾ। ਸਰਕਾਰ ਇੱਥੇ ਆਊਗੀ। ਕੋਈ ਵੀ ਜਿਹੜੀ ਗੱਲਬਾਤ ਆ ਉਹ ਬੰਦ ਕਮਰਿਆਂ 'ਚ ਨਹੀਂ ਕੀਤੀ ਜਾਊਗੀ। ਇਹ ਸਿੰਘ ਸਾਹਿਬ ਭਾਈ ਜਗਤਾਰ ਸਿੰਘ ਹਵਾਰੇ ਨੇ ਹਦਾਇਤ ਕਰਤੀ ਹੈ। ਜਦੋਂ ਲੋਕ ਆਉਂਦੇ ਨੇ ਤਾਂ ਉਦੋਂ ਫਿਰ ਮਤਭੇਦ ਨੇ ਜਿਹੜੇ ਉਹ ਸ਼ੁਰੂ ਹੋ ਜਾਂਦੇ ਨੇ ਸਟੇਜਾਂ ਦੇ ਉੱਪਰੋਂ। ਕਾਮਰੇਡ ਵਰਸਸ ਸਿੱਖ, ਸਿੱਖ ਵਰਸਸ ਕਾਮਰੇਡ। ਫਿਰ ਆਗੂ ਨੇ ਜਿਹੜੇ ਉਹ ਇੱਕ ਸਾਈਡ ਤੇ ਹੋ ਕੇ ਖੜ ਜਾਂਦੇ ਨੇ, ਆਮ ਲੋਕ ਹੁੰਦੇ ਨੇ ਉਹ ਇੱਕ ਸਾਈਡ ਤੇ ਹੋ ਕੇ ਖੜ੍ਹਦੇ ਨੇ। ਅਜਿਹਾ ਕਿਉਂ ਹੁੰਦਾ? ਦਿੱਲੀ ਦੇ ਵਿੱਚ ਕਾਫੀ ਇਹ ਜਿਹੜੇ ਮਤਭੇਦ ਸੀ ਉਹ ਚੱਲਦੇ ਰਹੇ ਨੇ। ਜਿਹੜੇ ਉਹਦੇ ਪ੍ਰਬੰਧਕ ਨੇ, ਅਸੀਂ ਸਾਰੇ ਇਸ ਗੱਲ ਨੂੰ ਰੋਕਾਂਗੇ। ਕੋਈ ਐਸੀ ਗੱਲ ਨਹੀਂ, ਕਿਸੇ ਨਾਲ ਜਾਤ ਦੀ, ਕਿਸੇ ਨਾਲ ਧੱਕਾ ਥੋੜ੍ਹਾ ਹੋਊਗਾ ਯਾਰ। ਕਿਸੇ ਦੀ ਬੇਇੱਜ਼ਤੀ ਕਰਨ ਵਾਸਤੇ ਮੋਰਚਾ ਥੋੜ੍ਹਾ ਲਾਇਆ। ਸਮੇਂ ਬਾਅਦ ਫਿਰ ਇਕੱਠੇ ਹੋਏ ਆ ਸਾਰੇ ਲੋਕ। ਕਾਫੀ ਲੋਕਾਂ ਦੇ ਨਾਲ ਗੱਲਬਾਤ ਹੋਈ ਹੋਣੀ ਆ। ਗੱਲਬਾਤ ਇਦਾਂ ਦੀ ਹੋਈ ਹੈ ਕਿਸੇ ਨਾਲ ਮਿਲ ਕੇ, ਜਾਂ ਕਿਸੇ ਨੇ ਤੁਹਾਡੇ ਨਾਲ ਪਰਸਨਲੀ ਗੱਲ ਕਰੀ ਹੋਵੇ ਕਿ ਭਾਈ ਸਰਕਾਰ ਆ ਜਿਹੜੀ ਉਹ ਗਲਤ ਚੁਣੀ ਗਈ ਹੈ? ਜਿਹੜੀ ਸਰਕਾਰ ਹੈ, ਇਹ ਜਿਹੜੇ ਬਣੇ ਨੇ ਸਰਕਾਰ 'ਚ ਭਗਵੰਤ ਮਾਨ ਹੋਣੀ, ਇਹਨਾਂ ਦੀ ਪੰਜਾਬ ਨੂੰ ਕੋਈ ਦੇਣ ਥੋੜ੍ਹੋ ਹੈ। ਜਿਹੜੀਆਂ ਪੰਜਾਬ ਦੀਆਂ ਪੋਲੀਟੀਕਲ ਪਾਰਟੀਆਂ ਸੀਗੀਆਂ, ਸ਼੍ਰੋਮਣੀ ਅਕਾਲੀ ਦਲ ਔਰ ਕਾਂਗਰਸ, ਉਹਨਾਂ ਤੋਂ ਲੋਕ ਦੁਖੀ ਹੋ ਇੰਨੇ ਸੀ, ਉਹਨਾਂ ਤੋਂ ਦੁਖੀ ਹੋ ਕੇ ਇਹਨਾਂ ਨੂੰ ਚੁਣ ਲਿਆ। ਪਹਿਲਾਂ ਤਾਂ ਇਹਨਾਂ ਦੇ ਜਿਹੜੇ ਆਪੇ ਝਾੜੂ ਪਿੰਡਾਂ 'ਚ ਚੱਕੀ ਫਿਰਦੇ ਦੀ ਬਗੈਰ ਮਤਲਬੇ ਡੰਡੇ ਪਾ ਕੇ ਵਿੱਚ, ਉਹਨਾਂ ਨੇ ਸਭ ਨੇ ਡੰਡੇ ਕੱਢ ਕੇ ਝਾੜੂ ਸਿੱਟਤੇ। ਉਹ ਆਪਣੇ ਕੰਮਾਂ ਕਾਰਾਂ 'ਚ ਹੋ ਗਏ। ਸਰਕਾਰਾਂ ਨੇ ਤਿੰਨ ਪਾਰਟੀਆਂ ਨੇ ਪੰਜਾਬ ਦੇ ਵਿੱਚ, ਮੇਨ ਤਿੰਨ ਪਾਰਟੀਆਂ ਨੇ, ਆਮ ਆਦਮੀ ਪਾਰਟੀ, ਅਕਾਲੀ ਦਲ ਤੇ ਕਾਂਗਰਸ। ਇਹ ਤਿੰਨ ਪਾਰਟੀਆਂ ਨੂੰ ਲੋਕਾਂ ਨੇ ਦੇਖ ਲਿਆ। ਲੋਕ ਅੱਕ ਚੁੱਕੇ ਨੇ ਤਿੰਨਾਂ ਪਾਰਟੀਆਂ ਤੋਂ, ਤੁਸੀਂ ਕਹਿ ਰਹੇ ਹੋ। ਪਰ ਫਿਰ ਲੋਕ ਚੁਣਨ ਕਿਹਨੂੰ? ਇਹ ਵੀ ਤਾਂ ਇੱਕ ਸਵਾਲ ਖੜਾ ਹੁੰਦਾ ਨਾ ਨਾਲ ਦੀ ਨਾਲ ਵੀ ਲੋਕ ਅਸੀਂ ਕੀ ਕਰੀਏ। ਲੋਕਾਂ ਦੇ ਕੋਲ ਇਹ ਸਵਾਲ ਰਹਿ ਜਾਂਦਾ ਕਿ ਅਸੀਂ ਕੀ ਕਰੀਏ। ਬੰਦੀ ਸਿੰਘਾਂ ਦੀ ਗੱਲ ਤਾਂ ਸੁਖਬੀਰ ਬਾਦਲ ਵੀ ਕਰਕੇ ਆਏ ਨੇ। ਉਹ ਵੀ ਕਹਿੰਦੇ ਨੇ, ਗਾ ਕੇ ਕਿਹਾ ਉਹਨਾਂ ਨੇ ਕਿ ਬੰਦੀ ਸਿੰਘਾਂ ਦੀ ਰਿਹਾਈ ਦੇ ਦਿਓ। ਯਾਰ ਕਿਹਦੀ ਗੱਲ ਕਰਦੇ ਹੋ ਤੁਸੀਂ? ਉਹਦਾ ਹਾਸੀ ਆਉਂਦੀ ਆ ਉਹਦਾ ਨਾਂ ਲਏ ਤੇ। ਤਾਂ ਸੋ ਅਸੀਂ ਅੱਜ ਫੇਰ ਇੱਥੇ ਪਹੁੰਚੇ ਆਂਗੇ ਮੋਹਾਲੀ ਦੇ ਵਿੱਚ। ਤਾਂ ਸਾਡੇ ਨਾਲ ਅੱਜ ਪਲਵਿੰਦਰ ਸਿੰਘ ਤਲਵਾੜਾ ਜੀ ਮੌਜੂਦ ਰਹਿਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਮੋਰਚੇ ਦੀ ਗੱਲ ਕਰਾਂਗੇ। ਅੱਜ ਫੇਰ ਇੱਕ ਮੋਰਚਾ ਲਗਾਇਆ ਗਾ, ਤਾਂ ਇਸ ਮੋਰਚੇ ਨੂੰ ਕਿਵੇਂ ਜੇ ਦੇਖਦੇ ਹੋ? ਕਿੱਥੇ ਜੇ ਪਹੁੰਚਿਆ ਮੋਰਚਾ? ਕਿੰਨੀ ਕੁ ਗੱਲਬਾਤ ਆ ਜਿਹੜੀ ਉਹ ਸਰਕਾਰ ਦੇ ਨਾਲ ਹੋਈ ਆ, ਤੇ ਕਿੰਨੀ ਕੁ ਗੱਲਬਾਤ ਆ ਜਿਹੜੀ ਉਹ ਲੋਕਾਂ ਦੇ ਨਾਲ ਹੋਈ ਆ? ਦੇਖੋ ਹਾਲੇ ਤਾਂ ਤੀਜਾ ਦਿਨ ਹੈ ਮੋਰਚੇ ਦਾ, ਹਨਾ। ਇਹ ਲੰਬੀ ਲੜਾਈ ਹੈ ਤੇ ਕਿੰਨਾ ਸਮਾਂ ਲੱਗਦਾ ਇਹਦੇ ਵਾਸਤੇ ਤਾਂ ਸਰਕਾਰ ਨੇ ਦੇਖਣਾ ਹੈ। ਤੇ ਇਹ ਹੈ ਵੀ ਤੁਹਾਡੇ ਇੱਕ ਮਾਧਿਅਮ ਰਾਹੀਂ ਮੈਂ ਬੇਨਤੀ ਕਰਨੀ ਚਾਹੁੰਦਾ ਸਾਰੀ ਸਿੱਖ ਸੰਗਤ ਨੂੰ, ਰਾਗੀ ਢਾਡੀ ਨੇ ਜਿਹੜੇ ਆਪਣੇ, ਉਹਨਾਂ ਨੂੰ, ਕੀਰਤਨੀਏ ਨੇ ਉਹਨਾਂ ਨੂੰ, ਸੰਤ ਸਮਾਜ ਹੈ ਉਹਨਾਂ ਨੂੰ, ਤੇ ਜਿਹੜੇ ਆਪਣੇ ਕਵੀਸ਼ਰ ਨੇ ਉਹਨਾਂ ਨੂੰ, ਗੁਰਦੁਆਰਾ ਕਮੇਟੀਆਂ ਨੂੰ, ਪੰਚਾਇਤਾਂ ਨੂੰ, ਸਾਰੀ ਸਿੱਖ ਸੰਗਤ ਨੂੰ
ਕਿ ਸਾਰੀਆਂ ਪੋਲੀਟੀਕਲ ਪਾਰਟੀਆਂ ਨੇ ਜਿਹੜੀਆਂ ਸਾਰੀਆਂ ਛੋਟੀਆਂ ਜਥੇਬੰਦੀਆਂ ਨੇ ਜਿਹੜੀਆਂ ਸਿੱਖਾਂ ਦੀਆਂ, ਉਹਨਾਂ ਨੂੰ ਜਿਹੜਾ ਗੈਰ ਸਿੱਖ ਵੀ ਇੱਥੋਂ ਦੇ ਕੱਲ੍ਹ ਅਸੀਂ ਦੇਖਿਆ ਕਿ ਹਿੰਦੂ ਭਾਈਚਾਰਾ ਬਹੁਤ ਵੱਡੀ ਗਿਣਤੀ 'ਚ ਆਇਆ ਕੱਲ੍ਹ ਸ਼ਾਮ ਨੂੰ, ਤੇ ਉਹਨਾਂ ਨੇ ਵੀ ਇਸ ਮੋਰਚੇ ਦਾ ਸਮਰਥਨ ਕੀਤਾ। ਪਰ ਹੁਣ ਇਹ ਹੈ ਵੀ ਜਿਵੇਂ ਆਪਾਂ ਕਿਸਾਨੀ ਦਾ ਮੋਰਚਾ ਸਾਰਿਆਂ ਨੇ ਇਕੱਠੇ ਹੋ ਕੇ ਲੜਿਆ ਸੀ, ਪਹਿਲਾਂ ਤਾਂ ਇਹਦੇ ਵਿੱਚ ਆਪਾਂ ਸ਼ਮੂਲੀਅਤ ਆ ਜਿਹੜੀ ਉਹ ਵੱਧ ਕਰੀਏ, ਸਾਰੀ ਸਿੱਖ ਸੰਗਤ ਜੇ ਸ਼ਮੂਲੀਅਤ ਕਰੇ, ਖਾਸ ਕਰਕੇ ਨੌਜਵਾਨੀ ਨੂੰ ਬੇਨਤੀ ਕਰਦੇ ਆ ਕਿ ਤੁਸੀਂ ਆਓ, ਆ ਕੇ ਆਪਾਂ ਮੋਰਚਾ ਸਾਰੇ ਪੰਥ ਦਾ ਸਾਂਝਾ ਮੋਰਚਾ ਹੈ, ਕੌਮ ਦਾ ਸਾਂਝਾ ਮੋਰਚਾ, ਔਰ ਬੜੀ ਪਾਰਦਰਸ਼ਤਾ ਨਾਲ ਇਹ ਮੋਰਚਾ ਚੱਲੂਗਾ। ਜਿਵੇਂ ਸਿੰਘ ਸਾਹਿਬ ਭਾਈ ਜਗਤਾਰ ਸਿੰਘ ਹਵਾਰੇ ਨੇ ਕਿਹਾ, ਮੋਰਚੇ 'ਚੋਂ ਚੱਲ ਕੇ ਕੋਈ ਵੀ ਬੰਦਾ ਗੱਲਬਾਤ ਕਰਨ ਲਈ ਸਰਕਾਰ ਨਾਲ ਨਹੀਂ ਜਾਊਗਾ, ਸਰਕਾਰ ਇੱਥੇ ਆਊਗੀ। ਕੋਈ ਵੀ ਜਿਹੜੀ ਗੱਲਬਾਤ ਆ ਉਹ ਬੰਦ ਕਮਰਿਆਂ 'ਚ ਨਹੀਂ ਕੀਤੀ ਜਾਊਗੀ। ਇਹ ਸਿੰਘ ਸਾਹਿਬ ਭਾਈ ਜਗਤਾਰ ਸਿੰਘ ਹਵਾਰੇ ਨੇ ਹਦਾਇਤ ਕਰਤੀ ਹੈ। ਤੁਸੀਂ ਗੱਲ ਕਰ ਰਹੇ ਹੋ ਕਿ ਸਿੰਘ ਸਾਹਿਬ ਦੀ ਹਦਾਇਤ ਹੋਈ ਆ, ਕੋਈ ਵੀ ਗੱਲ ਬੰਦ ਕਮਰਿਆਂ 'ਚ ਨਹੀਂ ਹੋਊਗੀ। ਤੁਸੀਂ ਅਪੀਲ ਕਰ ਰਹੇ ਹੋ ਲੋਕਾਂ ਨੂੰ ਕਿ ਜਿਵੇਂ ਕਿਸਾਨੀ ਅੰਦੋਲਨ ਦਾ ਮੋਰਚਾ ਚੱਲਿਆ, ਲੋਕ ਇੱਥੇ ਪਹੁੰਚਣ। ਜਦੋਂ ਲੋਕ ਆਉਂਦੇ ਨੇ ਤਾਂ ਉਦੋਂ ਫਿਰ ਮਤਭੇਦ ਨੇ ਜਿਹੜੇ ਉਹ ਸ਼ੁਰੂ ਹੋ ਜਾਂਦੇ ਨੇ ਸਟੇਜਾਂ ਦੇ ਉੱਪਰੋਂ, ਕਾਮਰੇਡ ਵਰਸਸ ਸਿੱਖ, ਸਿੱਖ ਵਰਸਸ ਕਾਮਰੇਡ। ਫਿਰ ਆਗੂ ਨੇ ਜਿਹੜੇ ਉਹ ਇੱਕ ਸਾਈਡ 'ਤੇ ਹੋ ਕੇ ਖੜ ਜਾਂਦੇ ਨੇ, ਆਮ ਲੋਕ ਹੁੰਦੇ ਨੇ ਉਹ ਇੱਕ ਸਾਈਡ 'ਤੇ ਹੋ ਕੇ ਖੜ੍ਹਦੇ ਨੇ। ਅਜਿਹਾ ਕਿਉਂ ਹੁੰਦਾ? ਦਿੱਲੀ ਦੇ ਵਿੱਚ ਕਾਫੀ ਇਹ ਜਿਹੜੇ ਮਤਭੇਦ ਸੀ ਉਹ ਚੱਲਦੇ ਰਹੇ ਨੇ। ਨਹੀਂ, ਉਰੇ ਕੋਈ ਐਸੀ ਗੱਲ ਨਹੀਂ ਹੈਗੀ। ਕੱਲ੍ਹ ਦੇਖੋ ਪ੍ਰੋਫੈਸਰ ਮਨਜੀਤ ਸਿੰਘ ਆ ਜਿਹੜਾ ਉਹ ਬੋਲ ਕੇ ਗਿਆ, ਕਿਸੇ ਨੇ ਵਿਰੋਧਤਾ ਨਹੀਂ ਕੀਤੀ। ਹੁਣ ਤਾਂ ਇੱਕ ਵੱਡਾ ਮੋਰਚਾ ਹੈ, ਆਰ ਪਾਰ ਦੀ ਲੜਾਈ ਵਾਲਾ ਹੈ। ਜਿਹੜੀਆਂ 4 ਮੰਗਾਂ ਨੇ, ਵੱਡੀਆਂ ਮੰਗਾਂ ਪੰਜਾਬ ਦੀਆਂ, ਉਹ ਮਨਾਉਣ ਵਾਸਤੇ ਹੈ। ਔਰ ਉਹ ਜਿਹੜਾ ਵੀ ਸਿੱਖ ਸੁਹਿਰਦ ਹੈ, ਚਾਹੇ ਗੈਰ ਸਿੱਖ ਵੀ ਹੈ, ਜਿਹੜਾ ਸਮਝਦਾ ਇਹ ਗੱਲ ਵੀ ਇਹ ਜਿਹੜੀਆਂ ਮੰਗਾਂ ਨੇ ਬਿਲਕੁਲ ਜਾਇਜ਼ ਨੇ, ਉਹਨਾਂ ਨੂੰ ਆਉਣਾ ਚਾਹੀਦਾ। ਅਤੇ ਉਰੇ ਜੇ ਕੋਈ ਐਸੀ ਗੱਲ ਹੋਊਗੀ ਤਾਂ ਜਿਹੜੇ ਉਰੇ ਪ੍ਰਬੰਧਕ ਨੇ, ਅਸੀਂ ਸਾਰੇ ਇਸ ਗੱਲ ਨੂੰ ਰੋਕਾਂਗੇ। ਕੋਈ ਐਸੀ ਗੱਲ ਨਹੀਂ, ਕਿਸੇ ਨਾਲ ਜਾਤੀ, ਕਿਸੇ ਨਾਲ ਧੱਕਾ ਥੋੜ੍ਹਾ ਹੋਊਗਾ ਯਾਰ, ਕਿਸੇ ਦੀ ਬੇਇੱਜ਼ਤੀ ਕਰਨ ਵਾਸਤੇ ਮੋਰਚਾ ਥੋੜ੍ਹਾ ਲਾਇਆ। ਮੋਰਚਾ ਤਾਂ ਇੰਡੀਅਨ ਸਟੇਟ ਦੇ ਖਿਲਾਫ ਹੈ, ਨਾ ਕਿ ਇੱਕ ਦੂਏ ਦੇ ਆਪਸ ਵਿੱਚ ਇੱਕ ਦੂਏ 'ਤੇ ਚਿੱਕੜ ਉਛਾਲਣ ਲਈ ਨਹੀਂ ਇਹ ਹੈਗਾ ਮੋਰਚਾ, ਨਾ ਇੱਥੇ ਕਿਸੇ ਨੂੰ ਉਛਾਲਣ ਦਿੱਤਾ ਜਾਵੇ। ਤਾਂ ਕਰਕੇ ਸਵਾਲ ਕਰਿਆ ਤੁਹਾਡੇ ਨਾਲ, ਦਿੱਲੀ ਮੋਰਚੇ ਦੇ ਵਿੱਚ ਕਾਫੀ ਇੱਕ ਦੂਜੇ ਦੇ ਉੱਪਰ ਚਿੱਕੜ ਉਛਾਲਿਆ ਗਿਆ। ਜਦੋਂ ਮੋਰਚੇ ਲੰਮਾ ਸਮਾਂ ਜਾਂ ਵੱਡੇ ਹੋ ਜਾਂਦੇ ਨੇ, ਉਦੋਂ ਆਗੂਆਂ ਨੂੰ ਇਹ ਲੱਗਣ ਲੱਗ ਜਾਂਦਾ ਕਿ ਸਾਡੇ ਤੋਂ ਬਿਨਾਂ ਦੇ ਮੋਰਚੇ ਚੱਲੇ ਹੀ ਨਹੀਂ ਹੈਗੇ, ਨਾ ਹੀ ਚੱਲਣ। ਉਹਦਾ ਕਾਰਨ ਇਹ ਸੀ ਜੀ, ਜਿਹੜੀਆਂ ਕਿਸਾਨ ਜਥੇਬੰਦੀਆਂ ਦੇ ਆਗੂ ਸੀ ਉਹ ਪੋਲੀਟਿਕਸ ਕੱਢਣੀ ਚਾਹੁੰਦੇ ਸੀ, ਅਤੇ ਫਿਰ ਉਹਨਾਂ ਦਾ ਹਸ਼ਰ ਕੀ ਹੋਇਆ ਉਹ ਆਪਾਂ ਦੇਖ ਹੀ ਲਿਆ ਸਾਰਾ ਕੁਛ, ਹੈ ਨਾ। ਜਿਹੜਾ ਵੀ ਵਿਅਕਤੀ ਪੰਥਕ ਮੋਰਚਿਆਂ 'ਚੋਂ ਜਾਂ ਵੱਡੇ ਮੋਰਚਿਆਂ 'ਚੋਂ, ਪੰਜਾਬ ਦੇ ਮੋਰਚਿਆਂ 'ਚੋਂ ਸਿਆਸਤ ਕੱਢਣ ਦੀ ਕੋਸ਼ਿਸ਼ ਕਰਦਾ ਨਿੱਜ ਦੀ, ਫਿਰ ਉਹ ਉਹੀ ਹਾਲ ਹੁੰਦਾ ਜਿਹੜਾ ਰਾਜੇ ਵਾਲਾ ਉਹਨਾਂ ਦਾ ਹੋਇਆ। ਪਰ ਫਿਰ ਵੀ ਵੱਡੇ ਪੰਥਕ ਹਿੱਤਾਂ ਲਈ ਆਪਾਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਤੁਸੀਂ ਉਰੇ ਆਓ, ਚਾਹੇ ਕੋਈ ਵੀ ਹੈ ਪੰਜਾਬ ਪੱਖੀ, ਕਿ ਆਪਾਂ ਜਿਹੜਾ ਬਿਗਲ ਵਜਾਇਆ ਸੰਘਰਸ਼ ਦਾ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਭਾਈ ਜਗਤਾਰ ਸਿੰਘ ਹਵਾਰਾ ਦੇ ਦਿਸ਼ਾ ਨਿਰਦੇਸ਼ਾਂ 'ਤੇ ਹਾਲੇ ਤੱਕ ਇਹ ਸੰਗਤ ਚਲਾ ਰਹੀ ਹੈ ਮੋਰਚਾ, ਹਾਲੇ ਤੱਕ ਕੋਈ ਉਰੇ ਲੀਡਰ ਮੋਰਚਾ ਨਹੀਂ ਚਲਾ ਰਿਹਾ। ਕਿਸਾਨੀ ਸੰਘਰਸ਼ ਵੀ ਜਿਹੜਾ ਆਪਾਂ ਜਿੱਤੇ ਆ ਨਾ, ਜੇ ਉਹ ਲੀਡਰਾਂ ਦੇ ਹੱਥ 'ਚ ਹੁੰਦਾ ਤਾਂ ਉਹ ਜਿੱਤਿਆ ਨਹੀਂ ਸੀ ਜਾਣਾ। ਫਿਰ ਤਾਂ ਉਹਨਾਂ ਨੇ ਆਪਾਂ ਨੂੰ ਸ਼ੰਭੂਏ ਬਿਠਾ ਦੇਣਾ ਦੀ ਰਾਜੇਵਾਲ, ਉਹਨਾਂ ਨੇ ਜਿੰਨੇ ਵੀ ਇਹਨਾਂ ਦੇ ਲੀਡਰ ਸੀ। ਇਹ ਤਾਂ ਜਦ ਸੰਗਤ ਦੇ ਹੱਥ 'ਚ ਹੁੰਦਾ ਸਾਰਾ ਕੁਝ, ਸੰਗਤ ਆਪ ਕਰਦੀ ਹੈ, ਅਤੇ ਸੰਗਤ ਹੀ ਹੁਣ ਇਹ ਮੋਰਚਾ ਲੜ ਰਹੀ ਹੈ, ਅਤੇ ਸੰਗਤ ਹੀ ਸੰਘਰਸ਼ ਕਰ ਰਹੀ ਹੈ। ਅਤੇ ਉਰੇ ਕਿਸੇ ਨਾਲ ਜਾਤੀ, ਕਿਸੇ ਦੇ ਖਿਲਾਫ ਨਹੀਂ ਕੋਈ ਗੱਲ ਕਰੀ ਜਾਊਗੀ। ਕਾਫੀ ਸਮੇਂ ਬਾਅਦ ਫਿਰ ਇਕੱਠੇ ਹੋਏ ਆ ਸਾਰੇ ਲੋਕ, ਕਾਫੀ ਲੋਕਾਂ ਦੇ ਨਾਲ ਗੱਲਬਾਤ ਹੋਈ ਹੋਣੀ ਆ। ਗੱਲਬਾਤ ਇੱਦਾਂ ਦੀ ਹੋਈ ਹੈ ਕਿਸੇ ਨਾਲ ਮਿਲ ਕੇ, ਜਾਂ ਕਿਸੇ ਨੇ ਤੁਹਾਡੇ ਨਾਲ ਪਰਸਨਲੀ ਗੱਲ ਕਰੀ ਹੋਵੇ ਕਿ ਭਾਈ ਸਰਕਾਰ ਆ ਜਿਹੜੀ ਉਹ ਗਲਤ ਚੁਣੀ ਗਈ ਹੈ? ਬਿਲਕੁਲ ਜੀ, ਸਾਰਾ ਪੰਜਾਬ ਤਰਾਹ ਕਰਦਾ। ਇਹਦਾ ਕਾਰਨ ਹੈ ਇਹ ਜਿਹੜੀ ਸਰਕਾਰ ਹੈ, ਇਹ ਜਿਹੜੇ ਬਣੇ ਨੇ ਸਰਕਾਰ 'ਚ ਭਗਵੰਤ ਮਾਨ ਹੋਣੀ, ਇਹਨਾਂ ਦੀ ਪੰਜਾਬ ਨੂੰ ਕੋਈ ਦੇਣ ਥੋੜ੍ਹੋ ਹੈ। ਜਿਹੜੀਆਂ ਪੰਜਾਬ ਦੀਆਂ ਪੋਲੀਟੀਕਲ ਪਾਰਟੀਆਂ ਸੀਗੀਆਂ, ਸ਼੍ਰੋਮਣੀ ਅਕਾਲੀ ਦਲ ਔਰ ਕਾਂਗਰਸ, ਉਹਨਾਂ ਤੋਂ ਲੋਕ ਦੁਖੀ ਹੋ ਇੰਨੇ ਸੀ, ਉਹਨਾਂ ਤੋਂ ਦੁਖੀ ਹੋ ਕੇ ਇਹਨਾਂ ਨੂੰ ਚੁਣ ਲਿਆ ਵੀ ਇੱਕ ਬਦਲ ਇਹ ਹੈ, ਇਹਨੂੰ ਵੀ ਦੇਖ ਲਈਏ। ਹੋਰ ਕੋਈ ਪੰਥਕ ਬਦਲ ਉਹਨਾਂ ਨੂੰ ਨਜ਼ਰ ਨਹੀਂ ਸੀ ਆਉਂਦਾ। ਹੁਣ ਤੁਸੀਂ ਦੇਖੋ ਵੀ ਸੰਗਰੂਰ ਚੋਣ ਦੇ ਵਿੱਚ ਇਹ ਲੋਕਾਂ ਦੇ ਮੂੰਹਾਂ ਤੋਂ ਲੈ ਗਏ ਝਾੜੂ ਵਾਲੇ, ਅਤੇ ਹੁਣ ਤਾਂ ਬੁਰਾ ਹਾਲ ਹੈ। ਪਹਿਲਾਂ ਤਾਂ ਇਹਨਾਂ ਦੇ ਜਿਹੜੇ ਆਪ ਇਹ ਝਾੜੂ ਪਿੰਡਾਂ 'ਚ ਚੱਕੀ ਫਿਰਦੇ ਦੀ ਬਗੈਰ ਮਤਲਬਲੇ ਡੰਡੇ ਪਾ ਕੇ ਵਿੱਚ, ਉਹਨਾਂ ਨੇ ਸਭ ਨੇ ਡੰਡੇ ਕੱਢ ਕੇ ਝਾੜੂ ਸਿੱਟਤੇ, ਉਹ ਆਪਣੇ ਕੰਮਾਂ ਕਾਰਾਂ 'ਚ ਹੋ ਗਏ। ਹੁਣ ਤਾਂ ਇੱਕ MLA ਨਾ ਥੋੜ੍ਹੇ ਜਿਹੇ ਬੰਦੇ ਨੇ, ਉਹੀ ਜਿਹੜੇ ਕਰਪਟ ਜਿਹਾ ਸਿਸਟਮ ਹੈ, ਪਹਿਲਾਂ ਜਿਵੇਂ ਕਾਂਗਰਸ ਵੇਲੇ ਸੀ, ਅਕਾਲੀ ਦਲ ਵੇਲੇ ਸੀ, ਹੁਣ ਤਾਂ ਉਹੀ ਚੱਲਦਾ ਰਿਹਾ। ਹੁਣ ਤਾਂ ਇਹਨਾਂ ਦੇ ਬੰਦੇ 4 ਪੈਸੇ ਇਕੱਠੇ ਕਰਨ ਲੱਗੇ ਹੋਏ ਨੇ। ਮੈਨੂੰ ਅੱਜ ਇੱਕ ਉਰੇ ਸਿੰਘ ਦੱਸਦਾ ਸੀ ਵੀ ਰਾਜਪੁਰੇ ਦੀ MLA ਆ ਜਿਹੜੀ, ਉਹ ਬੀਬੀ ਹੈ ਕੋਈ, ਉਹ ਆਪ ਵੀ ਅਤੇ ਉਹਦੇ ਘਰ ਵਾਲਾ ਵੀ, ਉਹ ਪੈਸੇ ਇਕੱਠੇ ਕਰਨ 'ਤੇ ਲੱਗੇ ਹੋਏ ਨੇ। ਘਨੌਰ ਤੋਂ ਬੜਾ ਵਧੀਆ ਮੁੰਡਾ ਸੀ,
ਕਬੱਡੀ ਖੇਡਦਾ ਹੁੰਦਾ ਸੀ ਗੁਰਲਾਲ ਸਿੰਘ ਘਨੌਰ। ਉਰੇ ਕੱਲ ਘਨੌਰ ਤੋਂ ਕਾਫੀ ਵੱਡੀ ਗਿਣਤੀ 'ਚ ਸੰਗਤ ਆਈ ਸੀ। ਉਹ ਵੀ ਇਹ ਗੱਲ ਕਹਿ ਕੇ ਗਈ ਆ ਕਿ ਉਹ ਵੀ ਕਰਪਸ਼ਨ ਕਰ ਰਿਹਾ ਔਰ ਇਹ ਸਾਰੇ ਹੀ ਕਰ ਰਹੇ ਨੇ। ਇਹਦਾ ਕਾਰਨ ਇਹ ਹੈ, ਸਭ ਤੋਂ ਵੱਡੇ ਪੱਧਰ ਤੇ ਜਿਹੜੀ ਕਰਪਸ਼ਨ ਸ਼ੁਰੂ ਹੋਈ ਹੈ ਉਹਦਾ ਕਾਰਨ ਇਹ ਹੈ ਵੀ ਇਹਨਾਂ ਨੂੰ ਲੱਗ ਰਿਹਾ ਵੀ ਅਸੀਂ ਮੁੜ ਕੇ ਕਦੇ ਨਹੀਂ ਆਉਣਾ ਹੁਣ ਪੰਜਾਬ 'ਚ, ਔਰ ਇਹਨਾਂ ਨੇ ਆਉਣਾ ਵੀ ਹੈ ਨਹੀਂ ਕੋਈ। ਪੰਜਾਬ ਜਿਹੜੇ ਦੇਖੋ ਤੁਸੀਂ ਮਸਲਿਆਂ ਦੀ ਗੱਲ ਹੈ, ਪੰਜਾਬ ਦੇ ਜਿੱਡੇ ਆਜ਼ਾਦੀ ਤੋਂ ਬਾਅਦ ਵੱਡੇ ਮਸਲੇ ਨੇ ਉਹ ਨਾ ਅਕਾਲੀ ਦਲ ਨੇ ਹੱਲ ਕਰੇ ਨੇ, ਨਾ ਕਾਂਗਰਸ ਨੇ ਤੇ ਨਾ ਝਾੜੂ ਨੇ। ਪੰਜਾਬ ਦੀ ਜਿਹੜੀ ਸੰਗਤ ਹੈ, ਪੰਜਾਬ ਦੇ ਲੋਕਾਂ ਨੂੰ ਆਟਾ ਦਾਲ ਬਿਜਲੀ 100-200 ਯੂਨਿਟ 1000 ਰੁਪਈਏ 'ਚ ਇਹਨਾਂ 'ਚ ਉਲਝਾਉਣਾ ਚਾਹੁੰਦੇ ਨੇ। 4 ਲੱਖ ਕਰੋੜ ਦੇ ਲਗਭਗ ਤਾਂ ਕਰਜ਼ਾ ਹੈ ਪੰਜਾਬ ਸਿਰ, ਸਹੂਲਤਾਂ ਇਹਨਾਂ ਨੇ ਕਿੱਥੋਂ ਦੇਣੀਆਂ ਨੇ। ਇਸ ਕਰਕੇ ਜਿਹੜੀਆਂ ਪੰਜਾਬ ਦੀਆਂ ਵੱਡੀਆਂ ਮੰਗਾਂ ਨੇ ਆਜ਼ਾਦੀ ਤੋਂ ਲੈ ਕੇ ਅੱਜ ਤੱਕ ਜਿਉਂ ਦੀਆਂ ਤਿਉਂ ਨੇ, ਜਿਵੇਂ ਚੰਡੀਗੜ੍ਹ ਦਾ ਮਸਲਾ ਹੈ, ਪੰਜਾਬ ਦੇ ਪਾਣੀਆਂ ਦਾ ਮਸਲਾ ਹੈ, ਬਿਜਲੀ ਦਾ ਮਸਲਾ ਹੈ, ਬੰਦੀ ਸਿੰਘਾਂ ਦਾ ਮਸਲਾ ਹੈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਬੇਅਦਬੀਆਂ 2015 ਤੋਂ ਲਗਾਤਾਰ ਹੋ ਰਹੀਆਂ ਨੇ, ਉਹਨਾਂ ਵਾਸਤੇ ਇਨਸਾਫ ਚਾਹੀਦਾ। ਇਹ ਵੱਡੇ ਮਸਲੇ ਨੇ, ਉਹਨਾਂ ਨੂੰ ਤਾਂ ਨਾ ਅਕਾਲੀ ਦਲ ਨੇ, ਨਾ ਕਾਂਗਰਸ ਨੇ ਤੇ ਨਾ ਹੁਣ ਇਹ, ਉਹਨਾਂ ਨੂੰ ਤਾਂ ਛੂੰਹਦੇ ਤੱਕ ਵੀ ਨਹੀਂ। ਉਹਦਾ ਕਾਰਨ ਹੈ ਕਿ ਸਾਰੇ ਇੰਡੀਅਨ ਸਟੇਟ ਦੇ ਹੱਥ ਟੋਕੇ ਨੇ, ਇਹਨਾਂ ਦੀਆਂ ਕਿਸੇ ਦੀਆਂ ਲੱਤਾਂ 'ਚ ਜਾਨ ਨਹੀਂ ਹੈਗੀ ਕਿ ਸੈਂਟਰ ਸਰਕਾਰ ਨੂੰ ਇਹ ਕਹਿ ਸਕਣ ਵੀ ਮਸਲੇ ਤਾਂ ਆ ਨੇ, ਤੁਸੀਂ ਸਾਨੂੰ ਯਾਰ ਆਟਾ ਦਾਲ ਝਲਜਾਈ ਫਿਰਦੇ ਹੋ। ਇਸ ਕਰਕੇ ਜਿਹੜੀਆਂ ਸਰਕਾਰਾਂ ਨੇ, 3 ਪਾਰਟੀਆਂ ਨੇ ਪੰਜਾਬ ਦੇ ਵਿੱਚ, ਮੇਨ 3 ਪਾਰਟੀਆਂ ਨੇ, ਆਮ ਆਦਮੀ ਪਾਰਟੀ, ਅਕਾਲੀ ਦਲ ਤੇ ਕਾਂਗਰਸ। ਇਹ 3 ਪਾਰਟੀਆਂ ਨੂੰ ਲੋਕਾਂ ਨੇ ਦੇਖ ਲਿਆ, ਲੋਕ ਅੱਕ ਚੁੱਕੇ ਨੇ 3 ਪਾਰਟੀਆਂ ਤੋਂ, ਤੁਸੀਂ ਕਹਿ ਰਹੇ ਹੋ। ਪਰ ਫਿਰ ਲੋਕ ਚੁਣਨ ਕਿਹਨੂੰ? ਇਹ ਵੀ ਤਾਂ ਇੱਕ ਸਵਾਲ ਖੜਾ ਹੁੰਦਾ ਨਾ ਨਾਲ ਦੀ ਨਾਲ ਵੀ ਲੋਕ ਅਸੀਂ ਕੀ ਕਰੀਏ। ਲੋਕਾਂ ਦੇ ਕੋਲ ਇਹ ਸਵਾਲ ਰਹਿ ਜਾਂਦਾ ਕਿ ਅਸੀਂ ਕੀ ਕਰੀਏ। ਦੇਖੋ ਇਹਦੇ ਵਾਸਤੇ ਜਿਹੜੇ ਸਾਡੇ ਬਹੁਤ ਵਧੀਆ ਲੀਡਰ ਨੇ, ਜਿਹੜੇ ਸੰਘਰਸ਼ਾਂ 'ਚ ਰਹੇ ਨੇ, ਜਿਨ੍ਹਾਂ ਤੇ ਕੌਮ ਅੱਜ ਵੀ ਇਤਬਾਰ ਕਰਦੀ ਹੈ, ਇਹ ਕਿਤੇ ਨਾ ਕਿਤੇ ਉਹ ਵੀ ਇਸ ਗੱਲ 'ਚ ਯਾਰ ਸਾਰੇ ਜ਼ਿੰਮੇਵਾਰ ਨੇ। ਉਹ ਪਤਾ ਕਾਹਤੇ, ਜਿਹਦੇ ਮਗਰ ਸੰਗਤ ਲੱਗਦੀ ਹੈ, ਜਿਹਦੇ ਤੇ ਸੰਗਤ ਲੱਗਦਾ ਵੀ ਹੁਣ ਇਤਬਾਰ ਕਰੂਗੀ, ਉਹੀ ਲੀਡਰ ਸਭ ਤੋਂ ਪਹਿਲਾਂ ਇਹ ਕਹਿੰਦਾ ਲਓ ਜੀ ਮੈਂ ਚੋਣਾਂ 'ਚ ਹਿੱਸਾ ਨਹੀਂ ਲਊਂਗਾ, ਮੈਂ ਕਿਸੇ ਇਹਨਾਂ ਦੇ ਸਿਸਟਮ ਦਾ ਹਿੱਸਾ ਨਹੀਂ ਬਣੂੰਗਾ। ਜਿੰਨਾ ਚਿਰ ਪੰਜਾਬ ਇੱਕ ਪੰਜਾਬ ਪੱਖੀ, ਪੰਥ ਪੱਖੀ ਆਪ ਦੀ ਸਿਆਸਤ ਖੜੀ ਨਹੀਂ ਕਰਦਾ, ਉਨਾ ਚਿਰ ਪੰਜਾਬ ਦਾ ਲੋਕਾਂ ਦਾ ਭਲਾ ਨਹੀਂ ਹੋਣਾ। ਚਾਹੇ ਲੱਖ ਕੋਈ ਜਿਵੇਂ ਮਰਜ਼ੀ ਘੋੜੇ ਭਜਾਈ ਜਾਇਓ, ਕੱਲਾ ਕੱਲਾ ਕੋਈ ਭਜਾਈ ਜਾਵੇ, ਕਿਸੇ ਦੀ ਕੋਈ ਸੁਣਵਾਈ ਨਹੀਂ ਹੋਣੀ, ਕਿਸੇ ਨੇ ਬੇਰਾਂ ਵੱਟੇ ਨਹੀਂ ਪੁੱਛਣਾ। ਇਕੱਠੇ ਹੋ ਕੇ ਇੱਕ ਪੰਜਾਬ ਪੱਖੀ, ਇੱਕ ਕੌਮ ਪੱਖੀ ਸਿਆਸਤ ਖੜੀ ਕਰਨੀ ਪੈਣੀ ਹੈ। ਔਰ ਹੁਣ ਮੈਨੂੰ ਲੱਗ ਰਿਹਾ ਕਿ ਪੰਜਾਬ ਦੀ ਨੌਜਵਾਨੀ, ਬੜੇ ਪੜ੍ਹੇ ਲਿਖੇ ਨੌਜਵਾਨ, ਉਰੇ ਮੈਂ ਦੇਖਿਆ ਅਨੰਦਪੁਰ ਸਾਹਿਬ ਵੀ ਇੱਕ ਵਿਚਾਰ ਗੋਸ਼ਟੀ ਹੋਈ ਸੀ, ਭਾਈ ਦਲਜੀਤ ਸਿੰਘ ਉਹਨਾਂ ਨੇ ਕਰੀ ਸੀ। ਉਹ ਤੋਂ ਬਾਅਦ ਵੀ ਉਰੇ 3 ਦਿਨ ਦੇ ਉਰੇ ਦੇਖ ਰਹੇ ਆ ਨੌਜਵਾਨ, ਬੜੇ ਸੁਲਝੇ ਹੋਏ ਨੌਜਵਾਨ ਜਿਨ੍ਹਾਂ ਨੂੰ ਪੰਜਾਬ ਦੇ ਮਸਲਿਆਂ ਬਾਰੇ ਪਤਾ, ਉਹ ਗੱਲਬਾਤ ਕਰਦੇ ਨੇ। ਹੁਣ ਲੱਗ ਰਿਹਾ ਕਿ ਇੱਕ ਪੰਜਾਬ ਪੱਖੀ ਸਿਆਸਤ, ਪੰਜਾਬ ਪੱਖੀ, ਕੌਮ ਪੱਖੀ ਸਿਆਸਤ ਖੜੀ ਪੰਜਾਬ ਦਾ ਨੌਜਵਾਨ ਕਰੂਗਾ। ਕੀ ਲੱਗਦਾ ਦੀਪ ਸਿੱਧੂ ਦਾ ਖੂਨ ਡੁੱਲਣ ਤੋਂ ਬਾਅਦ ਅਜਿਹਾ ਹੋਇਆ ਕਿ ਦੀਪ ਸਿੱਧੂ ਨੂੰ ਜਿਹੜੀ ਕਿ ਉਸ ਦੀ ਮੌਤ ਤੋਂ ਬਾਅਦ ਅਜਿਹੀਆਂ ਗੱਲਾਂ ਹੋਣ ਲੱਗੀਆਂ, ਨੌਜਵਾਨਾਂ ਦੇ ਵਿੱਚ ਅਜਿਹੀ ਜਾਗਰੂਕਤਾ ਆਈ ਹੈ? ਬਿਲਕੁਲ ਜੀ, ਪੰਜਾਬ ਪੱਖੀ ਸਿਆਸਤ ਖੜੀ ਕਰਨ ਨੂੰ ਸੰਤ ਬਾਬਾ ਜਰਨੈਲ ਸਿੰਘ ਹੁਣੀ ਵੀ ਕਹਿੰਦੇ ਹੁੰਦੇ ਸੀ, ਤੇ ਦੀਪ ਸਿੱਧੂ ਵੀ ਲਗਾਤਾਰ ਇਹ ਗੱਲ ਕਹਿੰਦਾ ਹੁੰਦਾ ਸੀ ਕਿ ਇੱਕ ਪੰਜਾਬ ਪੱਖੀ ਸਿਆਸਤ, ਪੰਜਾਬ ਪੱਖੀ ਪੋਲਿਟਿਕਸ ਆਪਾਂ ਖੜੀ ਕਰੀਏ। ਤੇ ਪੰਜਾਬ ਦਾ ਨੌਜਵਾਨ ਸਾਰੇ ਜਿੰਨੇ ਉਹਦੇ ਅਸੀਂ ਹਾਂ, ਮੈਂ ਲਗਾਤਾਰ ਇਸ ਗੱਲ ਤੇ ਕੋਸ਼ਿਸ਼ ਕਰ ਰਿਹਾ ਕਿ ਸਾਰੇ ਇਕੱਠੇ ਹੋ ਕੇ, ਜਥੇਬੰਦੀਆਂ ਧੜੇ ਆਪਣੇ ਬੇਸ਼ੱਕ ਨਾ ਭੰਗ ਕਰੋ, ਪਰ ਯਾਰ ਆਪਾਂ ਪੰਜਾਬ ਲਈ ਇਕੱਠੇ ਹੋ ਕੇ, ਸਿੱਖ ਕੌਮ ਦੀਆਂ ਮੰਗਾਂ ਲਈ ਇਕੱਠੇ ਹੋ ਕੇ, ਹੱਕਾਂ ਲਈ ਇਕੱਠੇ ਹੋ ਕੇ ਸੰਘਰਸ਼ ਤਾਂ ਕਰੀਏ, ਇੱਕ ਸਿਆਸਤ ਤਾਂ ਖੜੀ ਕਰੀਏ ਪੰਜਾਬ ਪੱਖੀ, ਜਿਹੜੀ ਪੰਜਾਬ ਨੂੰ ਔਰ ਕੌਮ ਨੂੰ ਸੇਧ ਦੇਵੇ, ਬਹੁਤ ਅੱਗੇ ਤੱਕ ਲੈ ਕੇ ਜਾਵੇ ਔਰ ਪੰਜਾਬ ਦੇ ਹੱਕਾਂ ਦੀ, ਕੌਮ ਦੇ ਹੱਕਾਂ ਦੀ ਗੱਲ ਕਰੇ। ਔਰ ਆਉਣ ਵਾਲੇ ਸਮੇਂ 'ਚ ਤੁਸੀਂ ਦੇਖੇਗੇ ਹੋ ਜਿਹੜੀ ਦੀਪ ਸਿੱਧੂ ਦੀ ਸੋਚ ਦੀ ਇੱਕ ਪੰਜਾਬ ਪੱਖੀ ਸਿਆਸਤ ਖੜੀ ਕਰਨ ਦੀ, ਉਹ ਪੰਜਾਬ ਦਾ ਨੌਜਵਾਨ ਜ਼ਰੂਰ ਕਰੂਗਾ। ਕਿਉਂਕਿ ਇੱਕ ਸਵਾਲ ਹੋਰ ਵੀ ਜਦੋਂ ਅਸੀਂ ਲੋਕਾਂ 'ਚ ਵਿਚਰਦੇ ਹਾਂ, ਤੁਹਾਡੀ ਵੀ ਜਥੇਬੰਦੀ ਵਾਰਸ ਪੰਜਾਬ ਦੀ ਆ, ਭਾਈ ਅਮਰਤਪਾਲ ਸਿੰਘ ਦੀ ਵੀ ਜਥੇਬੰਦੀ ਵਾਰਸ ਪੰਜਾਬ ਦੀ ਆ, ਲੋਕ ਅਕਸਰ ਹੀ ਇਹ ਸਵਾਲ ਸਾਨੂੰ ਕਰ ਦਿੰਦੇ ਨੇ ਉਲਟਾ ਕਿ ਭਾਈ ਅਸੀਂ ਲੋਕਾਂ ਨੂੰ ਚੁਣਿਆ, ਲੋਕਾਂ ਨੂੰ ਸਾਹਮਣੇ ਲਿਆਂਦਾ, ਅਸੀਂ ਉਹਨਾਂ ਦਾ ਸਾਥ ਦਿੱਤਾ, ਉਹ ਆਪਸ ਵਿੱਚ ਵੰਡੇ ਗਏ। ਹੁਣ ਤੁਹਾਡੇ ਉੱਪਰ ਵੀ ਇਹੀ ਸਵਾਲ ਨੇ ਜਿਹੜੇ ਕਈ ਲੋਕ ਖੜਾ ਕਰਦੇ ਨੇ। ਨਹੀਂ, ਹਾਲੇ ਤਾਂ ਸਾਨੂੰ ਕਿਹਨੇ ਚੁਣਿਆ ਜੀ, ਹਾਲੇ ਤਾਂ ਸੰਘਰਸ਼ 'ਚ ਸਾਰੇ, ਜਿੰਨੀਆਂ ਛੋਟੀਆਂ ਜਥੇਬੰਦੀਆਂ ਨੇ ਉਹ ਸਾਰੀਆਂ ਸੰਘਰਸ਼ ਕਰ ਰਹੀਆਂ ਨੇ, ਹਲੇ ਕਿਸੇ ਚੋਣ 'ਚ ਤਾਂ ਹਿੱਸਾ ਹੀ ਨਹੀਂ ਲਿਆ। ਮੈਂ ਤਾਂ ਲਗਾਤਾਰ ਜਿਹੜੀ ਦੀ ਗੱਲ ਨਹੀਂ ਕਰ ਰਹੇ, ਲੋਕ ਚਾਹੁੰਦੇ ਹੁੰਦੇ ਨਾ ਵੀ ਸਾਡਾ ਆਗੂ ਬਣ ਗਿਆ ਇਹ,
ਜਿਵੇਂ ਹੁਣ ਤੁਸੀਂ ਕਹਿ ਰਹੇ ਹੋ ਕੌਮ ਦੀ ਗੱਲ ਕਰ ਰਹੇ ਹੋ, ਕਈ ਜਿਹੜੇ ਕੌਮ ਦੀ ਗੱਲ ਕਰਨ ਵਾਲੇ ਲੋਕ ਨੇ ਉਹ ਕਹਿੰਦੇ ਨੇ ਕਿ ਵੀ ਸਾਡਾ ਆਗੂ ਤਾਂ ਤਲਵਾੜਾ ਭਾਈ ਤਲਵਾੜਾ ਹੈਗਾ ਜਾਂ ਸਾਡਾ ਆਗੂ ਤਾਂ ਭਾਈ ਅਮਰਤਪਾਲ ਸਿੰਘ ਆ। ਆਪਸੀ ਮਤਭੇਦ ਕਾਫੀ ਇੱਕ ਹੱਦ ਤੱਕ ਵੱਧ ਜਾਂਦੇ ਨੇ ਕਿਸੇ ਨਾ ਕਿਸੇ ਜਾ ਕੇ। ਮੀਡੀਆ ਦੇ ਉੱਪਰ ਜਿਹੜੀਆਂ ਗੱਲਾਂ ਨੇ ਉਹ ਵੀ ਕਾਫੀ ਆ ਜਾਂਦੀਆਂ ਨੇ। ਇਹ ਗੱਲਾਂ ਮੀਡੀਆ ਦੇ ਉੱਪਰ ਕਰਨੀਆਂ ਚਾਹੀਦੀਆਂ ਜਾਂ ਨਹੀਂ ਕਰਨੀਆਂ ਚਾਹੀਦੀਆਂ, ਇਹ ਵੀ ਅਸੀਂ ਤੁਹਾਡੇ ਨਾਲ ਅੱਜ ਗੱਲਬਾਤ ਕਰ ਰਹੇ ਹਾਂ ਕਿਉਂਕਿ ਅਚਾਨਕ ਹੀ ਆਪਣੀ ਮੁਲਾਕਾਤ ਹੋਈ ਹੈ ਇੱਕ। ਦੇਖੋ ਕੋਈ ਮਤਭੇਦ ਨਹੀਂ ਜੀ ਕਿਸੇ ਨਾਲ, ਪੰਜਾਬ ਦੀਆਂ ਮੰਗਾਂ ਨੂੰ ਸਮਰਪਿਤ ਹੈ, ਸਾਰੇ ਸਿੱਖ ਕੌਮ ਨੂੰ ਸਮਰਪਿਤ ਹੈ, ਕੋਈ ਕਿਸੇ ਨਾਲ ਮਤਭੇਦ ਨਹੀਂ, ਚਾਹੇ ਕੋਈ ਵੀ ਹੈ, ਕਿਸੇ ਨਾਲ ਕੋਈ ਮਤਭੇਦ ਨਹੀਂ, ਸਾਰਿਆਂ ਨੂੰ ਨਾਲ ਲੈ ਕੇ ਚੱਲਣ ਨੂੰ ਤਿਆਰ ਹੈ। ਤੇ ਸਿੰਘ ਸਾਹਿਬ ਭਾਈ ਜਗਤਾਰ ਸਿੰਘ ਹਵਾਰੇ ਦਾ ਜੋ ਆਦੇਸ਼ ਹੈ ਉਹਦੇ ਤੇ ਕੰਮ ਕਰਾਂਗੇ ਸਾਰੇ। ਆ ਤਾਂ ਹੁਣ ਯਾਰ ਜਿਹੜਾ ਮੋਰਚਾ ਹੈ ਇਹ ਤਾਂ ਸਾਰੇ ਪੰਜਾਬ ਦਾ, ਹਰੇਕ ਬੰਦਾ ਬੰਦੀ ਸਿੰਘਾਂ ਦੀ ਗੱਲ ਕਰਦਾ, ਹਰੇਕ ਬੰਦਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਬੇਅਦਬੀਆਂ ਦੀ ਜਿਹੜੀ ਹੋਈ ਆ ਉਹਦੇ ਇਨਸਾਫ ਦੀ ਮੰਗ ਕਰਦਾ, ਹਰੇਕ ਬੰਦਾ ਇਹ ਕਹਿੰਦਾ ਵੀ ਜਿਹੜੇ ਬੰਦਿਆਂ ਨੇ ਉੱਥੇ ਗੋਲੀ ਚਲਾ ਕੇ ਬੰਦੇ ਮਾਰੇ ਨੇ, ਸਾਡੇ ਬੰਦੇ ਸ਼ਹੀਦ ਕੀਤੇ ਨੇ, ਤੇ ਉਹ ਸਾਰਿਆਂ ਨੂੰ ਇਨਸਾਫ ਮਿਲਣਾ ਚਾਹੀਦਾ। ਹੁਣ ਇਸ ਮਸਲੇ ਤੇ ਇਕੱਠੇ ਹੋਣਾ ਚਾਹੀਦਾ ਸਾਰੀ ਕੌਮ ਨੂੰ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਤੁਹਾਡੇ ਮਾਧਿਅਮ ਰਾਹੀਂ ਕਿ ਸਾਰੇ ਪੰਜਾਬ ਦੇ, ਸਾਰੇ ਪੰਜਾਬ ਨੂੰ ਜਿਹੜੇ ਸਮਰਪਿਤ ਨੇ ਹੋਰਾਂ ਕਮਿਊਨਿਟੀਆਂ 'ਚੋਂ, ਉਹ ਸਾਰੇ ਉਰੇ ਆਉਣ। ਆਪਾਂ ਪੰਜਾਬ ਲਈ, ਸਿੱਖ ਕੌਮ ਲਈ ਇਕੱਠੇ ਹੋ ਕੇ ਸੰਘਰਸ਼ ਵਿੱਢੀਏ। ਔਰ ਸਾਰੇ ਇੱਕ, ਜਿੰਨਾ ਚਿਰ ਇੱਕ ਕੇਸਰੀ ਨਿਸ਼ਾਨ ਸਾਹਿਬ ਥੱਲੇ ਇਕੱਠੇ ਨਹੀਂ ਨਾ ਹੁੰਦੇ, ਬਣਨਾ ਕੁਛ ਨਹੀਂ। ਬੰਦੀ ਸਿੰਘਾਂ ਦੀ ਗੱਲ ਕਰੀਏ, ਬੰਦੀ ਸਿੰਘਾਂ ਦੀ ਗੱਲ ਤਾਂ ਸੁਖਬੀਰ ਬਾਦਲ ਵੀ ਕਰਕੇ ਆਏ ਨੇ। ਉਹ ਵੀ ਕਹਿੰਦੇ ਨੇ, ਗਾ ਕੇ ਕਿਹਾ ਉਹਨਾਂ ਨੇ ਕਿ ਬੰਦੀ ਸਿੰਘਾਂ ਦੀ ਰਿਹਾਈ ਦੇ ਦਿਓ। ਯਾਰ ਕਿਹਦੀ ਗੱਲ ਕਰਦੇ ਹੋ ਤੁਸੀਂ? ਉਹਦਾ ਹਾਸੀ ਆਉਂਦੀ ਹੈ ਉਹਦਾ ਨਾਂ ਲਏ ਤੇ। ਤਾਂ ਜਦੋਂ ਪਾਵਰ 'ਚ ਦੀ ਜਦ ਤਾਂ ਭਾਈ ਜਗਤਾਰ ਸਿੰਘ ਹਵਾਰੇ ਨੂੰ ਉਹ ਅੱਤਵਾਦੀ ਦੱਸਦਾ ਹੁੰਦਾ ਸੀ, ਉਹਨਾਂ ਤੋਂ ਕੀ ਆਸ ਰੱਖ ਸਕਦੇ ਆ? ਉਹ ਤਾਂ ਸੱਤਾ ਦੇ ਭੁੱਖੇ ਨੇ ਲੋਕ, ਕੁਰਸੀ ਦੇ ਭੁੱਖੇ ਨੇ, ਭ੍ਰਿਸ਼ਟ ਪਰਿਵਾਰ ਹੈ ਪੰਜਾਬ ਦਾ ਸਭ ਤੋਂ। ਇਹਨਾਂ ਦੀ ਤਾਂ ਉਰੇ ਨਾ ਮੋਰਚਿਆਂ 'ਚ ਇਹੋ ਜਿਹੇ ਵਿਅਕਤੀਆਂ ਦੀ ਤਾਂ ਗੱਲ ਨਾ ਕਰਿਆ ਕਰੋ। ਇਹਨਾਂ ਨੇ ਤਾਂ ਜਿਹੜੀ ਅਕਾਲੀ ਦਲ ਦੀ ਛਵੀ ਤੀ ਨਾ, ਪੰਥਕ ਪਾਰਟੀ ਦੀ, ਪੰਜਾਬ ਨੂੰ ਸਮਰਪਿਤ ਤੀ, ਉਹ ਵੀ ਬਦਨਾਮ ਕਰਕੇ ਧਰਤੀ ਯਾਰ ਬਾਦਲ ਪਰਿਵਾਰ ਨੇ। ਡਿੰਪੇ ਨੇ ਵੀ ਗੱਲ ਕਰੀ ਹੈ, ਕਹਿੰਦੇ ਕਿ ਜਿਹੜੇ ਬੰਦੀ ਸਿੰਘ ਨੇ ਉਹਨਾਂ ਨੂੰ ਰਿਹਾ ਕਰਨਾ ਚਾਹੀਦਾ ਗਾ। ਸੰਸਦ ਦੇ ਵਿੱਚ ਉਹਨਾਂ ਨੇ ਵੀ ਇੱਕ ਮੁੱਦਾ ਚੁੱਕਿਆ ਸੀਗਾ, ਡਿੰਪੇ ਨੇ, ਜਿਹੜਾ MP ਡਿੰਪਾ ਹੈਗਾ। ਹਾਂਜੀ, ਚੰਗੀ ਗੱਲ ਹੈ ਜੀ। ਜਿਹੜਾ ਬੰਦੀ ਸਿੰਘਾਂ ਦੀ ਪੰਜਾਬ ਦੇ ਪੱਖ ਦੀ ਗੱਲ ਕਰਦਾ, ਉਹ ਚਾਹੇ ਕੋਈ ਹੈ, ਉਹਦਾ ਸਮਰਥਨ ਕਰਾਂਗੇ ਜੀ ਪੂਰਾ। ਬਾਦਲ ਕੇ ਵੀ ਆ, ਬਾਦਲ ਕੇ ਮੈਂ ਇਹੀ ਗੱਲ ਕਹਿ ਰਿਹਾ ਨਾ ਵੀ ਬਾਦਲ ਕਿਆਂ ਨੇ ਵੀ ਮੁੱਦਾ ਚੁੱਕਿਆ ਸੀ। ਬਾਦਲ ਕੇ ਵੀ ਕਹਿੰਦੇ ਸੀ, ਕਹਿੰਦੇ ਬੰਦੀ ਸਿੰਘ ਰਿਹਾ ਹੋਣੇ ਚਾਹੀਦੇ। ਦੇਖੋ ਬਾਦਲ ਕਿਆਂ ਨਾ ਨਾਰਾਜ਼ਗੀ ਇਹ ਹੈ ਕੌਮ ਨੂੰ ਕਿ ਜਦ ਪਾਵਰ 'ਚ ਜੀ ਦੀ ਜਦ ਕਾਤੇ ਨਹੀਂ ਛਡਾਏ ਬੰਦੀ ਸਿੰਘ ਬਈ? ਕਿਉਂਕਿ ਕਾਂਗਰਸ ਵੀ ਪਾਵਰ 'ਚ ਰਹੀ ਆ, ਕਾਂਗਰਸ ਵੀ ਪਾਵਰ 'ਚ ਰਹੀ ਆ। ਜਿਹੜਾ ਹਰਦੀਪ ਸਿੰਘ ਡਿੰਪਾ ਹੈਗਾ ਉਹ ਕਾਂਗਰਸ ਦਾ ਬੰਦਾ ਹੈਗਾ, ਕਾਂਗਰਸ ਵੀ ਪਾਵਰ 'ਚ ਰਹੀ। ਕਾਂਗਰਸ ਤੋਂ ਤਾਂ ਆਪਾਂ ਆਸ ਕੀ ਕਰਨੀ ਸੀ, ਪਰ ਜੇ ਤੁਸੀਂ ਉਹ ਜਾਣਦੇ ਹੋ, ਮੈਂ ਤਾਂ ਉਹ ਬੰਦੇ ਨੂੰ ਜਾਣਦਾ ਨਹੀਂ ਵੀ ਕੌਣ ਹੈ, ਹਨਾ। ਕਿਉਂਕਿ ਮੈਂ ਤਾਂ ਉਹਨੂੰ ਬੰਦੇ ਨੂੰ ਜਾਣਦਾ ਨਹੀਂ ਵੀ ਕੌਣ ਹੈ। ਪਰ ਇਹ ਆ ਵੀ ਜੇ ਕੋਈ ਪੰਜਾਬ ਦੀ ਬੰਦੀ ਸਿੰਘਾਂ ਦੀ ਗੱਲ ਕਰਦਾ, ਉਹਦਾ ਸਮਰਥਨ ਕਰਦੇ ਆ, ਉਹਦੀ ਜ਼ਮੀਰ ਜਾਗਦੀ ਹੈ। ਇਹਦਾ ਮਤਲਬ ਇਹ ਕੋਈ ਜ਼ਰੂਰੀ ਥੋੜ੍ਹਾ ਹੈ ਕਿ ਕਾਂਗਰਸ 'ਚ ਸਾਰੇ ਮਾੜੇ ਨੇ ਜਾਂ ਅਕਾਲੀ ਦਲ 'ਚ ਸਾਰੇ ਮਾੜੇ ਨੇ। ਸਾਰੀਆਂ ਪੋਲੀਟੀਕਲ ਪਾਰਟੀਆਂ 'ਚ ਸਾਰੇ ਨਹੀਂ ਮਾੜੇ ਹੁੰਦੇ। ਇਸ ਕਰਕੇ ਜਿਹੜਾ ਪੰਜਾਬ ਦੇ ਪੱਖੀ ਗੱਲ ਕਰਦਾ ਉਹਦਾ ਧੰਨਵਾਦ ਹੈ ਜੀ, ਉਹ ਚਾਹੇ ਕੋਈ ਕਰੇ ਜੀ। ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਇਸ ਵਕਤ ਭਾਈ ਪਲਵਿੰਦਰ ਸਿੰਘ ਤਲਵਾੜਾ ਮੌਜੂਦ ਸਨ, ਤਾਂ ਅਸੀਂ ਉਹਨਾਂ ਦੇ ਨਾਲ ਮੁਲਾਕਾਤ ਕਰੀ ਆ। ਇਸੇ ਤਰ੍ਹਾਂ ਜਿਹੜੀਆਂ ਮੁਲਾਕਾਤਾਂ ਨੇ ਉਹ ਅਸੀਂ ਕਰਾਂਗੇ। ਅੱਜ ਅਸੀਂ ਮੋਹਾਲੀ ਚੰਡੀਗੜ੍ਹ ਬਾਰਡਰ ਤੇ ਪਹੁੰਚੇ ਹਾਂ ਕਿਉਂਕਿ ਇੱਕ ਖਾਸ ਜਿਹੜਾ ਕਿ ਮੋਰਚਾ ਲੱਗਿਆ, ਉਸ ਮੋਰਚੇ ਦੇ ਵਿੱਚ ਅਸੀਂ ਗੱਲ ਕਰ ਰਹੇ ਹਾਂ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ TV ਦੇ ਨਾਲ, ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ। ਮੈਨੂੰ ਹਰਜਿੰਦਰ ਸਿੰਘ ਢਿੱਲੋਂ ਦਿਓ ਜੀ ਇਜਾਜ਼ਤ, ਧੰਨਵਾਦ। ਮੋਰਚੇ 'ਚੋਂ ਚੱਲ ਕੇ ਕੋਈ ਵੀ ਬੰਦਾ ਗੱਲਬਾਤ ਕਰਨ ਲਈ ਸਰਕਾਰ ਨਾਲ ਨਹੀਂ ਜਾਊਗਾ, ਸਰਕਾਰ ਇੱਥੇ ਆਊਗੀ। ਕੋਈ ਵੀ ਜਿਹੜੀ ਗੱਲਬਾਤ ਆ ਉਹ ਬੰਦ ਕਮਰਿਆਂ 'ਚ ਨਹੀਂ ਕੀਤੀ ਜਾਊਗੀ। ਇਹ ਸਿੰਘ ਸਾਹਿਬ ਭਾਈ ਜਗਤਾਰ ਸਿੰਘ ਹਵਾਰੇ ਨੇ ਹਦਾਇਤ ਕਰਤੀ ਹੈ। ਜਦੋਂ ਲੋਕ ਆਉਂਦੇ ਨੇ ਤਾਂ ਉਦੋਂ ਫਿਰ ਮਤਭੇਦ ਨੇ ਜਿਹੜੇ ਉਹ ਸ਼ੁਰੂ ਹੋ ਜਾਂਦੇ ਨੇ ਸਟੇਜਾਂ ਦੇ ਉੱਪਰੋਂ। ਕਾਮਰੇਡ ਵਰਸਸ ਸਿੱਖ, ਸਿੱਖ ਵਰਸਸ ਕਾਮਰੇਡ। ਫਿਰ ਆਗੂ ਨੇ ਜਿਹੜੇ ਉਹ ਇੱਕ ਸਾਈਡ ਤੇ ਹੋ ਕੇ ਖੜ ਜਾਂਦੇ ਨੇ, ਆਮ ਲੋਕ ਹੁੰਦੇ ਨੇ ਉਹ ਇੱਕ ਸਾਈਡ ਤੇ ਹੋ ਕੇ ਖੜ੍ਹਦੇ ਨੇ। ਅਜਿਹਾ ਕਿਉਂ ਹੁੰਦਾ? ਦਿੱਲੀ ਦੇ ਵਿੱਚ ਕਾਫੀ ਇਹ ਜਿਹੜੇ ਮਤਭੇਦ ਸੀ ਉਹ ਚੱਲਦੇ ਰਹੇ ਨੇ। ਜਿਹੜੇ ਉਹਦੇ ਪ੍ਰਬੰਧਕ ਨੇ, ਅਸੀਂ ਸਾਰੇ ਇਸ ਗੱਲ ਨੂੰ ਰੋਕਾਂਗੇ। ਕੋਈ ਐਸੀ ਗੱਲ ਨਹੀਂ, ਕਿਸੇ ਨਾਲ ਜਾਤ ਦੀ, ਕਿਸੇ ਨਾਲ ਧੱਕਾ ਥੋੜ੍ਹਾ ਹੋਊਗਾ ਯਾਰ। ਕਿਸੇ ਦੀ ਬੇਇੱਜ਼ਤੀ ਕਰਨ ਵਾਸਤੇ ਮੋਰਚਾ ਥੋੜ੍ਹਾ ਲਾਇਆ। ਸਮੇਂ ਬਾਅਦ ਫਿਰ ਇਕੱਠੇ ਹੋਏ ਆ ਸਾਰੇ ਲੋਕ। ਕਾਫੀ ਲੋਕਾਂ ਦੇ ਨਾਲ ਗੱਲਬਾਤ ਹੋਈ ਹੋਣੀ ਆ। ਗੱਲਬਾਤ ਇਦਾਂ ਦੀ ਹੋਈ ਹੈ ਕਿਸੇ ਨਾਲ ਮਿਲ ਕੇ ਜਾਂ ਕਿਸੇ ਨੇ ਤੁਹਾਡੇ ਨਾਲ ਪਰਸਨਲੀ ਗੱਲ ਕਰੀ ਹੋਵੇ ਕਿ ਭਾਈ ਸਰਕਾਰ ਆ ਜਿਹੜੀ ਉਹ ਗਲਤ ਚੁਣੀ ਗਈ ਹੈ? ਜਿਹੜੀ ਸਰਕਾਰ ਹੈ, ਇਹ ਜਿਹੜੇ ਬਣੇ ਨੇ ਸਰਕਾਰ 'ਚ ਭਗਵੰਤ ਮਾਨ ਹੋਣੀ, ਇਹਨਾਂ ਦੀ ਪੰਜਾਬ ਨੂੰ ਕੋਈ ਦੇਣ ਥੋੜ੍ਹਾ ਹੈ। ਜਿਹੜੀਆਂ ਪੰਜਾਬ ਦੀਆਂ ਪੋਲੀਟੀਕਲ ਪਾਰਟੀਆਂ ਸੀਗੀਆਂ, ਸ਼੍ਰੋਮਣੀ ਅਕਾਲੀ ਦਲ ਔਰ ਕਾਂਗਰਸ, ਉਹਨਾਂ ਤੋਂ ਲੋਕ ਦੁਖੀ ਹੋ ਇੰਨੇ ਸੀ, ਉਹਨਾਂ ਤੋਂ ਦੁਖੀ ਹੋ ਕੇ ਇਹਨਾਂ ਨੂੰ ਚੁਣ ਲਿਆ। ਪਹਿਲਾਂ ਤਾਂ ਇਹਨਾਂ ਦੇ ਜਿਹੜੇ ਆਪੇ ਝਾੜੂ ਪਿੰਡਾਂ 'ਚ ਚੱਕੀ ਫਿਰਦੇ ਦੀ ਬਗੈਰ ਮਤਲਬ ਡੰਡੇ ਪਾ ਕੇ ਵਿੱਚ, ਉਹਨਾਂ ਨੇ ਸਭ ਨੇ ਡੰਡੇ ਕੱਢ ਕੇ ਝਾੜੂ ਸਿੱਟਤੇ, ਉਹ ਆਪਣੇ ਕੰਮਾਂ ਕਾਰਾਂ 'ਚ ਹੋ ਗਏ। ਸਰਕਾਰਾਂ ਨੇ
ਤਿੰਨ ਪਾਰਟੀਆਂ ਨੇ ਪੰਜਾਬ ਦੇ ਵਿੱਚ, ਮੇਨ ਤਿੰਨ ਪਾਰਟੀਆਂ ਨੇ, ਆਮ ਆਦਮੀ ਪਾਰਟੀ, ਅਕਾਲੀ ਦਲ ਤੇ ਕਾਂਗਰਸ। ਇਹ ਤਿੰਨ ਪਾਰਟੀਆਂ ਨੂੰ ਲੋਕਾਂ ਨੇ ਦੇਖ ਲਿਆ, ਲੋਕ ਅੱਕ ਚੁੱਕੇ ਨੇ ਤਿੰਨਾਂ ਪਾਰਟੀਆਂ ਤੋਂ, ਤੁਸੀਂ ਕਹਿ ਰਹੇ ਹੋ। ਪਰ ਫਿਰ ਲੋਕ ਚੁਣਨ ਕਿਹਨੂੰ? ਇਹ ਵੀ ਤਾਂ ਇੱਕ ਸਵਾਲ ਖੜਾ ਹੁੰਦਾ ਨਾ ਨਾਲ ਦੀ ਨਾਲ, ਵੀ ਲੋਕ ਅਸੀਂ ਕੀ ਕਰੀਏ। ਲੋਕਾਂ ਦੇ ਕੋਲ ਇਹ ਸਵਾਲ ਰਹਿ ਜਾਂਦਾ ਕਿ ਅਸੀਂ ਕੀ ਕਰੀਏ। ਬੰਦੀ ਸਿੰਘਾਂ ਦੀ ਗੱਲ ਤਾਂ ਸੁਖਬੀਰ ਬਾਦਲ ਵੀ ਕਰਕੇ ਆਏ ਨੇ, ਉਹ ਵੀ ਕਹਿੰਦੇ ਨੇ, ਗਾ ਕੇ ਕਿਹਾ ਉਹਨਾਂ ਨੇ ਕਿ ਬੰਦੀ ਸਿੰਘਾਂ ਦੀ ਰਿਹਾਈ ਦੇ ਦਿਓ। ਯਾਰ ਕਿਹਦੀ ਗੱਲ ਕਰਦੇ ਹੋ ਤੁਸੀਂ? ਉਹਦਾ ਹਾਸੀ ਆਉਂਦੀ ਆ ਉਹਦਾ ਨਾਂ ਲਏ ਤੇ ਤਾਂ। ਸੋ ਅਸੀਂ ਅੱਜ ਫੇਰ ਇੱਥੇ ਪਹੁੰਚਾਂਗੇ ਮੋਹਾਲੀ ਦੇ ਵਿੱਚ, ਤਾਂ ਸਾਡੇ ਨਾਲ ਅੱਜ ਪਲਵਿੰਦਰ ਸਿੰਘ ਤਲਵਾੜਾ ਜੀ ਮੌਜੂਦ ਰਹਿਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਮੋਰਚੇ ਦੀ ਗੱਲ ਕਰਾਂਗੇ। ਅੱਜ ਫੇਰ ਇੱਕ ਮੋਰਚਾ ਲਗਾਇਆ ਗਾ, ਤਾਂ ਇਸ ਮੋਰਚੇ ਨੂੰ ਕਿਵੇਂ ਦੇਖਦੇ ਹੋ? ਕਿੱਥੇ ਜੇ ਪਹੁੰਚਿਆ ਮੋਰਚਾ? ਕਿੰਨੀ ਕੁ ਗੱਲਬਾਤ ਆ ਜਿਹੜੀ ਉਹ ਸਰਕਾਰ ਦੇ ਨਾਲ ਹੋਈ ਆ, ਤੇ ਕਿੰਨੀ ਕੁ ਗੱਲਬਾਤ ਆ ਜਿਹੜੀ ਉਹ ਲੋਕਾਂ ਦੇ ਨਾਲ ਹੋਈ ਆ? ਦੇਖੋ, ਹਾਲੇ ਤਾਂ ਤੀਜਾ ਦਿਨ ਹੈ ਮੋਰਚੇ ਦਾ, ਹਨਾ। ਇਹ ਲੰਬੀ ਲੜਾਈ ਹੈ ਤੇ ਕਿੰਨਾ ਸਮਾਂ ਲੱਗਦਾ ਇਹਦੇ ਵਾਸਤੇ ਤਾਂ ਸਰਕਾਰ ਨੇ ਦੇਖਣਾ ਹੈ। ਤੇ ਇਹ ਹੈ ਵੀ ਤੁਹਾਡੇ ਇੱਕ ਮਾਧਿਅਮ ਰਾਹੀਂ ਮੈਂ ਬੇਨਤੀ ਕਰਨੀ ਚਾਹੁੰਦਾ ਸਾਰੀ ਸਿੱਖ ਸੰਗਤ ਨੂੰ, ਰਾਗੀ ਢਾਡੀ ਨੇ ਜਿਹੜੇ ਆਪਣੇ, ਉਹਨਾਂ ਨੂੰ, ਕੀਰਤਨੀਏ ਨੇ ਉਹਨਾਂ ਨੂੰ, ਸੰਤ ਸਮਾਜ ਹੈ ਉਹਨਾਂ ਨੂੰ, ਤੇ ਜਿਹੜੇ ਆਪਣੇ ਕਵੀਸ਼ਰ ਨੇ ਉਹਨਾਂ ਨੂੰ, ਗੁਰਦੁਆਰਾ ਕਮੇਟੀਆਂ ਨੂੰ, ਪੰਚਾਇਤਾਂ ਨੂੰ, ਸਾਰੀ ਸਿੱਖ ਸੰਗਤ ਨੂੰ, ਕਿ ਸਾਰੀਆਂ ਪੋਲੀਟੀਕਲ ਪਾਰਟੀਆਂ ਨੇ ਜਿਹੜੀਆਂ, ਸਾਰੀਆਂ ਛੋਟੀਆਂ ਜਥੇਬੰਦੀਆਂ ਨੇ ਜਿਹੜੀਆਂ ਸਿੱਖਾਂ ਦੀਆਂ, ਉਹਨਾਂ ਨੂੰ, ਜਿਹੜਾ ਗੈਰ ਸਿੱਖ ਵੀ ਇੱਥੋਂ ਦੇ, ਕੱਲ੍ਹ ਅਸੀਂ ਦੇਖਿਆ ਕਿ ਹਿੰਦੂ ਭਾਈਚਾਰਾ ਬਹੁਤ ਵੱਡੀ ਗਿਣਤੀ 'ਚ ਆਇਆ ਕੱਲ੍ਹ ਸ਼ਾਮ ਨੂੰ, ਤੇ ਉਹਨਾਂ ਨੇ ਵੀ ਇਸ ਮੋਰਚੇ ਦਾ ਸਮਰਥਨ ਕੀਤਾ। ਪਰ ਹੁਣ ਇਹ ਹੈ ਵੀ ਜਿਵੇਂ ਆਪਾਂ ਕਿਸਾਨੀ ਦਾ ਮੋਰਚਾ ਸਾਰਿਆਂ ਨੇ ਇਕੱਠੇ ਹੋ ਕੇ ਲੜਿਆ ਸੀ, ਪਹਿਲਾਂ ਤਾਂ ਇਹਦੇ ਵਿੱਚ ਆਪਾਂ ਸ਼ਮੂਲੀਅਤ ਹੈ ਜਿਹੜੀ ਉਹ ਵੱਧ ਕਰੀਏ, ਸਾਰੀ ਸਿੱਖ ਸੰਗਤ 'ਚ ਸ਼ਮੂਲੀਅਤ ਕਰੇ, ਖਾਸ ਕਰਕੇ ਨੌਜਵਾਨੀ ਨੂੰ ਬੇਨਤੀ ਕਰਦੇ ਆ ਕਿ ਤੁਸੀਂ ਆਓ, ਆ ਕੇ ਆਪਾਂ ਮੋਰਚਾ, ਸਾਰੇ ਪੰਥ ਦਾ ਸਾਂਝਾ ਮੋਰਚਾ ਹੈ, ਕੌਮ ਦਾ ਸਾਂਝਾ ਮੋਰਚਾ, ਔਰ ਬੜੀ ਪਾਰਦਰਸ਼ਤਾ ਨਾਲ ਇਹ ਮੋਰਚਾ ਚੱਲੂਗਾ। ਜਿਵੇਂ ਸਿੰਘ ਸਾਹਿਬ ਭਾਈ ਜਗਤਾਰ ਸਿੰਘ ਹਵਾਰੇ ਨੇ ਕਿਹਾ, ਮੋਰਚੇ 'ਚੋਂ ਚੱਲ ਕੇ ਕੋਈ ਵੀ ਬੰਦਾ ਗੱਲਬਾਤ ਕਰਨ ਲਈ ਸਰਕਾਰ ਨਾਲ ਨਹੀਂ ਜਾਊਗਾ, ਸਰਕਾਰ ਇੱਥੇ ਆਊਗੀ। ਕੋਈ ਵੀ ਜਿਹੜੀ ਗੱਲਬਾਤ ਆ ਉਹ ਬੰਦ ਕਮਰਿਆਂ 'ਚ ਨਹੀਂ ਕੀਤੀ ਜਾਊਗੀ। ਇਹ ਸਿੰਘ ਸਾਹਿਬ ਭਾਈ ਜਗਤਾਰ ਸਿੰਘ ਹਵਾਰੇ ਨੇ ਹਦਾਇਤ ਕਰਤੀ ਹੈ। ਤੁਸੀਂ ਗੱਲ ਕਰ ਰਹੇ ਹੋ ਕਿ ਸਿੰਘ ਸਾਹਿਬ ਦੀ ਹਦਾਇਤ ਹੋਈ ਆ, ਕੋਈ ਵੀ ਗੱਲ ਬੰਦ ਕਮਰਿਆਂ 'ਚ ਨਹੀਂ ਹੋਊਗੀ। ਤੁਸੀਂ ਅਪੀਲ ਕਰ ਰਹੇ ਹੋ ਲੋਕਾਂ ਨੂੰ ਕਿ ਜਿਵੇਂ ਕਿਸਾਨੀ ਅੰਦੋਲਨ ਦਾ ਮੋਰਚਾ ਚੱਲਿਆ, ਲੋਕ ਇੱਥੇ ਪਹੁੰਚਣ। ਜਦੋਂ ਲੋਕ ਆਉਂਦੇ ਨੇ ਤਾਂ ਉਦੋਂ ਫਿਰ ਮਤਭੇਦ ਨੇ ਜਿਹੜੇ ਉਹ ਸ਼ੁਰੂ ਹੋ ਜਾਂਦੇ ਨੇ ਸਟੇਜਾਂ ਦੇ ਉੱਪਰੋਂ, ਕਾਮਰੇਡ ਵਰਸਸ ਸਿੱਖ, ਸਿੱਖ ਵਰਸਸ ਕਾਮਰੇਡ। ਫਿਰ ਆਗੂ ਨੇ ਜਿਹੜੇ ਉਹ ਇੱਕ ਸਾਈਡ 'ਤੇ ਹੋ ਕੇ ਖੜ੍ਹ ਜਾਂਦੇ ਨੇ, ਆਮ ਲੋਕ ਹੁੰਦੇ ਨੇ ਉਹ ਇੱਕ ਸਾਈਡ 'ਤੇ ਹੋ ਕੇ ਖੜ੍ਹਦੇ ਨੇ। ਅਜਿਹਾ ਕਿਉਂ ਹੁੰਦਾ? ਦਿੱਲੀ ਦੇ ਵਿੱਚ ਕਾਫੀ ਇਹ ਜਿਹੜੇ ਮਤਭੇਦ ਸੀ ਉਹ ਚੱਲਦੇ ਰਹੇ ਨੇ। ਨਹੀਂ, ਉਰੇ ਕੋਈ ਐਸੀ ਗੱਲ ਨਹੀਂ ਹੈਗੀ। ਕੱਲ੍ਹ ਦੇਖੋ ਪ੍ਰੋਫੈਸਰ ਮਨਜੀਤ ਸਿੰਘ ਆ ਜਿਹੜਾ, ਉਹ ਬੋਲ ਕੇ ਗਿਆ, ਕਿਸੇ ਨੇ ਵਿਰੋਧਤਾ ਨਹੀਂ ਕੀਤੀ। ਹੁਣ ਤਾਂ ਇੱਕ ਵੱਡਾ ਮੋਰਚਾ ਹੈ, ਆਰ ਪਾਰ ਦੀ ਲੜਾਈ ਵਾਲਾ ਹੈ। ਜਿਹੜੀਆਂ 4 ਮੰਗਾਂ ਨੇ, ਵੱਡੀਆਂ ਮੰਗਾਂ ਪੰਜਾਬ ਦੀਆਂ, ਉਹ ਮਨਾਉਣ ਵਾਸਤੇ ਹੈ। ਔਰ ਉਹ ਜਿਹੜਾ ਵੀ ਸਿੱਖ ਸੁਹਿਰਦ ਹੈ, ਚਾਹੇ ਗੈਰ ਸਿੱਖ ਵੀ ਹੈ, ਜਿਹੜਾ ਸਮਝਦਾ ਇਹ ਗੱਲ ਵੀ ਇਹ ਜਿਹੜੀਆਂ ਮੰਗਾਂ ਨੇ ਬਿਲਕੁਲ ਜਾਇਜ਼ ਨੇ, ਉਹਨਾਂ ਨੂੰ ਆਉਣਾ ਚਾਹੀਦਾ। ਤੇ ਉਰੇ ਜੇ ਕੋਈ ਐਸੀ ਗੱਲ ਹੋਊਗੀ ਤਾਂ ਜਿਹੜੇ ਉਰੇ ਪ੍ਰਬੰਧਕ ਨੇ, ਅਸੀਂ ਸਾਰੇ ਇਸ ਗੱਲ ਨੂੰ ਰੋਕਾਂਗੇ। ਕੋਈ ਐਸੀ ਗੱਲ ਨਹੀਂ, ਕਿਸੇ ਨਾਲ ਜਾਤੀ, ਕਿਸੇ ਨਾਲ ਧੱਕਾ ਥੋੜ੍ਹਾ ਹੋਊਗਾ ਯਾਰ। ਕਿਸੇ ਦੀ ਬੇਇੱਜ਼ਤੀ ਕਰਨ ਵਾਸਤੇ ਮੋਰਚਾ ਥੋੜ੍ਹਾ ਲਾਇਆ। ਮੋਰਚਾ ਤਾਂ ਇੰਡੀਅਨ ਸਟੇਟ ਦੇ ਖਿਲਾਫ ਹੈ, ਨਾ ਕਿ ਇੱਕ ਦੂਏ ਦੇ ਆਪਸ ਵਿੱਚ ਇੱਕ ਦੂਏ ਤੇ ਚਿੱਕੜ ਉਛਾਲਣ ਲਈ ਨਹੀਂ ਇਹ ਹੈਗਾ ਮੋਰਚਾ, ਨਾ ਇੱਥੇ ਕਿਸੇ ਨੂੰ ਉਛਾਲਣ ਦਿੱਤਾ ਜਾਵੇ। ਤਾਂ ਕਰਕੇ ਸਵਾਲ ਕਰਿਆ ਤੁਹਾਡੇ ਨਾਲ। ਦਿੱਲੀ ਮੋਰਚੇ ਦੇ ਵਿੱਚ ਕਾਫੀ ਇੱਕ ਦੂਜੇ ਦੇ ਉੱਪਰ ਚਿੱਕੜ ਉਛਾਲਿਆ ਗਿਆ। ਜਦੋਂ ਮੋਰਚੇ ਲੰਮਾ ਸਮਾਂ ਜਾਂ ਵੱਡੇ ਹੋ ਜਾਂਦੇ ਨੇ, ਉਦੋਂ ਆਗੂਆਂ ਨੂੰ ਇਹ ਲੱਗਣ ਲੱਗ ਜਾਂਦਾ ਕਿ ਸਾਡੇ ਤੋਂ ਬਿਨਾਂ ਤਾਂ ਇਹ ਮੋਰਚੇ ਚੱਲੇ ਹੀ ਨਹੀਂ ਹੈਗੇ, ਨਾ ਹੀ ਚੱਲਣ। ਉਹਦਾ ਕਾਰਨ ਇਹ ਸੀ ਜੀ, ਜਿਹੜੀਆਂ ਕਿਸਾਨ ਜਥੇਬੰਦੀਆਂ ਦੇ ਆਗੂ ਸੀ ਉਹ ਪੋਲੀਟਿਕਸ ਕੱਢਣੀ ਚਾਹੁੰਦੇ ਸੀ, ਤੇ ਫਿਰ ਉਹਨਾਂ ਦਾ ਹਸ਼ਰ ਕੀ ਹੋਇਆ ਉਹ ਆਪਾਂ ਦੇਖ ਹੀ ਲਿਆ ਸਾਰਾ ਕੁਝ, ਹੈ ਨਾ। ਜਿਹੜਾ ਵੀ ਵਿਅਕਤੀ ਪੰਥਕ ਮੋਰਚਿਆਂ 'ਚੋਂ ਜਾਂ ਵੱਡੇ ਮੋਰਚਿਆਂ 'ਚੋਂ, ਪੰਜਾਬ ਦੇ ਮੋਰਚਿਆਂ 'ਚੋਂ ਸਿਆਸਤ ਕੱਢਣ ਦੀ ਕੋਸ਼ਿਸ਼ ਕਰਦਾ ਨਿੱਜ ਦੀ, ਫਿਰ ਉਹ ਉਹੀ ਹਾਲ ਹੁੰਦਾ ਜਿਹੜਾ ਰਾਜੇ ਵਾਲਾ ਉਹਨਾਂ ਦਾ ਹੋਇਆ। ਪਰ ਫਿਰ ਵੀ ਵੱਡੇ ਪੰਥਕ ਹਿੱਤਾਂ ਲਈ ਆਪਾਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਤੁਸੀਂ ਉਰੇ ਆਓ, ਚਾਹੇ ਕੋਈ ਵੀ ਹੈ ਪੰਜਾਬ ਪੱਖੀ, ਕਿ ਆਪਾਂ ਜਿਹੜਾ ਬਿਗਲ ਵਜਾਇਆ ਸੰਘਰਸ਼ ਦਾ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਭਾਈ ਜਗਤਾਰ ਸਿੰਘ ਹਵਾਰਾ ਦੇ ਦਿਸ਼ਾ ਨਿਰਦੇਸ਼ਾਂ 'ਤੇ। ਹਾਲੇ ਤੱਕ ਇਹ ਸੰਗਤ ਚਲਾ ਰਹੀ ਹੈ ਮੋਰਚਾ, ਹਾਲੇ ਤੱਕ ਕੋਈ ਉਰੇ ਲੀਡਰ ਮੋਰਚਾ ਨਹੀਂ ਚਲਾ ਰਿਹਾ। ਕਿਸਾਨੀ ਸੰਘਰਸ਼ ਵੀ ਜਿਹੜਾ ਆਪਾਂ ਜਿੱਤੇ ਆ ਨਾ, ਜੇ ਉਹ ਲੀਡਰਾਂ ਦੇ ਹੱਥ 'ਚ ਹੁੰਦਾ ਤਾਂ ਉਹ ਜਿੱਤਿਆ ਨਹੀਂ ਸੀ ਜਾਣਾ। ਫਿਰ ਤਾਂ ਉਹਨਾਂ ਨੇ ਆਪਾਂ ਨੂੰ ਸ਼ੰਭੂਏ ਬਿਠਾ ਦੇਣਾ ਦੀ ਰਾਜੇਵਾਲ ਉਹਨਾਂ ਨੇ।
ਜਿੰਨੇ ਵੀ ਇਹਨਾਂ ਦੇ ਲੀਡਰ ਸੀ। ਇਹ ਤਾਂ ਜਦ ਸੰਗਤ ਦੇ ਹੱਥ 'ਚ ਹੁੰਦਾ ਸਾਰਾ ਕੁਝ, ਸੰਗਤ ਆਪ ਕਰਦੀ ਹੈ ਤੇ ਸੰਗਤ ਹੀ ਹੁਣ ਇਹ ਮੋਰਚਾ ਲੜ ਰਹੀ ਹੈ ਤੇ ਸੰਗਤ ਹੀ ਸੰਘਰਸ਼ ਕਰ ਰਹੀ ਹੈ ਤੇ ਉਰੇ ਕਿਸੇ ਨਾਲ ਜਾਤੀ ਕਿਸੇ ਦੇ ਖਿਲਾਫ ਨਹੀਂ ਕੋਈ ਗੱਲ ਕਰੀ ਜਾਊਗੀ। ਕਾਫੀ ਸਮੇਂ ਬਾਅਦ ਫਿਰ ਇਕੱਠੇ ਹੋਏ ਆ ਸਾਰੇ ਲੋਕ, ਕਾਫੀ ਲੋਕਾਂ ਦੇ ਨਾਲ ਗੱਲਬਾਤ ਹੋਈ ਹੋਣੀ ਆ। ਗੱਲਬਾਤ ਇਦਾਂ ਦੀ ਹੋਈ ਹੈ ਕਿਸੇ ਨਾਲ ਮਿਲ ਕੇ ਜਾਂ ਕਿਸੇ ਨੇ ਤੁਹਾਡੇ ਨਾਲ ਪਰਸਨਲੀ ਗੱਲ ਕਰੀ ਹੋਵੇ ਕਿ ਭਾਈ ਸਰਕਾਰ ਆ ਜਿਹੜੀ ਉਹ ਗਲਤ ਚੁਣੀ ਗਈ ਹੈ? ਬਿਲਕੁਲ ਜੀ, ਸਾਰਾ ਪੰਜਾਬ ਤਰਾਹ ਕਰਦਾ ਹੈ। ਇਹਦਾ ਕਾਰਨ ਹੈ ਇਹ ਜਿਹੜੀ ਸਰਕਾਰ ਹੈ, ਇਹ ਜਿਹੜੇ ਬਣੇ ਨੇ ਸਰਕਾਰ 'ਚ ਭਗਵੰਤ ਮਾਨ ਹੋਣੀ, ਇਹਨਾਂ ਦੀ ਪੰਜਾਬ ਨੂੰ ਕੋਈ ਦੇਣ ਥੋੜੋ ਹੈ। ਜਿਹੜੀਆਂ ਪੰਜਾਬ ਦੀਆਂ ਪੋਲੀਟੀਕਲ ਪਾਰਟੀਆਂ ਸੀਗੀਆਂ, ਸ਼੍ਰੋਮਣੀ ਅਕਾਲੀ ਦਲ ਔਰ ਕਾਂਗਰਸ, ਉਹਨਾਂ ਤੋਂ ਲੋਕ ਦੁਖੀ ਹੋ ਇੰਨੇ ਸੀ, ਉਹਨਾਂ ਤੋਂ ਦੁਖੀ ਹੋ ਕੇ ਇਹਨਾਂ ਨੂੰ ਚੁਣ ਲਿਆ ਵੀ ਇੱਕ ਬਦਲ ਇਹ ਹੈ, ਇਹਨੂੰ ਵੀ ਦੇਖ ਲਈਏ। ਹੋਰ ਕੋਈ ਪੰਥਕ ਬਦਲ ਉਹਨਾਂ ਨੂੰ ਨਜ਼ਰ ਨਹੀਂ ਸੀ ਆਉਂਦਾ। ਹੁਣ ਤੁਸੀਂ ਦੇਖੋ ਵੀ ਸੰਗਰੂਰ ਚੋਣ ਦੇ ਵਿੱਚ ਇਹ ਲੋਕਾਂ ਦੇ ਮੂੰਹਾਂ ਤੋਂ ਲੈ ਗਏ ਝਾੜੂ ਵਾਲੇ, ਤੇ ਹੁਣ ਤਾਂ ਬੁਰਾ ਹਾਲ ਹੈ। ਪਹਿਲਾਂ ਤਾਂ ਇਹਨਾਂ ਦੇ ਜਿਹੜੇ ਆਪ ਇਹ ਝਾੜੂ ਪਿੰਡਾਂ 'ਚ ਚੱਕੀ ਫਿਰਦੇ ਦੀ ਬਗੈਰ ਮਤਲਬਲੇ ਡੰਡੇ ਪਾ ਕੇ ਵਿੱਚ, ਉਹਨਾਂ ਨੇ ਸਭ ਨੇ ਡੰਡੇ ਕੱਢ ਕੇ ਝਾੜੂ ਸਿੱਟਤੇ, ਉਹ ਆਪਣੇ ਕੰਮਾਂ ਕਾਰਾਂ 'ਚ ਹੋ ਗਏ। ਹੁਣ ਤਾਂ ਇੱਕ ਐਮਐਲਏ ਨਾਲ ਥੋੜੇ ਜਿਹੇ ਬੰਦੇ ਨੇ, ਉਹੀ ਜਿਹੜੇ ਕਰਪਟ ਜਿਹਾ ਸਿਸਟਮ ਹੈ ਪਹਿਲਾਂ ਜਿਵੇਂ ਕਾਂਗਰਸ ਵੇਲੇ ਸੀ, ਅਕਾਲੀ ਦਲ ਵੇਲੇ ਸੀ, ਹੁਣ ਤਾਂ ਉਹੀ ਚੱਲਦਾ ਰਿਹਾ। ਹੁਣ ਤਾਂ ਇਹਨਾਂ ਦੇ ਬੰਦੇ ਚਾਰ ਪੈਸੇ ਇਕੱਠੇ ਕਰਨ ਲੱਗੇ ਹੋਏ ਨੇ। ਮੈਨੂੰ ਅੱਜ ਇੱਕ ਉਰੇ ਸਿੰਘ ਦੱਸਦਾ ਸੀ ਵੀ ਰਾਜਪੁਰੇ ਦੀ ਐਮਐਲਏ ਆ ਜਿਹੜੀ, ਉਹ ਬੀਬੀ ਹੈ ਕੋਈ, ਉਹ ਆਪ ਵੀ ਤੇ ਉਹਦੇ ਘਰ ਵਾਲਾ ਵੀ, ਉਹ ਪੈਸੇ ਇਕੱਠੇ ਕਰਨ ਤੇ ਲੱਗੇ ਹੋਏ ਨੇ। ਘਨੌਰ ਤੋਂ ਬੜਾ ਵਧੀਆ ਮੁੰਡਾ ਸੀ, ਕਬੱਡੀ ਖੇਡਦਾ ਹੁੰਦਾ ਸੀ, ਗੁਰਲਾਲ ਸਿੰਘ ਘਨੌਰ। ਉਰੇ ਕੱਲ ਘਨੌਰ ਤੋਂ ਕਾਫੀ ਵੱਡੀ ਗਿਣਤੀ 'ਚ ਸੰਗਤ ਆਈ ਸੀ, ਉਹ ਵੀ ਇਹ ਗੱਲ ਕਹਿ ਕੇ ਗਈ ਆ ਕਿ ਉਹ ਵੀ ਕਰਪਸ਼ਨ ਕਰ ਰਿਹਾ, ਔਰ ਇਹ ਸਾਰੇ ਹੀ ਕਰ ਰਹੇ ਨੇ। ਇਹਦਾ ਕਾਰਨ ਇਹ ਹੈ, ਸਭ ਤੋਂ ਵੱਡੇ ਪੱਧਰ ਤੇ ਜਿਹੜੀ ਕਰਪਸ਼ਨ ਸ਼ੁਰੂ ਹੋਈ ਹੈ ਉਹਦਾ ਕਾਰਨ ਇਹ ਹੈ ਵੀ ਇਹਨਾਂ ਨੂੰ ਲੱਗ ਰਿਹਾ ਵੀ ਅਸੀਂ ਮੁੜ ਕੇ ਕਦੇ ਨਹੀਂ ਆਉਣਾ ਹੁਣ ਪੰਜਾਬ 'ਚ, ਔਰ ਇਹਨਾਂ ਨੇ ਆਉਣਾ ਵੀ ਹੈ ਨਹੀਂ ਕੋਈ। ਪੰਜਾਬ ਜਿਹੜੇ ਦੇਖੋ ਤੁਸੀਂ ਮਸਲਿਆਂ ਦੀ ਗੱਲ ਹੈ, ਪੰਜਾਬ ਦੇ ਜਿੱਡੇ ਆਜ਼ਾਦੀ ਤੋਂ ਬਾਅਦ ਵੱਡੇ ਮਸਲੇ ਨੇ ਉਹ ਨਾ ਅਕਾਲੀ ਦਲ ਨੇ ਹੱਲ ਕਰੇ ਨੇ, ਨਾ ਕਾਂਗਰਸ ਨੇ ਤੇ ਨਾ ਝਾੜੂ ਨੇ। ਪੰਜਾਬ ਦੀ ਜਿਹੜੀ ਸੰਗਤ ਹੈ, ਪੰਜਾਬ ਦੇ ਲੋਕਾਂ ਨੂੰ ਆਟਾ ਦਾਲ, ਬਿਜਲੀ 100-200 ਯੂਨਿਟ 1000 ਰੁਪਈਏ 'ਚ ਇਹਨਾਂ 'ਚ ਉਲਝਾਉਣਾ ਚਾਹੁੰਦੇ ਨੇ। 4 ਲੱਖ ਕਰੋੜ ਦੇ ਲਗਭਗ ਤਾਂ ਕਰਜ਼ਾ ਹੈ ਪੰਜਾਬ ਸਿਰ, ਸਹੂਲਤਾਂ ਇਹਨਾਂ ਨੇ ਕਿੱਥੋਂ ਦੇਣੀਆਂ ਨੇ? ਇਸ ਕਰਕੇ ਜਿਹੜੀਆਂ ਪੰਜਾਬ ਦੀਆਂ ਵੱਡੀਆਂ ਮੰਗਾਂ ਨੇ ਆਜ਼ਾਦੀ ਤੋਂ ਲੈ ਕੇ ਅੱਜ ਤੱਕ ਜਿਉਂ ਦੀਆਂ ਤਿਉਂ ਨੇ, ਜਿਵੇਂ ਚੰਡੀਗੜ੍ਹ ਦਾ ਮਸਲਾ ਹੈ, ਪੰਜਾਬ ਦੇ ਪਾਣੀਆਂ ਦਾ ਮਸਲਾ ਹੈ, ਬਿਜਲੀ ਦਾ ਮਸਲਾ ਹੈ, ਬੰਦੀ ਸਿੰਘਾਂ ਦਾ ਮਸਲਾ ਹੈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਬੇਅਦਬੀਆਂ 2015 ਤੋਂ ਲਗਾਤਾਰ ਹੋ ਰਹੀਆਂ ਨੇ, ਉਹਨਾਂ ਵਾਸਤੇ ਇਨਸਾਫ ਚਾਹੀਦਾ। ਇਹ ਵੱਡੇ ਮਸਲੇ ਨੇ, ਉਹਨਾਂ ਨੂੰ ਤਾਂ ਨਾ ਅਕਾਲੀ ਦਲ ਨੇ, ਨਾ ਕਾਂਗਰਸ ਨੇ ਤੇ ਨਾ ਹੁਣ ਇਹ, ਉਹਨਾਂ ਨੂੰ ਤਾਂ ਛੂੰਹਦੇ ਤੱਕ ਵੀ ਨਹੀਂ। ਉਹਦਾ ਕਾਰਨ ਹੈ ਕਿ ਸਾਰੇ ਇੰਡੀਅਨ ਸਟੇਟ ਦੇ ਹੱਥ ਠੋਕੇ ਨੇ, ਇਹਨਾਂ ਦੀਆਂ ਕਿਸੇ ਦੀਆਂ ਲੱਤਾਂ 'ਚ ਜਾਨ ਨਹੀਂ ਹੈਗੀ ਕਿ ਸੈਂਟਰ ਸਰਕਾਰ ਨੂੰ ਇਹ ਕਹਿ ਸਕਣ ਵੀ ਮਸਲੇ ਤਾਂ ਆ ਨੇ, ਤੁਸੀਂ ਸਾਨੂੰ ਯਾਰ ਆਟਾ ਦਾਲ ਚ ਉਲਝਾਈ ਫਿਰਦੇ ਹੋ। ਇਸ ਕਰਕੇ ਜਿਹੜੀਆਂ ਸਰਕਾਰਾਂ ਨੇ, 3 ਪਾਰਟੀਆਂ ਨੇ ਪੰਜਾਬ ਦੇ ਵਿੱਚ, ਮੇਨ 3 ਪਾਰਟੀਆਂ ਨੇ, ਆਮ ਆਦਮੀ ਪਾਰਟੀ, ਅਕਾਲੀ ਦਲ ਤੇ ਕਾਂਗਰਸ। ਇਹ 3 ਪਾਰਟੀਆਂ ਨੂੰ ਲੋਕਾਂ ਨੇ ਦੇਖ ਲਿਆ, ਲੋਕ ਅੱਕ ਚੁੱਕੇ ਨੇ 3 ਪਾਰਟੀਆਂ ਤੋਂ, ਤੁਸੀਂ ਕਹਿ ਰਹੇ ਹੋ। ਪਰ ਫਿਰ ਲੋਕ ਚੁਣਨ ਕਿਹਨੂੰ? ਇਹ ਵੀ ਤਾਂ ਇੱਕ ਸਵਾਲ ਖੜਾ ਹੁੰਦਾ ਨਾ ਨਾਲ ਦੀ ਨਾਲ ਵੀ ਲੋਕ ਅਸੀਂ ਕੀ ਕਰੀਏ। ਲੋਕਾਂ ਦੇ ਕੋਲ ਇਹ ਸਵਾਲ ਰਹਿ ਜਾਂਦਾ ਕਿ ਅਸੀਂ ਕੀ ਕਰੀਏ। ਦੇਖੋ ਇਹਦੇ ਵਾਸਤੇ ਜਿਹੜੇ ਸਾਡੇ ਬਹੁਤ ਵਧੀਆ ਲੀਡਰ ਨੇ, ਜਿਹੜੇ ਸੰਘਰਸ਼ਾਂ 'ਚ ਰਹੇ ਨੇ, ਜਿਨ੍ਹਾਂ ਤੇ ਕੌਮ ਅੱਜ ਵੀ ਇਤਬਾਰ ਕਰਦੀ ਹੈ, ਇਹ ਕਿਤੇ ਨਾ ਕਿਤੇ ਉਹ ਵੀ ਇਸ ਗੱਲ 'ਚ ਯਾਰ ਸਾਰੇ ਜ਼ਿੰਮੇਵਾਰ ਨੇ। ਉਹ ਪਤਾ ਕਾਹਤੇ, ਜਿਹਦੇ ਮਗਰ ਸੰਗਤ ਲੱਗਦੀ ਹੈ, ਜਿਹਦੇ ਤੇ ਸੰਗਤ ਲੱਗਦਾ ਵੀ ਹੁਣ ਇਤਬਾਰ ਕਰੂਗੀ, ਉਹੀ ਲੀਡਰ ਸਭ ਤੋਂ ਪਹਿਲਾਂ ਇਹ ਕਹਿ ਦਿੰਦਾ ਲਓ ਜੀ ਮੈਂ ਚੋਣਾਂ 'ਚ ਹਿੱਸਾ ਨਹੀਂ ਲਊਂਗਾ, ਮੈਂ ਕਿਸੇ ਇਹਨਾਂ ਦੇ ਸਿਸਟਮ ਦਾ ਹਿੱਸਾ ਨਹੀਂ ਬਣੂੰਗਾ। ਜਿੰਨਾ ਚਿਰ ਪੰਜਾਬ ਇੱਕ ਪੰਜਾਬ ਪੱਖੀ, ਪੰਥ ਪੱਖੀ ਆਪ ਦੀ ਸਿਆਸਤ ਖੜੀ ਨਹੀਂ ਕਰਦਾ, ਉਨਾ ਚਿਰ ਪੰਜਾਬ ਦਾ ਲੋਕਾਂ ਦਾ ਭਲਾ ਨਹੀਂ ਹੋਣਾ। ਚਾਹੇ ਲੱਖ ਕੋਈ ਜਿਵੇਂ ਮਰਜ਼ੀ ਘੋੜੇ ਭਜਾਈ ਜਾਇਓ, ਕੱਲਾ ਕੋਈ ਭਜਾਈ ਜਾਵੇ, ਕਿਸੇ ਦੀ ਕੋਈ ਸੁਣਵਾਈ ਨਹੀਂ ਹੋਣੀ, ਕਿਸੇ ਨੇ ਬੇਰਾਂ ਵੱਟੇ ਨਹੀਂ ਪੁੱਛਣਾ। ਇਕੱਠੇ ਹੋ ਕੇ ਇੱਕ ਪੰਜਾਬ ਪੱਖੀ, ਇੱਕ ਕੌਮ ਪੱਖੀ ਸਿਆਸਤ ਖੜੀ ਕਰਨੀ ਪੈਣੀ ਹੈ। ਔਰ ਹੁਣ ਮੈਨੂੰ ਲੱਗ ਰਿਹਾ ਕਿ ਪੰਜਾਬ ਦੀ ਨੌਜਵਾਨੀ, ਬੜੇ ਪੜ੍ਹੇ ਲਿਖੇ ਨੌਜਵਾਨ, ਉਰੇ ਮੈਂ ਦੇਖਿਆ ਅਨੰਦਪੁਰ ਸਾਹਿਬ ਵੀ ਇੱਕ ਵਿਚਾਰ ਗੋਸ਼ਟੀ ਹੋਈ ਸੀ, ਭਾਈ ਦਲਜੀਤ ਸਿੰਘ ਉਹਨਾਂ ਨੇ ਕਰੀ ਸੀ। ਉਹ ਤੋਂ ਬਾਅਦ ਵੀ ਉਰੇ 3 ਦਿਨ ਦੇ ਉਰੇ ਦੇਖ ਰਹੇ ਆ ਨੌਜਵਾਨ, ਬੜੇ ਸੁਲਝੇ ਹੋਏ ਨੌਜਵਾਨ ਜਿਨ੍ਹਾਂ ਨੂੰ ਪੰਜਾਬ ਦੇ ਮਸਲਿਆਂ ਬਾਰੇ ਪਤਾ, ਉਹ ਗੱਲਬਾਤ ਕਰਦੇ ਨੇ। ਹੁਣ ਲੱਗ ਰਿਹਾ ਕਿ ਇੱਕ ਪੰਜਾਬ ਪੱਖੀ ਸਿਆਸਤ, ਪੰਜਾਬ ਪੱਖੀ, ਕੌਮ ਪੱਖੀ ਸਿਆਸਤ ਖੜੀ ਪੰਜਾਬ ਦਾ ਨੌਜਵਾਨ ਕਰੂਗਾ। ਕੀ ਲੱਗਦਾ ਦੀਪ ਸਿੱਧੂ ਦਾ ਖੂਨ ਡੁੱਲਣ ਤੋਂ ਬਾਅਦ ਅਜਿਹਾ ਹੋਇਆ ਕਿ ਦੀਪ ਸਿੱਧੂ ਨੂੰ ਜਿਹੜੀ ਕਿ ਉਸ ਦੀ ਮੌਤ ਤੋਂ ਬਾਅਦ ਅਜਿਹੀਆਂ ਗੱਲਾਂ ਹੋਣ ਲੱਗੀਆਂ, ਨੌਜਵਾਨਾਂ ਦੇ ਵਿੱਚ ਅਜਿਹੀ ਜਾਗਰੂਕਤਾ ਆਈ ਹੈ? ਬਿਲਕੁਲ ਜੀ, ਪੰਜਾਬ ਪੱਖੀ ਸਿਆਸਤ ਖੜੀ ਕਰਨ ਨੂੰ ਸੰਤ ਬਾਬਾ ਜਰਨੈਲ ਸਿੰਘ ਹੁਣੀ ਵੀ ਕਹਿੰਦੇ ਹੁੰਦੇ ਸੀ।
ਤੇ ਦੀਪ ਸਿੱਧੂ ਵੀ ਲਗਾਤਾਰ ਇਹ ਗੱਲ ਕਹਿੰਦਾ ਹੁੰਦਾ ਸੀ ਕਿ ਇੱਕ ਪੰਜਾਬ ਪੱਖੀ ਸਿਆਸਤ, ਪੰਜਾਬ ਪੱਖੀ ਪੋਲਿਟਿਕਸ ਆਪਾਂ ਖੜੀ ਕਰੀਏ ਤੇ ਪੰਜਾਬ ਦਾ ਨੌਜਵਾਨ ਸਾਰੇ ਜਿੰਨੇ ਉਹਦੇ ਅਸੀਂ ਹੋ, ਮੈਂ ਲਗਾਤਾਰ ਇਸ ਗੱਲ ਤੇ ਕੋਸ਼ਿਸ਼ ਕਰ ਰਿਹਾ ਕਿ ਸਾਰੇ ਇਕੱਠੇ ਹੋ ਕੇ ਜਥੇਬੰਦੀਆਂ ਧੜੇ ਆਪਣੇ ਬੇਸ਼ੱਕ ਨਾ ਭੰਗ ਕਰੋ, ਪਰ ਯਾਰ ਆਪਾਂ ਪੰਜਾਬ ਲਈ ਇਕੱਠੇ ਹੋ ਕੇ, ਸਿੱਖ ਕੌਮ ਦੀਆਂ ਮੰਗਾਂ ਲਈ ਇਕੱਠੇ ਹੋ ਕੇ, ਹੱਕਾਂ ਲਈ ਇਕੱਠੇ ਹੋ ਕੇ ਸੰਘਰਸ਼ ਤਾਂ ਕਰੀਏ, ਇੱਕ ਸਿਆਸਤ ਤਾਂ ਖੜੀ ਕਰੀਏ ਪੰਜਾਬ ਪੱਖੀ, ਜਿਹੜੀ ਪੰਜਾਬ ਨੂੰ ਔਰ ਕੌਮ ਨੂੰ ਸੇਧ ਦੇਵੇ, ਬਹੁਤ ਅੱਗੇ ਤੱਕ ਲੈ ਕੇ ਜਾਵੇ ਔਰ ਪੰਜਾਬ ਦੇ ਹੱਕਾਂ ਦੀ, ਕੌਮ ਦੇ ਹੱਕਾਂ ਦੀ ਗੱਲ ਕਰੇ। ਔਰ ਆਉਣ ਵਾਲੇ ਸਮੇਂ 'ਚ ਤੁਸੀਂ ਦੇਖੇਗੇ ਹੋ ਜਿਹੜੀ ਦੀਪ ਸਿੱਧੂ ਦੀ ਸੋਚ ਦੀ ਇੱਕ ਪੰਜਾਬ ਪੱਖੀ ਸਿਆਸਤ ਖੜੀ ਕਰਨ ਦੀ, ਉਹ ਪੰਜਾਬ ਦਾ ਨੌਜਵਾਨ ਜ਼ਰੂਰ ਕਰੂਗਾ। ਕਿਉਂਕਿ ਇੱਕ ਸਵਾਲ ਹੋਰ ਵੀ ਜਦੋਂ ਅਸੀਂ ਲੋਕਾਂ 'ਚ ਵਿਚਰਦੇ ਹਾਂ, ਤੁਹਾਡੀ ਵੀ ਜਥੇਬੰਦੀ ਵਾਰਸ ਪੰਜਾਬ ਦੀ ਆ, ਭਾਈ ਸਾਹਿਬ ਭਾਈ ਅਮਰਤਪਾਲ ਸਿੰਘ ਦੀ ਵੀ ਜਥੇਬੰਦੀ ਵਾਰਸ ਪੰਜਾਬ ਦੀ ਆ, ਲੋਕ ਅਕਸਰ ਹੀ ਇਹ ਸਵਾਲ ਸਾਨੂੰ ਕਰ ਦਿੰਦੇ ਨੇ ਉਲਟਾ ਕਿ ਭਾਈ ਅਸੀਂ ਲੋਕਾਂ ਨੂੰ ਚੁਣਿਆ, ਲੋਕਾਂ ਨੂੰ ਸਾਹਮਣੇ ਲਿਆਂਦਾ, ਅਸੀਂ ਉਹਨਾਂ ਦਾ ਸਾਥ ਦਿੱਤਾ, ਉਹ ਆਪਸ ਵਿੱਚ ਵੰਡੇ ਗਏ। ਹੁਣ ਤੁਹਾਡੇ ਉੱਪਰ ਵੀ ਇਹੀ ਸਵਾਲ ਨੇ ਜਿਹੜੇ ਕਈ ਲੋਕ ਖੜਾ ਕਰਦੇ ਨੇ। ਨਹੀਂ, ਹਲੇ ਤਾਂ ਸਾਨੂੰ ਕਿਹਨੇ ਚੁਣਿਆ ਜੀ, ਹਲੇ ਤਾਂ ਸੰਘਰਸ਼ 'ਚ ਸਾਰੇ, ਜਿੰਨੀਆਂ ਛੋਟੀਆਂ ਜਥੇਬੰਦੀਆਂ ਨੇ ਉਹ ਸਾਰੀਆਂ ਸੰਘਰਸ਼ ਕਰ ਰਹੀਆਂ ਨੇ, ਹਲੇ ਕਿਸੇ ਚੋਣ 'ਚ ਤਾਂ ਹਿੱਸਾ ਹੀ ਨਹੀਂ ਲਿਆ। ਮੈਂ ਤਾਂ ਲਗਾਤਾਰ ਜਿਹੜੀ ਦੀ ਗੱਲ ਨਹੀਂ ਕਰ ਰਹੇ, ਲੋਕ ਚਾਹੁੰਦੇ ਹੁੰਦੇ ਨਾ ਵੀ ਸਾਡਾ ਆਗੂ ਬਣ ਗਿਆ ਇਹ, ਜਿਵੇਂ ਹੁਣ ਤੁਸੀਂ ਕਹਿ ਰਹੇ ਹੋ ਕੌਮ ਦੀ ਗੱਲ ਕਰ ਰਹੇ ਹੋ, ਕਈ ਜਿਹੜੇ ਕੌਮ ਦੀ ਗੱਲ ਕਰਨ ਵਾਲੇ ਲੋਕ ਨੇ ਉਹ ਕਹਿੰਦੇ ਨੇ ਕਿ ਵੀ ਸਾਡਾ ਆਗੂ ਤਾਂ ਤਲਵਾੜਾ, ਭਾਈ ਤਲਵਾੜਾ ਹੈਗਾ, ਜਾਂ ਸਾਡਾ ਆਗੂ ਤਾਂ ਭਾਈ ਅਮਰਤਪਾਲ ਸਿੰਘ ਆ। ਆਪਸੀ ਮਤਭੇਦ ਕਾਫੀ ਇੱਕ ਹੱਦ ਤੱਕ ਵੱਧ ਜਾਂਦੇ ਨੇ ਕਿਸੇ ਨਾ ਕਿਸੇ ਜਾ ਕੇ। ਮੀਡੀਆ ਦੇ ਉੱਪਰ ਜਿਹੜੀਆਂ ਗੱਲਾਂ ਨੇ ਉਹ ਵੀ ਕਾਫੀ ਆ ਜਾਂਦੀਆਂ ਨੇ। ਇਹ ਗੱਲਾਂ ਮੀਡੀਆ ਦੇ ਉੱਪਰ ਕਰਨੀਆਂ ਚਾਹੀਦੀਆਂ ਜਾਂ ਨਹੀਂ ਕਰਨੀਆਂ ਚਾਹੀਦੀਆਂ, ਇਹ ਵੀ ਅਸੀਂ ਤੁਹਾਡੇ ਨਾਲ ਅੱਜ ਗੱਲਬਾਤ ਕਰ ਰਹੇ ਹਾਂ ਕਿਉਂਕਿ ਅਚਾਨਕ ਹੀ ਆਪਣੀ ਮੁਲਾਕਾਤ ਹੋਈ ਹੈ ਇੱਕ। ਦੇਖੋ, ਕੋਈ ਮਤਭੇਦ ਨਹੀਂ ਜੀ ਕਿਸੇ ਨਾਲ, ਪੰਜਾਬ ਦੀਆਂ ਮੰਗਾਂ ਨੂੰ ਸਮਰਪਿਤ ਹੈ, ਸਾਰੇ ਸਿੱਖ ਕੌਮ ਨੂੰ ਸਮਰਪਿਤ ਹੈ, ਕੋਈ ਕਿਸੇ ਨਾਲ ਮਤਭੇਦ ਨਹੀਂ, ਚਾਹੇ ਕੋਈ ਵੀ ਹੈ, ਕਿਸੇ ਨਾਲ ਕੋਈ ਮਤਭੇਦ ਨਹੀਂ, ਸਾਰਿਆਂ ਨੂੰ ਨਾਲ ਲੈ ਕੇ ਚੱਲਣ ਨੂੰ ਤਿਆਰ ਹੈ। ਤੇ ਸਿੰਘ ਸਾਹਿਬ ਭਾਈ ਜਗਤਾਰ ਸਿੰਘ ਹਵਾਰੇ ਦਾ ਜੋ ਆਦੇਸ਼ ਹੈ ਉਹਦੇ ਤੇ ਕੰਮ ਕਰਾਂਗੇ ਸਾਰੇ। ਆ ਤਾਂ ਹੁਣ ਯਾਰ ਜਿਹੜਾ ਮੋਰਚਾ ਹੈ ਇਹ ਤਾਂ ਸਾਰੇ ਪੰਜਾਬ ਦਾ ਹੈ, ਹਰੇਕ ਬੰਦਾ ਬੰਦੀ ਸਿੰਘਾਂ ਦੀ ਗੱਲ ਕਰਦਾ, ਹਰੇਕ ਬੰਦਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਬੇਅਦਬੀਆਂ ਦੀ ਜਿਹੜੀ ਹੋਈ ਆ ਉਹਦੇ ਇਨਸਾਫ ਦੀ ਮੰਗ ਕਰਦਾ, ਹਰੇਕ ਬੰਦਾ ਇਹ ਕਹਿੰਦਾ ਵੀ ਜਿਹੜੇ ਬੰਦਿਆਂ ਨੇ ਉੱਥੇ ਗੋਲੀ ਚਲਾ ਕੇ ਬੰਦੇ ਮਾਰੇ ਨੇ, ਸਾਡੇ ਬੰਦੇ ਸ਼ਹੀਦ ਕੀਤੇ ਨੇ, ਤੇ ਉਹ ਸਾਰਿਆਂ ਨੂੰ ਇਨਸਾਫ ਮਿਲਣਾ ਚਾਹੀਦਾ। ਹੁਣ ਇਸ ਮਸਲੇ ਤੇ ਇਕੱਠੇ ਹੋਣਾ ਚਾਹੀਦਾ ਸਾਰੀ ਕੌਮ ਨੂੰ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਤੁਹਾਡੇ ਮਾਧਿਅਮ ਰਾਹੀਂ ਕਿ ਸਾਰੇ ਪੰਜਾਬ ਦੇ, ਸਾਰੇ ਪੰਜਾਬ ਨੂੰ ਜਿਹੜੇ ਸਮਰਪਿਤ ਨੇ ਹੋਰਾਂ ਕਮਿਊਨਿਟੀਆਂ 'ਚੋਂ, ਉਹ ਸਾਰੇ ਉਰੇ ਆਉਣ, ਆਪਾਂ ਪੰਜਾਬ ਲਈ, ਸਿੱਖ ਕੌਮ ਲਈ ਇਕੱਠੇ ਹੋ ਕੇ ਸੰਘਰਸ਼ ਵਿੱਢੀਏ। ਔਰ ਸਾਰੇ ਇੱਕ, ਜਿੰਨਾ ਚਿਰ ਇੱਕ ਕੇਸਰੀ ਨਿਸ਼ਾਨ ਸਾਹਿਬ ਥੱਲੇ ਇਕੱਠੇ ਨਹੀਂ ਨਾ ਹੁੰਦੇ, ਬਣਨਾ ਕੁਛ ਨਹੀਂ। ਬੰਦੀ ਸਿੰਘਾਂ ਦੀ ਗੱਲ ਕਰੀਏ, ਬੰਦੀ ਸਿੰਘਾਂ ਦੀ ਗੱਲ ਤਾਂ ਸੁਖਬੀਰ ਬਾਦਲ ਵੀ ਕਰਕੇ ਆਏ ਨੇ, ਉਹ ਵੀ ਕਹਿੰਦੇ ਨੇ, ਗਾ ਕੇ ਕਿਹਾ ਉਹਨਾਂ ਨੇ ਕਿ ਬੰਦੀ ਸਿੰਘਾਂ ਦੀ ਰਿਹਾਈ ਦੇ ਦਿਓ। ਯਾਰ ਕਿਹਦੀ ਗੱਲ ਕਰਦੇ ਹੋ ਤੁਸੀਂ, ਉਹਦਾ ਹਾਸੀ ਆਉਂਦੀ ਆ ਉਹਦਾ ਨਾਂ ਲਏ ਤੇ। ਤਾਂ ਜਦੋਂ ਪਾਵਰ 'ਚ ਦੀ, ਜਦ ਤਾਂ ਭਾਈ ਜਗਤਾਰ ਸਿੰਘ ਹਵਾਰੇ ਨੂੰ ਉਹ ਅੱਤਵਾਦੀ ਦੱਸਦਾ ਹੁੰਦਾ ਸੀ, ਉਹਨਾਂ ਤੋਂ ਕੀ ਆਸ ਰੱਖ ਸਕਦੇ ਆ? ਉਹ ਤਾਂ ਸੱਤਾ ਦੇ ਭੁੱਖੇ ਨੇ ਲੋਕ, ਕੁਰਸੀ ਦੇ ਭੁੱਖੇ ਨੇ, ਭ੍ਰਿਸ਼ਟ ਪਰਿਵਾਰ ਹੈ ਪੰਜਾਬ ਦਾ ਸਭ ਤੋਂ। ਇਹਨਾਂ ਦੀ ਤਾਂ ਉਰੇ ਨਾ ਮੋਰਚਿਆਂ 'ਚ ਇਹੋ ਜਿਹੇ ਵਿਅਕਤੀਆਂ ਦੀ ਤਾਂ ਗੱਲ ਨਾ ਕਰਿਆ ਕਰੋ। ਇਹਨਾਂ ਨੇ ਤਾਂ ਜਿਹੜੀ ਅਕਾਲੀ ਦਲ ਦੀ ਛਵੀ ਤੀ ਨਾ, ਪੰਥਕ ਪਾਰਟੀ ਦੀ, ਪੰਜਾਬ ਨੂੰ ਸਮਰਪਿਤ ਤੀ, ਉਹ ਵੀ ਬਦਨਾਮ ਕਰਕੇ ਧਰਤੀ ਯਾਰ ਬਾਦਲ ਪਰਿਵਾਰ ਨੇ। ਡਿੰਪੇ ਨੇ ਵੀ ਗੱਲ ਕਰੀ ਹੈ, ਕਹਿੰਦੇ ਕਿ ਜਿਹੜੇ ਬੰਦੀ ਸਿੰਘ ਨੇ ਉਹਨਾਂ ਨੂੰ ਰਿਹਾ ਕਰਨਾ ਚਾਹੀਦਾ ਹੈਗਾ। ਸੰਸਦ ਦੇ ਵਿੱਚ ਉਹਨਾਂ ਨੇ ਵੀ ਇੱਕ ਮੁੱਦਾ ਚੁੱਕਿਆ ਸੀਗਾ, ਡਿੰਪੇ ਨੇ, ਜਿਹੜਾ MP ਡਿੰਪਾ ਹੈਗਾ। ਹਾਂਜੀ, ਚੰਗੀ ਗੱਲ ਹੈ ਜੀ, ਜਿਹੜਾ ਬੰਦੀ ਸਿੰਘਾਂ ਦੀ ਪੰਜਾਬ ਦੇ ਪੱਖ ਦੀ ਗੱਲ ਕਰਦਾ, ਉਹ ਚਾਹੇ ਕੋਈ ਹੈ, ਉਹਦਾ ਸਮਰਥਨ ਕਰਾਂਗੇ ਜੀ ਪੂਰਾ। ਬਾਦਲ ਕੇ ਵੀ ਹੈ, ਬਾਦਲ ਕਿਆ, ਮੈਂ ਇਹੀ ਗੱਲ ਕਹਿ ਰਿਹਾ ਨਾ ਵੀ ਬਾਦਲ ਕਿਆ ਨੇ ਵੀ ਮੁੱਦਾ ਚੁੱਕਿਆ ਸੀ, ਬਾਦਲ ਕੇ ਵੀ ਕਹਿੰਦੇ ਸੀ, ਕਹਿੰਦੇ ਬੰਦੀ ਸਿੰਘ ਰਿਹਾ ਹੋਣੇ ਚਾਹੀਦੇ। ਦੇਖੋ, ਬਾਦਲ ਕਿਆ ਨਾ ਨਾਰਾਜ਼ਗੀ ਇਹ ਹੈ ਕੌਮ ਨੂੰ ਕਿ ਜਦ ਪਾਵਰ 'ਚ ਜੀ ਦੀ ਜਦ ਕਾਤੇ ਨਹੀਂ ਛਡਾਏ ਬੰਦੀ ਸਿੰਘ ਬਈ, ਕਿਉਂਕਿ ਕਾਂਗਰਸ ਵੀ ਪਾਵਰ 'ਚ ਰਹੀ ਆ, ਕਾਂਗਰਸ ਵੀ ਪਾਵਰ 'ਚ ਰਹੀ ਆ। ਜਿਹੜਾ ਹਰਦੀਪ ਸਿੰਘ ਡਿੰਪਾ ਹੈਗਾ ਉਹ ਕਾਂਗਰਸ ਦਾ ਬੰਦਾ ਹੈਗਾ, ਕਾਂਗਰਸ ਵੀ ਪਾਵਰ 'ਚ ਰਹੀ। ਕਾਂਗਰਸ ਤੋਂ ਤਾਂ ਆਪਾਂ ਆਸ ਕੀ ਕਰਨੀ ਸੀ, ਪਰ ਜੇ ਤੁਸੀਂ ਉਹ ਜਾਣਦੇ ਹੋ, ਮੈਂ ਤਾਂ ਉਹ ਬੰਦੇ ਨੂੰ ਜਾਣਦਾ ਨਹੀਂ ਵੀ ਕੌਣ ਹੈ, ਹਨਾ, ਕਿਉਂਕਿ ਮੈਂ ਤਾਂ ਉਹਨੂੰ ਬੰਦੇ ਨੂੰ ਜਾਣਦਾ ਨਹੀਂ ਵੀ ਕੌਣ ਹੈ। ਪਰ ਇਹ ਆ ਵੀ ਜੇ ਕੋਈ ਪੰਜਾਬ ਦੀ ਬੰਦੀ ਸਿੰਘਾਂ ਦੀ ਗੱਲ ਕਰਦਾ, ਉਹਦਾ ਸਮਰਥਨ ਕਰਦੇ ਆ, ਉਹਦੀ ਜ਼ਮੀਰ ਜਾਗਦੀ ਹੈ, ਤਾਂ ਮਤਲਬ ਇਹ ਕੋਈ ਜ਼ਰੂਰੀ ਥੋੜ੍ਹਾ ਹੈ ਕਿ ਕਾਂਗਰਸ 'ਚ ਸਾਰੇ ਮਾੜੇ ਨੇ ਜਾਂ ਅਕਾਲੀ ਦਲ 'ਚ ਸਾਰੇ ਮਾੜੇ ਨੇ। ਸਾਰੀਆਂ ਪੋਲੀਟੀਕਲ ਪਾਰਟੀਆਂ 'ਚ ਸਾਰੇ ਨਹੀਂ ਮਾੜੇ ਹੁੰਦੇ। ਇਸ ਕਰਕੇ ਜਿਹੜਾ ਪੰਜਾਬ ਦੇ ਪੱਖੀ ਗੱਲ ਕਰਦਾ ਉਹਦਾ ਧੰਨਵਾਦ ਹੈ ਜੀ, ਉਹ ਚਾਹੇ ਕੋਈ ਕਰੇ ਜੀ। ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਇਸ ਵਕਤ ਭਾਈ ਪਲਵਿੰਦਰ ਸਿੰਘ ਤਲਵਾੜਾ ਮੌਜੂਦ ਸਨ, ਤਾਂ ਅਸੀਂ ਉਹਨਾਂ ਦੇ ਨਾਲ ਮੁਲਾਕਾਤ ਕਰੀ ਆ। ਇਸੇ ਤਰ੍ਹਾਂ ਜਿਹੜੀਆਂ ਮੁਲਾਕਾਤਾਂ ਨੇ ਉਹ ਅਸੀਂ ਕਰਾਂਗੇ। ਅੱਜ ਅਸੀਂ ਮੋਹਾਲੀ ਚੰਡੀਗੜ੍ਹ ਬਾਰਡਰ ਤੇ ਪਹੁੰਚੇ ਹਾਂ ਕਿਉਂਕਿ ਇੱਕ ਖਾਸ ਜਿਹੜਾ ਕਿ ਮੋਰਚਾ ਲੱਗਿਆ, ਉਸ ਮੋਰਚੇ ਦੇ ਵਿੱਚ ਅਸੀਂ ਗੱਲ ਕਰ ਰਹੇ ਹਾਂ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ TV ਦੇ ਨਾਲ। ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ, ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਮੋਰਚੇ 'ਚੋਂ ਚੱਲ ਕੇ ਕੋਈ ਵੀ ਬੰਦਾ ਗੱਲਬਾਤ ਕਰਨ ਲਈ ਸਰਕਾਰ ਨਾਲ ਨਹੀਂ ਜਾਊਗਾ, ਸਰਕਾਰ ਇੱਥੇ ਆਊਗੀ। ਕੋਈ ਵੀ ਜਿਹੜੀ ਗੱਲਬਾਤ ਆ ਉਹ ਬੰਦ ਕਮਰਿਆਂ 'ਚ ਨਹੀਂ ਕੀਤੀ ਜਾਊਗੀ। ਇਹ
ਸਿੰਘ ਸਾਹਿਬ ਭਾਈ ਜਗਤਾਰ ਸਿੰਘ ਹਵਾਰੇ ਨੇ ਹਦਾਇਤ ਕਰਤੀ ਹੈ। ਜਦੋਂ ਲੋਕ ਆਉਂਦੇ ਨੇ ਤਾਂ ਉਦੋਂ ਫਿਰ ਮਤਭੇਦ ਨੇ ਜਿਹੜੇ ਉਹ ਸ਼ੁਰੂ ਹੋ ਜਾਂਦੇ ਨੇ ਸਟੇਜਾਂ ਦੇ ਉੱਪਰੋਂ, ਕਾਮਰੇਡ ਵਰਸਸ ਸਿੱਖ, ਸਿੱਖ ਵਰਸਸ ਕਾਮਰੇਡ। ਫਿਰ ਆਗੂ ਨੇ ਜਿਹੜੇ ਉਹ ਇੱਕ ਸਾਈਡ ਤੇ ਹੋ ਕੇ ਖੜ ਜਾਂਦੇ ਨੇ, ਆਮ ਲੋਕ ਹੁੰਦੇ ਨੇ ਉਹ ਇੱਕ ਸਾਈਡ ਤੇ ਹੋ ਕੇ ਖੜਦੇ ਨੇ। ਅਜਿਹਾ ਕਿਉਂ ਹੁੰਦਾ? ਦਿੱਲੀ ਦੇ ਵਿੱਚ ਕਾਫੀ ਇਹ ਜਿਹੜੇ ਮਤਭੇਦ ਸੀ ਉਹ ਚੱਲਦੇ ਰਹੇ ਨੇ। ਜਿਹੜੇ ਉਹਦੇ ਪ੍ਰਬੰਧਕ ਨੇ, ਅਸੀਂ ਸਾਰੇ ਇਸ ਗੱਲ ਨੂੰ ਰੋਕਾਂਗੇ, ਕੋਈ ਐਸੀ ਗੱਲ ਨਹੀਂ। ਕਿਸੇ ਨਾਲ ਜਾਤ ਦੀ, ਕਿਸੇ ਨਾਲ ਧੱਕਾ ਥੋੜ੍ਹਾ ਹੋਊਗਾ ਯਾਰ, ਕਿਸੇ ਦੀ ਬੇਇੱਜ਼ਤੀ ਕਰਨ ਵਾਸਤੇ ਮੋਰਚਾ ਥੋੜ੍ਹਾ ਲਾਇਆ। ਸਮੇਂ ਬਾਅਦ ਫਿਰ ਇਕੱਠੇ ਹੋਏ ਆ ਸਾਰੇ ਲੋਕ, ਕਾਫੀ ਲੋਕਾਂ ਦੇ ਨਾਲ ਗੱਲਬਾਤ ਹੋਈ ਹੋਣੀ ਆ। ਗੱਲਬਾਤ ਇਦਾਂ ਦੀ ਹੋਈ ਹੈ ਕਿਸੇ ਨਾਲ ਮਿਲ ਕੇ, ਜਾਂ ਕਿਸੇ ਨੇ ਤੁਹਾਡੇ ਨਾਲ ਪਰਸਨਲੀ ਗੱਲ ਕਰੀ ਹੋਵੇ ਕਿ ਭਾਈ ਸਰਕਾਰ ਆ ਜਿਹੜੀ ਉਹ ਗਲਤ ਚੁਣੀ ਗਈ ਹੈ? ਜਿਹੜੀ ਸਰਕਾਰ ਹੈ, ਇਹ ਜਿਹੜੇ ਬਣੇ ਨੇ ਸਰਕਾਰ 'ਚ ਭਗਵੰਤ ਮਾਨ ਹੋਣੀ, ਇਹਨਾਂ ਦੀ ਪੰਜਾਬ ਨੂੰ ਕੋਈ ਦੇਣ ਥੋੜੋ ਹੈ। ਜਿਹੜੀਆਂ ਪੰਜਾਬ ਦੀਆਂ ਪੋਲੀਟੀਕਲ ਪਾਰਟੀਆਂ ਸੀਗੀਆਂ, ਸ਼੍ਰੋਮਣੀ ਅਕਾਲੀ ਦਲ ਔਰ ਕਾਂਗਰਸ, ਉਹਨਾਂ ਤੋਂ ਲੋਕ ਦੁਖੀ ਹੋ ਇੰਨੇ ਸੀ, ਉਹਨਾਂ ਤੋਂ ਦੁਖੀ ਹੋ ਕੇ ਇਹਨਾਂ ਨੂੰ ਚੁਣ ਲਿਆ। ਪਹਿਲਾਂ ਤਾਂ ਇਹਨਾਂ ਦੇ ਜਿਹੜੇ ਆਪੇ ਝਾੜੂ ਪਿੰਡਾਂ 'ਚ ਚੱਕੀ ਫਿਰਦੇ ਦੀ ਬਗੈਰ ਮਤਲਬਲੇ ਡੰਡੇ ਪਾ ਕੇ ਵਿੱਚ, ਉਹਨਾਂ ਨੇ ਸਭ ਨੇ ਡੰਡੇ ਕੱਢ ਕੇ ਝਾੜੂ ਸਿੱਟਤੇ, ਉਹ ਆਪਣੇ ਕੰਮਾਂ ਕਾਰਾਂ 'ਚ ਹੋ ਗਏ। ਸਰਕਾਰਾਂ ਨੇ, ਤਿੰਨ ਪਾਰਟੀਆਂ ਨੇ ਪੰਜਾਬ ਦੇ ਵਿੱਚ, ਮੇਨ ਤਿੰਨ ਪਾਰਟੀਆਂ ਨੇ, ਆਮ ਆਦਮੀ ਪਾਰਟੀ, ਅਕਾਲੀ ਦਲ ਤੇ ਕਾਂਗਰਸ। ਇਹ ਤਿੰਨ ਪਾਰਟੀਆਂ ਨੂੰ ਲੋਕਾਂ ਨੇ ਦੇਖ ਲਿਆ, ਲੋਕ ਅੱਕ ਚੁੱਕੇ ਨੇ ਤਿੰਨਾਂ ਪਾਰਟੀਆਂ ਤੋਂ, ਤੁਸੀਂ ਕਹਿ ਰਹੇ ਹੋ। ਪਰ ਫਿਰ ਲੋਕ ਚੁਣਨ ਕਿਹਨੂੰ? ਇਹ ਵੀ ਤਾਂ ਇੱਕ ਸਵਾਲ ਖੜਾ ਹੁੰਦਾ ਨਾ ਨਾਲ ਦੀ ਨਾਲ, ਵੀ ਲੋਕ ਅਸੀਂ ਕੀ ਕਰੀਏ? ਲੋਕਾਂ ਦੇ ਕੋਲ ਇਹ ਸਵਾਲ ਰਹਿ ਜਾਂਦਾ ਕਿ ਅਸੀਂ ਕੀ ਕਰੀਏ। ਬੰਦੀ ਸਿੰਘਾਂ ਦੀ ਗੱਲ ਤਾਂ ਸੁਖਬੀਰ ਬਾਦਲ ਵੀ ਕਰਕੇ ਆਏ ਨੇ, ਉਹ ਵੀ ਕਹਿੰਦੇ ਨੇ, ਗਾ ਕੇ ਕਿਹਾ ਉਹਨਾਂ ਨੇ ਕਿ ਬੰਦੀ ਸਿੰਘਾਂ ਦੀ ਰਿਹਾਈ ਦੇ ਦਿਓ। ਯਾਰ ਕਿਹਦੀ ਗੱਲ ਕਰਦੇ ਹੋ ਤੁਸੀਂ? ਉਹਦਾ ਹਾਸੀ ਆਉਂਦੀ ਹੈ ਉਹਦਾ ਨਾਂ ਲਏ ਤੇ ਤਾਂ। ਸੋ ਅਸੀਂ ਅੱਜ ਫੇਰ ਇੱਥੇ ਪਹੁੰਚਾਂਗੇ ਮੋਹਾਲੀ ਦੇ ਵਿੱਚ, ਤਾਂ ਸਾਡੇ ਨਾਲ ਅੱਜ ਪਲਵਿੰਦਰ ਸਿੰਘ ਤਲਵਾੜਾ ਜੀ ਮੌਜੂਦ ਰਹਿਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਮੋਰਚੇ ਦੀ ਗੱਲ ਕਰਾਂਗੇ। ਅੱਜ ਫੇਰ ਇੱਕ ਮੋਰਚਾ ਲਗਾਇਆ ਗਾ, ਤਾਂ ਇਸ ਮੋਰਚੇ ਨੂੰ ਕਿਵੇਂ ਦੇਖਦੇ ਹੋ? ਕਿੱਥੇ ਜੇ ਪਹੁੰਚਿਆ ਮੋਰਚਾ? ਕਿੰਨੀ ਕੁ ਗੱਲਬਾਤ ਆ ਜਿਹੜੀ ਉਹ ਸਰਕਾਰ ਦੇ ਨਾਲ ਹੋਈ ਆ, ਤੇ ਕਿੰਨੀ ਕੁ ਗੱਲਬਾਤ ਆ ਜਿਹੜੀ ਉਹ ਲੋਕਾਂ ਦੇ ਨਾਲ ਹੋਈ ਆ? ਦੇਖੋ, ਹਾਲੇ ਤਾਂ ਤੀਜਾ ਦਿਨ ਹੈ ਮੋਰਚੇ ਦਾ, ਹਨਾ। ਇਹ ਲੰਬੀ ਲੜਾਈ ਹੈ ਤੇ ਕਿੰਨਾ ਸਮਾਂ ਲੱਗਦਾ ਇਹਦੇ ਵਾਸਤੇ ਤਾਂ ਸਰਕਾਰ ਨੇ ਦੇਖਣਾ ਹੈ। ਤੇ ਇਹ ਹੈ ਵੀ ਤੁਹਾਡੇ ਇੱਕ ਮਾਧਿਅਮ ਰਾਹੀਂ ਮੈਂ ਬੇਨਤੀ ਕਰਨੀ ਚਾਹੁੰਦਾ ਸਾਰੀ ਸਿੱਖ ਸੰਗਤ ਨੂੰ, ਰਾਗੀ ਢਾਡੀ ਨੇ ਜਿਹੜੇ ਆਪਣੇ, ਉਹਨਾਂ ਨੂੰ, ਕੀਰਤਨੀਏ ਨੇ ਉਹਨਾਂ ਨੂੰ, ਸੰਤ ਸਮਾਜ ਹੈ ਉਹਨਾਂ ਨੂੰ, ਤੇ ਜਿਹੜੇ ਆਪਣੇ ਕਵੀਸ਼ਰ ਨੇ ਉਹਨਾਂ ਨੂੰ, ਗੁਰਦੁਆਰਾ ਕਮੇਟੀਆਂ ਨੂੰ, ਪੰਚਾਇਤਾਂ ਨੂੰ, ਸਾਰੀ ਸਿੱਖ ਸੰਗਤ ਨੂੰ, ਕਿ ਸਾਰੀਆਂ ਪੋਲੀਟੀਕਲ ਪਾਰਟੀਆਂ ਨੇ ਜਿਹੜੀਆਂ, ਸਾਰੀਆਂ ਛੋਟੀਆਂ ਜਥੇਬੰਦੀਆਂ ਨੇ ਜਿਹੜੀਆਂ ਸਿੱਖਾਂ ਦੀਆਂ, ਉਹਨਾਂ ਨੂੰ, ਜਿਹੜਾ ਗੈਰ ਸਿੱਖ ਵੀ ਇੱਥੋਂ ਦੇ, ਕੱਲ੍ਹ ਅਸੀਂ ਦੇਖਿਆ ਕਿ ਹਿੰਦੂ ਭਾਈਚਾਰਾ ਬਹੁਤ ਵੱਡੀ ਗਿਣਤੀ 'ਚ ਆਇਆ ਕੱਲ੍ਹ ਸ਼ਾਮ ਨੂੰ, ਤੇ ਉਹਨਾਂ ਨੇ ਵੀ ਇਸ ਮੋਰਚੇ ਦਾ ਸਮਰਥਨ ਕੀਤਾ। ਪਰ ਹੁਣ ਇਹ ਹੈ ਵੀ ਜਿਵੇਂ ਆਪਾਂ ਕਿਸਾਨੀ ਦਾ ਮੋਰਚਾ ਸਾਰਿਆਂ ਨੇ ਇਕੱਠੇ ਹੋ ਕੇ ਲੜਿਆ ਸੀ, ਪਹਿਲਾਂ ਤਾਂ ਇਹਦੇ ਵਿੱਚ ਆਪਾਂ ਸ਼ਮੂਲੀਅਤ ਹੈ ਜਿਹੜੀ ਉਹ ਵੱਧ ਕਰੀਏ, ਸਾਰੀ ਸਿੱਖ ਸੰਗਤ ਜੇ ਸ਼ਮੂਲੀਅਤ ਕਰੇ, ਖਾਸ ਕਰਕੇ ਨੌਜਵਾਨੀ ਨੂੰ ਬੇਨਤੀ ਕਰਦੇ ਆ ਕਿ ਤੁਸੀਂ ਆਓ, ਆ ਕੇ ਆਪਾਂ ਮੋਰਚਾ, ਸਾਰੇ ਪੰਥ ਦਾ ਸਾਂਝਾ ਮੋਰਚਾ ਹੈ, ਕੌਮ ਦਾ ਸਾਂਝਾ ਮੋਰਚਾ, ਔਰ ਬੜੀ ਪਾਰਦਰਸ਼ਤਾ ਨਾਲ ਇਹ ਮੋਰਚਾ ਚੱਲੂਗਾ। ਜਿਵੇਂ ਸਿੰਘ ਸਾਹਿਬ ਭਾਈ ਜਗਤਾਰ ਸਿੰਘ ਹਵਾਰੇ ਨੇ ਕਿਹਾ, ਮੋਰਚੇ 'ਚੋਂ ਚੱਲ ਕੇ ਕੋਈ ਵੀ ਬੰਦਾ ਗੱਲਬਾਤ ਕਰਨ ਲਈ ਸਰਕਾਰ ਨਾਲ ਨਹੀਂ ਜਾਊਗਾ, ਸਰਕਾਰ ਇੱਥੇ ਆਊਗੀ। ਕੋਈ ਵੀ ਜਿਹੜੀ ਗੱਲਬਾਤ ਆ ਉਹ ਬੰਦ ਕਮਰਿਆਂ 'ਚ ਨਹੀਂ ਕੀਤੀ ਜਾਊਗੀ। ਇਹ ਸਿੰਘ ਸਾਹਿਬ ਭਾਈ ਜਗਤਾਰ ਸਿੰਘ ਹਵਾਰੇ ਨੇ ਹਦਾਇਤ ਕਰਤੀ ਹੈ। ਤੁਸੀਂ ਗੱਲ ਕਰ ਰਹੇ ਹੋ ਕਿ ਸਿੰਘ ਸਾਹਿਬ ਦੀ ਹਦਾਇਤ ਹੋਈ ਆ, ਕੋਈ ਵੀ ਗੱਲ ਬੰਦ ਕਮਰਿਆਂ 'ਚ ਨਹੀਂ ਹੋਊਗੀ। ਤੁਸੀਂ ਅਪੀਲ ਕਰ ਰਹੇ ਹੋ ਲੋਕਾਂ ਨੂੰ ਕਿ ਜਿਵੇਂ ਕਿਸਾਨੀ ਅੰਦੋਲਨ ਦਾ ਮੋਰਚਾ ਚੱਲਿਆ, ਲੋਕ ਇੱਥੇ ਪਹੁੰਚਣ। ਜਦੋਂ ਲੋਕ ਆਉਂਦੇ ਨੇ ਤਾਂ ਉਦੋਂ ਫਿਰ ਮਤਭੇਦ ਨੇ ਜਿਹੜੇ ਉਹ ਸ਼ੁਰੂ ਹੋ ਜਾਂਦੇ ਨੇ ਸਟੇਜਾਂ ਦੇ ਉੱਪਰੋਂ, ਕਾਮਰੇਡ ਵਰਸਸ ਸਿੱਖ, ਸਿੱਖ ਵਰਸਸ ਕਾਮਰੇਡ। ਫਿਰ ਆਗੂ ਨੇ ਜਿਹੜੇ ਉਹ ਇੱਕ ਸਾਈਡ ਤੇ ਹੋ ਕੇ ਖੜ ਜਾਂਦੇ ਨੇ, ਆਮ ਲੋਕ ਹੁੰਦੇ ਨੇ ਉਹ ਇੱਕ ਸਾਈਡ ਤੇ ਹੋ ਕੇ ਖੜਦੇ ਨੇ। ਅਜਿਹਾ ਕਿਉਂ ਹੁੰਦਾ? ਦਿੱਲੀ ਦੇ ਵਿੱਚ ਕਾਫੀ ਇਹ ਜਿਹੜੇ ਮਤਭੇਦ ਸੀ ਉਹ ਚੱਲਦੇ ਰਹੇ ਨੇ। ਨਹੀਂ, ਉਰੇ ਕੋਈ ਐਸੀ ਗੱਲ ਨਹੀਂ ਹੈਗੀ। ਕੱਲ੍ਹ ਦੇਖੋ ਪ੍ਰੋਫੈਸਰ ਮਨਜੀਤ ਸਿੰਘ ਆ ਜਿਹੜਾ, ਉਹ ਬੋਲ ਕੇ ਗਿਆ, ਕਿਸੇ ਨੇ ਵਿਰੋਧਤਾ ਨਹੀਂ ਕੀਤੀ। ਹੁਣ ਤਾਂ ਇੱਕ ਵੱਡਾ ਮੋਰਚਾ ਹੈ, ਆਰ ਪਾਰ ਦੀ ਲੜਾਈ ਵਾਲਾ ਹੈ। ਜਿਹੜੀਆਂ 4 ਮੰਗਾਂ ਨੇ, ਵੱਡੀਆਂ ਮੰਗਾਂ ਪੰਜਾਬ ਦੀਆਂ, ਉਹ ਮਨਾਉਣ ਵਾਸਤੇ ਹੈ। ਔਰ ਉਹ ਜਿਹੜਾ ਵੀ ਸਿੱਖ ਸੁਹਿਰਦ ਹੈ, ਚਾਹੇ ਗੈਰ ਸਿੱਖ ਵੀ ਹੈ, ਜਿਹੜਾ ਸਮਝਦਾ ਇਹ ਗੱਲ ਵੀ ਇਹ ਜਿਹੜੀਆਂ ਮੰਗਾਂ ਨੇ ਬਿਲਕੁਲ ਜਾਇਜ਼ ਨੇ, ਉਹਨਾਂ ਨੂੰ ਆਉਣਾ ਚਾਹੀਦਾ। ਤੇ ਉਰੇ ਜੇ ਕੋਈ ਐਸੀ ਗੱਲ ਹੋਊਗੀ ਤਾਂ ਜਿਹੜੇ ਉਰੇ ਪ੍ਰਬੰਧਕ ਨੇ, ਅਸੀਂ ਸਾਰੇ ਇਸ ਗੱਲ ਨੂੰ ਰੋਕਾਂਗੇ, ਕੋਈ ਐਸੀ ਗੱਲ ਨਹੀਂ। ਕਿਸੇ ਨਾਲ ਜਾਤ ਦੀ, ਕਿਸੇ ਨਾਲ ਧੱਕਾ ਥੋੜ੍ਹਾ ਹੋਊਗਾ ਯਾਰ, ਕਿਸੇ ਦੀ ਬੇਇੱਜ਼ਤੀ ਕਰਨ ਵਾਸਤੇ ਮੋਰਚਾ ਥੋੜ੍ਹਾ ਲਾਇਆ। ਮੋਰਚਾ ਤਾਂ ਇੰਡੀਅਨ ਸਟੇਟ ਦੇ ਖਿਲਾਫ ਹੈ, ਨਾ ਕਿ ਇੱਕ ਦੂਏ ਦੇ
ਆਪਸ ਵਿੱਚ ਇੱਕ ਦੂਏ ਤੇ ਚਿੱਕੜ ਉਛਾਲਣ ਲਈ ਨਹੀਂ ਇਹ ਹੈਗਾ ਮੋਰਚਾ, ਨਾ ਇੱਥੇ ਕਿਸੇ ਨੂੰ ਉਛਾਲਣ ਦਿੱਤਾ ਜਾਵੇ। ਤਾਂ ਕਰਕੇ ਸਵਾਲ ਕਰਿਆ ਤੁਹਾਡੇ ਨਾਲ, ਦਿੱਲੀ ਮੋਰਚੇ ਦੇ ਵਿੱਚ ਕਾਫੀ ਇੱਕ ਦੂਜੇ ਦੇ ਉੱਪਰ ਚਿੱਕੜ ਉਛਾਲਿਆ ਗਿਆ। ਜਦੋਂ ਮੋਰਚੇ ਲੰਮਾ ਸਮਾਂ ਜਾਂ ਵੱਡੇ ਹੋ ਜਾਂਦੇ ਨੇ ਉਦੋਂ ਆਗੂਆਂ ਨੂੰ ਇਹ ਲੱਗਣ ਲੱਗ ਜਾਂਦਾ ਕਿ ਸਾਡੇ ਤੋਂ ਬਿਨਾਂ ਦੇ ਮੋਰਚੇ ਚੱਲੇ ਹੀ ਨਹੀਂ ਹੈਗੇ, ਨਾ ਹੀ ਚੱਲਣ। ਉਹਦਾ ਕਾਰਨ ਇਹ ਸੀ ਜੀ, ਜਿਹੜੀਆਂ ਕਿਸਾਨ ਜਥੇਬੰਦੀਆਂ ਦੇ ਆਗੂ ਸੀ ਉਹ ਪੋਲੀਟਿਕਸ ਕੱਢਣੀ ਚਾਹੁੰਦੇ ਸੀ, ਤੇ ਫਿਰ ਉਹਨਾਂ ਦਾ ਹਸ਼ਰ ਕੀ ਹੋਇਆ ਉਹ ਆਪਾਂ ਦੇਖ ਹੀ ਲਿਆ ਸਾਰਾ ਕੁਝ, ਹੈ ਨਾ। ਜਿਹੜਾ ਵੀ ਵਿਅਕਤੀ ਪੰਥਕ ਮੋਰਚਿਆਂ 'ਚੋਂ ਜਾਂ ਵੱਡੇ ਮੋਰਚਿਆਂ 'ਚੋਂ, ਪੰਜਾਬ ਦੇ ਮੋਰਚਿਆਂ 'ਚੋਂ ਸਿਆਸਤ ਕੱਢਣ ਦੀ ਕੋਸ਼ਿਸ਼ ਕਰਦਾ ਨਿੱਜ ਦੀ, ਫਿਰ ਉਹ ਉਹੀ ਹਾਲ ਹੁੰਦਾ ਜਿਹੜਾ ਰਾਜੇ ਵਾਲਾ ਉਹਨਾਂ ਦਾ ਹੋਇਆ। ਪਰ ਫਿਰ ਵੀ ਵੱਡੇ ਪੰਥਕ ਹਿੱਤਾਂ ਲਈ ਆਪਾਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਤੁਸੀਂ ਉਰੇ ਆਓ, ਚਾਹੇ ਕੋਈ ਵੀ ਹੈ ਪੰਜਾਬ ਪੱਖੀ, ਕਿ ਆਪਾਂ ਜਿਹੜਾ ਬਿਗਲ ਵਜਾਇਆ ਸੰਘਰਸ਼ ਦਾ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਭਾਈ ਜਗਤਾਰ ਸਿੰਘ ਹਵਾਰਾ ਦੇ ਦਿਸ਼ਾ ਨਿਰਦੇਸ਼ਾਂ ਤੇ ਹਾਲੇ ਤੱਕ ਇਹ ਸੰਗਤ ਚਲਾ ਰਹੀ ਹੈ ਮੋਰਚਾ, ਹਾਲੇ ਤੱਕ ਕੋਈ ਉਰੇ ਲੀਡਰ ਮੋਰਚਾ ਨਹੀਂ ਚਲਾ ਰਿਹਾ। ਕਿਸਾਨੀ ਸੰਘਰਸ਼ ਵੀ ਜਿਹੜਾ ਆਪਾਂ ਜਿੱਤੇ ਆ ਨਾ, ਜੇ ਉਹ ਲੀਡਰਾਂ ਦੇ ਹੱਥ 'ਚ ਹੁੰਦਾ ਤਾਂ ਉਹ ਜਿੱਤਿਆ ਨਹੀਂ ਸੀ ਜਾਣਾ, ਫਿਰ ਤਾਂ ਉਹਨਾਂ ਨੇ ਆਪਾਂ ਨੂੰ ਸ਼ੰਭੂਏ ਬਿਠਾ ਦੇਣਾ ਦੀ ਰਾਜੇਵਾਲ, ਉਹਨਾਂ ਨੇ ਜਿੰਨੇ ਵੀ ਇਹਨਾਂ ਦੇ ਲੀਡਰ ਸੀ। ਇਹ ਤਾਂ ਜਦ ਸੰਗਤ ਦੇ ਹੱਥ 'ਚ ਹੁੰਦਾ ਸਾਰਾ ਕੁਝ, ਸੰਗਤ ਆਪ ਕਰਦੀ ਹੈ, ਤੇ ਸੰਗਤ ਹੀ ਹੁਣ ਇਹ ਮੋਰਚਾ ਲੜ ਰਹੀ ਹੈ ਤੇ ਸੰਗਤ ਹੀ ਸੰਘਰਸ਼ ਕਰ ਰਹੀ ਹੈ, ਤੇ ਉਰੇ ਕਿਸੇ ਨਾਲ ਜਾਤੀ ਕਿਸੇ ਦੇ ਖਿਲਾਫ ਨਹੀਂ ਕੋਈ ਗੱਲ ਕਰੀ ਜਾਊਗੀ। ਕਾਫੀ ਸਮੇਂ ਬਾਅਦ ਫਿਰ ਇਕੱਠੇ ਹੋਏ ਆ ਸਾਰੇ ਲੋਕ, ਕਾਫੀ ਲੋਕਾਂ ਦੇ ਨਾਲ ਗੱਲਬਾਤ ਹੋਈ ਹੋਣੀ ਆ। ਗੱਲਬਾਤ ਇਦਾਂ ਦੀ ਹੋਈ ਹੈ ਕਿਸੇ ਨਾਲ ਮਿਲ ਕੇ, ਜਾਂ ਕਿਸੇ ਨੇ ਤੁਹਾਡੇ ਨਾਲ ਪਰਸਨਲੀ ਗੱਲ ਕਰੀ ਹੋਵੇ ਕਿ ਭਾਈ ਸਰਕਾਰ ਆ ਜਿਹੜੀ ਉਹ ਗਲਤ ਚੁਣੀ ਗਈ ਆ? ਬਿਲਕੁਲ ਜੀ, ਸਾਰਾ ਪੰਜਾਬ ਤਰਾਹ ਕਰਦਾ ਹੈ। ਇਹਦਾ ਕਾਰਨ ਹੈ ਇਹ ਜਿਹੜੀ ਸਰਕਾਰ ਹੈ, ਇਹ ਜਿਹੜੇ ਬਣੇ ਨੇ ਸਰਕਾਰ 'ਚ ਭਗਵੰਤ ਮਾਨ ਹੋਣੀ, ਇਹਨਾਂ ਦੀ ਪੰਜਾਬ ਨੂੰ ਕੋਈ ਦੇਣ ਥੋੜੋ ਹੈ। ਜਿਹੜੀਆਂ ਪੰਜਾਬ ਦੀਆਂ ਪੋਲੀਟੀਕਲ ਪਾਰਟੀਆਂ ਸੀਗੀਆਂ, ਸ਼੍ਰੋਮਣੀ ਅਕਾਲੀ ਦਲ ਔਰ ਕਾਂਗਰਸ, ਉਹਨਾਂ ਤੋਂ ਲੋਕ ਦੁਖੀ ਹੋ ਇੰਨੇ ਸੀ, ਉਹਨਾਂ ਤੋਂ ਦੁਖੀ ਹੋ ਕੇ ਇਹਨਾਂ ਨੂੰ ਚੁਣ ਲਿਆ ਵੀ ਇੱਕ ਬਦਲ ਇਹ ਹੈ, ਇਹਨੂੰ ਵੀ ਦੇਖ ਲਈਏ। ਹੋਰ ਕੋਈ ਪੰਥਕ ਬਦਲ ਉਹਨਾਂ ਨੂੰ ਨਜ਼ਰ ਨਹੀਂ ਸੀ ਆਉਂਦਾ। ਹੁਣ ਤੁਸੀਂ ਦੇਖੋ ਵੀ ਸੰਗਰੂਰ ਚੋਣ ਦੇ ਵਿੱਚ ਇਹ ਲੋਕਾਂ ਦੇ ਮੂੰਹਾਂ ਤੋਂ ਲੈ ਗਏ ਝਾੜੂ ਵਾਲੇ, ਤੇ ਹੁਣ ਤਾਂ ਬੁਰਾ ਹਾਲ ਹੈ। ਪਹਿਲਾਂ ਤਾਂ ਇਹਨਾਂ ਦੇ ਜਿਹੜੇ ਆਪ ਇਹ ਝਾੜੂ ਪਿੰਡਾਂ 'ਚ ਚੱਕੀ ਫਿਰਦੇ ਦੀ ਬਗੈਰ ਮਤਲਬਲੇ ਡੰਡੇ ਪਾ ਕੇ ਵਿੱਚ, ਉਹਨਾਂ ਨੇ ਸਭ ਨੇ ਡੰਡੇ ਕੱਢ ਕੇ ਝਾੜੂ ਸਿੱਟਤੇ, ਉਹ ਆਪਣੇ ਕੰਮਾਂ ਕਾਰਾਂ 'ਚ ਹੋ ਗਏ। ਹੁਣ ਤਾਂ ਇੱਕ ਐਮਐਲਏ ਨਾ ਥੋੜੇ ਜਿਹੇ ਬੰਦੇ ਨੇ, ਉਹੀ ਜਿਹੜੇ ਕਰਪਟ ਜਿਹਾ ਸਿਸਟਮ ਹੈ ਪਹਿਲਾਂ ਜਿਵੇਂ ਕਾਂਗਰਸ ਵੇਲੇ ਸੀ, ਅਕਾਲੀ ਦਲ ਵੇਲੇ ਸੀ, ਹੁਣ ਤਾਂ ਉਹੀ ਚੱਲਦਾ ਰਿਹਾ। ਹੁਣ ਤਾਂ ਇਹਨਾਂ ਦੇ ਬੰਦੇ ਚਾਰ ਪੈਸੇ ਇਕੱਠੇ ਕਰਨ ਲੱਗੇ ਹੋਏ ਨੇ। ਮੈਨੂੰ ਅੱਜ ਇੱਕ ਉਰੇ ਸਿੰਘ ਦੱਸਦਾ ਸੀ ਵੀ ਰਾਜਪੁਰੇ ਦੀ ਐਮਐਲਏ ਆ ਜਿਹੜੀ, ਉਹ ਬੀਬੀ ਹੈ ਕੋਈ, ਉਹ ਆਪ ਵੀ ਤੇ ਉਹਦੇ ਘਰ ਵਾਲਾ ਵੀ, ਉਹ ਪੈਸੇ ਇਕੱਠੇ ਕਰਨ ਤੇ ਲੱਗੇ ਹੋਏ ਨੇ। ਘਨੌਰ ਤੋਂ ਬੜਾ ਵਧੀਆ ਮੁੰਡਾ ਸੀ, ਕਬੱਡੀ ਖੇਲਦਾ ਹੁੰਦਾ ਸੀ, ਗੁਰਲਾਲ ਸਿੰਘ ਘਨੌਰ, ਉਰੇ ਕੱਲ ਘਨੌਰ ਤੋਂ ਕਾਫੀ ਵੱਡੀ ਗਿਣਤੀ 'ਚ ਸੰਗਤ ਆਈ ਸੀ। ਉਹ ਵੀ ਇਹ ਗੱਲ ਕਹਿ ਕੇ ਗਈ ਆ ਕਿ ਉਹ ਵੀ ਕਰਪਸ਼ਨ ਕਰ ਰਿਹਾ, ਔਰ ਇਹ ਸਾਰੇ ਹੀ ਕਰ ਰਹੇ ਨੇ। ਇਹਦਾ ਕਾਰਨ ਇਹ ਹੈ, ਸਭ ਤੋਂ ਵੱਡੇ ਪੱਧਰ ਤੇ ਜਿਹੜੀ ਕਰਪਸ਼ਨ ਸ਼ੁਰੂ ਹੋਈ ਹੈ ਉਹਦਾ ਕਾਰਨ ਇਹ ਹੈ ਵੀ ਇਹਨਾਂ ਨੂੰ ਲੱਗ ਰਿਹਾ ਵੀ ਅਸੀਂ ਮੁੜ ਕੇ ਕਦੇ ਨਹੀਂ ਆਉਣਾ ਹੁਣ ਪੰਜਾਬ 'ਚ, ਔਰ ਇਹਨਾਂ ਨੇ ਆਉਣਾ ਵੀ ਹੈ ਨਹੀਂ ਕੋਈ। ਪੰਜਾਬ ਜਿਹੜੇ ਦੇਖੋ ਤੁਸੀਂ ਮਸਲਿਆਂ ਦੀ ਗੱਲ ਹੈ, ਪੰਜਾਬ ਦੇ ਜਿੱਡੇ ਆਜ਼ਾਦੀ ਤੋਂ ਬਾਅਦ ਵੱਡੇ ਮਸਲੇ ਨੇ ਉਹ ਨਾ ਅਕਾਲੀ ਦਲ ਨੇ ਹੱਲ ਕਰੇ ਨੇ, ਨਾ ਕਾਂਗਰਸ ਨੇ, ਤੇ ਨਾ ਝਾੜੂ ਨੇ। ਪੰਜਾਬ ਦੀ ਜਿਹੜੀ ਸੰਗਤ ਹੈ, ਪੰਜਾਬ ਦੇ ਲੋਕਾਂ ਨੂੰ ਆਟਾ ਦਾਲ ਬਿਜਲੀ 100-200 ਯੂਨਿਟ 1000 ਰੁਪਈਏ 'ਚ ਇਹਨਾਂ 'ਚ ਉਲਝਾਉਣਾ ਚਾਹੁੰਦੇ ਨੇ। 4 ਲੱਖ ਕਰੋੜ ਦੇ ਲਗਭਗ ਤਾਂ ਕਰਜ਼ਾ ਹੈ ਪੰਜਾਬ ਸਿਰ, ਸਹੂਲਤਾਂ ਇਹਨਾਂ ਨੇ ਕਿੱਥੋਂ ਦੇਣੀਆਂ ਨੇ? ਇਸ ਕਰਕੇ ਜਿਹੜੀਆਂ ਪੰਜਾਬ ਦੀਆਂ ਵੱਡੀਆਂ ਮੰਗਾਂ ਨੇ ਆਜ਼ਾਦੀ ਤੋਂ ਲੈ ਕੇ ਅੱਜ ਤੱਕ ਜਿਉਂ ਦੀਆਂ ਤਿਉਂ ਨੇ, ਜਿਵੇਂ ਚੰਡੀਗੜ੍ਹ ਦਾ ਮਸਲਾ ਹੈ, ਪੰਜਾਬ ਦੇ ਪਾਣੀਆਂ ਦਾ ਮਸਲਾ ਹੈ, ਬਿਜਲੀ ਦਾ ਮਸਲਾ ਹੈ, ਬੰਦੀ ਸਿੰਘਾਂ ਦਾ ਮਸਲਾ ਹੈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਬੇਅਦਬੀਆਂ 2015 ਤੋਂ ਲਗਾਤਾਰ ਹੋ ਰਹੀਆਂ ਨੇ, ਉਹਨਾਂ ਵਾਸਤੇ ਇਨਸਾਫ ਚਾਹੀਦਾ। ਇਹ ਵੱਡੇ ਮਸਲੇ ਨੇ, ਉਹਨਾਂ ਨੂੰ ਤਾਂ ਨਾ ਅਕਾਲੀ ਦਲ ਨੇ, ਨਾ ਕਾਂਗਰਸ ਨੇ, ਤੇ ਨਾ ਹੁਣ ਇਹ, ਉਹਨਾਂ ਨੂੰ ਤਾਂ ਛੂੰਹਦੇ ਤੱਕ ਵੀ ਨਹੀਂ। ਉਹਦਾ ਕਾਰਨ ਹੈ ਕਿ ਸਾਰੇ ਇੰਡੀਅਨ ਸਟੇਟ ਦੇ ਹੱਥ ਠੋਕੇ ਨੇ, ਇਹਨਾਂ ਦੀਆਂ ਕਿਸੇ ਦੀਆਂ ਲੱਤਾਂ 'ਚ ਜਾਨ ਨਹੀਂ ਹੈਗੀ ਕਿ ਸੈਂਟਰ ਸਰਕਾਰ ਨੂੰ ਇਹ ਕਹਿ ਸਕਣ ਵੀ ਮਸਲੇ ਤਾਂ ਆ ਨੇ, ਤੁਸੀਂ ਸਾਨੂੰ ਯਾਰ ਆਟਾ ਦਾਲ ਚ ਉਲਝਾਈ ਫਿਰਦੇ ਹੋ। ਇਸ ਕਰਕੇ ਜਿਹੜੀਆਂ ਸਰਕਾਰਾਂ ਨੇ, 3 ਪਾਰਟੀਆਂ ਨੇ ਪੰਜਾਬ ਦੇ ਵਿੱਚ, ਮੇਨ 3 ਪਾਰਟੀਆਂ ਨੇ, ਆਮ ਆਦਮੀ ਪਾਰਟੀ, ਅਕਾਲੀ ਦਲ ਤੇ ਕਾਂਗਰਸ। ਇਹ 3 ਪਾਰਟੀਆਂ ਨੂੰ ਲੋਕਾਂ ਨੇ ਦੇਖ ਲਿਆ, ਲੋਕ ਅੱਕ ਚੁੱਕੇ ਨੇ 3 ਪਾਰਟੀਆਂ ਤੋਂ, ਤੁਸੀਂ ਕਹਿ ਰਹੇ ਹੋ। ਪਰ ਫਿਰ ਲੋਕ ਚੁਣਨ ਕਿਹਨੂੰ? ਇਹ ਵੀ ਤਾਂ ਇੱਕ ਸਵਾਲ ਖੜਾ ਹੁੰਦਾ ਨਾ ਨਾਲ ਦੀ ਨਾਲ ਵੀ ਲੋਕ ਅਸੀਂ ਕੀ ਕਰੀਏ। ਲੋਕਾਂ ਦੇ ਕੋਲ ਇਹ ਸਵਾਲ ਰਹਿ ਜਾਂਦਾ ਕਿ ਅਸੀਂ ਕੀ ਕਰੀਏ। ਦੇਖੋ, ਇਹਦੇ ਵਾਸਤੇ ਜਿਹੜੇ ਸਾਡੇ ਬਹੁਤ ਵਧੀਆ ਲੀਡਰ ਨੇ, ਜਿਹੜੇ ਸੰਘਰਸ਼ਾਂ 'ਚ ਰਹੇ ਨੇ, ਜਿਨ੍ਹਾਂ ਤੇ ਕੌਮ ਅੱਜ ਵੀ ਇਤਬਾਰ ਕਰਦੀ ਹੈ, ਇਹ ਕਿਤੇ ਨਾ ਕਿਤੇ ਉਹ ਵੀ ਇਸ ਗੱਲ 'ਚ ਯਾਰ ਸਾਰੇ ਜ਼ਿੰਮੇਵਾਰ ਨੇ। ਉਹ ਪਤਾ ਕਾਹਤੇ, ਜਿਹਦੇ ਮਗਰ ਸੰਗਤ ਲੱਗਦੀ ਹੈ, ਜਿਹਦੇ ਤੇ ਸੰਗਤ ਲੱਗਦਾ ਵੀ ਹੁਣ ਇਤਬਾਰ ਕਰੂਗੀ, ਉਹੀ ਲੀਡਰ ਸਭ ਤੋਂ ਪਹਿਲਾਂ ਇਹ ਕਹਿੰਦਾ ਲਓ ਜੀ ਮੈਂ ਚੋਣਾਂ 'ਚ ਹਿੱਸਾ ਨਹੀਂ ਲਊਂਗਾ,
ਮੈਂ ਕਿਸੇ ਇਹਨਾਂ ਦੇ ਸਿਸਟਮ ਦਾ ਹਿੱਸਾ ਨਹੀਂ ਬਣੂੰਗਾ। ਜਿੰਨਾ ਚਿਰ ਪੰਜਾਬ ਇੱਕ ਪੰਜਾਬ ਪੱਖੀ ਪੰਥ ਪੱਖੀ ਆਪ ਦੀ ਸਿਆਸਤ ਖੜੀ ਨਹੀਂ ਕਰਦਾ, ਉਨਾ ਚਿਰ ਪੰਜਾਬ ਦਾ ਲੋਕਾਂ ਦਾ ਭਲਾ ਨਹੀਂ ਹੋਣਾ। ਚਾਹੇ ਲੱਖ ਕੋਈ ਜਿਵੇਂ ਮਰਜ਼ੀ ਘੋੜੇ ਭਜਾਈ ਜਾਇਓ, ਕੱਲਾ ਕੱਲਾ ਕੋਈ ਭਜਾਈ ਜਾਵੇ, ਕਿਸੇ ਦੀ ਕੋਈ ਸੁਣਵਾਈ ਨਹੀਂ ਹੋਣੀ, ਕਿਸੇ ਨੇ ਬੇਰਾਂ ਵੱਟੇ ਨਹੀਂ ਪੁੱਛਣਾ। ਇਕੱਠੇ ਹੋ ਕੇ ਇੱਕ ਪੰਜਾਬ ਪੱਖੀ ਇੱਕ ਕੌਮ ਪੱਖੀ ਸਿਆਸਤ ਖੜੀ ਕਰਨੀ ਪੈਣੀ ਹੈ। ਔਰ ਹੁਣ ਮੈਨੂੰ ਲੱਗ ਰਿਹਾ ਕਿ ਪੰਜਾਬ ਦੀ ਨੌਜਵਾਨੀ, ਬੜੇ ਪੜ੍ਹੇ ਲਿਖੇ ਨੌਜਵਾਨ, ਉਰੇ ਮੈਂ ਦੇਖਿਆ ਅਨੰਦਪੁਰ ਸਾਹਿਬ ਵੀ ਇੱਕ ਵਿਚਾਰ ਗੋਸ਼ਟੀ ਹੋਈ ਸੀ, ਭਾਈ ਦਲਜੀਤ ਸਿੰਘ ਉਹਨਾਂ ਨੇ ਕਰੀ ਸੀ। ਉਹ ਤੋਂ ਬਾਅਦ ਵੀ ਉਰੇ 3 ਦਿਨ ਦੇ ਉਰੇ ਦੇਖ ਰਹੇ ਆ ਨੌਜਵਾਨ, ਬੜੇ ਸੁਲਝੇ ਹੋਏ ਨੌਜਵਾਨ ਜਿਨ੍ਹਾਂ ਨੂੰ ਪੰਜਾਬ ਦੇ ਮਸਲਿਆਂ ਬਾਰੇ ਪਤਾ, ਉਹ ਗੱਲਬਾਤ ਕਰਦੇ ਨੇ। ਹੁਣ ਲੱਗ ਰਿਹਾ ਕਿ ਇੱਕ ਪੰਜਾਬ ਪੱਖੀ ਸਿਆਸਤ, ਪੰਜਾਬ ਪੱਖੀ ਕੌਮ ਪੱਖੀ ਸਿਆਸਤ ਖੜੀ ਪੰਜਾਬ ਦਾ ਨੌਜਵਾਨ ਕਰੂਗਾ। ਕੀ ਲੱਗਦਾ ਦੀਪ ਸਿੱਧੂ ਦਾ ਖੂਨ ਡੁੱਲਣ ਤੋਂ ਬਾਅਦ ਅਜਿਹਾ ਹੋਇਆ ਕਿ ਦੀਪ ਸਿੱਧੂ ਨੂੰ ਜਿਹੜੀ ਕਿ ਉਸ ਦੀ ਮੌਤ ਤੋਂ ਬਾਅਦ ਅਜਿਹੀਆਂ ਗੱਲਾਂ ਹੋਣ ਲੱਗੀਆਂ, ਨੌਜਵਾਨਾਂ ਦੇ ਵਿੱਚ ਅਜਿਹੀ ਜਾਗਰੂਕਤਾ ਆਈ ਹੈ? ਬਿਲਕੁਲ ਜੀ, ਪੰਜਾਬ ਪੱਖੀ ਸਿਆਸਤ ਖੜੀ ਕਰਨ ਨੂੰ ਸੰਤ ਬਾਬਾ ਜਰਨੈਲ ਸਿੰਘ ਹੁਣੀ ਵੀ ਕਹਿੰਦੇ ਹੁੰਦੇ ਸੀ, ਤੇ ਦੀਪ ਸਿੱਧੂ ਵੀ ਲਗਾਤਾਰ ਇਹ ਗੱਲ ਕਹਿੰਦਾ ਹੁੰਦਾ ਸੀ ਕਿ ਇੱਕ ਪੰਜਾਬ ਪੱਖੀ ਸਿਆਸਤ, ਪੰਜਾਬ ਪੱਖੀ ਪੋਲਿਟਿਕਸ ਆਪਾਂ ਖੜੀ ਕਰੀਏ। ਤੇ ਪੰਜਾਬ ਦਾ ਨੌਜਵਾਨ ਸਾਰੇ ਜਿੰਨੇ ਉਹਦੇ ਅਸੀਂ ਹਾਂ, ਮੈਂ ਲਗਾਤਾਰ ਇਸ ਗੱਲ ਤੇ ਕੋਸ਼ਿਸ਼ ਕਰ ਰਿਹਾ ਕਿ ਸਾਰੇ ਇਕੱਠੇ ਹੋ ਕੇ, ਜਥੇਬੰਦੀਆਂ ਧੜੇ ਆਪਣੇ ਬੇਸ਼ੱਕ ਨਾ ਭੰਗ ਕਰੋ, ਪਰ ਯਾਰ ਆਪਾਂ ਪੰਜਾਬ ਲਈ ਇਕੱਠੇ ਹੋ ਕੇ, ਸਿੱਖ ਕੌਮ ਦੀਆਂ ਮੰਗਾਂ ਲਈ ਇਕੱਠੇ ਹੋ ਕੇ, ਹੱਕਾਂ ਲਈ ਇਕੱਠੇ ਹੋ ਕੇ ਸੰਘਰਸ਼ ਤਾਂ ਕਰੀਏ, ਇੱਕ ਸਿਆਸਤ ਤਾਂ ਖੜੀ ਕਰੀਏ ਪੰਜਾਬ ਪੱਖੀ, ਜਿਹੜੀ ਪੰਜਾਬ ਨੂੰ ਔਰ ਕੌਮ ਨੂੰ ਸੇਧ ਦੇਵੇ, ਬਹੁਤ ਅੱਗੇ ਤੱਕ ਲੈ ਕੇ ਜਾਵੇ ਔਰ ਪੰਜਾਬ ਦੇ ਹੱਕਾਂ ਦੀ, ਕੌਮ ਦੇ ਹੱਕਾਂ ਦੀ ਗੱਲ ਕਰੇ। ਔਰ ਆਉਣ ਵਾਲੇ ਸਮੇਂ 'ਚ ਤੁਸੀਂ ਦੇਖੇਗੇ ਹੋ ਜਿਹੜੀ ਦੀਪ ਸਿੱਧੂ ਦੀ ਸੋਚ ਦੀ ਇੱਕ ਪੰਜਾਬ ਪੱਖੀ ਸਿਆਸਤ ਖੜੀ ਕਰਨ ਦੀ, ਉਹ ਪੰਜਾਬ ਦਾ ਨੌਜਵਾਨ ਜ਼ਰੂਰ ਕਰੂਗਾ। ਕਿਉਂਕਿ ਇੱਕ ਸਵਾਲ ਹੋਰ ਵੀ, ਜਦੋਂ ਅਸੀਂ ਲੋਕਾਂ 'ਚ ਵਿਚਰਦੇ ਹਾਂ, ਤੁਹਾਡੀ ਵੀ ਜਥੇਬੰਦੀ ਵਾਰਸ ਪੰਜਾਬ ਦੀ ਆ, ਭਾਈ ਸਾਹਿਬ ਭਾਈ ਅਮਰਤਪਾਲ ਸਿੰਘ ਦੀ ਵੀ ਜਥੇਬੰਦੀ ਵਾਰਸ ਪੰਜਾਬ ਦੀ ਆ, ਲੋਕ ਅਕਸਰ ਹੀ ਇਹ ਸਵਾਲ ਸਾਨੂੰ ਕਰ ਦਿੰਦੇ ਨੇ ਉਲਟਾ ਕਿ ਭਾਈ ਅਸੀਂ ਲੋਕਾਂ ਨੂੰ ਚੁਣਿਆ, ਲੋਕਾਂ ਨੂੰ ਸਾਹਮਣੇ ਲਿਆਂਦਾ, ਅਸੀਂ ਉਹਨਾਂ ਦਾ ਸਾਥ ਦਿੱਤਾ, ਉਹ ਆਪਸ ਵਿੱਚ ਵੰਡੇ ਗਏ। ਹੁਣ ਤੁਹਾਡੇ ਉੱਪਰ ਵੀ ਇਹੀ ਸਵਾਲ ਨੇ ਜਿਹੜੇ ਕਈ ਲੋਕ ਖੜਾ ਕਰਦੇ ਨੇ। ਨਹੀਂ, ਹਾਲੇ ਤਾਂ ਸਾਨੂੰ ਕਿਹਨੇ ਚੁਣਿਆ ਜੀ? ਹਾਲੇ ਤਾਂ ਸੰਘਰਸ਼ 'ਚ ਸਾਰੇ, ਜਿੰਨੀਆਂ ਛੋਟੀਆਂ ਜਥੇਬੰਦੀਆਂ ਨੇ ਉਹ ਸਾਰੀਆਂ ਸੰਘਰਸ਼ ਕਰ ਰਹੀਆਂ ਨੇ, ਹਾਲੇ ਕਿਸੇ ਚੋਣ 'ਚ ਤਾਂ ਹਿੱਸਾ ਹੀ ਨਹੀਂ ਲਿਆ। ਮੈਂ ਤਾਂ ਲਗਾਤਾਰ ਜਿਹੜੀ ਦੀ ਗੱਲ ਨਹੀਂ ਕਰ ਰਹੇ, ਲੋਕ ਚਾਹੁੰਦੇ ਹੁੰਦੇ ਨਾ ਵੀ ਸਾਡਾ ਆਗੂ ਬਣ ਗਿਆ ਇਹ। ਜਿਵੇਂ ਹੁਣ ਤੁਸੀਂ ਕਹਿ ਰਹੇ ਹੋ ਕੌਮ ਦੀ ਗੱਲ ਕਰ ਰਹੇ ਹੋ, ਕਈ ਜਿਹੜੇ ਕੌਮ ਦੀ ਗੱਲ ਕਰਨ ਵਾਲੇ ਲੋਕ ਨੇ ਉਹ ਕਹਿੰਦੇ ਨੇ ਕਿ ਵੀ ਸਾਡਾ ਆਗੂ ਤਾਂ ਭਾਈ ਤਲਵਾੜਾ ਹੈਗਾ, ਜਾਂ ਸਾਡਾ ਆਗੂ ਤਾਂ ਭਾਈ ਅਮਰਤਪਾਲ ਸਿੰਘ ਆ। ਆਪਸੀ ਮਤਭੇਦ ਕਾਫੀ ਇੱਕ ਹੱਦ ਤੱਕ ਵੱਧ ਜਾਂਦੇ ਨੇ ਕਿਸੇ ਨਾ ਕਿਸੇ ਜਾ ਕੇ। ਮੀਡੀਆ ਦੇ ਉੱਪਰ ਜਿਹੜੀਆਂ ਗੱਲਾਂ ਨੇ ਉਹ ਵੀ ਕਾਫੀ ਆ ਜਾਂਦੀਆਂ ਨੇ। ਇਹੀਆਂ ਗੱਲਾਂ ਮੀਡੀਆ ਦੇ ਉੱਪਰ ਕਰਨੀਆਂ ਚਾਹੀਦੀਆਂ ਜਾਂ ਨਹੀਂ ਕਰਨੀਆਂ ਚਾਹੀਦੀਆਂ, ਇਹ ਵੀ ਅਸੀਂ ਤੁਹਾਡੇ ਨਾਲ ਅੱਜ ਗੱਲਬਾਤ ਕਰ ਰਹੇ ਹਾਂ ਕਿਉਂਕਿ ਅਚਾਨਕ ਹੀ ਆਪਣੀ ਮੁਲਾਕਾਤ ਹੋਈ ਹੈ ਇੱਕ। ਦੇਖੋ, ਕੋਈ ਮਤਭੇਦ ਨਹੀਂ ਜੀ ਕਿਸੇ ਨਾਲ, ਪੰਜਾਬ ਦੀਆਂ ਮੰਗਾਂ ਨੂੰ ਸਮਰਪਿਤ ਹੈ, ਸਾਰੇ ਸਿੱਖ ਕੌਮ ਨੂੰ ਸਮਰਪਿਤ ਹੈ, ਕੋਈ ਕਿਸੇ ਨਾਲ ਮਤਭੇਦ ਨਹੀਂ, ਚਾਹੇ ਕੋਈ ਵੀ ਹੈ, ਕਿਸੇ ਨਾਲ ਕੋਈ ਮਤਭੇਦ ਨਹੀਂ, ਸਾਰਿਆਂ ਨੂੰ ਨਾਲ ਲੈ ਕੇ ਚੱਲਣ ਨੂੰ ਤਿਆਰ ਹੈ। ਤੇ ਸਿੰਘ ਸਾਹਿਬ ਭਾਈ ਜਗਤਾਰ ਸਿੰਘ ਹਵਾਰੇ ਦਾ ਜੋ ਆਦੇਸ਼ ਹੈ ਉਹਦੇ ਤੇ ਕੰਮ ਕਰਾਂਗੇ ਸਾਰੇ। ਆ ਤਾਂ ਹੁਣ ਯਾਰ ਜਿਹੜਾ ਮੋਰਚਾ ਹੈ ਇਹ ਤਾਂ ਸਾਰੇ ਪੰਜਾਬ ਦਾ, ਹਰੇਕ ਬੰਦਾ ਬੰਦੀ ਸਿੰਘਾਂ ਦੀ ਗੱਲ ਕਰਦਾ, ਹਰੇਕ ਬੰਦਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਬੇਅਦਬੀਆਂ ਦੀ ਜਿਹੜੀ ਹੋਈ ਆ ਉਹਦੇ ਇਨਸਾਫ ਦੀ ਮੰਗ ਕਰਦਾ, ਹਰੇਕ ਬੰਦਾ ਇਹ ਕਹਿੰਦਾ ਵੀ ਜਿਹੜੇ ਬੰਦਿਆਂ ਨੇ ਉੱਥੇ ਗੋਲੀ ਚਲਾ ਕੇ ਬੰਦੇ ਮਾਰੇ ਨੇ, ਸਾਡੇ ਬੰਦੇ ਸ਼ਹੀਦ ਕੀਤੇ ਨੇ, ਤੇ ਉਹ ਸਾਰਿਆਂ ਨੂੰ ਇਨਸਾਫ ਮਿਲਣਾ ਚਾਹੀਦਾ। ਹੁਣ ਇਸ ਮਸਲੇ ਤੇ ਇਕੱਠੇ ਹੋਣਾ ਚਾਹੀਦਾ ਸਾਰੀ ਕੌਮ ਨੂੰ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਤੁਹਾਡੇ ਮਾਧਿਅਮ ਰਾਹੀਂ ਕਿ ਸਾਰੇ ਪੰਜਾਬ ਦੇ, ਸਾਰੇ ਪੰਜਾਬ ਨੂੰ ਜਿਹੜੇ ਸਮਰਪਿਤ ਨੇ ਹੋਰਾਂ ਕਮਿਊਨਿਟੀਆਂ 'ਚੋਂ, ਉਹ ਸਾਰੇ ਉਰੇ ਆਉਣ, ਆਪਾਂ ਪੰਜਾਬ ਲਈ, ਸਿੱਖ ਕੌਮ ਲਈ ਇਕੱਠੇ ਹੋ ਕੇ ਸੰਘਰਸ਼ ਵਿੱਢੀਏ। ਔਰ ਸਾਰੇ ਇੱਕ, ਜਿੰਨਾ ਚਿਰ ਇੱਕ ਕੇਸਰੀ ਨਿਸ਼ਾਨ ਸਾਹਿਬ ਥੱਲੇ ਇਕੱਠੇ ਨਹੀਂ ਨਾ ਹੁੰਦੇ, ਬਣਨਾ ਕੁਛ ਨਹੀਂ। ਬੰਦੀ ਸਿੰਘਾਂ ਦੀ ਗੱਲ ਕਰੀਏ, ਬੰਦੀ ਸਿੰਘਾਂ ਦੀ ਗੱਲ ਤਾਂ ਸੁਖਬੀਰ ਬਾਦਲ ਵੀ ਕਰਕੇ ਆਏ ਨੇ, ਉਹ ਵੀ ਕਹਿੰਦੇ ਨੇ, ਗਾ ਕੇ ਕਿਹਾ ਉਹਨਾਂ ਨੇ ਕਿ ਬੰਦੀ ਸਿੰਘਾਂ ਦੀ ਰਿਹਾਈ ਦੇ ਦਿਓ। ਯਾਰ ਕਿਹਦੀ ਗੱਲ ਕਰਦੇ ਹੋ ਤੁਸੀਂ? ਉਹਦਾ ਹਾਸੀ ਆਉਂਦੀ ਆ ਉਹਦਾ ਨਾਂ ਲਏ ਤੇ। ਤਾਂ ਜਦੋਂ ਪਾਵਰ 'ਚ ਦੀ, ਜਦ ਤਾਂ ਭਾਈ ਜਗਤਾਰ ਸਿੰਘ ਹਵਾਰੇ ਨੂੰ ਉਹ ਅੱਤਵਾਦੀ ਦੱਸਦਾ ਹੁੰਦਾ ਸੀ, ਉਹਨਾਂ ਤੋਂ ਕੀ ਆਸ ਰੱਖ ਸਕਦੇ ਆ? ਉਹ ਤਾਂ ਸੱਤਾ ਦੇ ਭੁੱਖੇ ਨੇ ਲੋਕ, ਕੁਰਸੀ ਦੇ ਭੁੱਖੇ ਨੇ, ਭ੍ਰਿਸ਼ਟ ਪਰਿਵਾਰ ਹੈ ਪੰਜਾਬ ਦਾ ਸਭ ਤੋਂ। ਇਹਨਾਂ ਦੀ ਤਾਂ ਉਰੇ ਨਾ ਮੋਰਚਿਆਂ 'ਚ ਇਹੋ ਜਿਹੇ ਵਿਅਕਤੀਆਂ ਦੀ ਤਾਂ ਗੱਲ ਨਾ ਕਰਿਆ ਕਰੋ। ਇਹਨਾਂ ਨੇ ਤਾਂ ਜਿਹੜੀ ਅਕਾਲੀ ਦਲ ਦੀ ਛਵੀ ਤੀ ਨਾ, ਪੰਥਕ ਪਾਰਟੀ ਦੀ, ਪੰਜਾਬ ਨੂੰ ਸਮਰਪਿਤ ਤੀ, ਉਹ ਵੀ ਬਦਨਾਮ ਕਰਕੇ ਧਰਤੀ ਯਾਰ ਬਾਦਲ ਪਰਿਵਾਰ ਨੇ। ਡਿੰਪੇ ਨੇ ਵੀ ਗੱਲ ਕਰੀ ਹੈ, ਕਹਿੰਦੇ ਕਿ ਜਿਹੜੇ ਬੰਦੀ ਸਿੰਘ ਨੇ ਉਹਨਾਂ ਨੂੰ ਰਿਹਾ ਕਰਨਾ ਚਾਹੀਦਾ ਹੈਗਾ। ਸੰਸਦ ਦੇ ਵਿੱਚ ਉਹਨਾਂ ਨੇ ਵੀ ਇੱਕ ਮੁੱਦਾ ਚੁੱਕਿਆ ਸੀਗਾ, ਡਿੰਪੇ ਨੇ, ਜਿਹੜਾ MP ਡਿੰਪਾ ਹੈਗਾ। ਹਾਂਜੀ, ਚੰਗੀ ਗੱਲ ਹੈ ਜੀ, ਜਿਹੜਾ ਬੰਦੀ ਸਿੰਘਾਂ ਦੀ ਪੰਜਾਬ ਦੇ ਪੱਖ ਦੀ ਗੱਲ ਕਰਦਾ, ਉਹ ਚਾਹੇ ਕੋਈ ਹੈ, ਉਹਦਾ ਸਮਰਥਨ ਕਰਾਂਗੇ ਜੀ ਪੂਰਾ। ਬਾਦਲ ਕੇ ਵੀ ਹੈ, ਬਾਦਲ ਕੇ, ਮੈਂ ਇਹੀ ਗੱਲ ਕਹਿ ਰਿਹਾ ਨਾ ਵੀ ਬਾਦਲ ਕਿਆਂ ਨੇ ਵੀ ਮੁੱਦਾ ਚੁੱਕਿਆ ਸੀ, ਬਾਦਲ ਕੇ ਵੀ ਕਹਿੰਦੇ ਸੀ, ਕਹਿੰਦੇ ਬੰਦੀ ਸਿੰਘ ਰਿਹਾ ਹੋਣੇ ਚਾਹੀਦੇ। ਦੇਖੋ, ਬਾਦਲ ਕਿਆਂ ਨਾਲ ਨਾਰਾਜ਼ਗੀ ਇਹ ਹੈ ਕੌਮ ਨੂੰ ਕਿ ਜਦ ਪਾਵਰ 'ਚ ਜੀ ਦੀ ਜਦ
ਕਾਤੇ ਨਹੀਂ ਛਡਾਏ ਬੰਦੀ ਸਿੰਘ ਬਈ? ਕਿਉਂਕਿ ਕਾਂਗਰਸ ਵੀ ਪਾਵਰ 'ਚ ਰਹੀ ਆ, ਜਿਹੜਾ ਹਰਦੀਪ ਸਿੰਘ ਡਿੰਪਾ ਹੈਗਾ ਉਹ ਕਾਂਗਰਸ ਦਾ ਬੰਦਾ ਹੈਗਾ, ਕਾਂਗਰਸ ਵੀ ਪਾਵਰ 'ਚ ਰਹੀ। ਕਾਂਗਰਸ ਤੋਂ ਤਾਂ ਆਪਾਂ ਆਸ ਕੀ ਕਰਨੀ ਸੀ, ਪਰ ਜੇ ਤੁਸੀਂ ਉਹ ਜਾਣਦੇ ਹੋ, ਮੈਂ ਤਾਂ ਉਹ ਬੰਦੇ ਨੂੰ ਜਾਣਦਾ ਨਹੀਂ ਵੀ ਕੌਣ ਹੈ ਹਨਾ, ਕਿਉਂਕਿ ਮੈਂ ਤਾਂ ਉਹਨੂੰ ਬੰਦੇ ਨੂੰ ਜਾਣਦਾ ਨਹੀਂ ਵੀ ਕੌਣ ਹੈ। ਪਰ ਇਹ ਆ ਵੀ ਜੇ ਕੋਈ ਪੰਜਾਬ ਦੀ ਬੰਦੀ ਸਿੰਘਾਂ ਦੀ ਗੱਲ ਕਰਦਾ, ਉਹਦਾ ਸਮਰਥਨ ਕਰਦੇ ਆ, ਉਹਦੀ ਜ਼ਮੀਰ ਜਾਗਦੀ ਹੈ, ਇਹਦਾ ਮਤਲਬ ਇਹ ਕੋਈ ਜ਼ਰੂਰੀ ਥੋੜ੍ਹਾ ਹੈ ਕਿ ਕਾਂਗਰਸ 'ਚ ਸਾਰੇ ਮਾੜੇ ਨੇ ਜਾਂ ਅਕਾਲੀ ਦਲ 'ਚ ਸਾਰੇ ਮਾੜੇ ਨੇ। ਸਾਰੀਆਂ ਪੋਲੀਟੀਕਲ ਪਾਰਟੀਆਂ 'ਚ ਸਾਰੇ ਨਹੀਂ ਮਾੜੇ ਹੁੰਦੇ। ਇਸ ਕਰਕੇ ਜਿਹੜਾ ਪੰਜਾਬ ਦੇ ਪੱਖੀ ਗੱਲ ਕਰਦਾ ਉਹਦਾ ਧੰਨਵਾਦ ਹੈ ਜੀ, ਉਹ ਚਾਹੇ ਕੋਈ ਕਰੇ ਜੀ। ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਇਸ ਵਕਤ ਭਾਈ ਪਲਵਿੰਦਰ ਸਿੰਘ ਤਲਵਾੜਾ ਮੌਜੂਦ ਸਨ, ਤਾਂ ਅਸੀਂ ਉਹਨਾਂ ਦੇ ਨਾਲ ਮੁਲਾਕਾਤ ਕਰੀ ਆ। ਇਸੇ ਤਰ੍ਹਾਂ ਜਿਹੜੀਆਂ ਮੁਲਾਕਾਤਾਂ ਨੇ ਉਹ ਅਸੀਂ ਕਰਾਂਗੇ। ਅੱਜ ਅਸੀਂ ਮੋਹਾਲੀ ਚੰਡੀਗੜ੍ਹ ਬਾਰਡਰ ਤੇ ਪਹੁੰਚੇ ਹਾਂ, ਕਿਉਂਕਿ ਇੱਕ ਖਾਸ ਜਿਹੜਾ ਕਿ ਮੋਰਚਾ ਲੱਗਿਆ, ਉਸ ਮੋਰਚੇ ਦੇ ਵਿੱਚ ਅਸੀਂ ਗੱਲ ਕਰ ਰਹੇ ਹਾਂ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ, ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ। ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਮੋਰਚੇ 'ਚੋਂ ਚੱਲ ਕੇ ਕੋਈ ਵੀ ਬੰਦਾ ਗੱਲਬਾਤ ਕਰਨ ਲਈ ਸਰਕਾਰ ਨਾਲ ਨਹੀਂ ਜਾਊਗਾ, ਸਰਕਾਰ ਇੱਥੇ ਆਊਗੀ। ਕੋਈ ਵੀ ਜਿਹੜੀ ਗੱਲਬਾਤ ਆ ਉਹ ਬੰਦ ਕਮਰਿਆਂ 'ਚ ਨਹੀਂ ਕੀਤੀ ਜਾਊਗੀ। ਇਹ ਸਿੰਘ ਸਾਹਿਬ ਭਾਈ ਜਗਤਾਰ ਸਿੰਘ ਹਵਾਰੇ ਨੇ ਹਦਾਇਤ ਕਰਤੀ ਹੈ। ਜਦੋਂ ਲੋਕ ਆਉਂਦੇ ਨੇ ਤਾਂ ਉਦੋਂ ਫਿਰ ਮਤਭੇਦ ਨੇ ਜਿਹੜੇ ਉਹ ਸ਼ੁਰੂ ਹੋ ਜਾਂਦੇ ਨੇ ਸਟੇਜਾਂ ਦੇ ਉੱਪਰੋਂ, ਕਾਮਰੇਡ ਵਰਸਸ ਸਿੱਖ ਵਰਸਸ ਕਾਮਰੇਡ। ਫਿਰ ਆਗੂ ਨੇ ਜਿਹੜੇ ਉਹ ਇੱਕ ਸਾਈਡ ਤੇ ਹੋ ਕੇ ਖੜ ਜਾਂਦੇ ਨੇ, ਆਮ ਲੋਕ ਹੁੰਦੇ ਨੇ ਉਹ ਇੱਕ ਸਾਈਡ ਤੇ ਹੋ ਕੇ ਖੜ੍ਹਦੇ ਨੇ। ਅਜਿਹਾ ਕਿਉਂ ਹੁੰਦਾ? ਦਿੱਲੀ ਦੇ ਵਿੱਚ ਕਾਫੀ ਇਹ ਜਿਹੜੇ ਮਤਭੇਦ ਸੀ ਉਹ ਚੱਲਦੇ ਰਹੇ ਨੇ। ਜਿਹੜੇ ਉਹਦੇ ਪ੍ਰਬੰਧਕ ਨੇ, ਅਸੀਂ ਸਾਰੇ ਇਸ ਗੱਲ ਨੂੰ ਰੋਕਾਂਗੇ। ਕੋਈ ਐਸੀ ਗੱਲ ਨਹੀਂ, ਕਿਸੇ ਨਾਲ ਜਾਤ ਦੀ, ਕਿਸੇ ਨਾਲ ਧੱਕਾ ਥੋੜ੍ਹਾ ਹੋਊਗਾ ਯਾਰ, ਕਿਸੇ ਦੀ ਬੇਇੱਜ਼ਤੀ ਕਰਨ ਵਾਸਤੇ ਮੋਰਚਾ ਥੋੜ੍ਹਾ ਲਾਇਆ। ਸਮੇਂ ਬਾਅਦ ਫਿਰ ਇਕੱਠੇ ਹੋਏ ਆ ਸਾਰੇ ਲੋਕ, ਕਾਫੀ ਲੋਕਾਂ ਦੇ ਨਾਲ ਗੱਲਬਾਤ ਹੋਈ ਹੋਣੀ ਆ। ਗੱਲਬਾਤ ਇਦਾਂ ਦੀ ਹੋਈ ਹੈ ਕਿਸੇ ਨਾਲ ਮਿਲ ਕੇ, ਜਾਂ ਕਿਸੇ ਨੇ ਤੁਹਾਡੇ ਨਾਲ ਪਰਸਨਲੀ ਗੱਲ ਕਰੀ ਹੋਵੇ ਕਿ ਭਾਈ ਸਰਕਾਰ ਆ ਜਿਹੜੀ ਉਹ ਗਲਤ ਚੁਣੀ ਗਈ ਹੈ? ਜਿਹੜੀ ਸਰਕਾਰ ਹੈ, ਇਹ ਜਿਹੜੇ ਬਣੇ ਨੇ ਸਰਕਾਰ 'ਚ ਭਗਵੰਤ ਮਾਨ ਹੋਣੀ, ਇਹਨਾਂ ਦੀ ਪੰਜਾਬ ਨੂੰ ਕੋਈ ਦੇਣ ਥੋੜ੍ਹਾ ਹੈ। ਜਿਹੜੀਆਂ ਪੰਜਾਬ ਦੀਆਂ ਪੋਲੀਟੀਕਲ ਪਾਰਟੀਆਂ ਸੀਗੀਆਂ, ਸ਼੍ਰੋਮਣੀ ਅਕਾਲੀ ਦਲ ਔਰ ਕਾਂਗਰਸ, ਉਹਨਾਂ ਤੋਂ ਲੋਕ ਦੁਖੀ ਹੋ ਇੰਨੇ ਸੀ, ਉਹਨਾਂ ਤੋਂ ਦੁਖੀ ਹੋ ਕੇ ਇਹਨਾਂ ਨੂੰ ਚੁਣ ਲਿਆ। ਪਹਿਲਾਂ ਤਾਂ ਇਹਨਾਂ ਦੇ ਜਿਹੜੇ ਆਪੇ ਝਾੜੂ ਪਿੰਡਾਂ 'ਚ ਚੱਕੀ ਫਿਰਦੇ ਦੀ ਬਗੈਰ ਮਤਲਬਲੇ ਡੰਡੇ ਪਾ ਕੇ ਵਿੱਚ, ਉਹਨਾਂ ਨੇ ਸਭ ਨੇ ਡੰਡੇ ਕੱਢ ਕੇ ਝਾੜੂ ਸਿੱਟਤੇ, ਉਹ ਆਪਣੇ ਕੰਮਾਂ ਕਾਰਾਂ 'ਚ ਹੋ ਗਏ। ਸਰਕਾਰਾਂ ਨੇ, ਤਿੰਨ ਪਾਰਟੀਆਂ ਨੇ ਪੰਜਾਬ ਦੇ ਵਿੱਚ, ਮੇਨ ਤਿੰਨ ਪਾਰਟੀਆਂ ਨੇ, ਆਮ ਆਦਮੀ ਪਾਰਟੀ, ਅਕਾਲੀ ਦਲ ਤੇ ਕਾਂਗਰਸ। ਇਹ ਤਿੰਨ ਪਾਰਟੀਆਂ ਨੂੰ ਲੋਕਾਂ ਨੇ ਦੇਖ ਲਿਆ, ਲੋਕ ਅੱਕ ਚੁੱਕੇ ਨੇ ਤਿੰਨਾਂ ਪਾਰਟੀਆਂ ਤੋਂ, ਤੁਸੀਂ ਕਹਿ ਰਹੇ ਹੋ। ਪਰ ਫਿਰ ਲੋਕ ਚੁਣਨ ਕਿਹਨੂੰ? ਇਹ ਵੀ ਤਾਂ ਇੱਕ ਸਵਾਲ ਖੜਾ ਹੁੰਦਾ ਨਾ ਨਾਲ ਦੀ ਨਾਲ, ਵੀ ਲੋਕ ਅਸੀਂ ਕੀ ਕਰੀਏ? ਲੋਕਾਂ ਦੇ ਕੋਲ ਇਹ ਸਵਾਲ ਰਹਿ ਜਾਂਦਾ ਕਿ ਅਸੀਂ ਕੀ ਕਰੀਏ। ਬੰਦੀ ਸਿੰਘਾਂ ਦੀ ਗੱਲ ਤਾਂ ਸੁਖਬੀਰ ਬਾਦਲ ਵੀ ਕਰਕੇ ਆਏ ਨੇ, ਉਹ ਵੀ ਕਹਿੰਦੇ ਨੇ, ਗਾ ਕੇ ਕਿਹਾ ਉਹਨਾਂ ਨੇ ਕਿ ਬੰਦੀ ਸਿੰਘਾਂ ਦੀ ਰਿਹਾਈ ਦੇ ਦਿਓ। ਯਾਰ ਕਿਹਦੀ ਗੱਲ ਕਰਦੇ ਹੋ ਤੁਸੀਂ? ਉਹਦਾ ਹਾਸੀ ਆਉਂਦੀ ਆ ਉਹਦਾ ਨਾਂ ਲਏ ਤੇ ਤਾਂ। ਸੋ ਅਸੀਂ ਅੱਜ ਫੇਰ ਇੱਥੇ ਪਹੁੰਚੇ ਆਂਗੇ ਮੋਹਾਲੀ ਦੇ ਵਿੱਚ, ਤਾਂ ਸਾਡੇ ਨਾਲ ਅੱਜ ਪਲਵਿੰਦਰ ਸਿੰਘ ਤਲਵਾੜਾ ਜੀ ਮੌਜੂਦ ਰਹਿਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਮੋਰਚੇ ਦੀ ਗੱਲ ਕਰਾਂਗੇ। ਅੱਜ ਫੇਰ ਇੱਕ ਮੋਰਚਾ ਲਗਾਇਆ ਗਾ, ਤਾਂ ਇਸ ਮੋਰਚੇ ਨੂੰ ਕਿਵੇਂ ਜੇ ਦੇਖਦੇ ਹੋ? ਕਿੱਥੇ ਜੇ ਪਹੁੰਚਿਆ ਮੋਰਚਾ? ਕਿੰਨੀ ਕੁ ਗੱਲਬਾਤ ਆ ਜਿਹੜੀ ਉਹ ਸਰਕਾਰ ਦੇ ਨਾਲ ਹੋਈ ਆ, ਤੇ ਕਿੰਨੀ ਕੁ ਗੱਲਬਾਤ ਆ ਜਿਹੜੀ ਉਹ ਲੋਕਾਂ ਦੇ ਨਾਲ ਹੋਈ ਆ? ਦੇਖੋ, ਹਾਲੇ ਤਾਂ ਤੀਜਾ ਦਿਨ ਹੈ ਮੋਰਚੇ ਦਾ, ਹਨਾ। ਇਹ ਲੰਬੀ ਲੜਾਈ ਹੈ ਤੇ ਕਿੰਨਾ ਸਮਾਂ ਲੱਗਦਾ ਇਹਦੇ ਵਾਸਤੇ ਤਾਂ ਸਰਕਾਰ ਨੇ ਦੇਖਣਾ ਹੈ। ਤੇ ਇਹ ਹੈ ਵੀ ਤੁਹਾਡੇ ਇੱਕ ਮਾਧਿਅਮ ਰਾਹੀਂ ਮੈਂ ਬੇਨਤੀ ਕਰਨੀ ਚਾਹੁੰਦਾ ਸਾਰੀ ਸਿੱਖ ਸੰਗਤ ਨੂੰ, ਰਾਗੀ ਢਾਡੀ ਨੇ ਜਿਹੜੇ ਆਪਣੇ, ਉਹਨਾਂ ਨੂੰ, ਕੀਰਤਨੀਏ ਨੇ ਉਹਨਾਂ ਨੂੰ, ਸੰਤ ਸਮਾਜ ਹੈ ਉਹਨਾਂ ਨੂੰ, ਤੇ ਜਿਹੜੇ ਆਪਣੇ ਕਵੀਸ਼ਰ ਨੇ ਉਹਨਾਂ ਨੂੰ, ਗੁਰਦੁਆਰਾ ਕਮੇਟੀਆਂ ਨੂੰ, ਪੰਚਾਇਤਾਂ ਨੂੰ, ਸਾਰੀ ਸਿੱਖ ਸੰਗਤ ਨੂੰ, ਕਿ ਸਾਰੀਆਂ ਪੋਲੀਟੀਕਲ ਪਾਰਟੀਆਂ ਨੇ ਜਿਹੜੀਆਂ, ਸਾਰੀਆਂ ਛੋਟੀਆਂ ਜਥੇਬੰਦੀਆਂ ਨੇ ਜਿਹੜੀਆਂ ਸਿੱਖਾਂ ਦੀਆਂ, ਉਹਨਾਂ ਨੂੰ, ਜਿਹੜਾ ਗੈਰ ਸਿੱਖ ਵੀ ਇੱਥੋਂ ਦੇ, ਕੱਲ੍ਹ ਅਸੀਂ ਦੇਖਿਆ ਕਿ ਹਿੰਦੂ ਭਾਈਚਾਰਾ ਬਹੁਤ ਵੱਡੀ ਗਿਣਤੀ 'ਚ ਆਇਆ ਕੱਲ੍ਹ ਸ਼ਾਮ ਨੂੰ, ਤੇ ਉਹਨਾਂ ਨੇ ਵੀ ਇਸ ਮੋਰਚੇ ਦਾ ਸਮਰਥਨ ਕੀਤਾ। ਪਰ ਹੁਣ ਇਹ ਹੈ ਵੀ ਜਿਵੇਂ ਆਪਾਂ ਕਿਸਾਨੀ ਦਾ ਮੋਰਚਾ ਸਾਰਿਆਂ ਨੇ ਇਕੱਠੇ ਹੋ ਕੇ ਲੜਿਆ ਸੀ, ਪਹਿਲਾਂ ਤਾਂ ਇਹਦੇ ਵਿੱਚ ਆਪਾਂ ਸ਼ਮੂਲੀਅਤ ਹੈ ਜਿਹੜੀ ਉਹ ਵੱਧ ਕਰੀਏ, ਸਾਰੀ ਸਿੱਖ ਸੰਗਤ ਜੇ ਸ਼ਮੂਲੀਅਤ ਕਰੇ, ਖਾਸ ਕਰਕੇ ਨੌਜਵਾਨੀ ਨੂੰ ਬੇਨਤੀ ਕਰਦੇ ਆ ਕਿ ਤੁਸੀਂ ਆਓ, ਆ ਕੇ ਆਪਾਂ ਮੋਰਚਾ, ਸਾਰੇ ਪੰਥ ਦਾ ਸਾਂਝਾ ਮੋਰਚਾ ਹੈ, ਕੌਮ ਦਾ ਸਾਂਝਾ ਮੋਰਚਾ, ਔਰ ਬੜੀ ਪਾਰਦਰਸ਼ਤਾ ਨਾਲ ਇਹ ਮੋਰਚਾ ਚੱਲੂਗਾ। ਜਿਵੇਂ ਸਿੰਘ ਸਾਹਿਬ ਭਾਈ ਜਗਤਾਰ ਸਿੰਘ ਹਵਾਰੇ ਨੇ ਕਿਹਾ, ਮੋਰਚੇ 'ਚੋਂ ਚੱਲ ਕੇ ਕੋਈ ਵੀ ਬੰਦਾ ਗੱਲਬਾਤ ਕਰਨ ਲਈ ਸਰਕਾਰ ਨਾਲ ਨਹੀਂ ਜਾਊਗਾ, ਸਰਕਾਰ ਇੱਥੇ ਆਊਗੀ। ਕੋਈ ਵੀ ਜਿਹੜੀ ਗੱਲਬਾਤ ਆ ਉਹ ਬੰਦ ਕਮਰਿਆਂ 'ਚ ਨਹੀਂ ਕੀਤੀ ਜਾਊਗੀ। ਇਹ
ਸਿੰਘ ਸਾਹਿਬ ਭਾਈ ਜਗਤਾਰ ਸਿੰਘ ਹਵਾਰੇ ਨੇ ਹਦਾਇਤ ਕਰਤੀ ਹੈ। ਤੁਸੀਂ ਗੱਲ ਕਰ ਰਹੇ ਹੋ ਕਿ ਸਿੰਘ ਸਾਹਿਬ ਦੀ ਹਦਾਇਤ ਹੋਈ ਆ, ਕੋਈ ਵੀ ਗੱਲ ਬੰਦ ਕਮਰਿਆਂ 'ਚ ਨਹੀਂ ਹੋਊਗੀ। ਤੁਸੀਂ ਅਪੀਲ ਕਰ ਰਹੇ ਹੋ ਲੋਕਾਂ ਨੂੰ ਕਿ ਜਿਵੇਂ ਕਿਸਾਨੀ ਅੰਦੋਲਨ ਦਾ ਮੋਰਚਾ ਚੱਲਿਆ, ਲੋਕ ਇੱਥੇ ਪਹੁੰਚਣ। ਜਦੋਂ ਲੋਕ ਆਉਂਦੇ ਨੇ ਤਾਂ ਉਦੋਂ ਫਿਰ ਮਤਭੇਦ ਨੇ ਜਿਹੜੇ ਉਹ ਸ਼ੁਰੂ ਹੋ ਜਾਂਦੇ ਨੇ ਸਟੇਜਾਂ ਦੇ ਉੱਪਰੋਂ, ਕਾਮਰੇਡ ਵਰਸਸ ਸਿੱਖ, ਸਿੱਖ ਵਰਸਸ ਕਾਮਰੇਡ। ਫਿਰ ਆਗੂ ਨੇ ਜਿਹੜੇ ਉਹ ਇੱਕ ਸਾਈਡ 'ਤੇ ਹੋ ਕੇ ਖੜ ਜਾਂਦੇ ਨੇ, ਆਮ ਲੋਕ ਹੁੰਦੇ ਨੇ ਉਹ ਇੱਕ ਸਾਈਡ 'ਤੇ ਹੋ ਕੇ ਖੜ੍ਹਦੇ ਨੇ। ਅਜਿਹਾ ਕਿਉਂ ਹੁੰਦਾ? ਦਿੱਲੀ ਦੇ ਵਿੱਚ ਕਾਫੀ ਇਹ ਜਿਹੜੇ ਮਤਭੇਦ ਸੀ ਉਹ ਚੱਲਦੇ ਰਹੇ ਨੇ। ਨਹੀਂ, ਉਰੇ ਕੋਈ ਐਸੀ ਗੱਲ ਨਹੀਂ ਹੈਗੀ। ਕੱਲ ਦੇਖੋ ਪ੍ਰੋਫੈਸਰ ਮਨਜੀਤ ਸਿੰਘ ਆ ਜਿਹੜਾ ਉਹ ਬੋਲ ਕੇ ਗਿਆ, ਕਿਸੇ ਨੇ ਵਿਰੋਧਤਾ ਨਹੀਂ ਕੀਤੀ। ਹੁਣ ਤਾਂ ਇੱਕ ਵੱਡਾ ਮੋਰਚਾ ਹੈ, ਆਰ ਪਾਰ ਦੀ ਲੜਾਈ ਵਾਲਾ ਹੈ। ਜਿਹੜੀਆਂ 4 ਮੰਗਾਂ ਨੇ, ਵੱਡੀਆਂ ਮੰਗਾਂ ਪੰਜਾਬ ਦੀਆਂ, ਉਹ ਮਨਾਉਣ ਵਾਸਤੇ ਹੈ। ਔਰ ਉਹ ਜਿਹੜਾ ਵੀ ਸਿੱਖ ਸੁਹਿਰਦ ਹੈ, ਚਾਹੇ ਗੈਰ ਸਿੱਖ ਵੀ ਹੈ, ਜਿਹੜਾ ਸਮਝਦਾ ਇਹ ਗੱਲ ਵੀ ਇਹ ਜਿਹੜੀਆਂ ਮੰਗਾਂ ਨੇ ਬਿਲਕੁਲ ਜਾਇਜ਼ ਨੇ, ਉਹਨਾਂ ਨੂੰ ਆਉਣਾ ਚਾਹੀਦਾ। ਤੇ ਉਰੇ ਜੇ ਕੋਈ ਐਸੀ ਗੱਲ ਹੋਊਗੀ ਤਾਂ ਜਿਹੜੇ ਉਰੇ ਪ੍ਰਬੰਧਕ ਨੇ, ਅਸੀਂ ਸਾਰੇ ਇਸ ਗੱਲ ਨੂੰ ਰੋਕਾਂਗੇ। ਕੋਈ ਐਸੀ ਗੱਲ ਨਹੀਂ, ਕਿਸੇ ਨਾਲ ਜਾਤੀ, ਕਿਸੇ ਨਾਲ ਧੱਕਾ ਥੋੜ੍ਹਾ ਹੋਊਗਾ ਯਾਰ। ਕਿਸੇ ਦੀ ਬੇਇੱਜ਼ਤੀ ਕਰਨ ਵਾਸਤੇ ਮੋਰਚਾ ਥੋੜ੍ਹਾ ਲਾਇਆ। ਮੋਰਚਾ ਤਾਂ ਇੰਡੀਅਨ ਸਟੇਟ ਦੇ ਖਿਲਾਫ ਹੈ, ਨਾ ਕਿ ਇੱਕ ਦੂਏ ਦੇ ਆਪਸ ਵਿੱਚ ਇੱਕ ਦੂਏ ਤੇ ਚਿੱਕੜ ਉਛਾਲਣ ਲਈ ਨਹੀਂ ਇਹ ਹੈਗਾ ਮੋਰਚਾ। ਨਾ ਇੱਥੇ ਕਿਸੇ ਨੂੰ ਉਛਾਲਣ ਦਿੱਤਾ ਜਾਵੇ। ਤਾਂ ਕਰਕੇ ਸਵਾਲ ਕਰਿਆ ਤੁਹਾਡੇ ਨਾਲ। ਦਿੱਲੀ ਮੋਰਚੇ ਦੇ ਵਿੱਚ ਕਾਫੀ ਇੱਕ ਦੂਜੇ ਦੇ ਉੱਪਰ ਚਿੱਕੜ ਉਛਾਲਿਆ ਗਿਆ। ਜਦੋਂ ਮੋਰਚੇ ਲੰਮਾ ਸਮਾਂ ਜਾਂ ਵੱਡੇ ਹੋ ਜਾਂਦੇ ਨੇ, ਉਦੋਂ ਆਗੂਆਂ ਨੂੰ ਇਹ ਲੱਗਣ ਲੱਗ ਜਾਂਦਾ ਕਿ ਸਾਡੇ ਤੋਂ ਬਿਨਾਂ ਦੇ ਮੋਰਚੇ ਚੱਲੇ ਹੀ ਨਹੀਂ ਹੈਗੇ, ਨਾ ਹੀ ਚੱਲਣ। ਉਹਦਾ ਕਾਰਨ ਇਹ ਸੀ ਜੀ, ਜਿਹੜੀਆਂ ਕਿਸਾਨ ਜਥੇਬੰਦੀਆਂ ਦੇ ਆਗੂ ਸੀ ਉਹ ਪੋਲੀਟਿਕਸ ਕੱਢਣੀ ਚਾਹੁੰਦੇ ਸੀ, ਤੇ ਫਿਰ ਉਹਨਾਂ ਦਾ ਹਸ਼ਰ ਕੀ ਹੋਇਆ ਉਹ ਆਪਾਂ ਦੇਖ ਹੀ ਲਿਆ ਸਾਰਾ ਕੁਝ, ਹੈ ਨਾ। ਜਿਹੜਾ ਵੀ ਵਿਅਕਤੀ ਪੰਥਕ ਮੋਰਚਿਆਂ 'ਚੋਂ ਜਾਂ ਵੱਡੇ ਮੋਰਚਿਆਂ 'ਚੋਂ, ਪੰਜਾਬ ਦੇ ਮੋਰਚਿਆਂ 'ਚੋਂ ਸਿਆਸਤ ਕੱਢਣ ਦੀ ਕੋਸ਼ਿਸ਼ ਕਰਦਾ ਨਿੱਜ ਦੀ, ਫਿਰ ਉਹ ਉਹੀ ਹਾਲ ਹੁੰਦਾ ਜਿਹੜਾ ਰਾਜੇ ਵਾਲਾ ਉਹਨਾਂ ਦਾ ਹੋਇਆ। ਪਰ ਫਿਰ ਵੀ ਵੱਡੇ ਪੰਥਕ ਹਿੱਤਾਂ ਲਈ ਆਪਾਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਤੁਸੀਂ ਉਰੇ ਆਓ, ਚਾਹੇ ਕੋਈ ਵੀ ਹੈ ਪੰਜਾਬ ਪੱਖੀ, ਕਿ ਆਪਾਂ ਜਿਹੜਾ ਬਿਗਲ ਵਜਾਇਆ ਸੰਘਰਸ਼ ਦਾ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਭਾਈ ਜਗਤਾਰ ਸਿੰਘ ਹਵਾਰਾ ਦੇ ਦਿਸ਼ਾ ਨਿਰਦੇਸ਼ਾਂ ਤੇ ਹਾਲੇ ਤੱਕ ਇਹ ਸੰਗਤ ਚਲਾ ਰਹੀ ਹੈ ਮੋਰਚਾ। ਹਾਲੇ ਤੱਕ ਕੋਈ ਉਰੇ ਲੀਡਰ ਮੋਰਚਾ ਨਹੀਂ ਚਲਾ ਰਿਹਾ। ਕਿਸਾਨੀ ਸੰਘਰਸ਼ ਵੀ ਜਿਹੜਾ ਆਪਾਂ ਜਿੱਤੇ ਆ ਨਾ, ਜੇ ਉਹ ਲੀਡਰਾਂ ਦੇ ਹੱਥ 'ਚ ਹੁੰਦਾ ਤਾਂ ਉਹ ਜਿੱਤਿਆ ਨਹੀਂ ਸੀ ਜਾਣਾ। ਫਿਰ ਤਾਂ ਉਹਨਾਂ ਨੇ ਆਪਾਂ ਨੂੰ ਸ਼ੰਭੂਏ ਬਿਠਾ ਦੇਣਾ ਦੀ ਰਾਜੇਵਾਲ, ਉਹਨਾਂ ਨੇ ਜਿੰਨੇ ਵੀ ਇਹਨਾਂ ਦੇ ਲੀਡਰ ਸੀ। ਇਹ ਤਾਂ ਜਦ ਸੰਗਤ ਦੇ ਹੱਥ 'ਚ ਹੁੰਦਾ ਸਾਰਾ ਕੁਝ, ਸੰਗਤ ਆਪ ਕਰਦੀ ਹੈ, ਤੇ ਸੰਗਤ ਹੀ ਹੁਣ ਇਹ ਮੋਰਚਾ ਲੜ ਰਹੀ ਹੈ, ਤੇ ਸੰਗਤ ਹੀ ਸੰਘਰਸ਼ ਕਰ ਰਹੀ ਹੈ। ਤੇ ਉਰੇ ਕਿਸੇ ਨਾਲ ਜਾਤੀ, ਕਿਸੇ ਦੇ ਖਿਲਾਫ ਨਹੀਂ ਕੋਈ ਗੱਲ ਕਰੀ ਜਾਊਗੀ। ਕਾਫੀ ਸਮੇਂ ਬਾਅਦ ਫਿਰ ਇਕੱਠੇ ਹੋਏ ਆ ਸਾਰੇ ਲੋਕ, ਕਾਫੀ ਲੋਕਾਂ ਦੇ ਨਾਲ ਗੱਲਬਾਤ ਹੋਈ ਹੋਣੀ ਆ। ਗੱਲਬਾਤ ਇਦਾਂ ਦੀ ਹੋਈ ਹੈ ਕਿਸੇ ਨਾਲ ਮਿਲ ਕੇ, ਜਾਂ ਕਿਸੇ ਨੇ ਤੁਹਾਡੇ ਨਾਲ ਪਰਸਨਲੀ ਗੱਲ ਕਰੀ ਹੋਵੇ ਕਿ ਭਾਈ ਸਰਕਾਰ ਆ ਜਿਹੜੀ ਉਹ ਗਲਤ ਚੁਣੀ ਗਈ ਆ? ਬਿਲਕੁਲ ਜੀ, ਸਾਰਾ ਪੰਜਾਬ ਤਰਾਹ ਕਰਦਾ ਹੈ। ਇਹਦਾ ਕਾਰਨ ਹੈ ਇਹ ਜਿਹੜੀ ਸਰਕਾਰ ਹੈ, ਇਹ ਜਿਹੜੇ ਬਣੇ ਨੇ ਸਰਕਾਰ 'ਚ ਭਗਵੰਤ ਮਾਨ ਹੋਣੀ, ਇਹਨਾਂ ਦੀ ਪੰਜਾਬ ਨੂੰ ਕੋਈ ਦੇਣ ਥੋੜ੍ਹੋ ਹੈ। ਜਿਹੜੀਆਂ ਪੰਜਾਬ ਦੀਆਂ ਪੋਲੀਟੀਕਲ ਪਾਰਟੀਆਂ ਸੀਗੀਆਂ, ਸ਼੍ਰੋਮਣੀ ਅਕਾਲੀ ਦਲ ਔਰ ਕਾਂਗਰਸ, ਉਹਨਾਂ ਤੋਂ ਲੋਕ ਦੁਖੀ ਹੋ ਇੰਨੇ ਸੀ, ਉਹਨਾਂ ਤੋਂ ਦੁਖੀ ਹੋ ਕੇ ਇਹਨਾਂ ਨੂੰ ਚੁਣ ਲਿਆ ਵੀ ਇੱਕ ਬਦਲ ਇਹ ਹੈ, ਇਹਨੂੰ ਵੀ ਦੇਖ ਲਈਏ। ਹੋਰ ਕੋਈ ਪੰਥਕ ਬਦਲ ਉਹਨਾਂ ਨੂੰ ਨਜ਼ਰ ਨਹੀਂ ਸੀ ਆਉਂਦਾ। ਹੁਣ ਤੁਸੀਂ ਦੇਖੋ ਵੀ ਸੰਗਰੂਰ ਚੋਣ ਦੇ ਵਿੱਚ ਇਹ ਲੋਕਾਂ ਦੇ ਮੂੰਹਾਂ ਤੋਂ ਲੈ ਗਏ ਝਾੜੂ ਵਾਲੇ, ਤੇ ਹੁਣ ਤਾਂ ਬੁਰਾ ਹਾਲ ਹੈ। ਪਹਿਲਾਂ ਤਾਂ ਇਹਨਾਂ ਦੇ ਜਿਹੜੇ ਆਪੇ ਝਾੜੂ ਪਿੰਡਾਂ 'ਚ ਚੱਕੀ ਫਿਰਦੇ ਦੀ ਬਗੈਰ ਮਤਲਬਲੇ ਡੰਡੇ ਪਾ ਕੇ ਵਿੱਚ, ਉਹਨਾਂ ਨੇ ਸਭ ਨੇ ਡੰਡੇ ਕੱਢ ਕੇ ਝਾੜੂ ਸਿੱਟਤੇ, ਉਹ ਆਪਣੇ ਕੰਮਾਂ ਕਾਰਾਂ 'ਚ ਹੋ ਗਏ। ਹੁਣ ਤਾਂ ਇੱਕ ਐਮਐਲਏ ਨਾ ਥੋੜੇ ਜਿਹੇ ਬੰਦੇ ਨੇ, ਉਹੀ ਜਿਹੜੇ ਕਰਪਟ ਜਿਹਾ ਸਿਸਟਮ ਹੈ, ਪਹਿਲਾਂ ਜਿਵੇਂ ਕਾਂਗਰਸ ਵੇਲੇ ਸੀ, ਅਕਾਲੀ ਦਲ ਵੇਲੇ ਸੀ, ਹੁਣ ਤਾਂ ਉਹੀ ਚੱਲਦਾ ਰਿਹਾ। ਹੁਣ ਤਾਂ ਇਹਨਾਂ ਦੇ ਬੰਦੇ 4 ਪੈਸੇ ਇਕੱਠੇ ਕਰਨ ਲੱਗੇ ਹੋਏ ਨੇ। ਮੈਨੂੰ ਅੱਜ ਇੱਕ ਉਰੇ ਸਿੰਘ ਦੱਸਦਾ ਸੀ ਵੀ ਰਾਜਪੁਰੇ ਦੀ ਐਮਐਲਏ ਆ ਜਿਹੜੀ, ਉਹ ਬੀਬੀ ਹੈ ਕੋਈ, ਉਹ ਆਪ ਵੀ ਤੇ ਉਹਦੇ ਘਰ ਵਾਲਾ ਵੀ, ਉਹ ਪੈਸੇ ਇਕੱਠੇ ਕਰਨ ਤੇ ਲੱਗੇ ਹੋਏ ਨੇ। ਘਨੌਰ ਤੋਂ ਬੜਾ ਵਧੀਆ ਮੁੰਡਾ ਸੀ, ਕਬੱਡੀ ਖੇਲਦਾ ਹੁੰਦਾ ਸੀ, ਗੁਰਲਾਲ ਸਿੰਘ ਘਨੌਰ। ਉਰੇ ਕੱਲ ਘਨੌਰ ਤੋਂ ਕਾਫੀ ਵੱਡੀ ਗਿਣਤੀ 'ਚ ਸੰਗਤ ਆਈ ਸੀ। ਉਹ ਵੀ ਇਹ ਗੱਲ ਕਹਿ ਕੇ ਗਈ ਆ ਕਿ ਉਹ ਵੀ ਕਰਪਸ਼ਨ ਕਰ ਰਿਹਾ, ਔਰ ਇਹ ਸਾਰੇ ਹੀ ਕਰ ਰਹੇ ਨੇ। ਇਹਦਾ ਕਾਰਨ ਇਹ ਹੈ, ਸਭ ਤੋਂ ਵੱਡੇ ਪੱਧਰ ਤੇ ਜਿਹੜੀ ਕਰਪਸ਼ਨ ਸ਼ੁਰੂ ਹੋਈ ਹੈ, ਉਹਦਾ ਕਾਰਨ ਇਹ ਹੈ ਵੀ ਇਹਨਾਂ ਨੂੰ ਲੱਗ ਰਿਹਾ ਵੀ ਅਸੀਂ ਮੁੜ ਕੇ ਕਦੇ ਨਹੀਂ ਆਉਣਾ ਹੁਣ ਪੰਜਾਬ 'ਚ, ਔਰ ਇਹਨਾਂ ਨੇ ਆਉਣਾ ਵੀ ਹੈ ਨਹੀਂ ਕੋਈ। ਪੰਜਾਬ ਜਿਹੜੇ ਦੇਖੋ ਤੁਸੀਂ ਮਸਲਿਆਂ ਦੀ ਗੱਲ ਹੈ, ਪੰਜਾਬ ਦੇ ਜਿੱਡੇ ਆਜ਼ਾਦੀ ਤੋਂ ਬਾਅਦ ਵੱਡੇ ਮਸਲੇ ਨੇ, ਉਹ ਨਾ ਅਕਾਲੀ ਦਲ ਨੇ ਹੱਲ ਕਰੇ ਨੇ, ਨਾ ਕਾਂਗਰਸ ਨੇ, ਤੇ ਨਾ ਝਾੜੂ ਨੇ। ਪੰਜਾਬ ਦੀ ਜਿਹੜੀ ਸੰਗਤ ਹੈ, ਪੰਜਾਬ ਦੇ ਲੋਕਾਂ ਨੂੰ ਆਟਾ ਦਾਲ, ਬਿਜਲੀ 100-200 ਯੂਨਿਟ 1000 ਰੁਪਈਏ 'ਚ ਇਹਨਾਂ 'ਚ ਉਲਝਾਉਣਾ ਚਾਹੁੰਦੇ ਨੇ। 4 ਲੱਖ ਕਰੋੜ ਦੇ ਲਗਭਗ ਤਾਂ ਕਰਜ਼ਾ ਹੈ ਪੰਜਾਬ ਸਿਰ, ਸਹੂਲਤਾਂ ਇਹਨਾਂ ਨੇ ਕਿੱਥੋਂ ਦੇਣੀਆਂ ਨੇ? ਇਸ ਕਰਕੇ ਜਿਹੜੀਆਂ ਪੰਜਾਬ ਦੀਆਂ ਵੱਡੀਆਂ ਮੰਗਾਂ ਨੇ, ਆਜ਼ਾਦੀ ਤੋਂ ਲੈ ਕੇ ਅੱਜ ਤੱਕ ਜਿਉਂ ਦੀਆਂ ਤਿਉਂ ਨੇ, ਜਿਵੇਂ ਚੰਡੀਗੜ੍ਹ ਦਾ ਮਸਲਾ ਹੈ, ਪੰਜਾਬ ਦੇ ਪਾਣੀਆਂ ਦਾ ਮਸਲਾ ਹੈ,
ਬਿਜਲੀ ਦਾ ਮਸਲਾ ਹੈ, ਬੰਦੀ ਸਿੰਘਾਂ ਦਾ ਮਸਲਾ ਹੈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਬੇਅਦਬੀਆਂ 2015 ਤੋਂ ਲਗਾਤਾਰ ਹੋ ਰਹੀਆਂ ਨੇ, ਉਹਨਾਂ ਵਾਸਤੇ ਇਨਸਾਫ ਚਾਹੀਦਾ। ਇਹ ਵੱਡੇ ਮਸਲੇ ਨੇ, ਉਹਨਾਂ ਨੂੰ ਤਾਂ ਨਾ ਅਕਾਲੀ ਦਲ ਨੇ, ਨਾ ਕਾਂਗਰਸ ਨੇ, ਤੇ ਨਾ ਹੁਣ ਇਹ, ਉਹਨਾਂ ਨੂੰ ਤਾਂ ਛੂੰਹਦੇ ਤੱਕ ਵੀ ਨਹੀਂ। ਉਹਦਾ ਕਾਰਨ ਹੈ ਕਿ ਸਾਰੇ ਇੰਡੀਅਨ ਸਟੇਟ ਦੇ ਹੱਥ ਟੋਕੇ ਨੇ, ਇਹਨਾਂ ਦੀਆਂ ਕਿਸੇ ਦੀਆਂ ਲੱਤਾਂ 'ਚ ਜਾਨ ਨਹੀਂ ਹੈਗੀ ਕਿ ਸੈਂਟਰ ਸਰਕਾਰ ਨੂੰ ਇਹ ਕਹਿ ਸਕਣ ਵੀ ਮਸਲੇ ਤਾਂ ਆਹ ਨੇ, ਤੁਸੀਂ ਸਾਨੂੰ ਯਾਰ ਆਟਾ ਦਾਲ ਝਲਜਾਈ ਫਿਰਦੇ ਹੋ। ਇਸ ਕਰਕੇ ਜਿਹੜੀਆਂ ਸਰਕਾਰਾਂ ਨੇ, 3 ਪਾਰਟੀਆਂ ਨੇ ਪੰਜਾਬ ਦੇ ਵਿੱਚ, ਮੇਨ 3 ਪਾਰਟੀਆਂ ਨੇ, ਆਮ ਆਦਮੀ ਪਾਰਟੀ, ਅਕਾਲੀ ਦਲ ਤੇ ਕਾਂਗਰਸ। ਇਹ 3 ਪਾਰਟੀਆਂ ਨੂੰ ਲੋਕਾਂ ਨੇ ਦੇਖ ਲਿਆ, ਲੋਕ ਅੱਕ ਚੁੱਕੇ ਨੇ 3 ਪਾਰਟੀਆਂ ਤੋਂ, ਤੁਸੀਂ ਕਹਿ ਰਹੇ ਹੋ। ਪਰ ਫਿਰ ਲੋਕ ਚੁਣਨ ਕਿਹਨੂੰ? ਇਹ ਵੀ ਤਾਂ ਇੱਕ ਸਵਾਲ ਖੜਾ ਹੁੰਦਾ ਨਾ ਨਾਲ ਦੀ ਨਾਲ, ਵੀ ਲੋਕ ਅਸੀਂ ਕੀ ਕਰੀਏ। ਲੋਕਾਂ ਦੇ ਕੋਲ ਇਹ ਸਵਾਲ ਰਹਿ ਜਾਂਦਾ ਕਿ ਅਸੀਂ ਕੀ ਕਰੀਏ। ਦੇਖੋ, ਇਹਦੇ ਵਾਸਤੇ ਜਿਹੜੇ ਸਾਡੇ ਬਹੁਤ ਵਧੀਆ ਲੀਡਰ ਨੇ, ਜਿਹੜੇ ਸੰਘਰਸ਼ਾਂ 'ਚ ਰਹੇ ਨੇ, ਜਿਨ੍ਹਾਂ ਤੇ ਕੌਮ ਅੱਜ ਵੀ ਇਤਬਾਰ ਕਰਦੀ ਹੈ, ਇਹ ਕਿਤੇ ਨਾ ਕਿਤੇ ਉਹ ਵੀ ਇਸ ਗੱਲ 'ਚ ਯਾਰ ਸਾਰੇ ਜ਼ਿੰਮੇਵਾਰ ਨੇ। ਉਹ ਪਤਾ ਕਾਹਤੇ, ਜਿਹਦੇ ਮਗਰ ਸੰਗਤ ਲੱਗਦੀ ਹੈ, ਜਿਹਦੇ ਤੇ ਸੰਗਤ ਲੱਗਦਾ ਵੀ ਹੁਣ ਇਤਬਾਰ ਕਰੂਗੀ, ਉਹੀ ਲੀਡਰ ਸਭ ਤੋਂ ਪਹਿਲਾਂ ਇਹ ਕਹਿੰਦਾ, ਲਓ ਜੀ ਮੈਂ ਚੋਣਾਂ 'ਚ ਹਿੱਸਾ ਨਹੀਂ ਲਊਂਗਾ, ਮੈਂ ਕਿਸੇ ਇਹਨਾਂ ਦੇ ਸਿਸਟਮ ਦਾ ਹਿੱਸਾ ਨਹੀਂ ਬਣੂੰਗਾ। ਜਿੰਨਾ ਚਿਰ ਕਰੀ ਸੀ, ਉਹ ਤੋਂ ਬਾਅਦ ਵੀ ਉਰੇ 3 ਦਿਨ ਦੇ ਉਰੇ ਦੇਖ ਰਹੇ ਆ ਨੌਜਵਾਨ, ਬੜੇ ਸੁਲਝੇ ਹੋਏ ਨੌਜਵਾਨ ਜਿਨ੍ਹਾਂ ਨੂੰ ਪੰਜਾਬ ਦੇ ਮਸਲਿਆਂ ਬਾਰੇ ਪਤਾ, ਉਹ ਗੱਲਬਾਤ ਕਰਦੇ ਨੇ। ਹੁਣ ਲੱਗ ਰਿਹਾ ਕਿ ਇੱਕ ਪੰਜਾਬ ਪੱਖੀ ਸਿਆਸਤ, ਪੰਜਾਬ ਪੱਖੀ, ਕੌਮ ਪੱਖੀ ਸਿਆਸਤ ਖੜੀ ਪੰਜਾਬ ਦਾ ਨੌਜਵਾਨ ਕਰੂਗਾ। ਕੀ ਲੱਗਦਾ ਦੀਪ ਸਿੱਧੂ ਦਾ ਖੂਨ ਡੁੱਲਣ ਤੋਂ ਬਾਅਦ ਅਜਿਹਾ ਹੋਇਆ ਕਿ ਦੀਪ ਸਿੱਧੂ ਨੂੰ ਜਿਹੜੀ ਕਿ ਉਸ ਦੀ ਮੌਤ ਤੋਂ ਬਾਅਦ ਅਜਿਹੀਆਂ ਗੱਲਾਂ ਹੋਣ ਲੱਗੀਆਂ, ਨੌਜਵਾਨਾਂ ਦੇ ਵਿੱਚ ਅਜਿਹੀ ਜਾਗਰੂਕਤਾ ਆਈ ਹੈ? ਬਿਲਕੁਲ ਜੀ, ਪੰਜਾਬ ਪੱਖੀ ਸਿਆਸਤ ਖੜੀ ਕਰਨ ਨੂੰ ਸੰਤ ਬਾਬਾ ਜਰਨੈਲ ਸਿੰਘ ਹੁਣੀ ਵੀ ਕਹਿੰਦੇ ਹੁੰਦੇ ਸੀ, ਤੇ ਦੀਪ ਸਿੱਧੂ ਵੀ ਲਗਾਤਾਰ ਇਹ ਗੱਲ ਕਹਿੰਦਾ ਹੁੰਦਾ ਸੀ ਕਿ ਇੱਕ ਪੰਜਾਬ ਪੱਖੀ ਸਿਆਸਤ, ਪੰਜਾਬ ਪੱਖੀ ਪੋਲਿਟਿਕਸ ਆਪਾਂ ਖੜੀ ਕਰੀਏ। ਤੇ ਪੰਜਾਬ ਦਾ ਨੌਜਵਾਨ ਸਾਰੇ ਜਿੰਨੇ ਉਹਦੇ ਅਸੀਂ ਹੋ, ਮੈਂ ਲਗਾਤਾਰ ਇਸ ਗੱਲ ਤੇ ਕੋਸ਼ਿਸ਼ ਕਰ ਰਿਹਾ ਕਿ ਸਾਰੇ ਇਕੱਠੇ ਹੋ ਕੇ, ਜਥੇਬੰਦੀਆਂ ਧੜੇ ਆਪਣੇ ਬੇਸ਼ੱਕ ਨਾ ਭੰਗ ਕਰੋ, ਪਰ ਯਾਰ ਆਪਾਂ ਪੰਜਾਬ ਲਈ ਇਕੱਠੇ ਹੋ ਕੇ, ਸਿੱਖ ਕੌਮ ਦੀਆਂ ਮੰਗਾਂ ਲਈ ਇਕੱਠੇ ਹੋ ਕੇ, ਹੱਕਾਂ ਲਈ ਇਕੱਠੇ ਹੋ ਕੇ ਸੰਘਰਸ਼ ਤਾਂ ਕਰੀਏ, ਇੱਕ ਸਿਆਸਤ ਤਾਂ ਖੜੀ ਕਰੀਏ ਪੰਜਾਬ ਪੱਖੀ, ਜਿਹੜੀ ਪੰਜਾਬ ਨੂੰ ਔਰ ਕੌਮ ਨੂੰ ਸੇਧ ਦੇਵੇ, ਬਹੁਤ ਅੱਗੇ ਤੱਕ ਲੈ ਕੇ ਜਾਵੇ, ਔਰ ਪੰਜਾਬ ਦੇ ਹੱਕਾਂ ਦੀ, ਕੌਮ ਦੇ ਹੱਕਾਂ ਦੀ ਗੱਲ ਕਰੇ। ਔਰ ਆਉਣ ਵਾਲੇ ਸਮੇਂ 'ਚ ਤੁਸੀਂ ਦੇਖੇਗੇ ਹੋ ਜਿਹੜੀ ਦੀਪ ਸਿੱਧੂ ਦੀ ਸੋਚ ਦੀ ਇੱਕ ਪੰਜਾਬ ਪੱਖੀ ਸਿਆਸਤ ਖੜੀ ਕਰਨ ਦੀ, ਉਹ ਪੰਜਾਬ ਦਾ ਨੌਜਵਾਨ ਜ਼ਰੂਰ ਕਰੂਗਾ। ਕਿਉਂਕਿ ਇੱਕ ਸਵਾਲ ਹੋਰ ਵੀ, ਜਦੋਂ ਅਸੀਂ ਲੋਕਾਂ 'ਚ ਵਿਚਰਦੇ ਹਾਂ, ਤੁਹਾਡੀ ਵੀ ਜਥੇਬੰਦੀ ਵਾਰਸ ਪੰਜਾਬ ਦੀ ਆ, ਭਾਈ ਸਾਹਿਬ ਭਾਈ ਅਮਰਤਪਾਲ ਸਿੰਘ ਦੀ ਵੀ ਜਥੇਬੰਦੀ ਵਾਰਸ ਪੰਜਾਬ ਦੀ ਆ, ਲੋਕ ਅਕਸਰ ਹੀ ਇਹ ਸਵਾਲ ਸਾਨੂੰ ਕਰ ਦਿੰਦੇ ਨੇ ਉਲਟਾ ਕਿ ਭਾਈ ਅਸੀਂ ਲੋਕਾਂ ਨੂੰ ਚੁਣਿਆ, ਲੋਕਾਂ ਨੂੰ ਸਾਹਮਣੇ ਲਿਆਂਦਾ, ਅਸੀਂ ਉਹਨਾਂ ਦਾ ਸਾਥ ਦਿੱਤਾ, ਉਹ ਆਪਸ ਵਿੱਚ ਵੰਡੇ ਗਏ। ਹੁਣ ਤੁਹਾਡੇ ਉੱਪਰ ਵੀ ਇਹੀ ਸਵਾਲ ਨੇ ਜਿਹੜੇ ਕਈ ਲੋਕ ਖੜਾ ਕਰਦੇ ਨੇ। ਨਹੀਂ, ਹਾਲੇ ਤਾਂ ਸਾਨੂੰ ਕਿਹਨੇ ਚੁਣਿਆ ਜੀ? ਹਾਲੇ ਤਾਂ ਸੰਘਰਸ਼ 'ਚ ਸਾਰੇ, ਜਿੰਨੀਆਂ ਛੋਟੀਆਂ ਜਥੇਬੰਦੀਆਂ ਨੇ ਉਹ ਸਾਰੀਆਂ ਸੰਘਰਸ਼ ਕਰ ਰਹੀਆਂ ਨੇ, ਹਾਲੇ ਕਿਸੇ ਚੋਣ 'ਚ ਤਾਂ ਹਿੱਸਾ ਹੀ ਨਹੀਂ ਲਿਆ। ਮੈਂ ਤਾਂ ਲਗਾਤਾਰ ਜਿਹੜੀ ਦੀ ਗੱਲ ਨਹੀਂ ਕਰ ਰਹੇ, ਲੋਕ ਚਾਹੁੰਦੇ ਹੁੰਦੇ ਨਾ ਵੀ ਸਾਡਾ ਆਗੂ ਬਣ ਗਿਆ ਇਹ। ਜਿਵੇਂ ਹੁਣ ਤੁਸੀਂ ਕਹਿ ਰਹੇ ਹੋ ਕੌਮ ਦੀ ਗੱਲ ਕਰ ਰਹੇ ਹੋ, ਕਈ ਜਿਹੜੇ ਕੌਮ ਦੀ ਗੱਲ ਕਰਨ ਵਾਲੇ ਲੋਕ ਨੇ ਉਹ ਕਹਿੰਦੇ ਨੇ ਕਿ ਵੀ ਸਾਡਾ ਆਗੂ ਤਾਂ ਭਾਈ ਤਲਵਾੜਾ ਹੈਗਾ, ਜਾਂ ਸਾਡਾ ਆਗੂ ਤਾਂ ਭਾਈ ਅਮਰਤਪਾਲ ਸਿੰਘ ਆ। ਆਪਸੀ ਮਤਭੇਦ ਕਾਫੀ ਇੱਕ ਹੱਦ ਤੱਕ ਵੱਧ ਜਾਂਦੇ ਨੇ ਕਿਸੇ ਨਾ ਕਿਸੇ ਜਾ ਕੇ। ਮੀਡੀਆ ਦੇ ਉੱਪਰ ਜਿਹੜੀਆਂ ਗੱਲਾਂ ਨੇ ਉਹ ਵੀ ਕਾਫੀ ਆ ਜਾਂਦੀਆਂ ਨੇ। ਇਹੀਆਂ ਗੱਲਾਂ ਮੀਡੀਆ ਦੇ ਉੱਪਰ ਕਰਨੀਆਂ ਚਾਹੀਦੀਆਂ ਜਾਂ ਨਹੀਂ ਕਰਨੀਆਂ ਚਾਹੀਦੀਆਂ, ਇਹ ਵੀ ਅਸੀਂ ਤੁਹਾਡੇ ਨਾਲ ਅੱਜ ਗੱਲਬਾਤ ਕਰ ਰਹੇ ਹਾਂ, ਕਿਉਂਕਿ ਅਚਾਨਕ ਹੀ ਆਪਣੀ ਮੁਲਾਕਾਤ ਹੋਈ ਹੈ ਇੱਕ। ਦੇਖੋ, ਕੋਈ ਮਤਭੇਦ ਨਹੀਂ ਜੀ ਕਿਸੇ ਨਾਲ, ਪੰਜਾਬ ਦੀਆਂ ਮੰਗਾਂ ਨੂੰ ਸਮਰਪਿਤ ਹੈ, ਸਾਰੇ ਸਿੱਖ ਕੌਮ ਨੂੰ ਸਮਰਪਿਤ ਹੈ, ਕੋਈ ਕਿਸੇ ਨਾਲ ਮਤਭੇਦ ਨਹੀਂ, ਚਾਹੇ ਕੋਈ ਵੀ ਹੈ, ਕਿਸੇ ਨਾਲ ਕੋਈ ਮਤਭੇਦ ਨਹੀਂ, ਸਾਰਿਆਂ ਨੂੰ ਨਾਲ ਲੈ ਕੇ ਚੱਲਣ ਨੂੰ ਤਿਆਰ ਹੈ। ਤੇ ਸਿੰਘ ਸਾਹਿਬ ਭਾਈ ਜਗਤਾਰ ਸਿੰਘ ਹਵਾਰੇ ਦਾ ਜੋ ਆਦੇਸ਼ ਹੈ ਉਹਦੇ ਤੇ ਕੰਮ ਕਰਾਂਗੇ ਸਾਰੇ। ਆ ਤਾਂ ਹੁਣ ਯਾਰ ਜਿਹੜਾ ਮੋਰਚਾ ਹੈ ਇਹ ਤਾਂ ਸਾਰੇ ਪੰਜਾਬ ਦਾ, ਹਰੇਕ ਬੰਦਾ ਬੰਦੀ ਸਿੰਘਾਂ ਦੀ ਗੱਲ ਕਰਦਾ, ਹਰੇਕ ਬੰਦਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਬੇਅਦਬੀਆਂ ਦੀ ਜਿਹੜੀ ਹੋਈ ਆ ਉਹਦੇ ਇਨਸਾਫ ਦੀ ਮੰਗ ਕਰਦਾ, ਹਰੇਕ ਬੰਦਾ ਇਹ ਕਹਿੰਦਾ ਵੀ ਜਿਹੜੇ ਬੰਦਿਆਂ ਨੇ ਉੱਥੇ ਗੋਲੀ ਚਲਾ ਕੇ ਬੰਦੇ ਮਾਰੇ ਨੇ, ਸਾਡੇ ਬੰਦੇ ਸ਼ਹੀਦ ਕੀਤੇ ਨੇ, ਤੇ ਉਹ ਸਾਰਿਆਂ ਨੂੰ ਇਨਸਾਫ ਮਿਲਣਾ ਚਾਹੀਦਾ। ਹੁਣ ਇਸ ਮਸਲੇ ਤੇ ਇਕੱਠੇ ਹੋਣਾ ਚਾਹੀਦਾ ਸਾਰੀ ਕੌਮ ਨੂੰ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਤੁਹਾਡੇ ਮਾਧਿਅਮ ਰਾਹੀਂ ਕਿ ਸਾਰੇ ਪੰਜਾਬ ਦੇ, ਸਾਰੇ ਪੰਜਾਬ ਨੂੰ ਜਿਹੜੇ ਸਮਰਪਿਤ ਨੇ ਹੋਰਾਂ ਕਮਿਊਨਿਟੀਆਂ 'ਚੋਂ, ਉਹ ਸਾਰੇ ਉਰੇ ਆਉਣ, ਆਪਾਂ ਪੰਜਾਬ ਲਈ, ਸਿੱਖ ਕੌਮ ਲਈ ਇਕੱਠੇ ਹੋ ਕੇ ਸੰਘਰਸ਼ ਵਿੱਢੀਏ। ਔਰ ਸਾਰੇ ਇੱਕ, ਜਿੰਨਾ ਚਿਰ ਇੱਕ ਕੇਸਰੀ ਨਿਸ਼ਾਨ ਸਾਹਿਬ ਥੱਲੇ ਇਕੱਠੇ ਨਹੀਂ ਨਾ ਹੁੰਦੇ, ਬਣਨਾ ਕੁਛ ਨਹੀਂ। ਬੰਦੀ ਸਿੰਘਾਂ ਦੀ ਗੱਲ ਕਰੀਏ, ਬੰਦੀ ਸਿੰਘਾਂ ਦੀ ਗੱਲ ਤਾਂ ਸੁਖਬੀਰ ਬਾਦਲ ਵੀ ਕਰਕੇ ਆਏ ਨੇ, ਉਹ ਵੀ ਕਹਿੰਦੇ ਨੇ, ਗਾ ਕੇ ਕਿਹਾ ਉਹਨਾਂ ਨੇ ਕਿ ਬੰਦੀ ਸਿੰਘਾਂ ਦੀ ਰਿਹਾਈ ਦੇ ਦਿਓ। ਯਾਰ ਕਿਹਦੀ ਗੱਲ ਕਰਦੇ ਹੋ ਤੁਸੀਂ? ਉਹਦਾ ਹਾਸੀ ਆਉਂਦੀ ਹੈ ਉਹਦਾ ਨਾਂ ਲਏ ਤੇ। ਤਾਂ ਜਦੋਂ ਪਾਵਰ 'ਚ ਦੀ, ਜਦ ਤਾਂ ਭਾਈ ਜਗਤਾਰ ਸਿੰਘ ਹਵਾਰੇ ਨੂੰ ਉਹ ਅੱਤਵਾਦੀ ਦੱਸਦਾ ਹੁੰਦਾ ਸੀ,
ਉਹਨਾਂ ਤੋਂ ਕੀ ਆਸ ਰੱਖ ਸਕਦੇ ਆ? ਉਹ ਤਾਂ ਸੱਤਾ ਦੇ ਭੁੱਖੇ ਨੇ ਲੋਕ, ਕੁਰਸੀ ਦੇ ਭੁੱਖੇ ਨੇ। ਭ੍ਰਿਸ਼ਟ ਪਰਿਵਾਰ ਹੈ ਪੰਜਾਬ ਦਾ ਸਭ ਤੋਂ। ਇਹਨਾਂ ਦੀ ਤਾਂ ਉਰੇ ਨਾ ਮੋਰਚਿਆਂ 'ਚ ਇਹੋ ਜਿਹੇ ਵਿਅਕਤੀਆਂ ਦੀ ਤਾਂ ਗੱਲ ਨਾ ਕਰਿਆ ਕਰੋ। ਇਹਨਾਂ ਨੇ ਤਾਂ ਜਿਹੜੀ ਅਕਾਲੀ ਦਲ ਦੀ ਛਵੀ ਤੀ ਨਾ, ਪੰਥਕ ਪਾਰਟੀ ਦੀ, ਪੰਜਾਬ ਨੂੰ ਸਮਰਪਿਤ ਤੀ, ਉਹ ਵੀ ਬਦਨਾਮ ਕਰਕੇ ਧਰਤੀ ਯਾਰ ਬਾਦਲ ਪਰਿਵਾਰ ਨੇ। ਡਿੰਪੇ ਨੇ ਵੀ ਗੱਲ ਕਰੀ ਹੈ, ਕਹਿੰਦੇ ਕਿ ਜਿਹੜੇ ਬੰਦੀ ਸਿੰਘ ਨੇ ਉਹਨਾਂ ਨੂੰ ਰਿਹਾ ਕਰਨਾ ਚਾਹੀਦਾ ਹੈਗਾ। ਸੰਸਦ ਦੇ ਵਿੱਚ ਉਹਨਾਂ ਨੇ ਵੀ ਇੱਕ ਮੁੱਦਾ ਚੁੱਕਿਆ ਸੀਗਾ, ਡਿੰਪੇ ਨੇ, ਜਿਹੜਾ MP ਡਿੰਪਾ ਹੈਗਾ। ਹਾਂਜੀ, ਚੰਗੀ ਗੱਲ ਹੈ ਜੀ। ਜਿਹੜਾ ਬੰਦੀ ਸਿੰਘਾਂ ਦੀ ਪੰਜਾਬ ਦੇ ਪੱਖ ਦੀ ਗੱਲ ਕਰਦਾ, ਉਹ ਚਾਹੇ ਕੋਈ ਹੈ, ਉਹਦਾ ਸਮਰਥਨ ਕਰਾਂਗੇ ਜੀ ਪੂਰਾ। ਬਾਦਲ ਕੇ ਵੀ ਹੈ, ਬਾਦਲ ਕਿਆ, ਮੈਂ ਇਹੀ ਗੱਲ ਕਹਿ ਰਿਹਾ ਨਾ ਵੀ ਬਾਦਲ ਕਿਆ ਨੇ ਵੀ ਮੁੱਦਾ ਚੁੱਕਿਆ ਸੀ। ਬਾਦਲ ਕੇ ਵੀ ਕਹਿੰਦੇ ਸੀ, ਕਹਿੰਦੇ ਬੰਦੀ ਸਿੰਘ ਰਿਹਾ ਹੋਣੇ ਚਾਹੀਦੇ। ਦੇਖੋ ਬਾਦਲ ਕਿਆ ਨਾ, ਨਾਰਾਜ਼ਗੀ ਇਹ ਹੈ ਕੌਮ ਨੂੰ ਕਿ ਜਦ ਪਾਵਰ 'ਚ ਜੀ ਦੀ ਜਦ ਕਾਤੇ ਨਹੀਂ ਛਡਾਏ ਬੰਦੀ ਸਿੰਘ ਬਈ? ਕਿਉਂਕਿ ਕਾਂਗਰਸ ਵੀ ਪਾਵਰ 'ਚ ਰਹੀ ਆ, ਜਿਹੜਾ ਹਰਦੀਪ ਸਿੰਘ ਡਿੰਪਾ ਹੈਗਾ ਉਹ ਕਾਂਗਰਸ ਦਾ ਬੰਦਾ ਹੈਗਾ, ਕਾਂਗਰਸ ਵੀ ਪਾਵਰ 'ਚ ਰਹੀ। ਕਾਂਗਰਸ ਤੋਂ ਤਾਂ ਆਪਾਂ ਆਸ ਕੀ ਕਰਨੀ ਸੀ, ਪਰ ਜੇ ਤੁਸੀਂ ਉਹ ਜਾਣਦੇ ਹੋ, ਮੈਂ ਤਾਂ ਉਹ ਬੰਦੇ ਨੂੰ ਜਾਣਦਾ ਨਹੀਂ ਵੀ ਕੌਣ ਹੈ, ਹਨਾ। ਕਿਉਂਕਿ ਮੈਂ ਤਾਂ ਉਹਨੂੰ ਬੰਦੇ ਨੂੰ ਜਾਣਦਾ ਨਹੀਂ ਵੀ ਕੌਣ ਹੈ, ਪਰ ਇਹ ਆ ਵੀ ਜੇ ਕੋਈ ਪੰਜਾਬ ਦੀ ਬੰਦੀ ਸਿੰਘਾਂ ਦੀ ਗੱਲ ਕਰਦਾ, ਉਹਦਾ ਸਮਰਥਨ ਕਰਦੇ ਆ, ਉਹਦੀ ਜ਼ਮੀਰ ਜਾਗਦੀ ਹੈ। ਇਹਦਾ ਮਤਲਬ ਇਹ ਕੋਈ ਜ਼ਰੂਰੀ ਥੋੜ੍ਹਾ ਹੈ ਕਿ ਕਾਂਗਰਸ 'ਚ ਸਾਰੇ ਮਾੜੇ ਨੇ ਜਾਂ ਅਕਾਲੀ ਦਲ 'ਚ ਸਾਰੇ ਮਾੜੇ ਨੇ। ਸਾਰੀਆਂ ਪੋਲੀਟੀਕਲ ਪਾਰਟੀਆਂ 'ਚ ਸਾਰੇ ਨਹੀਂ ਮਾੜੇ ਹੁੰਦੇ। ਇਸ ਕਰਕੇ ਜਿਹੜਾ ਪੰਜਾਬ ਦੇ ਪੱਖੀ ਗੱਲ ਕਰਦਾ ਹੈ, ਉਹਦਾ ਧੰਨਵਾਦ ਹੈ ਜੀ, ਉਹ ਚਾਹੇ ਕੋਈ ਕਰੇ ਜੀ। ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਇਸ ਵਕਤ ਭਾਈ ਪਲਵਿੰਦਰ ਸਿੰਘ ਤਲਵਾੜਾ ਮੌਜੂਦ ਸਨ, ਤਾਂ ਅਸੀਂ ਉਹਨਾਂ ਦੇ ਨਾਲ ਮੁਲਾਕਾਤ ਕਰੀ ਆ। ਇਸੇ ਤਰ੍ਹਾਂ ਜਿਹੜੀਆਂ ਮੁਲਾਕਾਤਾਂ ਨੇ ਉਹ ਅਸੀਂ ਕਰਾਂਗੇ। ਅੱਜ ਅਸੀਂ ਮੋਹਾਲੀ ਚੰਡੀਗੜ੍ਹ ਬਾਰਡਰ ਤੇ ਪਹੁੰਚੇ ਹਾਂ, ਕਿਉਂਕਿ ਇੱਕ ਖਾਸ ਜਿਹੜਾ ਕਿ ਮੋਰਚਾ ਲੱਗਿਆ, ਉਸ ਮੋਰਚੇ ਦੇ ਵਿੱਚ ਅਸੀਂ ਗੱਲ ਕਰ ਰਹੇ ਹਾਂ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ TV ਦੇ ਨਾਲ। ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ। ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਮੋਰਚੇ 'ਚੋਂ ਚੱਲ ਕੇ ਕੋਈ ਵੀ ਬੰਦਾ ਗੱਲਬਾਤ ਕਰਨ ਲਈ ਸਰਕਾਰ ਨਾਲ ਨਹੀਂ ਜਾਊਗਾ। ਸਰਕਾਰ ਇੱਥੇ ਆਊਗੀ। ਕੋਈ ਵੀ ਜਿਹੜੀ ਗੱਲਬਾਤ ਆ ਉਹ ਬੰਦ ਕਮਰਿਆਂ 'ਚ ਨਹੀਂ ਕੀਤੀ ਜਾਊਗੀ। ਇਹ ਸਿੰਘ ਸਾਹਿਬ ਭਾਈ ਜਗਤਾਰ ਸਿੰਘ ਹਵਾਰੇ ਨੇ ਹਦਾਇਤ ਕਰਤੀ ਹੈ। ਜਦੋਂ ਲੋਕ ਆਉਂਦੇ ਨੇ ਤਾਂ ਉਦੋਂ ਫਿਰ ਮਤਭੇਦ ਨੇ ਜਿਹੜੇ ਉਹ ਸ਼ੁਰੂ ਹੋ ਜਾਂਦੇ ਨੇ ਸਟੇਜਾਂ ਦੇ ਉੱਪਰੋਂ। ਕਾਮਰੇਡ ਵਰਸਸ ਸਿੱਖ, ਸਿੱਖ ਵਰਸਸ ਕਾਮਰੇਡ। ਫਿਰ ਆਗੂ ਨੇ ਜਿਹੜੇ ਉਹ ਇੱਕ ਸਾਈਡ ਤੇ ਹੋ ਕੇ ਖੜ ਜਾਂਦੇ ਨੇ, ਆਮ ਲੋਕ ਹੁੰਦੇ ਨੇ ਉਹ ਇੱਕ ਸਾਈਡ ਤੇ ਹੋ ਕੇ ਖੜ੍ਹਦੇ ਨੇ। ਅਜਿਹਾ ਕਿਉਂ ਹੁੰਦਾ? ਦਿੱਲੀ ਦੇ ਵਿੱਚ ਕਾਫੀ ਇਹ ਜਿਹੜੇ ਮਤਭੇਦ ਸੀ ਉਹ ਚੱਲਦੇ ਰਹੇ ਨੇ। ਜਿਹੜੇ ਉਹਦੇ ਪ੍ਰਬੰਧਕ ਨੇ, ਅਸੀਂ ਸਾਰੇ ਇਸ ਗੱਲ ਨੂੰ ਰੋਕਾਂਗੇ। ਕੋਈ ਐਸੀ ਗੱਲ ਨਹੀਂ, ਕਿਸੇ ਨਾਲ ਜਾਤ ਦੀ, ਕਿਸੇ ਨਾਲ ਧੱਕਾ ਥੋੜ੍ਹਾ ਹੋਊਗਾ ਯਾਰ। ਕਿਸੇ ਦੀ ਬੇਇੱਜ਼ਤੀ ਕਰਨ ਵਾਸਤੇ ਮੋਰਚਾ ਥੋੜ੍ਹਾ ਲਾਇਆ। ਸਮੇਂ ਬਾਅਦ ਫਿਰ ਇਕੱਠੇ ਹੋਏ ਆ ਸਾਰੇ ਲੋਕ। ਕਾਫੀ ਲੋਕਾਂ ਦੇ ਨਾਲ ਗੱਲਬਾਤ ਹੋਈ ਹੋਣੀ ਆ। ਗੱਲਬਾਤ ਇਦਾਂ ਦੀ ਹੋਈ ਹੈ ਕਿਸੇ ਨਾਲ ਮਿਲ ਕੇ, ਜਾਂ ਕਿਸੇ ਨੇ ਤੁਹਾਡੇ ਨਾਲ ਪਰਸਨਲੀ ਗੱਲ ਕਰੀ ਹੋਵੇ ਕਿ ਭਾਈ ਸਰਕਾਰ ਆ ਜਿਹੜੀ ਉਹ ਗਲਤ ਚੁਣੀ ਗਈ ਹੈ? ਜਿਹੜੀ ਸਰਕਾਰ ਹੈ, ਇਹ ਜਿਹੜੇ ਬਣੇ ਨੇ ਸਰਕਾਰ 'ਚ ਭਗਵੰਤ ਮਾਨ ਹੋਣੀ, ਇਹਨਾਂ ਦੀ ਪੰਜਾਬ ਨੂੰ ਕੋਈ ਦੇਣ ਥੋੜ੍ਹਾ ਹੈ। ਜਿਹੜੀਆਂ ਪੰਜਾਬ ਦੀਆਂ ਪੋਲੀਟੀਕਲ ਪਾਰਟੀਆਂ ਸੀਗੀਆਂ, ਸ਼੍ਰੋਮਣੀ ਅਕਾਲੀ ਦਲ ਔਰ ਕਾਂਗਰਸ, ਉਹਨਾਂ ਤੋਂ ਲੋਕ ਦੁਖੀ ਹੋ ਇੰਨੇ ਸੀ, ਉਹਨਾਂ ਤੋਂ ਦੁਖੀ ਹੋ ਕੇ ਇਹਨਾਂ ਨੂੰ ਚੁਣ ਲਿਆ। ਪਹਿਲਾਂ ਤਾਂ ਇਹਨਾਂ ਦੇ ਜਿਹੜੇ ਆਪੇ ਝਾੜੂ ਪਿੰਡਾਂ 'ਚ ਚੱਕੀ ਫਿਰਦੇ ਦੀ ਬਗੈਰ ਮਤਲਬ ਡੰਡੇ ਪਾ ਕੇ ਵਿੱਚ, ਉਹਨਾਂ ਨੇ ਸਭ ਨੇ ਡੰਡੇ ਕੱਢ ਕੇ ਝਾੜੂ ਸਿੱਟਤੇ। ਉਹ ਆਪਣੇ ਕੰਮਾਂ ਕਾਰਾਂ 'ਚ ਹੋ ਗਏ। ਸਰਕਾਰਾਂ ਨੇ, ਤਿੰਨ ਪਾਰਟੀਆਂ ਨੇ ਪੰਜਾਬ ਦੇ ਵਿੱਚ, ਮੇਨ ਤਿੰਨ ਪਾਰਟੀਆਂ ਨੇ, ਆਮ ਆਦਮੀ ਪਾਰਟੀ, ਅਕਾਲੀ ਦਲ ਤੇ ਕਾਂਗਰਸ। ਇਹ ਤਿੰਨ ਪਾਰਟੀਆਂ ਨੂੰ ਲੋਕਾਂ ਨੇ ਦੇਖ ਲਿਆ। ਲੋਕ ਅੱਕ ਚੁੱਕੇ ਨੇ ਤਿੰਨਾਂ ਪਾਰਟੀਆਂ ਤੋਂ, ਤੁਸੀਂ ਕਹਿ ਰਹੇ ਹੋ। ਪਰ ਫਿਰ ਲੋਕ ਚੁਣਨ ਕਿਹਨੂੰ? ਇਹ ਵੀ ਤਾਂ ਇੱਕ ਸਵਾਲ ਖੜਾ ਹੁੰਦਾ ਨਾ ਨਾਲ ਦੀ ਨਾਲ, ਵੀ ਲੋਕ ਅਸੀਂ ਕੀ ਕਰੀਏ? ਲੋਕਾਂ ਦੇ ਕੋਲ ਇਹ ਸਵਾਲ ਰਹਿ ਜਾਂਦਾ ਕਿ ਅਸੀਂ ਕੀ ਕਰੀਏ। ਬੰਦੀ ਸਿੰਘਾਂ ਦੀ ਗੱਲ ਤਾਂ ਸੁਖਬੀਰ ਬਾਦਲ ਵੀ ਕਰਕੇ ਆਏ ਨੇ। ਉਹ ਵੀ ਕਹਿੰਦੇ ਨੇ, ਗਾ ਕੇ ਕਿਹਾ ਉਹਨਾਂ ਨੇ ਕਿ ਬੰਦੀ ਸਿੰਘਾਂ ਦੀ ਰਿਹਾਈ ਦੇ ਦਿਓ। ਯਾਰ ਕਿਹਦੀ ਗੱਲ ਕਰਦੇ ਹੋ ਤੁਸੀਂ? ਉਹਦਾ ਹਾਸੀ ਆਉਂਦੀ ਆ ਉਹਦਾ ਨਾਂ ਲਏ ਤੇ ਤਾਂ। ਸੋ ਅਸੀਂ ਅੱਜ ਫੇਰ ਇੱਥੇ ਪਹੁੰਚਾਂਗੇ ਮੋਹਾਲੀ ਦੇ ਵਿੱਚ। ਤਾਂ ਸਾਡੇ ਨਾਲ ਅੱਜ ਪਲਵਿੰਦਰ ਸਿੰਘ ਤਲਵਾੜਾ ਜੀ ਮੌਜੂਦ ਰਹਿਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਮੋਰਚੇ ਦੀ ਗੱਲ ਕਰਾਂਗੇ। ਅੱਜ ਫੇਰ ਇੱਕ ਮੋਰਚਾ ਲਗਾਇਆ ਹੈਗਾ, ਤਾਂ ਇਸ ਮੋਰਚੇ ਨੂੰ ਕਿਵੇਂ ਦੇਖਦੇ ਹੋ? ਕਿੱਥੇ ਜੇ ਪਹੁੰਚਿਆ ਮੋਰਚਾ? ਕਿੰਨੀ ਕੁ ਗੱਲਬਾਤ ਆ ਜਿਹੜੀ ਉਹ ਸਰਕਾਰ ਦੇ ਨਾਲ ਹੋਈ ਆ, ਤੇ ਕਿੰਨੀ ਕੁ ਗੱਲਬਾਤ ਆ ਜਿਹੜੀ ਉਹ ਲੋਕਾਂ ਦੇ ਨਾਲ ਹੋਈ ਆ? ਦੇਖੋ ਹਾਲੇ ਤਾਂ ਤੀਜਾ ਦਿਨ ਹੈ ਮੋਰਚੇ ਦਾ, ਹਨਾ। ਇਹ ਲੰਬੀ ਲੜਾਈ ਹੈ ਤੇ ਕਿੰਨਾ ਸਮਾਂ ਲੱਗਦਾ ਇਹਦੇ ਵਾਸਤੇ ਤਾਂ ਸਰਕਾਰ ਨੇ ਦੇਖਣਾ ਹੈ। ਤੇ ਇਹ ਹੈ ਵੀ ਤੁਹਾਡੇ ਇੱਕ ਮਾਧਿਅਮ ਰਾਹੀਂ ਮੈਂ ਬੇਨਤੀ ਕਰਨੀ ਚਾਹੁੰਦਾ ਸਾਰੀ ਸਿੱਖ ਸੰਗਤ ਨੂੰ, ਰਾਗੀ ਢਾਡੀ ਨੇ ਜਿਹੜੇ ਆਪਣੇ, ਉਹਨਾਂ ਨੂੰ, ਕੀਰਤਨੀਏ ਨੇ ਉਹਨਾਂ ਨੂੰ, ਸੰਤ ਸਮਾਜ ਹੈ ਉਹਨਾਂ ਨੂੰ, ਤੇ ਜਿਹੜੇ ਆਪਣੇ ਕਵੀਸ਼ਰ ਨੇ ਉਹਨਾਂ ਨੂੰ, ਗੁਰਦੁਆਰਾ ਕਮੇਟੀਆਂ ਨੂੰ, ਪੰਚਾਇਤਾਂ ਨੂੰ, ਸਾਰੀ ਸਿੱਖ ਸੰਗਤ ਨੂੰ, ਕਿ ਸਾਰੀਆਂ ਪੋਲੀਟੀਕਲ ਪਾਰਟੀਆਂ ਨੇ ਜਿਹੜੀਆਂ, ਸਾਰੀਆਂ ਛੋਟੀਆਂ ਜਥੇਬੰਦੀਆਂ ਨੇ ਜਿਹੜੀਆਂ ਸਿੱਖਾਂ ਦੀਆਂ, ਉਹਨਾਂ ਨੂੰ, ਜਿਹੜਾ ਗੈਰ ਸਿੱਖ ਵੀ ਇੱਥੋਂ ਦੇ, ਕੱਲ੍ਹ ਅਸੀਂ ਦੇਖਿਆ ਕਿ ਹਿੰਦੂ ਭਾਈਚਾਰਾ ਬਹੁਤ ਵੱਡੀ ਗਿਣਤੀ 'ਚ ਆਇਆ ਕੱਲ੍ਹ ਸ਼ਾਮ ਨੂੰ, ਤੇ ਉਹਨਾਂ ਨੇ ਵੀ ਇਸ ਮੋਰਚੇ ਦਾ ਸਮਰਥਨ ਕੀਤਾ।
ਪਰ ਹੁਣ ਇਹ ਹੈ ਵੀ ਜਿਵੇਂ ਆਪਾਂ ਕਿਸਾਨੀ ਦਾ ਮੋਰਚਾ ਸਾਰਿਆਂ ਨੇ ਇਕੱਠੇ ਹੋ ਕੇ ਲੜਿਆ ਸੀ, ਪਹਿਲਾਂ ਤਾਂ ਇਹਦੇ ਵਿੱਚ ਆਪਾਂ ਸ਼ਮੂਲੀਅਤ ਹੈ ਜਿਹੜੀ ਉਹ ਵੱਧ ਕਰੀਏ, ਸਾਰੀ ਸਿੱਖ ਸੰਗਤ ਜੇ ਸ਼ਮੂਲੀਅਤ ਕਰੇ, ਖਾਸ ਕਰਕੇ ਨੌਜਵਾਨੀ ਨੂੰ ਬੇਨਤੀ ਕਰਦੇ ਆ ਕਿ ਤੁਸੀਂ ਆਓ, ਆ ਕੇ ਆਪਾਂ ਮੋਰਚਾ ਸਾਰੇ ਪੰਥ ਦਾ ਸਾਂਝਾ ਮੋਰਚਾ ਹੈ, ਕੌਮ ਦਾ ਸਾਂਝਾ ਮੋਰਚਾ, ਔਰ ਬੜੀ ਪਾਰਦਰਸ਼ਤਾ ਨਾਲ ਇਹ ਮੋਰਚਾ ਚੱਲੂਗਾ। ਜਿਵੇਂ ਸਿੰਘ ਸਾਹਿਬ ਭਾਈ ਜਗਤਾਰ ਸਿੰਘ ਹਵਾਰੇ ਨੇ ਕਿਹਾ, ਮੋਰਚੇ 'ਚੋਂ ਚੱਲ ਕੇ ਕੋਈ ਵੀ ਬੰਦਾ ਗੱਲਬਾਤ ਕਰਨ ਲਈ ਸਰਕਾਰ ਨਾਲ ਨਹੀਂ ਜਾਊਗਾ, ਸਰਕਾਰ ਇੱਥੇ ਆਊਗੀ। ਕੋਈ ਵੀ ਜਿਹੜੀ ਗੱਲਬਾਤ ਆ ਉਹ ਬੰਦ ਕਮਰਿਆਂ 'ਚ ਨਹੀਂ ਕੀਤੀ ਜਾਊਗੀ। ਇਹ ਸਿੰਘ ਸਾਹਿਬ ਭਾਈ ਜਗਤਾਰ ਸਿੰਘ ਹਵਾਰੇ ਨੇ ਹਦਾਇਤ ਕਰਤੀ ਹੈ। ਤੁਸੀਂ ਗੱਲ ਕਰ ਰਹੇ ਹੋ ਕਿ ਸਿੰਘ ਸਾਹਿਬ ਦੀ ਹਦਾਇਤ ਹੋਈ ਆ, ਕੋਈ ਵੀ ਗੱਲ ਬੰਦ ਕਮਰਿਆਂ 'ਚ ਨਹੀਂ ਹੋਊਗੀ। ਤੁਸੀਂ ਅਪੀਲ ਕਰ ਰਹੇ ਹੋ ਲੋਕਾਂ ਨੂੰ ਕਿ ਜਿਵੇਂ ਕਿਸਾਨੀ ਅੰਦੋਲਨ ਦਾ ਮੋਰਚਾ ਚੱਲਿਆ, ਲੋਕ ਇੱਥੇ ਪਹੁੰਚਣ। ਜਦੋਂ ਲੋਕ ਆਉਂਦੇ ਨੇ ਤਾਂ ਉਦੋਂ ਫਿਰ ਮਤਭੇਦ ਨੇ ਜਿਹੜੇ ਉਹ ਸ਼ੁਰੂ ਹੋ ਜਾਂਦੇ ਨੇ ਸਟੇਜਾਂ ਦੇ ਉੱਪਰੋਂ, ਕਾਮਰੇਡ ਵਰਸਸ ਸਿੱਖ, ਸਿੱਖ ਵਰਸਸ ਕਾਮਰੇਡ। ਫਿਰ ਆਗੂ ਨੇ ਜਿਹੜੇ ਉਹ ਇੱਕ ਸਾਈਡ 'ਤੇ ਹੋ ਕੇ ਖੜ੍ਹ ਜਾਂਦੇ ਨੇ, ਆਮ ਲੋਕ ਹੁੰਦੇ ਨੇ ਉਹ ਇੱਕ ਸਾਈਡ 'ਤੇ ਹੋ ਕੇ ਖੜ੍ਹਦੇ ਨੇ। ਅਜਿਹਾ ਕਿਉਂ ਹੁੰਦਾ? ਦਿੱਲੀ ਦੇ ਵਿੱਚ ਕਾਫੀ ਇਹ ਜਿਹੜੇ ਮਤਭੇਦ ਸੀ ਉਹ ਚੱਲਦੇ ਰਹੇ ਨੇ। ਨਹੀਂ, ਉਰੇ ਕੋਈ ਐਸੀ ਗੱਲ ਨਹੀਂ ਹੈਗੀ। ਕੱਲ੍ਹ ਦੇਖੋ ਪ੍ਰੋਫੈਸਰ ਮਨਜੀਤ ਸਿੰਘ ਆ ਜਿਹੜਾ ਉਹ ਬੋਲ ਕੇ ਗਿਆ, ਕਿਸੇ ਨੇ ਵਿਰੋਧਤਾ ਨਹੀਂ ਕੀਤੀ। ਹੁਣ ਤਾਂ ਇੱਕ ਵੱਡਾ ਮੋਰਚਾ ਹੈ, ਆਰ ਪਾਰ ਦੀ ਲੜਾਈ ਵਾਲਾ ਹੈ। ਜਿਹੜੀਆਂ 4 ਮੰਗਾਂ ਨੇ, ਵੱਡੀਆਂ ਮੰਗਾਂ ਪੰਜਾਬ ਦੀਆਂ, ਉਹ ਮਨਾਉਣ ਵਾਸਤੇ ਹੈ। ਔਰ ਉਹ ਜਿਹੜਾ ਵੀ ਸਿੱਖ ਸੁਹਿਰਦ ਹੈ, ਚਾਹੇ ਗੈਰ ਸਿੱਖ ਵੀ ਹੈ, ਜਿਹੜਾ ਸਮਝਦਾ ਇਹ ਗੱਲ ਵੀ ਇਹ ਜਿਹੜੀਆਂ ਮੰਗਾਂ ਨੇ ਬਿਲਕੁਲ ਜਾਇਜ਼ ਨੇ, ਉਹਨਾਂ ਨੂੰ ਆਉਣਾ ਚਾਹੀਦਾ। ਅਤੇ ਉਰੇ ਜੇ ਕੋਈ ਐਸੀ ਗੱਲ ਹੋਊਗੀ ਤਾਂ ਜਿਹੜੇ ਉਰੇ ਪ੍ਰਬੰਧਕ ਨੇ, ਅਸੀਂ ਸਾਰੇ ਇਸ ਗੱਲ ਨੂੰ ਰੋਕਾਂਗੇ। ਕੋਈ ਐਸੀ ਗੱਲ ਨਹੀਂ, ਕਿਸੇ ਨਾਲ ਜਾਤੀ, ਕਿਸੇ ਨਾਲ ਧੱਕਾ ਥੋੜ੍ਹਾ ਹੋਊਗਾ ਯਾਰ, ਕਿਸੇ ਦੀ ਬੇਇੱਜ਼ਤੀ ਕਰਨ ਵਾਸਤੇ ਮੋਰਚਾ ਥੋੜ੍ਹਾ ਲਾਇਆ। ਮੋਰਚਾ ਤਾਂ ਇੰਡੀਅਨ ਸਟੇਟ ਦੇ ਖਿਲਾਫ ਹੈ, ਨਾ ਕਿ ਇੱਕ ਦੂਏ ਦੇ ਆਪਸ ਵਿੱਚ ਇੱਕ ਦੂਏ ਤੇ ਚਿੱਕੜ ਉਛਾਲਣ ਲਈ ਨਹੀਂ ਇਹ ਹੈਗਾ ਮੋਰਚਾ, ਨਾ ਇੱਥੇ ਕਿਸੇ ਨੂੰ ਉਛਾਲਣ ਦਿੱਤਾ ਜਾਵੇ। ਤਾਂ ਕਰਕੇ ਸਵਾਲ ਕਰਿਆ ਤੁਹਾਡੇ ਨਾਲ। ਦਿੱਲੀ ਮੋਰਚੇ ਦੇ ਵਿੱਚ ਕਾਫੀ ਇੱਕ ਦੂਜੇ ਦੇ ਉੱਪਰ ਚਿੱਕੜ ਉਛਾਲਿਆ ਗਿਆ। ਜਦੋਂ ਮੋਰਚੇ ਲੰਮਾ ਸਮਾਂ ਜਾਂ ਵੱਡੇ ਹੋ ਜਾਂਦੇ ਨੇ, ਉਦੋਂ ਆਗੂਆਂ ਨੂੰ ਇਹ ਲੱਗਣ ਲੱਗ ਜਾਂਦਾ ਕਿ ਸਾਡੇ ਤੋਂ ਬਿਨਾਂ ਤਾਂ ਇਹ ਮੋਰਚੇ ਚੱਲੇ ਹੀ ਨਹੀਂ ਹੈਗੇ, ਨਾ ਹੀ ਚੱਲਣ। ਉਹਦਾ ਕਾਰਨ ਇਹ ਸੀ ਜੀ, ਜਿਹੜੀਆਂ ਕਿਸਾਨ ਜਥੇਬੰਦੀਆਂ ਦੇ ਆਗੂ ਸੀ ਉਹ ਪੋਲੀਟਿਕਸ ਕੱਢਣੀ ਚਾਹੁੰਦੇ ਸੀ, ਅਤੇ ਫਿਰ ਉਹਨਾਂ ਦਾ ਹਸ਼ਰ ਕੀ ਹੋਇਆ ਉਹ ਆਪਾਂ ਦੇਖ ਹੀ ਲਿਆ ਸਾਰਾ ਕੁਛ, ਹੈ ਨਾ। ਜਿਹੜਾ ਵੀ ਵਿਅਕਤੀ ਪੰਥਕ ਮੋਰਚਿਆਂ 'ਚੋਂ ਜਾਂ ਵੱਡੇ ਮੋਰਚਿਆਂ 'ਚੋਂ, ਪੰਜਾਬ ਦੇ ਮੋਰਚਿਆਂ 'ਚੋਂ ਸਿਆਸਤ ਕੱਢਣ ਦੀ ਕੋਸ਼ਿਸ਼ ਕਰਦਾ ਨਿੱਜ ਦੀ, ਫਿਰ ਉਹ ਉਹੀ ਹਾਲ ਹੁੰਦਾ ਜਿਹੜਾ ਰਾਜੇ ਵਾਲਾ ਉਹਨਾਂ ਦਾ ਹੋਇਆ। ਪਰ ਫਿਰ ਵੀ ਵੱਡੇ ਪੰਥਕ ਹਿੱਤਾਂ ਲਈ ਆਪਾਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਤੁਸੀਂ ਉਰੇ ਆਓ, ਚਾਹੇ ਕੋਈ ਵੀ ਹੈ ਪੰਜਾਬ ਪੱਖੀ, ਕਿ ਆਪਾਂ ਜਿਹੜਾ ਬਿਗਲ ਵਜਾਇਆ ਸੰਘਰਸ਼ ਦਾ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਭਾਈ ਜਗਤਾਰ ਸਿੰਘ ਹਵਾਰਾ ਦੇ ਦਿਸ਼ਾ ਨਿਰਦੇਸ਼ਾਂ 'ਤੇ ਹਾਲੇ ਤੱਕ ਇਹ ਸੰਗਤ ਚਲਾ ਰਹੀ ਹੈ ਮੋਰਚਾ, ਹਾਲੇ ਤੱਕ ਕੋਈ ਉਰੇ ਲੀਡਰ ਮੋਰਚਾ ਨਹੀਂ ਚਲਾ ਰਿਹਾ। ਕਿਸਾਨੀ ਸੰਘਰਸ਼ ਵੀ ਜਿਹੜਾ ਆਪਾਂ ਜਿੱਤੇ ਆ ਨਾ, ਜੇ ਉਹ ਲੀਡਰਾਂ ਦੇ ਹੱਥ 'ਚ ਹੁੰਦਾ ਤਾਂ ਉਹ ਜਿੱਤਿਆ ਨਹੀਂ ਸੀ ਜਾਣਾ। ਫਿਰ ਤਾਂ ਉਹਨਾਂ ਨੇ ਆਪਾਂ ਨੂੰ ਸ਼ੰਭੂਏ ਬਿਠਾ ਦੇਣਾ ਦੀ ਰਾਜੇਵਾਲ, ਉਹਨਾਂ ਨੇ ਜਿੰਨੇ ਵੀ ਇਹਨਾਂ ਦੇ ਲੀਡਰ ਸੀ। ਇਹ ਤਾਂ ਜਦ ਸੰਗਤ ਦੇ ਹੱਥ 'ਚ ਹੁੰਦਾ ਸਾਰਾ ਕੁਝ, ਸੰਗਤ ਆਪ ਕਰਦੀ ਹੈ, ਅਤੇ ਸੰਗਤ ਹੀ ਹੁਣ ਇਹ ਮੋਰਚਾ ਲੜ ਰਹੀ ਹੈ, ਅਤੇ ਸੰਗਤ ਹੀ ਸੰਘਰਸ਼ ਕਰ ਰਹੀ ਹੈ। ਅਤੇ ਉਰੇ ਕਿਸੇ ਨਾਲ ਜਾਤੀ, ਕਿਸੇ ਦੇ ਖਿਲਾਫ ਨਹੀਂ ਕੋਈ ਗੱਲ ਕਰੀ ਜਾਊਗੀ। ਕਾਫੀ ਸਮੇਂ ਬਾਅਦ ਫਿਰ ਇਕੱਠੇ ਹੋਏ ਆ ਸਾਰੇ ਲੋਕ, ਕਾਫੀ ਲੋਕਾਂ ਦੇ ਨਾਲ ਗੱਲਬਾਤ ਹੋਈ ਹੋਣੀ ਆ। ਗੱਲਬਾਤ ਇੱਦਾਂ ਦੀ ਹੋਈ ਹੈ ਕਿਸੇ ਨਾਲ ਮਿਲ ਕੇ, ਜਾਂ ਕਿਸੇ ਨੇ ਤੁਹਾਡੇ ਨਾਲ ਪਰਸਨਲੀ ਗੱਲ ਕਰੀ ਹੋਵੇ ਕਿ ਭਾਈ ਸਰਕਾਰ ਆ ਜਿਹੜੀ ਉਹ ਗਲਤ ਚੁਣੀ ਗਈ ਆ? ਬਿਲਕੁਲ ਜੀ, ਸਾਰਾ ਪੰਜਾਬ ਤਰਾਹ ਕਰਦਾ ਹੈ। ਇਹਦਾ ਕਾਰਨ ਹੈ ਇਹ ਜਿਹੜੀ ਸਰਕਾਰ ਹੈ, ਇਹ ਜਿਹੜੇ ਬਣੇ ਨੇ ਸਰਕਾਰ 'ਚ ਭਗਵੰਤ ਮਾਨ ਹੋਣੀ, ਇਹਨਾਂ ਦੀ ਪੰਜਾਬ ਨੂੰ ਕੋਈ ਦੇਣ ਥੋੜ੍ਹੋ ਹੈ। ਜਿਹੜੀਆਂ ਪੰਜਾਬ ਦੀਆਂ ਪੋਲੀਟੀਕਲ ਪਾਰਟੀਆਂ ਸੀਗੀਆਂ, ਸ਼੍ਰੋਮਣੀ ਅਕਾਲੀ ਦਲ ਔਰ ਕਾਂਗਰਸ, ਉਹਨਾਂ ਤੋਂ ਲੋਕ ਦੁਖੀ ਹੋ ਇੰਨੇ ਸੀ, ਉਹਨਾਂ ਤੋਂ ਦੁਖੀ ਹੋ ਕੇ ਇਹਨਾਂ ਨੂੰ ਚੁਣ ਲਿਆ ਵੀ ਇੱਕ ਬਦਲ ਇਹ ਹੈ, ਇਹਨੂੰ ਵੀ ਦੇਖ ਲਈਏ। ਹੋਰ ਕੋਈ ਪੰਥਕ ਬਦਲ ਉਹਨਾਂ ਨੂੰ ਨਜ਼ਰ ਨਹੀਂ ਸੀ ਆਉਂਦਾ। ਹੁਣ ਤੁਸੀਂ ਦੇਖੋ ਵੀ ਸੰਗਰੂਰ ਚੋਣ ਦੇ ਵਿੱਚ ਇਹ ਲੋਕਾਂ ਦੇ ਮੂੰਹਾਂ ਤੋਂ ਲੈ ਗਏ ਝਾੜੂ ਵਾਲੇ, ਅਤੇ ਹੁਣ ਤਾਂ ਬੁਰਾ ਹਾਲ ਹੈ। ਪਹਿਲਾਂ ਤਾਂ ਇਹਨਾਂ ਦੇ ਜਿਹੜੇ ਆਪ ਇਹ ਝਾੜੂ ਪਿੰਡਾਂ 'ਚ ਚੱਕੀ ਫਿਰਦੇ ਦੀ ਬਗੈਰ ਮਤਲਬਲੇ ਡੰਡੇ ਪਾ ਕੇ ਵਿੱਚ, ਉਹਨਾਂ ਨੇ ਸਭ ਨੇ ਡੰਡੇ ਕੱਢ ਕੇ ਝਾੜੂ ਸਿੱਟਤੇ, ਉਹ ਆਪਣੇ ਕੰਮਾਂ ਕਾਰਾਂ 'ਚ ਹੋ ਗਏ। ਹੁਣ ਤਾਂ ਇੱਕ MLA ਨਾ ਥੋੜ੍ਹੇ ਜਿਹੇ ਬੰਦੇ ਨੇ, ਉਹੀ ਜਿਹੜੇ ਕਰਪਟ ਜਿਹਾ ਸਿਸਟਮ ਹੈ, ਪਹਿਲਾਂ ਜਿਵੇਂ ਕਾਂਗਰਸ ਵੇਲੇ ਸੀ, ਅਕਾਲੀ ਦਲ ਵੇਲੇ ਸੀ, ਹੁਣ ਤਾਂ ਉਹੀ ਚੱਲਦਾ ਰਿਹਾ। ਹੁਣ ਤਾਂ ਇਹਨਾਂ ਦੇ ਬੰਦੇ 4 ਪੈਸੇ ਇਕੱਠੇ ਕਰਨ ਲੱਗੇ ਹੋਏ ਨੇ। ਮੈਨੂੰ ਅੱਜ ਇੱਕ ਉਰੇ ਸਿੰਘ ਦੱਸਦਾ ਸੀ ਵੀ ਰਾਜਪੁਰੇ ਦੀ MLA ਆ ਜਿਹੜੀ, ਉਹ ਬੀਬੀ ਹੈ ਕੋਈ, ਉਹ ਆਪ ਵੀ ਅਤੇ ਉਹਦੇ ਘਰ ਵਾਲਾ ਵੀ, ਉਹ ਪੈਸੇ ਇਕੱਠੇ ਕਰਨ 'ਤੇ ਲੱਗੇ ਹੋਏ ਨੇ। ਘਨੌਰ ਤੋਂ ਬੜਾ ਵਧੀਆ ਮੁੰਡਾ ਸੀ, ਕਬੱਡੀ ਖੇਡਦਾ ਹੁੰਦਾ ਸੀ, ਗੁਰਲਾਲ ਸਿੰਘ ਘਨੌਰ। ਉਰੇ ਕੱਲ੍ਹ ਘਨੌਰ ਤੋਂ ਕਾਫੀ ਵੱਡੀ ਗਿਣਤੀ 'ਚ ਸੰਗਤ ਆਈ ਸੀ, ਉਹ ਵੀ ਇਹ ਗੱਲ ਕਹਿ ਕੇ ਗਈ ਆ ਕਿ ਉਹ ਵੀ ਕਰਪਸ਼ਨ ਕਰ ਰਿਹਾ, ਔਰ ਇਹ ਸਾਰੇ ਹੀ ਕਰ ਰਹੇ ਨੇ। ਇਹਦਾ ਕਾਰਨ ਇਹ ਹੈ, ਸਭ ਤੋਂ ਵੱਡੇ ਪੱਧਰ 'ਤੇ ਜਿਹੜੀ ਕਰਪਸ਼ਨ ਸ਼ੁਰੂ ਹੋਈ ਹੈ, ਉਹਦਾ ਕਾਰਨ ਇਹ ਹੈ ਵੀ ਇਹਨਾਂ ਨੂੰ ਲੱਗ ਰਿਹਾ ਵੀ ਅਸੀਂ ਮੁੜ ਕੇ ਕਦੇ ਨਹੀਂ ਆਉਣਾ ਹੁਣ ਪੰਜਾਬ 'ਚ।
ਔਰ ਇਹਨਾਂ ਨੇ ਆਉਣਾ ਵੀ ਹੈ ਨਹੀਂ। ਕੋਈ ਪੰਜਾਬ ਜਿਹੜੇ ਦੇਖੋ ਤੁਸੀਂ ਮਸਲਿਆਂ ਦੀ ਗੱਲ ਹੈ, ਪੰਜਾਬ ਦੇ ਜਿੱਡੇ ਆਜ਼ਾਦੀ ਤੋਂ ਬਾਅਦ ਵੱਡੇ ਮਸਲੇ ਨੇ ਉਹ ਨਾ ਅਕਾਲੀ ਦਲ ਨੇ ਹੱਲ ਕਰੇ ਨੇ, ਨਾ ਕਾਂਗਰਸ ਨੇ ਤੇ ਨਾ ਝਾੜੂ ਨੇ। ਪੰਜਾਬ ਦੀ ਜਿਹੜੀ ਸੰਗਤ ਹੈ, ਪੰਜਾਬ ਦੇ ਲੋਕਾਂ ਨੂੰ ਆਟਾ ਦਾਲ ਬਿਜਲੀ 100-200 ਯੂਨਿਟ 1000 ਰੁਪਈਏ 'ਚ ਇਹਨਾਂ 'ਚ ਉਲਝਾਉਣਾ ਚਾਹੁੰਦੇ ਨੇ। 4 ਲੱਖ ਕਰੋੜ ਦੇ ਲਗਭਗ ਤਾਂ ਕਰਜ਼ਾ ਹੈ ਪੰਜਾਬ ਸਿਰ, ਸਹੂਲਤਾਂ ਇਹਨਾਂ ਨੇ ਕਿੱਥੋਂ ਦੇਣੀਆਂ ਨੇ। ਇਸ ਕਰਕੇ ਜਿਹੜੀਆਂ ਪੰਜਾਬ ਦੀਆਂ ਵੱਡੀਆਂ ਮੰਗਾਂ ਨੇ ਆਜ਼ਾਦੀ ਤੋਂ ਲੈ ਕੇ ਅੱਜ ਤੱਕ ਜਿਉਂ ਦੀਆਂ ਤਿਉਂ ਨੇ, ਜਿਵੇਂ ਚੰਡੀਗੜ੍ਹ ਦਾ ਮਸਲਾ ਹੈ, ਪੰਜਾਬ ਦੇ ਪਾਣੀਆਂ ਦਾ ਮਸਲਾ ਹੈ, ਬਿਜਲੀ ਦਾ ਮਸਲਾ ਹੈ, ਬੰਦੀ ਸਿੰਘਾਂ ਦਾ ਮਸਲਾ ਹੈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਬੇਅਦਬੀਆਂ 2015 ਤੋਂ ਲਗਾਤਾਰ ਹੋ ਰਹੀਆਂ ਨੇ, ਉਹਨਾਂ ਵਾਸਤੇ ਇਨਸਾਫ ਚਾਹੀਦਾ। ਇਹ ਵੱਡੇ ਮਸਲੇ ਨੇ, ਉਹਨਾਂ ਨੂੰ ਤਾਂ ਨਾ ਅਕਾਲੀ ਦਲ ਨੇ, ਨਾ ਕਾਂਗਰਸ ਨੇ ਤੇ ਨਾ ਹੁਣ ਇਹ, ਉਹਨਾਂ ਨੂੰ ਤਾਂ ਛੂੰਹਦੇ ਤੱਕ ਵੀ ਨਹੀਂ। ਉਹਦਾ ਕਾਰਨ ਹੈ ਕਿ ਸਾਰੇ ਇੰਡੀਅਨ ਸਟੇਟ ਦੇ ਹੱਥ ਠੋਕੇ ਨੇ, ਇਹਨਾਂ ਦੀਆਂ ਕਿਸੇ ਦੀਆਂ ਲੱਤਾਂ 'ਚ ਜਾਨ ਨਹੀਂ ਹੈਗੀ ਕਿ ਸੈਂਟਰ ਸਰਕਾਰ ਨੂੰ ਇਹ ਕਹਿ ਸਕਣ ਵੀ ਮਸਲੇ ਤਾਂ ਆਹ ਨੇ, ਤੁਸੀਂ ਸਾਨੂੰ ਯਾਰ ਆਟਾ ਦਾਲ ਚ ਉਲਝਾਈ ਫਿਰਦੇ ਹੋ। ਇਸ ਕਰਕੇ ਜਿਹੜੀਆਂ ਸਰਕਾਰਾਂ ਨੇ, 3 ਪਾਰਟੀਆਂ ਨੇ ਪੰਜਾਬ ਦੇ ਵਿੱਚ, ਮੇਨ 3 ਪਾਰਟੀਆਂ ਨੇ, ਆਮ ਆਦਮੀ ਪਾਰਟੀ, ਅਕਾਲੀ ਦਲ ਤੇ ਕਾਂਗਰਸ। ਇਹ 3 ਪਾਰਟੀਆਂ ਨੂੰ ਲੋਕਾਂ ਨੇ ਦੇਖ ਲਿਆ, ਲੋਕ ਅੱਕ ਚੁੱਕੇ ਨੇ 3 ਪਾਰਟੀਆਂ ਤੋਂ, ਤੁਸੀਂ ਕਹਿ ਰਹੇ ਹੋ। ਪਰ ਫਿਰ ਲੋਕ ਚੁਣਨ ਕਿਹਨੂੰ? ਇਹ ਵੀ ਤਾਂ ਇੱਕ ਸਵਾਲ ਖੜਾ ਹੁੰਦਾ ਨਾ ਨਾਲ ਦੀ ਨਾਲ ਵੀ ਲੋਕ ਅਸੀਂ ਕੀ ਕਰੀਏ। ਲੋਕਾਂ ਦੇ ਕੋਲ ਇਹ ਸਵਾਲ ਰਹਿ ਜਾਂਦਾ ਕਿ ਅਸੀਂ ਕੀ ਕਰੀਏ। ਦੇਖੋ ਇਹਦੇ ਵਾਸਤੇ ਜਿਹੜੇ ਸਾਡੇ ਬਹੁਤ ਵਧੀਆ ਲੀਡਰ ਨੇ, ਜਿਹੜੇ ਸੰਘਰਸ਼ਾਂ 'ਚ ਰਹੇ ਨੇ, ਜਿਨ੍ਹਾਂ ਤੇ ਕੌਮ ਅੱਜ ਵੀ ਇਤਬਾਰ ਕਰਦੀ ਹੈ, ਇਹ ਕਿਤੇ ਨਾ ਕਿਤੇ ਉਹ ਵੀ ਇਸ ਗੱਲ 'ਚ ਯਾਰ ਸਾਰੇ ਜ਼ਿੰਮੇਵਾਰ ਨੇ। ਉਹ ਪਤਾ ਕਾਹਤੇ, ਜਿਹਦੇ ਮਗਰ ਸੰਗਤ ਲੱਗਦੀ ਹੈ, ਜਿਹਦੇ ਤੇ ਸੰਗਤ ਲੱਗਦਾ ਵੀ ਹੁਣ ਇਤਬਾਰ ਕਰੂਗੀ, ਉਹੀ ਲੀਡਰ ਸਭ ਤੋਂ ਪਹਿਲਾਂ ਇਹ ਕਹਿ ਦਿੰਦਾ ਲਓ ਜੀ ਮੈਂ ਚੋਣਾਂ 'ਚ ਹਿੱਸਾ ਨਹੀਂ ਲਊਂਗਾ, ਮੈਂ ਕਿਸੇ ਇਹਨਾਂ ਦੇ ਸਿਸਟਮ ਦਾ ਹਿੱਸਾ ਨਹੀਂ ਬਣੂੰਗਾ। ਜਿੰਨਾ ਚਿਰ ਪੰਜਾਬ ਇੱਕ ਪੰਜਾਬ ਪੱਖੀ, ਪੰਥ ਪੱਖੀ ਆਪ ਦੀ ਸਿਆਸਤ ਖੜੀ ਨਹੀਂ ਕਰਦਾ, ਉਨਾ ਚਿਰ ਪੰਜਾਬ ਦਾ ਲੋਕਾਂ ਦਾ ਭਲਾ ਨਹੀਂ ਹੋਣਾ। ਚਾਹੇ ਲੱਖ ਕੋਈ ਜਿਵੇਂ ਮਰਜ਼ੀ ਘੋੜੇ ਭਜਾਈ ਜਾਇਓ, ਕੱਲਾ ਕੱਲਾ ਕੋਈ ਭਜਾਈ ਜਾਵੇ, ਕਿਸੇ ਦੀ ਕੋਈ ਸੁਣਵਾਈ ਨਹੀਂ ਹੋਣੀ, ਕਿਸੇ ਨੇ ਬੇਰਾਂ ਵੱਟੇ ਨਹੀਂ ਪੁੱਛਣਾ। ਇਕੱਠੇ ਹੋ ਕੇ ਇੱਕ ਪੰਜਾਬ ਪੱਖੀ, ਇੱਕ ਕੌਮ ਪੱਖੀ ਸਿਆਸਤ ਖੜੀ ਕਰਨੀ ਪੈਣੀ ਹੈ। ਔਰ ਹੁਣ ਮੈਨੂੰ ਲੱਗ ਰਿਹਾ ਕਿ ਪੰਜਾਬ ਦੀ ਨੌਜਵਾਨੀ, ਬੜੇ ਪੜ੍ਹੇ ਲਿਖੇ ਨੌਜਵਾਨ, ਉਰੇ ਮੈਂ ਦੇਖਿਆ ਅਨੰਦਪੁਰ ਸਾਹਿਬ ਵੀ ਇੱਕ ਵਿਚਾਰ ਗੋਸ਼ਟੀ ਹੋਈ ਸੀ, ਭਾਈ ਦਲਜੀਤ ਸਿੰਘ ਉਹਨਾਂ ਨੇ ਕਰੀ ਸੀ। ਉਹ ਤੋਂ ਬਾਅਦ ਵੀ ਉਰੇ 3 ਦਿਨ ਦੇ ਉਰੇ ਦੇਖ ਰਹੇ ਆ ਨੌਜਵਾਨ, ਬੜੇ ਸੁਲਝੇ ਹੋਏ ਨੌਜਵਾਨ ਜਿਨ੍ਹਾਂ ਨੂੰ ਪੰਜਾਬ ਦੇ ਮਸਲਿਆਂ ਬਾਰੇ ਪਤਾ, ਉਹ ਗੱਲਬਾਤ ਕਰਦੇ ਨੇ। ਹੁਣ ਲੱਗ ਰਿਹਾ ਕਿ ਇੱਕ ਪੰਜਾਬ ਪੱਖੀ ਸਿਆਸਤ, ਪੰਜਾਬ ਪੱਖੀ, ਕੌਮ ਪੱਖੀ ਸਿਆਸਤ ਖੜੀ ਪੰਜਾਬ ਦਾ ਨੌਜਵਾਨ ਕਰੂਗਾ। ਕੀ ਲੱਗਦਾ ਦੀਪ ਸਿੱਧੂ ਦਾ ਖੂਨ ਡੁੱਲਣ ਤੋਂ ਬਾਅਦ ਅਜਿਹਾ ਹੋਇਆ ਕਿ ਦੀਪ ਸਿੱਧੂ ਨੂੰ ਜਿਹੜੀ ਕਿ ਉਸ ਦੀ ਮੌਤ ਤੋਂ ਬਾਅਦ ਅਜਿਹੀਆਂ ਗੱਲਾਂ ਹੋਣ ਲੱਗੀਆਂ, ਨੌਜਵਾਨਾਂ ਦੇ ਵਿੱਚ ਅਜਿਹੀ ਜਾਗਰੂਕਤਾ ਆਈ ਹੈ? ਬਿਲਕੁਲ ਜੀ, ਪੰਜਾਬ ਪੱਖੀ ਸਿਆਸਤ ਖੜੀ ਕਰਨ ਨੂੰ ਸੰਤ ਬਾਬਾ ਜਰਨੈਲ ਸਿੰਘ ਹੁਣੀ ਵੀ ਕਹਿੰਦੇ ਹੁੰਦੇ ਸੀ, ਤੇ ਦੀਪ ਸਿੱਧੂ ਵੀ ਲਗਾਤਾਰ ਇਹ ਗੱਲ ਕਹਿੰਦਾ ਹੁੰਦਾ ਸੀ ਕਿ ਇੱਕ ਪੰਜਾਬ ਪੱਖੀ ਸਿਆਸਤ, ਪੰਜਾਬ ਪੱਖੀ ਪੋਲਿਟਿਕਸ ਆਪਾਂ ਖੜੀ ਕਰੀਏ। ਤੇ ਪੰਜਾਬ ਦਾ ਨੌਜਵਾਨ ਸਾਰੇ ਜਿੰਨੇ ਉਹਦੇ ਅਸੀਂ ਹੋ, ਮੈਂ ਲਗਾਤਾਰ ਇਸ ਗੱਲ ਤੇ ਕੋਸ਼ਿਸ਼ ਕਰ ਰਿਹਾ ਕਿ ਸਾਰੇ ਇਕੱਠੇ ਹੋ ਕੇ, ਜਥੇਬੰਦੀਆਂ ਧੜੇ ਆਪਣੇ ਬੇਸ਼ੱਕ ਨਾ ਭੰਗ ਕਰੋ, ਪਰ ਯਾਰ ਆਪਾਂ ਪੰਜਾਬ ਲਈ ਇਕੱਠੇ ਹੋ ਕੇ, ਸਿੱਖ ਕੌਮ ਦੀਆਂ ਮੰਗਾਂ ਲਈ ਇਕੱਠੇ ਹੋ ਕੇ, ਹੱਕਾਂ ਲਈ ਇਕੱਠੇ ਹੋ ਕੇ ਸੰਘਰਸ਼ ਤਾਂ ਕਰੀਏ, ਇੱਕ ਸਿਆਸਤ ਤਾਂ ਖੜੀ ਕਰੀਏ ਪੰਜਾਬ ਪੱਖੀ, ਜਿਹੜੀ ਪੰਜਾਬ ਨੂੰ ਔਰ ਕੌਮ ਨੂੰ ਸੇਧ ਦੇਵੇ, ਬਹੁਤ ਅੱਗੇ ਤੱਕ ਲੈ ਕੇ ਜਾਵੇ ਔਰ ਪੰਜਾਬ ਦੇ ਹੱਕਾਂ ਦੀ, ਕੌਮ ਦੇ ਹੱਕਾਂ ਦੀ ਗੱਲ ਕਰੇ। ਔਰ ਆਉਣ ਵਾਲੇ ਸਮੇਂ 'ਚ ਤੁਸੀਂ ਦੇਖੇਗੇ ਹੋ ਜਿਹੜੀ ਦੀਪ ਸਿੱਧੂ ਦੀ ਸੋਚ ਦੀ ਇੱਕ ਪੰਜਾਬ ਪੱਖੀ ਸਿਆਸਤ ਖੜੀ ਕਰਨ ਦੀ, ਉਹ ਪੰਜਾਬ ਦਾ ਨੌਜਵਾਨ ਜ਼ਰੂਰ ਕਰੂਗਾ। ਕਿਉਂਕਿ ਇੱਕ ਸਵਾਲ ਹੋਰ ਵੀ, ਜਦੋਂ ਅਸੀਂ ਲੋਕਾਂ 'ਚ ਵਿਚਰਦੇ ਹਾਂ, ਤੁਹਾਡੀ ਵੀ ਜਥੇਬੰਦੀ ਵਾਰਸ ਪੰਜਾਬ ਦੀ ਆ, ਭਾਈ ਸਾਹਿਬ ਭਾਈ ਅਮਰਤਪਾਲ ਸਿੰਘ ਦੀ ਵੀ ਜਥੇਬੰਦੀ ਵਾਰਸ ਪੰਜਾਬ ਦੀ ਆ, ਲੋਕ ਅਕਸਰ ਹੀ ਇਹ ਸਵਾਲ ਸਾਨੂੰ ਕਰ ਦਿੰਦੇ ਨੇ ਉਲਟਾ ਕਿ ਭਾਈ ਅਸੀਂ ਲੋਕਾਂ ਨੂੰ ਚੁਣਿਆ, ਲੋਕਾਂ ਨੂੰ ਸਾਹਮਣੇ ਲਿਆਂਦਾ, ਅਸੀਂ ਉਹਨਾਂ ਦਾ ਸਾਥ ਦਿੱਤਾ, ਉਹ ਆਪਸ ਵਿੱਚ ਵੰਡੇ ਗਏ। ਹੁਣ ਤੁਹਾਡੇ ਉੱਪਰ ਵੀ ਇਹੀ ਸਵਾਲ ਨੇ ਜਿਹੜੇ ਕਈ ਲੋਕ ਖੜਾ ਕਰਦੇ ਨੇ। ਨਹੀਂ, ਹਾਲੇ ਤਾਂ ਸਾਨੂੰ ਕਿਹਨੇ ਚੁਣਿਆ ਜੀ, ਹਾਲੇ ਤਾਂ ਸੰਘਰਸ਼ 'ਚ ਸਾਰੇ, ਜਿੰਨੀਆਂ ਛੋਟੀਆਂ ਜਥੇਬੰਦੀਆਂ ਨੇ ਉਹ ਸਾਰੀਆਂ ਸੰਘਰਸ਼ ਕਰ ਰਹੀਆਂ ਨੇ, ਹਾਲੇ ਕਿਸੇ ਚੋਣ 'ਚ ਤਾਂ ਹਿੱਸਾ ਹੀ ਨਹੀਂ ਲਿਆ। ਮੈਂ ਤਾਂ ਲਗਾਤਾਰ ਜਿਹੜੀ ਦੀ ਗੱਲ ਨਹੀਂ ਕਰ ਰਹੇ, ਲੋਕ ਚਾਹੁੰਦੇ ਹੁੰਦੇ ਨਾ ਵੀ ਸਾਡਾ ਆਗੂ ਬਣ ਗਿਆ ਇਹ, ਜਿਵੇਂ ਹੁਣ ਤੁਸੀਂ ਕਹਿ ਰਹੇ ਹੋ ਕੌਮ ਦੀ ਗੱਲ ਕਰ ਰਹੇ ਹੋ, ਕਈ ਜਿਹੜੇ ਕੌਮ ਦੀ ਗੱਲ ਕਰਨ ਵਾਲੇ ਲੋਕ ਨੇ ਉਹ ਕਹਿੰਦੇ ਨੇ ਕਿ ਵੀ ਸਾਡਾ ਆਗੂ ਤਾਂ ਤਲਵਾੜਾ, ਭਾਈ ਤਲਵਾੜਾ ਹੈਗਾ, ਜਾਂ ਸਾਡਾ ਆਗੂ ਤਾਂ ਭਾਈ ਅਮਰਤਪਾਲ ਸਿੰਘ ਆ। ਆਪਸੀ ਮਤਭੇਦ ਕਾਫੀ ਇੱਕ ਹੱਦ ਤੱਕ ਵੱਧ ਜਾਂਦੇ ਨੇ ਕਿਸੇ ਨਾ ਕਿਸੇ ਜਾ ਕੇ। ਮੀਡੀਆ ਦੇ ਉੱਪਰ ਜਿਹੜੀਆਂ ਗੱਲਾਂ ਨੇ ਉਹ ਵੀ ਕਾਫੀ ਆ ਜਾਂਦੀਆਂ ਨੇ। ਇਹੀਆਂ ਗੱਲਾਂ ਮੀਡੀਆ ਦੇ ਉੱਪਰ ਕਰਨੀਆਂ ਚਾਹੀਦੀਆਂ ਜਾਂ ਨਹੀਂ ਕਰਨੀਆਂ ਚਾਹੀਦੀਆਂ, ਇਹ ਵੀ ਅਸੀਂ ਤੁਹਾਡੇ ਨਾਲ ਅੱਜ ਗੱਲਬਾਤ ਕਰ ਰਹੇ ਹਾਂ ਕਿਉਂਕਿ ਅਚਾਨਕ ਹੀ ਆਪਣੀ ਮੁਲਾਕਾਤ ਹੋਈ ਹੈ ਇੱਕ। ਦੇਖੋ ਕੋਈ ਮਤਭੇਦ ਨਹੀਂ ਜੀ ਕਿਸੇ ਨਾਲ, ਪੰਜਾਬ ਦੀਆਂ ਮੰਗਾਂ ਨੂੰ ਸਮਰਪਿਤ ਹੈ, ਸਾਰੇ ਸਿੱਖ ਕੌਮ ਨੂੰ ਸਮਰਪਿਤ ਹੈ, ਕੋਈ ਕਿਸੇ ਨਾਲ ਮਤਭੇਦ ਨਹੀਂ, ਚਾਹੇ ਕੋਈ ਵੀ ਹੈ, ਕਿਸੇ ਨਾਲ ਕੋਈ ਮਤਭੇਦ ਨਹੀਂ, ਸਾਰਿਆਂ ਨੂੰ ਨਾਲ ਲੈ ਕੇ ਚੱਲਣ ਨੂੰ ਤਿਆਰ ਹੈ।
ਤੇ ਸਿੰਘ ਸਾਹਿਬ ਭਾਈ ਜਗਤਾਰ ਸਿੰਘ ਹਵਾਰੇ ਦਾ ਜੋ ਆਦੇਸ਼ ਹੈ ਉਹਦੇ ਤੇ ਕੰਮ ਕਰਾਂਗੇ ਸਾਰੇ। ਆ ਤਾਂ ਹੁਣ ਯਾਰ ਜਿਹੜਾ ਮੋਰਚਾ ਹੈ ਇਹ ਤਾਂ ਸਾਰੇ ਪੰਜਾਬ ਦਾ ਹੈ। ਹਰੇਕ ਬੰਦਾ ਬੰਦੀ ਸਿੰਘਾਂ ਦੀ ਗੱਲ ਕਰਦਾ, ਹਰੇਕ ਬੰਦਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਬੇਅਦਬੀਆਂ ਦੀ ਜਿਹੜੀ ਹੋਈ ਆ ਉਹਦੇ ਇਨਸਾਫ ਦੀ ਮੰਗ ਕਰਦਾ। ਹਰੇਕ ਬੰਦਾ ਇਹ ਕਹਿੰਦਾ ਵੀ ਜਿਹੜੇ ਬੰਦਿਆਂ ਨੇ ਉੱਥੇ ਗੋਲੀ ਚਲਾ ਕੇ ਬੰਦੇ ਮਾਰੇ ਨੇ, ਸਾਡੇ ਬੰਦੇ ਸ਼ਹੀਦ ਕੀਤੇ ਨੇ, ਤੇ ਉਹ ਸਾਰਿਆਂ ਨੂੰ ਇਨਸਾਫ ਮਿਲਣਾ ਚਾਹੀਦਾ। ਹੁਣ ਇਸ ਮਸਲੇ ਤੇ ਇਕੱਠੇ ਹੋਣਾ ਚਾਹੀਦਾ ਸਾਰੀ ਕੌਮ ਨੂੰ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਤੁਹਾਡੇ ਮਾਧਿਅਮ ਰਾਹੀਂ ਕਿ ਸਾਰੇ ਪੰਜਾਬ ਦੇ ਸਾਰੇ ਪੰਜਾਬ ਨੂੰ ਜਿਹੜੇ ਸਮਰਪਿਤ ਨੇ ਹੋਰਾਂ ਕਮਿਊਨਿਟੀਆਂ 'ਚੋਂ ਉਹ ਸਾਰੇ ਉਰੇ ਆਉਣ। ਆਪਾਂ ਪੰਜਾਬ ਲਈ, ਸਿੱਖ ਕੌਮ ਲਈ ਇਕੱਠੇ ਹੋ ਕੇ ਸੰਘਰਸ਼ ਵਿੱਢੀਏ ਔਰ ਸਾਰੇ ਇੱਕ, ਜਿੰਨਾ ਚਿਰ ਇੱਕ ਕੇਸਰੀ ਨਿਸ਼ਾਨ ਸਾਹਿਬ ਥੱਲੇ ਇਕੱਠੇ ਨਹੀਂ ਨਾ ਹੁੰਦੇ ਬਣਨਾ ਕੁਛ ਨਹੀਂ। ਬੰਦੀ ਸਿੰਘਾਂ ਦੀ ਗੱਲ ਕਰੀਏ, ਬੰਦੀ ਸਿੰਘਾਂ ਦੀ ਗੱਲ ਤਾਂ ਸੁਖਬੀਰ ਬਾਦਲ ਵੀ ਕਰਕੇ ਆਏ ਨੇ। ਉਹ ਵੀ ਕਹਿੰਦੇ ਨੇ, ਗਾ ਕੇ ਕਿਹਾ ਉਹਨਾਂ ਨੇ ਕਿ ਬੰਦੀ ਸਿੰਘਾਂ ਦੀ ਰਿਹਾਈ ਦੇ ਦਿਓ। ਯਾਰ ਕਿਹਦੀ ਗੱਲ ਕਰਦੇ ਹੋ ਤੁਸੀਂ? ਉਹਦਾ ਹਾਸੀ ਆਉਂਦੀ ਆ ਉਹਦਾ ਨਾਂ ਲਏ ਤੇ। ਤਾਂ ਜਦੋਂ ਪਾਵਰ 'ਚ ਦੀ ਜਦ ਤਾਂ ਭਾਈ ਜਗਤਾਰ ਸਿੰਘ ਹਵਾਰੇ ਨੂੰ ਉਹ ਅੱਤਵਾਦੀ ਦੱਸਦਾ ਹੁੰਦਾ ਸੀ, ਉਹਨਾਂ ਤੋਂ ਕੀ ਆਸ ਰੱਖ ਸਕਦੇ ਆ? ਉਹ ਤਾਂ ਸੱਤਾ ਦੇ ਭੁੱਖੇ ਨੇ ਲੋਕ, ਕੁਰਸੀ ਦੇ ਭੁੱਖੇ ਨੇ। ਭ੍ਰਿਸ਼ਟ ਪਰਿਵਾਰ ਹੈ ਪੰਜਾਬ ਦਾ ਸਭ ਤੋਂ। ਇਹਨਾਂ ਦੀ ਤਾਂ ਉਰੇ ਨਾ ਮੋਰਚਿਆਂ 'ਚ ਇਹੋ ਜਿਹੇ ਵਿਅਕਤੀਆਂ ਦੀ ਤਾਂ ਗੱਲ ਨਾ ਕਰਿਆ ਕਰੋ। ਇਹਨਾਂ ਨੇ ਤਾਂ ਜਿਹੜੀ ਅਕਾਲੀ ਦਲ ਦੀ ਛਵੀ ਤੀ ਨਾ, ਪੰਥਕ ਪਾਰਟੀ ਦੀ, ਪੰਜਾਬ ਨੂੰ ਸਮਰਪਿਤ ਤੀ, ਉਹ ਵੀ ਬਦਨਾਮ ਕਰਕੇ ਧਰਤੀ ਯਾਰ ਬਾਦਲ ਪਰਿਵਾਰ ਨੇ। ਡਿੰਪੇ ਨੇ ਵੀ ਗੱਲ ਕਰੀ ਹੈ, ਕਹਿੰਦੇ ਕਿ ਜਿਹੜੇ ਬੰਦੀ ਸਿੰਘ ਨੇ ਉਹਨਾਂ ਨੂੰ ਰਿਹਾ ਕਰਨਾ ਚਾਹੀਦਾਗਾ। ਸੰਸਦ ਦੇ ਵਿੱਚ ਉਹਨਾਂ ਨੇ ਵੀ ਇੱਕ ਮੁੱਦਾ ਚੁੱਕਿਆ ਸੀਗਾ, ਡਿੰਪੇ ਨੇ, ਜਿਹੜਾ MP ਡਿੰਪਾ ਹੈਗਾ। ਹਾਂਜੀ, ਚੰਗੀ ਗੱਲ ਹੈ ਜੀ। ਜਿਹੜਾ ਬੰਦੀ ਸਿੰਘਾਂ ਦੀ ਪੰਜਾਬ ਦੇ ਪੱਖ ਦੀ ਗੱਲ ਕਰਦਾ, ਉਹ ਚਾਹੇ ਕੋਈ ਹੈ, ਉਹਦਾ ਸਮਰਥਨ ਕਰਾਂਗੇ ਜੀ ਪੂਰਾ। ਬਾਦਲ ਕੇ ਵੀ ਹੈ, ਬਾਦਲ ਕਿਆ, ਮੈਂ ਇਹੀ ਗੱਲ ਕਹਿ ਰਿਹਾ ਨਾ ਵੀ ਬਾਦਲ ਕਿਆ ਨੇ ਵੀ ਮੁੱਦਾ ਚੁੱਕਿਆ ਸੀ। ਬਾਦਲ ਕੇ ਵੀ ਕਹਿੰਦੇ ਸੀ, ਕਹਿੰਦੇ ਬੰਦੀ ਸਿੰਘ ਰਿਹਾ ਹੋਣੇ ਚਾਹੀਦੇ। ਦੇਖੋ ਬਾਦਲ ਕਿਆ ਨਾ, ਨਾਰਾਜ਼ਗੀ ਇਹ ਹੈ ਕੌਮ ਨੂੰ ਕਿ ਜਦ ਪਾਵਰ 'ਚ ਜੀ ਦੀ ਜਦ ਕਾਤੇ ਨਹੀਂ ਛਡਾਏ ਬੰਦੀ ਸਿੰਘ ਬਈ? ਕਿਉਂਕਿ ਕਾਂਗਰਸ ਵੀ ਪਾਵਰ 'ਚ ਰਹੀ ਆ, ਕਾਂਗਰਸ ਵੀ ਪਾਵਰ 'ਚ ਰਹੀ ਆ। ਜਿਹੜਾ ਹਰਦੀਪ ਸਿੰਘ ਡਿੰਪਾ ਹੈਗਾ ਉਹ ਕਾਂਗਰਸ ਦਾ ਬੰਦਾ ਹੈਗਾ, ਕਾਂਗਰਸ ਵੀ ਪਾਵਰ 'ਚ ਰਹੀ। ਕਾਂਗਰਸ ਤੋਂ ਤਾਂ ਆਪਾਂ ਆਸ ਕੀ ਕਰਨੀ ਸੀ? ਪਰ ਜੇ ਤੁਸੀਂ ਉਹ ਜਾਣਦੇ ਹੋ, ਮੈਂ ਤਾਂ ਉਹ ਬੰਦੇ ਨੂੰ ਜਾਣਦਾ ਨਹੀਂ ਵੀ ਕੌਣ ਹੈ, ਹਨਾ। ਕਿਉਂਕਿ ਮੈਂ ਤਾਂ ਉਹਨੂੰ ਬੰਦੇ ਨੂੰ ਜਾਣਦਾ ਨਹੀਂ ਵੀ ਕੌਣ ਹੈ। ਪਰ ਇਹ ਆ ਵੀ ਜੇ ਕੋਈ ਪੰਜਾਬ ਦੀ ਬੰਦੀ ਸਿੰਘਾਂ ਦੀ ਗੱਲ ਕਰਦਾ, ਉਹਦਾ ਸਮਰਥਨ ਕਰਦੇ ਆ, ਉਹਦੀ ਜ਼ਮੀਰ ਜਾਗਦੀ ਹੈ, ਤਾਂ ਮਤਲਬ ਇਹ ਕੋਈ ਜ਼ਰੂਰੀ ਥੋੜ੍ਹਾ ਹੈ ਕਿ ਕਾਂਗਰਸ 'ਚ ਸਾਰੇ ਮਾੜੇ ਨੇ ਜਾਂ ਅਕਾਲੀ ਦਲ 'ਚ ਸਾਰੇ ਮਾੜੇ ਨੇ। ਸਾਰੀਆਂ ਪੋਲੀਟੀਕਲ ਪਾਰਟੀਆਂ 'ਚ ਸਾਰੇ ਨਹੀਂ ਮਾੜੇ ਹੁੰਦੇ। ਇਸ ਕਰਕੇ ਜਿਹੜਾ ਪੰਜਾਬ ਦੇ ਪੱਖੀ ਗੱਲ ਕਰਦਾ ਉਹਦਾ ਧੰਨਵਾਦ ਹੈ ਜੀ, ਉਹ ਚਾਹੇ ਕੋਈ ਕਰੇ ਜੀ। ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਇਸ ਵਕਤ ਭਾਈ ਪਲਵਿੰਦਰ ਸਿੰਘ ਤਲਵਾੜਾ ਮੌਜੂਦ ਸਨ, ਤਾਂ ਅਸੀਂ ਉਹਨਾਂ ਦੇ ਨਾਲ ਮੁਲਾਕਾਤ ਕਰੀ ਆ। ਇਸੇ ਤਰ੍ਹਾਂ ਜਿਹੜੀਆਂ ਮੁਲਾਕਾਤਾਂ ਨੇ ਉਹ ਅਸੀਂ ਕਰਾਂਗੇ। ਅੱਜ ਅਸੀਂ ਮੋਹਾਲੀ ਚੰਡੀਗੜ੍ਹ ਬਾਰਡਰ ਤੇ ਪਹੁੰਚੇ ਹਾਂ, ਕਿਉਂਕਿ ਇੱਕ ਖਾਸ ਜਿਹੜਾ ਕਿ ਮੋਰਚਾ ਲੱਗਿਆ, ਉਸ ਮੋਰਚੇ ਦੇ ਵਿੱਚ ਅਸੀਂ ਗੱਲ ਕਰ ਰਹੇ ਹਾਂ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ TV ਦੇ ਨਾਲ। ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ, ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਮੋਰਚੇ 'ਚੋਂ ਚੱਲ ਕੇ ਕੋਈ ਵੀ ਬੰਦਾ ਗੱਲਬਾਤ ਕਰਨ ਲਈ ਸਰਕਾਰ ਨਾਲ ਨਹੀਂ ਜਾਊਗਾ, ਸਰਕਾਰ ਇੱਥੇ ਆਊਗੀ। ਕੋਈ ਵੀ ਜਿਹੜੀ ਗੱਲਬਾਤ ਆ ਉਹ ਬੰਦ ਕਮਰਿਆਂ 'ਚ ਨਹੀਂ ਕੀਤੀ ਜਾਊਗੀ। ਇਹ ਸਿੰਘ ਸਾਹਿਬ ਭਾਈ ਜਗਤਾਰ ਸਿੰਘ ਹਵਾਰੇ ਨੇ ਹਦਾਇਤ ਕਰਤੀ ਹੈ। ਜਦੋਂ ਲੋਕ ਆਉਂਦੇ ਨੇ ਤਾਂ ਉਦੋਂ ਫਿਰ ਮਤਭੇਦ ਨੇ ਜਿਹੜੇ ਉਹ ਸ਼ੁਰੂ ਹੋ ਜਾਂਦੇ ਨੇ ਸਟੇਜਾਂ ਦੇ ਉੱਪਰੋਂ। ਕਾਮਰੇਡ ਵਰਸਸ ਸਿੱਖ, ਸਿੱਖ ਵਰਸਸ ਕਾਮਰੇਡ। ਫਿਰ ਆਗੂ ਨੇ ਜਿਹੜੇ ਉਹ ਇੱਕ ਸਾਈਡ ਤੇ ਹੋ ਕੇ ਖੜ ਜਾਂਦੇ ਨੇ, ਆਮ ਲੋਕ ਹੁੰਦੇ ਨੇ ਉਹ ਇੱਕ ਸਾਈਡ ਤੇ ਹੋ ਕੇ ਖੜਦੇ ਨੇ। ਅਜਿਹਾ ਕਿਉਂ ਹੁੰਦਾ? ਦਿੱਲੀ ਦੇ ਵਿੱਚ ਕਾਫੀ ਇਹ ਜਿਹੜੇ ਮਤਭੇਦ ਸੀ ਉਹ ਚੱਲਦੇ ਰਹੇ ਨੇ। ਜਿਹੜੇ ਉਹਦੇ ਪ੍ਰਬੰਧਕ ਨੇ, ਅਸੀਂ ਸਾਰੇ ਇਸ ਗੱਲ ਨੂੰ ਰੋਕਾਂਗੇ। ਕੋਈ ਐਸੀ ਗੱਲ ਨਹੀਂ, ਕਿਸੇ ਨਾਲ ਜਾਤ ਦੀ, ਕਿਸੇ ਨਾਲ ਧੱਕਾ ਥੋੜ੍ਹਾ ਹੋਊਗਾ ਯਾਰ। ਕਿਸੇ ਦੀ ਬੇਇੱਜ਼ਤੀ ਕਰਨ ਵਾਸਤੇ ਮੋਰਚਾ ਥੋੜ੍ਹਾ ਲਾਇਆ। ਸਮੇਂ ਬਾਅਦ ਫਿਰ ਇਕੱਠੇ ਹੋਏ ਆ ਸਾਰੇ ਲੋਕ। ਕਾਫੀ ਲੋਕਾਂ ਦੇ ਨਾਲ ਗੱਲਬਾਤ ਹੋਈ ਹੋਣੀ ਆ। ਗੱਲਬਾਤ ਇਦਾਂ ਦੀ ਹੋਈ ਹੈ ਕਿਸੇ ਨਾਲ ਮਿਲ ਕੇ, ਜਾਂ ਕਿਸੇ ਨੇ ਤੁਹਾਡੇ ਨਾਲ ਪਰਸਨਲੀ ਗੱਲ ਕਰੀ ਹੋਵੇ ਕਿ ਭਾਈ ਸਰਕਾਰ ਆ ਜਿਹੜੀ ਉਹ ਗਲਤ ਚੁਣੀ ਗਈ ਹੈ? ਜਿਹੜੀ ਸਰਕਾਰ ਹੈ, ਇਹ ਜਿਹੜੇ ਬਣੇ ਨੇ ਸਰਕਾਰ 'ਚ ਭਗਵੰਤ ਮਾਨ ਹੋਣੀ, ਇਹਨਾਂ ਦੀ ਪੰਜਾਬ ਨੂੰ ਕੋਈ ਦੇਣ ਥੋੜ੍ਹੋ ਹੈ। ਜਿਹੜੀਆਂ ਪੰਜਾਬ ਦੀਆਂ ਪੋਲੀਟੀਕਲ ਪਾਰਟੀਆਂ ਸੀਗੀਆਂ, ਸ਼੍ਰੋਮਣੀ ਅਕਾਲੀ ਦਲ ਔਰ ਕਾਂਗਰਸ, ਉਹਨਾਂ ਤੋਂ ਲੋਕ ਦੁਖੀ ਹੋ ਇੰਨੇ ਸੀ, ਉਹਨਾਂ ਤੋਂ ਦੁਖੀ ਹੋ ਕੇ ਇਹਨਾਂ ਨੂੰ ਚੁਣ ਲਿਆ। ਪਹਿਲਾਂ ਤਾਂ ਇਹਨਾਂ ਦੇ ਜਿਹੜੇ ਆਪੇ ਝਾੜੂ ਪਿੰਡਾਂ 'ਚ ਚੱਕੀ ਫਿਰਦੇ ਦੀ ਬਗੈਰ ਮਤਲਬਲੇ ਡੰਡੇ ਪਾ ਕੇ ਵਿੱਚ, ਉਹਨਾਂ ਨੇ ਸਭ ਨੇ ਡੰਡੇ ਕੱਢ ਕੇ ਝਾੜੂ ਸਿੱਟਤੇ, ਉਹ ਆਪਣੇ ਕੰਮਾਂ ਕਾਰਾਂ 'ਚ ਹੋ ਗਏ। ਸਰਕਾਰਾਂ ਨੇ, ਤਿੰਨ ਪਾਰਟੀਆਂ ਨੇ ਪੰਜਾਬ ਦੇ ਵਿੱਚ, ਮੇਨ ਤਿੰਨ ਪਾਰਟੀਆਂ ਨੇ, ਆਮ ਆਦਮੀ ਪਾਰਟੀ, ਅਕਾਲੀ ਦਲ ਤੇ ਕਾਂਗਰਸ। ਇਹ ਤਿੰਨ ਪਾਰਟੀਆਂ ਨੂੰ ਲੋਕਾਂ ਨੇ ਦੇਖ ਲਿਆ, ਲੋਕ ਅੱਕ ਚੁੱਕੇ ਨੇ ਤਿੰਨਾਂ ਪਾਰਟੀਆਂ ਤੋਂ, ਤੁਸੀਂ ਕਹਿ ਰਹੇ ਹੋ। ਪਰ ਫਿਰ ਲੋਕ ਚੁਣਨ ਕਿਹਨੂੰ? ਇਹ ਵੀ ਤਾਂ ਇੱਕ ਸਵਾਲ ਖੜਾ ਹੁੰਦਾ ਨਾ ਨਾਲ ਦੀ ਨਾਲ, ਵੀ ਲੋਕ ਅਸੀਂ ਕੀ ਕਰੀਏ? ਲੋਕਾਂ ਦੇ ਕੋਲ ਇਹ ਸਵਾਲ ਰਹਿ ਜਾਂਦਾ ਕਿ ਅਸੀਂ ਕੀ ਕਰੀਏ। ਬੰਦੀ ਸਿੰਘਾਂ ਦੀ ਗੱਲ ਤਾਂ ਸੁਖਬੀਰ ਬਾਦਲ ਵੀ ਕਰਕੇ ਆਏ ਨੇ। ਉਹ ਵੀ ਕਹਿੰਦੇ ਨੇ, ਗਾ ਕੇ ਕਿਹਾ ਉਹਨਾਂ ਨੇ ਕਿ ਬੰਦੀ ਸਿੰਘਾਂ ਦੀ ਰਿਹਾਈ ਦੇ ਦਿਓ। ਯਾਰ ਕਿਹਦੀ ਗੱਲ ਕਰਦੇ ਹੋ ਤੁਸੀਂ? ਉਹਦਾ ਹਾਸੀ ਆਉਂਦੀ ਆ ਉਹਦਾ ਨਾਂ ਲਏ ਤੇ। ਤਾਂ
ਸੋ ਅਸੀਂ ਅੱਜ ਫੇਰ ਇੱਥੇ ਪਹੁੰਚਾਂਗੇ ਮੋਹਾਲੀ ਦੇ ਵਿੱਚ। ਤਾਂ ਸਾਡੇ ਨਾਲ ਅੱਜ ਪਲਵਿੰਦਰ ਸਿੰਘ ਤਲਵਾੜਾ ਜੀ ਮੌਜੂਦ ਰਹਿਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਮੋਰਚੇ ਦੀ ਗੱਲ ਕਰਾਂਗੇ। ਅੱਜ ਫੇਰ ਇੱਕ ਮੋਰਚਾ ਲਗਾਇਆ ਗਾ, ਤਾਂ ਇਸ ਮੋਰਚੇ ਨੂੰ ਕਿਵੇਂ ਦੇਖਦੇ ਹੋ? ਕਿੱਥੇ ਜੇ ਪਹੁੰਚਿਆ ਮੋਰਚਾ? ਕਿੰਨੀ ਕੁ ਗੱਲਬਾਤ ਆ ਜਿਹੜੀ ਉਹ ਸਰਕਾਰ ਦੇ ਨਾਲ ਹੋਈ ਆ, ਤੇ ਕਿੰਨੀ ਕੁ ਗੱਲਬਾਤ ਆ ਜਿਹੜੀ ਉਹ ਲੋਕਾਂ ਦੇ ਨਾਲ ਹੋਈ ਆ? ਦੇਖੋ, ਹਾਲੇ ਤਾਂ ਤੀਜਾ ਦਿਨ ਹੈ ਮੋਰਚੇ ਦਾ, ਹਨਾ। ਇਹ ਲੰਬੀ ਲੜਾਈ ਹੈ ਤੇ ਕਿੰਨਾ ਸਮਾਂ ਲੱਗਦਾ ਇਹਦੇ ਵਾਸਤੇ ਤਾਂ ਸਰਕਾਰ ਨੇ ਦੇਖਣਾ ਹੈ। ਤੇ ਇਹ ਹੈ ਵੀ ਤੁਹਾਡੇ ਇੱਕ ਮਾਧਿਅਮ ਰਾਹੀਂ ਮੈਂ ਬੇਨਤੀ ਕਰਨੀ ਚਾਹੁੰਦਾ ਸਾਰੀ ਸਿੱਖ ਸੰਗਤ ਨੂੰ, ਰਾਗੀ ਢਾਡੀ ਨੇ ਜਿਹੜੇ ਆਪਣੇ, ਉਹਨਾਂ ਨੂੰ, ਕੀਰਤਨੀਏ ਨੇ ਉਹਨਾਂ ਨੂੰ, ਸੰਤ ਸਮਾਜ ਹੈ ਉਹਨਾਂ ਨੂੰ, ਤੇ ਜਿਹੜੇ ਆਪਣੇ ਕਵੀਸ਼ਰ ਨੇ ਉਹਨਾਂ ਨੂੰ, ਗੁਰਦੁਆਰਾ ਕਮੇਟੀਆਂ ਨੂੰ, ਪੰਚਾਇਤਾਂ ਨੂੰ, ਸਾਰੀ ਸਿੱਖ ਸੰਗਤ ਨੂੰ, ਕਿ ਸਾਰੀਆਂ ਪੋਲੀਟੀਕਲ ਪਾਰਟੀਆਂ ਨੇ ਜਿਹੜੀਆਂ, ਸਾਰੀਆਂ ਛੋਟੀਆਂ ਜਥੇਬੰਦੀਆਂ ਨੇ ਜਿਹੜੀਆਂ ਸਿੱਖਾਂ ਦੀਆਂ, ਉਹਨਾਂ ਨੂੰ, ਜਿਹੜਾ ਗੈਰ ਸਿੱਖ ਵੀ ਇੱਥੋਂ ਦੇ, ਕੱਲ੍ਹ ਅਸੀਂ ਦੇਖਿਆ ਕਿ ਹਿੰਦੂ ਭਾਈਚਾਰਾ ਬਹੁਤ ਵੱਡੀ ਗਿਣਤੀ 'ਚ ਆਇਆ ਕੱਲ੍ਹ ਸ਼ਾਮ ਨੂੰ, ਤੇ ਉਹਨਾਂ ਨੇ ਵੀ ਇਸ ਮੋਰਚੇ ਦਾ ਸਮਰਥਨ ਕੀਤਾ। ਪਰ ਹੁਣ ਇਹ ਹੈ ਵੀ ਜਿਵੇਂ ਆਪਾਂ ਕਿਸਾਨੀ ਦਾ ਮੋਰਚਾ ਸਾਰਿਆਂ ਨੇ ਇਕੱਠੇ ਹੋ ਕੇ ਲੜਿਆ ਸੀ, ਪਹਿਲਾਂ ਤਾਂ ਇਹਦੇ ਵਿੱਚ ਆਪਾਂ ਸ਼ਮੂਲੀਅਤ ਹੈ ਜਿਹੜੀ ਉਹ ਵੱਧ ਕਰੀਏ, ਸਾਰੀ ਸਿੱਖ ਸੰਗਤ ਜੇ ਸ਼ਮੂਲੀਅਤ ਕਰੇ, ਖਾਸ ਕਰਕੇ ਨੌਜਵਾਨੀ ਨੂੰ ਬੇਨਤੀ ਕਰਦੇ ਆ ਕਿ ਤੁਸੀਂ ਆਓ, ਆ ਕੇ ਆਪਾਂ ਮੋਰਚਾ, ਸਾਰੇ ਪੰਥ ਦਾ ਸਾਂਝਾ ਮੋਰਚਾ ਹੈ, ਕੌਮ ਦਾ ਸਾਂਝਾ ਮੋਰਚਾ, ਔਰ ਬੜੀ ਪਾਰਦਰਸ਼ਤਾ ਨਾਲ ਇਹ ਮੋਰਚਾ ਚੱਲੂਗਾ। ਜਿਵੇਂ ਸਿੰਘ ਸਾਹਿਬ ਭਾਈ ਜਗਤਾਰ ਸਿੰਘ ਹਵਾਰੇ ਨੇ ਕਿਹਾ, ਮੋਰਚੇ 'ਚੋਂ ਚੱਲ ਕੇ ਕੋਈ ਵੀ ਬੰਦਾ ਗੱਲਬਾਤ ਕਰਨ ਲਈ ਸਰਕਾਰ ਨਾਲ ਨਹੀਂ ਜਾਊਗਾ, ਸਰਕਾਰ ਇੱਥੇ ਆਊਗੀ। ਕੋਈ ਵੀ ਜਿਹੜੀ ਗੱਲਬਾਤ ਆ ਉਹ ਬੰਦ ਕਮਰਿਆਂ 'ਚ ਨਹੀਂ ਕੀਤੀ ਜਾਊਗੀ। ਇਹ ਸਿੰਘ ਸਾਹਿਬ ਭਾਈ ਜਗਤਾਰ ਸਿੰਘ ਹਵਾਰੇ ਨੇ ਹਦਾਇਤ ਕਰਤੀ ਹੈ। ਤੁਸੀਂ ਗੱਲ ਕਰ ਰਹੇ ਹੋ ਕਿ ਸਿੰਘ ਸਾਹਿਬ ਦੀ ਹਦਾਇਤ ਹੋਈ ਆ, ਕੋਈ ਵੀ ਗੱਲ ਬੰਦ ਕਮਰਿਆਂ 'ਚ ਨਹੀਂ ਹੋਊਗੀ। ਤੁਸੀਂ ਅਪੀਲ ਕਰ ਰਹੇ ਹੋ ਲੋਕਾਂ ਨੂੰ ਕਿ ਜਿਵੇਂ ਕਿਸਾਨੀ ਅੰਦੋਲਨ ਦਾ ਮੋਰਚਾ ਚੱਲਿਆ, ਲੋਕ ਇੱਥੇ ਪਹੁੰਚਣ। ਜਦੋਂ ਲੋਕ ਆਉਂਦੇ ਨੇ ਤਾਂ ਉਦੋਂ ਫਿਰ ਮਤਭੇਦ ਨੇ ਜਿਹੜੇ ਉਹ ਸ਼ੁਰੂ ਹੋ ਜਾਂਦੇ ਨੇ ਸਟੇਜਾਂ ਦੇ ਉੱਪਰੋਂ, ਕਾਮਰੇਡ ਵਰਸਸ ਸਿੱਖ, ਸਿੱਖ ਵਰਸਸ ਕਾਮਰੇਡ। ਫਿਰ ਆਗੂ ਨੇ ਜਿਹੜੇ ਉਹ ਇੱਕ ਸਾਈਡ 'ਤੇ ਹੋ ਕੇ ਖੜ੍ਹ ਜਾਂਦੇ ਨੇ, ਆਮ ਲੋਕ ਹੁੰਦੇ ਨੇ ਉਹ ਇੱਕ ਸਾਈਡ 'ਤੇ ਹੋ ਕੇ ਖੜ੍ਹਦੇ ਨੇ। ਅਜਿਹਾ ਕਿਉਂ ਹੁੰਦਾ? ਦਿੱਲੀ ਦੇ ਵਿੱਚ ਕਾਫੀ ਇਹ ਜਿਹੜੇ ਮਤਭੇਦ ਸੀ ਉਹ ਚੱਲਦੇ ਰਹੇ ਨੇ। ਨਹੀਂ, ਉਰੇ ਕੋਈ ਐਸੀ ਗੱਲ ਨਹੀਂ ਹੈਗੀ। ਕੱਲ੍ਹ ਦੇਖੋ ਪ੍ਰੋਫੈਸਰ ਮਨਜੀਤ ਸਿੰਘ ਆ ਜਿਹੜਾ, ਉਹ ਬੋਲ ਕੇ ਗਿਆ, ਕਿਸੇ ਨੇ ਵਿਰੋਧਤਾ ਨਹੀਂ ਕੀਤੀ। ਹੁਣ ਤਾਂ ਇੱਕ ਵੱਡਾ ਮੋਰਚਾ ਹੈ, ਆਰ ਪਾਰ ਦੀ ਲੜਾਈ ਵਾਲਾ ਹੈ। ਜਿਹੜੀਆਂ 4 ਮੰਗਾਂ ਨੇ, ਵੱਡੀਆਂ ਮੰਗਾਂ ਪੰਜਾਬ ਦੀਆਂ, ਉਹ ਮਨਾਉਣ ਵਾਸਤੇ ਹੈ। ਔਰ ਉਹ ਜਿਹੜਾ ਵੀ ਸਿੱਖ ਸੁਹਿਰਦ ਹੈ, ਚਾਹੇ ਗੈਰ ਸਿੱਖ ਵੀ ਹੈ, ਜਿਹੜਾ ਸਮਝਦਾ ਇਹ ਗੱਲ ਵੀ ਇਹ ਜਿਹੜੀਆਂ ਮੰਗਾਂ ਨੇ ਬਿਲਕੁਲ ਜਾਇਜ਼ ਨੇ, ਉਹਨਾਂ ਨੂੰ ਆਉਣਾ ਚਾਹੀਦਾ। ਤੇ ਉਰੇ ਜੇ ਕੋਈ ਐਸੀ ਗੱਲ ਹੋਊਗੀ ਤਾਂ ਜਿਹੜੇ ਉਰੇ ਪ੍ਰਬੰਧਕ ਨੇ, ਅਸੀਂ ਸਾਰੇ ਇਸ ਗੱਲ ਨੂੰ ਰੋਕਾਂਗੇ। ਕੋਈ ਐਸੀ ਗੱਲ ਨਹੀਂ, ਕਿਸੇ ਨਾਲ ਜਾਤੀ, ਕਿਸੇ ਨਾਲ ਧੱਕਾ ਥੋੜ੍ਹਾ ਹੋਊਗਾ ਯਾਰ। ਕਿਸੇ ਦੀ ਬੇਇੱਜ਼ਤੀ ਕਰਨ ਵਾਸਤੇ ਮੋਰਚਾ ਥੋੜ੍ਹਾ ਲਾਇਆ। ਮੋਰਚਾ ਤਾਂ ਇੰਡੀਅਨ ਸਟੇਟ ਦੇ ਖਿਲਾਫ ਹੈ, ਨਾ ਕਿ ਇੱਕ ਦੂਏ ਦੇ ਆਪਸ ਵਿੱਚ ਇੱਕ ਦੂਏ ਤੇ ਚਿੱਕੜ ਉਛਾਲਣ ਲਈ ਨਹੀਂ ਇਹ ਹੈਗਾ ਮੋਰਚਾ। ਨਾ ਇੱਥੇ ਕਿਸੇ ਨੂੰ ਉਛਾਲਣ ਦਿੱਤਾ ਜਾਵੇ। ਤਾਂ ਕਰਕੇ ਸਵਾਲ ਕਰਿਆ ਤੁਹਾਡੇ ਨਾਲ। ਦਿੱਲੀ ਮੋਰਚੇ ਦੇ ਵਿੱਚ ਕਾਫੀ ਇੱਕ ਦੂਜੇ ਦੇ ਉੱਪਰ ਚਿੱਕੜ ਉਛਾਲਿਆ ਗਿਆ। ਜਦੋਂ ਮੋਰਚੇ ਲੰਮਾ ਸਮਾਂ ਜਾਂ ਵੱਡੇ ਹੋ ਜਾਂਦੇ ਨੇ, ਉਦੋਂ ਆਗੂਆਂ ਨੂੰ ਇਹ ਲੱਗਣ ਲੱਗ ਜਾਂਦਾ ਕਿ ਸਾਡੇ ਤੋਂ ਬਿਨਾਂ ਦੇ ਮੋਰਚੇ ਚੱਲੇ ਹੀ ਨਹੀਂ ਹੈਗੇ, ਨਾ ਹੀ ਚੱਲਣ। ਉਹਦਾ ਕਾਰਨ ਇਹ ਸੀ ਜੀ, ਜਿਹੜੀਆਂ ਕਿਸਾਨ ਜਥੇਬੰਦੀਆਂ ਦੇ ਆਗੂ ਸੀ ਉਹ ਪੋਲੀਟਿਕਸ ਕੱਢਣੀ ਚਾਹੁੰਦੇ ਸੀ, ਤੇ ਫਿਰ ਉਹਨਾਂ ਦਾ ਹਸ਼ਰ ਕੀ ਹੋਇਆ ਉਹ ਆਪਾਂ ਦੇਖ ਹੀ ਲਿਆ ਸਾਰਾ ਕੁਝ, ਹੈ ਨਾ। ਜਿਹੜਾ ਵੀ ਵਿਅਕਤੀ ਪੰਥਕ ਮੋਰਚਿਆਂ 'ਚੋਂ ਜਾਂ ਵੱਡੇ ਮੋਰਚਿਆਂ 'ਚੋਂ, ਪੰਜਾਬ ਦੇ ਮੋਰਚਿਆਂ 'ਚੋਂ ਸਿਆਸਤ ਕੱਢਣ ਦੀ ਕੋਸ਼ਿਸ਼ ਕਰਦਾ ਨਿੱਜ ਦੀ, ਫਿਰ ਉਹ ਉਹੀ ਹਾਲ ਹੁੰਦਾ ਜਿਹੜਾ ਰਾਜੇ ਵਾਲਾ ਉਹਨਾਂ ਦਾ ਹੋਇਆ। ਪਰ ਫਿਰ ਵੀ ਵੱਡੇ ਪੰਥਕ ਹਿੱਤਾਂ ਲਈ ਆਪਾਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਤੁਸੀਂ ਉਰੇ ਆਓ, ਚਾਹੇ ਕੋਈ ਵੀ ਹੈ ਪੰਜਾਬ ਪੱਖੀ, ਕਿ ਆਪਾਂ ਜਿਹੜਾ ਬਿਗਲ ਵਜਾਇਆ ਸੰਘਰਸ਼ ਦਾ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਭਾਈ ਜਗਤਾਰ ਸਿੰਘ ਹਵਾਰਾ ਦੇ ਦਿਸ਼ਾ ਨਿਰਦੇਸ਼ਾਂ ਤੇ ਹਾਲੇ ਤੱਕ ਇਹ ਸੰਗਤ ਚਲਾ ਰਹੀ ਹੈ ਮੋਰਚਾ। ਹਾਲੇ ਤੱਕ ਕੋਈ ਉਰੇ ਲੀਡਰ ਮੋਰਚਾ ਨਹੀਂ ਚਲਾ ਰਿਹਾ। ਕਿਸਾਨੀ ਸੰਘਰਸ਼ ਵੀ ਜਿਹੜਾ ਆਪਾਂ ਜਿੱਤੇ ਆ ਨਾ, ਜੇ ਉਹ ਲੀਡਰਾਂ ਦੇ ਹੱਥ 'ਚ ਹੁੰਦਾ ਤਾਂ ਉਹ ਜਿੱਤਿਆ ਨਹੀਂ ਸੀ ਜਾਣਾ। ਫਿਰ ਤਾਂ ਉਹਨਾਂ ਨੇ ਆਪਾਂ ਨੂੰ ਸ਼ੰਭੂਏ ਬਿਠਾ ਦੇਣਾ ਦੀ ਰਾਜੇਵਾਲ, ਉਹਨਾਂ ਨੇ ਜਿੰਨੇ ਵੀ ਇਹਨਾਂ ਦੇ ਲੀਡਰ ਸੀ। ਇਹ ਤਾਂ ਜਦ ਸੰਗਤ ਦੇ ਹੱਥ 'ਚ ਹੁੰਦਾ ਸਾਰਾ ਕੁਝ, ਸੰਗਤ ਆਪ ਕਰਦੀ ਹੈ, ਤੇ ਸੰਗਤ ਹੀ ਹੁਣ ਇਹ ਮੋਰਚਾ ਲੜ ਰਹੀ ਹੈ, ਤੇ ਸੰਗਤ ਹੀ ਸੰਘਰਸ਼ ਕਰ ਰਹੀ ਹੈ। ਤੇ ਉਰੇ ਕਿਸੇ ਨਾਲ ਜਾਤੀ, ਕਿਸੇ ਦੇ ਖਿਲਾਫ ਨਹੀਂ ਕੋਈ ਗੱਲ ਕਰੀ ਜਾਊਗੀ। ਕਾਫੀ ਸਮੇਂ ਬਾਅਦ ਫਿਰ ਇਕੱਠੇ ਹੋਏ ਆ ਸਾਰੇ ਲੋਕ, ਕਾਫੀ ਲੋਕਾਂ ਦੇ ਨਾਲ ਗੱਲਬਾਤ ਹੋਈ ਹੋਣੀ ਆ। ਗੱਲਬਾਤ ਇਦਾਂ ਦੀ ਹੋਈ ਹੈ ਕਿਸੇ ਨਾਲ ਮਿਲ ਕੇ, ਜਾਂ ਕਿਸੇ ਨੇ ਤੁਹਾਡੇ ਨਾਲ ਪਰਸਨਲੀ ਗੱਲ ਕਰੀ ਹੋਵੇ ਕਿ ਭਾਈ ਸਰਕਾਰ ਆ ਜਿਹੜੀ ਉਹ ਗਲਤ ਚੁਣੀ ਗਈ ਆ? ਬਿਲਕੁਲ ਜੀ, ਸਾਰਾ ਪੰਜਾਬ ਤਰਾਹ ਕਰਦਾ ਹੈ। ਇਹਦਾ ਕਾਰਨ ਹੈ ਇਹ ਜਿਹੜੀ ਸਰਕਾਰ ਹੈ, ਇਹ ਜਿਹੜੇ ਬਣੇ ਨੇ ਸਰਕਾਰ 'ਚ ਭਗਵੰਤ ਮਾਨ ਹੋਣੀ, ਇਹਨਾਂ ਦੀ ਪੰਜਾਬ ਨੂੰ ਕੋਈ ਦੇਣ ਥੋੜ੍ਹੋ ਹੈ। ਜਿਹੜੀਆਂ ਪੰਜਾਬ ਦੀਆਂ ਪੋਲੀਟੀਕਲ ਪਾਰਟੀਆਂ ਸੀਗੀਆਂ, ਸ਼੍ਰੋਮਣੀ ਅਕਾਲੀ ਦਲ ਔਰ ਕਾਂਗਰਸ, ਉਹਨਾਂ ਤੋਂ ਲੋਕ ਦੁਖੀ ਹੋ ਇੰਨੇ ਸੀ, ਉਹਨਾਂ ਤੋਂ ਦੁਖੀ ਹੋ ਕੇ ਇਹਨਾਂ ਨੂੰ ਚੁਣ ਲਿਆ
ਵੀ ਇੱਕ ਬਦਲ ਇਹ ਹੈ, ਇਹਨੂੰ ਵੀ ਦੇਖ ਲਈਏ। ਹੋਰ ਕੋਈ ਪੰਥਕ ਬਦਲ ਉਹਨਾਂ ਨੂੰ ਨਜ਼ਰ ਨਹੀਂ ਸੀ ਆਉਂਦਾ। ਹੁਣ ਤੁਸੀਂ ਦੇਖੋ ਵੀ ਸੰਗਰੂਰ ਚੋਣ ਦੇ ਵਿੱਚ ਇਹ ਲੋਕਾਂ ਦੇ ਮੂੰਹਾਂ ਤੋਂ ਲੈ ਗਏ ਝਾੜੂ ਵਾਲੇ, ਤੇ ਹੁਣ ਤਾਂ ਬੁਰਾ ਹਾਲ ਹੈ। ਪਹਿਲਾਂ ਤਾਂ ਇਹਨਾਂ ਦੇ ਜਿਹੜੇ ਆਪ ਇਹ ਝਾੜੂ ਪਿੰਡਾਂ 'ਚ ਚੱਕੀ ਫਿਰਦੇ ਦੀ ਬਗੈਰ ਮਤਲਬਲੇ ਡੰਡੇ ਪਾ ਕੇ ਵਿੱਚ, ਉਹਨਾਂ ਨੇ ਸਭ ਨੇ ਡੰਡੇ ਕੱਢ ਕੇ ਝਾੜੂ ਸਿੱਟਤੇ, ਉਹ ਆਪਣੇ ਕੰਮਾਂ ਕਾਰਾਂ 'ਚ ਹੋ ਗਏ। ਹੁਣ ਤਾਂ ਇੱਕ MLA ਨਾ ਥੋੜ੍ਹੇ ਜਿਹੇ ਬੰਦੇ ਨੇ, ਉਹੀ ਜਿਹੜੇ ਕਰਪਟ ਜਿਹਾ ਸਿਸਟਮ ਹੈ ਪਹਿਲਾਂ ਜਿਵੇਂ ਕਾਂਗਰਸ ਵੇਲੇ ਸੀ, ਅਕਾਲੀ ਦਲ ਵੇਲੇ ਸੀ, ਹੁਣ ਤਾਂ ਉਹੀ ਚੱਲਦਾ ਰਿਹਾ। ਹੁਣ ਤਾਂ ਇਹਨਾਂ ਦੇ ਬੰਦੇ 4 ਪੈਸੇ ਇਕੱਠੇ ਕਰਨ ਲੱਗੇ ਹੋਏ ਨੇ। ਮੈਨੂੰ ਅੱਜ ਇੱਕ ਉਰੇ ਸਿੰਘ ਦੱਸਦਾ ਸੀ ਵੀ ਰਾਜਪੁਰੇ ਦੀ MLA ਆ ਜਿਹੜੀ, ਉਹ ਬੀਬੀ ਹੈ ਕੋਈ, ਉਹ ਆਪ ਵੀ ਤੇ ਉਹਦੇ ਘਰ ਵਾਲਾ ਵੀ, ਉਹ ਪੈਸੇ ਇਕੱਠੇ ਕਰਨ ਤੇ ਲੱਗੇ ਹੋਏ ਨੇ। ਘਨੌਰ ਤੋਂ ਬੜਾ ਵਧੀਆ ਮੁੰਡਾ ਸੀ, ਕਬੱਡੀ ਖੇਡਦਾ ਹੁੰਦਾ ਸੀ, ਗੁਰਲਾਲ ਸਿੰਘ ਘਨੌਰ। ਉਰੇ ਕੱਲ ਘਨੌਰ ਤੋਂ ਕਾਫੀ ਵੱਡੀ ਗਿਣਤੀ 'ਚ ਸੰਗਤ ਆਈ ਸੀ। ਉਹ ਵੀ ਇਹ ਗੱਲ ਕਹਿ ਕੇ ਗਈ ਆ ਕਿ ਉਹ ਵੀ ਕਰਪਸ਼ਨ ਕਰ ਰਿਹਾ, ਔਰ ਇਹ ਸਾਰੇ ਹੀ ਕਰ ਰਹੇ ਨੇ। ਇਹਦਾ ਕਾਰਨ ਇਹ ਹੈ, ਸਭ ਤੋਂ ਵੱਡੇ ਪੱਧਰ ਤੇ ਜਿਹੜੀ ਕਰਪਸ਼ਨ ਸ਼ੁਰੂ ਹੋਈ ਹੈ ਉਹਦਾ ਕਾਰਨ ਇਹ ਹੈ ਵੀ ਇਹਨਾਂ ਨੂੰ ਲੱਗ ਰਿਹਾ ਵੀ ਅਸੀਂ ਮੁੜ ਕੇ ਕਦੇ ਨਹੀਂ ਆਉਣਾ ਹੁਣ ਪੰਜਾਬ 'ਚ, ਔਰ ਇਹਨਾਂ ਨੇ ਆਉਣਾ ਵੀ ਹੈ ਨਹੀਂ ਕੋਈ। ਪੰਜਾਬ ਜਿਹੜੇ ਦੇਖੋ ਤੁਸੀਂ ਮਸਲਿਆਂ ਦੀ ਗੱਲ ਹੈ, ਪੰਜਾਬ ਦੇ ਜਿੱਡੇ ਆਜ਼ਾਦੀ ਤੋਂ ਬਾਅਦ ਵੱਡੇ ਮਸਲੇ ਨੇ ਉਹ ਨਾ ਅਕਾਲੀ ਦਲ ਨੇ ਹੱਲ ਕਰੇ ਨੇ, ਨਾ ਕਾਂਗਰਸ ਨੇ, ਤੇ ਨਾ ਝਾੜੂ ਨੇ। ਪੰਜਾਬ ਦੀ ਜਿਹੜੀ ਸੰਗਤ ਹੈ, ਪੰਜਾਬ ਦੇ ਲੋਕਾਂ ਨੂੰ ਆਟਾ ਦਾਲ, ਬਿਜਲੀ 100-200 ਯੂਨਿਟ 1000 ਰੁਪਈਏ 'ਚ ਇਹਨਾਂ 'ਚ ਉਲਝਾਉਣਾ ਚਾਹੁੰਦੇ ਨੇ। 4 ਲੱਖ ਕਰੋੜ ਦੇ ਲਗਭਗ ਤਾਂ ਕਰਜ਼ਾ ਹੈ ਪੰਜਾਬ ਸਿਰ, ਸਹੂਲਤਾਂ ਇਹਨਾਂ ਨੇ ਕਿੱਥੋਂ ਦੇਣੀਆਂ ਨੇ। ਇਸ ਕਰਕੇ ਜਿਹੜੀਆਂ ਪੰਜਾਬ ਦੀਆਂ ਵੱਡੀਆਂ ਮੰਗਾਂ ਨੇ ਆਜ਼ਾਦੀ ਤੋਂ ਲੈ ਕੇ ਅੱਜ ਤੱਕ ਜਿਉਂ ਦੀਆਂ ਤਿਉਂ ਨੇ, ਜਿਵੇਂ ਚੰਡੀਗੜ੍ਹ ਦਾ ਮਸਲਾ ਹੈ, ਪੰਜਾਬ ਦੇ ਪਾਣੀਆਂ ਦਾ ਮਸਲਾ ਹੈ, ਬਿਜਲੀ ਦਾ ਮਸਲਾ ਹੈ, ਬੰਦੀ ਸਿੰਘਾਂ ਦਾ ਮਸਲਾ ਹੈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਬੇਅਦਬੀਆਂ 2015 ਤੋਂ ਲਗਾਤਾਰ ਹੋ ਰਹੀਆਂ ਨੇ, ਉਹਨਾਂ ਵਾਸਤੇ ਇਨਸਾਫ ਚਾਹੀਦਾ। ਇਹ ਵੱਡੇ ਮਸਲੇ ਨੇ, ਉਹਨਾਂ ਨੂੰ ਤਾਂ ਨਾ ਅਕਾਲੀ ਦਲ ਨੇ, ਨਾ ਕਾਂਗਰਸ ਨੇ, ਤੇ ਨਾ ਹੁਣ ਇਹ, ਉਹਨਾਂ ਨੂੰ ਤਾਂ ਛੂੰਹਦੇ ਤੱਕ ਵੀ ਨਹੀਂ। ਉਹਦਾ ਕਾਰਨ ਹੈ ਕਿ ਸਾਰੇ ਇੰਡੀਅਨ ਸਟੇਟ ਦੇ ਹੱਥ ਠੋਕੇ ਨੇ। ਇਹਨਾਂ ਦੀਆਂ ਕਿਸੇ ਦੀਆਂ ਲੱਤਾਂ 'ਚ ਜਾਨ ਨਹੀਂ ਹੈਗੀ ਕਿ ਸੈਂਟਰ ਸਰਕਾਰ ਨੂੰ ਇਹ ਕਹਿ ਸਕਣ ਵੀ ਮਸਲੇ ਤਾਂ ਆਹ ਨੇ, ਤੁਸੀਂ ਸਾਨੂੰ ਯਾਰ ਆਟਾ ਦਾਲ ਝਲਜਾਈ ਫਿਰਦੇ ਹੋ। ਇਸ ਕਰਕੇ ਜਿਹੜੀਆਂ ਸਰਕਾਰਾਂ ਨੇ, 3 ਪਾਰਟੀਆਂ ਨੇ ਪੰਜਾਬ ਦੇ ਵਿੱਚ, ਮੇਨ 3 ਪਾਰਟੀਆਂ ਨੇ, ਆਮ ਆਦਮੀ ਪਾਰਟੀ, ਅਕਾਲੀ ਦਲ ਤੇ ਕਾਂਗਰਸ। ਇਹ 3 ਪਾਰਟੀਆਂ ਨੂੰ ਲੋਕਾਂ ਨੇ ਦੇਖ ਲਿਆ, ਲੋਕ ਅੱਕ ਚੁੱਕੇ ਨੇ 3 ਪਾਰਟੀਆਂ ਤੋਂ, ਤੁਸੀਂ ਕਹਿ ਰਹੇ ਹੋ। ਪਰ ਫਿਰ ਲੋਕ ਚੁਣਨ ਕਿਹਨੂੰ? ਇਹ ਵੀ ਤਾਂ ਇੱਕ ਸਵਾਲ ਖੜਾ ਹੁੰਦਾ ਨਾ ਨਾਲ ਦੀ ਨਾਲ ਵੀ ਲੋਕ ਅਸੀਂ ਕੀ ਕਰੀਏ। ਲੋਕਾਂ ਦੇ ਕੋਲ ਇਹ ਸਵਾਲ ਰਹਿ ਜਾਂਦਾ ਕਿ ਅਸੀਂ ਕੀ ਕਰੀਏ। ਦੇਖੋ ਇਹਦੇ ਵਾਸਤੇ ਜਿਹੜੇ ਸਾਡੇ ਬਹੁਤ ਵਧੀਆ ਲੀਡਰ ਨੇ, ਜਿਹੜੇ ਸੰਘਰਸ਼ਾਂ 'ਚ ਰਹੇ ਨੇ, ਜਿਨ੍ਹਾਂ ਤੇ ਕੌਮ ਅੱਜ ਵੀ ਇਤਬਾਰ ਕਰਦੀ ਹੈ, ਇਹ ਕਿਤੇ ਨਾ ਕਿਤੇ ਉਹ ਵੀ ਇਸ ਗੱਲ 'ਚ ਯਾਰ ਸਾਰੇ ਜ਼ਿੰਮੇਵਾਰ ਨੇ। ਉਹ ਪਤਾ ਕਾਹਤੇ, ਜਿਹਦੇ ਮਗਰ ਸੰਗਤ ਲੱਗਦੀ ਹੈ, ਜਿਹਦੇ ਤੇ ਸੰਗਤ ਲੱਗਦਾ ਵੀ ਹੁਣ ਇਤਬਾਰ ਕਰੂਗੀ, ਉਹੀ ਲੀਡਰ ਸਭ ਤੋਂ ਪਹਿਲਾਂ ਇਹ ਕਹਿੰਦਾ ਲਓ ਜੀ ਮੈਂ ਚੋਣਾਂ 'ਚ ਹਿੱਸਾ ਨਹੀਂ ਲਊਂਗਾ, ਮੈਂ ਕਿਸੇ ਇਹਨਾਂ ਦੇ ਸਿਸਟਮ ਦਾ ਹਿੱਸਾ ਨਹੀਂ ਬਣੂੰਗਾ। ਜਿੰਨਾ ਚਿਰ ਪੰਜਾਬ ਇੱਕ ਪੰਜਾਬ ਪੱਖੀ, ਪੰਥ ਪੱਖੀ ਆਪ ਦੀ ਸਿਆਸਤ ਖੜੀ ਨਹੀਂ ਕਰਦਾ, ਉਨਾ ਚਿਰ ਪੰਜਾਬ ਦਾ ਲੋਕਾਂ ਦਾ ਭਲਾ ਨਹੀਂ ਹੋਣਾ। ਚਾਹੇ ਲੱਖ ਕੋਈ ਜਿਵੇਂ ਮਰਜ਼ੀ ਘੋੜੇ ਭਜਾਈ ਜਾਇਓ, ਕੱਲਾ ਕੋਈ ਭਜਾਈ ਜਾਵੇ, ਕਿਸੇ ਦੀ ਕੋਈ ਸੁਣਵਾਈ ਨਹੀਂ ਹੋਣੀ, ਕਿਸੇ ਨੇ ਬੇਰਾਂ ਵੱਟੇ ਨਹੀਂ ਪੁੱਛਣਾ। ਇਕੱਠੇ ਹੋ ਕੇ ਇੱਕ ਪੰਜਾਬ ਪੱਖੀ, ਇੱਕ ਕੌਮ ਪੱਖੀ ਸਿਆਸਤ ਖੜੀ ਕਰਨੀ ਪੈਣੀ ਹੈ। ਔਰ ਹੁਣ ਮੈਨੂੰ ਲੱਗ ਰਿਹਾ ਕਿ ਪੰਜਾਬ ਦੀ ਨੌਜਵਾਨੀ, ਬੜੇ ਪੜ੍ਹੇ ਲਿਖੇ ਨੌਜਵਾਨ, ਉਰੇ ਮੈਂ ਦੇਖਿਆ ਅਨੰਦਪੁਰ ਸਾਹਿਬ ਵੀ ਇੱਕ ਵਿਚਾਰ ਗੋਸ਼ਟੀ ਹੋਈ ਸੀ, ਭਾਈ ਦਲਜੀਤ ਸਿੰਘ ਉਹਨਾਂ ਨੇ ਕਰੀ ਸੀ। ਉਹ ਤੋਂ ਬਾਅਦ ਵੀ ਉਰੇ 3 ਦਿਨ ਦੇ ਉਰੇ ਦੇਖ ਰਹੇ ਆ ਨੌਜਵਾਨ, ਬੜੇ ਸੁਲਝੇ ਹੋਏ ਨੌਜਵਾਨ ਜਿਨ੍ਹਾਂ ਨੂੰ ਪੰਜਾਬ ਦੇ ਮਸਲਿਆਂ ਬਾਰੇ ਪਤਾ, ਉਹ ਗੱਲਬਾਤ ਕਰਦੇ ਨੇ। ਹੁਣ ਲੱਗ ਰਿਹਾ ਕਿ ਇੱਕ ਪੰਜਾਬ ਪੱਖੀ ਸਿਆਸਤ, ਪੰਜਾਬ ਪੱਖੀ, ਕੌਮ ਪੱਖੀ ਸਿਆਸਤ ਖੜੀ ਪੰਜਾਬ ਦਾ ਨੌਜਵਾਨ ਕਰੂਗਾ। ਕੀ ਲੱਗਦਾ ਦੀਪ ਸਿੱਧੂ ਦਾ ਖੂਨ ਡੁੱਲਣ ਤੋਂ ਬਾਅਦ ਅਜਿਹਾ ਹੋਇਆ ਕਿ ਦੀਪ ਸਿੱਧੂ ਨੂੰ ਜਿਹੜੀ ਕਿ ਉਸ ਦੀ ਮੌਤ ਤੋਂ ਬਾਅਦ ਅਜਿਹੀਆਂ ਗੱਲਾਂ ਹੋਣ ਲੱਗੀਆਂ, ਨੌਜਵਾਨਾਂ ਦੇ ਵਿੱਚ ਅਜਿਹੀ ਜਾਗਰੂਕਤਾ ਆਈ ਹੈ? ਬਿਲਕੁਲ ਜੀ, ਪੰਜਾਬ ਪੱਖੀ ਸਿਆਸਤ ਖੜੀ ਕਰਨ ਨੂੰ ਸੰਤ ਬਾਬਾ ਜਰਨੈਲ ਸਿੰਘ ਹੁਣੀ ਵੀ ਕਹਿੰਦੇ ਹੁੰਦੇ ਸੀ, ਤੇ ਦੀਪ ਸਿੱਧੂ ਵੀ ਲਗਾਤਾਰ ਇਹ ਗੱਲ ਕਹਿੰਦਾ ਹੁੰਦਾ ਸੀ ਕਿ ਇੱਕ ਪੰਜਾਬ ਪੱਖੀ ਸਿਆਸਤ, ਪੰਜਾਬ ਪੱਖੀ ਪੋਲੀਟਿਕਸ ਆਪਾਂ ਖੜੀ ਕਰੀਏ। ਤੇ ਪੰਜਾਬ ਦਾ ਨੌਜਵਾਨ ਸਾਰੇ ਜਿੰਨੇ ਉਹਦੇ ਅਸੀਂ ਹਾਂ, ਮੈਂ ਲਗਾਤਾਰ ਇਸ ਗੱਲ ਤੇ ਕੋਸ਼ਿਸ਼ ਕਰ ਰਿਹਾ ਕਿ ਸਾਰੇ ਇਕੱਠੇ ਹੋ ਕੇ, ਜਥੇਬੰਦੀਆਂ ਧੜੇ ਆਪਣੇ ਬੇਸ਼ੱਕ ਨਾ ਭੰਗ ਕਰੋ, ਪਰ ਯਾਰ ਆਪਾਂ ਪੰਜਾਬ ਲਈ ਇਕੱਠੇ ਹੋ ਕੇ, ਸਿੱਖ ਕੌਮ ਦੀਆਂ ਮੰਗਾਂ ਲਈ ਇਕੱਠੇ ਹੋ ਕੇ, ਹੱਕਾਂ ਲਈ ਇਕੱਠੇ ਹੋ ਕੇ ਸੰਘਰਸ਼ ਤਾਂ ਕਰੀਏ, ਇੱਕ ਸਿਆਸਤ ਤਾਂ ਖੜੀ ਕਰੀਏ ਪੰਜਾਬ ਪੱਖੀ, ਜਿਹੜੀ ਪੰਜਾਬ ਨੂੰ ਔਰ ਕੌਮ ਨੂੰ ਸੇਧ ਦੇਵੇ, ਬਹੁਤ ਅੱਗੇ ਤੱਕ ਲੈ ਕੇ ਜਾਵੇ, ਔਰ ਪੰਜਾਬ ਦੇ ਹੱਕਾਂ ਦੀ, ਕੌਮ ਦੇ ਹੱਕਾਂ ਦੀ ਗੱਲ ਕਰੇ। ਔਰ ਆਉਣ ਵਾਲੇ ਸਮੇਂ 'ਚ ਤੁਸੀਂ ਦੇਖੇਗੇ ਹੋ ਜਿਹੜੀ ਦੀਪ ਸਿੱਧੂ ਦੀ ਸੋਚ ਦੀ ਇੱਕ ਪੰਜਾਬ ਪੱਖੀ ਸਿਆਸਤ ਖੜੀ ਕਰਨ ਦੀ, ਉਹ ਪੰਜਾਬ ਦਾ ਨੌਜਵਾਨ ਜ਼ਰੂਰ ਕਰੂਗਾ।
ਕਿਉਂਕਿ ਇੱਕ ਸਵਾਲ ਹੋਰ ਵੀ ਜਦੋਂ ਅਸੀਂ ਲੋਕਾਂ 'ਚ ਵਿਚਰਦੇ ਹਾਂ, ਤੁਹਾਡੀ ਵੀ ਜਥੇਬੰਦੀ ਵਾਰਸ ਪੰਜਾਬ ਦੀ ਆ, ਭਾਈ ਸਾਹਿਬ ਭਾਈ ਅਮਰਤਪਾਲ ਸਿੰਘ ਦੀ ਵੀ ਜਥੇਬੰਦੀ ਵਾਰਸ ਪੰਜਾਬ ਦੀ ਆ, ਲੋਕ ਅਕਸਰ ਹੀ ਇਹ ਸਵਾਲ ਸਾਨੂੰ ਕਰ ਦਿੰਦੇ ਨੇ ਉਲਟਾ ਕਿ ਭਾਈ ਅਸੀਂ ਲੋਕਾਂ ਨੂੰ ਚੁਣਿਆ, ਲੋਕਾਂ ਨੂੰ ਸਾਹਮਣੇ ਲਿਆਂਦਾ, ਅਸੀਂ ਉਹਨਾਂ ਦਾ ਸਾਥ ਦਿੱਤਾ, ਉਹ ਆਪਸ ਵਿੱਚ ਵੰਡੇ ਗਏ। ਹੁਣ ਤੁਹਾਡੇ ਉੱਪਰ ਵੀ ਇਹੀ ਸਵਾਲ ਨੇ ਜਿਹੜੇ ਕਈ ਲੋਕ ਖੜਾ ਕਰਦੇ ਨੇ। ਨਹੀਂ, ਹਲੇ ਤਾਂ ਸਾਨੂੰ ਕਿਹਨੇ ਚੁਣਿਆ ਜੀ? ਹਲੇ ਤਾਂ ਸੰਘਰਸ਼ 'ਚ ਸਾਰੇ, ਜਿੰਨੀਆਂ ਛੋਟੀਆਂ ਜਥੇਬੰਦੀਆਂ ਨੇ ਉਹ ਸਾਰੀਆਂ ਸੰਘਰਸ਼ ਕਰ ਰਹੀਆਂ ਨੇ, ਹਲੇ ਕਿਸੇ ਚੋਣ 'ਚ ਤਾਂ ਹਿੱਸਾ ਹੀ ਨਹੀਂ ਲਿਆ। ਮੈਂ ਤਾਂ ਲਗਾਤਾਰ ਜਿਹੜੀ ਦੀ ਗੱਲ ਨਹੀਂ ਕਰ ਰਹੇ, ਲੋਕ ਚਾਹੁੰਦੇ ਹੁੰਦੇ ਨਾ ਵੀ ਸਾਡਾ ਆਗੂ ਬਣ ਗਿਆ ਇਹ। ਜਿਵੇਂ ਹੁਣ ਤੁਸੀਂ ਕਹਿ ਰਹੇ ਹੋ ਕੌਮ ਦੀ ਗੱਲ ਕਰ ਰਹੇ ਹੋ, ਕਈ ਕੌਮ ਦੀ ਗੱਲ ਕਰਨ ਵਾਲੇ ਲੋਕ ਨੇ ਉਹ ਕਹਿੰਦੇ ਨੇ ਕਿ ਵੀ ਸਾਡਾ ਆਗੂ ਤਾਂ ਭਾਈ ਤਲਵਾੜਾ ਹੈਗਾ, ਜਾਂ ਸਾਡਾ ਆਗੂ ਤਾਂ ਭਾਈ ਅਮਰਤਪਾਲ ਸਿੰਘ ਆ। ਆਪਸੀ ਮਤਭੇਦ ਕਾਫੀ ਇੱਕ ਹੱਦ ਤੱਕ ਵੱਧ ਜਾਂਦੇ ਨੇ ਕਿਸੇ ਨਾ ਕਿਸੇ ਜਾ ਕੇ। ਮੀਡੀਆ ਦੇ ਉੱਪਰ ਜਿਹੜੀਆਂ ਗੱਲਾਂ ਨੇ ਉਹ ਵੀ ਕਾਫੀ ਆ ਜਾਂਦੀਆਂ ਨੇ। ਇਹ ਗੱਲਾਂ ਮੀਡੀਆ ਦੇ ਉੱਪਰ ਕਰਨੀਆਂ ਚਾਹੀਦੀਆਂ ਜਾਂ ਨਹੀਂ ਕਰਨੀਆਂ ਚਾਹੀਦੀਆਂ, ਇਹ ਵੀ ਅਸੀਂ ਤੁਹਾਡੇ ਨਾਲ ਅੱਜ ਗੱਲਬਾਤ ਕਰ ਰਹੇ ਹਾਂ ਕਿਉਂਕਿ ਅਚਾਨਕ ਹੀ ਆਪਣੀ ਮੁਲਾਕਾਤ ਹੋਈ ਹੈ ਇੱਕ। ਦੇਖੋ, ਕੋਈ ਮਤਭੇਦ ਨਹੀਂ ਜੀ ਕਿਸੇ ਨਾਲ। ਪੰਜਾਬ ਦੀਆਂ ਮੰਗਾਂ ਨੂੰ ਸਮਰਪਿਤ ਹੈ, ਸਾਰੇ ਸਿੱਖ ਕੌਮ ਨੂੰ ਸਮਰਪਿਤ ਹੈ, ਕੋਈ ਕਿਸੇ ਨਾਲ ਮਤਭੇਦ ਨਹੀਂ, ਚਾਹੇ ਕੋਈ ਵੀ ਹੈ, ਕਿਸੇ ਨਾਲ ਕੋਈ ਮਤਭੇਦ ਨਹੀਂ, ਸਾਰਿਆਂ ਨੂੰ ਨਾਲ ਲੈ ਕੇ ਚੱਲਣ ਨੂੰ ਤਿਆਰ ਹੈ। ਤੇ ਸਿੰਘ ਸਾਹਿਬ ਭਾਈ ਜਗਤਾਰ ਸਿੰਘ ਹਵਾਰੇ ਦਾ ਜੋ ਆਦੇਸ਼ ਹੈ ਉਹਦੇ ਤੇ ਕੰਮ ਕਰਾਂਗੇ ਸਾਰੇ। ਆ ਤਾਂ ਹੁਣ ਯਾਰ ਜਿਹੜਾ ਮੋਰਚਾ ਹੈ ਇਹ ਤਾਂ ਸਾਰੇ ਪੰਜਾਬ ਦਾ, ਹਰੇਕ ਬੰਦਾ ਬੰਦੀ ਸਿੰਘਾਂ ਦੀ ਗੱਲ ਕਰਦਾ, ਹਰੇਕ ਬੰਦਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਬੇਅਦਬੀਆਂ ਦੀ ਜਿਹੜੀ ਹੋਈ ਆ ਉਹਦੇ ਇਨਸਾਫ ਦੀ ਮੰਗ ਕਰਦਾ, ਹਰੇਕ ਬੰਦਾ ਇਹ ਕਹਿੰਦਾ ਵੀ ਜਿਹੜੇ ਬੰਦਿਆਂ ਨੇ ਉੱਥੇ ਗੋਲੀ ਚਲਾ ਕੇ ਬੰਦੇ ਮਾਰੇ ਨੇ, ਸਾਡੇ ਜੋ ਬੰਦੇ ਸ਼ਹੀਦ ਕੀਤੇ ਨੇ, ਤੇ ਉਹ ਸਾਰਿਆਂ ਨੂੰ ਇਨਸਾਫ ਮਿਲਣਾ ਚਾਹੀਦਾ। ਹੁਣ ਇਸ ਮਸਲੇ ਤੇ ਇਕੱਠੇ ਹੋਣਾ ਚਾਹੀਦਾ ਸਾਰੀ ਕੌਮ ਨੂੰ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਤੁਹਾਡੇ ਮਾਧਿਅਮ ਰਾਹੀਂ ਕਿ ਸਾਰੇ ਪੰਜਾਬ ਦੇ, ਸਾਰੇ ਪੰਜਾਬ ਨੂੰ ਜਿਹੜੇ ਸਮਰਪਿਤ ਨੇ ਹੋਰਾਂ ਕਮਿਊਨਿਟੀਆਂ 'ਚੋਂ, ਉਹ ਸਾਰੇ ਉਰੇ ਆਉਣ। ਆਪਾਂ ਪੰਜਾਬ ਲਈ, ਸਿੱਖ ਕੌਮ ਲਈ ਇਕੱਠੇ ਹੋ ਕੇ ਸੰਘਰਸ਼ ਵਿੱਢੀਏ। ਔਰ ਸਾਰੇ ਇੱਕ, ਜਿੰਨਾ ਚਿਰ ਇੱਕ ਕੇਸਰੀ ਨਿਸ਼ਾਨ ਸਾਹਿਬ ਥੱਲੇ ਇਕੱਠੇ ਨਹੀਂ ਨਾ ਹੁੰਦੇ, ਬਣਨਾ ਕੁਛ ਨਹੀਂ। ਬੰਦੀ ਸਿੰਘਾਂ ਦੀ ਗੱਲ ਕਰੀਏ, ਬੰਦੀ ਸਿੰਘਾਂ ਦੀ ਗੱਲ ਤਾਂ ਸੁਖਬੀਰ ਬਾਦਲ ਵੀ ਕਰਕੇ ਆਏ ਨੇ। ਉਹ ਵੀ ਕਹਿੰਦੇ ਨੇ, ਗਾ ਕੇ ਕਿਹਾ ਉਹਨਾਂ ਨੇ ਕਿ ਬੰਦੀ ਸਿੰਘਾਂ ਦੀ ਰਿਹਾਈ ਦੇ ਦਿਓ। ਯਾਰ ਕਿਹਦੀ ਗੱਲ ਕਰਦੇ ਹੋ ਤੁਸੀਂ? ਉਹਦਾ ਹਾਸੀ ਆਉਂਦੀ ਹੈ ਉਹਦਾ ਨਾਂ ਲਏ ਤੇ। ਤਾਂ ਜਦੋਂ ਪਾਵਰ 'ਚ ਦੀ, ਜਦ ਤਾਂ ਭਾਈ ਜਗਤਾਰ ਸਿੰਘ ਹਵਾਰੇ ਨੂੰ ਉਹ ਅੱਤਵਾਦੀ ਦੱਸਦਾ ਹੁੰਦਾ ਸੀ, ਉਹਨਾਂ ਤੋਂ ਕੀ ਆਸ ਰੱਖ ਸਕਦੇ ਆ? ਉਹ ਤਾਂ ਸੱਤਾ ਦੇ ਭੁੱਖੇ ਨੇ ਲੋਕ, ਕੁਰਸੀ ਦੇ ਭੁੱਖੇ ਨੇ, ਭ੍ਰਿਸ਼ਟ ਪਰਿਵਾਰ ਹੈ ਪੰਜਾਬ ਦਾ ਸਭ ਤੋਂ। ਇਹਨਾਂ ਦੀ ਤਾਂ ਉਰੇ ਨਾ ਮੋਰਚਿਆਂ 'ਚ ਇਹੋ ਜਿਹੇ ਵਿਅਕਤੀਆਂ ਦੀ ਤਾਂ ਗੱਲ ਨਾ ਕਰਿਆ ਕਰੋ। ਇਹਨਾਂ ਨੇ ਤਾਂ ਜਿਹੜੀ ਅਕਾਲੀ ਦਲ ਦੀ ਛਵੀ ਤੀ ਨਾ, ਪੰਥਕ ਪਾਰਟੀ ਦੀ, ਪੰਜਾਬ ਨੂੰ ਸਮਰਪਿਤ ਤੀ, ਉਹ ਵੀ ਬਦਨਾਮ ਕਰਕੇ ਧਰਤੀ ਯਾਰ ਬਾਦਲ ਪਰਿਵਾਰ ਨੇ। ਡਿੰਪੇ ਨੇ ਵੀ ਗੱਲ ਕਰੀ ਹੈ, ਕਹਿੰਦੇ ਕਿ ਜਿਹੜੇ ਬੰਦੀ ਸਿੰਘ ਨੇ ਉਹਨਾਂ ਨੂੰ ਰਿਹਾ ਕਰਨਾ ਚਾਹੀਦਾ ਗਾ। ਸੰਸਦ ਦੇ ਵਿੱਚ ਉਹਨਾਂ ਨੇ ਵੀ ਇੱਕ ਮੁੱਦਾ ਚੁੱਕਿਆ ਸੀਗਾ, ਡਿੰਪੇ ਨੇ, ਜਿਹੜਾ MP ਡਿੰਪਾ ਹੈਗਾ। ਹਾਂਜੀ, ਚੰਗੀ ਗੱਲ ਹੈ ਜੀ। ਜਿਹੜਾ ਬੰਦੀ ਸਿੰਘਾਂ ਦੀ ਪੰਜਾਬ ਦੇ ਪੱਖ ਦੀ ਗੱਲ ਕਰਦਾ, ਉਹ ਚਾਹੇ ਕੋਈ ਹੈ, ਉਹਦਾ ਸਮਰਥਨ ਕਰਾਂਗੇ ਜੀ ਪੂਰਾ। ਬਾਦਲ ਕੇ ਵੀ ਆ, ਬਾਦਲ ਕੇ, ਮੈਂ ਇਹੀ ਗੱਲ ਕਹਿ ਰਿਹਾ ਨਾ ਵੀ ਬਾਦਲ ਕਿਆਂ ਨੇ ਵੀ ਮੁੱਦਾ ਚੁੱਕਿਆ ਸੀ। ਬਾਦਲ ਕੇ ਵੀ ਕਹਿੰਦੇ ਸੀ, ਕਹਿੰਦੇ ਬੰਦੀ ਸਿੰਘ ਰਿਹਾ ਹੋਣੇ ਚਾਹੀਦੇ। ਦੇਖੋ, ਬਾਦਲ ਕਿਆਂ ਨਾ ਨਾਰਾਜ਼ਗੀ ਇਹ ਹੈ ਕੌਮ ਨੂੰ ਕਿ ਜਦ ਪਾਵਰ 'ਚ ਜੀ ਦੀ ਜਦ ਕਾਤੇ ਨਹੀਂ ਛਡਾਏ ਬੰਦੀ ਸਿੰਘ ਬਈ? ਕਿਉਂਕਿ ਕਾਂਗਰਸ ਵੀ ਪਾਵਰ 'ਚ ਰਹੀ ਆ, ਜਿਹੜਾ ਹਰਦੀਪ ਸਿੰਘ ਡਿੰਪਾ ਹੈਗਾ ਉਹ ਕਾਂਗਰਸ ਦਾ ਬੰਦਾ ਹੈਗਾ, ਕਾਂਗਰਸ ਵੀ ਪਾਵਰ 'ਚ ਰਹੀ। ਕਾਂਗਰਸ ਤੋਂ ਤਾਂ ਆਪਾਂ ਆਸ ਕੀ ਕਰਨੀ ਸੀ? ਪਰ ਜੇ ਤੁਸੀਂ ਉਹ ਜਾਣਦੇ ਹੋ, ਮੈਂ ਤਾਂ ਉਹ ਬੰਦੇ ਨੂੰ ਜਾਣਦਾ ਨਹੀਂ ਵੀ ਕੌਣ ਹੈ, ਹਨਾ। ਕਿਉਂਕਿ ਮੈਂ ਤਾਂ ਉਹਨੂੰ ਬੰਦੇ ਨੂੰ ਜਾਣਦਾ ਨਹੀਂ ਵੀ ਕੌਣ ਹੈ। ਪਰ ਇਹ ਆ ਵੀ ਜੇ ਕੋਈ ਪੰਜਾਬ ਦੀ ਬੰਦੀ ਸਿੰਘਾਂ ਦੀ ਗੱਲ ਕਰਦਾ, ਉਹਦਾ ਸਮਰਥਨ ਕਰਦੇ ਆ, ਉਹਦੀ ਜ਼ਮੀਰ ਜਾਗਦੀ ਹੈ, ਤਾਂ ਮਤਲਬ ਇਹ ਕੋਈ ਜ਼ਰੂਰੀ ਥੋੜ੍ਹਾ ਹੈ ਕਿ ਕਾਂਗਰਸ 'ਚ ਸਾਰੇ ਮਾੜੇ ਨੇ ਜਾਂ ਅਕਾਲੀ ਦਲ 'ਚ ਸਾਰੇ ਮਾੜੇ ਨੇ। ਸਾਰੀਆਂ ਪੋਲੀਟੀਕਲ ਪਾਰਟੀਆਂ 'ਚ ਸਾਰੇ ਨਹੀਂ ਮਾੜੇ ਹੁੰਦੇ। ਇਸ ਕਰਕੇ ਜਿਹੜਾ ਪੰਜਾਬ ਦੇ ਪੱਖੀ ਗੱਲ ਕਰਦਾ ਉਹਦਾ ਧੰਨਵਾਦ ਹੈ ਜੀ, ਉਹ ਚਾਹੇ ਕੋਈ ਕਰੇ ਜੀ। ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਇਸ ਵਕਤ ਭਾਈ ਪਲਵਿੰਦਰ ਸਿੰਘ ਤਲਵਾੜਾ ਮੌਜੂਦ ਸਨ, ਤਾਂ ਅਸੀਂ ਉਹਨਾਂ ਦੇ ਨਾਲ ਮੁਲਾਕਾਤ ਕਰੀ ਆ। ਇਸੇ ਤਰ੍ਹਾਂ ਜਿਹੜੀਆਂ ਮੁਲਾਕਾਤਾਂ ਨੇ ਉਹ ਅਸੀਂ ਕਰਾਂਗੇ। ਅੱਜ ਅਸੀਂ ਮੋਹਾਲੀ ਚੰਡੀਗੜ੍ਹ ਬਾਰਡਰ ਤੇ ਪਹੁੰਚੇ ਹਾਂ ਕਿਉਂਕਿ ਇੱਕ ਖਾਸ ਜਿਹੜਾ ਕਿ ਮੋਰਚਾ ਲੱਗਿਆ, ਉਸ ਮੋਰਚੇ ਦੇ ਵਿੱਚ ਅਸੀਂ ਗੱਲ ਕਰ ਰਹੇ ਹਾਂ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ TV ਦੇ ਨਾਲ, ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ। ਮੈਨੂੰ ਹਰਜਿੰਦਰ ਸਿੰਘ ਢਿੱਲੋਂ ਦਿਓ ਜੀ ਇਜਾਜ਼ਤ, ਧੰਨਵਾਦ। ਮੋਰਚੇ 'ਚੋਂ ਚੱਲ ਕੇ ਕੋਈ ਵੀ ਬੰਦਾ ਗੱਲਬਾਤ ਕਰਨ ਲਈ ਸਰਕਾਰ ਨਾਲ ਨਹੀਂ ਜਾਊਗਾ, ਸਰਕਾਰ ਇੱਥੇ ਆਊਗੀ। ਕੋਈ ਵੀ ਜਿਹੜੀ ਗੱਲਬਾਤ ਆ ਉਹ ਬੰਦ ਕਮਰਿਆਂ 'ਚ ਨਹੀਂ ਕੀਤੀ ਜਾਊਗੀ। ਇਹ ਸਿੰਘ ਸਾਹਿਬ ਭਾਈ ਜਗਤਾਰ ਸਿੰਘ ਹਵਾਰੇ ਨੇ ਹਦਾਇਤ ਕਰਤੀ ਹੈ। ਜਦੋਂ ਲੋਕ ਆਉਂਦੇ ਨੇ ਤਾਂ ਉਦੋਂ ਫਿਰ ਮਤਭੇਦ ਨੇ ਜਿਹੜੇ ਉਹ ਸ਼ੁਰੂ ਹੋ ਜਾਂਦੇ ਨੇ ਸਟੇਜਾਂ ਦੇ ਉੱਪਰੋਂ। ਕਾਮਰੇਡ ਵਰਸਸ ਸਿੱਖ, ਸਿੱਖ ਵਰਸਸ ਕਾਮਰੇਡ। ਫਿਰ ਆਗੂ ਨੇ ਜਿਹੜੇ ਉਹ ਇੱਕ ਸਾਈਡ ਤੇ ਹੋ ਕੇ ਖੜ ਜਾਂਦੇ ਨੇ, ਆਮ ਲੋਕ ਹੁੰਦੇ ਨੇ ਉਹ ਇੱਕ ਸਾਈਡ ਤੇ ਹੋ ਕੇ ਖੜ੍ਹਦੇ ਨੇ। ਅਜਿਹਾ ਕਿਉਂ ਹੁੰਦਾ? ਦਿੱਲੀ ਦੇ ਵਿੱਚ ਕਾਫੀ ਇਹ ਜਿਹੜੇ ਮਤਭੇਦ ਸੀ ਉਹ ਚੱਲਦੇ ਰਹੇ ਨੇ। ਜਿਹੜੇ ਉਹਦੇ ਪ੍ਰਬੰਧਕ ਨੇ, ਅਸੀਂ ਸਾਰੇ ਇਸ ਗੱਲ ਨੂੰ ਰੋਕਾਂਗੇ। ਕੋਈ ਐਸੀ ਗੱਲ ਨਹੀਂ, ਕਿਸੇ ਨਾਲ ਜਾਤ ਦੀ, ਕਿਸੇ ਨਾਲ ਧੱਕਾ ਥੋੜ੍ਹਾ ਹੋਊਗਾ ਯਾਰ। ਕਿਸੇ ਦੀ ਬੇਇੱਜ਼ਤੀ ਕਰਨ ਵਾਸਤੇ ਮੋਰਚਾ ਥੋੜ੍ਹਾ ਲਾਇਆ। ਸਮੇਂ ਬਾਅਦ ਫਿਰ ਇਕੱਠੇ ਹੋਏ ਆ ਸਾਰੇ ਲੋਕ, ਕਾਫੀ ਲੋਕਾਂ ਦੇ ਨਾਲ ਗੱਲਬਾਤ ਹੋਈ ਹੋਣੀ ਆ।
ਗੱਲਬਾਤ ਇਦਾਂ ਦੀ ਹੋਈ ਹੈ ਕਿਸੇ ਨਾਲ ਮਿਲ ਕੇ ਜਾਂ ਕਿਸੇ ਨੇ ਤੁਹਾਡੇ ਨਾਲ ਪਰਸਨਲੀ ਗੱਲ ਕਰੀ ਹੋਵੇ ਕਿ ਭਾਈ ਸਰਕਾਰ ਆ ਜਿਹੜੀ ਉਹ ਗਲਤ ਚੁਣੀ ਗਈ ਹੈ? ਜਿਹੜੀ ਸਰਕਾਰ ਹੈ ਇਹ ਜਿਹੜੇ ਬਣੇ ਨੇ ਸਰਕਾਰ 'ਚ ਭਗਵੰਤ ਮਾਨ ਹੋਣੀ, ਇਹਨਾਂ ਦੀ ਪੰਜਾਬ ਨੂੰ ਕੋਈ ਦੇਣ ਥੋੜੋ ਹੈ। ਜਿਹੜੀਆਂ ਪੰਜਾਬ ਦੀਆਂ ਪੋਲੀਟੀਕਲ ਪਾਰਟੀਆਂ ਸੀਗੀਆਂ, ਸ਼੍ਰੋਮਣੀ ਅਕਾਲੀ ਦਲ ਔਰ ਕਾਂਗਰਸ, ਉਹਨਾਂ ਤੋਂ ਲੋਕ ਦੁਖੀ ਹੋ ਇੰਨੇ ਸੀ, ਉਹਨਾਂ ਤੋਂ ਦੁਖੀ ਹੋ ਕੇ ਇਹਨਾਂ ਨੂੰ ਚੁਣ ਲਿਆ। ਪਹਿਲਾਂ ਤਾਂ ਇਹਨਾਂ ਦੇ ਜਿਹੜੇ ਆਪੇ ਝਾੜੂ ਪਿੰਡਾਂ 'ਚ ਚੱਕੀ ਫਿਰਦੇ ਦੀ ਬਗੈਰ ਮਤਲਬਲੇ ਡੰਡੇ ਪਾ ਕੇ ਵਿੱਚ, ਉਹਨਾਂ ਨੇ ਸਭ ਨੇ ਡੰਡੇ ਕੱਢ ਕੇ ਝਾੜੂ ਸਿੱਟਤੇ, ਉਹ ਆਪਣੇ ਕੰਮਾਂ ਕਾਰਾਂ 'ਚ ਹੋ ਗਏ। ਸਰਕਾਰਾਂ ਨੇ ਤਿੰਨ ਪਾਰਟੀਆਂ ਨੇ ਪੰਜਾਬ ਦੇ ਵਿੱਚ, ਮੇਨ ਤਿੰਨ ਪਾਰਟੀਆਂ ਨੇ, ਆਮ ਆਦਮੀ ਪਾਰਟੀ, ਅਕਾਲੀ ਦਲ ਤੇ ਕਾਂਗਰਸ। ਇਹ ਤਿੰਨ ਪਾਰਟੀਆਂ ਨੂੰ ਲੋਕਾਂ ਨੇ ਦੇਖ ਲਿਆ, ਲੋਕ ਅੱਕ ਚੁੱਕੇ ਨੇ ਤਿੰਨਾਂ ਪਾਰਟੀਆਂ ਤੋਂ, ਤੁਸੀਂ ਕਹਿ ਰਹੇ ਹੋ। ਪਰ ਫਿਰ ਲੋਕ ਚੁਣਨ ਕਿਹਨੂੰ? ਇਹ ਵੀ ਤਾਂ ਇੱਕ ਸਵਾਲ ਖੜਾ ਹੁੰਦਾ ਨਾ ਨਾਲ ਦੀ ਨਾਲ, ਵੀ ਲੋਕ ਅਸੀਂ ਕੀ ਕਰੀਏ। ਲੋਕਾਂ ਦੇ ਕੋਲ ਇਹ ਸਵਾਲ ਰਹਿ ਜਾਂਦਾ ਕਿ ਅਸੀਂ ਕੀ ਕਰੀਏ। ਬੰਦੀ ਸਿੰਘਾਂ ਦੀ ਗੱਲ ਤਾਂ ਸੁਖਬੀਰ ਬਾਦਲ ਵੀ ਕਰਕੇ ਆਏ ਨੇ, ਉਹ ਵੀ ਕਹਿੰਦੇ ਨੇ, ਗਾ ਕੇ ਕਿਹਾ ਉਹਨਾਂ ਨੇ ਕਿ ਬੰਦੀ ਸਿੰਘਾਂ ਦੀ ਰਿਹਾਈ ਦੇ ਦਿਓ। ਯਾਰ ਕਿਹਦੀ ਗੱਲ ਕਰਦੇ ਹੋ ਤੁਸੀਂ? ਉਹਦਾ ਹਾਸੀ ਆਉਂਦੀ ਆ ਉਹਦਾ ਨਾਂ ਲਏ ਤੇ ਤਾਂ। ਸੋ ਅਸੀਂ ਅੱਜ ਫੇਰ ਇੱਥੇ ਪਹੁੰਚੇ ਆਂਗੇ ਮੋਹਾਲੀ ਦੇ ਵਿੱਚ, ਤਾਂ ਸਾਡੇ ਨਾਲ ਅੱਜ ਪਲਵਿੰਦਰ ਸਿੰਘ ਤਲਵਾੜਾ ਜੀ ਮੌਜੂਦ ਰਹਿਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਮੋਰਚੇ ਦੀ ਗੱਲ ਕਰਾਂਗੇ। ਅੱਜ ਫੇਰ ਇੱਕ ਮੋਰਚਾ ਲਗਾਇਆ ਗਾ, ਤਾਂ ਇਸ ਮੋਰਚੇ ਨੂੰ ਕਿਵੇਂ ਜੇ ਦੇਖਦੇ ਹੋ? ਕਿੱਥੇ ਜੇ ਪਹੁੰਚਿਆ ਮੋਰਚਾ? ਕਿੰਨੀ ਕੁ ਗੱਲਬਾਤ ਆ ਜਿਹੜੀ ਉਹ ਸਰਕਾਰ ਦੇ ਨਾਲ ਹੋਈ ਆ, ਤੇ ਕਿੰਨੀ ਕੁ ਗੱਲਬਾਤ ਆ ਜਿਹੜੀ ਉਹ ਲੋਕਾਂ ਦੇ ਨਾਲ ਹੋਈ ਆ? ਦੇਖੋ, ਹਾਲੇ ਤਾਂ ਤੀਜਾ ਦਿਨ ਹੈ ਮੋਰਚੇ ਦਾ, ਹਨਾ। ਇਹ ਲੰਬੀ ਲੜਾਈ ਹੈ ਤੇ ਕਿੰਨਾ ਸਮਾਂ ਲੱਗਦਾ ਇਹਦੇ ਵਾਸਤੇ ਤਾਂ ਸਰਕਾਰ ਨੇ ਦੇਖਣਾ ਹੈ। ਤੇ ਇਹ ਹੈ ਵੀ ਤੁਹਾਡੇ ਇੱਕ ਮਾਧਿਅਮ ਰਾਹੀਂ ਮੈਂ ਬੇਨਤੀ ਕਰਨੀ ਚਾਹੁੰਦਾ ਸਾਰੀ ਸਿੱਖ ਸੰਗਤ ਨੂੰ, ਰਾਗੀ ਢਾਡੀ ਨੇ ਜਿਹੜੇ ਆਪਣੇ, ਉਹਨਾਂ ਨੂੰ, ਕੀਰਤਨੀਏ ਨੇ ਉਹਨਾਂ ਨੂੰ, ਸੰਤ ਸਮਾਜ ਹੈ ਉਹਨਾਂ ਨੂੰ, ਤੇ ਜਿਹੜੇ ਆਪਣੇ ਕਵੀਸ਼ਰ ਨੇ ਉਹਨਾਂ ਨੂੰ, ਗੁਰਦੁਆਰਾ ਕਮੇਟੀਆਂ ਨੂੰ, ਪੰਚਾਇਤਾਂ ਨੂੰ, ਸਾਰੀ ਸਿੱਖ ਸੰਗਤ ਨੂੰ, ਕਿ ਸਾਰੀਆਂ ਪੋਲੀਟੀਕਲ ਪਾਰਟੀਆਂ ਨੇ ਜਿਹੜੀਆਂ, ਸਾਰੀਆਂ ਛੋਟੀਆਂ ਜਥੇਬੰਦੀਆਂ ਨੇ ਜਿਹੜੀਆਂ ਸਿੱਖਾਂ ਦੀਆਂ, ਉਹਨਾਂ ਨੂੰ, ਜਿਹੜਾ ਗੈਰ ਸਿੱਖ ਵੀ ਇੱਥੋਂ ਦੇ, ਕੱਲ੍ਹ ਅਸੀਂ ਦੇਖਿਆ ਕਿ ਹਿੰਦੂ ਭਾਈਚਾਰਾ ਬਹੁਤ ਵੱਡੀ ਗਿਣਤੀ 'ਚ ਆਇਆ ਕੱਲ੍ਹ ਸ਼ਾਮ ਨੂੰ, ਤੇ ਉਹਨਾਂ ਨੇ ਵੀ ਇਸ ਮੋਰਚੇ ਦਾ ਸਮਰਥਨ ਕੀਤਾ। ਪਰ ਹੁਣ ਇਹ ਹੈ ਵੀ ਜਿਵੇਂ ਆਪਾਂ ਕਿਸਾਨੀ ਦਾ ਮੋਰਚਾ ਸਾਰਿਆਂ ਨੇ ਇਕੱਠੇ ਹੋ ਕੇ ਲੜਿਆ ਸੀ, ਪਹਿਲਾਂ ਤਾਂ ਇਹਦੇ ਵਿੱਚ ਆਪਾਂ ਸ਼ਮੂਲੀਅਤ ਹੈ ਜਿਹੜੀ ਉਹ ਵੱਧ ਕਰੀਏ, ਸਾਰੀ ਸਿੱਖ ਸੰਗਤ ਜੇ ਸ਼ਮੂਲੀਅਤ ਕਰੇ, ਖਾਸ ਕਰਕੇ ਨੌਜਵਾਨੀ ਨੂੰ ਬੇਨਤੀ ਕਰਦੇ ਆ ਕਿ ਤੁਸੀਂ ਆਓ, ਆ ਕੇ ਆਪਾਂ ਮੋਰਚਾ, ਸਾਰੇ ਪੰਥ ਦਾ ਸਾਂਝਾ ਮੋਰਚਾ ਹੈ, ਕੌਮ ਦਾ ਸਾਂਝਾ ਮੋਰਚਾ, ਔਰ ਬੜੀ ਪਾਰਦਰਸ਼ਤਾ ਨਾਲ ਇਹ ਮੋਰਚਾ ਚੱਲੂਗਾ। ਜਿਵੇਂ ਸਿੰਘ ਸਾਹਿਬ ਭਾਈ ਜਗਤਾਰ ਸਿੰਘ